ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਨੀਲਮ ਕੌਰ TV 84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਇਸ ਵਰਲਡ ਸਿੱਖ ਪਾਰਲੀਮੈਂਟ ਕਨਵੈਨਸ਼ਨ ਵਿੱਚ ਨਿੱਘਾ ਸਵਾਗਤ ਕਰਦੀ ਹਾਂ। ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ 2015 ਵਿੱਚ ਸਰਬੱਤ ਖਾਲਸਾ ਹੋਇਆ, ਜਿਸ ਵਿੱਚੋਂ ਕੌਮ ਨੇ ਜਗਤਾਰ ਸਿੰਘ ਹਵਾਰਾ ਜੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਥਾਪਿਆ। ਹੁਣ ਉਹਨਾਂ ਦੇ ਆਦੇਸ਼ ਨਾਲ ਹੀ ਅੱਜ ਵਰਲਡ ਸਿੱਖ ਪਾਰਲੀਮੈਂਟ ਕਨਵੈਨਸ਼ਨ ਹੋਣ ਜਾ ਰਹੀ ਹੈ, ਜਿਸ ਵਿੱਚ ਸਾਰੇ ਸਿੱਖਾਂ ਨੂੰ ਇੱਕੋ ਹੀ ਪਲੇਟਫਾਰਮ ਵਿੱਚ ਇਕੱਠਾ ਹੋਣ ਲਈ ਕਿਹਾ ਜਾ ਰਿਹਾ ਹੈ। ਇਸ ਕਨਵੈਨਸ਼ਨ ਦਾ ਮੁੱਖ ਗੋਲ ਹੋਵੇਗਾ ਕਿ ਸਿੱਖਾਂ ਨੂੰ ਆਪਣਾ ਕੌਮੀ ਘਰ ਖਾਲਿਸਤਾਨ ਮਿਲੇ, ਔਰ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸ ਕਨਵੈਨਸ਼ਨ ਨੂੰ ਲਾਈਕ ਕਰੋਗੇ। ਜਿਸ ਤਰ੍ਹਾਂ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਸਿੱਖ ਨੁਮਾਇੰਦੇ ਇਸ ਕਨਵੈਨਸ਼ਨ ਵਿੱਚ ਪਹੁੰਚ ਚੁੱਕੇ ਹਨ। ਇਸ ਕਨਵੈਨਸ਼ਨ ਵਿੱਚ ਜਿਸ ਤਰ੍ਹਾਂ ਕਿ ਸਿੱਖਾਂ ਦੀਆਂ ਜੋ ਭਵਿੱਖ ਦੀਆਂ ਧਾਰਮਿਕ, ਰਾਜਨੀਤਿਕ, ਆਰਥਿਕ, ਸਮਾਜਿਕ ਅਤੇ ਜੋ ਵੀ ਜਿਸ ਤਰ੍ਹਾਂ ਕਿ ਮਨੁੱਖੀ ਹੱਕਾਂ ਦੇ ਜੋ ਮਸਲੇ ਨੇ ਉਹਨਾਂ ਉੱਪਰ ਵਿਚਾਰ ਚਰਚਾਵਾਂ ਹੋਣਗੀਆਂ। ਆਓ ਅਸੀਂ ਵੀ ਇਸ ਕਨਵੈਨਸ਼ਨ ਦਾ ਮੁੱਖ ਹਿੱਸਾ ਬਣੀਏ। ਇਹ ਕਨਵੈਨਸ਼ਨ ਵਰਲਡ ਫੇਅਰ ਮਰੀਨਾ ਫਲੈਸ਼ਿੰਗ ਨਿਊਯਾਰਕ ਵਿਖੇ ਹੋਣ ਜਾ ਰਹੀ ਹੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਮ ਸਿਮਰਾਓ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਮ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਹੀ ਪਾਤਸ਼ਾਹੀਆਂ ਜੀ ਦੀ ਆਤਮਿਕ ਜੋਤ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਏ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜੀਓ, ਆਪ ਜੀ ਦੇ ਦਰ ਉੱਪਰ ਅਰਦਾਸ ਬੇਨਤੀ ਹੈ। ਸਤਿਗੁਰੂ ਜੀ ਮਹਾਰਾਜ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਵੱਲੋਂ ਆਰੰਭ ਕੀਤੇ ਹੋਏ ਧਰਮ ਯੁੱਧ ਮੋਰਚੇ ਦੇ ਮੁਤਾਬਕ ਸਤਿਗੁਰੂ ਜੀ ਮਹਾਰਾਜ ਅਨੇਕਾਂ ਸਿੰਘਾਂ ਨੇ ਸਿੰਘਣੀਆਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਤਿੰਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਕੋਟਾਨ ਕੋਟ ਪ੍ਰਣਾਮ ਹੈ। ਸਤਿਗੁਰੂ ਜੀ ਮਹਾਰਾਜ ਸਰਬੱਤ ਖਾਲਸਾ ਵੱਲੋਂ ਚੁਣੇ ਗਏ ਪੰਥ ਦੇ ਜਥੇਦਾਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜੋ ਤਿਹਾੜ ਜੇਲ੍ਹ ਵਿੱਚ ਬੰਦ ਹਨ। ਸਤਿਗੁਰੂ ਜੀ ਮਹਾਰਾਜ ਤਿਸ ਸੂਰਬੀਰ ਯੋਧੇ ਅਤੇ ਪੰਥ ਦੇ ਸੁਪਨੇ ਨੂੰ ਸਾਕਾਰ ਕਰਦਿਆਂ ਹੋਇਆਂ 15 ਮੈਂਬਰੀ ਕੋਆਰਡੀਨੇਸ਼ਨ ਕਮੇਟੀ ਸਤਿਗੁਰੂ ਜੀ ਮਹਾਰਾਜ ਤਿਨਾਂ ਦੇ ਸਹਿਯੋਗ ਦਾ ਸਦਕਾ ਉਸ ਏਜੰਡੇ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਤਿਗੁਰੂ ਜੀ ਮਹਾਰਾਜ ਵਰਲਡ ਸਿੱਖ ਪਾਰਲੀਮੈਂਟ ਨੂੰ ਬਣਾਉਣ ਵਾਸਤੇ ਆਪ ਜੀ ਦੀਆਂ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ। ਦੂਰਾਂ ਦਰਾਡਿਆਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਨੁਮਾਇੰਦੇ ਪਹੁੰਚੇ ਹੋਏ ਹਨ। ਸਤਿਗੁਰੂ ਜੀ ਮਹਾਰਾਜ ਵਾਹਿਗੁਰੂ ਪ੍ਰਮਾਤਮਾ ਜੀਓ, ਆਪ ਜੀ ਨੇ ਬਖਸ਼ਿਸ਼ ਕਰਨੀ ਰਹਿਮਤ ਵਰਤਾਉਣੀ ਹੋਏ ਇਕੱਤਰ ਮਿਲੋ ਮੇਰੇ ਭਾਈ। ਦੁਬਦਾ ਦੂਰ ਕਰੋ ਲਿਓ ਲਾਏ ਦੇ ਮਹਾਵਾਕਾਂ ਦੇ ਮੁਤਾਬਕ ਸਮੁੱਚੇ ਖਾਲਸਾ ਪੰਥ ਨੂੰ ਇੱਕ ਸ੍ਰੀ ਕੇਸਰੀ ਨਿਸ਼ਾਨ ਸਭ ਹੇਠਾਂ ਇਕੱਤਰ ਹੋਣ ਦਾ ਮਾਣ ਬਖਸ਼ਿਸ਼ ਕਰਨਾ, ਬਲ ਬਖਸ਼ਿਸ਼ ਕਰਨਾ ਜੋ ਆਪ ਜੀ ਦੇ ਬਚਨ ਹਨ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ। ਖੁਆਰ ਹੋਏ ਸਭ ਮਿਲेंगे ਬਚੇ ਛਨ ਜੋ ਹੋਏ ਦੇ ਮਹਾਵਾਕਾਂ ਮੁਤਾਬਕ ਖਾਲਸਾ ਰਾਜ ਸਤਿਗੁਰੂ ਜੀ ਮਹਾਰਾਜ ਖਾਲਸਾ ਪੰਥ ਦੀ ਸਥਾਪਨਾ ਕਰਨੀ। ਖਾਲਸਾ ਰਾਜ ਖਾਲਿਸਤਾਨ ਵਾਸਤੇ ਸਤਿਗੁਰੂ ਜੀ ਮਹਾਰਾਜ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਪ੍ਰਾਪਤੀ ਵਾਸਤੇ ਅਰਦਾਸ ਬੇਨਤੀ ਹੈ। ਰਹਿਮਤ ਵਰਤਾਉਣੀ ਜੋ ਦੂਰਾਂ ਦਰੇਡਿਆਂ ਤੋਂ ਨੁਮਾਇੰਦੇ ਪਹੁੰਚੇ ਹਨ। ਹਾਜ਼ਰੀ ਪ੍ਰਵਾਨ ਕਰਨੀ, ਮਨ ਕਰਕੇ ਤਨ ਕਰਕੇ ਧਨ ਕਰਕੇ ਬਲ ਬਖਸ਼ਿਸ਼ ਕਰਨਾ, ਰਹਿਮਤ ਵਰਤਾਉਣੀ। ਸਤਿਗੁਰੂ ਜੀ ਮਹਾਰਾਜ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ। ਚੜ੍ਹਦੀ ਕਲਾ ਵਿੱਚ ਸਿੱਖੀ ਦਾ ਧਰਮ ਦਾ ਪ੍ਰਚਾਰ ਕਰਵਾਉਣਾ, ਸਰਬੱਤ ਦਾ ਭਲਾ ਕਰਨਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਮਰ ਸਿੰਘ ਚਾਲ ਜੀ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਉਹ ਪਿੱਛੇ ਪੈਨਲ ਦੇ ਵਿੱਚ ਆ ਜਾਣ। ਉਹਨਾਂ ਦੇ ਨਾਲ ਡਾਕਟਰ ਅਮਰਜੀਤ ਸਿੰਘ ਜੀ ਹੋਣੀ, ਗੁਰਦਰਸ਼ਨ ਸਿੰਘ ਜੀ ਢਿੱਲੋਂ ਸਾਹਿਬ ਹੋਣੀ ਔਰ ਸ਼ਾਮ ਸਿੰਘ ਜੀ ਆਸਟ੍ਰੇਲੀਆ ਤੋਂ, ਜਗਜੀਤ ਸਿੰਘ ਜੀ यूके ਤੋਂ और उसका नाम क्या जी, अमर सिंह, हाँ जी, डॉक्टर अमृत सिंह जी LA तो उन्होंने भी बेनती करते हैं वो भी पैनल दे विच आ जाण स्टेज ते। सो अज दी ये जो वर्ल्ड सिख कन्वेंशन आ गुरु साहब तो अरदास रूपी आग्या जो लेके जो ਸਰਬੱਤ ਖਾਲਸਾ 2015 ਦੇ ਵਿੱਚ ਇੱਕ ਮਤਾ ਸੀ ਵਰਲਡ ਸਿੱਖ ਪਾਰਲੀਮੈਂਟ ਦਾ, ਕਿਉਂਕਿ ਸਰਬੱਤ ਖਾਲਸਾ 2015 ਵੀ ਬਰਗਾੜੀ ਕਾਂਡ ਦੇ ਵਿੱਚੋਂ ਉਪਜ ਸੀ ਕਿ ਪੰਥ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਤੋਂ ਬਾਅਦ ਇੱਕ ਵੱਡਾ ਰੋਸ, उस रोस के वजों जो ਚੱਬੇ ਦੀ ਧਰਤੀ ਤੇ एक ਵੱਡੀ ਇਕੱਤਰਤਾ हुई जिस विच जथेदार श्री अकाल तख्त साहब भाई जगतार सिंह जी हवारा नूं पंथ ने जथेदार थापिया और साढ़े 3 कार्यकारी जथेदार भाई ध्यान सिंह जी मंड, बलजीत सिंह जी दादूवाल, अमरीक सिंह जी अजनाला, उस कंसैप्ट नूं जो वर्ल्ड सिख पार्लीमेंट का उन्हां मतियां दे विचों एक सी, सो उस कंसैप्ट नूं जो पिछले दिनी यूके की धरती ते 15 मैंबरी कमेटी का गठन जथेदार जगतार सिंह जी हवारा जी के दिशा निर्देशों नाल शुरुआत हुई। उस तो बाद कुछ समय बाद 49 नेम जिहड़े आ वो 6 कंट्रियां दे विचों मैंबर बनाए गए। सो उस तो बाद जिहड़ा अगला स्टैप अज न्यूयॉर्क की धरती ते वर्ल्ड के कोने कोने तो जो साडे वीर अपनियां कंट्री दियां जिहड़ियां संगतां दे अपनियां संस्थावां दे अज मैसेज लेके इस वर्ल्ड सिख कन्वेंशन दे विच उस आई खड़ौत नूं तोड़न लई, उस ढांचे नूं अगे होर बिल्डअप करन लई अज आपां जुड़े आ। सो साडे पास बहुत सारिया कंट्रियां दे सुहिरद जिहड़े वीर, मैं सारियां दे दिल दीआं गहराइयां तो जी आया कहंदा धन्नवाद करदा आ कि आप जी अपना कीमती समा कढ़ के अज अमेरिका की धरती न्यूयॉर्क ते उस ढांचे नूं बनाउण वास्ते योगदान पा रहे हो। ये ढांचा ग्रुपबाजियां, जथेबंदियां, धड़ेबंदियां तो उपर उठ के पंथ नूं सुहिरद हो के बन जा रहा। जथेदार श्री अकाल तख्त साहब जथेदार जगतार सिंह जी हवारा दे स्नेह दे नाल, सो आप जी सारे वीरां दे, क्योंकि जदों यूके की धरती ते 15 मैंबरी कमेटी का गठन होया पंथ दे विच ये विचारां आ रहीआं सी, जदों असीं जथेबंदियां गुरुद्वारियां संगतां दे विच विचरदे आ कि ये बंद कमरियां दे विच बना लई गई। उस आई खड़ौत नूं तोड़न लई अज पंथ की कचहरी दे विच चुनिंदा जथेबंदियां दे अहुदेदार, गुरुद्वारा प्रबंधक कमेटियां दे अहुदेदार, पंथक दर्दी जिन्हां नूं खुला सद्दा पत्र दे के अज उस गल नूं भी कि पंथ की कचहरी दे विच ये खुलियां विचारां होण तां कि पंथ नूं लगे कि ये एक पंथ की साझा प्लेटफार्म आ।
ਜਿਹਦੇ ਵਿੱਚ ਸਾਰਿਆਂ ਦਾ ਯੋਗਦਾਨ ਹੋਵੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕੁਝ ਬੇਨਤੀਆਂ ਆਪਣੇ ਵੀਰਾਂ ਦੇ, ਕਿਸੇ ਦਾ ਵੀ ਸਵਾਲ ਵੀ ਹੋਣ ਜਿਹੜੇ ਅੱਜ ਬੁਲਾਰੇ ਏਜੰਡਾ ਤੁਹਾਡੇ ਟੇਬਲਾਂ ਦੇ ਉੱਤੇ ਪਿਆ ਆ ਜੀ, ਸਵਾਲ ਉਹ ਲਿਖਤ ਦੇ ਵਿੱਚ ਆਪ ਜੀ ਦੇ ਸਕਦੇ ਹਨ, ਅਸੀਂ ਤੁਹਾਡੇ ਕੋਲੋਂ ਕਲੈਕਟ ਕਰਾਂਗੇ। ਸੋ ਜਿਹੜਾ ਵੀ ਸਪੀਕਰ ਬੋਲੇ ਕਿਥੋਂ ਤੋਂ ਵੀ ਤੁਸੀਂ ਆਨਸਰ ਜਿਹੜਾ ਉਸ ਸਵਾਲ ਦਾ ਲੈਣਾ ਚਾਹਵੇ, ਉਹ ਜਿਹੜਾ ਆਪ ਜੀ ਨੂੰ ਸਵਾਲ ਵੀ ਆਪ ਜੀ ਦੇ ਸੁਝਾਅ ਵੀ ਲਵਾਂਗੇ। ਸੋ ਉਹਦੇ ਵਿੱਚੋਂ ਜਿਹੜੀ ਸਾਂਝੀ ਰਾਏ ਹੋਏਗੀ ਕੱਲ੍ਹ ਨੂੰ ਜਿਹੜਾ ਗੁਰਦੁਆਰਾ ਸਾਹਿਬ ਕੁਈਨ ਵਿਲੇਜ 222 ਗੁਰਦੁਆਰਾ ਸਾਹਿਬ -31 ਐਵਨਿਊ ਦੇ ਉੱਤੇ ਸਥਿਤ ਬਾਹਰ ਪੈਂਪਲੇਟ ਵੀ ਪਏ, ਉਹਨਾਂ ਦੇ ਉੱਤੇ ਐਡਰੈਸ ਆ। ਕੱਲ੍ਹ ਨੂੰ ਉਸ ਗੁਰਦੁਆਰਾ ਸਾਹਿਬ ਵਿਖੇ 11 ਵਜੇ ਜਿਹੜੀ ਆ ਸ਼ੁਰੂਆਤ ਹੋਏਗੀ ਕੱਲ੍ਹ ਦੇ ਸਮਾਗਮ ਦੀ। ਸੋ ਮੈਂ ਬੇਨਤੀ ਕਰਾਂਗਾ ਸਭ ਤੋਂ ਪਹਿਲਾਂ ਐਡਵੋਕੇਟ ਅਮਰ ਸਿੰਘ ਜੀ ਚਾਹਲ ਉਹਨਾਂ ਨੂੰ ਕਿ ਜੋ ਬੰਦ ਲਿਫਾਫਾ ਅੱਜ ਜੋ ਉਹ ਸੁਨੇਹਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਗਤਾਰ ਸਿੰਘ ਜੀ ਹਵਾਰਾ ਜੀ ਦਾ ਲੈ ਕੇ ਆਏ ਆ, ਉਹ ਪਹਿਲਾਂ ਆਪਾਂ ਸਾਰੇ ਵੀਰ ਉਹ ਸੁਨੇਹਾ ਉਹ ਸੰਦੇਸ਼ ਸੁਣ ਲਈਏ। ਉਹ ਤੋਂ ਬਾਅਦ ਜਿਹੜੀ ਅਗਲੀ ਆਪ ਜੀ ਦੇ ਨਾਲ ਕਾਰਵਾਈ ਜਿਹੜੀ ਆ ਵਿਚਾਰਾਂ ਦੀ ਉਹ ਸਾਰੇ ਸਪੀਕਰ ਸਨਮੁਖ ਹੋਣਗੇ। ਮੇਰੇ ਤੋਂ ਬਾਅਦ ਜੋ ਸਟੇਜ ਦੀ ਹੈਂਡਲਿੰਗ ਆ ਉਹ ਸਰਦਾਰ ਅਮਰਦੀਪ ਸਿੰਘ ਜੀ ਉਹਨੇ ਕਰਨਗੇ। ਸੋ ਮੈਂ ਇੱਥੇ ਵੀ ਕਿਸੇ ਵੀ ਭੁੱਲ ਚੁੱਕ ਲਈ ਮਾਫੀ ਮੰਗਦਾ ਹੋਇਆ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਵੋਕੇਟ ਅਮਰ ਸਿੰਘ ਜੀ ਚਾਹਲ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਦੋਂ ਆਪਣੇ ਚੰਡੀਗੜ੍ਹ ਤੋਂ ਦਿੱਲੀ ਪਹੁੰਚਾ, ਉਸ ਵੇਲੇ ਜਥੇਦਾਰ ਸਾਹਿਬ ਦਾ ਇੱਕ ਲਿਖਤੀ ਰੂਪ ਦੇ ਵਿੱਚ ਮੈਨੂੰ ਇਹ ਲਿਖਤ ਮਿਲੀ ਸੀ ਔਰ ਉਹਨਾਂ ਨੂੰ ਤਕੀਦ ਸੀ ਕਿ ਇਹ ਗੁਰਸੰਗਤ ਦੇ ਸਾਹਮਣੇ ਜਾ ਕੇ ਸਨਮੁਖ ਰੱਖਿਆ ਜਾਏ। ਸੋ ਉਸ ਦਿਸ਼ਾ ਨਿਰਦੇਸ਼ ਅਨੁਸਾਰ ਦਾਸ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਦਾ ਜੋ ਹੱਥ ਲਿਖਤੀ ਆਪਣਾ ਸਾਡੇ ਤੱਕ ਸੁਨੇਹਾ ਹੈ, ਉਹਨੂੰ ਦਾਸ ਨੂੰ ਪੜ੍ਹਨ ਦੀ ਆਗਿਆ ਦਿਓ। ਉਹਦੀ ਜੋ ਸ਼ਬਦਾਵਲੀ ਹੈ ਤੁਸੀਂ ਦੇਖੋਗੇ ਕਿ ਪਿਛਲੇ ਸਮੇਂ ਤੋਂ ਜਿੰਨੀਆਂ ਵੀ ਅਸੀਂ ਮੀਟਿੰਗਾਂ ਕਰਦੇ ਹਾਂ ਪੰਥਕ ਮਾਮਲਿਆਂ 'ਚ, ਉਹਨਾਂ ਨੇ ਹਰ ਇੱਕ ਮੀਟਿੰਗ ਦੀ ਜਾਂ ਹਰ ਇੱਕ ਸਭਾ ਦੀ ਜਾਂ ਹਰ ਇੱਕ ਇਕੱਠ ਦੀ ਬੜੀ ਸੋਹਣੀ ਰਹਿਨੁਮਾਈ ਕੀਤੀ ਹੈ, ਦਿਸ਼ਾ ਨਿਰਦੇਸ਼ ਦਿੱਤੇ ਨੇ। ਆਪਣੇ ਮਨ ਦੀਆਂ ਬਹੁਤ ਗਹਿਰਾਈਆਂ ਨਾਲ ਪੰਥ ਨੂੰ ਸਮੇਂ-ਸਮੇਂ ਇਹ ਬੇਨਤੀ ਕਰਦੇ ਰਹੇ ਨੇ ਕਿ ਆਪਾਂ ਇਕੱਠੇ ਹੋ ਕੇ ਪੰਥਕ ਵਿਚਾਰਾਂ ਕਰੀਏ, ਪੰਥ ਦੇ ਮਸਲੇ ਜਿਹੜੇ ਸੁਲਝਾਈਏ, ਪੰਥ ਦੀ ਦਿਸ਼ਾ ਜਿਹੜੀ ਹੈ ਉਹ ਤੈਅ ਕਰੀਏ। ਸੋ ਉਹ ਆਪ ਤੇ ਇੱਥੇ ਹਾਜ਼ਰ ਨਹੀਂ ਹੋ ਸਕਦੇ, ਸਾਨੂੰ ਸਾਰਿਆਂ ਨੂੰ ਪਤਾ ਉਹਨਾਂ ਦੀ ਮਜਬੂਰੀ ਕੀ ਹੈ, ਤੇ ਉਹਨਾਂ ਨੇ ਜਿਹੜੀ ਆਪਣੀ ਹਾਜ਼ਰੀ ਹੈ ਉਹ ਇਸ ਚਿੱਠੀ ਰਾਹੀਂ ਜਾਂ ਇਸ ਲਿਖਤ ਰਾਹੀਂ ਦਾਸ ਰਾਹੀਂ ਲਵਾਉਣ ਦੀ ਕੋਸ਼ਿਸ਼ ਕੀਤੀ ਹੈ। ਆਓ ਮੇਰੀ ਬੇਨਤੀ ਸੁਣ ਲਓ ਉਹਨਾਂ ਦੀ ਜੋ ਉਹਨਾਂ ਨੇ ਆਪਣੀ ਲਿਖਤ 'ਚ ਭੇਜੀ ਹੈ। ਇੱਕ ਓਂਕਾਰ ਸ੍ਰੀ ਅਕਾਲ ਸਹਾਏ। ਮੇਰੇ ਬਹੁਤ ਹੀ ਸਤਿਕਾਰਯੋਗ ਭਰਾਵੋ ਭੈਣੋ ਅਤੇ ਸਿੱਖ ਕੌਮ ਦੇ ਹਿੱਤਾਂ ਲਈ ਲੰਮੇ ਸਮੇਂ ਤੋਂ ਸੰਘਰਸ਼ ਲੜਦੇ ਆ ਰਹੇ ਦਸ਼ਮੇਸ਼ ਪਿਤਾ ਦੇ ਜੰਗਜੂ ਲਾਡਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਆਪਾਂ ਦੁਨੀਆ ਦੇ ਨਕਸ਼ੇ ਤੇ ਸਿੱਖਾਂ ਦੀ ਨਿੱਕੀ ਜਿਹੀ ਪਰ ਅਣਖੀਲੀ ਕੌਮ ਨੂੰ ਇੱਕ ਮਾਣਯੋਗ ਥਾਂ ਦਿਵਾਉਣ ਲਈ ਵਰਲਡ ਸਿੱਖ ਪਾਰਲੀਮੈਂਟ ਦੇ ਮੰਚ ਤੋਂ ਵਰਲਡ ਸਿੱਖ ਕਨਵੈਨਸ਼ਨ ਕਰਨ ਜਾ ਰਹੇ ਹਾਂ, ਤਾਂ ਸਾਨੂੰ ਯਕੀਨੀ ਤੌਰ ਤੇ ਸਾਡੇ ਰਹਿਬਰਾਂ ਦੇ ਮਹਾਨ ਫਲਸਫੇ ਦਾ ਆਸ਼ੀਰਵਾਦ ਵੀ ਪ੍ਰਾਪਤ ਹੈ। ਸਾਡੇ ਗੁਰੂ ਸਾਹਿਬਾਨ ਦੀ ਅਨਮੋਲ ਵਿਚਾਰਧਾਰਾ ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਅੱਜ ਵੀ ਸਾਡਾ ਮਾਰਗ ਦਰਸ਼ਨ ਕਰਦੀ ਹੈ, ਉਸ ਦੇ ਵਿੱਚ ਸਮੁੱਚੀ ਦੁਨੀਆ ਨੂੰ ਆਪਣੇ ਕਲਾਵੇ 'ਚ ਲੈਣ ਦੀ ਸਮਰੱਥਾ ਹੈ। ਦੁਨੀਆ ਮਜ਼ਹਬਾਂ ਵਿੱਚੋਂ ਇਹੀ ਇੱਕ ਵਿਚਾਰਧਾਰਾ ਹੈ ਜੋ ਦੇਸ਼ ਕਾਲ ਦੀਆਂ ਹੱਦਾਂ ਤੋਂ ਉੱਪਰ ਉੱਠ ਕੇ
ਸਮੁੱਚੇ ਜਗਤ ਨੂੰ ਜਲੰਦੇ ਤੋਂ ਠਾਰਨ ਦੀ ਗੱਲ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹੀ ਹੈ ਜੋ ਹੋਕਾ ਦਿੰਦੀ ਹੈ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਭਰੇ ਤਿਤੇ ਲਿਓ ਉਬਾਰ। ਇਹ ਵੱਡੇ ਫਿਲਾਸਫਰਾਂ ਨੇ ਮੰਨਿਆ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਕੋਲ ਦੁਨੀਆ ਨੂੰ ਦੇਣ ਲਈ ਇੱਕ ਵਿਸ਼ੇਸ਼ ਪੈਗਾਮ ਹੈ। ਜੋ ਕੋਈ ਘਾਟ ਹੈ ਤਾਂ ਅਜੋਕੇ ਸਮੇਂ ਦੇ ਵਿੱਚ ਸਾਡੀ ਕੌਮ ਦੇ ਨੁਮਾਇੰਦੇ ਬਣੇ ਬੈਠੇ ਲੋਕਾਂ ਵਿੱਚ ਰਹੀ ਹੈ। ਕਿਸੇ ਸ਼ਹਿਰ ਦੀ ਇਹ ਹੂਕ ਸਾਡੇ ਉੱਤੇ ਟੁਕਦੀ ਹੈ, बड़े गौर से सुन रहा था जमाना, हम ही सौ गए दास्तां कहते कहते। खालसा जी ये गल आप सारे वीर भैन चंगी तरह जानते हो, समझते हो कि साडी कौम अपनी पछाण नूं बरकरार रखण लई, अपनी होंद नूं साबित रखण लई अते उसे ही मक्कड़ जाल जिउण लई, जिस मक्कड़ नाल इसने लहू भिजिया इतिहास सिरजा है, अज लहू डोलवा संघर्ष लड़ना पै रहा है। साडी सिरलख कौम दी बहादरी दी दास्तान दरा खैबर दियां पहाड़ियां चों जां फिर तिब्बत ते लद्दाख दियां घाटियां चों भी पढ़ी जा सकती है। रूस अते अमरीका वर्गियां दुनिया दियां वड्डियां ताकतां जो अफगानिस्तान दी धरती ते काबज़ ਕਰਨ ਵਿੱਚ ਨਾਕਾਮ ਰਹਿ ਗਈਆਂ, ਖਾਲਸੇ ਨੇ ਉਸੇ ਧਰਤੀ ਤੇ 50 ਸਾਲ ਰਾਜ ਕੀਤਾ ਹੈ। ਸਾਡੇ ਸ਼ੇਰੇ ਪੰਜਾਬ ਦੀ ਸੂਰਬੀਰਤਾ ਦੇ ਕਿੱਸੇ ਪੰਜਾਬ, ਹਿੰਦੁਸਤਾਨ ਅਤੇ ਅਫਗਾਨਿਸਤਾਨ ਦੀਆਂ ਹਵਾਵਾਂ ਵਿੱਚ ਘੁਲੇ ਹੋਏ ਹਨ। ਸਾਡੇ ਸਰਦਾਰ ਹਰੀ ਸਿੰਘ ਨਲੂਆ ਦੇ ਘੋੜੇ ਦੀ ਟਾਪ ਅੱਜ ਵੀ ਅਫਗਾਨਿਸਤਾਨ ਦੇ ਇਤਿਹਾਸ ਵਿੱਚ ਗੂੰਜਦੀ ਹੈ। ਸਾਡੇ ਅਕਾਲੀ ਫੂਲਾ ਸਿੰਘ ਜੀ ਦੀ ਕੁਰਬਾਨੀ ਨੂੰ ਅੱਜ ਵੀ ਅਫਗਾਨਿਸਤਾਨ ਦੀ ਧਰਤੀ ਆਪਣੀ ਹਿੱਕ ਵਿੱਚ ਸੰਭਾਲੀ ਬੈਠੀ ਹੈ। ਸਾਡੇ ਜਰਨੈਲ ਜ਼ੋਰਾਵਰ ਸਿੰਘ ਨੂੰ ਅੱਜ ਵੀ ਲਦਾਖ ਤੇ ਤਿੱਬਤ ਦੇ ਲੋਕ ਦੇਵਤਿਆਂ ਵਾਂਗ ਪੂਜਦੇ ਹਨ। ਦੋ ਸੰਸਾਰ ਦੀਆਂ ਜੰਗਾਂ ਵਿੱਚ ਤਾਂ ਪੂਰੀ ਦੁਨੀਆ ਹੀ ਸਾਡੀ ਬਹਾਦਰੀ ਅਤੇ ਜਾਂਬਾਜ਼ੀ ਦਾ ਲੋਹਾ ਮੰਨਣ ਲਈ ਮਜਬੂਰ ਹੋ ਗਈ ਸੀ। ਜੇ ਸਾਡੀ ਕੁਰਬਾਨੀਆਂ ਤੋਂ ਕੋਈ ਮੁਨਕਰ ਹੋ ਰਿਹਾ ਹੈ ਤਾਂ ਉਹ ਹੈ ਭਾਰਤੀ ਖਿੱਤੇ ਉੱਤੇ ਕਾਬਜ਼ ਗੰਗੂ ਬ੍ਰਾਹਮਣ ਦੇ ਵਾਰਸਾਂ ਦੀ ਈਰਖਾਲੂ ਸੋਚ। ਇਹ ਚੰਦੂ ਗੰਗੂ ਦੀ ਵਿਚਾਰਧਾਰਾ ਅੱਜ ਰਾਜ ਸੱਤਾ ਦੀ ਤਾਕਤ ਦੇ ਨਸ਼ੇ ਵਿੱਚ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਦਾ ਗਲ ਘੁੱਟ ਦੇਣ ਦੇ ਮਨਸੂਬੇ ਬਣਾ ਰਹੀ ਹੈ। ਪਰ ਜੇ ਅਸੀਂ ਗੁਰੂ ਲੇਬ ਨਾਲ ਜੁੜ ਕੇ ਖਾਲਸਾਈ ਪਰਪੰਚ ਨੂੰ ਬੁਲੰਦ ਰੱਖੀਏ ਤਾਂ ਦੁਨੀਆ ਦੀ ਕੋਈ ਤਾਕਤ ਸਾਡਾ ਵਾਲ ਵਿੰਗਾ ਨਹੀਂ ਕਰ ਸਕਦੀ। ਗੰਗੂ ਦੇ ਵਾਰਸਾਂ ਦੀ ਤਾਂ ਔਕਾਤ ਹੀ ਕੀ ਹੈ, ਨਾ ਖੰਜਰ उठेगा ना तलवार ही उनसे, जे बाजू हमारे अजमाए हुए हैं। पर खालसा जी सानू जे कोई खतरा है वो ये है कि साडी नौजवान पीढ़ी अपनियां जड़ां तो ना टुट जावे। यकीन करियो जे असी गुरु लेब नालों अपने विरसे नालों टुट गए तो फिर असी कुछ भी नहीं। हाँ, खालसा जी सानू पता है कि संसार साडी बहादरी का सिक्का मनता है। सारागढ़ी की लड़ाई नूं कई देशों में पढ़ाया जाता है, पर खालसा जी असी ये ध्यान रखिए कि साडे बहादरी ते कुर्बानी दे इस गुण दे नाल नाल साडे होर कौमी गुणां दा लोहा पूरी दुनिया मन्ने। साडी कौमी घाड़त घड़न वाले विश्व के महान रूहानी पैगंबर गुरु नानक साहब तो लैके दशमेश पिता गुरु गोबिंद सिंह सच्चे पातशाह तक 10 गुरु साहबाना ਗਿਆਨ ਦੇ ਮਹਾਨ ਦਾਨਵ ਹਨ, ਚਾਨਣ ਹਨ, ਜਿਨ੍ਹਾਂ ਨੇ ਅਗਿਆਨ ਦੇ ਹਨੇਰੇ ਨੂੰ ਖਤਮ ਕਰ ਦਿੱਤਾ ਸੀ। ਭਾਈ ਗੁਰਦਾਸ ਜੀ ਨੇ ਇਸੇ ਸੰਬੰਧ ਵਿੱਚ ਲਿਖਿਆ ਸੀ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਅੱਜ ਸਾਡੀ ਕੌਮ ਨੂੰ ਦੁਨੀਆ ਦੇ ਰੰਗਮੰਚ ਤੇ ਆਪਣੀ ਬਹਾਦਰੀ ਦੇ ਨਾਲ ਨਾਲ ਆਪਣੇ ਗਿਆਨ ਦਾ ਲੋਹਾ ਮਨਵਾਉਣ ਲਈ ਵੀ कमर कस्से कर लेने चाहिए हैं। अज कनेडा, अमरीका ते इंग्लैंड वर्गे वड्डे देशों अंदर सिख वीर भैन MP बनते हैं या मिनिस्टर बनते हैं तो यही दुनिया वालों सिख कौम दी ज्ञान खड़ग दा लोहा मनण दी दिशा वाल एक शुभ संकेत है। खालसा जी ये गुरु साहब जी का भाणा है कि दास सरीरक तौर पर
ਅਜੇ ਤੁਹਾਡੇ ਸਾਰਿਆਂ ਵਿੱਚ ਵਿਚਰ ਕੇ ਸੇਵਾ ਨਹੀਂ ਕਰ ਸਕਦਾ, ਪਰ ਜਿਹੜੇ ਵੀਰ ਭੈਣ ਕੌਮੀ ਹਿੱਤਾਂ ਲਈ ਲਗਾਤਾਰ ਸੇਵਾ ਕਰ ਰਹੇ ਹਨ ਉਹਨਾਂ ਤੇ ਮੈਨੂੰ ਰੱਬ ਵਰਗਾ ਭਰੋਸਾ ਹੈ। ਆਓ ਅਸੀਂ ਸਾਰੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਖਾਲਸਾਈ ਪਰਪੰਚ ਨੂੰ ਬੁਲੰਦੀਆਂ ਤੇ ਲਹਿਰਾਈਏ ਤਾਂ ਕਿ ਦੁਨੀਆ ਦੇ ਰੰਗਮੰਚ ਵਿੱਚ ਸਿੱਖ ਕੌਮ ਅਸਰਦਾਰ ਭੂਮਿਕਾ ਨਿਭਾ ਸਕੇ। ਇਸ ਲਈ ਦਾਸ ਉਮੀਦ ਕਰਦਾ ਹੈ ਕਿ ਹਰੇਕ ਸਿੱਖ ਧੜੇਬੰਦੀ ਤੋਂ ਉੱਚਾ ਉੱਠ ਕੇ ਵਰਲਡ ਸਿੱਖ ਪਾਰਲੀਮੈਂਟ ਦੇ ਮੰਚ ਤੋਂ ਕੇਵਲ ਤੇ ਕੇਵਲ ਕੌਮੀ ਹਿੱਤਾਂ ਲਈ ਕੁਝ ਸੋਚੇਗਾ, ਕੁਝ ਸੁਝਾਅ ਵੀ ਦੇਵਾਂਗਾ ਤੇ ਕੁਝ ਕਾਰਜ ਵੀ ਕਰਕੇ ਵਿਖਾਵਾਂਗਾ। ਮੈਨੂੰ ਸਮੁੰਦਰੋਂ ਪਾਰੋਂ ਠੰਡੀ ਹਵਾ ਦੇ ਬੁੱਲੇ ਵਾਂਗ ਮਾਨ ਕਰਨਯੋਗ ਪ੍ਰਾਪਤੀਆਂ ਦੇ ਸੁਨੇਹਿਆਂ ਦੀ ਬੇਸਬਰੀ ਨਾਲ ਉਡੀਕ ਰਹੇਗੀ। ਗੁਰੂ ਖਾਲਸਾ ਪੰਥ ਦਾ ਸੇਵਾਦਾਰ ਜਗਤਾਰ ਸਿੰਘ ਹਵਾਰਾ, ਨਜ਼ਰਬੰਦ, ਤਿਹਾੜ ਜੇਲ੍ਹ, ਨਵੀਂ ਦਿੱਲੀ। ਸੋ ਇਹ ਇਸ ਵਿੱਚੋਂ ਸਾਨੂੰ ਜਥੇਦਾਰ ਸਾਹਿਬ ਦੀ ਬਹੁਤ ਹੀ ਉੱਚੀ ਸੁੱਚੀ ਸੋਚ ਦਾ ਸੁਨੇਹਾ ਮਿਲਦਾ ਹੈ। ਜੇ ਕੁਝ ਸੱਜਣ ਇਹ ਕਹਿਣ ਦੀ ਕੋਸ਼ਿਸ਼ ਕਰਨ ਇਹ ਜਿਹੜੀ ਕਨਵੈਨਸ਼ਨ ਵਰਲਡ ਸਿੱਖ ਕਨਵੈਨਸ਼ਨ ਹੋ ਰਹੀ ਆ ਇਹਨੂੰ ਬਾਕੀ ਸਿੱਖ ਪੰਥ ਵੱਲੋਂ ਕੁਝ ਸੱਜਣਾ ਵੱਲੋਂ ਮਾਨਤਾ ਪ੍ਰਾਪਤ ਨਹੀਂ, ਉਹ ਬਿਲਕੁਲ ਗਲਤ ਹੋਣਗੇ। ਜਿੱਥੇ ਸਾਡੇ ਨਾਲ ਜਥੇਦਾਰ ਸਾਹਿਬ ਖਲੋਤੇ ਨੇ ਜਾਂ ਜਥੇਦਾਰ ਸਾਹਿਬ ਇਸ ਜਿਹੜੀ ਕਨਵੈਨਸ਼ਨ ਦੀ ਰਾਹਨੁਮਾਈ ਅਸੀਂ ਕਵਾਂਗੇ ਕਿ ਉਹ ਕਰ ਰਹੇ ਨੇ, ਇਸ ਤੋਂ ਵੱਡਾ ਹੋਰ ਬਲ ਸਾਨੂੰ ਕੀ ਮਿਲ ਸਕਦਾ ਹੈ। ਸਾਡੇ ਕੋਲ ਉਹ ਜਥੇਦਾਰ ਹੈ ਜਿਹਦੀ 42 ਜਾਂ 43 ਸਾਲ ਦੀ ਉਮਰ ਹੈ, ਜਿਹੜਾ ਆਪਣੀ 18 ਸਾਲ ਦੀ ਉਮਰ ਤੋਂ ਪੰਥ ਦੀ ਸੇਵਾ ਲਈ ਲੱਗਾ ਹੋਇਆ ਹੈ, ਜਿਹੜਾ ਪਿਛਲੇ 22 ਸਾਲ ਤੋਂ ਲਗਾਤਾਰ ਜੇਲ੍ਹ ਦੇ ਵਿੱਚ ਹੈ ਔਰ ਜੇਲ੍ਹ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਤਸ਼ੱਦਦ ਸਹਿੰਦਿਆਂ ਹੋਇਆਂ ਵੀ ਚੜ੍ਹਦੀ ਕਲਾ ਵਿੱਚ ਹੈ ਤੇ ਚੜ੍ਹਦੀ ਕਲਾ ਦਾ ਪੈਗਾਮ ਦਿੰਦਾ ਹੈ। ਸੋ ਇਹਨਾਂ ਹੀ ਸ਼ਬਦਾਂ ਨਾਲ ਮੈਂ ਬੇਨਤੀ ਕਰਾਂਗਾ ਕਿ ਅਸੀਂ ਜਥੇਦਾਰ ਸਾਹਿਬ ਨੂੰ ਠੰਡੀ ਹਵਾ ਨੂੰ ਉਜਾੜ ਕਿਉਂ ਭੇਜੀਏ ਕਿ ਜਥੇਦਾਰ ਸਾਹਿਬ ਸਾਰੀ ਕੌਮ ਤੁਹਾਡੇ ਨਾਲ ਖੜੀ ਹੈ। ਉਹ ਇਸ ਕਰਕੇ ਖੜੀ ਹੈ ਵੀ ਤੁਸੀਂ ਕੌਮ ਦੀ ਰਾਹਨੁਮਾਈ ਲਈ ਬਹੁਤ ਚੜ੍ਹਦੀ ਕਲਾ ਦੀ ਗੱਲ ਕਰਦੇ ਆ ਤੇ ਸਾਡਾ ਫਰਜ਼ ਬਣਦਾ ਇਹਨਾਂ ਕਦਮਾਂ ਤੇ ਚੱਲ ਕੇ ਤੁਹਾਨੂੰ ਠੰਡੀਆਂ ਹਵਾਈਆਂ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਿਊਯਾਰਕ ਸ਼ਹਿਰ ਦੇ ਵਰਲਡ ਫੇਅਰ ਮੈਰੀਨਾ ਪਾਣੀ ਦੇ ਕੰਢੇ ਬਣੀ ਇਸ ਖੂਬਸੂਰਤ ਥਾਂ ਦੇ ਉੱਤੇ ਕੇਸਰੀ ਪੱਗਾਂ, ਕੇਸਰੀ ਦਸਤਾਰਾਂ ਔਰ ਦੁਨੀਆ ਭਰ ਚੋਂ ਆਏ ਸਿੱਖ ਨੁਮਾਇੰਦਿਆਂ ਦੇ ਇਕੱਠ ਦੀ ਸ਼ੁਰੂਆਤ ਦੇ ਇੰਤਜ਼ਾਰ ਵਿੱਚ ਹੈ। ਅਸੀਂ ਸਮਝਦੇ ਹਾਂ ਵੀ ਕੌਮਾਂ ਦੀ ਜ਼ਿੰਦਗੀ 'ਚ ਕੁਝ ਨੁਕਤੇ ਟਰਨਿੰਗ ਪੁਆਇੰਟ ਹੁੰਦੇ ਨੇ। 2015 ਦੇ ਸਰਬੱਤ ਖਾਲਸਾ ਨੇ ਜਿੱਥੇ ਲੱਖਾਂ ਦੀ ਗਿਣਤੀ 'ਚ ਸੰਗਤਾਂ ਸਰਕਾਰੀ ਰੁਕਾਵਟਾਂ ਦੇ ਬਾਵਜੂਦ ਹੁਮਾ ਕੇ ਪਹੁੰਚੀਆਂ, ਜਿਹੜੇ ਮਤੇ ਪਾਸ ਕੀਤੇ ਉਹਨਾਂ 'ਚੋਂ ਇੱਕ ਮਤਾ ਵਰਲਡ ਸਿੱਖ ਪਾਰਲੀਮੈਂਟ ਸਥਾਪਿਤ ਕਰਨ ਦਾ ਸੀ। ਕਿਉਂਕਿ ਅਸੀਂ ਸਮਝਦੇ ਹਾਂ ਕਿ ਅੱਜ ਦੁਨੀਆ ਦੇ ਵਿੱਚ ਜਿੱਥੇ ਕਿ ਜਿਸ ਸ਼ਹਿਰ 'ਚੋਂ ਅਸੀਂ ਇਹ ਸੰਬੋਧਿਤ ਹੋ ਰਹੇ ਹਾਂ, ਇੱਥੇ 193 ਦੇਸ਼ਾਂ ਦੇ ਝੰਡੇ ਝੂਲਦੇ ਨੇ। ਯੂਨਾਈਟਿਡ ਨੇਸ਼ਨਸ ਦਾ ਇਹ ਹੈੱਡਕੁਆਰਟਰ ਹੈ ਔਰ ਜੇ ਅਸੀਂ ਦੁਨੀਆ ਦੇ ਵਿੱਚ 30 ਮਿਲੀਅਨ ਸਿੱਖ ਨੇਸ਼ਨ ਦੀ ਕਾਇਮੀ ਜਿਹੜੀ ਹੈ ਉਸ ਨੂੰ ਨੇਸ਼ਨ ਦੇ ਤੌਰ ਦੇ ਉੱਤੇ ਸਥਾਪਤੀ ਵੱਲ ਜਾਣਾ ਤੇ ਫਿਰ ਜ਼ਾਹਰ ਹੈ ਕਿ ਸਾਨੂੰ ਕਲੈਕਟਿਵ ਤੌਰ ਦੇ ਉੱਤੇ ਜਿਹੜਾ ਉਹ ਕੁਝ ਕਰਨ ਦੀ ਲੋੜ ਹੈ। ਜਿੱਥੇ ਸਾਡਾ ਮਰਕਜ਼ ਅਕਾਲ ਤਖਤ ਹੈ ਔਰ ਜ਼ਾਹਰ ਹੈ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਇਹ ਸ਼ਬਦ ਕਹੇ ਸਨ ਕਿ ਅਸੀਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੇ ਪਰ ਬਰਾਬਰ ਦੇ ਸ਼ਹਿਰੀ ਬਣ ਕੇ, ਗੁਲਾਮ ਬਣ ਕੇ ਨਹੀਂ। ਜਿਸ ਦਿਨ ਭਾਰਤੀ ਫੌਜ ਦੇ ਪੈਰ ਦਰਬਾਰ ਸਾਹਿਬ ਦੀ ਹਦੂਦ ਵਿੱਚ ਪਏ, ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਉਸ ਤੋਂ ਹੀ ਅੱਗੇ ਅਸੀਂ ਦੇਖਦੇ ਹਾਂ ਕਿ 26 ਜਨਵਰੀ 1986 ਦਾ ਸਰਬੱਤ ਖਾਲਸਾ, ਉਸ ਵੱਲੋਂ ਥਾਪੀ 5 ਮੈਂਬਰੀ ਪੰਥਕ ਕਮੇਟੀ, 29 ਅਪ੍ਰੈਲ 1986 ਦਾ ਖਾਲਿਸਤਾਨ ਦਾ ਐਲਾਨਨਾਮਾ ਔਰ ਪਿਛਲੇ ਇਹਨਾਂ 3 ਦਹਾਕਿਆਂ ਤੋਂ ਜ਼ਿਆਦਾ ਸਮੇਂ 'ਚ ਲੱਖਾਂ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਡੁੱਲਿਆ ਖੂਨ ਸਾਨੂੰ ਇਸ ਗੱਲ ਦੀ ਯਾਦ ਦਹਾਨੀ ਦੇ ਕਰਵਾਉਂਦਾ ਹੈ ਕਿ ਅਸੀਂ ਆਜ਼ਾਦ ਦੇਸ਼ ਖਾਲਿਸਤਾਨ ਦੀ ਕਾਇਮੀ ਦੇ ਲਈ ਯਤਨਸ਼ੀਲ ਹੋਣਾ। ਸੋ ਅਸੀਂ ਆਸ ਕਰਦੇ ਹਾਂ ਕਿ ਬੇਸ਼ੱਕ ਜਦੋਂ ਵੀ ਕਿਸੇ ਚੀਜ਼ ਦੀ ਸ਼ੁਰੂਆਤ ਹੁੰਦੀ ਹੈ ਥੋੜ੍ਹੇ ਬਹੁਤ ਸ਼ੱਕ ਸ਼ੁਬੇ ਵੀ ਹੁੰਦੇ ਨੇ, ਮਤਭੇਦ ਵੀ ਹੁੰਦੇ ਨੇ ਔਰ ਅਸੀਂ ਫਿਰ ਵੀ ਆਸ ਕਰਦੇ ਹਾਂ ਕਿ ਇਹ ਜਿਹੜੀ ਵਰਲਡ ਸਿੱਖ ਪਾਰਲੀਮੈਂਟ ਹੈ ਇਹ ਸੱਚਮੁੱਚ 30 ਮਿਲੀਅਨ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਦੇ ਤੌਰ ਦੇ ਉੱਤੇ ਦੁਨੀਆ ਦੇ ਵਿੱਚ ਆਪਣੀ ਥਾਂ ਬਣਾਏਗੀ। ਇਸ ਸੰਬੰਧੀ ਅਕਾਲ ਤਖਤ ਸਾਹਿਬ ਦੇ ਸਰਬੱਤ ਖਾਲਸਾ 2015 ਵੱਲੋਂ ਥਾਪੇ ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਵੀ ਇਹ ਚਾਹਨਾ ਹੈ ਕਿ ਸਾਰੇ ਰਲ ਮਿਲ ਕੇ ਇਸ ਨੂੰ ਕਾਮਯਾਬ ਕਰਨ ਔਰ ਅਸੀਂ ਆਸ ਕਰਦੇ ਹਾਂ ਕਿ ਅੱਜ ਦੇ ਇਸ ਇਕੱਠ ਦੇ ਵਿੱਚ
ਜਿੱਥੇ ਕਿ ਵਿਵੇਕ ਭਰੀਆਂ ਵਿਚਾਰਾਂ ਹੋਣਗੀਆਂ, ਕੁਛ ਨਾ ਕੁਛ ਜਿਹੜਾ ਇਸ ਚੋਂ ਅਸੀਂ ਪੋਜ਼ਿਟਿਵ ਸਾਰਥਕ ਕੱਢ ਪਾਵਾਂਗੇ। ਸੋ ਜਿੱਥੇ ਮੈਂ ਸਮੂਹ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਜਿਹੜਾ ਵੀ ਪੰਥਕ ਕੰਮ ਦੇ ਵਿੱਚ ਕੁਛ ਕਰਦਾ ਉਸ ਦਾ ਸਾਥ ਦਈਏ। ਉੱਥੇ ਆਪਸੀ ਖਹਿਬੜਬਾਜ਼ੀ, ਬਿਆਨਬਾਜ਼ੀ ਔਰ ਇੱਕ ਦੂਸਰੇ ਪ੍ਰਤੀ ਨਾ ਵਿਸ਼ਵਾਸੀ ਦਾ ਪ੍ਰਗਟਾਵਾ, ਇਸ ਤੋਂ ਉੱਪਰ ਉੱਠ ਕੇ ਇਸ ਵੇਲੇ ਸਾਡੇ ਸਾਹਮਣੇ ਚੈਲੰਜ ਹੈ, ਜਿਸ ਨੂੰ ਜਦੋਂ ਅਸੀਂ 10ਵੇਂ ਪਾਤਸ਼ਾਹ ਦੇ ਇਹ ਸ਼ਬਦ ਦੁਹਰਾਉਂਦੇ, ਜਿਸ ਉਹਨਾਂ ਨੇ ਫਰਮਾਇਆ ਸੀ, ਪੰਥ ਖਾਲਸਾ ਖੇਤੀ ਮੇਰੀ, ਹਉ ਸੰਭਾਲ ਕਰੋ ਤਿਸ ਕੇਰੀ। ਸਤਿਗੁਰੂ ਵਾਲੀ ਨੇ ਪੰਥ ਦੇ ਔਰ ਹਮੇਸ਼ਾ ਹੀ ਖਾਲਸਾ ਪੰਥ ਨੂੰ ਉਹਨਾਂ ਨੇ ਘੱਲੂਕਾਰਿਆਂ ਦਾ ਦੌਰ 18ਵੀਂ ਸਦੀ ਦਾ ਹੋਏ, ਅੱਜ ਦਾ ਘੱਲੂਕਾਰਿਆਂ ਦਾ ਦੌਰ ਹੋਏ, ਇਸ ਸਾਰੇ ਚੋਂ ਕੌਮ ਸੁਰਖਰੂ ਹੋ ਕੇ ਨਿਕਲੀ ਹੈ। ਔਰ ਬਹੁਤ ਜਲਦੀ ਜੇ ਸਿੱਖ ਕੌਮ ਇਕੱਠੇ ਹੋ ਕੇ ਆਪਣੇ ਇਸ ਸੰਘਰਸ਼ ਨੂੰ ਅੱਗੇ ਤੋਰੇਗੀ ਤੇ ਦਰਿਆਏ ਜਮਨਾ ਤੋਂ ਵਾਘਾ ਤੱਕ ਇੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਹੋਂਦ ਵਿੱਚ ਆਏਗਾ। ਔਰ ਸਤਿਗੁਰੂ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਤੱਕਦੇ ਹੋਏ ਰਹਿਨੁਮਾਈ ਦੇ ਵਿੱਚ ਸਿੱਖ ਪੰਥ ਦੇ ਵਿਦਵਾਨ, ਪ੍ਰਚਾਰਕ, ਐਕਟਿਵਿਸਟ ਤੇ ਸੇਵਾਦਾਰ ਤੇ ਜਥੇਦਾਰ ਦੂਰੋਂ ਨੇੜਿਓਂ ਚੱਲ ਕੇ ਸਾਰੇ ਆਏ ਹੋਏ ਦਾ ਨਿੱਘਾ ਸਵਾਗਤ ਹੈ ਜੀ। ਆਓ ਫਤਿਹ ਦਾ ਜਵਾਬ ਫਤਿਹ 'ਚ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵਕੀਲ ਸਾਹਿਬ ਹੁਣਾਂ ਦਾ। ਇੱਕ ਲੰਬੇ ਅਰਸੇ ਤੋਂ ਜਿੱਥੇ ਜਥੇਦਾਰ ਸਾਹਿਬ ਕੌਮੀ ਸੰਘਰਸ਼ ਦੇ ਲਈ ਵਚਨਬੱਧ ਨੇ ਤੇ ਸਾਡੇ ਵਕੀਲ ਚਾਲ ਸਾਹਿਬ ਇੱਕ ਲੰਬੇ ਅਰਸੇ ਤੋਂ ਉਹਨਾਂ ਵੀਰਾਂ ਦੇ, ਉਹਨਾਂ ਭੈਣਾਂ ਦੇ ਜਿਹੜੇ ਬੇਗੁਨਾਹ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਦੇ ਲਈ, ਉਹਨਾਂ ਦੀ ਚੜ੍ਹਦੀ ਕਲਾ ਦੇ ਲਈ, ਉਹਨਾਂ ਦੇ ਕੇਸਾਂ ਦੀ ਸੇਵਾ ਸੰਭਾਲ ਹੋਵੇ ਜਾਂ ਉਹਨਾਂ ਦੀ ਵੈਸੇ ਸੇਵਾ ਸੰਭਾਲ ਦਾ ਕੰਮ ਹੋਵੇ, ਉਹ ਲੱਗੇ ਹੋਏ ਨੇ। ਸੋ ਅਤੀ ਧੰਨਵਾਦੀ ਹਾਂ ਜੀ ਅਸੀਂ ਇਹਨਾਂ ਦਾ। ਇੱਕ ਦੋ ਬੇਨਤੀਆਂ ਅਸੀਂ ਕਰਨੇ ਚਾਹੁੰਦੇ ਹਾਂ ਕਿ ਸੈੱਲ ਫੋਨਸ ਦੇ ਨਾਲ ਵੀਡੀਓਜ਼ ਜਿਹੜੀਆਂ ਆਪਾਂ ਲਾਈਵ ਕਰ ਰਹੇ ਹਾਂ, ਇਹਨਾਂ ਤੋਂ ਆਪਾਂ ਅੱਜ ਗੁਰੇਜ਼ ਕਰਨਾ ਹੈ। ਸੈੱਲ ਫੋਨ ਸਾਰੇ ਆਪਣੇ ਵਾਈਬ੍ਰੇਟ ਤੇ ਲਾ ਲਓ। ਫੋਟੋਜ਼ ਜੇ ਤੁਹਾਡਾ ਜ਼ਿਆਦਾ ਹੀ ਮਨ ਕਰਦਾ ਤੁਸੀਂ ਇੱਕ ਦੋ ਫੋਟੋਜ਼ ਖਿੱਚ ਸਕਦੇ ਹੋ, ਪਰ ਲਾਈਵ ਵੀਡੀਓਜ਼ ਦਾ ਜਿਹੜਾ ਸਿਲਸਿਲਾ ਸੋਸ਼ਲ ਮੀਡੀਆ ਤੇ ਜਿਹੜਾ ਚੱਲਦਾ, ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਨੇ ਸਾਨੂੰ ਅੱਜ ਕਿੱਥੇ ਪਹੁੰਚਾਇਆ ਹੋਇਆ, ਕਿੰਨੀ ਕੁ ਉਹਦੀ ਦੇਣ ਹੈ, ਆਪਾਂ ਸਾਰੀਆਂ ਚੀਜ਼ਾਂ ਨਾਲ ਵਾਕਿਫ ਹਾਂ। ਪਰ ਇਹਦੇ ਉੱਤੇ ਦੁਬਾਰਾ ਬੇਨਤੀ ਕਰਾਂਗੇ ਤੇ ਜਿਹੜੇ ਵਾਇਲੇਸ਼ਨਸ ਹੋਣਗੀਆਂ ਉਹਨਾਂ ਨੂੰ ਅਸੀਂ ਥੋੜਾ ਸਟ੍ਰਿਕਟਲੀ ਇਹਨੂੰ ਦੇਖਾਂਗੇ। ਅਸੀਂ ਵੀਡੀਓਜ਼ ਬਣਾ ਰਹੇ ਹਾਂ, 2 ਕੈਮਰੇ ਲੱਗੇ ਹੋਏ ਨੇ, TV 84 ਤੇ ਨਾਲ ਸਾਡੇ ਭਾਈ ਸਾਹਿਬ ਵੀਡੀਓ ਬਣਾ ਰਹੇ ਨੇ। ਇਹ ਵੀਡੀਓਜ਼ ਅਸੀਂ ਤੁਹਾਡੇ ਲਈ ਹੀ ਬਣਾ ਕੇ ਤੇ ਤੁਹਾਨੂੰ ਤੱਕ ਪਹੁੰਚਦੀਆਂ ਕਰਾਂਗੇ। ਕਨਸੈਪਟ ਇਹ ਹੈ ਕਿ ਇੱਕ ਡਿਸਟਰਬੈਂਸ ਨਾ ਹੋਵੇ ਤੇ ਇੱਕ ਸਿਰ ਜੋੜ ਕੇ ਆਪਾਂ ਅੱਜ ਬਹਿ ਕੇ ਇੱਥੇ ਵਿਚਾਰਾਂ ਕਰਨੀਆਂ ਨੇ। ਸੋ ਇਹ ਨਾ ਹੋਵੇ ਕਿ ਆਪਾਂ ਆਇਲਸ ਦੇ ਵਿੱਚ ਵੀਡੀਓਜ਼ ਬਣਾਉਂਦੇ, ਫੋਟੋਜ਼ ਕਰਾਉਂਦੇ ਤੇ ਇੱਕ ਡਿਸਟਰਬ ਵੀ ਹੋਈਏ। ਚਲੋ ਜ਼ਿਆਦਾ ਨਾ ਆਪ ਇਸ ਗੱਲ ਤੇ ਕਰਦੇ ਹੋਏ ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਯੂਥ UK ਤੋਂ ਜਿਹੜੇ ਚੱਲ ਕੇ ਆਏ ਨੇ ਉਹ ਆਪ ਜੀ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਭਾਈ ਜਗਵੀਰ ਸਿੰਘ ਜੀ ਜੋ ਕਿ ਮਾਸਟਰਸ ਇਨ ਸਿੱਖ ਸਟੱਡੀਜ਼, bachelor's in international relations and politics, and he will talk about in general overview about the Sangharsh, overview about his own views about how he feels about WSP and the message that he is bringing on. And Pai Jagveer Singh ji for 5 to 6 minutes. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। It's just a quick speech. Yeah, so it's just a quick speech on thoughts of the WSP and the importance of it for the youth. Firstly, I'd like to congratulate and commend the Coordination Committee for the World Sikh Parliament, Himmat Singh, Dr. Amardeep Singh, American Sikh Sangha that have come here today, and those that have attended from respective countries around the world. The organisation
of this convention is one step forward in the wishes of Jathedar Jagtar Singh Hawara, who wants to see the Khalsa Panth flourish and become free from the shackles of the Hindutva regime being seen in India. This initiative was a resolution passed on the Sabat Khalsa of 2015. It is the mission of Jathedar Jagtar Singh Hawara to collectively work together as a Panth on issues ranging from religious matters to political issues and social issues. This is something which we should all fully support and do what we can in our own capacity to implement. Only by doing so can we fight back against the ongoing oppression of the Indian government, who are adamant about ensuring that Sikhs and other minorities living within India and around the world will never get their freedom. The recent visit by Justin Trudeau and his Sikh cabinet to India gives us another example of how India does not like seeing the progression of Sikhs around the world. Anytime we do good for the Panth, they're very quick to slate us and give us a negative response. This shows that they don't want us to fight for our freedom but remain enslaved underneath them. This year also marks 40 years of the massacre of 1978, where 13 Guru Sikhs sacrificed and gave their Qurbani for the Panth. We should use this as another reminder to work collectively and carry on the legacy that they left. This convention should be used as a platform where we can devise a strategy, where we can all work together effectively to push the issues of the Panth. This strategy should be efficient at not only fighting for our freedom, but also increasing the unity between all of us. This was something of importance which Jathedar Jagtar Singh Hawara has requested. Our decision to work together as a sign of Ekta, but also as a commitment to follow Hukum of Sri Guru Granth Sahib Ji, is something which will bless our seva under the World Sikh Parliament. Any resolutions which are passed over the next 2 days and in the future should be thought through and implemented in such a way which will further our goal for Ekta of the Panth and not cause any division. As a Naujawan of the UK, the youth of today around the world fully support the missions and objectives of the World Sikh Parliament. We are willing to help in any way to make a reality what Jathedar Jagtar Singh Hawara has asked the Panth to do. As a suggestion, there should also be a convention in the future which focuses on the involvement of Sikh Naujawan and how we can pour our resources worldwide to help the Parliament. This message I bring to you is supported by Joga Singh, Manpreet Singh of the Coordination Committee and other Guru Sikhs of the UK who were unable to attend this convention. They send their full support, prayers and positive hopes for this convention and for the World Sikh Parliament. They also ask that we work together to unite minorities who are suffering by the Indian state in order to work for a united common objective and obtain freedom for our people. This convention needs to be a foundation of unity for the Panth. Only by working together can we make Jathedar Jagtar Singh Hawara's vision for the Sikh Qawm become a reality. Vaheguru Ji Ka Khalsa, Vaheguru Ji Ki Fateh. Vaheguru Ji Ka Khalsa, Vaheguru Ji Ki Fateh. दास अमर सिंह चाल एडवोकेट चंडीगढ़ तो जी, दास जगतार सिंह जी खवारा जथेदार अकाल तख्त दे बुलारे भी ने, सलाहकार भी है, उन्होंने वकील भी पिछले 22-23 साल तो सारे केसां च रहे हैं। सो अज दा दिहाड़ा जिहड़ा है वर्ल्ड सिख कन्वेंशन, ये बहुत ही इतिहासक दिहाड़ा है जिस दिन सारी दुनिया के सिख साहबान ਜਿਹੜੇ ਪੰਥ ਦਰਦੀ ਨੇ, ਪੰਥ ਦੀ ਚੜ੍ਹਦੀ ਕਲਾ ਔਰ ਦੁਨੀਆ 'ਚ ਪੰਥ ਦੀ ਜਿਹੜੀ ਹੈਗੀ ਆ ਆਵਾਜ਼ ਉਠਾਉਣ ਲਈ ਇੱਕ ਸਿੱਖ ਪਾਰਲੀਮੈਂਟ ਦਾ ਜਿਹੜਾ ਆਗਾਜ਼ ਕਰ ਰਹੇ ਨੇ, ਜਿਹੜੀ ਕਿ ਸਿੱਖ ਸਾਹਿਬਾਨਾਂ ਦੀਆਂ ਦੁਨੀਆ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਵੀ ਮੁਸ਼ਕਲਾਂ ਨੇ, ਰਾਜਨੀਤਿਕ, ਧਾਰਮਿਕ, ਆਰਥਿਕ, ਬਾਕੀ ਜਿਹੜੀਆਂ ਚੜ੍ਹਦੀ ਕਲਾ 'ਚ ਸਾਰੀ ਮਨੁੱਖਤਾ ਦੀ ਸੇਵਾ ਦੀ ਹੈ ਉਹਦੀ ਗੱਲ ਕਰਨਗੀਆਂ। इस सिख पार्लीमेंट ਨਾਲ ਜਿਹੜਾ है सिखां की जी इमेज है जी अगे ही बुलंदी ते है। सिखां ने सारी दुनिया बहुत वड्डा नाम कमाया है, मनुखता की बहुत वड्डी सेवा कर रहे हैं। वो सेवा जी है होर बुलंदी ते खड़न का जोड़ा टीचा मिथ्या जाएगा। सो हर एक माई भाई खास करके जोड़े सिख पंथ नाल जुड़े ने ਜਾਂ सिख पंथ के परिवारों विचों हैं, उन्होंने बेनती है कि वो इस संस्था दे विच शामिल हो के ना ये सहयोग च आके ये सहायता करके इनू चढ़ती कला रजाइए, ताकि गुरु पंथ की जी हैगी आइडियोलॉजी वो सारी दुनिया जी है पैगाम दे राही दसीए तो मनुखता की सेवा करिए। वाहिगुरू जी का खालसा, वाहिगुरू जी की फतेह। वाहिगुरू जी का खालसा, वाहिगुरू जी की फतेह।
ਮੇਰਾ ਨਾਮ ਗੁਰਦਰਸ਼ਨ ਸਿੰਘ ਢਿੱਲੋਂ, ਮੈਂ ਇੱਥੇ ਇੰਡੀਆ ਤੋਂ ਆਇਆ ਔਰ ਮੈਂ ਪ੍ਰੇ ਕਰਦਾ ਵੀ ਵਰਲਡ ਸਿੱਖ ਪਾਰਲੀਮੈਂਟ ਦੀ ਜਿਹੜੀ ਇਨੋਗ੍ਰੇਸ਼ਨ ਹੋ ਰਹੀ ਆ ਫॉर ਦੀ ਅਪਰੈਸਡ ਸਿੱਖ ਜਿਹੜੇ ਆ ਅਪਰੈਸ ਹੋ ਰਹੇ ਆ ਇਨ ਇੰਡੀਆ ਫਰੋਮ ਐਵਰੀ ਆਸਪੈਕਟ, ਚਾਹੇ ਪੋਲੀਟੀਕਲ ਆ, ਚਾਹੇ ਧਾਰਮਿਕ ਆ, ਚਾਹੇ ਸੋਸ਼ਲ ਆ, ਤੇ ਉਹਨਾਂ ਦੀ ਵੈਲਬੀਇੰਗ ਦੇ ਲਈ ਇਹ ਇੰਸਟੀਟਿਊਸ਼ਨ ਦਾ ਆਗਾਜ਼ ਹੋ ਰਿਹਾ ਔਰ ਮੇਰੀਆਂ ਸ਼ੁਭ ਇਸ਼ਾਵਾਂ ਵੀ ਇਹ ਇੰਸਟੀਟਿਊਸ਼ਨ ਬਾਈ ਦਾ ਡੇ ਸਟਰੈਂਥ ਗੇਨ ਕਰੇ ਤਾਂ ਕਿ ਸਿੱਖਾਂ ਦੀਆਂ ਤਕਲੀਫਾਂ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਕੋਨੇ ਤੇ ਹੋ ਰਹੀਆਂ ਉਸ ਦੀ ਦੇਖਭਾਲ ਕਰ ਸਕਣ ਔਰ ਉਹਦੇ ਲਈ ਕੋਈ ਰਾਹਤ ਕਰ ਸਕਣ। ਇਹ ਜਿਹੜੀ ਵਰਲਡ ਸਿੱਖ ਪਾਰਲੀਮੈਂਟ ਹੈ तो इस करके बहुत ही अहम इंस्टीट्यूशन का ओरिजिन हो रहा और मैं उसकी चढ़ती कला लई गुरु अगे अरदास करदा। वाहिगुरू जी का खालसा वाहिगुरू जी की फतेह। धन्यवाद भाई जगवीर सिंह हुणां दा, बड़े ही सोहणे विचार उन्होंने दिते ने। साडे यूथ ने साडा आउण वाला भविख आ ते इन्नी दूरों चल के यूके की धरती तो स्नेहा लैके आए ने यूके वाले सिंघां दा भी ते अपने इन्होंने विचार दिते। बहुत बहुत धन्यवाद। सो प्रोग्राम की शुरुआत आपां करन जा रहे हैं एजेंडे के तौर के उत्ते। जो अज अपने एजेंडे ने, एजेंडे तुहाडे सारिआं दे टेबलों के उत्ते ब्लैक एंड वाइट कॉपीज एजेंडे दीआं पईआं ने। सो विचारां भी ये चलदियां सीगियां कि पहला एजेंडे किहड़े ते वर्क करिया जावे, किहड़े ते विचार शुरू होवे। सो साडे कोल काफ़ी रिस्पॉन्स जिहड़ा आया कि पहले एजेंडा तुसीं अज देखोगे कि सोशल मीडिया के उत्ते भी ये गल चलती पई है कि वर्ल्ड सिख कन्वेंशन किहड़ा एजेंडा इन्हां दा मेन आ, किहड़े ढंग दे नाल वर्क करेगी। तो काफ़ी क्वेश्चनस जिहड़े ने आपां हौली हौली विचारांगे। चलदे चलदे एजेंडे दे विच आइटम्स आपां रखियां होईयां ने दा एक स्ट्रक्चर बना के। सो बेनती करदे हां सब तो पहला फर्स्ट लैवल ते एस्टैबलिशिंग द इंडिपेंडेंट सिख स्टेट खालिस्तान दे बारे आपां गलबात अपने बुलारिਆਂ ਤੋਂ सुनांगे। ਉਹਦੇ डिफरेंट ਜਿਹੜੇ ਦੇ पार्ट्स ने ਆਪਾਂ ट्राई करांगे ਉਹਨੂੰ ਐਸ ਮਚ ਆਪਾਂ कवर कर सकते हैं डीप ਦੇ ਵਿੱਚ। सो मैं बेनती करांगा भाई स्वरणजीत सिंह जी कनैक्टिकट तो अपने भी यूथ ने जिन्हां ने काफ़ी वर्क किया होया जैनोसाइड अवेयरनेस दे विच, सिख अवेयरनेस दे विच ते खालिस्तान दे नाल मोढे नाल मोढा ला के जुड़े हुए ने शुरू तो ही। परिवारक तौर ते उत्ते भी इन्हां दे बापू जी काफ़ी एक्टिविस्ट ने पुराने वेलियां तो ही। सो असीं बेनती करते हैं भाई स्वरणजीत सिंह जी खालसा संगतां नूं आके अपने विचार देण। सो इन्हां नूं बेनती करांगे अपने जैनोसाइड दी अवेयरनेस दे उत्ते, क्योंकि एक साडा मेन मुद्दा है जिहड़ा साडा ऑल ओवर वर्ल्ड दे विच अपनी अवेयरनेस दस्सण दा, पोलिटिकल रीजनस दस्सण दा कि जैनोसाइड साडा होया ते जैनोसाइड नूं की असीं घर घर तक पहुंचा सके हां कि नहीं। सो भाई स्वरणजीत सिंह हुणी कनैक्टिकट तो जी, इन्हां दे कोल 4 ਤੋਂ 5 मिनट हैं जी। धन्यवाद जी। हो कत्तर मिलो मेरे भाई, दुविधा दूर करो लिवलाई। अज मैं समझदा बड़े ही माण दी गल है बई दूरों नेड़ियों वख-वख मुल्कां चों गुरसिख सारे इत्थे इकट्ठे होए हन पंथ दी चढ़दी कला लई। आओ सब तो पहला फतेह दी सांझ पाईए। वाहिगुरू जी का खालसा वाहिगुरू जी की फतेह। मैनू जिहड़ा टॉपिक दिता गया 1984 सिख जैनोसाइड का, उन्होंने मैं 3 भागां थोड़ा डिवाइड किया। वैसे तो साड़ी बड़ी इतराजगी रही है भी असी वर्ल्ड नूं दस नहीं सके, ईवन कि कुछ कम्यूनिटी मैंबर्स नूं भी अजे क्लैरिटी नहीं हैगी इस चीज़ बारे। सो अजे भी जे तुसी याद होवे कुछ साल पहले भी असीं सारे दंगे वर्ड यूज़ करते सी। उहदा मतलब हुंदा राइट्स इंग्लिश दे विच, उहदा मतलब हुंदा भी यह कम्यूनल फाइट सी, यह हिंदू ते सिखां दी फाइट सी। पर मैं समझदा भी सिक्स फॉर जस्टिस ने होर जथेबंदियां ने यह फैक्ट नूं क्लीयर किया भी यह जैनोसाइड सी ते जिहड़ा एक कह लो भी टकराव की स्थिति पैदा कर रहे सन लोग इनू कम्यूनल दस के, वो चीज़ क्लीयर हुई है अज भी यह जैनोसाइड सी ते यह जिहड़ा भार है इंडियन गवर्नमेंट के मोढियां ते पैंदा। सो असी यह फैक्ट नूं जरूर क्लैरीफाई करिए अपने गुरुद्वारा साहब दे विच, अपने फ्रेंड सर्कल दे विच। यह एक बड़ी ही इंपॉर्टेंट चीज़ है। मैं समझदा मैं भी दिल्ली च पैदा होया ते कई बारी कई सिखां नूं लगदा भी जिहड़े दस्तार नहीं बंदे या कोई दाड़ी ट्रिम करदे भी सानू कोई प्रॉब्लम नहीं है जी। पर मैं दसना चाहांगा उस टाइम जिन्ने नवंबर दे विच कड़ा भी पाया सी ना, उन्होंने भी नहीं बख्शिया।
ਸੋ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਤੁਹਾਡੀ ਦਿੱਖ ਤੋਂ ਵੀ ਤਾਂ ਪ੍ਰੋਬਲਮ ਹੈ, ਪਰ ਤੁਹਾਡੀ ਸੋਚ ਤੋਂ ਜ਼ਿਆਦਾ ਪ੍ਰੋਬਲਮ ਹੈ, ਉਹਨਾਂ ਨੂੰ ਸਿੱਖ ਸਾਈਕੀ ਤੋਂ ਪ੍ਰੋਬਲਮ ਹੈ। ਸੋ ਮੈਂ ਸਮਝਦਾ ਸਾਡੇ ਸਾਰਿਆਂ ਦਾ ਹੀ ਫਰਜ਼ ਹੈ ਇਸ ਚੀਜ਼ ਨੂੰ ਸੀਰੀਅਸਲੀ ਲਈਏ ਤੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇਹਦੇ ਤੇ ਕੰਮ ਕਰੀਏ। ਜਿਵੇਂ ਮੈਂ ਦੱਸ ਰਿਹਾ ਸੀ ਬਈ ਇਹ ਚੀਜ਼ ਕਿਉਂ ਇੰਪੋਰਟੈਂਟ ਹੈ, ਜੇ ਅਸੀਂ ਇਹਨੂੰ ਗਲੋਬਲ ਲੈਵਲ ਤੇ ਲੈ ਕੇ ਜਾਂਦੇ ਹਾਂ ਉਹਦੇ ਕੀ ਇੰਪੈਕਟ ਪੈਣਗੇ ਸਾਡੇ ਤੇ ਇਹ ਚੀਜ਼ ਕਿੱਦਾਂ ਸਾਨੂੰ ਸਹਾਇਤਾ ਦੇਗੀ ਆਪਣਾ ਜਿਹੜਾ ਸਾਡਾ ਇੱਕ ਡ੍ਰੀਮ ਹੈ, ਸਾਡਾ ਇੱਕ ਆਪਣਾ ਸਿੱਖ ਸਟੇਟ ਬਣਾਉਣ ਦਾ ਸੁਪਨਾ ਹੈ ਜਿਹਦੇ ਤੇ ਅਸੀਂ ਕੰਮ ਕਰ ਰਹੇ ਹਾਂ, ਜਿਹਦੇ ਕਰਕੇ ਏਡੇ ਸਿੰਘ ਸ਼ਹੀਦ ਹੋ ਗਏ, ਜਿਹੜਾ ਹੁਣ ਸਾਡੀ ਜ਼ਰੂਰਤ ਵੀ ਹੈ। ਸੋ ਪਹਿਲਾਂ ਮੈਂ ਦੱਸਾਂਗਾ ਵੀ ਵਾਈ ਇਟਸ ਇੰਪੋਰਟੈਂਟ, ਕਿਉਂਕਿ ਦੇਖੋ ਅਸੀਂ ਰਹਿੰਦੇ ਸਾਰੇ ਇੱਥੇ ਬਾਹਰਲੇ ਮੁਲਕਾਂ 'ਚ। ਇੱਕ ਗੱਲ ਆਪਾਂ ਸਮਝੀਏ, ਜੇ ਅਸੀਂ ਬਾਹਰ ਅੱਜ ਵੀ ਜਾਈਏ ਨਾ, ਲੋਕਾਂ ਨੂੰ ਪ੍ਰੋਪਰ ਅੰਡਰਸਟੈਂਡਿੰਗ ਨਹੀਂ ਹੈਗੀ ਵੀ ਸਿੱਖ ਕੌਣ ਨੇ। ਸੋ ਅਸੀਂ ਜੇ ਕੋਈ ਇਹੋ ਜਿਹੀ ਗੱਲ ਕਰਦੇ ਹਾਂ, ਇੱਕ ਤੇ ਸਾਡੇ ਤੇ ਜਿਹੜੇ ਹੇਟ ਕ੍ਰਾਈਮਸ ਹੁੰਦੇ ਨੇ ਉਹ ਮਸਲਾ ਵੀ ਡੀਲ ਹੁੰਦਾ, ਉਹਨਾਂ ਨੂੰ ਸਾਡੀ ਪਹਿਚਾਣ ਬਾਰੇ ਪਤਾ ਲੱਗਦਾ, ਉਹਨਾਂ ਨੂੰ ਇਹ ਵੀ ਪਤਾ ਲੱਗਦਾ ਵੀ ਸਿੱਖ ਇੱਕ ਵੱਖਰੀ ਕੌਮ ਹੈ, ਇਹ ਕਿਸੇ ਹੋਰ ਦਾ ਅੰਗ ਨਹੀਂ, ਇਹ ਕੋਈ ਹਿੰਦੂਆਂ ਦਾ ਹਿੱਸਾ ਨਹੀਂ ਹੈ, ਮੁਸਲਮਾਨਾਂ ਦਾ ਹਿੱਸਾ ਨਹੀਂ, ਆਪਣੇ ਆਪ ਦੇ ਵਿੱਚ ਇੱਕ ਵੱਖਰੀ ਕੌਮ ਹੈ। ਸੋ ਇੱਕ ਡਾਇਲੌਗ ਸ਼ੁਰੂ ਹੁੰਦਾ ਸਾਡਾ ਬਾਕੀ ਕਮਿਊਨਿਟੀਜ਼ ਨਾਲ, ਤੇ ਜਿਵੇਂ ਕੋਈ ਵੀ ਵਰਡ ਬੋਲਦਾ ਜੈਨੋਸਾਈਡ ਜਾਂ ਹੋਲੋਕਾਸਟ, ਸਾਡੇ ਮਨ ਦੇ ਵਿੱਚ ਇੱਕ ਜੂਇਸ਼ ਕਮਿਊਨਿਟੀ ਦੀ ਪਿਕਚਰ ਆਉਂਦੀ ਹੈ ਜੇ ਅਸੀਂ ਬਾਹਰ ਗੱਲ ਕਰੀਏ। ਤੇ ਮੈਂ ਸਮਝਦਾ ਉਹ ਕਮਿਊਨਿਟੀ ਨੇ ਏਡਾ ਕੰਮ ਕੀਤਾ ਇਹਨੂੰ ਬਾਹਰਲੇ ਲੋਕਾਂ ਤੱਕ ਲੈ ਕੇ ਜਾਣ ਲਈ। ਉਹਨਾਂ ਨੇ ਮਿਊਜ਼ੀਅਮ ਖੋਲੇ, ਹੋਲੋਕਾਸਟ ਮਿਊਜ਼ੀਅਮ, ਵੱਖਰੀਆਂ ਸਟੇਟਸ ਦੇ ਵਿੱਚ, ਨਿਊਯਾਰਕ ਚਲ ਜਾਓ, ਵਾਸ਼ਿੰਗਟਨ DC ਚਲ ਜਾਓ। ਸੋ ਇਹਦੇ ਨਾਲ ਉਹਨਾਂ ਨੇ ਈਵਨ ਕਿ ਅਮਰੀਕਾ ਦੇ ਸਿਲੇਬਸ ਦੇ ਵਿੱਚ ਵੀ ਆਪਣੇ ਆਪ ਨੂੰ ਦੱਸਿਆ ਵੀ ਸਾਡੇ ਨਾਲ ਕੀ ਹੋਇਆ। ਸੋ ਇੱਕ ਤਾਂ ਤੁਸੀਂ ਹਮਦਰਦੀ ਦੇ ਪਾਤਰ ਵੀ ਬਣਦੇ ਹੋ, ਦੂਜਾ ਜਿਹੜਾ ਸਾਡੇ ਤੇ ਨਜਾਇਜ਼ ਲੇਬਲ ਲਾਏ ਜਾਂਦੇ ਨੇ ਟੈਰਰਿਸਟ ਦੇ ਇੰਡੀਅਨ ਗਵਰਨਮੈਂਟ ਵੱਲੋਂ, ਉਹ ਵੀ ਸਿੱਖ ਆਪਣਾ ਜਿਹੜੇ ਬਾਹਰਲੇ ਲੋਕ ਨੇ ਉਹਨਾਂ ਦੇ ਕਲੈਰਿਟੀ ਮਿਲਦੀ ਹੈ ਵੀ ਭਾਈ ਜੇ ਹਥਿਆਰ ਚੁੱਕੇ ਵੀ ਨੇ ਇਹਨਾਂ ਨੇ ਤੇ ਤੰਗ ਆ ਕੇ ਚੁੱਕੇ ਨੇ, ਆਪਣੀ ਆਇਡੈਂਟੀਟੀ ਨੂੰ ਬਚਾਉਣ ਲਈ ਚੁੱਕੇ ਨੇ, ਆਪਣੇ ਘਰ ਨੂੰ ਬਚਾਉਣ ਲਈ ਚੁੱਕੇ ਨੇ। ਸੋ ਇਹਦੇ ਤੋਂ ਇੱਕ ਇਹ ਵੀ ਚੀਜ਼ ਕਲੀਅਰ ਹੁੰਦੀ ਉਹਨਾਂ ਦੇ ਮਾਈਂਡ ਦੇ ਵਿੱਚ। ਸੋ ਦੂਸਰਾ ਸੀ ਮੇਰਾ ਬਈ ਇਹਦਾ ਕੀ ਇੰਪੈਕਟ ਪਏਗਾ। ਇੰਪੈਕਟ ਇਹਦਾ ਇਹ ਨਾ ਸਮਝੋ ਕਈ ਵਾਰੀ ਅਸੀਂ ਗੱਲ ਕਰਦੇ ਹਾਂ ਵੀ ਅਸੀਂ ਚੰਗੀ ਗੱਲ ਹੀ ਕਰੀਏ ਤੇ ਮਾੜੀ ਚੀਜ਼ਾਂ ਨੂੰ ਨਾ ਦੱਸੀਏ ਵੀ ਸਾਡੇ ਨਾਲ ਕੀ ਹੋਇਆ, ਪਰ ਉਹ ਵੀ ਦੱਸਣੀਆਂ ਜ਼ਰੂਰੀ ਨੇ। ਤੇ ਇਹਦਾ ਇੰਪੈਕਟ ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਤੋਂ ਦੱਸਦਾ, ਇਹਦਾ ਇੰਪੈਕਟ ਪੋਜ਼ਿਟਿਵ ਹੀ ਪਏਗਾ। ਸਾਨੂੰ ਬੱਚਿਆਂ ਨੂੰ ਵੀ ਆਪਣੇ ਦੱਸਣਾ ਚਾਹੀਦਾ ਸਾਡੇ ਨਾਲ ਕੀ ਹੋਇਆ, ਤਾਂ ਹੀ ਉਹਨਾਂ ਦੇ ਵਿੱਚ ਇੱਕ ਜਜ਼ਬਾ ਪੈਦਾ ਹੋਏਗਾ। ਸੋ ਇਹ ਇੱਕ ਬੜਾ ਹੀ ਇੰਪੋਰਟੈਂਟ ਫੈਕਟਰ ਹੈ ਬਈ ਇੱਕ ਜਿਹੜੀ ਪਰਸੈਪਸ਼ਨ ਹੁੰਦੀ ਹੈ ਉਹਨੂੰ ਅਸੀਂ ਪੋਜ਼ਿਟਿਵ ਬਣਾਉਣਾ। ਸੋ ਸਿੱਖਾਂ ਦੀ ਇਹਦੇ ਨਾਲ ਪਰਸੈਪਸ਼ਨ ਪੋਜ਼ਿਟਿਵ ਹੋਏਗੀ, ਨੈਗੇਟਿਵ ਨਹੀਂ ਹੋਏਗੀ। ਇਹ ਆਪਣੇ ਮਨਾਂ ਚੋਂ ਸਾਨੂੰ ਕੱਢ ਦੇਣੀ ਚਾਹੀਦੀ ਗੱਲ। ਤੇ ਇਹਦੇ ਨਾਲ ਕਹਿ ਲਓ ਬਈ ਖਾਲਿਸਤਾਨ ਦੀ ਪ੍ਰਾਪਤੀ, ਆਜ਼ਾਦ ਪੰਜਾਬ ਦੀ ਪ੍ਰਾਪਤੀ, ਜਾਂ ਆਪਾਂ ਖਾਲਸਾ ਰਾਜ ਦੀ ਮੁੱਢ ਬਹਾਲੀ ਲਈ ਜਿਹੜਾ ਵਰਕਆਊਟ ਕਰ ਰਹੇ ਹਾਂ ਉਹਦੇ ਤੇ ਕੀ ਇੰਪੈਕਟ ਪਏਗਾ। ਇਹਦਾ ਇੰਪੈਕਟ ਦੇਖੋ, ਇੱਕ ਤੇ ਹੁੰਦਾ ਸਾਈਕੋਲੋਜੀਕਲ ਇੰਪੈਕਟ। ਜਦੋਂ ਤੁਸੀਂ ਬਾਹਰ ਕਿਸੇ ਨੂੰ ਦੱਸਦੇ ਹੋ ਤੁਹਾਡੇ ਨਾਲ ਕੀ ਹੋਇਆ, ਕੀ ਜਾਤੀਆਂ ਹੋਈਆਂ, ਇੱਕ ਤਾਂ ਆਪਣੀ ਵਿਦਨ ਕਮਿਊਨਿਟੀ ਇਹ ਚੀਜ਼ ਕਲੀਅਰ ਹੋ ਜਾਣੀ ਚਾਹੀਦੀ ਹੈ ਵੀ ਸਾਡਾ ਹੁਣ ਕੋਈ ਤਾਲੁਕਾਰ ਹੈ ਨਹੀਂ ਇੰਡੀਅਨ ਗਵਰਨਮੈਂਟ ਨਾਲ ਜਾਂ ਹਿੰਦੁਸਤਾਨ ਨਾਲ, ਕਿਉਂਕਿ ਜੋ ਕੰਮ ਉਹਨਾਂ ਨੇ ਕਰ ਦਿੱਤਾ ਉਸ ਤੋਂ ਬਾਅਦ ਇਹ ਚੀਜ਼ ਕਲੀਅਰ ਹੋ ਜਾਣੀ ਹੈ। ਕਿਸੇ ਦੇ ਮਨ ਦੇ ਵਿੱਚ ਸ਼ੰਕਾ ਨਹੀਂ ਰਹਿ ਜਾਣੀ ਚਾਹੀਦੀ ਬਈ ਉਹਨਾਂ ਨੇ ਕਿਉਂ ਕੀਤਾ, ਉਹਨਾਂ ਨੂੰ ਸਿੱਖੀ ਪਸੰਦ ਨਹੀਂ। ਜੇ ਅਸੀਂ ਇਹ ਗੱਲ ਬਾਹਰ ਦੇ ਲੋਕਾਂ ਦੇ ਵਿੱਚ ਕਰਦੇ ਹਾਂ ਤਾਂ ਜਿੱਥੇ ਕਿ ਉਹਨਾਂ ਦੀ ਇੱਕ ਸਿੰਪਥੀ ਸਾਡੇ ਲਈ ਰਿਵੋਲਵ ਹੁੰਦੀ ਹੈ, ਉੱਥੇ ਉਹ ਚੀਜ਼ ਨੂੰ ਅੰਡਰਸਟੈਂਡ ਕਰਦੇ ਨੇ ਵੀ ਇਹਨਾਂ ਨੂੰ ਆਪਣਾ ਮੁਲਕ ਕਿਉਂ ਚਾਹੀਦਾ ਤੇ ਇਹ ਕਿਉਂ ਉਹਦੇ ਲਈ ਫਾਈਟ ਕਰ ਰਹੇ ਨੇ। ਪਲੱਸ ਹੁਣ ਤਾਂ ਸਾਡੀ ਫਾਈਟ ਵੀ ਸਾਰੀ ਲੀਗਲ ਤਰੀਕੇ ਨਾਲ ਹੈ, ਇੱਕ ਪੋਜ਼ਿਟਿਵ ਤਰੀਕੇ ਨਾਲ ਹੈ, ਜੋ ਕਿ ਸਾਨੂੰ ਕਰਨੀ ਚਾਹੀਦੀ ਹੈ ਤੇ ਇਹਦੇ ਵਿੱਚ ਸਾਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਅਸੀਂ ਖੁੱਲ੍ਹ ਕੇ ਆਪਣੇ ਸੈਨੇਟਰਾਂ ਨੂੰ ਦਸੀਏ, ਕਾਂਗਰਸਮੈਨਾਂ ਨੂੰ ਦਸੀਏ, ਇੱਕ ਲੌਬਿੰਗ ਕਰੀਏ, ਕਿਉਂਕਿ ਇਹਦੇ ਵਿੱਚ ਮੇਰੇ ਟੌਪਿਕ ਦੇ ਵਿੱਚ ਲੌਬਿੰਗ ਦਾ ਵੀ ਥੋੜਾ ਪਾਰਟ ਹੈਗਾ। ਸੋ ਇਹਦੇ ਨਾਲ ਕੀ ਹੋਏਗਾ, ਜਦੋਂ ਕੀ ਰੱਬ ਨੇ ਸਭਾ ਬਣਾਉਣਾ ਕੋਈ ਵਾਹਿਗੁਰੂ ਨੇ, ਤੇ ਫਿਰ ਇਹ ਜਿਹੜੇ ਤੁਹਾਡਾ ਸਾਰਾ ਵਰਕਆਊਟ ਰੂਟ ਲੈਵਲ ਤੇ ਜਿਹੜਾ ਕੀਤਾ ਇਹ ਇੱਕ ਥਾਂ ਹੀ ਪਏਗਾ। ਇਹ ਤੁਹਾਡਾ ਇੱਕ ਪੇਪਰ ਵਰਕ ਬਣ ਰਿਹਾ, ਇਹ ਤੁਹਾਡੀ ਇੱਕ ਡਾਕੂਮੈਂਟੇਸ਼ਨ ਬਣ ਰਹੀ ਹੈ ਜੋ ਕਿ ਤੁਹਾਨੂੰ ਸਹਾਇਤਾ ਕਰੇਗੀ ਜਦੋਂ ਸਮਾਂ ਬਣੇਗਾ, ਵਰਲਡ ਦੇ ਲੋਕਾਂ ਨੂੰ ਪਤਾ ਹੋਏਗਾ ਵੀ ਇਹ ਸਿੱਖ ਕੌਣ ਨੇ, ਇਹਨਾਂ ਦਾ ਕੀ ਹੈ। ਥੋੜਾ ਜਿਹਾ ਮੈਂ ਆਪਣੇ ਐਕਸਪੀਰੀਅੰਸ ਤੋਂ ਦੱਸਾਂਗਾ ਤੇ ਫਿਰ ਸਮਾਪਤੀ ਵਾਲੇ ਪਾਸੇ ਤੁਰਦੇ ਹਾਂ। ਜਦੋਂ ਮੈਂ ਕਨੈਟੀਕਟ ਦੇ ਵਿੱਚ ਗਿਆ, ਉੱਥੇ ਸਿੱਖਾਂ ਦੀ ਆਬਾਦੀ ਬੜੀ ਘੱਟ ਆ, ਪਰ ਅਸੀਂ ਇਹ ਕੰਮ ਉੱਥੇ ਸ਼ੁਰੂ ਕੀਤਾ। ਅਸੀਂ ਸਿਟੀ ਲੈਵਲ ਤੋਂ ਸ਼ੁਰੂ ਕੀਤਾ, ਜਿੱਥੇ ਇੱਕ ਵੀ ਸਿੰਘ ਰਹਿੰਦਾ, ਇਹ ਸਮਝਦੇ ਹਾਂ ਵੀ ਫਰਜ਼ ਬਣਦਾ ਸਾਡਾ ਵੀ ਉਹਦੀ ਸਰਕਾਰੇ ਦਰਬਾਰੇ ਪੂਰੀ ਪਹਿਚਾਣ ਬਣਨੀ ਚਾਹੀਦੀ ਹੈ।
ਜਿੱਥੇ ਵੀ ਉਹ ਰਹਿੰਦਾ ਆਸ-ਪਾਸ ਦੇ ਲੋਕਾਂ ਨੂੰ ਉਹਦੇ ਬਾਰੇ ਪਤਾ ਲੱਗਣਾ ਚਾਹੀਦਾ। ਸੋ ਸਿਟੀ ਲੈਵਲ ਤੇ ਇਹ ਰੈਕੋਗਨੀਸ਼ਨ ਅਸੀਂ ਸ਼ੁਰੂ ਕੀਤੀ। ਸਿਟੀ ਆਫ ਸਥਿੰਗਟਨ ਕਨੈਟੀਕਟ ਨੇ ਪਾਸ ਕੀਤਾ, ਸਿਟੀ ਆਫ ਨਾਰਵਿਚ ਨੇ ਪਾਸ ਕੀਤਾ। ਹੁਣ ਰੀਸੈਂਟਲੀ ਨਵੰਬਰ ਦੇ ਮਹੀਨੇ ਦੇ ਵਿੱਚ ਇੱਕ ਵਾਹਿਗੁਰੂ ਦੀ ਬੜੀ ਕਿਰਪਾ ਹੋਈ, ਮੈਂ ਸਮਝਦਾ ਇੱਥੋਂ ਵੀ ਨਿਊਯਾਰਕ ਤੋਂ ਵੀ ਸਿੰਘ ਸਾਰੇ ਗਏ ਸੀ, ਤੇ ਇਹ ਸਾਰਾ ਮੈਂ ਸਮਝਦਾ ਵੀ ਕਲੈਕਟਿਵ ਐਫਰਟ ਹੀ ਹੁੰਦੇ ਨੇ ਇਹੋ ਜਿਹੇ ਜਦੋਂ ਕੋਈ ਵੱਡੇ ਕੰਮ ਹੋਣ। ਜਨਰਲ ਅਸੈਂਬਲੀ ਆਫ ਕਨੈਟੀਕਟ ਨੇ ਵੀ ਮਤਾ ਪਾਸ ਕੀਤਾ ਵੀ ਇਹ ਜੈਨੋਸਾਈਡ ਸੀ, ਤੇ ਉਸੇ ਦਿਨ ਸਿਟੀ ਆਫ ਨਾਰਵਿਚ ਨੇ ਵੀ ਇਹ ਮਤਾ ਪਾਸ ਕੀਤਾ, ਤੇ ਉਸੇ ਦਿਨ ਫੈਡਰਲ ਲੈਵਲ ਤੇ ਵੀ ਕਾਂਗਰਸਮੈਨ ਜੋ ਕੋਟਨੀ ਨੇ ਸਿੱਖਾਂ ਨਾਲ ਹਮਾਇਤ ਪ੍ਰਗਟਾਈ। ਸੋ ਮੈਂ ਸਮਝਦਾ ਵੀ ਇਹ ਇੱਕ ਬੜਾ ਵੱਡਾ ਕਹਿ ਲਓ ਵੀ ਸਰਕਾਰਾਂ ਨੂੰ ਤੇ ਝਟਕੇ ਲੱਗਦੇ ਨੇ ਇਹੋ ਜਿਹੇ ਕੰਮ ਜਦੋਂ ਹੁੰਦੇ ਆ, ਪਰ ਆਪਣੇ ਬੰਦਿਆਂ ਦੇ ਵਿੱਚ ਬੜੀ ਇੱਕ ਚੇਤਨਾ ਪੈਦਾ ਹੁੰਦੀ ਹੈ, ਇੱਕ ਪੋਜ਼ਿਟਿਵਿਟੀ ਵੀ ਆਉਂਦੀ ਹੈ ਵੀ ਸਾਡੇ ਨਾਲ ਜਿੱਥੇ ਅਸੀਂ ਰਹਿੰਦੇ ਆ ਉੱਥੇ ਦੀ ਸਰਕਾਰਾਂ ਖੜਦੀਆਂ ਨੇ। ਸੋ ਇਹ ਜ਼ਰੂਰ ਸਾਨੂੰ ਥੋੜਾ ਧਿਆਨ ਰੱਖਣਾ ਚਾਹੀਦਾ, ਤੇ ਮੇਰੀ ਬੇਨਤੀ ਇਹੀ ਹੈ ਵੀ ਸਾਡੇ ਕੋਲ ਸਾਰੀਆਂ ਫਾਈਲਾਂ ਬਣੀਆਂ ਨੇ ਵਿਦ ਪ੍ਰੂਫ, ਸਾਰਾ ਕੁਝ ਸਾਡੇ ਕੋਲ ਸਮਾਨ ਹੈਗਾ। ਸੋ ਜ਼ਰੂਰ ਤੁਸੀਂ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਆਪਣੇ ਸਟੇਟਸ ਦੇ ਵਿੱਚ ਇਹਨੂੰ ਵੀ ਇੱਕ ਏਜੰਡਾ ਬਣਾਓ, ਤਾਂ ਜੋ ਆਪਾਂ ਇਹ ਜਿਹੜੀ ਅਵੇਅਰਨੈਸ ਹੈ, ਲੌਬਿੰਗ ਹੈ, ਇਹ ਅਸੀਂ ਕਰ ਸਕੀਏ, ਤੇ ਇਹ ਬੜੀ ਇੰਪੋਰਟੈਂਟ ਹੈ, ਤੇ ਜ਼ਰੂਰ ਇਹਦੇ ਵੱਲ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਭਾਈ ਸਵਰਨਜੀਤ ਸਿੰਘ ਨੇ ਆਪਣੇ ਵਿਚਾਰ ਦਿੱਤੇ ਨੇ। ਆਓ ਅੱਗੇ ਤੋਰਦੇ ਹੋਏ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਕਮਿਟੀਜ਼ ਦੇ ਵਿੱਚ ਅਲਾਈਨਮੈਂਟ ਕਰਨ ਦੀ, ਸਾਡੇ ਇੰਟਰਨਲ ਅਲਾਈਨਮੈਂਟਸ ਕਿਵੇਂ ਹੋਵੇ, ਸਾਡੀਆਂ ਆਪਸੀ ਜਥੇਬੰਦੀ ਦੀ ਕੋਆਰਡੀਨੇਸ਼ਨ ਕਿਵੇਂ ਬਣੇ, ਉਹਦੇ ਲਈ ਮੈਂ ਭਾਈ ਦਲਜੀਤ ਸਿੰਘ ਜੀ ਸਟਾਕਟਨ ਤੋਂ ਸਾਡੇ ਨਾਲ ਆਏ ਹੋਏ ਨੇ। ਇਹਨਾਂ ਨੇ ਪਿਛਲੇ ਸਰਬੱਤ ਖਾਲਸਾ ਦੇ ਵਿੱਚ ਕਾਫੀ ਵਰਕ ਕੀਤਾ ਹੈ। ਇਹਨਾਂ ਨੇ ਲੋਕਲ ਲੈਵਲ ਤੇ ਕੈਲੀਫੋਰਨੀਆ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਪਰਸਨਲੀ ਕਾਲਾਂ ਕਰਕੇ ਇੱਕ ਅਲਾਈਨਮੈਂਟ ਬਣਾ ਕੇ ਸਟਾਕਟਨ ਦੇ ਵਿੱਚ ਜਦੋਂ ਮਤੇ ਭੇਜਣੇ ਸੀਗੇ ਜਾਂ ਉਸ ਤੋਂ ਪਹਿਲਾਂ ਵੀ ਇਹਨਾਂ ਨੇ ਕਾਫੀ ਕਾਰਵਾਈਆਂ ਜਿਹੜੀਆਂ ਕੀਤੀਆਂ ਨੇ। ਮੈਂ ਚਾਹੂੰਗਾ ਥੋੜਾ ਜਿਹਾ ਉੱਤੇ ਵੀ ਪੰਛੀ ਝਾਤ ਦੇਣ। ਸੋ ਭਾਈ ਦਲਜੀਤ ਸਿੰਘ ਜੀ ਕਾਫੀ ਲੰਬੇ ਅਰਸੇ ਤੋਂ ਹਿਊਮਨ ਰਾਈਟਸ ਤੇ ਪੰਥਕ ਧਿਰਾਂ ਦੇ ਨਾਲ ਆਪਣੇ ਖਾਲਸਾ ਰਾਜ ਦੀ ਪ੍ਰਾਪਤੀ, ਖਾਲਿਸਤਾਨ ਦੇ ਲਈ ਵਚਨਬੱਧ ਨੇ। ਭਾਈ ਦਲਜੀਤ ਸਿੰਘ ਜੀ ਸਟਾਕਟਨ ਜੀ 5 ਤੋਂ 7 ਮਿੰਟ ਦੇ ਵਿੱਚ ਆਪਣਾ ਜ਼ਰੂਰ ਵਿਚਾਰ ਰੱਖਣ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਪਿਆਰੇ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਧੰਨਵਾਦ ਸਤਿਗੁਰਾਂ ਦਾ ਵਾ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਉਦੋਂ ਬਖਸ਼ਿਆ, ਆ ਸੋਚ ਬਖਸ਼ੀ ਵੀ ਆਪਣੇ ਕੰਮ ਛੱਡ ਕੇ ਵੀ ਤੁਸੀਂ ਪੰਥ ਦੇ ਕੰਮ ਪਹਿਲਾਂ ਕਰੋ। ਜਿੰਨੇ ਵੀ ਤੁਸੀਂ ਵੀਰ ਆਏ ਆ, ਤੁਹਾਡੇ ਸਾਰਿਆਂ ਦੇ ਚਰਨਾਂ 'ਚ ਮੇਰਾ ਸਿਰ ਝੁਕਦਾ ਵਾ। ਉੱਥੇ ਬੈਠਾ ਨਾ ਮੈਂ ਵੇਖਦਾ ਸੀਗਾ ਕਿ ਜਦੋਂ ਚਿੱਠੀ ਪੜ੍ਹੀ ਆ ਚਾਲ ਸਭਾਉਣਾ ਦੇ ਵੀਰ ਦੀਆਂ, ਤੇ ਜੇ ਤੁਸੀਂ ਵੀਰ ਦੀ ਆ ਫੋਟੋ ਵੇਖੋਗੇ ਨਾ ਤੇ ਐਂ ਲੱਗਦਾ ਵਾ ਜਿੱਦਾਂ ਨਾ ਮਤਲਬ ਵੀਰ ਨੇ ਸਿਰ ਝੁਕਾਇਆ ਪੰਥ ਦੇ ਅੱਗੇ, ਤੇ ਪੰਥ ਪਹਿਲਾਂ ਬਾਕੀ ਸਾਰੇ ਕੰਮ ਬਾਅਦ ਦੇ ਵਿੱਚ। ਹੁਣ ਸਤਿਗੁਰੂ ਨੇ ਕਿਰਪਾ ਕੀਤੀ ਆ ਕਿ ਆਪਾਂ ਇੱਥੇ ਆਏ ਆ, ਤੇ ਆਪਾਂ ਵੀਰ ਦੀ ਗੱਲ ਮੰਨੀਏ ਕਿ ਵੀਰ ਨੂੰ ਇੱਥੋਂ ਠੰਡੀ ਆਵਾਜ਼ ਆਵੇ। ਜਿਹੜਾ ਮਸਲਾ ਆਪਣਾ ਬਣਦਾ ਉਹ ਹੈਗਾ ਵਾ ਕਿ ਅਸੀਂ ਹਰ ਚੀਜ਼ ਨੂੰ ਧੜੇ ਨਾਲ ਜੋੜ ਦਿੰਦੇ ਆ ਜੀ, ਆ ਖੰਡ ਕੀਰਤੀਆਂ ਜੀ, ਆ ਟਕਸਾਲੀਆਂ ਦਾ ਜੀ, ਆ ਬੱਬਰਾਂ ਦਾ ਜੀ, ਆ ਜਥੇਦਾਰਾਂ ਦਾ ਜੀ। ਇਦਾਂ ਨਹੀਂ ਚਾਹੀਦਾ ਆਪਾਂ ਨੂੰ ਕਰਨਾ। ਜਦੋਂ ਮੈਂ ਸੈਕਟਰੀ ਹੁੰਦਾ ਸੀਗਾ ਸਟਾਰਟਿੰਗ ਗੁਰੂ ਘਰ ਦੇ ਵਿੱਚ, ਤੇ ਮੈਂ ਪਰਸਨਲੀ ਜਾ ਕੇ ਗੁਰੂ ਘਰਾਂ ਦੇ ਵਿੱਚ ਇਚੋਟ ਕੀਤਾ ਸੀਗਾ, ਤੇ ਇੱਕ ਟਾਈਮ ਤੇ ਸਿਆਸੀ ਗੁਰੂ ਘਰ ਇਕੱਠੇ ਹੋਏ ਸੀਗੇ। ਫਿਰ ਦੁਬਾਰਾ ਜਦੋਂ ਵੀ ਮੈਂ ਕਾਲ ਕਰਨੀ ਸਾਰੇ ਆਉਂਦੇ ਸੀਗੇ। ਇਹਦੇ ਵਿੱਚ ਮੈਂ ਕੀ ਸਮਝਦਾ ਵਾਂ ਕਿ ਸਾਨੂੰ ਨਾ ਆਪਾ ਤਿਆਗਣਾ ਪੈਣਾ ਵਾ। ਅਸੀਂ ਕਰਦੇ ਕੀ ਆ ਕਿ ਜੇ ਤੁਸੀਂ ਆਉਣਾ ਵਾ ਤੇ ਤੁਸੀਂ ਮੇਰੇ ਜਥੇਬੰਦੀ ਥਰੂ ਆਓ, ਨਹੀਂ ਤੁਹਾਡੀ ਕੋਈ ਵੈਲਿਊ ਨਹੀਂ ਹੈਗੀ। ਸਾਨੂੰ ਛੱਡਣੀ ਪੈਣੀ ਗੱਲ ਆ ਜਿਹੜੀ ਆ। ਕੋਈ ਵੀ ਪੰਥ ਦੀ ਗੱਲ ਕਰਦਾ ਵਾ ਸਾਨੂੰ ਤੇ ਖੜਨਾ ਚਾਹੀਦਾ ਵਾ ਜਾ ਕੇ। ਅੱਜ ਨਵੀਂ ਵੇਖੋ ਹੁਣ ਤੁਸੀਂ ਵੀ ਜੇ ਪ੍ਰਾਈਮ ਮਿਨਿਸਟਰ ਇੰਡੀਆ ਗਏ ਆ ਕੈਨੇਡਾ ਦੇ, ਤੇ ਨਾਲ ਸਿੱਖ ਗਏ ਆ, ਤੇ ਕਿੰਨੀ ਅਲਰਜੀ ਹੋਈ ਵੇਖੋ। ਕੋਈ ਪੂਰਾ ਮੀਡੀਆ ਨੇ ਜ਼ੋਰ ਲਾਇਆ ਕਿ ਹਾਂ ਆ ਪੱਗ ਨਹੀਂ ਅੱਗੇ ਆਉਣੀ ਚਾਹੀਦੀ, ਤੇ ਸਾਨੂੰ ਉਹ ਪੱਗ ਰੱਖਣੀ ਚਾਹੀਦੀ ਮੇਨ ਆਪਣੇ ਜਥੇਬੰਦੀਆਂ ਪਿੱਛੇ। ਇੱਕ ਵਾਰ ਨਾ
ਕਥਾ ਕੀਤੀ ਸੀਗੀ ਕਿ ਸਿੰਘ ਨੇ, ਤਾਂ ਉਹਨਾਂ ਨੇ ਕਿਹਾ ਸੀ ਵੀ ਆਹ ਦਸਤਾਰ ਜਿਹੜੀ ਨਾ ਜਦੋਂ ਤੁਸੀਂ ਸਜਾਉਂਦੇ ਆ ਨਾ, ਤੇ ਇਹਦੇ ਵਿੱਚ ਬਾਬਾ ਅਜੀਤ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਹੋਣਾ ਦਾ ਹੋਰ ਯੋਧਿਆਂ ਦਾ ਖੂਨ ਨਾਲ ਭਿੱਜੀ ਆ ਜਿਹੜੀ ਆ। ਤੇ ਇਸ ਦਸਤਾਰ ਦੇ ਖਾਤਰ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜਦਾ ਵਾਂ, ਆਪਾਂ ਇਕੱਠੇ ਹੋਈਏ। ਤੇ ਇਕੱਠੇ ਹੋਣ ਦਾ ਇੱਕ ਹੀ ਕਾਰਨ ਹੈ ਬਸ ਕਿ ਆਪਣਾ ਆਪ ਬਚਾ ਲਈਏ, ਨਹੀਂ ਤੇ ਆਪਣੇ ਬੱਚੇ ਵੀ ਨਹੀਂ ਬਚਣੇ। ਤੁਸੀਂ ਕੈਨੇਡਾ ਦੇ ਵਿੱਚ ਵੇਖਿਆ ਵਾ, ਉਹਨਾਂ ਨੇ ਆਪਣਾ ਹੀ ਬੰਦਾ ਖੜਾ ਕਰਕੇ, ਜਿਹਨੂੰ ਅਟਵਾਲ ਕਹਿੰਦੇ ਨਾ ਪੰਥਕ ਆ, ਉਹ ਬੰਦਾ ਸਰੀ ਦੇ ਵਿੱਚ ਵਿਜੇ ਲਵਾਉਂਦਾ ਵਾ ਇੰਡੀਅਨ ਗੌਰਮੈਂਟ ਦੇ। ਉਸੇ ਬੰਦੇ ਨੂੰ ਕਰਕੇ ਤਿਆਰ ਭੇਜ ਕੇ ਤੇ ਤੁਹਾਡੀ ਵੱਲੋਂ ਵਰਲਡ ਵਾਈਡ ਤੁਹਾਨੂੰ ਆਹ ਪੇਸ਼ ਕਰਤਾ ਕਿ ਤੁਸੀਂ ਅੱਤਵਾਦੀ ਬੰਦੇ ਆ। ਉਹ ਕਿੰਨੀ ਡੀਪਲੀ ਜਾ ਕੇ ਤੁਹਾਡੀਆਂ ਜੜ੍ਹਾਂ ਵੱਢਣ ਡੇ ਆ, ਤੇ ਅਸੀਂ ਇੱਥੇ ਮਰ ਚੱਲੇ ਆ ਕਿ ਨਹੀਂ ਮੈਂ ਨਹੀਂ ਜਾਣਾ ਜੀ, ਆ ਮੇਰੇ ਜਿਹੇ ਬੰਦੇ ਪ੍ਰੋਬਲਮ ਹੈ ਨਹੀਂ ਆ, ਮੈਂ ਨਹੀਂ ਇਹਦੇ ਨਾਲ ਬੋਲਣਾ ਜੀ, ਕਿਉਂਕਿ ਇਹ ਮੇਰੇ ਤੁਹਾਡੇ ਦਾ ਬੰਦਾ ਨਹੀਂ ਹੈਗਾ। ਸੋ ਮੇਰੀ ਦੇ ਹੱਥ ਜੋੜ ਕੇ ਬੇਨਤੀ ਸਾਰੇ ਵੀਰਾਂ ਨੂੰ, ਤੇ ਵੀਰੋ ਹੁਣ ਵਕਤ ਆ। ਇੱਕ ਤੇ ਵੀਰ ਨੇ ਵੀ ਡਿਮਾਂਡ ਕੀਤੀ ਆਪਣੇ ਕੋਲੋਂ, ਤੇ ਵੀਰੋ ਸਾਰੇ ਇਕੱਠੇ ਹੋ, ਤੁਹਾਡੇ ਕੋਲ ਠੰਡੀ ਹਵਾ ਆਵੇ, ਤਾਂ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਵਾਹਿਗੁਰੂ ਸਾਡੇ ਅੰਦਰੋਂ ਕੋੜ ਖਤਮ ਕਰ ਦੇ, ਜਿਹੜਾ ਸਾਨੂੰ ਕੋੜ ਚੰਬੜ ਗਿਆ ਨਾ ਕਿ ਅਸੀਂ ਸਿੱਖ ਬਾਅਦ ਵਿੱਚ ਆ ਤੇ ਧੜੇ ਦੇ ਪਹਿਲਾਂ ਵਾ, ਉਹ ਸਾਡਾ ਕੋੜ ਖਤਮ ਕਰਦੇ ਵਾਹਿਗੁਰੂ। ਅਸੀਂ ਸਿੱਖ ਪਹਿਲਾਂ ਬਣੀਏ, ਧੜਾ ਸਾਨੂੰ ਬਾਅਦ 'ਚ ਹੋਏ। ਸਿੱਖੀ ਦੇ ਵਿੱਚ ਨਾ, ਗੁਰਬਾਣੀ ਦੇ ਵਿੱਚ ਦੇਖੋ, ਜਦੋਂ ਵੀਰ ਨੇ ਗੱਲ ਕੀਤੀ ਉਹਨਾਂ ਨੇ ਗੁਰਬਾਣੀ ਨੂੰ ਕੋਡ ਕੀਤਾ ਵਾ। ਸਤਿਗੁਰੂ ਨੇ ਕਿਹਾ ਕਿ ਜਿਹੜਾ ਬੰਦਾ ਜਾਤ ਦਾ ਗੁਮਾਨ ਕਰਦਾ ਨਾ, ਉਹ ਮੂਰਖ ਬੰਦਾ ਹੁੰਦਾ, ਮਹਾ ਮੂਰਖ ਕਹਿੰਦੇ ਮਾਰਗ ਨੂੰ। ਜਦੋਂ ਮੱਥਾ ਟੇਕਦੇ ਨਾ ਮਗਦੇ ਮੂਰਖ ਜਿਹੜਾ ਬੰਦਾ ਜਾਤ ਦਾ ਗੁਮਾਨ ਕਰਦਾ ਵਾ। ਆਪਣਾ ਸਰਨਾ ਨਹੀਂਗਾ ਆਪਣੀ ਦੇਸ਼ ਤੋਂ ਬਿਨਾਂ, ਤੇ ਜਿਹੜੇ ਉਹ ਦੇਸ਼ ਦੇ ਵਾਸੀ ਆ ਨਾ, ਉਹਨੂੰ ਸਾਨੂੰ ਗੱਲ ਹੋਣਾ ਆਪਣਾ ਪਿਆਰ ਨਾਲ। ਤੇ ਵੀਰੋ ਤੁਸੀਂ ਜਿਹੜੇ ਵੀ ਧਰਮ ਨੂੰ ਬਿਲੋਂਗ ਕਰਦੇ ਆ, ਚਾਹੇ ਰਵਿਦਾਸੀਏ ਆ, ਚਾਹੇ ਉਹ ਮੇਰੇ ਵੀਰ ਜਿਹੜੇ ਵੀ ਹੋਣ, ਉਹਨੂੰ ਲਾਉਣਾ ਵਾ ਗੱਲ ਦੇ ਨਾਲ, ਕਿਉਂਕਿ ਸਾਨੂੰ ਹੋ ਕੇ ਮੈਂ ਗੁਰੂ ਦਾ। ਸਾਰਿਆਂ ਨੂੰ ਬਾਹਾਂ ਖਿਲਾਰ ਕੇ ਲਾਈਏ ਗੱਲ ਨਾਲ ਕਿ ਵੀਰੋ ਤੁਸੀਂ ਸਾਡੇ ਵੀਰ ਆ। ਤੇ ਆਹ ਜਿਹੜੀ ਗੁਰਬਾਣੀ ਆ ਨਾ, ਆ ਸਾਡੀ ਨਹੀਂ ਜੇ ਹੈਗੀ, ਆ ਭਗਤ ਕਬੀਰ ਦੀ ਬਾਣੀ ਜੇ। ਤੁਸੀਂ ਭਗਤ ਕਬੀਰ ਨੂੰ ਮੰਨਦੇ ਆ ਨਾ, ਉਹਦੀ ਬਾਣੀ ਜੇ। ਆਓ ਬਈਏ ਵੀਰ ਦੇ ਕੋਲ, ਆਓ ਬਈਏ ਭਗਤਾਂ ਦੇ ਕੋਲ, ਆਪਾਂ ਸੁਣੀ ਸਾਨੂੰ ਕਹਿੰਦੇ ਕੀ ਆ। ਸਾਰਿਆਂ ਨੂੰ ਲਾਈਏ ਗੱਲ ਦੇ ਨਾਲ ਜਾ ਕੇ, ਆਹ ਨਾ ਕਹੀਏ ਕਿ ਆ ਫਲਾਣੇ ਆ। ਹੁਣ ਤੇ ਗੁਰਦੁਆਰੇ ਇੰਨੇ ਬਣ ਗਏ ਆ ਕਿ ਮੰਨ ਲਓ ਸਾਡਾ ਬੇੜਾ ਹੀ ਗਰਕ ਹੋ ਗਿਆ। ਸਾਡਾ ਜਿਹੜਾ ਸਾਨੂੰ ਗੁਰੂ ਜੋੜਦਾ ਵਾ, ਅਸੀਂ ਉਹਨੂੰ ਵੰਡੀ ਜਾਣਦੇ ਆ। ਸਾਨੂੰ ਲੋੜ ਆ ਸੋਚਣ ਦੀ ਸਾਰੇ ਵੀਰਾਂ ਨੂੰ। ਵੀਰੋ ਹੱਥ ਜੋੜ ਕੇ ਬੇਨਤੀ ਆ, ਆਹ ਗੱਲਾਂ ਛੱਡ ਕੇ ਸਾਰੇ ਵੀਰ ਇਕੱਠੇ ਹੋਈਏ, ਸਤਿਗੁਰੂ ਅਰਦਾਸ ਕਰੀਏ। ਤੇ ਜਿਹੜਾ ਵੀਰ ਵੀ ਤੁਰਦਾ ਵਾ, ਜਦੋਂ ਹੁਣ ਵੀਰ ਇੰਗਲੈਂਡ ਤੋਂ ਆਏ ਸੀ, ਵੀ ਆਸਟ੍ਰੇਲੀਆ ਤੋਂ ਆਇਆ, ਇਟਲੀ ਤੋਂ ਆਇਆ, ਜਿੱਥੇ ਜਿੱਥੇ ਵੀ ਹੈਗੇ ਨਾ, ਜਿਹੜਾ ਵੀ ਤੁਰਦਾ ਵਾ ਕੋਈ ਵੀ ਕਾਜ ਲੈ ਕੇ ਉਹਦਾ ਪੂਰਾ ਸਾਥ ਦਈਏ। ਧੋ ਚੁੱਕ ਦੇ ਖਿਮਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Waheguru Ji Ka Khalsa, Waheguru Ji Ki Fateh. I'm Jagjit Singh from UK, and I'm here at the World Sikh Convention, where we're talking about the World Sikh Parliament. The importance of the World Sikh Parliament is that we need to have a forum, we need to have a platform where a lot of the active Gur Sikhs around the world can come together, they can share about the things that they're doing, we can talk about developing policies etc. for the future, and we can talk about where we're taking our Qawm together. When we look at it, we currently have a situation in India where you've got an area which is the size of Punjab, which is similar to one state in USA, UK or anything, and the whole of our religious politics is controlled by that. We're a global religion and we need to be acting as decision makers as our religion on a global level. So ਜਿੰਨੀ ਛੇਤੀ ਆਪਾਂ ਗਲੋਬਲ ਲੈਵਲ ਤੇ ਆਪਣੇ ਸਾਰੇ ਜਿਹੜੇ ਡਿਸੀਜਨ ਮੇਕਿੰਗ, ਜਿੰਨੀ ਛੇਤੀ ਆਪਾਂ ਗਲੋਬਲ ਲੈਵਲ ਤੇ ਜਿੰਨੇ ਵੀ ਆਪਣੇ ਐਕਟਿਵਿਸਟ ਆ, whether they're educational, humanitarian, political, whatever level they're working on, we can bring them together so we can stop duplicating our efforts, so we can start building strategies as a community, how we can basically build education, tackle things like education, tackle our things with political agendas, tackle things in terms of a community, whether it's domestic violence, whether it's basically alcoholism,
whether it's basically lack of opportunities for people or our basic cars and identity issues. So we can basically work together on a global level. So very happy to meet many Gursikhs. It's well attended and a lot of people have come from around the world, and we're meeting people that we've heard of but we never actually met, and this is very important for us. It's very important we go forward in this direction. So one last thing before I finish, I would just like to add this. If we look at the Musliman Qawm, and they were basically wanting to get together at Mecca and Medina to basically forward their Qawm, but at them places the Ottoman Empire and then afterwards the Saudi Arabian families, royal families, wouldn't allow them to do that. So in the 60s they basically started meeting in Cairo, Tripoli, etc., where all the Vidwans, the activists, etc., started coming together on a yearly level and sharing their ideas. उन्होंने उत्थे जाके अपने ideas share कीते हैं, and by the 70s and especially in the 80s Islam was the fastest growing religion in the world, because after them 10-20 years of sharing ideas, talking to each other collectively, wo taraqi karna pe as a qawm. And so basically we should also learn from that basically all our activists around the world outside of India can talk, and we want to involve India, but at least a start is everyone outside of India should also start talking, communicating, sharing, and etc. And because our issues in all our cities and our countries are very similar, and we can basically work together in a more productive way if we all do them so. So it's a very good positive initiative, the World Sikh Parliament, and I think all Sikhs around the world that are Panth Dardi should get involved and walk towards making this successful. No one ever thought that the Shiromani Committee will be there for 125 years, but it's there now. So we now need to think about what we're going to do now on a globalized level that we can basically deal with our issues on that kind of level with more professional people running it and more Panthak people running it. Waheguru Ji Ka Khalsa, Waheguru Ji Ki Fateh. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ ਚੱਠਾ ਵਰਜੀਨੀਆ USA ਤੋਂ ਅੱਜ ਨਿਊਯਾਰਕ ਵਿੱਚ ਆਏ ਹਾਂ। ਇੱਥੇ ਵਰਲਡ ਸਿੱਖ ਪਾਰਲੀਮੈਂਟ ਵਾਸਤੇ ਸਿੱਖ ਦੂਰੋਂ ਦੂਰੋਂ ਇਕੱਠੇ ਹੋ ਰਹੇ ਹਨ। ਬਹੁਤ ਉਤਸ਼ਾਹ ਹੈ ਸਿੰਘਾਂ ਦੇ ਵਿੱਚ, ਕਾਫੀ ਗਿਣਤੀ ਵਿੱਚ ਸਿੰਘ ਪਹੁੰਚ ਰਹੇ ਹਨ, ਕਾਫੀ ਪਹੁੰਚ ਚੁੱਕੇ ਹਨ, ਅਤੇ ਅਸੀਂ ਉਮੀਦ ਕਰਦੇ ਹਾਂ ਕਿ ਸਿੱਖ ਸਾਰੇ ਇਕੱਠੇ ਹੋ ਕੇ ਆਪਣੀ ਕਿਸਮਤ ਕਰਨ ਵਾਸਤੇ, ਆਪਣਾ ਆਜ਼ਾਦ ਦੇਸ਼ ਲੈਣ ਵਾਸਤੇ ਕੋਈ ਅੱਜ ਨਿੱਘਰ ਉਪਰਾਲਾ ਕਰਨਗੇ। ਸੋ ਮੈਂ ਆਪਣੇ ਵੱਲੋਂ ਇਸ ਕਨਵੈਨਸ਼ਨ ਨੂੰ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਬੜਾ ਉਪਰਾਲਾ ਕੀਤਾ ਹੈ, ਸਿੱਖ ਕੋਆਰਡੀਨੇਸ਼ਨ ਕਮੇਟੀ ਨੇ, ਜੋ ਕਿ ਸਾਰੇ ਸਿੱਖਾਂ ਨੂੰ ਇਕੱਠੇ ਬਹਿ ਕੇ ਆਪਣਾ ਆਜ਼ਾਦ ਮੁਲਕ ਲੈਣ ਵਾਸਤੇ ਕੁਝ ਵਿਸ਼ਲੇਸ਼ਣ ਕਰਨਗੇ। ਅੱਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਮਝਦਾ ਬੜੀ ਖੁਸ਼ੀ ਦਾ ਦਿਨ ਹੈ ਬਈ ਨਿਊਯਾਰਕ ਦੀ ਧਰਤੀ ਤੇ ਸਾਰੇ ਵਰਲਡ ਤੋਂ ਨਾਨਕ ਨਾਮ ਲੇਵਾ ਸਿੱਖ ਅੱਜ ਇੱਥੇ ਇਕੱਠੇ ਹੋਏ ਹਨ, ਤੇ ਵਰਲਡ ਸਿੱਖ ਪਾਰਲੀਮੈਂਟ ਜਾਂ ਵਰਲਡ ਸਿੱਖ ਕਨਵੈਨਸ਼ਨ ਮੈਂ ਸਮਝਦਾ ਇੱਕ ਬੜਾ ਵੱਡਾ ਤੇ ਇੱਕ ਬੜਾ ਸੁਨਹਿਰੀ ਸਾਡੇ ਲਈ ਮੌਕਾ ਹੈ, ਤੇ ਇੱਕ ਬੜਾ ਸੋਹਣਾ ਸਾਨੂੰ ਪਲੇਟਫਾਰਮ ਮਿਲਿਆ ਜਿੱਥੇ ਕਿ ਅੱਜ ਅਸੀਂ ਵੱਖ-ਵੱਖ ਤਰੀਕੇ ਨਾਲ ਕੌਮ ਦੀ ਸੇਵਾ ਕਰ ਰਹੇ ਹਾਂ। ਕੁਝ ਵੀਰ ਸਾਡੇ ਹਿਊਮੈਨਿਟੇਰੀਅਨ ਵਰਕ ਕਰ ਰਹੇ ਹਨ, ਖਾਲਸਾ ਏਡ ਵਰਗੀਆਂ ਸੰਸਥਾਵਾਂ, ਯੂਨਾਈਟਿਡ ਸਿੱਖਸ ਵਰਗੀਆਂ ਸੰਸਥਾਵਾਂ, ਕੁਝ ਵੀਰ ਸਾਡੀ ਲੌਬੀ ਕਰ ਰਹੇ ਨੇ, ਕੁਝ ਵੀਰ ਸਾਡੇ ਪੋਲੀਟੀਕਲੀ ਐਕਟਿਵ ਨੇ, ਪਰ ਸਾਰਿਆਂ ਦੇ ਵਿੱਚ ਇੱਕ ਕਨੈਕਟੀਵਿਟੀ ਦੀ ਜਿਹੜੀ ਕਮੀ ਹੈ, ਮੈਂ ਸਮਝਦਾ ਵੀ ਅੱਜ ਉਹ ਜਿਹੜੀ ਕਮੀ ਹੈ ਇੱਥੇ ਪੂਰੀ ਹੋ ਰਹੀ ਹੈ। ਦੂਰੋਂ ਨੇੜਿਓਂ ਚੜ੍ਹ ਕੇ ਸਾਰੀਆਂ ਸੰਗਤਾਂ ਇੱਥੇ ਅੱਜ ਪਹੁੰਚੀਆਂ ਹਨ। ਧੰਨਵਾਦ ਕਰਦੇ ਹਾਂ ਅਸੀਂ ਕੈਨੇਡਾ ਤੋਂ ਆਈਆਂ ਸੰਗਤਾਂ ਦਾ, ਆਸਟ੍ਰੇਲੀਆ ਤੋਂ, ਜਰਮਨੀ ਤੋਂ, ਵੱਖ-ਵੱਖ ਮੁਲਕਾਂ ਤੋਂ ਜਿੰਨੇ ਵੀ ਲੋਕ ਇੱਥੇ ਪਹੁੰਚੇ ਨੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਅਤੇ ਮੈਨੂੰ ਪੂਰੀ ਉਮੀਦ ਹੈ ਵੀ ਅੱਜ ਅਸੀਂ ਕੁਝ ਠੋਸ ਫੈਸਲੇ ਕਰਕੇ ਇੱਥੋਂ ਜਾਵਾਂਗੇ ਪੰਥ ਦੀ ਚੜ੍ਹਦੀ ਕਲਾ ਲਈ। ਅਤੇ ਮੈਂ ਸਮਝਦਾ ਇਹ ਜਿਹੜਾ ਸਾਨੂੰ ਇੱਥੇ ਇੱਕ ਪਲੇਟਫਾਰਮ ਮਿਲਿਆ, ਇਹਦੇ ਨਾਲ ਸਿੱਖ ਇੱਕ ਇੰਡੀਪੈਂਡੈਂਟ ਹੋਂਦ ਵਜੋਂ ਆਪਣਾ ਵਿਚਰ ਸਕਦੇ ਹਨ ਪੂਰੇ ਵਰਲਡ ਦੇ ਵਿੱਚ। ਸੋ ਇਸ ਸਮੇਂ ਦੀ ਜਿਹੜੀ ਕਹਿ ਲਓ ਵੀ ਮੰਗ ਵੀ ਹੈ ਅੱਜ ਦੇ ਟਾਈਮ ਦੇ ਵਿੱਚ, ਬਈ ਕਿਸੇ ਮੁਲਕ ਨੇ ਕੰਟੈਕਟ ਕਰਨਾ ਹੋਏ ਸਿੱਖਾਂ ਨੂੰ, ਸਿੱਖਾਂ ਦੀ ਆਜ਼ਾਦੀ ਲਈ, ਤਾਂ ਮੈਂ ਸਮਝਦਾ ਵੀ ਇਹ ਇੱਕ ਸੁਨਹਿਰੀ ਪਲੇਟਫਾਰਮ ਉੱਭਰ ਕੇ ਨਿਕਲੇਗਾ ਸਿੱਖਾਂ ਦੀ ਚੜ੍ਹਦੀ ਕਲਾ ਲਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਦਲਜੀਤ ਸਿੰਘ ਹੁਣਾਂ ਦਾ ਬਹੁਤ-ਬਹੁਤ। ਗੁਰਮਤਿ ਅਨੁਸਾਰ ਇਹ ਆਪਾਂ ਨੂੰ ਸੁਨੇਹਾ ਦੇ ਕੇ ਗਏ ਨੇ। ਆਓ ਅੱਗੇ ਚੱਲਦੇ ਹੋਏ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਕਿ ਇੰਟਰਨਲ ਕੌਨਫਲਿਕਟਸ, ਇੰਟਰਨਲ ਜਥੇਬੰਦੀਆਂ ਨਾਲ ਤੁਹਾਡਾ ਰਾਬਤਾ ਕਿਵੇਂ ਰਵੇ, ਉਹਨੂੰ ਇੰਟਰਨੈਸ਼ਨਲ ਲੈਵਲ 'ਤੇ ਲੈ ਜਾਂਦੇ ਹਾਂ ਆਪਾਂ। ਇੰਟਰਨੈਸ਼ਨਲ ਕੰਟਰੀਆਂ ਦੇ ਨਾਲ ਤੁਹਾਡਾ ਕਿਵੇਂ ਰਾਬਤਾ ਬਣੇ, ਇੰਟਰਨੈਸ਼ਨਲ ਕੰਟਰੀਆਂ ਤੁਹਾਡੇ ਕਿਵੇਂ ਸਹਾਈ ਹੋ ਸਕਦੀਆਂ ਤੁਹਾਡੇ ਮੁਲਕ ਲੈਣ ਦੇ ਲਈ, ਤੁਸੀਂ ਕਿਵੇਂ ਡਿਮਾਂਡ ਰੱਖ ਸਕਦੇ ਹੋ ਇੰਟਰਨੈਸ਼ਨਲ ਕੰਟਰੀਆਂ ਦੇ ਅੱਗੇ। ਸਾਡੇ ਕੋਲ ਸਿੱਖ ਐਕਟਿਵਿਸਟ,
ਭਾਈ ਦੁਪਿੰਦਰਜੀਤ ਸਿੰਘ ਯੂਕੇ ਤੋਂ ਚੱਲ ਕੇ ਆਏ ਹੋਏ ਨੇ, ਜਿਨ੍ਹਾਂ ਨੇ ਅੱਗੇ ਕੈਟਾਲੋਨੀਆ ਜਿਹੜਾ ਸਟੇਟ ਜਦੋਂ ਹੋਏ ਆ ਉੱਥੇ ਰੈਫਰੈਂਡਮ, ਉੱਥੇ ਜਾ ਕੇ ਵੀ ਉਹਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਸੀ। ਇਹਨਾਂ ਦੀ ਟੀਮ ਨੇ ਅੱਗੇ ਹੋਰ 1-2 ਕੰਟਰੀਆਂ ਜਿੱਥੇ ਜਿੱਥੇ ਗਏ ਨੇ ਆਪਣੇ ਨਾਲ ਸ਼ੇਅਰ ਕਰਨਗੇ। ਸੋ ਵੀਰ ਦੁਪਿੰਦਰਜੀਤ ਸਿੰਘ ਜੀ ਯੂਕੇ ਤੋਂ ਸਿੱਖ ਐਕਟਿਵਿਸਟ ਆਪ ਜੀ ਦੇ ਨਾਲ 7 ਤੋਂ 8 ਮਿੰਟ ਦੇ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਰੋਂ ਨੇੜਿਓਂ ਆਏ ਜਿੰਨੇ ਵੀ ਮੇਰੇ ਇੱਥੇ ਵੀਰ ਮੌਜੂਦ ਨੇ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਯੂਕੇ ਤੋਂ ਭਾਈ ਜੋਗਾ ਸਿੰਘ ਜੀ, ਭਾਈ ਮਨਪ੍ਰੀਤ ਸਿੰਘ ਜੀ, ਉਹ ਇੱਥੇ ਕੁਝ ਤਕਨੀਕੀ ਕਾਰਨਾਂ ਕਰਕੇ ਨਹੀਂ ਪਹੁੰਚ ਸਕੇ। ਸੋ ਉਹਨਾਂ ਦੀ ਖਾਸ ਤੌਰ ਤੇ ਇਹੀ ਬੇਨਤੀ ਸੀ ਕਿ ਸਾਡੀ ਵੀ ਫਤਿਹ ਜਿਹੜੇ ਆ ਸਾਰੇ ਸਿੰਘ ਉੱਥੇ ਮੌਜੂਦ ਹੋਣਗੇ, ਉਹਨਾਂ ਨੂੰ ਜ਼ਰੂਰ ਬੁਲਾਉਣੀ ਜੀ। ਸੋ ਉਹਨਾਂ ਦੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਮਝਦਾ ਕਿ ਜਿਸ ਕਾਰਜ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ, ਸ਼ਾਇਦ ਇਸ ਦੀ ਸਾਨੂੰ ਕਈ ਸਾਲਾਂ ਤੋਂ ਜ਼ਰੂਰਤ ਸੀ। ਤਕਰੀਬਨ ਸਾਡੀ ਕੌਮ ਦੇ ਵਿੱਚ ਇਹ ਹਮੇਸ਼ਾ ਤੋਂ ਘਟ ਰਹੀ ਹੈ ਕਿ ਅਸੀਂ ਦੁਸ਼ਮਣ ਦੇ ਨਾਲ ਉਲਝਣ ਦੀ ਬਜਾਏ ਆਪਸ ਵਿੱਚ ਅਸੀਂ ਬਹੁਤ ਸਾਰੀਆਂ ਧੜੇਬੰਦੀਆਂ ਬਣਾ ਕੇ ਉਲਝ ਕੇ ਰਹਿ ਜਾਂਦੇ ਹਾਂ। ਅਸੀਂ ਸਮਝਦੇ ਹਾਂ ਕਿ ਜਿਹੜਾ ਇਸ ਤਰ੍ਹਾਂ ਦਾ ਮੰਚ ਹੈ, ਵਰਲਡ ਸਿੱਖ ਪਾਰਲੀਮੈਂਟ ਜਿਹੜੀ ਹੈ, ਜੋ ਕਿ ਇਨਡਾਇਰੈਕਟਲੀ ਮੈਂ ਕਹਿ ਲਵਾਂ ਕਿ ਜਿਵੇਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੇ ਧਰਮ ਯੁੱਧ ਮੋਰਚੇ ਦੀ ਆਰੰਭਤਾ ਕੀਤੀ, ਔਰ ਉਹਨਾਂ ਨੇ ਵੀ ਇਹੀ ਆਖਿਆ ਸੀ ਕਿ ਜਿਸ ਦਿਨ ਇਹ ਸਾਡੇ ਇਸ਼ਟ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਕਰ ਦੇਣਗੇ, ਉਸ ਦਿਨ ਤੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਉਹਨਾਂ ਹੀ ਸ਼ਬਦਾਂ ਦੇ ਉੱਤੇ ਪਹਿਰਾ ਦਿੰਦੇ ਹੋਏ ਭਾਈ ਜਗਤਾਰ ਸਿੰਘ ਜੀ ਹਵਾਰਾ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਕੌਮ ਦੇ ਲੇਖੇ ਲਾ ਦਿੱਤੀ, ਉਹ ਜੇਲ੍ਹ ਦੇ ਅੰਦਰ ਬੈਠੇ ਇਸੇ ਤੜਪ ਨੂੰ ਦਿਲ ਦੇ ਵਿੱਚ ਲੈ ਕੇ ਤੜਫ ਰਹੇ ਨੇ ਕਿ ਮੇਰੀ ਕੌਮ ਕਦੀ ਇਕੱਠੀ ਹੋਏ ਤੇ ਅਸੀਂ ਉਸ ਸੰਕਲਪ ਨੂੰ ਪੂਰਾ ਹੁੰਦਾ ਦੇਖੀਏ ਜੋ ਕਦੀ ਸਾਡੇ ਬਜ਼ੁਰਗਾਂ ਨੇ ਲਿਆ ਸੀ। ਅਸੀਂ ਬੜੀਆਂ ਕੁਰਬਾਨੀਆਂ ਕੀਤੀਆਂ, ਕਦੀ ਕਿਸੇ ਦੇ ਲਈ, ਕਦੀ ਕਿਸੇ ਦੇ ਲਈ, ਇਸ ਭਾਰਤ ਦੇਸ਼ ਦੇ ਲਈ ਜੋ ਅੱਜ ਸਾਡੇ ਤੇ ਜ਼ੁਲਮੋ ਸਿਤਮ ਕਰ ਰਿਹਾ ਹੈ। ਅਸੀਂ ਇਸ ਦੇ ਲਈ 92% ਕੁਰਬਾਨੀਆਂ ਕੀਤੀਆਂ, ਪਰ ਸਾਡੇ ਹੱਥ ਕੀ ਲੱਗਾ? ਕੁਝ ਵੀ ਨਹੀਂ। 1947 ਤੋਂ ਲੈ ਕੇ ਹੁਣ ਤਾਈਂ ਸਾਡੀ ਕੌਮ ਜਲਾਲਤ ਦਾ ਸਾਹਮਣਾ ਕਰ ਰਹੀ ਹੈ। ਕਦੀ 1955 ਵਿੱਚ ਅਟੈਕ, ਕਦੀ 84 ਵਿੱਚ ਅਟੈਕ। ਕਿੰਨਾ ਚਿਰ ਅਸੀਂ ਇਹ ਸਹਾਰਦੇ ਰਵਾਂਗੇ? ਹੁਣ ਸਾਡੀ ਜਹਿਨੀ ਤੌਰ ਤੇ ਨਸਲਕੁਸ਼ੀ ਕੀਤੀ ਜਾ ਰਹੀ ਹੈ। ਕਹਿੰਦੇ ਨੇ ਕਿ ਫਿਜ਼ੀਕਲੀ ਕਿਸੇ ਨੂੰ ਮਾਰ ਦੇਣਾ ਉਹ ਕਿਸੇ ਵੀ ਮੂਵਮੈਂਟ ਦਾ ਅੰਤ ਨਹੀਂ ਹੁੰਦਾ। ਕਿਸੇ ਬੰਦੇ ਦੀ ਸੋਚ ਬਦਲ ਦੇਣੀ, ਇਹ ਹਮੇਸ਼ਾ ਲਈ ਉਸ ਮੂਵਮੈਂਟ ਦਾ ਅੰਤ ਹੁੰਦਾ, ਜਿਸ ਦੇ ਵਿੱਚ ਅੱਜ ਸਰਕਾਰ ਆਪਣੇ ਹਰ ਤਰ੍ਹਾਂ ਦੇ ਹਥਕੰਡੇ ਵਰਤ ਕੇ, ਆਪਣਾ ਮੈਕੈਨਿਜ਼ਮ ਵਰਤ ਕੇ ਸਾਡੇ ਅੰਦਰ ਘੁਸ ਚੁੱਕੀ ਹੈ। ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਇੱਕੋ ਹੀ ਹੈ। ਬਹੁਤ ਸਾਰੀਆਂ ਪੰਥ ਦੇ ਵਿੱਚ ਸੰਘਰਸ਼ਸ਼ੀਲ ਜਥੇਬੰਦੀਆਂ ਨੇ ਜੋ ਆਪੋ ਆਪਣੇ ਪਲੇਟਫਾਰਮ ਤੋਂ ਖਾਲਿਸਤਾਨ ਦੀ ਆਜ਼ਾਦ ਪੰਜਾਬ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ, ਸੈਲਫ ਡਿਟਰਮੀਨੇਸ਼ਨ ਕਹਿ ਲਓ, ਕਿੰਨੀਆਂ ਜਥੇਬੰਦੀਆਂ ਨੇ ਉਸ ਲਈ ਕੰਮ ਕਰ ਰਹੀਆਂ ਨੇ। ਕਿਸ ਲਈ? ਤੜਪ ਸਭ ਦੇ ਅੰਦਰ ਇੱਕੋ ਹੀ ਹੈ ਕਿ ਸਾਡਾ ਆਪਣਾ ਕੌਮੀ ਘਰ ਹੋਵੇ, ਜਿੱਥੇ ਅਸੀਂ ਆਪਣੀ ਕੌਮ ਦੇ ਆਜ਼ਾਦ ਫੈਸਲੇ ਆਪ ਲੈ ਸਕੀਏ। ਸਾਨੂੰ ਕਿਸੇ ਬਾਹਰ ਦੇ ਦੁਸ਼ਮਣ ਤਾਕਤ ਨੂੰ ਚਾਂਸ ਨਹੀਂ ਦੇਣਾ ਚਾਹੀਦਾ ਕਿ ਉਹ ਸਾਡੇ ਵਿੱਚ ਘੁਸ ਕੇ ਸਾਡੇ ਲਏ ਗਏ ਫੈਸਲਿਆਂ ਨੂੰ ਪ੍ਰਭਾਵਿਤ ਕਰੇ, ਜਿਸ ਦਾ ਜਿਹੜਾ ਅਸਰ ਹੈ ਆਉਣ ਵਾਲੀ ਪੀੜ੍ਹੀ ਦੇ ਉੱਤੇ ਪਵੇ। ਸੋ ਇਸ ਕੰਮ ਦੇ ਲਈ ਸਾਨੂੰ ਇੱਕ ਸਾਂਝਾ ਪਲੇਟਫਾਰਮ ਦੀ ਲੋੜ ਹੈ। ਸੋ ਬਹੁਤ ਸਾਰੀਆਂ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਪਰ ਸਾਡੀ ਆਵਾਜ਼ ਸ਼ਾਇਦ ਜੇ ਇਕੱਠੇ ਇੱਕ ਪਲੇਟਫਾਰਮ ਤੋਂ, ਇੱਕ ਮੰਚ ਤੋਂ ਬਾਹਰ ਜਾਊਗੀ, ਉਹ ਬਹੁਤ ਜ਼ਿਆਦਾ ਇਫੈਕਟਿਵ ਹੋਊਗੀ ਕਿ ਇਕੱਲੇ ਕੰਮ ਕਰਨ ਦੇ ਨਾਲੋਂ। ਜਿਵੇਂ ਮੈਂ ਕਾਫੀ ਅਰਸੇ ਤੋਂ ਸਿੱਖਸ ਫॉर ਜਸਟਿਸ ਦੇ ਨਾਲ ਜੁੜਿਆ ਹੋਇਆ ਹਾਂ, ਕੁਝ ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ ਨੇ ਰੈਫਰੈਂਡਮ 2020 ਬਾਰੇ, ਉਹਨਾਂ ਦੇ ਨਾਲ ਜਾ ਕੇ ਕੁਝ ਜਗ੍ਹਾ ਤੇ ਜਿੱਥੇ ਰੈਫਰੈਂਡਮ ਹੋਏ, ਜਿਵੇਂ ਕੈਟਾਲੋਨੀਆ ਦੇ ਵਿੱਚ ਹੋਇਆ, ਉਸ ਤੋਂ ਪਹਿਲਾਂ ਕੁਰਦਿਸਤਾਨ ਦੇ ਵਿੱਚ ਹੋਇਆ,
ਉਹਨਾਂ ਨੂੰ ਅੱਖੀਂ ਜਾ ਕੇ ਆਪ ਦੇਖਿਆ। ਕੁਰਦਿਸਤਾਨ ਦੇ ਵਿੱਚ ਮੈਂ ਤਾਂ ਨਹੀਂ ਸੀ ਗਿਆ, ਪਰ ਸਾਡੀ ਬਾਕੀ ਟੀਮ ਜਿਹੜੀ ਉੱਥੇ ਮੌਜੂਦ ਸੀ ਉਹ ਵੀ ਇੱਕ ਅਫੀਸ਼ੀਅਲ ਜਿਹੜੇ ਆ ਆਬਜ਼ਰਵਰ ਬਣ ਕੇ ਉੱਥੇ ਗਏ ਸੀਗੇ। ਕਿਵੇਂ ਰੈਫਰੈਂਡਮ ਹੁੰਦਾ ਹੈ, ਨੌਨ ਬਾਈਂਡਿੰਗ ਰੈਫਰੈਂਡਮ ਕੀ ਹੈ, ਮੈਂ ਜ਼ਿਆਦਾ ਡੀਟੇਲ ਦੇ ਵਿੱਚ ਨਹੀਂ ਜਾਊਂਗਾ ਕਿਉਂਕਿ ਸਮਾਂ ਜਿਹੜਾ ਹੈ ਉਹ ਬਹੁਤ ਜਿਹੜਾ ਸੀਮਿਤ ਹੈਗਾ। ਸੋ ਜਿਹੜਾ ਸਾਡੀ ਮੁਹਿੰਮ ਹੈ ਰੈਫਰੈਂਡਮ ਦੀ, ਇਹ ਇੱਕ ਡੈਮੋਕ੍ਰੈਟਿਕ ਮੁਹਿੰਮ ਹੈ। ਸੋ ਜਿਹੜੀ ਅੱਜ ਜਿਸ ਕਾਜ ਦੇ ਲਈ ਅੱਜ ਅਸੀਂ ਬੈਠੇ ਆ, ਇਹ ਵੀ ਇੱਕ ਕਿਸਮ ਦਾ ਡੈਮੋਕ੍ਰੈਟਿਕ ਜਿਹੜਾ ਇਹਦਾ ਮੈਥਡ ਹੈ ਉਹ ਵੀ ਇਸੇ ਤਰ੍ਹਾਂ ਹੀ ਹੈ। ਪੰਥ ਦੀਆਂ ਸਾਰੀਆਂ ਧਿਰਾਂ ਜਿਹੜੀਆਂ ਇਸ ਦੇ ਵਿੱਚ ਸ਼ਮੂਲੀਅਤ ਕਰਨਗੀਆਂ। ਸੋ ਉਸ ਸ਼ਮੂਲੀਅਤ ਤੋਂ ਬਾਅਦ, ਉਸ ਇਕੱਠ ਤੋਂ ਬਾਅਦ ਕੋਈ ਫੈਸਲੇ ਜਿਹੜੇ ਆ ਪਾਰਲੀਮੈਂਟ ਇੱਕ 150 ਮੈਂਬਰੀ ਬਾਹਰੋਂ ਬਣੇਗੀ, ਫਿਰ 150 ਮੈਂਬਰ ਇੰਡੀਆ ਤੋਂ ਅਨਾਉਂਸ ਹੋਏਗਾ। ਸੋ ਅਸੀਂ ਸੋਚਦੇ ਹਾਂ, ਅਸੀਂ ਵਿਸ਼ਵਾਸ ਰੱਖਦੇ ਹਾਂ ਕਿ ਪੰਜਾਬ ਦੇ ਵਿੱਚ ਜਿਸ ਆਜ਼ਾਦ ਘਰ ਦੀ ਅਸੀਂ ਜਿਹੜੀ ਆ ਸੰਕਲਪ ਰੱਖਦੇ ਹਾਂ ਕਿ ਕਿਸ ਤਰ੍ਹਾਂ ਦਾ ਹੋਊਗਾ, ਉਹ ਇਸੇ ਤਰ੍ਹਾਂ ਦਾ ਹੋਊਗਾ। ਉੱਥੇ ਹਰ ਇੱਕ ਬੰਦੇ ਦੀ ਆਪਣੀ ਸੇ ਹੋਊਗੀ। ਸੋ ਇਹ ਬਹੁਤ ਜ਼ਰੂਰੀ ਸੀ, ਜੋ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ। ਪਰ ਚਲੋ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੀਆਂ ਹਦਾਇਤਾਂ ਦੇ ਉੱਤੇ, ਉਹਨਾਂ ਦੀ ਬੜੀ ਪੰਥ ਦੇ ਅੱਗੇ ਉਹਨਾਂ ਨੇ ਬੜੇ ਨਿਮਾਣੇ ਹੋ ਕੇ ਬੇਨਤੀ ਕੀਤੀ ਹੈ। ਉਹਨਾਂ ਦੇ ਅੰਦਰ ਇਹੀ ਤੜਪ ਹੈ ਕਿ ਮੇਰੀ ਕੌਮ ਇਕੱਠੀ ਹੋਏ ਤਾਂ ਕਿ ਅਸੀਂ ਕੁਝ ਅਚੀਵ ਕਰ ਸਕੀਏ। ਇਹ ਇਸ ਤਰ੍ਹਾਂ ਦਾ ਪਲੇਟਫਾਰਮ ਬਣੇ ਕਿ ਜਦੋਂ ਸਾਨੂੰ ਪੰਥ ਦੇ ਵਿੱਚ ਜਾਂ ਜਦੋਂ ਦੁਨੀਆ ਦੇ ਵਿੱਚ, ਉਸ ਕੰਟੀਨੈਂਟ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਕੁਝ ਹਲਚਲ ਹੋਏ ਤੇ ਇਹ ਇੱਕ ਐਸੀ ਬੋਡੀ ਹੋਏ ਜਿਸ ਨਾਲ ਬਾਹਰਲੀਆਂ ਸਰਕਾਰਾਂ ਨੂੰ ਪਤਾ ਹੋਏ ਕਿ ਅਸੀਂ ਗੱਲ ਕਿਸ ਨਾਲ ਕਰਨੀ ਹੈ, ਅਸੀਂ ਬਾਹਰ ਆਪਣੀ ਆਵਾਜ਼ ਕਿਵੇਂ ਲਿਜਾ ਸਕਦੇ ਹਾਂ। ਇਹ ਇੱਕ ਸਾਂਝਾ ਮੰਚ ਬਹੁਤ ਜ਼ਰੂਰੀ ਹੈ। ਮੈਂ ਸਮਝਦਾ ਕਿ ਬਹੁਤ ਸਾਰੇ ਸੱਜਣ ਜਿਹੜੇ ਨੇ ਕੋਆਰਡੀਨੇਸ਼ਨ ਕਮੇਟੀ ਦੇ ਵਿੱਚੋਂ ਕੁਝ ਇੱਥੇ ਹਾਜ਼ਰ ਨਹੀਂ ਵੀ ਹੋ ਸਕੇ। ਉਹਨਾਂ ਸਭ ਨੂੰ ਬੇਨਤੀ ਹੈ ਕਿ ਇਹ ਸਾਡਾ ਸਾਂਝਾ ਕਾਜ ਹੈ, ਅਸੀਂ ਸਭ ਨੇ ਰਲ ਕੇ ਚੱਲਣਾ ਹੈ। ਸੋ ਸਾਨੂੰ ਸਭ ਦੀ ਇੱਕ ਦੂਸਰੇ ਦੀ ਜ਼ਰੂਰਤ ਹੈ। ਸੋ ਅਸੀਂ ਆਪਣੀ ਸੋਚ ਇੰਨੀ ਕੁ ਵਿਸ਼ਾਲ ਰੱਖੀਏ ਕਿ ਉਸ ਸੋਚ ਦੇ ਵਿੱਚ ਹਰ ਕੋਈ ਸਮਾ ਸਕੇ। ਸੋ ਸਾਨੂੰ ਛੋਟੀਆਂ-ਛੋਟੀਆਂ ਗੱਲਾਂ ਨੂੰ ਛੱਡ ਕੇ ਸਾਨੂੰ ਦੂਰ ਅੰਦੇਸ਼ੀ ਨਾਲ ਸੋਚਣ ਦੀ ਲੋੜ ਹੈ। ਸੋ ਇਹ ਜਿਹੜਾ ਕਾਰਜ ਹੈ ਇਹ ਇੱਕ ਧੜੇਬੰਦੀ ਨਾਲ ਨਹੀਂ, ਇਹ ਸਾਰੇ ਪੰਥ ਦਾ ਹੈ। ਇਸ ਦਾ ਫਾਇਦਾ ਜਿਹੜਾ ਹੈ ਪੂਰੀ ਕੌਮ ਨੂੰ ਹੋਣਾ, ਕਿਸੇ ਇੱਕ ਧੜੇਬੰਦੀ ਨੂੰ ਨਹੀਂ। ਸੋ ਮੇਰੀਆਂ ਇੰਨੀਆਂ ਕੀ ਬੇਨਤੀਆਂ ਹੈ ਕਿ ਜਿਹੜਾ ਇਹ ਵਰਲਡ ਸਿੱਖ ਪਾਰਲੀਮੈਂਟ ਹੈ, ਅਸੀਂ ਇਸ ਨੂੰ ਪੂਰੇ ਤਰੀਕੇ ਨਾਲ ਸਮਰਥਨ ਕਰਦੇ ਹਾਂ ਤੇ ਇਸ ਨੂੰ ਸਾਨੂੰ ਕਾਮਯਾਬ ਬਣਾਉਣ ਲਈ ਜਿੰਨੇ ਵੀ ਯਤਨ ਅਸੀਂ ਕਰ ਸਕੀਏ, ਥੋੜੇ ਹੈ ਉਹ ਸਾਨੂੰ ਕਰਨੇ ਚਾਹੀਦੇ ਨੇ। ਬਾਕੀ ਇਹਨਾਂ ਗੱਲਾਂ ਨਾਲ ਮੈਂ ਖੇਵਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਵਿਚਾਰ ਸੁਣੇ ਸਾਡੇ ਸਿੱਖ ਐਕਟਿਵਿਸਟ ਭਾਈ ਦਪਿੰਦਰਜੀਤ ਸਿੰਘ ਉਹਨਾਂ ਤੋਂ, ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਹੁਣ ਡਾਕਟਰ ਅਮਰਜੀਤ ਸਿੰਘ ਜਿਹੜੇ ਕਿ ਕੋਈ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਗਏ, ਲੰਬੇ ਅਰਸੇ ਤੋਂ ਖਾਲਿਸਤਾਨ ਦੀ ਸਟਰਗਲ ਦੇ ਵਿੱਚ ਜੁੜੇ ਹੋਏ ਨੇ। ਇੱਕ ਬਹੁਤ ਵੱਡਾ ਹਿੱਸਾ, ਬਹੁਤ ਵੱਡਾ ਇਹਨਾਂ ਨੇ ਇੱਕ ਰੋਲ ਨਿਭਾ ਰਹੇ ਵੀ ਨੇ ਤੇ ਨਿਭਾਇਆ ਵੀ ਹੈ ਪਿਛਲੇ ਲੰਬੇ ਅਰਸੇ ਤੋਂ। ਜਦੋਂ ਕਿ ਖਾਲਿਸਤਾਨ ਦੀ ਗੱਲ ਇੱਕਦਮ ਡਾਈ ਡਾਊਨ ਹੋ ਗਈ ਸੀ ਤੇ ਜਿੱਥੇ ਆਰਟੀਕਲਸ ਅਖਬਾਰਾਂ 'ਚ ਲਿਖਣੇ ਤੇ ਮੀਡੀਆ 'ਚ ਆਪਣੀ ਗੱਲ ਕਰਨੀ ਬੁਲੰਦ ਹੋ ਕੇ, ਤੇ ਹੁਣ ਇਸ ਵੇਲੇ ਐਸਟੈਬਲਿਸ਼ ਮੀਡੀਆ ਦੇ ਨਾਲ ਉਹ ਪੰਥ ਦੀ ਕਚਹਿਰੀ ਦੇ ਵਿੱਚ ਨੇ। ਸੋ ਉਹਦੇ ਵਿੱਚ ਹਰ ਤਰ੍ਹਾਂ ਦੇ ਇਸ਼ੂ ਇਹ ਟੱਚ ਕਰਦੇ ਨੇ। ਸੋ ਕੱਲਾ ਇਹ ਨਹੀਂ, ਡਾਕਟਰ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਵੀ ਖਾਲਿਸਤਾਨ ਦੇ ਏਜੰਡੇ ਦੇ ਉੱਤੇ ਤਾਂ ਆਪ ਜੀ ਨੇ ਬੋਲਣਾ ਹੀ ਬੋਲਣਾ, ਤੇ ਬਾਅਦ ਵਿੱਚ ਵੀ ਆਪ ਜੀ ਦੀ ਲੋੜ ਪੈਣੀ ਹੈ। ਸੋ ਬਾਅਦ ਵਿੱਚ ਵੀ ਇਹਨਾਂ ਨੂੰ ਸਮਾਂ ਦਿੱਤਾ ਜਾਏਗਾ। ਸੋ ਡਾਕਟਰ ਅਮਰਜੀਤ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆ ਕੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बल छुटक्यो बंधन परै कछु न होत उपाय, कहो नानक अब ओट हर गज ज्यों हो सहाय। बल होआ बंधन छुटै सब किछ होत उपाय, नानक सब किछ तुमरे हाथ में तुम ही होत सहाय। वाहिगुरु जी का खालसा, वाहिगुरु जी की फतेह। न्यूयॉर्क की धरती जिथे 193 देशों के झंडे यूनाइटेड नेशंस हैडकुआटर के बाहर झुल रहे ने, उस धरती ते
ਸਮੁੱਚੇ ਪਲੈਨਟ ਦੀ ਨੁਮਾਇੰਦਗੀ ਕਰਦੇ ਅੱਜ ਦੇ ਇਸ ਇਕੱਠ ਵਿੱਚ ਜੁੜੇ ਵੀਰੋ ਤੇ ਭੈਣੋ, ਜ਼ਾਹਰ ਹੈ ਕੌਮ ਦੇ ਸਾਹਮਣੇ ਬਹੁਤ ਵੱਡਾ ਚੈਲੰਜ ਹੈ। ਬੇਸ਼ੱਕ ਕੌਮ ਦਾ ਜਨਮ ਹੀ ਉਹਨਾਂ ਚੈਲੰਜਾਂ, ਝੱਖੜਾਂ, ਤੂਫਾਨਾਂ ਦੇ ਵਿੱਚ ਹੋਏ। ਜੇ ਅਸੀਂ ਧਰਤੀ ਦੇ ਉਸ ਖਿੱਤੇ ਦੀ ਇਤਿਹਾਸਕ ਪਿਛੋਕੜ ਵੱਲ ਪੰਛੀ ਝਾਤ ਮਾਰੀਏ ਤੇ ਹਜ਼ਾਰਾਂ ਸਾਲਾਂ ਤੋਂ ਦਰਾ ਖੈਬਰ ਕ੍ਰਾਸ ਕਰਕੇ ਉਸ ਧਰਤੀ ਤੇ ਆਉਣ ਵਾਲੇ ਲੁਟੇਰੇ ਜਿਨ੍ਹਾਂ ਨੇ ਉੱਥੇ ਆਪਣੀਆਂ ਹਕੂਮਤਾਂ ਬਣਾਈਆਂ ਤੇ ਜਿਹੜੇ ਅੱਜ ਦਿੱਲੀ ਦੇ ਤਖਤ ਤੇ ਕਾਬਜ਼ ਨੇ, ਉਹਨਾਂ ਦੇ ਬ੍ਰਾਹਮਣਾਂ ਨੇ ਇਹ ਸ਼ਲੋਕ ਕੜਿਆ, ਦਿੱਲੀਸ਼ਵਰੋ ਈਸ਼ਵਰੋ, ਕਿ ਦਿੱਲੀ ਦਾ ਬਾਦਸ਼ਾਹ ਹੀ ਰੱਬ ਹੈ ਤੇ ਹਮਲਾਵਰਾਂ ਨੂੰ ਵੈਲਕਮ ਕਰਨਾ ਹੀ ਨਹੀਂ, ਉਹਨਾਂ ਦਾ ਹਿੱਸਾ ਬਣੇ। ਅੱਜ ਦੇ ਹਾਕਮ ਜੇ ਔਰੰਗਜ਼ੇਬ ਜਾਂ ਉਸ ਦੇ ਜ਼ੁਲਮਾਂ ਦੀ ਗੱਲ ਕਰਦੇ ਨੇ ਤੇ ਇਤਿਹਾਸ ਦੇ ਇਸ ਤੱਥ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ ਕਿ ਔਰੰਗਜ਼ੇਬ ਦੀ ਫੌਜ ਦਾ 1/3 ਹਿੱਸਾ ਹਿੰਦੂ ਰਾਜਪੂਤ ਸਨ ਔਰ ਉਹ ਰਾਜਾ ਜੈ ਸਿੰਘ ਵਰਗੇ ਜਿਹੜੇ ਨੇ ਉਹੀ ਬਾਕੀਆਂ ਨੂੰ ਅੱਗੋਂ ਦਬਾਉਣ ਦੇ ਲਈ ਫਰੰਟ ਤੇ ਰਹਿ ਕੇ ਅਗਵਾਈ ਕਰਦੇ ਸਨ ਫੌਜਾਂ ਦੀ। ਕੌਮ ਦੇ ਸਾਹਮਣੇ ਅੱਜ ਬਹੁਤ ਵੱਡਾ ਚੈਲੰਜ ਹੈ। 15 ਅਗਸਤ 1947 ਦੇਸ਼ ਵੰਡ, ਪਾਰਟੀਸ਼ਨ, ਰੌਲੇ, ਬਹੁਤ ਸਾਰੇ ਸ਼ਬਦ ਇਸ ਲਈ ਇਸਤੇਮਾਲ ਕੀਤੇ ਜਾਂਦੇ ਨੇ। ਇਸ ਦੇ ਨਤੀਜੇ ਵਜੋਂ 1000 ਸਾਲ ਦੀ ਗੁਲਾਮੀ ਚੋਂ ਨਿਕਲ ਕੇ ਹਿੰਦੂਆਂ ਦੇ ਕੋਲ ਮੁਲਕ, ਜਿਸ ਦਾ ਡਿਸੀਜਨ ਵੀ ਜੇ ਤੁਸੀਂ ਫਰੀडम ਐਟ ਮਿਡਨਾਈਟ ਕਿਤਾਬ ਪੜ੍ਹਦੇ ਹੋ, ਜੋਤਸ਼ੀਆਂ ਨੇ ਡਿਸਾਈਡ ਕੀਤਾ ਕਿ ਕਦੋਂ ਇਸ ਦਿਨ ਦਾ ਐਲਾਨ ਕਰਨੇ ਔਰ ਇਸ ਦੀ ਸ਼ੁਰੂਆਤ ਮੁਸਲਮਾਨਾਂ ਨੇ ਆਪਣਾ ਮੁਲਕ ਪਾਕਿਸਤਾਨ ਬਣਾਇਆ। ਕਾਇਦੇ ਆਜ਼ਮ ਮੁਹੰਮਦ ਅਲੀ ਜਿਨ੍ਹਾਂ ਦੀ ਸੁਚੱਜੀ ਅਗਵਾਈ ਹੇਠ, ਜਿਨ੍ਹਾਂ ਨੇ ਰਿਪੀਟਡਲੀ ਵਾਰਨ ਕੀਤਾ ਸੀ ਸਿੱਖ ਲੀਡਰਸ ਨੂੰ, ਸਰਦਾਰ ਕਪੂਰ ਸਿੰਘ ਜਿਹੜੇ ਸਾਡੇ 20ਵੀਂ ਸਦੀ ਦੇ ਬਹੁਤ ਵੱਡੇ ਸਿੱਖ ਫਿਲਾਸਫਰ ਹੋਏ ਨੇ, ਉਹਨਾਂ ਨੇ ਸਾਚੀ ਸਾਖੀ ਦੇ ਵਿੱਚ ਲਿਖਿਆ, ਕਾਇਦੇ ਆਜ਼ਮ ਦੇ ਸ਼ਬਦਾਂ ਨੂੰ ਦੁਹਰਾਇਆ, ਜਿਹਦੇ ਚ ਉਹਨਾਂ ਨੇ ਕਿਹਾ ਕਿ ਸਿੱਖਸ ਆਰ ਪੋਲੀਟੀਕਲੀ ਨਾਈਵ, they have seen Hindus as the co-slaves, but when they will see them as the rulers, they will see their true face when Hindus will be the masters and Sikhs will be the slaves। ਕਿ ਸਿੱਖ ਸਿਆਸੀ ਤੌਰ ਤੇ ਅਨਾੜੀ ਨੇ, ਉਹਨਾਂ ਨੇ ਹਿੰਦੂਆਂ ਨੂੰ ਸਹਿ ਗੁਲਾਮ ਦੇ ਤੌਰ ਤੇ ਦੇਖਿਆ। ਜਦੋਂ ਉਹਨਾਂ ਨੂੰ ਉਹ ਹਾਕਮ ਵਜੋਂ ਦੇਖਣਗੇ ਫਿਰ ਸਿੱਖਾਂ ਨੂੰ ਇਸ ਗੱਲ ਦੀ ਸਮਝ ਪਏਗੀ ਕਿ ਉਹ ਗੁਲਾਮ ਨੇ ਤੇ ਇਹ ਹਿੰਦੂ ਹਾਕਮ ਨੇ। ਇਹਨਾਂ ਪਿਛਲੇ 70-71 ਸਾਲਾਂ ਦਾ ਇਤਿਹਾਸ ਕ੍ਰਿਮੀਨਲ ਟ੍ਰਾਈਬ ਦਾ 10 ਅਕਤੂਬਰ 1947 ਤੋਂ ਜਿਸ ਖਿਤਾਬ ਦੇ ਨਾਲ ਸਿੱਖ ਕੌਮ ਨੇ ਇਸ ਗੁਲਾਮੀ ਦੇ, ਨਵੀਂ ਗੁਲਾਮੀ ਦੇ ਸਫ਼ਰ ਨੂੰ ਸ਼ੁਰੂ ਕੀਤਾ, ਉਸ ਦੀ ਇੰਤਹਾ ਸੀ ਜੂਨ 84 ਦਾ ਪਹਿਲਾ ਹਫ਼ਤਾ। ਤੁਸੀਂ ਸਾਰੇ ਵਾਕਿਫ ਹੋ। ਅੱਜ ਗੱਲ ਅਸੀਂ ਅੱਗੇ ਤੁਰਨ ਦੀ ਕਰ ਰਹੇ, ਪਰ ਫਿਰ ਵੀ ਇਹ ਜ਼ਰੂਰੀ ਹੈ ਕਿ ਜਦੋਂ ਤੁਸੀਂ ਕਿਸੇ ਸਟਰਗਲ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਾਉਣਾ ਚਾਹੁੰਦੇ ਹੋ, ਮੰਤਕੀ ਅੰਜਾਮ ਤੱਕ ਲਿਜਾਣਾ ਚਾਹੁੰਦੇ ਹੋ, ਤੇ ਉਸ ਦੀਆਂ ਜੜ੍ਹਾਂ ਕਿੰਨੀਆਂ ਪੁਖਤਾ ਨੇ। ਬੇਸ਼ੱਕ ਅਸੀਂ ਕਰੰਟ ਸਟਰਗਲ 'ਚ ਇਹ ਗੱਲ ਬਾਰ-ਬਾਰ ਦੁਹਰਾਉਂਦੇ ਹਾਂ, ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਸ਼ਬਦ ਕਿ ਜਿਸ ਦਿਨ ਭਾਰਤੀ ਫੌਜ ਦੇ ਪੈਰ ਦਰਬਾਰ ਸਾਹਿਬ ਦੀ ਹਦੂਦ ਵਿੱਚ ਪਏ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਪਰ ਇਸ ਗੱਲ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਕਿ ਖਾਲਸਾ ਆਪਣੇ ਜਨਮ ਤੋਂ ਹੀ ਆਜ਼ਾਦ ਹੈ। ਖਾਲਸੇ ਦਾ ਜਨਮ ਹੀ ਔਰ ਉਸ ਧਰਤੀ ਤੇ ਜਿੱਥੇ 4-5 ਹਜ਼ਾਰ ਸਾਲ ਤੋਂ ਵੇਦਾਂ, ਸ਼ਾਸਤਰਾਂ, ਸਿਮਰਤੀਆਂ ਦੇ ਉਸ ਖੁਸ਼ਕ ਸਨੇਹ ਨੇ ਇਨਸਾਨ ਨੂੰ ਇਨਸਾਨ ਵਿੱਚ ਵੰਡਿਆ ਸੀ, ਵਰਣ ਆਸ਼ਰਮ ਵਰਗੀ ਵਰਸਟ ਰੇਸਿਜ਼ਮ ਦੀ ਬੁਨਿਆਦ ਰੱਖੀ ਸੀ ਜਿਹੜੀ ਅੱਜ ਤੱਕ ਵੀ ਜਾਰੀ ਹੈ, ਜਿਨ੍ਹਾਂ ਨੇ ਗੁਲਾਮੀ ਨੂੰ ਸਿਰ ਮੱਥੇ ਕਬੂਲ ਕੇ ਜ਼ੁਲਮ ਕਰਨ ਵਾਲਿਆਂ ਦੇ ਨਾਲ ਰੋਟੀ ਬੇਟੀ ਦੀ ਸਾਂਝ ਪਾਈ ਸੀ, ਉਸ ਧਰਤੀ ਤੇ ਆਜ਼ਾਦ ਮਨੁੱਖ ਘੜਨ ਲਈ 10 ਸਾਡੇ ਪਾਤਸ਼ਾਹ ਨੇ 230 ਸਾਲ ਦੀ ਕਮਾਈ ਕੀਤੀ। ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦੇ ਨਾਲ ਇੱਕ ਨਵਾਂ ਸੁਨੇਹਾ
ਉਸ ਧਰਤੀ ਤੇ ਜਿਹੜਾ ਪਹਿਲਾਂ ਕਦੇ ਕਿਸੇ ਨੇ ਨਹੀਂ ਸੀ ਸੁਣਿਆ। ਕਿਸੇ ਨੇ ਨੀਵਿਆਂ ਨਿਤਾਣਿਆਂ ਦੇ ਹੱਕ 'ਚ ਆਵਾਜ਼ ਨਹੀਂ ਸੀ ਬੁਲੰਦ ਕੀਤੀ। ਸੁਨੇਹਾ ਬੁਲੰਦ ਹੋਇਆ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਜਿੱਥੇ ਮਾਂ ਬੋਲੀ ਦੀ ਗੱਲ, ਜਿਸ ਨੂੰ ਬੁਲੰਦ ਆਵਾਜ਼ ਵਿੱਚ ਗੁਰੂ ਸਾਹਿਬ ਨੇ ਫਰਮਾਇਆ ਖੱਤਰੀਆਂ ਤਾਂ ਧਰਮ ਛੋੜਿਆ, ਮਲੇਛ ਭਾਖਿਆ ਗਈ, ਕਿ ਇਹਨਾਂ ਨੂੰ ਵੈਸੇ ਮਲੇਛ ਕਹਿੰਦੇ ਨੇ ਤੇ ਉਹਨਾਂ ਦੀ ਜ਼ਬਾਨ ਅਪਣਾਈ ਹੋਈ ਹੈ। ਪਹਿਰਾਵਾ ਕਿਵੇਂ ਗੁਲਾਮੀ ਦਾ ਸੂਚਕ ਹੈ। ਗੁਰੂ ਸਾਹਿਬ ਨੇ ਫਰਮਾਇਆ ਨੀਲ ਬਸਤਰ ਪੈਰ ਹੋਵੇ ਪ੍ਰਵਾਨ, ਮਲੇਛ ਧਾਨ ਲੈ ਪੂਜੈ ਪੁਰਾਣ। ਹੁਣ ਇਹ ਰੂਟਸ ਗੁਲਾਮੀ ਦੀਆਂ, ਤਹਿਜ਼ੀਬ ਦੀਆਂ, ਬੋਲੀ ਦੀਆਂ, ਪਹਿਰਾਵੇ ਦੀਆਂ, ਤੇ ਫਿਰ ਉਹ ਬੁਲੰਦ ਆਵਾਜ਼ ਗੂੰਜੀ, ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਇਹ ਨਵੀਂ ਤਹਿਜ਼ੀਬ ਸੀ। ਜਦੋਂ ਅਸੀਂ ਸਿੱਖੀ ਦੀ ਗੱਲ ਕਰਦੇ ਹਾਂ, ਅਸੀਂ ਇੱਕ ਕੱਲੇ ਧਰਮ ਤੱਕ ਮਹਿਦੂਦ ਨਹੀਂ ਹੈ, ਇੱਕ ਨਸਲ ਤੱਕ ਮਹਿਦੂਦ ਨਹੀਂ ਹੈ। ਸਾਡੀ ਸਿੱਖੀ ਤਹਿਜ਼ੀਬ ਹੈ, ਕਲਚਰ ਹੈ। 230 ਸਾਲ ਉਸ ਤਹਿਜ਼ੀਬ ਨੇ ਉਹ ਮਨੁੱਖ ਘੜਿਆ। ਗੁਰੂ ਅੰਗਦ ਸਾਹਿਬ ਨੇ ਲੈਂਗੁਏਜ ਦਿੱਤੀ, ਜ਼ਬਾਨ ਜਿਹੜੀ ਆਲਰੇਡੀ ਐਗਜ਼ਿਸਟ ਕਰਦੀ ਸੀ ਉਹਨੂੰ ਘੜਿਆ, ਸਵਾਰਿਆ। ਵੇਦਾਂ ਦੀ ਜ਼ਬਾਨ ਸੰਸਕ੍ਰਿਤ ਨਕਾਰ ਕੇ ਗੁਰਮੁਖੀ ਅੱਖਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਧੁਰਕੀ ਬਾਣੀ ਦਾ ਸੁਨੇਹਾ ਗੁਰੂ ਅਮਰਦਾਸ ਜੀ ਨੇ ਸੰਗਤ ਤੇ ਪੰਗਤ ਦੇ ਕੇ ਵਰਣ ਆਸ਼ਰਮ ਦੀ ਰੀੜ ਦੀ ਹੱਡੀ ਤੋੜੀ। ਗੁਰੂ ਰਾਮਦਾਸ ਜੀ ਨੇ ਜਿਵੇਂ ਉਹਨਾਂ ਅਸੀਂ 52 ਕਿੱਤਿਆਂ ਦੀ ਗੱਲ ਕਰਦੇ, ਅੱਜ ਵੀ ਤੁਸੀਂ ਅੰਮ੍ਰਿਤਸਰ ਸ਼ਹਿਰ 'ਚ ਜਾਓ, ਜੇ ਭਾਂਡਿਆਂ ਵਾਲਾ ਬਾਜ਼ਾਰ ਹੈ ਤੇ ਕਿੰਨੀ ਵੈਰਾਈਟੀ ਹੈ, ਪਾਪੜਾਂ ਦਾ ਬਾਜ਼ਾਰ ਹੈ। ਔਰ ਇਹ ਕੰਪੀਟੀਸ਼ਨ ਜਦੋਂ ਅੱਜ ਅਸੀਂ ਦੁਨੀਆ ਦੇ ਵਿੱਚ ਇਸ ਮਾਰਕੀਟ ਦੀ ਗੱਲ ਕਰਦੇ, ਅਮਰੀਕਾ ਦੇ ਵਿੱਚ ਕੋਈ ਸ਼ਾਪ ਇੰਸਪੈਕਟਰ ਨਹੀਂ ਨੇ ਜਿਹੜੇ ਜਾ ਕੇ ਚੈੱਕ ਕਰਦੇ ਨੇ ਕਿ ਭਾਅ ਕੀ ਹੋਏਗਾ। ਇਹ ਕਾਰੋਬਾਰੀ ਸਿਲਸਿਲਾ ਹੈ। ਸ਼ਹਿਰ ਵਸਾਣੇ ਮਹਿਜ਼ ਇਸ ਲਈ ਨਹੀਂ ਸੀ ਕਿ ਗੁਰੂ ਸਾਹਿਬ ਦੇ ਫਾਲੋਅਰ ਇੱਕ ਥਾਂ ਤੇ ਹੋਣ। ਤੁਸੀਂ ਆਪਣੀ ਤਹਿਜ਼ੀਬ ਦੀ ਗੱਲ ਕਰਦੇ ਹੋ। ਉਹਨਾਂ ਸ਼ਹਿਰਾਂ ਦੇ ਅੰਦਰ ਜਿਹੜੀ ਸ਼ਹਿਰ ਵਸਾਣ ਦੀ ਗੱਲ ਕਰਤਾਰਪੁਰ ਸਾਹਿਬ ਤੋਂ ਸ਼ੁਰੂ ਹੁੰਦੀ ਹੈ ਤੇ ਫਿਰ ਅਨੰਦਪੁਰ ਸਾਹਿਬ, ਪੌਂਟਾ, ਅਬਚਲ ਨਗਰ, ਹਜ਼ੂਰ ਤੱਕ ਜਾਂਦੀ ਹੈ। ਇਸ ਸਾਰੇ ਨੂੰ ਅੱਗੇ ਤੋਰਦਿਆਂ ਪੰਜਵੇਂ ਪਾਤਸ਼ਾਹ ਨੇ ਸਾਨੂੰ ਹਰਿਮੰਦਰ ਦਿੱਤਾ ਹੈ। ਉਸ ਦੇ ਵਿੱਚ ਸਥਾਪਿਤ ਗੁਰੂ ਗ੍ਰੰਥ ਸਾਹਿਬ ਮਨੁੱਖਤਾ ਦਾ ਗ੍ਰੰਥ, ਪਰ ਇਸ ਨੂੰ ਨਕਾਰ ਕੇ ਕਿ ਸਿਰਫ ਵੇਦ ਹੀ ਜਿਹੜੇ ਨੇ ਇਹ ਰਿਵੀਲਡ ਰਿਲੀਜਨ ਨਹੀਂ ਹੈ, ਇਸ ਦੇ ਨਾਲ ਤੇ ਫਿਰ ਸ਼ਹਾਦਤ ਦਾ ਕਨਸੈਪਟ 6ਵੇਂ ਪਾਤਸ਼ਾਹ ਤੱਕ ਪਹੁੰਚਦੇ ਆ। ਜੇ ਤਲਵਾਰ ਮਿਲਦੀ ਹੈ ਤੇ ਫਿਰ ਭਾਈ ਨੱਥਾ ਤੇ ਅਬਦੁੱਲਾ ਪਹਿਲੇ ਦੋ ਢਾਡੀ, ਇੱਕ ਪਿੰਡ ਸੁਰ ਸਿੰਘ ਵਾਲਾ ਦੇ ਨੇ, ਇੱਕ ਪਿੰਡ ਸੁਲਤਾਨਵਿੰਡ ਦੇ ਨੇ, ਉਹ ਪਹਿਲੀ ਵਾਰ ਉਹ ਢਾਡੀ ਵਾਰ ਗਾਉਂਦੇ ਨੇ। ਉਸ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਲਾਈਨਸ ਡਰਾ ਹੋ ਗਏ ਹੈ ਦਿੱਲੀ ਤਖਤ ਦੇ ਨਾਲ। ਜਦੋਂ ਦਿੱਲੀ ਤਖਤ ਤੋਂ 2 ਫੁੱਟ ਉੱਚਾ ਅਕਾਲ ਤਖਤ, ਤੇ ਅਕਾਲ ਤਖਤ ਦਾ ਪਹਿਲਾ ਹੁਕਮਨਾਮਾ ਵਧੀਆ ਜਵਾਨੀ, ਵਧੀਆ ਘੋੜਾ, ਵਧੀਆ ਸ਼ਸਤਰ, ਤੇ 4 ਸਦੀਆਂ ਦਾ ਇਤਿਹਾਸ ਇਸ ਗੱਲ ਦੀ ਗਵਾਹ ਹੈ ਕਿ ਇਹ ਕੌਮ ਕਿਵੇਂ ਉਸ ਤਹਿਜ਼ੀਬ ਦੇ ਨਾਲ ਪਰਨਾਈ ਹੋਈ, ਫਿਰ ਕਿੰਨੀਆਂ ਤਾਕਤਵਰ ਹਕੂਮਤਾਂ ਦੇ ਨਾਲ ਭਿੜੀ। 6ਵੇਂ ਪਾਤਸ਼ਾਹ ਨੇ ਸ਼ਾਹਜਹਾਂ ਦੀਆਂ ਫੌਜਾਂ ਨਾਲ 4 ਜੰਗਾਂ ਲੜੀਆਂ। ਤੇ ਗੱਲ ਸਿਰਫ ਸਾਡੀ ਸੰਤ ਸਿਪਾਹੀ ਦੀ ਨਹੀਂ ਸੀ। ਜੇ ਅੱਜ ਕੀਰਤਪੁਰ ਵੱਲ ਨਜ਼ਰ ਮਾਰੀਏ ਤੇ ਇਹ ਸਿਟੀ ਆਫ ਦਾ ਗਾਰਡਨਸ, ਸਾਡੇ 7ਵੇਂ ਪਾਤਸ਼ਾਹ ਗੁਰੂ ਹਰ ਰਾਏ ਸਾਹਿਬ ਜਿਹੜੇ ਫਾਈਲੈਂਥਰੋਪਿਸਟ ਨੇ, 4 ਚਫੇਰੇ ਬਾਗ ਨੇ, 4 ਚਫੇਰੇ ਮਿਊਜ਼ੀਅਮ ਨੇ, ਜ਼ੂ ਨੇ, ਮੈਡੀਸਨ ਦੇ ਲਈ ਹਰਬੇਰੀਅਮ ਨੇ, ਇੱਕ ਮੁਕੰਮਲ ਤਹਿਜ਼ੀਬ ਜਿਹਦੇ 'ਚ ਹਰ ਚੀਜ਼ ਦੀ ਵੈਲਿਊ ਹੈ। 8ਵੇਂ ਪਾਤਸ਼ਾਹ ਤੱਕ ਅਸੀਂ ਦੇਖਦੇ ਹਾਂ ਕਿ ਕਿਵੇਂ ਜਿਸ ਡਿੱਠੇ ਸਭ ਦੁੱਖ ਜਾਏ। ਔਰ ਇਹ ਜਵਾਬ ਹੈ ਔਰੰਗਜ਼ੇਬ ਨੂੰ, ਉਸ ਵੇਲੇ ਦੇ ਜ਼ਾਲਮ ਹਕੂਮਤ ਨੂੰ, ਕਿ ਕਿਸੇ ਦੇ ਨਾਲ ਮਿਲਣਾ ਨਹੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, UN ਚਾਰਟਰ ਦੀ ਗੱਲ ਹੁੰਦੀ ਹੈ, ਔਰ ਜਿਹੜੀਆਂ ਫਾਊਂਡੇਸ਼ਨਸ ਦੇ ਉੱਤੇ UN ਚਾਰਟਰ ਬੇਸਡ ਹੈ, ਇਹ ਉਹ ਫਾਊਂਡੇਸ਼ਨਸ ਨੇ ਤਿਲਕ ਜੰਜੂ, ਰਾਖਾ ਪ੍ਰਭ ਤਾਂਕਾ, ਉਹਨਾਂ ਦਾ ਕੋਈ ਤਿਲਕ ਦੇ ਜੰਜੂ ਸਿੱਖੀ ਦੇ ਚਿੰਨ੍ਹ ਨਹੀਂ ਨੇ। ਫਰੀडम ਆਫ ਫੇਥ,
ਇਸ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ ਤੇ 10ਵੇਂ ਪਾਤਸ਼ਾਹ ਨੇ 1699 ਈਸਵੀ ਦੀ ਵਿਸਾਖੀ ਨੂੰ ਖੰਡੇ ਬਾਟੇ ਦੀ ਪਹੁਲ ਦੇ ਨਾਲ ਉਹ ਮਨੁੱਖ ਜਿਸ ਨੂੰ ਹਦਾਇਤ ਹੈ ਪੰਜ ਪਿਆਰਿਆਂ ਨੂੰ ਪਹਿਲੀ ਹਦਾਇਤ ਅੱਜ ਤੋਂ ਤੁਹਾਡੀ ਕੁਲ ਨਾਸ ਕਿਰਤ ਨਾਸ ਕਰਮ ਨਾਸ ਵਰਣ ਨਾਸ ਭਰਮ ਨਾਸ ਤੁਸੀਂ ਖਾਲਸਾ ਹੋ ਤੇ ਉਹ ਖਾਲਸਾ ਜਿਸ ਨੂੰ ਸਾਵਰਨਟੀ ਰਾਜ ਕਰੇਗਾ ਖਾਲਸਾ। ਇਹ ਰਹਿਤਨਾਮਾ ਭਾਈ ਨੰਦ ਲਾਲ ਜੀ ਦੇ ਸ਼ਬਦ ਨੇ ਔਰ ਭਾਈ ਰਤਨ ਸਿੰਘ ਪੰਗੂ ਪੰਥ ਪ੍ਰਕਾਸ਼ ਇੱਕ ਲਾਈਨ 'ਚ ਖਾਲਸਾ ਡਿਵਾਈਨ ਕਰ ਦਿੰਦੇ ਨੇ, ਖਾਲਸਾ ਬਾਦਸ਼ਾਹ ਜਾਂ ਬਾਗੀ ਜਾਂ ਖਾਲਸਾ ਸੋਵਰਨ ਹੈ ਤੇ ਜਾਂ ਉਸ ਸੋਵਰਨਟੀ ਦੇ ਲਈ ਲੜ ਰਿਹਾ ਹੈ। ਇਹਨਾਂ 3 ਸਦੀਆਂ ਦਾ ਇਤਿਹਾਸ ਗਵਾਹ ਹੈ। ਗੁਲਾਮੀ ਕੋਈ ਪੈਰਾਂ ਵਿੱਚ ਪਈਆਂ ਬੇੜੀਆਂ ਜਾਂ ਹੱਥਾਂ 'ਚ ਹੱਥਕੜੀਆਂ ਦਾ ਨਾਂ ਨਹੀਂ ਹੈ, ਗੁਲਾਮੀ ਸਟੇਟ ਆਫ ਮਾਈਂਡ ਹੈ। ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਦਾ ਸੁਨੇਹਾ ਸੁਣਿਆ ਔਰ ਕੱਲ ਹੀ ਸਰ ਅਮਰ ਸਿੰਘ ਚਾਲ ਦੱਸ ਰਹੇ ਸਨ ਲਗਾਤਾਰਤਾ ਨਾਲ ਜੇ ਅਸੀਂ ਹਿਊਮਨ ਰਾਈਟਸ ਦੇ ਮੁੱਦੇ ਤੇ ਕੰਟਰੀਬਿਊਸ਼ਨ ਦੇਖੀਏ ਤੇ ਇਹਨਾਂ ਨੇ ਲਗਾਤਾਰਤਾ ਦੇ ਨਾਲ ਜੁਝਾਰੂ ਯੋਧਿਆਂ ਦੇ ਕੇਸ ਲਏ ਨੇ। ਉਹ ਕਹਿੰਦੇ ਸਨ ਜਿੰਨੀ ਵਾਰੀ ਮੈਂ ਮਿਲਦਾ ਹਰ ਵਾਰ ਉਹਨਾਂ ਦੇ ਅੰਦਰ ਹੋਰ ਵੀ ਚੜ੍ਹਦੀ ਕਲਾ ਹੁੰਦੀ ਹੈ, ਚਿਹਰਾ ਧਕ-ਧਕ ਕਰਦਾ ਹੁੰਦੇ ਤੇ ਉਸ ਸਾਰੇ ਚੋਂ ਇਹ ਮੈਸੇਜ ਨਿਕਲਦੇ ਕਿ ਅਸੀਂ ਇਸ ਗੁਲਾਮੀ ਨੂੰ ਜੇ ਸਾਡੀ ਦਿਮਾਗਾਂ 'ਚ ਵੜੀ ਹੋਈ ਹੈ। ਔਰ ਵੀਰ ਦਲਜੀਤ ਸਿੰਘ ਨੇ ਜਿਸ ਅੰਦਾਜ਼ 'ਚ ਸਭ ਨੂੰ ਮਿਲ ਬੈਠਣ ਦੀ ਗੱਲ ਕੀਤੀ ਹੈ, ਅੱਜ ਜਿਉਂ-ਜਿਉਂ ਇਹ ਸੈਸ਼ਨ ਅੱਗੇ ਤੁਰੇਗਾ ਹੋਰ ਵੀ ਫਾਈਨ ਜਿਹੜੀ ਹੈ ਟਿਊਨਿੰਗ ਦੀਆਂ ਗੱਲਾਂ ਹੋਣਗੀਆਂ। ਮੈਂ ਤਾਂ ਇੱਕ ਕਲੈਕਟਿਵ ਮੈਸੇਜ ਦੇਣਾ ਚਾਹੁੰਦਾ ਕਿ ਅੱਜ ਸਾਰੇ ਪਾਸੇ ਕੁਝ ਵੀਰ ਭੈਣਾਂ ਨੇ ਜਿਨ੍ਹਾਂ ਨੂੰ ਇਹ ਸਾਡਾ ਮਿਲ ਬੈਠਣਾ ਚੰਗਾ ਨਹੀਂ ਲੱਗਾ, ਪਰ ਇਹਦੇ ਬਾਵਜੂਦ ਸਾਡੀ ਪਹੁੰਚ ਇਹ ਹੈ। ਵਰਲਡ ਸਿੱਖ ਪਾਰਲੀਮੈਂਟ ਉਹ ਕਨਸੈਪਟ ਹੈ। ਅੱਜ 30 ਮਿਲੀਅਨ ਸਿੱਖ ਨੇਸ਼ਨ ਹੋਮਲੈਸ ਹੈ, ਸਟੇਟਲੈਸ ਹੈ ਤੇ ਪੰਜਾਬ ਦੇ ਅੰਦਰ ਜਿੱਥੇ ਬਹੁਤ ਕੁਰਬਾਨੀਆਂ ਸਾਡੀ ਉਸ ਧਰਤੀ ਦੇ ਜਾਇਆਂ ਨੇ ਕੀਤੀਆਂ ਨੇ, ਉਹਨਾਂ ਸ਼ਹੀਦਾਂ ਦਾ ਡੁੱਲਿਆ ਖੂਨ ਸਾਥੋਂ ਮੰਗ ਕਰਦੇ ਜਦੋਂ ਸੰਤ ਪਿੰਡਾਂ ਵਾਲੇ ਸ਼ਬਦ ਕਹਿੰਦੇ ਸਨ ਖਾਲਸਾ ਜੀ ਸ਼ਹੀਦਾਂ ਦੇ ਖੂਨ ਦਾ ਹੱਕ ਲੈਣੇ। ਤੇ ਹਰ ਸਿੱਖ ਜੇ ਇਹ ਸਵਾਲ ਆਪਣੇ ਆਪ ਨੂੰ ਪੁੱਛੇ ਕਿ ਅੱਜ ਸਾਡੀ ਸਰਵਾਈਵਲ 30 ਮਿਲੀਅਨ ਸਿੱਖ ਨੇਸ਼ਨ ਜਦੋਂ ਦੁਨੀਆ ਦੇ ਵਿੱਚ ਯੂਰਪ ਦੇ ਵਿੱਚ ਅਮਰੀਕਾ 'ਚ ਅਸੀਂ ਦੇਖੀਏ ਨੈਸ਼ਨਲਿਜ਼ਮ ਦਾ ਕਨਸੈਪਟ ਵਾਪਸ ਆ ਰਿਹਾ ਹੈ, ਕਿਵੇਂ ਰਾਈਟ ਵਿੰਗ ਪਾਰਟੀਆਂ ਬਿਲਕੁਲ ਉਸ ਸਾਰੇ ਕਨਸੈਪਟ ਨੂੰ ਨਾ ਸਿਰਫ ਉਹ ਅਪਣਾ ਰਹੀਆਂ ਨੇ, ਉਹਨਾਂ ਦੀ ਪਪੂਲੈਰਿਟੀ ਵੱਧ ਰਹੀ ਹੈ। ਸਾਡੇ ਕੋਲ ਤਾਂ 1849 ਤੱਕ 1.5 ਲੱਖ ਮੁਰੱਬਾ ਮੀਲ ਦੀ ਧਰਤੀ ਦੀ ਉਹ ਟੈਰੀਟਰੀ ਸੀ ਜਿਹੜੀ ਉਸ ਵੇਲੇ ਦੇ ਯੂਰਪ ਨਾਲੋਂ ਵੀ ਖੁਸ਼ਹਾਲ ਸੀ। ਤੇ ਜੇ ਅੱਜ ਅਸੀਂ ਉਸ ਗੁਲਾਮੀ ਨੂੰ ਕਬੂਲ ਕਰਦੇ ਤੇ ਸਿੱਖ ਕਹਾਉਣ ਦਾ ਅਸੀਂ ਕਿਹੜਾ ਇਖਲਾਕੀ ਹੱਕ ਰੱਖਦੇ। ਮੈਂ ਇਹ ਗੱਲ ਕਨਕਲੂਜਨ ਵਿੱਚ ਕਹਾਂ ਕਿ ਇਹ ਕੋਈ ਫਾਈਨਲ ਨਹੀਂ ਹੈ। ਇਹ ਯਤਨ ਜਿਹੜਾ 2015 ਦੇ ਸਰਬੱਤ ਖਾਲਸਾ ਜੋ ਜਿਸ ਦੀ ਸ਼ੁਰੂਆਤ ਹੋਈ ਅੱਜ ਅਸੀਂ ਮਿਲ ਬੈਠੇ ਹਾਂ। ਖੁਸ਼ੀ ਦੀ ਗੱਲ ਹੈ ਕਿ ਦੁਨੀਆ ਭਰ ਦੇ ਨੁਮਾਇੰਦੇ ਸਾਡੇ ਨਾਲ ਮਿਲ ਬੈਠੇ ਨੇ ਔਰ ਅਸੀਂ ਜਿਹੜੇ ਵੀਰ ਭੈਣਾਂ ਨੇ ਸ਼ਮੂਲੀਅਤ ਨਹੀਂ ਵੀ ਕੀਤੀ ਜਾਂ ਇਤਰਾਜ਼ ਵੀ ਕਰਦੇ ਨੇ, ਸਾਡੀਆਂ ਬਾਹਾਂ ਉਹਨਾਂ ਲਈ ਵੀ ਖੁੱਲੀਆਂ ਨੇ। ਸਾਨੂੰ ਇਸ ਗੱਲ ਦਾ ਕੋਈ ਭੁਲੇਖਾ ਨਹੀਂ ਹੈ ਕਿ ਅਲਟੀਮੇਟਲੀ ਕਲੈਕਟਿਵ ਪਾਵਰ ਦੇ ਵਿੱਚੋਂ ਸਾਂਝ ਦੇ ਵਿੱਚੋਂ ਹੀ ਕੁਝ ਨਿਕਲਦਾ ਹੈ। ਚੜ੍ਹਦੀ ਕਲਾ ਵੀ ਉਸ ਸਾਂਝ ਚੋਂ ਪੈਦਾ ਹੁੰਦੀ ਹੈ ਔਰ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹਾਂ ਅਸੀਂ ਉਹਨਾਂ ਸਾਰਿਆਂ ਨੂੰ ਇਨਕਲੂਡ ਕਰਨ ਦੀ ਲਾਈਨ ਰੱਖਾਂਗੇ। ਪਰ ਇਸ ਗੱਲ ਦਾ ਵੀ ਧਿਆਨ ਰਹੇ ਕਿ ਜਿੱਥੇ ਅਸੀਂ ਅੱਜ ਖਾਲਿਸਤਾਨ ਦੀ ਗੱਲ ਸਪਸ਼ਟਤਾ ਨਾਲ ਕਰ ਰਹੇ, ਜਦੋਂ ਇਹ ਡਿਸਕਸ ਹੋ ਰਿਹਾ ਸੀ ਕੀ ਮਾਡਲ ਹੋਏ ਤੇ ਮੈਂ ਕਿਹਾ ਜੀ ਅਨੰਦਪੁਰ ਸਾਹਿਬ ਦਾ ਮਾਡਲ, ਜਿੱਥੇ ਭਾਈ ਨੰਦ ਲਾਲ ਕਲਮ ਚਲਾ ਰਹੇ ਨੇ, ਜਿੱਥੇ ਭਾਈ ਕਨਈਆ ਪਾਣੀ ਦੀ ਮਸ਼ਕ ਨਾਲ ਸੱਜਣ ਤੇ ਦੁਸ਼ਮਣ ਦੋਨਾਂ ਨੂੰ ਸਰਵ ਕਰ ਰਹੇ ਨੇ, ਜੇ ਜਿੱਥੇ ਭਾਈ ਬਚਿੱਤਰ ਸਿੰਘ ਦੀ ਨਾਗਣੀ ਮਸਤ ਹਾਥੀਆਂ ਦੇ ਤਵੇ ਪਾੜ ਕੇ ਗੁਲਾਮੀ ਦੇ ਸੰਗਲ ਕੱਟ ਰਹੀ ਹੈ, ਸੋ ਜਿੱਥੇ ਅਸੀਂ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਨੂੰ ਜਿਹੜੇ ਪਰਨਾਏ ਹੋਏ ਹੈ ਵਰਲਡ ਸਿੱਖ ਪਾਰਲੀਮੈਂਟ ਦਾ ਇਹ ਇੱਕ ਮੇਨ ਆਬਜੈਕਟਿਵ ਹੈ, ਉੱਥੇ ਬਾਕੀ ਸ਼ੋਬੇ ਬਾਕੀ ਫੀਲਡਸ ਦੇ ਵਿੱਚ ਵੀ ਜਿਹੜੇ ਕੰਮ ਕਰਨ ਵਾਲੇ ਵੀਰ ਭੈਣਾਂ ਨੇ ਉਹਨਾਂ ਸਾਰਿਆਂ ਦਾ, ਕਿਉਂਕਿ ਜੇ ਅਸੀਂ ਕਲੈਕਟਿਵ ਰਿਪਰੈਜ਼ੈਂਟੇਟਿਵ ਬਾਡੀ ਬਣਨੇ ਤੇ ਫਿਰ ਸਭ ਨੂੰ ਨਾਲ ਲੈ ਕੇ ਚੱਲਣ ਦਾ ਉਸ ਦੇ ਵਿੱਚ ਜਿਹੜੇ ਇਸ਼ੂਜ਼ ਨੇ
ਆਉਣ ਵਾਲੇ ਪੀਰੀਅਡ 'ਚ ਤੁਹਾਡੇ ਲਈ ਦਿਲਚਸਪੀ ਦਾ ਵਾਇਸ ਵੀ ਹੋਣਗੇ। ਔਰ ਮੈਂ ਕਿਉਂਕਿ ਕੋਆਰਡੀਨੇਸ਼ਨ ਕਮੇਟੀ ਦੇ ਮੈਂਬਰ ਦੇ ਨਾਤੇ ਮੈਂ ਇਹ ਵੀ ਚਾਹਾਂਗਾ ਕਿ ਤੁਸੀਂ ਜਿਹੜੇ ਸਾਰੇ ਵੀਰ ਆਏ ਹੋ ਲਿਖਤੀ ਤੌਰ ਦੇ ਉੱਤੇ ਆਪਣੇ ਸੁਝਾਅ ਵੀ ਪਾਰਟਿਸਿਪੇਟ ਵੀ ਕਰੋ। ਇਹ ਕੋਈ ਅਸੀਂ ਅੰਦਰ ਬਹਿ ਕੇ ਕੋਈ ਗੁੰਦ ਕੇ ਚੀਜ਼ ਬਾਹਰ ਨਹੀਂ ਰੱਖ ਦਿੱਤੀ ਹੈ, ਇਹ ਓਪਨ ਹੈ। ਔਰ ਜਿਉਂ-ਜਿਉਂ ਤੁਹਾਡੇ ਸੁਝਾਅ ਤੁਹਾਡੀ ਇਨਪੁਟ ਆਏਗੀ, ਇਹ ਕਿਸੇ ਪਾਸੇ ਵੀ ਜਿਹੜਾ ਪੰਥ ਦੀ ਚੜ੍ਹਦੀ ਕਲਾ ਵਾਲਾ ਪਾਸਾ ਹੈ ਉਸ ਵੱਲ ਜਾਣ ਲਈ ਅਸੀਂ ਸਾਰੇ ਇਸ ਕਾਫਲੇ ਨੂੰ ਅਲਟੀਮੇਟਲੀ ਗੁਰੂ ਕਲਗੀਧਰ ਦਾ ਇਹ ਪੰਥ ਹੈ, ਗੁਰੂ ਦਾ ਇਕਰਾਰ ਹੈ ਸਾਡੇ ਨਾਲ, ਪੰਥ ਖਾਲਸਾ ਖੇਤੀ ਮੇਰੀ ਹਉ ਸੰਭਾਲ ਕਰੋ ਤਿਸ ਕੇਰੀ। ਗੁਰੂ ਨੇ ਕੌਮ ਨੂੰ ਬੇਘਰੇ ਨਹੀਂ ਰਹਿਣ ਦੇਣਾ। ਅਸੀਂ ਹੀ ਅਜੇ ਕੁਝ ਉਸ ਕਿਸਮ ਦੇ ਸ਼ਾਇਦ ਕਮਜ਼ੋਰੀਆਂ ਦਾ ਸ਼ਿਕਾਰ ਗੁਰੂ ਦੇ ਉਸ ਪਿਆਰ ਦੇ ਪਾਤਰ ਨਹੀਂ ਬਣ ਪਾ ਰਹੇ। ਆਓ ਸਿਰ ਜੋੜ ਕੇ ਬੈਠੀਏ ਤੇ ਆਪਣੇ ਦੁਸ਼ਮਣ ਨੂੰ ਇਹ ਸੁਨੇਹਾ ਦਈਏ ਕਿ ਅਲਟੀਮੇਟਲੀ ਅਸੀਂ ਦਰਿਆਏ ਜਮਨਾ ਤੋਂ ਵਾਗਾ ਤੱਕ ਉਹ ਇੰਡੀਪੈਂਡੈਂਟ ਸੋਵਰਨ ਨੇਸ਼ਨ ਜਿਹੜਾ ਸਾਡੀ ਤਹਿਜ਼ੀਬ ਦਾ ਕ੍ਰੇਡਲ ਹੈ, ਪੰਗੂੜਾ ਹੈ, ਉਸ ਨੂੰ ਲਿਬਰੇਟ ਕਰਾਵਾਂਗੇ। ਕਿਸੇ ਵੀ ਭੁੱਲ ਚੁੱਕ ਲਈ ਖਿਮਾ ਦੀ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਦੇ ਆਪ ਜੀ ਨੇ ਵਿਚਾਰ ਸੁਣੇ। ਡਾਕਟਰ ਸਾਹਿਬ ਇੱਕ ਮੇਨ ਰੋਲ ਦੇ ਤੌਰ ਤੇ ਸਾਡੇ ਨਾਲ ਵਰਲਡ ਸਿੱਖ ਪਾਰਲੀਮੈਂਟ ਦੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਬਣੀ ਹੈ, 15 ਮੈਂਬਰਾਂ ਦੀ ਜਿਹੜੀ ਟੀਮ, ਜਿਹਦਾ ਕੀ ਕੰਮ ਇੰਨਾ ਹੈ ਕਿ ਉਹਨੇ ਨੋਮੀਨੇਟ ਕਰਨੇ ਨੇ ਆਲ ਓਵਰ ਵਰਲਡ ਤੋਂ ਸ਼ਖਸੀਅਤਾਂ ਜਿਹੜੀਆਂ ਇਹਦਾ ਪਾਰਟ ਬਣ ਸਕਦੀਆਂ ਨੇ। ਹੌਲੀ ਹੌਲੀ ਉੱਤੇ ਵਿਚਾਰ ਆਪਣੀ ਚੱਲੇਗੀ ਕਿ ਕਿਵੇਂ ਆਪਾਂ ਵਰਲਡ ਲੈਵਲ ਤੋਂ 300 ਮੈਂਬਰ ਲੈਣਾ ਹੈ, 150 ਮੈਂਬਰ ਜਿਹੜਾ ਡਾਇਸਪੋਰਾ ਦਾ ਤੇ 150 ਮੈਂਬਰ ਆਪਣਾ ਪੰਜਾਬ ਦੀ ਧਰਤੀ ਤੋਂ। ਸੋ ਡਾਕਟਰ ਸਾਹਿਬ ਉਸ 15 ਮੈਂਬਰੀ ਟੀਮ ਦੇ ਮੈਂਬਰ ਨੇ। ਇਹਨਾਂ ਦੇ ਸਲਾਹ ਦੇ ਨਾਲ ਇਹਨਾਂ ਦੇ ਅਸੀਂ ਜਿਵੇਂ ਜਿਵੇਂ ਸਾਨੂੰ ਗਾਈਡ ਕਰਦੇ ਨੇ ਹੋਰ ਵੀ ਜਿਹੜੀਆਂ ਸ਼ਖਸੀਅਤਾਂ ਹਨ ਅਸੀਂ ਉੱਦਾਂ ਅੱਗੇ ਵੱਧ ਕੇ ਆਪ ਜੀ ਨਾਲ ਅਪਡੇਟ ਕਰਦੇ ਰਵਾਂਗੇ। ਸਾਡੇ ਨਾਲ ਹੀ ਵਰਲਡ ਸਿੱਖ ਪਾਰਲੀਮੈਂਟ ਦੀ 15 ਮੈਂਬਰੀ ਕਮੇਟੀ ਚੋਂ ਹਾਲੈਂਡ ਜਿਹੜਾ ਕੰਟਰੀ ਉਹਦੇ ਵਿੱਚੋਂ ਸਾਡੇ ਨਾਲ ਭਾਈ ਜਸਵਿੰਦਰ ਸਿੰਘ ਜੀ ਆਏ ਹੋਏ ਨੇ। ਉਹ ਇਸ ਏਜੰਡੇ ਦੇ ਲਾਸਟ ਬੁਲਾਰੇ ਨੇ। ਮੈਂ ਉਹਨਾਂ ਨੂੰ ਚਾਹਾਂਗਾ ਕਿ 5 ਮਿੰਟ ਦੇ ਵਿੱਚ ਆਪਣਾ ਕਨਕਲੂਡ ਕਰਨ। ਭਾਈ ਜਸਵਿੰਦਰ ਸਿੰਘ ਜੀ ਜਿੱਥੇ ਸਿੱਖ ਐਕਟਿਵਿਸਟ ਨੇ, ਨਾਲ ਹੀ ਨਾਲ ਉਹ ਭਾਈ ਤਰਸੇਮ ਸਿੰਘ ਜੀ ਕਾਲਾ ਸਿੰਘਿਆ, ਉਹਨਾਂ ਦੇ ਭੁਜੰਗੀ ਸਿੰਘ ਨੇ ਜਿਨ੍ਹਾਂ ਨੇ ਦਹੇੜੂ ਕਾਂਡ ਦੇ ਵਿੱਚ ਕਾਫੀ ਆਪਣੀ ਸੇਵਾ ਨਿਭਾਈ। ਸੋ ਭਾਈ ਸਾਹਿਬ ਨੂੰ ਬੇਨਤੀ ਕਰਦੇ ਹਾਂ ਭਾਈ ਜਸਵਿੰਦਰ ਸਿੰਘ ਜੀ ਆਉਣ ਤੇ 5 ਮਿੰਟ ਦੇ ਵਿੱਚ ਆਪਣੇ ਵਿਚਾਰ ਰੱਖ ਕੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਦੂਰੋਂ ਚੱਲ ਕੇ ਆਏ ਹੋ, ਇੱਥੋਂ US ਤੋਂ ਵੀ ਆਏ ਗਏ, ਕਈ ਵੀਰ ਆਸਟ੍ਰੇਲੀਆ ਤੋਂ ਆਏ, 24 ਘੰਟੇ 27 ਘੰਟੇ ਦੀ ਫਲਾਈਟ ਕਰਕੇ ਆਏ ਹਨ। ਅਸੀਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਿ ਤੁਸੀਂ ਆਏ ਹੋ। ਆਪਾਂ ਇਸ ਕਰਕੇ ਇੱਥੇ ਇਕੱਠੇ ਆਏ ਹਾਂ ਕਿ ਜਿਹੜੇ ਵੀਰ ਦਲਜੀਤ ਸਿੰਘ ਨੇ ਗੱਲ ਕੀਤੀ ਸੀ ਕਿ ਸਾਡੀ ਜਿਹੜੀ ਦਸਤਾਰ ਆ ਖੂਨ ਨਾਲ ਹੈਗੀ ਆ, ਉਹਨੂੰ ਉਤਾਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਾਡੇ ਦਿਲਾਂ ਵਿੱਚ ਉਹਦਾ ਦਰਦ ਹੈ, ਅਸੀਂ ਉਹਨੂੰ ਸੰਭਾਲਣਾ ਚਾਹੁੰਦੇ ਹਾਂ। ਆਪਾਂ ਇਸ ਕਰਕੇ ਇੱਥੇ ਇਕੱਠੇ ਆਏ ਹਾਂ। ਜੇਕਰ ਆਪਾਂ ਚਾਹੀਏ ਤੇ ਆਪਾਂ ਘਰਾਂ 'ਚ ਬੈਠ ਕੇ ਆਰਾਮ ਦੀ ਜ਼ਿੰਦਗੀ ਜੀ ਸਕਦੇ ਹਾਂ, ਕਿਉਂਕਿ ਆਪਣੇ ਕੋਲ ਸਾਰਿਆਂ ਕੋਲ ਕੰਮ ਹੈਗੇ ਆ, ਘਰ ਹੈਗੇ ਆ, ਪਰਿਵਾਰ ਹੈਗੇ ਆ, ਪਰ ਆਪਣੇ ਦਿਲ ਵਿੱਚ ਕੋਈ ਦਰਦ ਹੈਗਾ ਆ। ਆਪਾਂ ਤਾਂ ਉਹਦੇ ਕਰਕੇ ਆਪਣੀ ਰਾਤ ਦੀਆਂ ਨੀਂਦਾਂ ਹਰਾਮ ਕਰਦੇ ਹਾਂ। ਮੈਂ ਦੇਖਿਆ ਕਈ ਗੁਰਸਿੱਖ, ਸੌਰੀ ਮੇਰੀ ਵਰਡਿੰਗ ਗਲਤ ਯੂਜ਼ ਹੋ ਗਈ, ਮੈਂ ਕਈ ਵੀਰ ਦੇਖਿਆ ਜਿਹੜੇ ਲਾਸਟ 2-3 ਵੀਕਾਂ ਦੇ ਵਿੱਚ 2 ਮਿੰਟ ਸੌਂਦੇ ਸੀ, 5 ਮਿੰਟ ਉਹਨਾਂ ਨੂੰ ਫੋਨ ਕਰਦੇ ਸੀ, ਭਾਈ ਸਾਹਿਬ ਫੇਰ ਗੱਲ ਕਰਨੀ ਆ, ਇੰਡੀਆ ਤੋਂ ਕਰਨੀ, ਆਸਟ੍ਰੇਲੀਆ ਤੋਂ, ਸਿਰਫ ਦਰਦ ਹੈਗਾ ਆ। ਆਪ ਜੀ ਦੇ ਬਹੁਤ ਵੱਡੇ ਯੋਧੇ ਹੋ, ਮੈਂ ਤਾਂ ਆਪਦੇ ਸਾਹਮਣੇ ਵੈਸੇ ਕੁਝ ਹੈ ਨਹੀਂਗਾ, ਕਿਉਂਕਿ ਨਾ ਤਾਂ ਮੈਨੂੰ ਕੋਈ ਗਿਆਨ ਹੈਗਾ। ਤੁਸੀਂ ਹੁਣ ਮੇਰੀ ਬੋਲੀ ਤੋਂ ਹੀ ਦੇਖ ਲੈਣਾ ਕਿ ਮੈਨੂੰ ਇੰਨਾ ਬੋਲਣਾ ਵੀ ਨਹੀਂ ਆਉਂਦਾ ਹੈਗਾ। ਪਰ ਜਿਹੜਾ ਦਾਸ ਦੇ ਦਿਲ ਵਿੱਚ ਦਰਦ ਹੈਗਾ ਆ ਕਿ ਜਦੋਂ ਮੇਰਾ ਜਨਮ ਹੋਇਆ ਸੀ 1978 ਵਿੱਚ, ਜਿਹੜੇ ਗੁਰਸਿੱਖਾਂ ਨੇ ਉੱਥੇ ਕੁਰਬਾਨੀਆਂ ਦਿੱਤੀਆਂ, ਉਹ ਮੈਨੂੰ ਕਦੇ ਭੁੱਲਦੀਆਂ ਨਹੀਂ ਗਈਆਂ। ਉਹ ਜਿਹੜਾ ਸਾਕਾ ਸੀਗਾ, ਉਹਦੇ ਸੋਚੀਦਾ ਕਿ ਉਹ ਗੁਰਸਿੱਖਾਂ 'ਚ ਕੀ ਸੀਗਾ ਕਿ ਉਹਨਾਂ ਨੂੰ ਡਰ ਨਹੀਂ ਸੀ ਲੱਗਦਾ, ਕਿ ਉਹਨਾਂ ਨੂੰ ਕਿਹੜਾ ਯੋਧੇ ਬਣਾਏ, ਕਿੱਦਾਂ ਯੋਧੇ ਬਣਾਏ। ਦਾਸ ਸੋਚਦਾ ਹੈ ਕਿ ਉਹਨਾਂ ਨੂੰ ਉਹ ਰਹਿਤ ਵਿੱਚ ਪ੍ਰਪੱਕ ਸੀਗੇ, ਨਾਮ ਬਾਣੀ ਨਾਲ ਰੰਗੇ ਹੋਏ ਸੀਗੇ। ਉਹਦੀ ਇਸ ਟਾਈਮ ਆਪਾਂ ਨੂੰ ਫੇਰ ਜ਼ਰੂਰਤ ਹੈਗੀ ਆ। ਭਾਈ ਫੌਜਾ ਸਿੰਘ ਜੀ ਵਰਗੇ, ਭਾਈ ਅਨੋਖ ਸਿੰਘ ਵਰਗੇ ਗੁਰਸਿੱਖ ਯੋਧੇ
ਜਿਨ੍ਹਾਂ ਦੀ ਸ਼ਹਾਦਤਾਂ 40 ਸਾਲ ਹੋ ਚੱਲੇ ਹੁਣ, ਇਸ 13 ਅਪ੍ਰੈਲ ਨੂੰ 40 ਸਾਲ ਹੋ ਜਾਣੇ ਹਨ ਜਿਹੜਾ ਆਪਣਾ ਹਥਿਆਰਬੰਦ ਸੰਘਰਸ਼ ਸ਼ੁਰੂ ਹੋਇਆ ਆ, ਉਹਨਾਂ ਦੀ ਕੁਰਬਾਨੀ ਤੋਂ ਸ਼ੁਰੂ ਹੋਇਆ। ਆਪਾਂ ਉਹਨਾਂ ਨੂੰ ਵੀ ਯਾਦ ਕਰਨਾ ਹੈ। ਜਿਹੜੇ ਭਾਈ ਫੌਜਾ ਸਿੰਘ ਸੀ ਉਹ ਇਸ ਤਰ੍ਹਾਂ ਦੇ ਗੁਰਸਿੱਖ ਸੀ ਕਿ ਉਹਨਾਂ ਨੇ ਦੇਖਿਆ ਕਿ ਉਸ ਟਾਈਮ ਵੀ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਬੇਅਦਬੀ ਹੁੰਦੀ ਸੀ, ਸਿੱਖੀ ਦੀ ਘਾਲਣਾ ਹੋ ਰਹੀ ਸੀਗੀ। ਤੇ ਉਹਨਾਂ ਨੇ ਆਪਣੇ ਲੀਡਰਾਂ ਵੱਲ ਦੇਖਿਆ, ਉਹਨਾਂ ਕੋਲ ਗਏ ਕਿ ਅਸੀਂ ਕੁਝ ਕਰਨਾ ਹੈ। ਉਹ ਵੀ ਨੌਜਵਾਨ ਸੀ, ਪਰ ਉਹਨਾਂ ਦੇਖਿਆ ਸਾਡੇ ਲੀਡਰ ਸਿੱਖੀ ਲਈ ਕੁਝ ਕਰਨਾ ਨਹੀਂ ਚਾਹੁੰਦੇ, ਉਹ ਵਿਕਾਊ ਹੋਏ ਹਨ। ਉਹੀ ਹਾਲਤ ਇਸ ਟਾਈਮ ਹੈਗੇ ਆ। ਉਹਨਾਂ ਨੇ ਫਿਰ ਸੋਚਿਆ ਕਿ ਇਸ ਤਰ੍ਹਾਂ ਗੱਲ ਨਹੀਂ ਬਣਨੀ, ਕਿ ਜਿਹੜੀ ਸਿੱਖੀ ਕੌਮ ਦੇ ਵਿੱਚ ਜਿਹੜੀ ਦਲੇਰਤਾ ਸੀਗੀ ਪੁਰਾਤਨ ਸਿੰਘਾਂ ਦੀ, ਉਹ ਖਤਮ ਹੋ ਚੁੱਕੀ ਆ। ਉਹਨੂੰ ਅਗਾਂਹ ਕਰਨ ਲਈ, ਵਧਾਉਣ ਲਈ ਉਹਨਾਂ ਨੇ ਗੁਰਸਿੱਖ ਲੱਭੇ, ਨੌਜਵਾਨ ਲੱਭੇ ਜਿਨ੍ਹਾਂ 'ਚ ਦਲੇਰੀ ਸੀਗੀ। ਉਹਨਾਂ ਨੇ ਇੱਕ ਖਾਲਸਾ ਫਾਰਮ ਸ਼ੁਰੂ ਕੀਤਾ। ਖਾਲਸਾ ਫਾਰਮ 'ਚ ਉਹਨਾਂ ਨੇ ਨਾਲ ਦੇ ਨਾਲ ਉਹਨਾਂ ਨੂੰ ਜਿਹੜੇ ਨੌਜਵਾਨ ਸੀਗੇ ਉਹਨਾਂ ਨੂੰ ਸੁਚੇਤ ਕੀਤਾ ਕਿ ਆਪਣੇ ਸਿੱਖਾਂ ਨਾਲ ਕੀ ਹੋ ਰਿਹਾ, ਪਰ ਉਹਦੇ ਨਾਲ ਦੇ ਨਾਲ ਉਹਨਾਂ ਨੇ ਗੁਰਸਿੱਖਾਂ ਨੂੰ, ਜਿਹੜੇ ਨੌਜਵਾਨ ਸੀ, ਗੁਰਸਿੱਖੀ ਵਿੱਚ ਪੂਰਾ ਤਿਆਰ ਕੀਤਾ। ਉਸ ਟਾਈਮ ਆਪਣੇ ਉਸ ਦੀ ਇਸ ਟਾਈਮ ਵੀ ਜ਼ਰੂਰਤ ਹੈਗੀ ਆ। ਤੇ ਜਾਣੀ ਕਿ ਉਹਨਾਂ ਦੀ ਦੂਰ ਦੀ ਸੋਚ ਸੀ ਭਾਈ ਫੌਜਾ ਸਿੰਘ ਦੀ ਕਿ ਅਸੀਂ ਲੀਡਰਾਂ ਵੱਲ ਨਹੀਂ ਦੇਖਣਾ, ਅਸੀਂ ਆਪ ਕੰਮ ਕਰਨੇ ਆ। ਉਹਨਾਂ ਦੀ ਸੋਚ ਸੀਗੀ ਕਿ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੋ ਕਿ ਨੌਜਵਾਨਾਂ ਨੂੰ ਪਤਾ ਲੱਗੇ ਕਿ ਸਾਡੀ ਸਿੱਖ ਕੌਮ ਨਾਲ ਕੀ ਹੋ ਰਿਹਾ ਆ। ਤਾਂ 40 ਸਾਲ ਬਾਅਦ ਉਹੀ ਸਾਡੇ ਹਾਲਾਤ ਹਨ। ਸਾਡੇ ਕੋਈ ਲੀਡਰ ਸੁਣਦਾ ਨਹੀਂ। ਸਾਨੂੰ ਵੰਡਿਆ ਗਿਆ ਹੈ ਅਖੰਡ ਕੀਰਤਨੀ ਜਥੇ ਵਿੱਚ, ਟਕਸਾਲਾਂ ਵਿੱਚ, ਮਿਸ਼ਨਰੀਆਂ ਦੇ ਵਿੱਚ। ਜਦ ਕਿ ਉਸ ਸਮੇਂ ਸੋਚੀਏ ਜਦੋਂ 78 ਦੇ ਵਿੱਚ ਨਰਕਧਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਕਰ ਰਹੇ ਸੀਗੇ ਤੇ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਸੁਨੇਹਾ ਭੇਜਿਆ ਸੀ ਅਖੰਡ ਕੀਰਤਨੀ ਜਥੇ ਦੇ ਸਿੰਘਾਂ ਨੂੰ ਕਿ ਬੇਦਬੀ ਹੋ ਰਹੀ ਆ। ਉਹਨੇ ਆ ਨਹੀਂ ਸੀ ਦੇਖਿਆ ਕਿ ਕਿਹੜਾ ਜਥੇਬੰਦੀ ਦਾ ਇੱਕ ਕੌਣ ਹੈਗਾ, ਤੇ ਸਿੰਘ ਸਾਰੇ ਭੱਜੇ ਗਏ, ਉਹਨਾਂ ਨੇ ਸ਼ਹਾਦਤਾਂ ਦੇ ਦਿੱਤੀਆਂ। ਇਸ ਟਾਈਮ ਵੀ ਆਪਾਂ ਨੂੰ ਜ਼ਰੂਰਤ ਹੈਗੀ ਆ ਕਿ ਆਪਾਂ ਜੇਕਰ ਆਪਾਂ ਖਾਲਸਤਾਨ ਲੈਣਾ ਆ, ਉਹਦੀ ਜ਼ਰੂਰਤ ਹੈਗੀ ਆ। ਮੇਰੇ ਵੀਰ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਨ ਕਿ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਗਿਆ, ਗੁਰਸਿੱਖ ਨਾਲ ਗਿਆ, ਇੱਕ ਸਿੱਖ ਗਏ ਆ, ਤੇ ਇੰਡੀਆ ਸਰਕਾਰ ਨੂੰ, ਮੀਡੀਆ ਨੂੰ ਬਹੁਤ ਦੁੱਖ ਹੋਇਆ। ਉਸ ਤੋਂ ਜ਼ਾਹਿਰ ਹੈ ਕਿ ਸਾਨੂੰ ਦੇਖਣਾ ਨਹੀਂ ਚਾਹੁੰਦੇ। ਸਾਨੂੰ ਖਾਲਿਸਤਾਨ ਦੀ ਜ਼ਰੂਰਤ ਹੈ, ਜੋ ਸੰਤ ਜਰਨੈਲ ਸਿੰਘ ਭਿੰਡਰਾਂ ਦਾ ਸੁਪਨਾ ਸੀਗਾ, ਭਾਈ ਫੌਜਾ ਸਿੰਘ ਜੀ ਦਾ ਸੁਪਨਾ ਸੀਗਾ, ਸਾਰੇ ਗੁਰਸਿੱਖਾਂ ਦਾ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀ ਉਹਨਾਂ ਦਾ ਸੁਪਨਾ ਹੈਗਾ ਆ। ਉਹਦੇ ਲਈ ਆਪਾਂ ਨੂੰ ਜ਼ਰੂਰਤ ਹੈਗੀ ਕਿ ਆਪਾਂ ਇਕੱਠੇ ਹੋਈਏ, ਰਲ ਕੇ ਚੱਲੀਏ। ਤੇ ਜਿਹੜਾ ਸਿੱਖ ਵਰਲਡ ਪਾਰਲੀਮੈਂਟ ਆਪਾਂ ਹੁਣ ਗੁਰਸਿੱਖਾਂ ਜਥੇਦਾਰ ਹਵਾਰਾ ਜੀ ਦੀ ਇਜਾਜ਼ਤ ਨਾਲ, ਉਹਨਾਂ ਦਾ ਸੁਪਨਾ ਵੀ ਹੈਗਾ ਆ। ਉਹਦੀ ਆਪਾਂ ਨੂੰ ਬਹੁਤ ਜ਼ਰੂਰਤ ਹੈ ਕਿ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਆਪਾਂ ਜਿਹੜੀ ਜਥੇਬੰਦੀਆਂ, ਟਕਸਾਲਾਂ, ਅਖੰਡ ਕੀਰਤਨੀ ਜਥੇ, ਉਹਨਾਂ ਨੂੰ ਭੁੱਲ ਕੇ ਸਿੱਖ ਦੇ ਕੌਮ ਦੇ ਦਰਦ ਨੂੰ ਸਮਝੀਏ। ਸਾਡਾ ਇੱਕ ਪੰਥ ਆ, ਨਾ ਕਿ ਗੁਰੂ ਗੋਬਿੰਦ ਸਿੰਘ ਨੇ ਇੱਕ ਪੰਥ ਸ਼ੁਰੂ ਕੀਤਾ ਸੀਗਾ। ਆਪਾਂ ਉਹਦੇ ਥੱਲੇ ਆਈਏ ਤਾਂ ਆਪਾਂ ਨੂੰ ਖਾਲਸਤਾਨ ਦੀ ਪ੍ਰਾਪਤੀ ਹੋਗੀ, ਜਿਹਦੀ ਬਹੁਤ ਜ਼ਰੂਰਤ ਹੈਗੀ ਆ। ਤੇ ਆਪਾਂ ਜਿਹੜੇ ਗੁਰਸਿੱਖ ਹੈਗੇ, ਜਿਹੜੇ ਪੁਰਾਤਨ ਭਾਈ ਫੌਜਾ ਸਿੰਘ ਵਰਗੇ, ਉਹਨਾਂ ਨੂੰ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਉਹਨਾਂ ਦੀ ਵੀ ਸੋਚ ਬਹੁਤ ਦੂਰ ਦੀ ਸੀਗੀ। ਉਹਨਾਂ ਨੂੰ ਪਤਾ ਸੀ ਅਸੀਂ ਕਿਸ ਤਰ੍ਹਾਂ ਸੰਘਰਸ਼ ਨਾਲ ਲੜਨਾ ਹੈਗਾ ਆ। ਆਪਾਂ ਉਹਨਾਂ ਨੂੰ ਨਾ ਭੁੱਲੀਏ, ਉਹਨਾਂ ਤੋਂ ਸੇਧ ਲੈ ਕੇ ਆਪਣੀਆਂ ਜਿਹੜੀਆਂ ਹੈਗੀਆਂ ਦੂਰੀਆਂ ਹੈਗੀਆਂ ਉਹਨਾਂ ਨੂੰ ਦੂਰ ਕਰਕੇ ਆਪਾਂ ਇਕੱਠੇ ਹੋਈਏ। ਆਪਾਂ ਸਾਰੇ ਇਕੱਠੇ ਆ। ਜਿਹੜੇ ਵੀਰ ਨਹੀਂ ਆਏ ਤੇ ਜਿਹਨਾਂ ਨੂੰ ਲੱਗਦਾ ਹੈ ਕਿ ਅਸੀਂ ਨਹੀਂ ਨਾਲ ਚੱਲ ਸਕਦੇ, ਉਹਨਾਂ ਨੂੰ ਵੀ ਬੇਨਤੀ ਹੈਗੀ ਕਿ ਆਪਾਂ ਰਲ ਕੇ ਚੱਲਣਾ ਹੈਗਾ ਆ, ਤਦ ਹੀ ਆਪਾਂ ਨੂੰ ਖਾਲਸਤਾਨ ਦੀ ਪ੍ਰਾਪਤੀ ਹੋਣੀ, ਜਿਹਦੀ ਬਹੁਤ ਜ਼ਰੂਰਤ ਹੈਗੀ ਆ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਜਸਵਿੰਦਰ ਸਿੰਘ ਹੁਣਾਂ ਜੀ ਦਾ ਬਹੁਤ ਬਹੁਤ। ਇਹਦੇ ਨਾਲ ਹੀ ਆਪਣਾ ਪਹਿਲਾ ਏਜੰਡਾ ਆਪਾਂ ਕੰਕਲੂਡ ਕਰਦੇ ਹਾਂ। ਇਹਦੇ ਰਿਲੇਟਡ ਕੋਈ ਵੀ ਕੁਐਸਚਨ ਆਨਸਰ ਜਿਹੜੇ ਆਪ ਜੀ ਦੇ ਕੋਲ ਹਨ, ਤੁਸੀਂ ਉਹ ਪਲੀਜ਼ ਲਿਖ ਕੇ ਦੇ ਦਿਓ ਤੇ ਉਹ ਫਿਰ ਆਪਾਂ ਆਨਸਰ ਕਰ ਸਕਦੇ ਹਾਂ ਬਾਅਦ ਵਿੱਚ, ਥੋੜ੍ਹੇ ਟਾਈਮ ਬਾਅਦ। ਜਿਹੜੇ ਏਜੰਡੇ ਦੇ ਨਾਲ ਰਿਲੇਟਡ ਕੁਐਸਚਨ ਹੁੰਦੇ ਨੇ ਤੁਸੀਂ ਨਾਲ ਭੇਜਣੇ, ਨਾਲ ਭੇਜ ਸਕਦੇ ਹੋ। ਜੇ ਤੁਸੀਂ ਉਸ ਤੋਂ ਬਾਅਦ ਭੇਜਣੇ ਚਾਹੁੰਦੇ ਹੋ ਐਂਡ ਦੇ ਵਿੱਚ ਤਾਂ ਵੀ ਠੀਕ ਹੈ, ਇਹ ਤੁਹਾਡੇ ਉੱਤੇ ਆ। ਪਰਚੀਆਂ ਸਾਰਿਆਂ ਦੇ ਟੇਬਲਾਂ ਦੇ ਉੱਤੇ ਪਈਆਂ ਹੋਣਗੀਆਂ, ਸੋ ਇਹ ਕਿਰਪਾ ਕਰਿਓ। ਨਾਲ ਬੇਨਤੀ ਕਰਨੀ ਸੀ ਕਿ ਕੱਲ ਦਾ ਜਿਹੜਾ ਆਪਣਾ ਪ੍ਰੋਗਰਾਮ ਹੈ ਉਹ ਰਿਚਮੰਡ ਹਿੱਲ ਤੋਂ ਮੂਵ ਕਰਕੇ ਉਹ ਫਲਸ਼ਿੰਗ ਕੁਈਨਸ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਕਰ ਦਿੱਤਾ ਗਿਆ। ਉਹਦੇ ਬਾਰੇ ਡਿਟੇਲ ਜਾਣਕਾਰੀ ਆਪ ਜੀ ਨੂੰ ਦਿੱਤੀ ਜਾਏਗੀ। ਫਲਾਇਰਸ ਵੀ ਹੈਗੇ ਨੇ ਜਿਨ੍ਹਾਂ ਤੇ ਡਾਇਰੈਕਸ਼ਨਸ ਲਿਖੀਆਂ ਹੋਈਆਂ ਨੇ। ਲੋਕਲ ਸੰਗਤਾਂ ਜਾਣੂ ਨੇ, ਜਿਹੜੇ ਇੰਟਰਨੈਸ਼ਨਲ ਲੈਵਲ ਤੋਂ ਕੰਟਰੀਆਂ ਤੋਂ ਆਏ ਨੇ, ਉਹਨਾਂ ਨੂੰ ਆਪਾਂ ਉਹ ਡਾਇਰੈਕਸ਼ਨਸ ਦੇ ਦਿਆਂਗੇ। ਸੋ ਅੱਗੇ ਤੋਰਦੇ ਹੋਏ ਆਪਾਂ ਗੱਲ ਕਰਦੇ ਹਾਂ ਸਿੱਖ ਇੰਸਟੀਟਿਊਸ਼ਨਲ ਅਫੇਅਰਸ ਦੀ, ਗਵਰਨੈਂਸ ਦੀ। ਸਾਡੇ ਕੋਲ ਉਹਨਾਂ ਦੇ ਇਸ ਮੁੱਦੇ ਦੇ ਰਿਲੇਟਡ ਕਾਫੀ ਬੁਲਾਰੇ ਦੂਰੋਂ ਨੇੜਿਓਂ ਪਹੁੰਚੇ ਹੋਏ ਨੇ, ਵੱਖਰੇ ਮੁਲਕਾਂ ਤੋਂ ਪਹੁੰਚੇ ਹੋਏ ਨੇ। ਆਓ ਆਪਾਂ ਇਹਦਾ ਆਗਾਜ਼ ਕਰੀਏ। ਭਾਈ ਜਗਜੀਤ ਸਿੰਘ ਜੀ UK ਤੋਂ
ਜਿਹੜੇ ਕਿ ਇੱਕ ਲੰਬੇ ਅਰਸੇ ਤੋਂ ਪ੍ਰਚਾਰ ਦੇ ਖੇਤਰ ਦੇ ਵਿੱਚ ਐਕਟਿਵ ਨੇ ਤੇ ਹਰ ਕੰਟਰੀ ਦੇ ਵਿੱਚ ਕੈਂਪਸ ਦੇ ਥਰੂ ਜਾ ਕੇ ਬੱਚਿਆਂ ਨੂੰ, ਵੱਡਿਆਂ ਨੂੰ, ਗੁਰਦੁਆਰਾ ਸਾਹਿਬਾਨ ਦੇ ਵਿੱਚ ਮੈਨੇਜਮੈਂਟਸ ਕਮੇਟੀਜ਼ ਨੂੰ ਇਹ ਆਪਣੇ ਵਿਚਾਰ ਉੱਥੇ ਦਿੰਦੇ ਨੇ, ਗਾਈਡੈਂਸ ਦਿੰਦੇ ਨੇ। ਇਹਨਾਂ ਦੀ ਜਿਹੜੀ ਉੱਥੇ ਸਿੱਖ ਕੌਂਸਲ ਬਣੀ ਹੋਈ ਆ, ਉਹਨਾਂ ਨੇ ਵੀ ਪ੍ਰੋਫੈਸ਼ਨਲ ਟ੍ਰੇਨਿੰਗਸ ਲਈਆਂ ਹੋਈਆਂ ਨੇ ਹੋਰ ਆਰਗੇਨਾਈਜੇਸ਼ਨਸ ਤੋਂ। ਇਹ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਐਕਟਿਵਲੀ ਖਾਲਸਾ ਫਾਊਂਡੇਸ਼ਨ ਦੇ ਵਿੱਚ ਇਹ ਵਰਕ ਕਰ ਰਹੇ ਨੇ। ਸੋ ਭਾਈ ਜਗਜੀਤ ਸਿੰਘ ਜੀ UK ਤੋਂ, ਉਹਨਾਂ ਨੂੰ ਬੇਨਤੀ ਕਰਦੇ ਆ ਜੇ ਉਹ ਲਾਗੇ ਹੈਗੇ ਆ ਤੇ ਸਟੇਜ ਤੇ ਆ ਜਾਣ। ਤੇ ਜੇ ਭਾਈ ਜਗਜੀਤ ਸਿੰਘ ਜੀ UK ਵਾਲੇ ਨਜ਼ਰ ਨਹੀਂ ਆ ਰਹੇ ਇਸ ਵੇਲੇ, ਸੌਰੀ, ਠੀਕ ਹੈ ਜੀ, ਮੈਂ ਪਿੱਛੇ ਦੇਖਿਆ ਨਹੀਂ ਜੀ। ਹੁਣ ਅੱਗੇ ਵਧਣ ਦੀ ਸਾਨੂੰ ਇੰਨੀ ਦੌੜ ਲੱਗੀ ਹੋਈ ਹੈ ਕਿ ਪਿੱਛੇ ਦੇਖਣਾ ਕਈ ਵਾਰੀ ਭੁੱਲ ਜਾਈਦਾ, ਮਾਫੀ ਚਾਹੁੰਦੇ ਆ। ਪਰ ਇਹ ਦੌੜ ਸਾਡੀ ਇਦਾਂ ਦੀ ਹੋਵੇ ਕਿ ਆਲਾ ਦੁਆਲਾ ਅੱਗੇ ਪਿੱਛੇ ਦੇਖ ਕੇ ਚੱਲੀਏ। ਸੋ ਭਾਈ ਜਗਜੀਤ ਸਿੰਘ ਜੀ UK ਤੋਂ ਆਪ ਜੀ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। 10 ਮਿੰਟ ਦਾ ਸਮਾਂ ਇਹਨਾਂ ਦੇ ਕੋਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਹਿਲਾਂ ਹੀ ਬੇਨਤੀ ਕਰਨਾ ਚਾਹੁੰਦਾ ਹੈ ਕਿ ਦਾਸ UK ਦਾ ਜੰਮਪਲ ਨੌਜਵਾਨ ਆ। I'm going to speak in dual language, ਤਾਂ ਫਿਰ ਇੰਗਲਿਸ਼ ਤੇ ਪੰਜਾਬੀ ਦੋ ਹੀ ਲੈਂਗੁਏਜਾਂ 'ਚ ਬੋਲਣਾ। ਪਰ ਤੁਹਾਨੂੰ ਪਤਾ ਲੱਗ ਜਾਣਾ ਐਕਸੈਂਟ ਤੋਂ ਕਿ ਸਾਡੀ ਪੰਜਾਬੀ ਇੰਨੀ ਵਧੀਆ ਨਹੀਂ ਜਿੰਨੀ ਹੋਣੀ ਚਾਹੀਦੀ ਆ। ਤਾਂ ਫਿਰ ਮੈਂ ਪਹਿਲਾਂ ਹੀ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦਾ, ਬਿਕਾਜ਼ ਅਸੀਂ ਕੋਸ਼ਿਸ਼ ਕਰਦੇ ਹਾਂ। ਐਂਡ ਦ ਥਿੰਗ ਇਜ਼ ਕਿ ਜਥੇਦਾਰ ਹਵਾਰ ਸਿੰਘ, ਜਥੇਦਾਰ ਜਗਤਾਰ ਸਿੰਘ ਹਵਾਰਾ, ਬਹੁਤ ਚਿਰ ਬਾਅਦ ਜਿਹੜੇ ਅਸੀਂ ਨੌਜਵਾਨ ਆ, ਸਾਨੂੰ ਇੱਕ ਜਥੇਦਾਰ ਮਿਲਿਆ ਜੇ ਤੇ ਸਾਨੂੰ ਮਾਣ ਆ। ਕਾਫੀ ਚਿਰ ਹੋ ਗਿਆ। ਸਾਨੂੰ ਮਾਣ ਸੀਗਾ ਜਥੇਦਾਰ ਭਾਈ ਫੌਜਾ ਸਿੰਘ ਦੇ ਉੱਤੇ, ਸਾਨੂੰ ਮਾਣ ਸੀਗਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਇਦਾਂ ਦੇ ਗੁਰਸਿੱਖਾਂ ਦੇ ਉੱਤੇ। ਹੋਰ ਵੀ ਬਹੁਤ ਗੁਰਸਿੱਖ, ਜਥੇਦਾਰ ਗੁਰਦੇਵ ਸਿੰਘ ਕੌਂਕੇ, ਹੋਰ ਇਦਾਂ ਦੇ। ਪਰ ਹੁਣ ਇੱਕ ਸਿਚੁਏਸ਼ਨ ਆ ਕਿ ਇਹਦੇ ਵਿੱਚ ਜਿਹੜੀ ਵਰਲਡ ਵਾਈਜ਼ ਯੂਥ ਉਹ ਇੰਸਪਾਇਰ ਆ, ਉਹ ਡਿਸਇਲੂਸ਼ਨ ਤੋਂ ਦੂਰ ਆ, ਬਿਕਾਜ਼ ਯੂਨਿਟੀ ਇਜ਼ ਐਸੈਂਸ਼ੀਅਲ ਫॉर ਪ੍ਰੋਗਰੈਸ। ਐਂਡ ਵੀ ਹੈਵ ਟੂ ਅੰਡਰਸਟੈਂਡ ਕਿ ਯੂਨਿਟੀ, ਮੈਨੂੰ ਹੁਣ 25 years ਹੋ ਗਏ ਕੇਸ ਰੱਖਣ ਨੂੰ। ਮੈਂ ਤਕਰੀਬਨ when I was 18 years old, 18 ਸਾਲਾਂ ਦਾ ਸੀਗਾ ਉਦੋਂ ਦਾਸ ਨੇ ਕੇਸ ਰੱਖੇ ਸੀਗੇ ਆਫਟਰ ਖਾਲਸਾ ਕੈਂਪੇਨ UK। ਅਤੇ ਉਹ 25 years ਦੇ ਵਿੱਚ ਮੈਂ ਬਾਰ-ਬਾਰ ਸੁਣਦਾ ਰਿਹਾ ਏਕਤਾ ਦੀ ਲੋੜ ਆ, ਏਕਤਾ ਦੀ ਲੋੜ ਆ। ਪਰ ਜਿਹੜਾ ਅਸੀਂ ਹੁਣ, ਮੇਰੇ ਵੀ ਤੌਲੇ ਆ ਗਏ ਹੁਣ, ਰਿਐਲਿਟੀ ਇਜ਼ ਅਸੀਂ ਦੇਖਦੇ ਹਾਂ ਕਿ ਸੇਮ ਪੀਪਲ ਸ਼ਰਾਰਤਾਂ ਕਰਦੇ ਆ, ਜਿਹੜੇ ਸਿੰਸੇਅਰ ਆ ਉਹ ਲੱਗੇ ਰਹੇ ਆ, ਉਹ ਸੇਵਾ ਕਰੀ ਜਾਂਦੇ ਆ। ਅਤੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਆ, ਸਾਰਿਆਂ ਨੂੰ ਪਤਾ ਕੌਣ ਸ਼ਰਾਰਤਾਂ ਕਰਦੇ, ਕੌਣ ਨਹੀਂ ਕਰਦੇ, ਕੌਣ ਸਸੇਲੀ ਨਿਸ਼ਕਾਮ ਸੇਵਾ ਕਰਦੇ, ਕੌਣ ਨਹੀਂ ਕਰਦੇ। ਐਂਡ ਐਜ਼ ਅ ਪੰਥ ਸਾਨੂੰ ਇਹ ਸੋਚਣ ਦੀ ਲੋੜ ਆ ਕਿ ਸਾਡੇ ਬੱਚਿਆਂ ਨੂੰ ਅਸੀਂ ਕੀ ਦੇਣਾ ਆ। ਜੇ ਇੰਨੀ ਡਿਸਇਲੂਜਨਮੈਂਟ ਮੇਰੇ ਜਨਰੇਸ਼ਨ ਨੇ ਫੀਲ ਕੀਤੀ ਆ ਕਿ ਉਹੀ ਚੀਜ਼ ਅਸੀਂ ਆਪਣੇ ਬੱਚਿਆਂ ਨੂੰ ਵੀ ਦੇਣੀ ਆ ਜਾਂ ਨਹੀਂ। ਬਿਕਾਜ਼ ਮੈਨੂੰ ਯਾਦ ਆ ਇਨ 1992 ਆਨਵਰਡਸ ਮੈਨੂੰ ਲੱਗਦਾ ਸੀ ਤਕਰੀਬਨ 3-4 ਮਸਲੇ ਆ ਜਿਹੜੇ ਪੰਥ ਵਿੱਚ ਡਿਵੀਜ਼ਨ ਕ੍ਰੀਏਟ ਕਰਦੇ ਆ। ਉਹ 3-4 ਮਸਲੇ ਦਾ ਹੁਣ ਤੱਕ 10 ਮਸਲੇ ਹੋ ਗਏ। ਤਾਂ ਕੀ ਹੋਣਾ ਆ, 15 ਹੋ ਜਾਣੇ ਆ, 20 ਹੋ ਜਾਣੇ ਆ। ਬਿਕਾਜ਼ ਜਿਹੜੇ ਪੰਥ ਨੂੰ ਖਿਲਾਰਨਾ ਚਾਹੁੰਦੇ ਆ ਉਹ ਤਾਂ ਰੈਗੂਲਰਲੀ ਮਸਲੇ ਪਾਈ ਜਾਂਦੇ ਆ ਕਿ ਕਿਸ ਤਰ੍ਹਾਂ। ਸੋ ਐਜ਼ ਅ ਕਲੈਕਟਿਵ ਸਾਨੂੰ ਇਹ ਸਾਡੀ ਜਿਹੜੀ ਸੋਚ ਆ, ਵੀ ਨੀਡ ਟੂ ਐਕਸਪੈਂਡ ਆਰ ਹੋਰਾਈਜ਼ਨਸ। ਸਾਨੂੰ ਥੋੜ੍ਹਾ ਜਿਹਾ ਸੋਚਣ ਦੀ ਲੋੜ ਆ ਕਿ ਸਾਨੂੰ ਉੱਥੋਂ ਸੋਲੂਸ਼ਨਸ ਨਹੀਂ ਮਿਲਦੀਆਂ ਜਿੱਥੇ ਸਾਨੂੰ ਮਿਲਣੀਆਂ ਚਾਹੀਦੀਆਂ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਂ ਹੋਰ, ਬਿਕਾਜ਼ ਇਟਸ ਅੰਡਰ ਸੀਜ। ਫਿਰ ਸਾਨੂੰ ਇਹ ਦੇਖਣਾ ਚਾਹੀਦਾ ਕਿ ਪੰਥ ਦੀ ਜ਼ਿੰਮੇਵਾਰੀਆਂ ਸਾਨੂੰ ਆਪ ਆਪਣੇ ਮੋਢਿਆਂ ਤੇ ਰੱਖਣੀਆਂ ਪੈਣੀਆਂ ਆ। ਐਵਰੀ ਸਿੱਖ ਨੂੰ ਰਿਅਲਾਈਜ਼ ਕਰਨਾ ਪੈਂਦਾ ਆ ਕਿ ਮੈਨੂੰ ਪੰਥ ਦੇ ਪ੍ਰੋਬਲਮ ਸੋਲਵ ਕਰਨੇ ਪੈਣੇ ਆ, ਇਹ ਸਾਡੀ ਜ਼ਿੰਮੇਵਾਰੀ ਆ। ਵੀ ਕਾਂਟ ਵੇਟ ਫॉर ਐਨੀਬਾਡੀ ਐਲਸ। ਅਸੀਂ ਦੂਸਰਿਆਂ ਦੀ ਵੇਟ ਨਹੀਂ ਕਰ ਸਕਦੇ, ਬਿਕਾਜ਼ ਦ ਲੌਂਗਰ ਵੀ ਗੋ ਉਨੇ ਸਾਡੇ ਜਿਹੜੀ ਗਾਂ ਦੀ ਪਨੀਰੀਆਂ ਡਿਸੋਲੂਸ਼ਨ ਹੋ ਰਹੀਆਂ ਹੈ। ਐਂਡ ਤੁਸੀਂ ਇਹ ਚੀਜ਼ ਦੇਖ ਸਕਦੇ ਆ। ਸੋ ਦ ਵਰਲਡ ਸਿੱਖ ਪਾਰਲੀਮੈਂਟ, it is 20 years overdue। ਇਹ 20 ਸਾਲ ਪਹਿਲਾਂ ਬਣਨੀ ਚਾਹੀਦੀ ਸੀ, ਪਰ ਹੁਣ ਆਪਾਂ ਸ਼ੁਰੂ ਕੀਤੀ ਆ। It's a very positive step, but no institution is perfect at the beginning।
ਕੋਈ ਵੀ ਇੰਸਟੀਟਿਊਸ਼ਨ ਪਹਿਲਾਂ ਤੌਰ ਤੇ, ਬਿਕਾਜ਼ ਕਈ ਲੋਕ ਜਦੋਂ ਤੁਸੀਂ ਗੱਲ ਕਰਦੇ ਆ ਵਰਲਡ ਸਿੱਖ ਪਾਰਲੀਮੈਂਟ, ਉਹ ਫਿਰ ਦੇਖਦੇ ਕ੍ਰਾਈਟੇਰੀਆ ਕਿੱਥੇ ਆ, ਇਹਦਾ ਹੈੱਡ ਆਫਿਸ ਕਿੱਥੇ ਹੋਣਾ ਆ, ਇੱਥੇ ਆ ਕਿੱਦਾਂ ਹੋਣਾ ਆ, ਇੱਥੇ ਉਹ ਕਿੱਦਾਂ ਹੋਣਾ ਆ. No world institution was perfect at the beginning. Everything evolves. And to get a community which is 15 to 20 million people, ਉਹਨਾਂ ਨੂੰ ਇਕੱਠੇ ਕਰਨਾ, it's going to take time, it's going to take effort, and it's going to take ਅਰਦਾਸ. ਇਹ ਸਾਰੀਆਂ ਚੀਜ਼ਾਂ ਦੀ ਲੋੜ ਆ. And we have to realize ਕਿ we have to take this time. Because ਜੇ ਆਪਾਂ ਇੰਨਾ ਹੀ ਅਚੀਵ ਕਰ ਲਈਏ ਕਿ ਗਾਂ ਦੀ ਜਨਰੇਸ਼ਨ ਲਈ ਅਸੀਂ ਕਲੇਸ਼ ਘਟਾ ਦਈਏ, that is achievement. ਇਹ ਇੱਕ ਅਚੀਵਮੈਂਟ ਆ ਕਿ ਅਸੀਂ ਕਲੈਰਿਟੀ ਦੇ ਦਈਏ ਪੰਥ ਦੇ ਉੱਤੇ, ਪੰਥ ਦੇ ਆਦੇਸ਼ਾਂ ਦੇ ਉੱਤੇ, ਪੰਥ ਦੇ ਅਸੂਲਾਂ ਦੇ ਉੱਤੇ. And this is a very time for youth to set up. And ਮੈਂ ਖਾਸ ਕਰਕੇ ਮੇਰੇ ਤੋਂ ਜਿਹੜੇ ਛੋਟੇ ਆ, the professional youth, those in the WSO in Canada, those in Australia, in all the UK ਜਥੇਬੰਦੀਆਂ, Sikh Coalition, ਜਿੰਨੇ ਵੀ United Sikhs, ਜਿੰਨੇ ਵੀ ਆਪਣੇ ਜਥੇਬੰਦੀਆਂ around the world ਜਿਹੜੇ professionally ਤੌਰ ਕੰਮਦੇ ਆ, ਕਿ it's easy to complain. ਕੰਪਲੇਨ ਕਰਨਾ ਬਹੁਤ ਸੌਖਾ ਆ ਕਿ ਉੱਥੇ ਜਥੇਦਾਰਾਂ ਨੇ ਆਹ ਕਰਤਾ, ਪਟਨਾ ਸਾਹਿਬ ਦਾ ਜਥੇਦਾਰ ਆਹ ਕਰਦਾ ਆ, ਦੂਆ ਆਹ ਕਰਦਾ ਆ, ਬਾਦਲ ਆਹ ਕਰਦਾ ਆ, ਐਕਸੈਟਰਾ. But it's hard to bring change. ਹੁਣ ਆ time to step forward because we need a global voice. ਜੇ ਅਸੀਂ ਤੁਸੀਂ ਕਿਸੇ ਵੀ ਨੌਨ ਸਿੱਖ ਨੂੰ ਕਹੋ, ਹੈ ਨਾ, ਜੇ ਆਪਾਂ ਕਿਸੇ ਵੀ ਨੌਨ ਸਿੱਖ ਨੂੰ ਕਹੋ ਕਿ ਸਾਡਾ ਜਿਹੜਾ ਸਾਰਾ ਕੌਮ ਦੀ ਜਿਹੜੀ ਡਾਇਰੈਕਸ਼ਨ ਆ, ਲੀਡਰਸ਼ਿਪ ਆ, ਉਹ ਇੱਕ ਇਲਾਕੇ ਦੀ ਪੋਲਿਟਿਕਸ ਦੇ ਨਾਲ ਅੰਡਰ ਸੀਜ ਆ, ਉਹਨਾਂ ਨੇ ਹੱਸਣਾ ਤੁਹਾਡੇ ਵੱਲ. ਬਿਕਾਜ਼ ਦਿਸ ਇਜ਼ ਰਿਐਲਿਟੀ. ਸਾਡੇ ਸਾਰੇ ਸਿੱਖ ਪੰਥ ਦੀ ਜਿਹੜੀ ਆਪਣੀ ਲੀਡਰਸ਼ਿਪ ਆ, ਡਾਇਰੈਕਸ਼ਨ ਆ, ਉਹ ਪੰਜਾਬ ਇਲੈਕਸ਼ਨ ਦੇ ਨਾਲ ਲਿੰਕਡ ਆ, ਉਹਦੇ ਨਾਲ ਇੰਟਰਵੋਵਨ ਆ, ਨੈਕਸਸ ਆ ਉਹਦਾ. It's like saying that the whole of Christianity is going to be controlled by the politics of New Jersey. It's like saying the whole of the Islamic world is going to be controlled by basically one ilaka of Cairo. ਜੇ ਤੁਸੀਂ ਬਾਹਰਲੇ ਕਿਸੇ ਬੰਦੇ ਨੂੰ ਸੋਚੋ ਨਾ, they could think, what are you guys doing? ਤੁਸੀਂ ਕੀ ਕਰਦੇ ਆ? How did you get to this situation? ਆਪਾਂ ਕਿੱਦਾਂ ਇਸ ਸਿਚੁਏਸ਼ਨ 'ਚ ਪਹੁੰਚ ਗਏ ਆ ਕਿ ਅੱਜ ਤੱਕ ਆਪਾਂ ਇਹ ਰਿਅਲਾਈਜ਼ ਨਹੀਂ ਕਰਦੇ ਕਿ ਸਾਡਾ ਪੰਥ ਦਾ ਜਿਹੜਾ ਵੌਇਸ ਆ ਉਹ ਗਲੋਬਲ ਹੋਣੀ ਚਾਹੀਦੀ ਆ, ਇੱਕ ਸ਼੍ਰੋਮਣੀ ਕਮੇਟੀ ਨਹੀਂ ਕਰ ਸਕਦੀ. ਐਂਡ ਜਿਹੜੀ ਸ਼੍ਰੋਮਣੀ ਕਮੇਟੀ ਵੀ ਆ, ਜਿਹੜੇ ਗੁਰਸਿੱਖਾਂ ਨੇ ਉਹ ਸ਼੍ਰੋਮਣੀ ਕਮੇਟੀ ਤਿਆਰ ਕੀਤੀ, ਸਤਿਕਾਰਯੋਗ ਆ, ਸ਼ਹੀਦਾਂ ਦੇ ਨਾਲ ਉਹਨਾਂ ਨੇ ਸ਼ੁਰੂ ਕੀਤੀ ਸੀ, ਪਰ ਉਹਨਾਂ ਨੇ ਇਹ ਨਹੀਂ ਕਦੀ ਸੋਚਿਆ ਸੀ ਕਿ 125 years ਲਈ ਹਜੇ ਵੀ ਕੈਰੀ ਔਨ ਹੋ ਜਾਊਗੀ. ਉਹਨਾਂ ਨੇ ਵੀ ਉਦੋਂ ਇਹ ਸੋਚਿਆ ਹੋਣਾ ਸੀਗਾ ਕਿ ਜਦੋਂ ਸਿੱਖ ਪੰਥ ਗਲੋਬਲ ਹੋ ਗਿਆ, ਅਸੀਂ ਇੱਕ ਹੋਰ ਚੀਜ਼ ਤਿਆਰ ਕਰਨੀ ਆ ਜਿਹਦਾ ਗਲੋਬਲਾਈਜ਼ਡ ਵੌਇਸ ਹੋਊਗਾ ਸਿੱਖਾਂ ਦਾ. ਕਦੀ ਸੋਚਿਆ 125 years old, ਉਹ ਹਜੇ ਵੀ ਨਹੀਂ ਪਰਫੈਕਟ ਹੈਗੀ. And this is how institutions evolve. If the Jews are where they are now, it's because their board of deputies, ਉਹਨਾਂ ਦੀ organizations are, they're 100-200 years old. ਉਹਨਾਂ ਨੇ ਉਦੋਂ 100-200 ਸਾਲ ਪਹਿਲਾਂ ਇਹ ਚੀਜ਼ਾਂ ਤਿਆਰ ਕੀਤੀਆਂ ਸੀ. ਉਹਨਾਂ ਦੇ ਕੋਈ ਚੀਜ਼ ਪਰਫੈਕਟ ਨਹੀਂ ਸੀਗੇ, ਪਰ ਉਹਨਾਂ ਨੇ ਇੰਸਟੀਟਿਊਸ਼ਨ ਬਣਾਤੇ. And this is what we got to start this process. ਆਪਾਂ ਨੂੰ ਇਹ ਪ੍ਰੋਸੈਸ ਸ਼ੁਰੂ ਕਰਨ ਦੀ ਲੋੜ ਆ ਕਿ ਅਸੀਂ ਟਰਸਟ ਨਹੀਂ ਕਰਦੇ ਸਿਰਫ ਪੰਜਾਬ ਦੇ ਵਿੱਚ, ਪੰਜਾਬ ਦੀ ਪੋਲਿਟਿਕਸ, ਅਕਾਲੀ ਦਲ, ਸ਼੍ਰੋਮਣੀ ਕਮੇਟੀ, ਕਿ ਸਾਡੇ ਬੱਚਿਆਂ ਦਾ ਜਿਹੜਾ ਸਾਡਾ ਧਰਮ ਦਾ ਫਿਊਚਰ ਉਹਨਾਂ ਦੇ ਕੋਲ ਅਸੀਂ we can't trust them with it. We have to take that thing. And so this starts a process then. Get a Sikh parliament here. It's going to start now. And within it, you start getting members. Ekdam banna pani. But एक process है. अते सब तो पहला process है building trust, building प्यार, and networking. ਅਸੀਂ ਹੁਣ ਇੰਗਲੈਂਡ ਤੋਂ, ਭਾਈ ਸਾਹਿਬ ਆਸਟ੍ਰੇਲੀਆ ਤੋਂ, ਹੋਰ ਗੁਰਸਿੱਖ ਯੂਰਪ ਤੋਂ, ਕਈ ਨਿਊਜ਼ੀਲੈਂਡ ਤੋਂ, ਹੋਰ ਥਾਵਾਂ ਤੋਂ ਇੱਥੇ ਹੁਣ ਤੁਹਾਡੇ ਕੋਲ ਆਏ ਆ. ਅੱਗੇ ਤੁਸੀਂ ਸਾਡੇ ਕੋਲ ਆਏ ਸੀਗੇ in the G20 in Birmingham, ਹੈ ਨਾ. ਮੈਲਬਰਨ ਵੀ ਪੰਥਕ ਇਕੱਠ ਹੋਇਆ ਸੀਗਾ, ਹੋਰ ਥਾਂ ਦੇ ਵਿੱਚ. ਜਿੱਦਾਂ ਆਪਾਂ ਬਾਹਰਲੇ ਸਾਰੇ ਸਿੱਖਿਆ ਜਿਹੜੇ ਪੰਥ ਦਰਦੀ ਆ, ਇੱਕ ਦੂਜੇ ਨਾਲ ਮਿਲ ਨੱਪੂਗੇ, ਇੱਕ ਦੂਜੇ ਨਾਲ ਪਿਆਰ ਪੈਦਾ ਹੋ ਜਾਂਦਾ, ਟਰਸਟ ਪੈਦਾ ਹੋ ਜਾਂਦੀ ਆ. ਫਿਰ ਆਪਾਂ ਰੀਅਲਾਈਜ਼ ਕਰਦੇ ਐਕਚੁਅਲੀ ਆਪਣੇ ਕੋਲ ਵਿਦਵਾਨ ਵੀ ਬਹੁਤ ਆ, ਆਪਣੇ ਕੋਲ ਟੈਲੈਂਟ ਬੇਸ ਵੀ ਬਹੁਤ ਆ, ਆਪਾਂ ਸਾਰਾ ਕੁਝ ਕਰ ਸਕਦੇ ਆ, ਆਪਾਂ ਸਿਰਫ ਇੱਕ ਦੂਜੇ ਨੂੰ ਟਰਸਟ ਕਰ ਦਈਏ. ਪਰ ਜਿਹੜੇ ਲੋਕ ਇਸ ਚੀਜ਼ ਤੋਂ ਡਰਦੇ ਆ,
ਬਿਕਾਜ਼ ਜਿਹਨਾਂ ਨੇ ਆਪਣੇ ਟ੍ਰੈਡੀਸ਼ਨਲ ਚੀਜ਼ਾਂ ਦੇ ਵਿੱਚ ਆਪਣੇ ਸੈਟਅਪ ਕੀਤੇ ਆ ਉਹ ਸੋਚਦੇ ਕਿ ਇਹ ਸਾਰੇ ਇਕੱਠੇ ਹੋ ਗਏ ਕਿ ਮੇਰੀ ਕੀ ਲੋੜ ਹੈ। And the reality is time is passing and the world is so fast, ਜਿਹੜਾ ਬੰਦਾ ਸਟੈਂਡ ਸਟਿਲ ਤੇ ਆ ਉਹ actually is going backwards because ਦੁਨੀਆ ਇੰਨੀ ਤੇਜ਼ ਮੋੜ ਨੂੰ ਜਾ ਰਹੀ ਹੈ। And this is what we got to realize, because we need a global voice, ਕਿ ਸਾਡੇ ਜਿਹੜੇ ਜਥੇਦਾਰ ਦੀ ਉਹਦਾ ਸਿਲੈਕਸ਼ਨ ਉਹ ਗਲੋਬਲ ਵੌਇਸ ਨਾਲ ਹੋਵੇ। ਸਾਡੀ ਜਿਹੜੀ ਮਰਿਆਦਾ ਆ ਉਹਨਾਂ ਦਾ, ਸਾਡਾ ਜਿਹੜਾ ਇਤਿਹਾਸ ਦਾ ਸੰਭਾਲ ਆ, ਸਾਡਾ ਜਿਹੜਾ ਗਾਂ ਦੀ ਪਾਲਿਸੀਜ਼ ਆ, ਫਿਊਚਰ ਜਨਰੇਸ਼ਨਸ ਦੀ ਐਜੂਕੇਸ਼ਨ ਆ, ਸਕੂਲਸ ਬਣਾਉਣੇ, ਇਹ ਸਾਰੇ ਗਲੋਬਲਾਈਜ਼ਡ ਆ। ਐਂਡ ਦ ਰਿਐਲਿਟੀ ਇਜ਼ ਗਲੋਬਲਾਈਜ਼ਡ ਹੋ ਗਏ ਆ, ਹੋ ਰਹੇ ਆ, ਅਸੀਂ ਸਿਰਫ ਉਹਨਾਂ ਨੂੰ ਆਰਗੇਨਾਈਜ਼ ਨਹੀਂ ਕੀਤਾ। ਐਂਡ ਦ ਵਨ ਥਿੰਗ ਦੈਟ ਆਈ ਰਿਅਲਾਈਜ਼ ਦੈਟ ਵੀ ਆਰ ਨਾਟ ਵੈਰੀ ਗੁੱਡ ਐਟ, ਜਿਹੜੀ ਚੀਜ਼ ਦਾ ਅਸੀਂ ਥੋੜ੍ਹੇ ਜਿਹੇ ਫੇਲ ਹੋ ਰਹੇ ਆ, and that is administration and debate. ਆਪਾਂ ਐਡਮਿਨਿਸਟ੍ਰੇਸ਼ਨ ਸਿੱਖੀਏ, ਆਪਾਂ ਡਿਬੇਟ ਕਰਨਾ ਸਿੱਖੀਏ। ਬਿਕਾਜ਼ ਜਿਹੜੀ ਡਿਬੇਟ ਆ, ਹੁਣ ਸਾਡੇ ਯੂਕੇ ਦੇ ਵਿੱਚ ਵੀ ਇੱਕ ਪਾਰਲੀਮੈਂਟ ਆ, ਯੂਕੇ ਦੇ ਵਿੱਚ ਸਾਡੇ ਵਿੱਚ ਜਿਹੜੀ ਕੰਸਰਵੇਟਿਵ ਤੇ ਲੇਬਰ ਪਾਰਟੀ ਆ hundreds years out, ਪਰ ਇਸ ਟਾਈਮ ਤੇ ਜਿਹੜਾ ਬ੍ਰੈਕਸਿਟ ਆ ਉਹ ਪਾਰਟੀਆਂ ਨੂੰ ਪਾਰ ਰਿਹਾ ਆ। ਐਂਡ ਦਿਸ ਇਜ਼ ਵਾਟ ਯੂ ਗੋਟ ਟੂ ਰਿਅਲਾਈਜ਼, ਜਦੋਂ ਪੰਥ ਇਕੱਠਾ ਹੁੰਦਾ ਆ, ਜ਼ਰੂਰੀ ਤਾਂ ਨਹੀਂ ਕਿ ਤੁਸੀਂ ਐਵਰੀ ਸਿੰਗਲ ਬੰਦੇ ਨਾਲ ਕਦੀ ਸਹਿਮਤ ਹੋਣਾ, ਪਰ ਤੁਸੀਂ ਆਪਣਾ ਵਿਚਾਰ ਸਾਹਮਣੇ ਰੱਖੋ ਅਤੇ ਜਿਨ੍ਹਾਂ ਦਾ ਵਿਚਾਰ ਦਾ ਦਮ ਆ ਉਹਦੇ ਨਾਲ ਪੰਥ ਨੇ ਜਾਣਾ ਆ। ਐਂਡ ਦਿਸ ਇਜ਼ ਦ ਪ੍ਰੋਸੈਸ ਆਫ ਕਲੈਕਟਿਵ, ਇਹੀ ਆ ਪ੍ਰੋਸੈਸ। ਐਂਡ ਦਿਸ ਇਜ਼ ਦ ਪ੍ਰੋਸੈਸ ਆਪਾਂ ਨੂੰ ਸ਼ੁਰੂ ਕਰਨ ਦੀ ਲੋੜ ਆ। ਮੈਂ ਟੂ ਮੈਨੀ ਈਅਰਸ ਮੈਂ ਸੁਣਦਾ ਰਿਹਾ ਕਿ ਸਾਨੂੰ ਕੋਈ ਲੀਡਰ ਚਾਹੀਦਾ, ਸਾਨੂੰ ਕੋਈ ਲੀਡਰ ਚਾਹੀਦਾ। ਐਂਡ ਦ ਰਿਐਲਿਟੀ ਇਜ਼ ਕੋਈ ਵੀ ਦੁਨੀਆ, ਕੋਈ ਵੀ ਇੰਸਟੀਟਿਊਸ਼ਨ ਲੀਡਰਾਂ ਨਾਲ ਨਹੀਂ ਚੱਲਦੀ, ਟੀਮ ਵਰਕ ਨਾਲ ਚੱਲਦੀਆਂ। What we need is teamwork. Everything is teamwork. Collectively, countries are run by teamwork. That's why you have cabinets. That's why you have prime ministers. That's why you have civil service. So, Parliament da ek hissa hai. Parliament de naal there'll be ministries. There'll be Ministry of Health, Ministry of Support, Ministry of Education. ਜਿਹੜੇ ਦੂਸਰੇ ਲੋਕ ਕਹਿ ਸਕਦੇ ਆ ਕਿ ਇੱਥੇ ਚੰਗੇ ਕੰਮ ਹੋ ਰਹੇ ਆ, ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਹੈ। There'll be Ministry of Sport. Anything. ਜਿੱਥੇ ਵੀ ਆਪਣੇ ਸਪੋਰਟਸ ਦੇ ਵਿੱਚ ਉਹਨਾਂ ਨੂੰ ਆਪਾਂ, ਪਰ ਇਹ ਇੱਕ ਅੰਬਰੇਲਾ ਬੋਡੀ ਨਹੀਂ ਹੈਗੀ। ਬਿਕਾਜ਼ ਕਈ ਲੋਕਾਂ ਨੂੰ ਇਹ ਡਰ ਹੁੰਦਾ ਜੇ ਕੋਈ ਅੰਬਰੇਲਾ ਬੋਡੀ ਹੋ ਜਾਵੇ ਉਹਨਾਂ ਨੇ ਸਾਡੇ ਵਿੱਚ ਇੰਟਰਫੇਅਰ ਕਰਨਾ, ਸਾਡੀ ਤਾਂ ਪਹਿਲਾਂ ਹੀ ਗਰੁੱਪ ਵਧੀਆ ਚੱਲ ਰਿਹਾ ਆ। ਨੋ, ਇਟਸ ਅ ਪਲੇਟਫਾਰਮ। ਅਤੇ ਬਹੁਤ ਵੱਡਾ ਫਰਕ ਆ। ਪਲੇਟਫਾਰਮ ਇਹ ਹੁੰਦਾ ਆ ਕਿ ਜਿਹੜੇ ਜਥੇਬੰਦੀਆਂ, ਜਿਹੜੇ ਗਰੁੱਪਸ ਵਧੀਆ ਕੰਮ ਕਰ ਰਹੇ ਆ ਉਹਨਾਂ ਨੂੰ ਗਲੋਬਲਾਈਜ਼ਡ ਕਰ ਦੇਣਾ। ਸੋ ਲੈਟ ਗਿਵ ਯੂ ਐਨ ਐਗਜ਼ਾਮਪਲ। ਸਿੱਖ ਕੋਅਲੀਸ਼ਨ ਹੈਵ ਡਨ, ਉਹਨਾਂ ਨੇ ਇੱਕ ਕੈਂਪੇਨ ਕੀਤੀ ਆ, ਵੀ ਆਰ ਦ ਸਿੱਖਸ, ਜਿੱਥੇ ਅਮਰੀਕਾ ਦੇ ਵਿੱਚ ਆਮ ਗੋਰਿਆਂ ਦੇ ਵਿੱਚ ਕੈਂਪੇਨ ਚੱਲ ਰਹੀ ਆ, ਤੁਹਾਡੀ ਟੀਵੀ ਐਡਵਰਟਾਈਜ਼ਮੈਂਟ ਆ, ਉਹਨਾਂ ਨੇ ਉਹ ਕੰਮ ਕੀਤਾ ਆ, ਪਰ ਉਹਦੀ ਉਨੀ ਲੋੜ ਆ ਇਨ ਆਸਟ੍ਰੇਲੀਆ, ਇਨ ਇਟਲੀ, ਇਨ ਹਾਂਗਕਾਂਗ ਐਂਡ ਹੋਰ ਥਾਵਾਂ ਦੇ ਵਿੱਚ, ਨਿਊਜ਼ੀਲੈਂਡ, ਜਿੰਨੀ ਇੱਥੇ ਅਮਰੀਕਾ 'ਚ ਲੋੜ ਆ। ਜਦ ਉਹਨਾਂ ਨੇ ਉਹ ਕੰਮ ਕੀਤਾ ਆ, they put it as a white paper in front of the parliament. Parliament says, yes, ਆਹ ਚੰਗਾ ਕੰਮ ਆ, let's spread it around the world. If United Sikhs are doing a good project, ਉਹਨੂੰ ਕਹਿੰਦਾ ਯਾ ਤੁਸੀਂ ਇੱਥੇ ਵਧੀਆ ਕੰਮ ਕੀਤਾ, ਇੱਥੇ ਕਰ ਰਹੇ ਹੋ। ਹੁਣ ਖਾਲਸਾ ਫਾਊਂਡੇਸ਼ਨ, we do Khalsa camps, we do in 8 countries, 8 ਕੰਟਰੀਆਂ 'ਚ ਅਸੀਂ ਕਰ ਰਹੇ ਹਾਂ, ਹੈ ਨਾ। we can basically say, yeah, ਅਸੀਂ ਹੋਰ ਕਿਤੇ ਲੋੜ ਹੈ, ਅਸੀਂ ਉੱਥੇ ਵੀ ਜਾ ਸਕਦੇ ਹਾਂ। and everywhere, ਕੋਈ ਵੀ ਪੰਥ ਵਿੱਚ, so no one should ever think, and I personally believe the WSO in Canada is highly organized. ਆਪਾਂ ਉਹਨਾਂ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ, from ਭਾਈ ਬਲਪ੍ਰੀਤ ਸਿੰਘ and the other ਜਿਹੜੇ ਉੱਥੇ ਨੌਜਵਾਨ ਕੰਮ ਕਰ ਰਹੇ ਆ। so we got to think about that. we have to realize that ਕਿ ਆਪਾਂ ਉਹਨਾਂ ਨੂੰ ਕਹੀਏ ਕਿ ਜਿਹੜੇ ਕੰਮ ਤੁਸੀਂ ਉੱਥੇ ਵਧੀਆ ਕਰ ਰਹੇ ਆ, what can Australian Sikhs learn from it? what can New Zealand Sikhs learn from it? what can Italy Sikhs learn from it? and this is what you call a globalized. ਇਹ ਨਹੀਂ ਕਿ ਸਿਰਫ ਅਸੀਂ ਪੰਜਾਬ ਦੀ ਸੋਚਣੀ ਆ, ਤੁਸੀਂ ਆਪਣੇ ਬੱਚਿਆਂ ਬਾਰੇ ਸੋਚੋ, ਤੁਹਾਡੇ ਬੱਚਿਆਂ ਦੀ confidence ਬਾਰੇ ਸੋਚੋ, everything. Because even in New York is famous for having one of the highest rates of bullying of Sikh children. And if you collectively get the confidence, ਜਿਹੜੇ UK ਦੇ ਨੌਜਵਾਨ ਇੱਥੇ ਉਹਨਾਂ ਦੀ confidence ਇੱਥੇ ਆ ਜਾਵੇ, it will massively help you. ਤੁਹਾਡੇ ਇੱਥੇ ਬਹੁਤ ਸਾਰਾ ਪਤਤਪਨਾ ਘਟ ਜਾਣਾ ਹੈ। So it's about building trust, building networking, building mature. And ਇਹ ਆਪਾਂ ਨੂੰ realize ਕਰਨ ਦੀ ਲੋੜ ਆ ਕਿ ਜਿੰਨੇ ਵੀ ਆਪਣੇ ਪੰਥ ਦਰਦੀ ਆ, ਤੁਸੀਂ ਆਪਣੇ ਛੋਟੇ ਸਰਕਲਾਂ 'ਚੋਂ ਨਿਕਲੋ ਅਤੇ ਵੱਡੇ ਸਰਕਲਾਂ ਨੂੰ ਐਮਬਰੇਸ ਕਰੋ। ਕਿ ਅਸੀਂ ਰਿਅਲਾਈਜ਼ ਕਰਕੇ ਸਾਡੀ ਇੱਕ ਗਲੋਬਲ ਵੌਇਸ ਆ, ਕਿ ਸਾਨੂੰ ਪਤਾ ਹੋਣਾ ਚਾਹੀਦਾ ਆ ਕਿ ਸਾਡਾ ਰੋਲ ਇਹ ਵੀ ਆ ਕਿ ਜਿਹੜੇ ਅਫਗਾਨਿਸਤਾਨ 'ਚ ਜਿਹੜੇ ਸਿੱਖ ਆ, ਉਹ ਬੀਬੀਆਂ ਬੁਰਕਾ ਪਾ ਕੇ ਜਾ ਕੇ ਗੁਰਦੁਆਰੇ ਜਾਂਦੀਆਂ, ਕਿ ਉਹਨਾਂ ਨੂੰ ਇੰਨਾ ਡਰ ਆ ਕਿ ਸਾਨੂੰ ਕਿਸੇ ਨੂੰ ਪਤਾ ਨਾ ਹੋਵੇ।
because ਸਾਡੇ ਇੰਗਲੈਂਡ ਕੋ ਬਹੁਤ ਆਈਆਂ ਆ, we've seen that, ਉਹ ਸਾਨੂੰ ਸਟੋਰੀਆਂ ਦੱਸਦੀਆਂ ਆ. You should know that basically what's happening in Australia, what's happening in Vancouver, the drug issues, etc. So anyone ਜਿੱਥੇ ਵੀ ਆਪਣੇ ਕੋਲ ਟੈਲੈਂਟ ਆ, ਅਸੀਂ ਦੇਖ ਸਕਦੇ ਹਾਂ ਕਿ ਉਹਦੇ ਅਸੀਂ ਹਿੱਸਾ ਪਾ ਸਕਦੇ ਹਾਂ. ਅਸੀਂ we can help. So this is what a platform is. And even here, ਮੈਂ ਤੁਹਾਨੂੰ ਇਹ ਬੇਨਤੀ ਕਰਦਾ ਆ, one of the biggest ਗਲਤਫਹਿਮੀਆਂ and biggest distractions ਸਾਡੇ ਕੋਲ ਇਹ ਆ, ਜਿੱਦਾਂ ਸਾਰੇ ਬੁਲਾਰਿਆਂ ਨੇ ਕਿਹਾ ਆ, about groupism. ਮੈਨੂੰ ਕਈ ਵਾਰੀ ਲੋਕ ਕਹਿੰਦੇ ਆ about this ਜਥੇਬੰਦੀ, that ਜਥੇਬੰਦੀ, this ਜਥੇਬੰਦੀ. ਮੈਂ ਹਮੇਸ਼ਾ ਕਿਹਾ ਆ ਕਿ ਮੈਂ ਪਹਿਲਾਂ ਮੋਨਾ ਸੀਗਾ, ਅਸੀਂ ਗੁਰਦੁਆਰੇ ਆਉਂਦੇ ਨਹੀਂ ਸੀ. ਮੈਂ ਕਿਹਾ ਸਾਨੂੰ ਜ਼ਿਆਦਾ ਫਿਕਰ ਆ ਜਿਹੜੇ 90% ਤੁਹਾਡੀ ਜਿਹੜੀ ਸੰਗਤ ਆ ਗੁਰਦੁਆਰੇ ਆਉਂਦੀ ਨਹੀਂ. ਉਹ ਕਾਹਤੇ ਨਹੀਂ ਆਉਂਦੀ? ਬਿਕਾਜ਼ ਉਹ ਸਿਰਫ ਉਦੋਂ ਹੀ ਆਉਂਦੀ ਹੈ ਜਦੋਂ ਤੁਹਾਡਾ ਨਗਰ ਕੀਰਤਨ ਹੁੰਦਾ ਹੈ. Why is it more of your youth go to night clubs than go to the ਗੁਰਦੁਆਰਾ? ਅਸੀਂ ਸਾਡੀ ਆਹ ਸੋਚਿਆ, ਸਾਨੂੰ ਇਸ ਚੀਜ਼ ਦਾ ਫਿਕਰ ਆ ਬਿਕਾਜ਼ they're your next generation. ਹੁਣ ਜਦੋਂ ਅਸੀਂ ਇਸ ਚੀਜ਼ਾਂ ਦੀ ਸੋਲੂਸ਼ਨ ਹੁਣ ਉੱਥੇ ਇੰਗਲੈਂਡ ਵਿੱਚ ਤਿਆਰ ਕੀਤੀਆਂ ਆ, ਉਹ ਨੌਜਵਾਨ ਵਾਪਸ ਗੁਰਦੁਆਰੇ 'ਚ ਆ ਰਹੇ ਆ, ਅਸੀਂ ਡਿਊ ਲੈਂਗੁਏਜ ਵਿੱਚ ਪ੍ਰਚਾਰ ਕਰਦੇ ਆ ਸਾਰਾ ਕੁਛ. ਸੋ all we want to do is ਜਿਹੜਾ ਆਹ ਗੁੱਡ ਪ੍ਰੈਕਟਿਸ ਆ, ਵਧੀਆ ਤਰੀਕਾ ਆ ਚਲਾਉਣ ਦਾ, ਇਹ ਤੁਸੀਂ ਸਾਰੇ ਇੱਥੇ ਸ਼ੇਅਰ ਕਰੋ. And everything we should do on a globalized thing. So every Sikh, मैं बेनती करना है कि look globalized. Don't listen to messages ਜਿਹੜੇ ਲੋਕ ਕਹਿੰਦੇ ਆ ਬੰਦਾ ਇੱਥੇ ਕਾਤੇ ਬੈਠਾ ਹੈ, ਉਹ ਬੰਦਾ ਕਾਤੇ ਬੈਠਾ ਹੈ. It's nonsense. There's too much time wasting. And ਜੇ ਤੁਸੀਂ ਦੇਖੋ ਜਿਹੜੇ ਮੈਂ ਪੰਥ ਦੇ ਵਿੱਚ ਐਕਟਿਵ ਲੋਕ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹਾਂ, because you'll realize one thing about me, I have no time for ਕਲੇਸ਼ and I have no time for time wasting. 90% if 90% of your problems ਉਹ ਬੰਦੇ ਤੁਹਾਡਾ ਟਾਈਮ ਵੇਸਟ ਕਰਦੇ ਆ ਜਿਨ੍ਹਾਂ ਦੇ ਕੋਲ ਆਊਟਪੁੱਟ ਨਹੀਂ ਹੈਗਾ, ਫਿਰ ਤੁਹਾਨੂੰ ਰਿਅਲਾਈਜ਼ ਕਰਨਾ ਹੈ ਉਹ ਬੰਦਿਆਂ ਦੀ ਲੋੜ ਹੀ ਨਹੀਂ ਹੈਗੀ. You got to work with the people ਜਿਨ੍ਹਾਂ ਤੁਹਾਡਾ 90% ਜਿਹੜਾ ਤੁਹਾਡਾ ਟਾਈਮ ਹੈ ਉਹ ਆਊਟਪੁੱਟ ਰੈਡੀ ਕਰਦਾ ਹੈ, all the time output ready ਕਰਦਾ ਹੈ. And so you have to work with productive people, constructive people ਜਿਨ੍ਹਾਂ ਤੁਹਾਡੀ ਕੌਮ ਨੂੰ ਕਿੱਥੇ ਲੈ ਕੇ ਜਾਣਾ ਆ. So ਬੇਨਤੀ ਆ ਸਾਰਿਆਂ ਨੂੰ ਕਿ ਆਪਾਂ everyone realize this is a process. ਇਹ process ਹੁਣ ਸ਼ੁਰੂ ਹੋ ਰਹੀ ਆ, process ਦਾ ਆਪਾਂ ਸਾਥ ਦੇਣਾ ਆ. No process is perfect, but a process is based around trust. A process is based around, but ਜਿਹੜੇ ਇਹਦਾ benefit ਉਹਨਾਂ ਨੂੰ ਕਿਹਨੂੰ ਮਿਲਣਾ ਆ? ਤੁਹਾਡੇ ਬੱਚਿਆਂ ਨੂੰ ਮਿਲਣਾ ਹੈ. Because ਜਦੋਂ ਤੁਹਾਡੇ ਬੱਚੇ ਸਿੱਖੀ ਵੱਲ ਸੋਚੋਗੇ, ਉਹਨਾਂ ਨੇ realize ਕਰਨਾ ਕਿ World Sikh Parliament ਇਹ ਤਾਂ accepted ਆ, ਜਿੱਦਾਂ ਹੁਣ ਸ਼੍ਰੋਮਣੀ ਕਮੇਟੀ accepted ਸੀ ਜਾਂ ਹੋਰ ਚੀਜ਼ਾਂ accepted ਆ, ਉਹਨਾਂ ਲਈ ਇਹ ਚੀਜ਼ accepted ਹੋਣੀ ਆ. ਉਹਨਾਂ ਦੇ ਆਪਣੇ ਕਕਾਰ issues, ਆਪਣੇ identity issues, ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਕੋਈ problems ਨਹੀਂ ਹੋਣੀਆਂ, because you got working on a globalized way of solving them. So ਜਿਹੜੀ ਅਸੀਂ in UK in terms of the laws, ethnicity, race, ਜਿਹੜੀ ਸਾਡੀ legislation ਆ, all these good things we can share with the people in America. ਕਿ ਤੁਸੀਂ ਆਹ ਚੀਜ਼ਾਂ ਪ੍ਰਪੋਜ਼ ਕਰੋ, ਇਹ ਚੀਜ਼ਾਂ ਸਕੂਲਾਂ ਦੇ ਵਿੱਚ ਸਾਡੇ ਕੋਲ ਪਹਿਲਾਂ ਹੀ ਡਾਕੂਮੈਂਟਸ ਰੈਡੀ ਆ, ਜੇ ਤੁਸੀਂ ਹੈਡ ਟੀਚਰਾਂ ਨੂੰ ਦੇ ਸਕਦੇ ਕਾਰਾਂ ਬਾਰੇ ਜਾਂ ਹੋਰ ਚੀਜ਼ਾਂ. ਐਂਡ ਆਲ ਇਜ਼ ਅਬਾਊਟ ਆਪਾਂ ਡੁਪਲੀਕੇਟ ਨਾ ਕਰੀਏ ਕੰਮ, ਆਪਣੀ ਰਿਸੋਰਸਿਸ ਸ਼ੇਅਰ ਕਰੀਏ ਗਲੋਬਲ ਤੌਰ ਤੇ. ਐਂਡ ਦਿਸ ਇਜ਼ ਵਾਟ ਅ ਵਰਲਡ ਸਿੱਖ ਪਾਰਲੀਮੈਂਟ ਇਜ਼ ਆਲ ਅਬਾਊਟ. ਸੋ ਗਿਵ ਇਟ ਟਾਈਮ, ਡੂ ਅਰਦਾਸ ਫॉर ਇਟ. ਐਂਡ ਜਿਹੜੇ ਬਿਕਾਜ਼ ਉਹ ਜਿਹੜੇ ਸਿੰਘ ਆ ਨਾ, ਮੈਂ ਦੇਖਦਾ ਸੀ ਹੁਣ, ਉਹ ਤੁਸੀਂ ਦੇਖਿਆ ਉੱਥੇ ਆਪਣਾ ਉੱਥੇ ਪੋਸਟਰ ਲਗਾਇਆ, ਸਾਰੇ ਉਹਨਾਂ ਨੂੰ ਦੇਖੋ. ਉਹਨਾਂ ਦੀ ਆਸ ਆ ਕਿ ਅਸੀਂ ਤਾਂ ਆਪਣੀ ਕੁਰਬਾਨੀ ਦਿੱਤੀ ਆ, ਬਾਕੀ ਕੀ ਕੁਛ what is everybody else doing? ਬਾਕੀ ਵੀ ਕੁਛ ਕਰੂਗੇ ਸਾਡੇ ਲਈ. And it's not about them only, it's about our children. This is what it's all about. It's about creating a better platform for our children. ਜੇ ਆਪਣੀ ਪਹਿਲੀ ਜਨਰੇਸ਼ਨ ਜਿਹੜੇ ਬਾਹਰ ਆਏ ਸੀ ਉਹਨਾਂ ਨੇ ਕੁਰਬਾਨੀ ਕੀਤੀ, ਹਾਰਡ ਕੰਮ ਕੀਤਾ, ਸਾਸੀ ਵਧੀਆ ਸਕੂਲਾਂ 'ਚ ਗਏ. ਹੁਣ ਤੁਹਾਡੇ ਕੈਨੇਡਾ, UK ਸਾਰੇ ਥਾਵਾਂ ਦੇ ਵਿੱਚ ਬੇਸਿਕਲੀ ਜਿਹੜੀ ਸਾਡੀ ਜਨਰੇਸ਼ਨ ਆ ਅਸੀਂ ਬੈਨੀਫਿਟ ਕੀਤਾ ਉਹਦਾ. ਗਾਂ ਜਿਹੜੇ ਹੁਣ ਅਸੀਂ ਪੰਥ ਦੇ ਕੰਮ ਕਰ ਰਹੇ ਹਾਂ, ਬੇਸਿਕਲੀ ਗਾਂ ਸਾਡੇ ਬੱਚੇ ਉਹਨਾਂ ਦਾ ਬੈਨੀਫਿਟ ਲਊਗਾ. ਐਂਡ ਐਵਰੀ ਜਨਰੇਸ਼ਨ goes on like that. So I hope ਜੋ ਦਾਸ ਨੇ ਵਿਚਾਰਾਂ ਕੀਤੀਆਂ they've been helpful. ਐਂਡ ਆਪਾਂ ਇਹ ਚੀਜ਼ ਰਿਅਲਾਈਜ਼ ਕਰੀਏ it's a process. ਪਰ ਆਪਾਂ ਨੂੰ ਇਹ ਪ੍ਰੋਸੈਸ ਸ਼ੁਰੂ ਕਰਨ ਦੀ ਲੋੜ ਆ. We need to create subcommittees. We need to create subcommittees based around media. We need to create subcommittees based around running various parts of the World Sikh Parliament. We now need people to come forward. Anybody that's got any talent, and मैं खास करके youth ਨੂੰ ਅਤੇ ਖਾਸ ਕਰਕੇ ਜਿਹੜੇ ਆਪਣੇ ਬਜ਼ੁਰਗ ਸੇ ਆ, because we need the wisdom of the elders and we need the energy of the youth. ਦੋਹਾਂ ਦੀ ਲੋੜ ਆ. ਜਿਹੜਾ ਸਿਆਣਿਆਂ ਦਾ ਤਜਰਬਾ, ਐਕਸਪੀਰੀਅੰਸ, ਜਿਹਨਾਂ ਪੰਥ ਵਿੱਚ ਜਿਹੜੀਆਂ ਚੀਜ਼ਾਂ ਤੁਸੀਂ ਦੇਖੀਆਂ ਉਹਦੀ ਬਹੁਤ ਲੋੜ ਆ ਸੰਭਾਲਣ ਲਈ. But at the same time we need the energy of the youth, the talent base, the geniuses, etc. And anybody can present any good project to the World Sikh Parliament
ਜਿੱਦਾਂ ਹੁਣ ਰੀਸੈਂਟਲੀ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਕਈ ਨੌਜਵਾਨਾਂ ਨੇ ਤਿਆਰ ਕੀਤਾ ਸੀ ਕਿ ਹਾਊ ਵੀ ਕੈਨ ਹੈਵ ਆਈਡੈਂਟੀਫਿਕੇਸ਼ਨ ਸਿਸਟਮਸ ਆਫ ਐਵਰੀ ਗੁਰੂ ਗ੍ਰੰਥ ਸਾਹਿਬ, ਤਾਂ ਫਿਰ ਜੇ ਕਿਤੇ ਬੇਅਦਬੀ ਹੋਵੇ ਉਹ ਟਰੇਸ ਹੋ ਸਕਦੀਆਂ। ਇਹ ਬਾਰ-ਬਾਰ ਇੰਗਲੈਂਡ ਤੋਂ ਵੀ ਭੇਜੀਆਂ ਗਈਆਂ ਸੀ, ਮੈਨੂੰ ਪਤਾ ਆਸਟ੍ਰੇਲੀਆ ਤੋਂ ਵੀ ਭੇਜੀਆਂ ਗਈਆਂ ਸੀ ਸਕੀਮਾਂ। ਉੱਥੇ ਕੋਈ ਸੁਣਦਾ ਹੀ ਨਹੀਂ ਹੈ SGPs ਵਿੱਚ, ਉਹਨਾਂ ਦਾ ਕੋਈ ਇੰਟਰਸਟ ਨਹੀਂ, ਉਹ ਤਾਂ ਪੜ੍ਹਦੇ ਨਹੀਂ ਚੀਜ਼ਾਂ ਜਦੋਂ ਅਸੀਂ ਭੇਜਦੇ ਹਾਂ। So reality is anyone can present anything to the World Sikh Parliament. It will be put in the World Sikh Parliament. ਉਹ World Sikh Parliament ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੇ ਦੇਖਣਾ ਕਿ ਇਹ ਗੁਰਮਤ ਅਨੁਸਾਰ ਆ ਜਾਂ ਨਹੀਂ। ਉਹਨਾਂ ਨੇ ਦੇਖ ਸਕਦੇ ਇਹ ਡਿਲੀਵਰੇਬਲ ਆ ਜਾਂ ਨਹੀਂ, ਕਿ ਅਸੀਂ ਗਲੋਬਲ ਤੌਰ ਤੇ ਕਰ ਸਕਦੇ ਹਾਂ ਜਾਂ ਨਹੀਂ। ਜੇ ਕਰ ਸਕਦੇ then they give it a green light and ਉਹ ਜਿਹੜੇ ਗਰੁੱਪਸ ਆ we say go ahead, ਆ ਕੰਮ ਕਰੋ। And this is all we need. We need a debating chamber, we need a think tank, we need a strategy centre, and this is what the World Sikh Parliament's vision is. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਊਯਾਰਕ ਦੇ ਵਿੱਚ ਜੋ ਵਰਲਡ ਸਿੱਖ ਕਨਵੈਨਸ਼ਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਜਗਤਾਰ ਸਿੰਘ ਜੀ ਹਵਾਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਉਹਨਾਂ ਦੇ ਸੰਦੇਸ਼ ਅਨੁਸਾਰ ਰੱਖੀ ਗਈ ਆ। ਅੱਜ ਉਹ ਦਿਨ ਦੀ ਸ਼ੁਰੂਆਤ ਹੋਣ ਲੱਗੀ ਆ। ਵਰਲਡ ਦੀਆਂ ਅਲੱਗ-ਅਲੱਗ ਕੰਟਰੀਆਂ ਤੋਂ ਜਿਹੜੀ ਆ ਸੰਗਤ ਪਹੁੰਚ ਰਹੀ ਆ। ਬਹੁਤ ਭਾਰੀ ਉਤਸ਼ਾਹ, ਖਾਸ ਕਰਕੇ ਮੈਂ ਮੈਂਸ਼ਨ ਕਰਾਂਗੀ ਕਿ ਜੋ ਨੌਜਵਾਨ ਆ ਉਹ ਇਸ ਕਨਵੈਨਸ਼ਨ ਦੇ ਵਿੱਚ ਪਹੁੰਚ ਰਹੇ ਆ ਅਲੱਗ-ਅਲੱਗ ਕੰਟਰੀਆਂ ਤੋਂ। ਭਾਵੇਂ ਕਿ ਨਿਊਯਾਰਕ ਦਾ ਜਿਹੜਾ ਵੈਦਰ ਸੀ ਉਹ ਕੱਲ੍ਹ ਥੋੜ੍ਹਾ ਖ਼ਰਾਬ ਹੋਣ ਕਰਕੇ ਕਾਫੀ ਫਲਾਈਟਾਂ ਜਿਹੜੀਆਂ ਅਲੱਗ-ਅਲੱਗ ਕੰਟਰੀਆਂ ਤੋਂ ਸਿੰਘ ਉਹ ਡਿਲੇ ਵੀ ਹੋ ਰਹੇ ਆ, ਪਰ ਉਹ ਕਾਫੀ ਸਿੰਘ ਜਿਹੜੇ ਪਹੁੰਚ ਵੀ ਰਹੇ ਆ। ਸੋ ਮੈਂ ਸਮਝਦਾ ਹਾਂ ਜੋ ਪੰਥ ਦਾ ਔਰ ਸਾਡੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਇਹ ਸੁਪਨਾ ਵਰਲਡ ਸਿੱਖ ਪਾਰਲੀਮੈਂਟ ਦਾ, ਉਸ ਦੇ ਢਾਂਚੇ ਨੂੰ ਸੰਪੂਰਨ ਕਰਨ ਦੀ ਗੱਲ, ਸੋ ਜੋ ਲੰਮੇ ਸਮੇਂ ਤੋਂ ਖੜੌਤ ਆਈ ਹੋਈ ਸੀ ਉਸ ਖੜੌਤ ਨੂੰ ਤੋੜਨ ਵਾਸਤੇ ਸੋ ਆਪਣੀਆਂ ਧੜੇਬੰਦੀਆਂ ਜਥੇਬੰਦੀਆਂ ਮੈਂ ਮੇਰੀ ਤੋਂ ਉੱਪਰ ਉੱਠ ਕੇ ਅੱਜ ਜੋ ਇਸ ਵਰਲਡ ਸਿੱਖ ਕਨਵੈਨਸ਼ਨ ਨੂੰ, ਜੋ ਵਰਲਡ ਸਿੱਖ ਪਾਰਲੀਮੈਂਟ ਦਾ ਕੰਸੈਪਟ ਆ, ਉਹਨੂੰ ਪੰਥ ਦੀ ਕਚਹਿਰੀ 'ਚ ਲੈ ਕੇ ਆਏ ਆ। ਸੋ ਮੈਂ ਸਮਝਦਾ ਉਮੀਦ ਨਾਲੋਂ ਵੱਧ ਜਿਹੜੀ ਆ ਇਕੱਤਰਤਾ ਔਰ ਅਲੱਗ-ਅਲੱਗ ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਦੇ ਨੁਮਾਇੰਦੇ, ਅਲੱਗ-ਅਲੱਗ ਕੰਟਰੀਆਂ ਤੋਂ ਜਥੇਬੰਦੀਆਂ ਦੇ ਨੁਮਾਇੰਦੇ ਸੋ ਇਸ ਇਕੱਠ ਦੇ ਵਿੱਚ ਅੱਜ ਸ਼ਾਮਲ ਹੋਣਗੇ। ਸੋ ਮੈਂ TV 84 ਦਾ ਧੰਨਵਾਦ ਕਰਦਾ, ਜੋ ਟੀਮ ਹਮੇਸ਼ਾ ਜੋ ਪੰਥਕ ਮਸਲਿਆਂ ਨੂੰ, ਜਿਹਨੂੰ ਅਸੀਂ ਹਮੇਸ਼ਾ ਆਪਣੇ ਪੰਥਕ ਚੈਨਲ ਹੋਣ ਦਾ ਵੀ ਖਿਤਾਬ ਦਿੰਦੇ ਆ ਨਾਰਥ ਈਸਟ ਕੋਸਟ ਦੇ ਵਿੱਚ। ਸੋ ਮੈਂ ਧੰਨਵਾਦ ਕਰਦਾ ਜੀ। ਸੋ ਉਮੀਦ ਕਰਦਾ ਇਹ ਜੋ ਅੱਜ ਦਾ ਪ੍ਰੋਗਰਾਮ ਹੈਗਾ ਵਰਲਡ ਸਿੱਖ ਕਨਵੈਨਸ਼ਨ, ਜੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਜਗਤਾਰ ਸਿੰਘ ਹਵਾਰਾ ਜੀ ਦੇ ਸੰਦੇਸ਼ ਦੇ ਅਨੁਸਾਰ ਰੱਖੀ ਗਈ ਆ ਵਰਲਡ ਸਿੱਖ ਪਾਰਲੀਮੈਂਟ ਦੇ ਢਾਂਚੇ ਨੂੰ ਅੱਗੇ ਤੋਰਨ ਵਾਸਤੇ। ਸੋ ਉਮੀਦ ਨਾਲੋਂ ਵੱਧ ਇਕੱਤਰਤਾ ਹੋਣ ਦੀ ਅੱਜ ਜਿਹੜੀ ਉਮੀਦ ਪ੍ਰਗਟਾਈ ਜਾ ਰਹੀ ਆ। ਸੋ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਵੀ ਕਰਦਾ ਕਿ ਇਸ ਕਨਵੈਨਸ਼ਨ ਨੂੰ ਸੰਪੂਰਨਤਾ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਹੋਵੇ, ਉਹ ਸਾਰੂ ਵਿਚਾਰਾਂ ਹੋਣ, ਤਾਂ ਕਿ ਇਸ ਢਾਂਚੇ ਨੂੰ ਪੰਥ ਦੀ ਕਚਹਿਰੀ ਵਿੱਚ ਅੱਜ ਜੋ ਵਿਚਾਰਾਂ ਹੋਣਗੀਆਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਇੰਪਲੀਮੈਂਟ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ ਆਸਟ੍ਰੇਲੀਆ ਤੋਂ, ਮੈਂਬਰ ਕੋਆਰਡੀਨੇਸ਼ਨ ਕਮੇਟੀ ਵਰਲਡ ਸਿੱਖ ਪਾਰਲੀਮੈਂਟ। ਦਾਸ ਜੀ, ਅੱਜ ਇੱਥੇ ਅਸੀਂ ਨਿਊਯਾਰਕ ਵਿੱਚ ਜਿਹੜੀ ਵਰਲਡ ਕਨਵੈਨਸ਼ਨ ਰੱਖੀ ਗਈ ਆ ਉੱਥੇ ਪਹੁੰਚੇ ਹੋਏ ਹਾਂ। ਇਹ ਜੋ ਵਰਲਡ ਸਿੱਖ ਪਾਰਲੀਮੈਂਟ ਦੇ ਸੰਦਰਭ ਦੇ ਵਿੱਚ ਜਿਹੜਾ ਇੱਕ ਫੈਸਲਾ 2015 ਦੀ ਸਰਬੱਤ ਖਾਲਸਾ ਵਿੱਚ ਲਿਆ ਗਿਆ ਸੀਗਾ ਕਿ ਦੁਨੀਆ ਦੇ ਸਾਰੇ ਸਿੱਖਾਂ ਨੂੰ ਇਕੱਠੇ ਕਰ ਲਈ ਇੱਕ ਵਰਲਡ ਸਿੱਖ ਪਾਰਲੀਮੈਂਟ ਬਣਾਈ ਜਾਣੀ ਹੈ, ਉਹਦਾ ਆਗਾਜ਼ ਪਿਛਲੇ ਸਾਲ UK ਦੇ ਵਿੱਚ ਸਿੰਘਾਂ ਨੇ ਲਿਆ ਸੀਗਾ। ਤਾਂ ਉਹਨੂੰ ਅੱਜ ਸੰਗਤ ਦੇ ਵਿੱਚ, ਸੰਗਤ ਦੀ ਕਚਹਿਰੀ ਵਿੱਚ ਰੱਖਿਆ ਜਾਣਾ ਆ। ਤਾਂ ਉਹਦੇ ਬਾਰੇ ਹੋਰ ਇਨਫੋਰਮੇਸ਼ਨ ਜਾਂ ਉਹਦੀ ਜਿਹੜੀ ਫਾਰਮੇਸ਼ਨ ਹੈਗੀ ਉਹ ਸੰਗਤ ਦੇ ਨਾਲ ਸ਼ੇਅਰ ਕਰੀ ਜਾਣੀ ਆ। ਤਾਂ ਬੜੀ ਵਧੀਆ ਗੱਲ ਹੈ। ਇੱਥੇ ਸਾਰੇ ਸਿੰਘ, ਸਾਡੇ ਪੁਰਾਤਨ ਸਿੰਘ ਅਤੇ ਸਾਡੇ ਤੋਂ ਸੀਨੀਅਰ ਸਿੰਘ ਇੱਥੇ ਪਹੁੰਚੇ ਹੋਏ ਨੇ ਅਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਇਹਦੇ ਨਾਲ ਜੁੜੋ। ਅਤੇ ਇੱਕ ਬਹੁਤ ਵਧੀਆ ਉਪਰਾਲਾ ਹੈਗਾ ਆ ਜਿਹੜਾ ਕਿ ਸਿੰਘਾਂ ਦੁਆਰਾ ਕੀਤਾ ਜਾ ਰਿਹਾ ਆ। ਤਾਂ ਦਾਸ ਨੂੰ ਵੀ ਬੜੀ ਖੁਸ਼ੀ ਆ ਇੱਥੇ ਹੋਰ ਸਿੰਘਾਂ ਦੇ ਨਾਲ ਵਰਤ ਕੇ, ਉਹਨਾਂ ਤੋਂ, ਉਹਨਾਂ ਦੀ ਨੌਲੇਜ ਅਤੇ ਉਹਨਾਂ ਦੇ ਐਕਸਪੀਰੀਅੰਸ ਤੋਂ ਬੜਾ ਕੁਝ ਸਿੱਖਣ ਨੂੰ ਮਿਲ ਰਿਹਾ। ਅਤੇ ਵਰਲਡ ਸਿੱਖ ਪਾਰਲੀਮੈਂਟ ਦਾ ਹਿੱਸਾ ਬਣਨ ਦਾ ਇੱਕ ਸਾਨੂੰ ਬੜਾ ਪ੍ਰਾਊਡ ਹੈ ਤਾਂ ਬੜਾ ਇਹਦਾ ਗਰਵ ਮਹਿਸੂਸ ਹੋ ਰਿਹਾ। ਤਾਂ ਇਹੀ ਕਹਿਣਾ ਚਾਹੇਗਾ ਜੀ ਦਾਸ ਕਿ ਵਰਲਡ ਕਨਵੈਨਸ਼ਨ ਦੇ ਉੱਤੇ ਜਿਹੜੀਆਂ ਸੰਗਤਾਂ ਪਹੁੰਚੀਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਲ ਓਵਰ ਵਰਲਡ ਤੋਂ ਸੰਗਤਾਂ ਆਈਆਂ ਨੇ, ਗਲੋਬ ਦੇ ਹਰੇਕ ਕਾਰਨਰ ਤੋਂ ਸੰਗਤਾਂ ਪਹੁੰਚੀਆਂ ਨੇ, ਖਾਸ ਤੌਰ 'ਤੇ ਅਮਰੀਕਾ ਦਾ, ਅਤੇ ਜਿਹੜੇ ਇੱਥੇ ਦੇ ਆਰਗੇਨਾਈਜ਼ਰ ਨੇ
ਨਿਊਯਾਰਕ ਤੋਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਬਹੁਤ ਬਹੁਤ ਭਾਈ ਜਗਜੀਤ ਸਿੰਘ ਹੁਣਾਂ ਦਾ ਯੂਕੇ ਤੋਂ ਆ ਕੇ ਆਪਣੇ ਨਾਲ ਵਿਚਾਰ ਸਾਂਝੇ ਕਰਨ ਦਾ। ਮੈਂ ਵੀ ਜ਼ਿਆਦਾ ਸਮਾਂ ਨਹੀਂ ਲਵਾਂਗਾ, ਸਮੇਂ ਦੀ ਘਾਟ ਹੋਣ ਕਰਕੇ ਆਪਾਂ ਸੰਕੋਚਣਾ ਹੈ ਸਮਾਂ। ਸਾਰੇ ਬੁਲਾਰਿਆਂ ਨੂੰ ਬੇਨਤੀ ਹੈ ਦਿੱਤੇ ਹੋਏ ਸਮੇਂ ਦੇ ਵਿੱਚ ਹੀ ਆਪਾਂ ਰਹੀਏ। ਨਾਲ ਹੀ ਬੇਨਤੀ ਕਰਦੇ ਹਾਂ ਭਾਈ ਕੁਲਦੀਪ ਸਿੰਘ ਜੀ ਰਿਚਮੰਡ ਹਿੱਲ ਦੇ ਪ੍ਰਧਾਨ ਸਿੱਖ ਕਲਚਰ ਸੁਸਾਇਟੀ ਦੇ 1-2 ਮਿੰਟ ਲਈ ਆ ਕੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਉਸ ਤੋਂ ਬਾਅਦ ਭਾਈ ਗੁਰਚਰਨ ਸਿੰਘ ਜੀ ਤਿਆਰ ਰਹਿਣ ਜਰਮਨ ਤੋਂ, ਉਹ ਆਪ ਜੀ ਦੇ ਨਾਲ ਜਰਮਨੀ ਤੋਂ ਆਏ ਹੋਏ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ। ਹੁਣ ਭਾਈ ਕੁਲਦੀਪ ਸਿੰਘ ਜੀ ਸਿੱਖ ਕਲਚਰ ਸੁਸਾਇਟੀ ਨਿਊਯਾਰਕ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨਾਲ 1-2 ਮਿੰਟ ਵਾਸਤੇ ਵਿਚਾਰ ਸਾਂਝੇ ਕਰੂੰਗਾ। ਜੋ ਸਾਡੇ ਸਤਿਕਾਰਯੋਗ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਜਿਨ੍ਹਾਂ ਨੇ ਵਰਲਡ ਸਿੱਖ ਪਾਰਲੀਮੈਂਟ ਸਥਾਪਿਤ ਕਰਨ ਵਾਸਤੇ ਸਿੱਖ ਕੌਮ ਨੂੰ, ਸੰਗਤਾਂ ਨੂੰ ਬੇਨਤੀ ਕੀਤੀ। ਆਪ ਸਭ ਵਧਾਈ ਦੇ ਪਾਤਰ ਹੋ ਜਿਨ੍ਹਾਂ ਵੀਰਾਂ ਨੇ ਇਸ ਚੀਜ਼ ਵੱਲ ਉਪਰਾਲਾ ਕੀਤਾ, ਕਿਉਂਕਿ ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਆਏ ਹਨ ਉਹਨਾਂ ਦੇ ਵਿਚਾਰ ਸੁਣਨ ਦਾ ਮੌਕਾ ਮਿਲਿਆ। ਇਸ ਚੀਜ਼ ਦੀ ਸਾਨੂੰ ਸਿੱਖ ਕੌਮ ਨੂੰ ਬਹੁਤ ਜ਼ਰੂਰਤ ਸੀ। ਮੇਰੇ ਵੀਰ ਨੇ ਦੱਸਿਆ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਹੋਇਆ ਸੀ, ਕਿਸੇ ਨੇ ਇਹ ਨਹੀਂ ਸੋਚਿਆ ਕਿ ਇੰਨਾ ਚਿਰ ਚੱਲੇਗੀ, ਪਰ ਹੁਣ ਜੋ ਮੀਡੀਆ ਦਾ ਯੁੱਗ ਹੈ, ਆਪਾਂ ਨੂੰ ਪਤਾ ਹੈ ਕਿ ਜੋ ਵਰਲਡ ਸਿੱਖ ਪਾਰਲੀਮੈਂਟ ਬਣਨ ਜਾ ਰਹੀ ਹੈ ਉਹ ਕੌਮ ਲਈ ਬਹੁਤ ਜ਼ਰੂਰੀ ਹੈ। ਮੈਂ ਆਪ ਜੀ ਦਾ ਟਾਈਮ ਜ਼ਿਆਦਾ ਨਹੀਂ ਲੈਣਾ ਚਾਹੁੰਦਾ, ਪਰ ਮੈਂ ਇੱਕ ਬੇਨਤੀ ਜਾਂ ਮੀਡੀਆ ਰਾਹੀਂ ਮੈਸੇਜ ਜ਼ਰੂਰ ਦੇਣਾ ਚਾਹੁੰਦਾ ਹਾਂ। ਠੀਕ ਹੈ ਕਿ ਸ਼ੁਰੂ ਕਰਨ ਲੱਗਿਆਂ ਸਾਡੇ ਵਿਚਾਰ ਆਪਸ ਵਿੱਚ ਨਹੀਂ ਮਿਲਦੇ, ਪਰ ਮੇਰੀ ਇੱਕ ਬੇਨਤੀ ਜ਼ਰੂਰ ਹੈ, ਜਿੰਨੀਆਂ ਵੀ ਜਥੇਬੰਦੀਆਂ ਹਨ, ਜਿੰਨੇ ਵੀ ਸਿੱਖ ਕੌਮ ਦੇ ਭਲਾ ਚਾਹੁੰਦੇ ਹਨ, ਆਪਣੀ ਆਜ਼ਾਦੀ ਮੰਗ ਰਹੇ ਹਨ, ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਜ਼ਰੂਰਤ ਹੈ। ਆਓ ਆਪਾਂ ਸਾਰੇ ਜਿਹੜੇ ਵੀਰ ਉਪਰਾਲਾ ਕਰ ਰਹੇ ਹਨ ਉਹਨਾਂ ਦਾ ਸਾਥ ਦਈਏ, ਇਸ ਵਿੱਚ ਯੋਗਦਾਨ ਪਾਈਏ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਹਿੰਦੂ ਸਾਡੇ ਦੇ ਕਿੰਨਾ ਜ਼ੁਲਮ ਕਰ ਰਹੇ ਹਨ। ਅਸੀਂ ਸਾਰੇ ਅੰਦਰੋਂ ਦੁਖੀ ਹਾਂ। ਸ਼ਹੀਦੀਆਂ ਬਹੁਤ ਹੋ ਚੁੱਕੀਆਂ ਹਨ। ਮੇਰੇ ਖੁਦ ਦਾ ਬ੍ਰਦਰ, ਮੇਰਾ ਖਿਆਲ ਕਈ ਵੀਰਾਂ ਨੂੰ ਪਤਾ ਨਹੀਂ, ਮੇਰਾ ਖੁਦ ਬ੍ਰਦਰ ਅਮਰੀਕਾ ਤੋਂ ਜਾ ਕੇ ਸ਼ਹੀਦੀ ਪ੍ਰਾਪਤ ਕਰ ਚੁੱਕਾ ਹੈ। ਹੁਣ ਸਾਨੂੰ ਇਸ ਚੀਜ਼ ਨੂੰ ਵਿਚਾਰਨ ਦੀ ਲੋੜ ਹੈ। ਜੋ ਸਹੀ ਸਟੈਂਡ ਸਾਡੀ ਜਥੇਬੰਦੀਆਂ ਨੇ ਹੁਣ ਲਿਆ ਹੈ, ਸਿੱਖ ਫਾਰ ਜਸਟਿਸ ਹੈ, ਜੋ ਉਹ ਕਰ ਰਹੇ ਹਨ ਉਹ ਵੀ ਸ਼ਲਾਘਾਯੋਗ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੋ ਕਰ ਰਿਹਾ ਹੈ ਸ਼ਲਾਘਾਯੋਗ ਹੈ। ਜੋ ਸਿੱਖ ਕੋਆਰਡੀਨੇਟਰ ਈਸਟ ਕੋਸਟ ਦੀ ਕਮੇਟੀ ਕਰ ਰਹੀ ਹੈ ਸ਼ਲਾਘਾਯੋਗ ਹੈ। ਆਪਣਾ ਸਾਰਿਆਂ ਦਾ ਇਹੀ ਫਰਜ਼ ਬਣਦਾ ਹੈ, ਗੁੱਸੇ ਗਿਲੇ ਭੁਲਾਓ। ਜਦ ਤੱਕ ਆਜ਼ਾਦੀ ਨਹੀਂ ਮਿਲਦੀ ਸਾਨੂੰ ਇੱਕ ਮੁੱਠ ਹੋਣ ਦੀ ਜ਼ਰੂਰਤ ਹੈ। ਮੈਂ ਧੰਨਵਾਦ ਕਰੂੰਗਾ ਜਿਹੜੇ ਸਾਡੇ ਵੀਰ ਦੂਰੋਂ ਨੇੜਿਓਂ ਚੱਲ ਕੇ ਯੂਕੇ ਤੋਂ ਖਾਸ ਤੌਰ ਤੇ ਨਿਊਯਾਰਕ ਪਹੁੰਚੇ ਹਨ, ਵਧਾਈ ਦੇ ਪਾਤਰ ਹਨ। ਇਸੇ ਤਰ੍ਹਾਂ ਜਿੰਨੇ ਵੀਰ ਆਏ ਹਨ, ਇਹਨਾਂ ਸਭ ਨੂੰ ਕੌਮ ਦਾ ਦੁੱਖ ਹੈ। ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਨਾਲ ਇਟਲੀ ਤੋਂ ਜਸਵੀਰ ਸਿੰਘ ਜੀ ਇੱਥੇ ਮੌਜੂਦ ਨੇ। ਇਹਨਾਂ ਦੇ ਵਿਚਾਰ ਜਾਣਦੇ ਅੱਜ ਦੀ ਕਨਵੈਨਸ਼ਨ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇਟਲੀ ਤੋਂ ਇੱਥੇ ਨਿਊਯਾਰਕ ਪਹੁੰਚੇ ਹੋ? ਬੜਾ ਹੀ ਵਡਭਾਗਾ ਦਿਨ ਹੈ ਅੱਜ। ਵਰਲਡ ਸਿੱਖ ਕਨਵੈਨਸ਼ਨ ਜਿਹੜੀ ਹੋ ਰਹੀ ਹੈ ਵਰਲਡ ਸਿੱਖ ਪਾਰਲੀਮੈਂਟ ਵਾਸਤੇ, ਅਸੀਂ ਇਟਲੀ ਤੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਟਲੀ ਦੇ ਨੁਮਾਇੰਦੇ ਅੱਜ ਇੱਥੇ ਪਹੁੰਚੇ ਹਾਂ। ਦਾਸ ਜਸਵੀਰ ਸਿੰਘ। ਇਟਲੀ ਦੇ ਵਿੱਚ 60 ਦੇ ਕਰੀਬ ਗੁਰਦੁਆਰਾ ਸਾਹਿਬ ਨੇ, ਜਿਨ੍ਹਾਂ ਦੀ ਤੇ 10 ਜਥੇਬੰਦੀਆਂ ਸਾਡੇ ਨਾਲ ਵਰਕ ਕਰ ਰਹੀਆਂ ਨੇ। ਸੋ ਇਹ ਜੋ ਉਪਰਾਲਾ ਕੀਤਾ ਗਿਆ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਵਰਲਡ ਸਿੱਖ ਪਾਰਲੀਮੈਂਟ ਬਣਾਈ ਜਾਵੇ, ਅਸੀਂ ਇਸ ਦੀ ਪੁਰਜ਼ੋਰ ਹਮਾਇਤ ਕਰਦੇ ਹਾਂ। ਤੇ
ਇਟਲੀ ਦੀਆਂ ਸਮੁੱਚੀਆਂ ਗੁਰੂ ਨਾਨਕ ਨਾਂ ਲੇਵਾ ਸਿੱਖ ਸੰਗਤਾਂ ਵੱਲੋਂ ਸੁਨੇਹਾ ਲੈ ਕੇ ਪਹੁੰਚੇ ਆ ਇੱਥੇ। ਵਰਲਡ ਸਿੱਖ ਪਾਰਲੀਮੈਂਟ ਜਿਹੜੀ ਆ ਬਣਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਕੁਲਦੀਪ ਸਿੰਘ ਢਿੱਲੋਂ ਹੋਣਾ ਦਾ। ਸੋ ਨਾਲ ਹੀ ਬੇਨਤੀ ਕਰ ਦਈਏ ਕਿ ਜੋ ਕੱਲ ਦਾ ਪ੍ਰੋਗਰਾਮ ਅੱਗੇ ਵੀ ਗੱਲ ਕੀਤੀ ਗਈ ਸੀ, ਸੌਰੀ ਅਸੀਂ ਕੈਲੀਫੋਰਨੀਆ ਹੋਣ ਦੇ ਕਾਰਨ ਕਿ ਜਦੋਂ ਗੂਗਲ ਮੈਪ ਤੇ ਵੀ ਸਰਚ ਕਰੀ ਤਾਂ ਜਮਾਇਕਾ ਦੇ ਕੁਈਨਸ ਵਿਲੇਜ ਇਕੱਠੀਆਂ ਹੀ ਨਜ਼ਰ ਆਉਂਦੀਆਂ ਨੇ, ਨਾਲ ਫਲਸ਼ਿੰਗ ਵੀ ਸਾਨੂੰ ਇੱਕੋ ਜਿਹਾ ਹੀ ਲੱਗਦਾ। ਸੋ ਬੇਨਤੀ ਕਰਦੇ ਹਾਂ ਗੁਰਦੁਆਰਾ ਸਾਹਿਬ 222-31 96th ਐਵਨਿਊ ਜਮੈਕਾ ਦੇ ਵਿੱਚ ਕੁਈਨਸ ਵਿਲੇਜ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੈ, ਕੱਲ ਉੱਥੇ 11 ਵਜੇ ਤੋਂ ਦੂਜਾ ਸੈਸ਼ਨ ਜਿਹੜਾ ਆਪਾਂ ਕੰਟੀਨਿਊ ਕਰਾਂਗੇ, ਜਿਹੜਾ ਕਿ ਇਹ 2 ਦਿਨ ਦਾ ਪ੍ਰੋਗਰਾਮ ਲਿਖਿਆ ਗਿਆ ਸੀ। ਸੋ ਜਿਹੜੇ ਵਿਚਾਰ ਕੁਝ ਰਹਿ ਗਏ ਨੇ, ਜਿਹੜੇ ਬੁਲਾਰਿਆਂ ਦੇ ਵਿਚਾਰ ਜਿਹੜੇ ਪੂਰੀ ਤਰ੍ਹਾਂ ਨਹੀਂ ਵੀ ਕਰ ਸਕੇ, ਡੈਫੀਨਿਟਲੀ ਕੱਲ ਆਪਾਂ ਉਹਨਾਂ ਨੂੰ ਖੁੱਲ੍ਹਾ ਮੌਕਾ ਵੀ ਦੇਵਾਂਗੇ। ਕੁਝ ਹੋਰ ਵੀ ਪਤਵੰਤੇ ਸੱਜਣ ਜਿਹੜੇ ਲੇਟ ਆਏ ਨੇ ਜਾਂ ਉਹਨਾਂ ਨੇ ਆਪਣਾ ਨਾਂ ਨਹੀਂ ਲਿਖਾ ਸਕੇ, ਜਾਂ ਤੁਹਾਨੂੰ ਲੱਗਦੇ ਉਹਨਾਂ ਦੇ ਵਿਚਾਰ ਆਪਾਂ ਨੂੰ ਲੈਣੇ ਬਹੁਤ ਜ਼ਰੂਰੀ ਨੇ, ਤੁਸੀਂ ਮੇਰੇ ਤੱਕ ਆਪਣਾ ਮੈਸੇਜ ਜ਼ਰੂਰ ਪਹੁੰਚਾਓ। ਅੱਜ ਨਹੀਂ ਤੇ ਕੱਲ ਅਸੀਂ ਉਹਨਾਂ ਨੂੰ ਜ਼ਰੂਰ। ਇੱਕ ਜਿਹੜਾ ਢਾਂਚਾ ਹੈ, ਜਿਹੜਾ ਪਲੇਟਫਾਰਮ ਹੈ, ਇਹ ਆਲ ਇਨਕਲੂਸਿਵ ਦੀ ਜਿੱਥੇ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ ਇਹਨਾਂ ਸਟੇਜਾਂ ਤੇ, ਇਹਨਾਂ ਪਲੇਟਫਾਰਮਾਂ ਤੇ ਆਪਣੀ ਗੱਲ ਕਰਨ ਦਾ। ਨਾਲ ਹੀ ਮੈਂ ਹੁਣ ਬੇਨਤੀ ਕਰਾਂ, ਭਾਈ ਗੁਰਚਰਨ ਸਿੰਘ ਜੀ ਜਰਮਨੀ ਤੋਂ ਸਾਡੇ ਨਾਲ ਇੱਥੇ ਮੌਜੂਦ ਨੇ। ਜਰਮਨ ਦੇ ਵਿੱਚ ਸਿੱਖ ਫੈਡਰੇਸ਼ਨ ਦੇ ਨਾਲ ਸੇਵਾ ਕੀਤੀ ਇਹਨਾਂ ਨੇ, ਕਰ ਵੀ ਰਹੇ ਨੇ। ਕੋਆਰਡੀਨੇਟਰ ਜਿਹੜੇ ਨੇ ਗੁਰਦੁਆਰਾ ਸਾਹਿਬਾਨ, ਜਿੰਨੀਆਂ ਵੀ ਗੁਰਦੁਆਰਾ ਸਾਹਿਬਾਨ ਨੇ ਜਰਮਨ ਦੇ ਵਿੱਚ, ਉਹਨਾਂ ਦੀ ਕੋਆਰਡੀਨੇਸ਼ਨ ਵੀ ਕਰਦੇ ਨੇ। ਜਨਰਲ ਸੈਕਟਰੀ ਨੇ ਸਿੱਖ ਸੈਂਟਰ ਫਰੈਂਕਫਰਟ ਦੇ ਵਿੱਚ, ਜਿਹੜਾ ਕਿ ਇੱਕ ਬਹੁਤ ਵੱਡਾ ਜਰਮਨ ਦਾ ਗੁਰਦੁਆਰਾ ਸਾਹਿਬ ਆ, ਆਪਾਂ ਸਾਰੇ ਜਾਣਦੇ ਹਾਂ। ਸੋ ਭਾਈ ਗੁਰਚਰਨ ਸਿੰਘ ਜੀ ਇਹਨਾਂ ਹੀ ਕਹਿੰਦਾ ਹੋਇਆ ਕਿ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰਨ। 5 ਤੋਂ 7 ਮਿੰਟ ਦੇ ਵਿੱਚ ਵਿੱਚ ਉਹ ਆਪਣੇ ਵਿਚਾਰ ਤੁਹਾਡੇ ਨਾਲ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਉਜਲੇ ਭਵਿੱਖ ਲਈ ਸਿੱਖ ਕੌਮ ਦੇ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਵਰਲਡ ਸਿੱਖ ਪਾਰਲੀਮੈਂਟ ਦਾ ਸੰਗਠਨ ਕਰਨ ਜਾ ਰਹੇ ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਕਿ ਉਹ ਸਿੱਖ ਕੌਮ ਦੇ ਸੂਰਬੀਰ ਯੋਧੇ ਭਾਈ ਜਗਤਾਰ ਸਿੰਘ ਜੀ ਹਵਾਰਾ ਨੇ ਸਿੱਖ ਕੌਮ ਦੇ ਉਜਲੇ ਭਵਿੱਖ ਲਈ ਜਾਂ ਸਿੱਖ ਕੌਮ ਨੂੰ ਆ ਰਹੀਆਂ ਦਰਵੇਸ਼ ਸਮੱਸਿਆਵਾਂ ਲਈ ਜੋ ਇੱਕ ਨਿਮਰਤਾਪੂਰਕ ਵਰਲਡ ਸਿੱਖ ਪਾਰਲੀਮੈਂਟ ਹੋਂਦ 'ਚ ਲਿਆਉਣ ਲਈ ਇਹ ਉਪਰਾਲਾ ਕੀਤਾ ਹੈ। ਅਸੀਂ ਜੋ ਜਰਮਨ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਸਮਰਪਿਤ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਸਿੱਖ ਕੌਮ ਦੀ ਆਜ਼ਾਦੀ ਦੇ ਸੰਘਰਸ਼ ਲਈ ਯਤਨਸ਼ੀਲ ਬੱਬਰ ਖਾਲਸਾ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਜਰਮਨੀ ਤੇ ਇਸੇ ਤਰ੍ਹਾਂ ਜੋ ਸਾਡੀ ਉੱਥੇ ਸਿੱਖ ਕੌਮ ਦਾ ਹਿੱਸਾ ਜੋ ਬਾਬਾ ਮੱਖਣ ਸ਼ਾਹ ਲਵਾਣਾ ਵੈਲਫੇਅਰ ਐਸੋਸੀਏਸ਼ਨ ਤੇ ਸਿੰਘ ਸਭਾ ਜਰਮਨੀ ਵੱਲੋਂ ਜੋ ਇਸ ਉਪਰਾਲੇ ਲਈ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ ਹੈ, ਅਸੀਂ ਪੂਰਨ ਇਸ ਦੀ ਹਮਾਇਤ ਕਰਦੇ ਹਾਂ। ਤੇ ਜਿਵੇਂ ਇੱਥੇ ਆਪ ਜੀ ਨੇ ਇਹ ਦੇਖਿਆ ਹੈ ਕਿ ਵਰਲਡ ਸਿੱਖ ਪਾਰਲੀਮੈਂਟ ਜੇ ਸਾਡੀ ਇਹ ਹੋਂਦ ਵਿੱਚ ਆਉਂਦੀ ਹੈ ਤੇ ਇਸ ਦੇ ਜੋ ਕੰਮ ਹਨ, ਮੈਂ ਜੇ ਗੱਲ ਕਰਾਂ ਗੁਰਦੁਆਰਿਆਂ ਦੇ ਸੰਬੰਧ ਦੇ ਵਿੱਚ, ਅੱਜ ਜਿੱਥੇ ਜਿੱਥੇ ਵੀ ਸਿੱਖ ਗਿਆ, ਸਿੱਖ ਨੇ ਆਪਣੇ ਗੁਰੂ ਸਿਧਾਂਤ ਨਾਲ, ਆਪਣੇ ਗੁਰੂ ਨਾਲ ਸਾਂਝ ਪਾਉਣ ਲਈ ਉੱਥੇ ਗੁਰਦੁਆਰਾ ਸਾਹਿਬ ਬਣਾਏ ਤੇ ਉਹਨਾਂ ਗੁਰਦੁਆਰਿਆਂ ਦੇ ਸਾਹਿਬ
ਅੱਜ ਜੋ ਸਾਡੀ ਏਕਤਾ ਦਾ ਕਨਸੈਪਟ ਹੈ, ਆਪਾਂ ਦੇਖਦੇ ਹਾਂ ਜਦੋਂ ਵਰਲਡ ਸਿੱਖ ਪਾਰਲੀਮੈਂਟ ਹੋਂਦ ਵਿੱਚ ਆਉਂਦੀ ਹੈ ਤੇ ਜੋ ਸਾਡੇ ਗੁਰਦੁਆਰਿਆਂ ਦਾ ਚੋਣ ਦਾ ਸਿਸਟਮ ਹੈ, ਉਸ ਦੇ ਵਿੱਚ ਇੱਕ ਬਹੁਤ ਵੱਡੇ ਸੁਧਾਰ ਦੀ ਲੋੜ ਹੈ ਕਿ ਉਹ ਚੋਣ ਸਿਸਟਮ ਗੁਰਮਤ ਅਨੁਕੂਲ ਚੋਣ ਦਾ ਨਾ ਹੋ ਕੇ ਯੋਗਤਾ ਦੇ ਅਨੁਸਾਰ ਸਿਲੈਕਸ਼ਨ ਦਾ ਹੋਵੇ। ਇਹ ਵੀ ਸਾਡੀ ਇੱਕ ਵਰਲਡ ਸਿੱਖ ਪਾਰਲੀਮੈਂਟ ਦਾ ਬਹੁਤ ਵੱਡਾ ਕੰਮ ਹੈ। ਤੇ ਇਸ ਦੇ ਨਾਲ ਜੇ ਆਪਾਂ ਗੱਲ ਕਰੀਏ ਏਕਤਾ ਦੀ, ਏਕਤਾ ਵੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੀ ਦਰਜ ਹੈ ਤੇ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਇੱਕ ਗ੍ਰੰਥ, ਇੱਕ ਪੰਥ ਤੇ ਸਿੱਖ ਕੌਮ ਦੀ ਜੋ ਇਸ ਵੇਲੇ ਪੰਥ ਪ੍ਰਮਾਣਿਤ ਰਹਿਤ ਮਰਿਆਦਾ, ਸਿੱਖ ਰਹਿਤ ਮਰਿਆਦਾ ਤੇ ਸਿੱਖ ਕੌਮ ਦਾ ਜੋ ਵੱਖਰੀ ਪਹਿਚਾਣ ਦਾ ਪ੍ਰਤੀਕ ਮੂਲ ਨਾਨਕਸ਼ਾਹੀ ਕੈਲੰਡਰ ਜੋ ਸਰਦਾਰ ਪਾਲ ਸਿੰਘ ਜੀ ਨੇ ਬੜੀ ਮਿਹਨਤ ਕਰਕੇ ਸਿੱਖ ਕੌਮ ਦੀ ਝੋਲੀ ਪਾਇਆ ਹੈ। ਇਹ ਜਦੋਂ ਤੋਂ ਵੀ ਸਰਦਾਰ ਪਾਲ ਸਿੰਘ ਜੀ ਪੁਰੇਵਾਲ ਨੇ ਸਿੱਖ ਕੌਮ ਦੀ ਝੋਲੀ 'ਚ ਪਾਇਆ, ਜੋ ਸਾਡੀਆਂ 10 ਤਕਰੀਬਨ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹਨ, ਅਸੀਂ ਉਸੇ ਦਿਨ ਤੋਂ ਹੀ ਇਸ ਨਾਨਕਸ਼ਾਹੀ ਮੂਲ ਕੈਲੰਡਰ ਦੇ ਅਨੁਸਾਰ ਹੀ ਆਪਣੇ ਉੱਥੇ ਗੁਰਪੁਰਬ ਜਾਂ ਜਿਹੜੇ ਦਿਹਾੜੇ ਮਨਾਉਂਦੇ ਹਾਂ, ਕਿਉਂਕਿ ਇਹ ਸਾਡੇ ਕੋਲ ਇਸ ਵੇਲੇ ਜਿਹੜਾ ਸਾਡਾ ਏਕਤਾ ਦਾ ਮੂਲ ਸਿਧਾਂਤ ਆ ਉਹ ਇਹੀ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਅਤੇ ਪੰਥ ਅਤੇ ਜੋ ਪੰਥ ਦੀ ਜੋ ਸਾਡੀ ਸਿੱਖ ਰਹਿਤ ਮਰਿਆਦਾ ਅਤੇ ਇਸ ਦੇ ਨਾਲ ਜੋ ਸਾਡਾ ਨਿਸ਼ਾਨਾ ਹੈ, ਇਹਦੇ ਵਿੱਚ ਕੋਈ ਭੁਲੇਖਾ ਨਹੀਂ, ਕੋਈ ਦੋ ਰਾਵਾਂ ਨਹੀਂ। ਇਹ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਤੇ ਉਹਨਾਂ ਸ਼ਹੀਦਾਂ ਨਾਲ ਪ੍ਰਣ ਹੈ ਕਿ ਜਿਸ ਕਾਰਜ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਉਸ ਕਾਰਜ ਨੂੰ ਪੂਰਾ ਕਰਨ ਲਈ ਅੰਤਲੇ ਸਵਾਸਾਂ ਤੱਕ ਆਪਣਾ ਬਣਦਾ ਯੋਗ ਇਸ ਸਿੱਖ ਕੌਮ ਦੇ ਵੱਖਰੇ ਦੇਸ਼ ਖਾਲਿਸਤਾਨ ਲਈ ਪਾਉਂਦੇ ਰਹਾਂਗੇ। ਕਿ ਪਰ ਖਾਲਿਸਤਾਨ ਦਾ ਜੋ ਵਿਧਾਨ, ਜੋ ਸੰਵਿਧਾਨ ਆ, ਜੇ ਅੱਜ ਲੋੜ ਆ ਉਸ ਨੂੰ ਦੇਖਣ ਦੀ, ਤਾਂ ਉਹ ਸਾਡੀ ਸਿੱਖ ਕੌਮ ਦੇ ਸੂਰਬੀਰ ਯੋਧੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜਾਂ ਆਪਾਂ ਦੁਸ਼ਮਣ ਵੀ ਉਹਨਾਂ ਦਾ ਲੋਹਾ ਮੰਨਣ ਤੋਂ ਰਹਿ ਨਾ ਸਕਿਆ। ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ ਦੀ ਰਾਸ਼ਟਰਪਤੀ ਦੇ ਨਾਂ ਲਿਖੀ ਜੋ ਚਿੱਠੀ ਹੈ, ਉਸ ਨੂੰ ਆਪਾਂ ਜੇ ਧਿਆਨ ਨਾਲ ਵਾਚੀਏ, ਉਸ ਅਨੁਸਾਰੀ ਜਿਹੜਾ ਖਾਲਿਸਤਾਨ ਹੋਊਗਾ, ਮੈਂ ਕਹਿੰਦਾ ਵੀ ਸਿੱਖ ਤਾਂ ਕੀ ਕੋਈ ਦੁਨੀਆ ਦਾ ਮਨੁੱਖ ਵੀ ਉਸ ਤੋਂ ਮੁਨਕਰ ਨਹੀਂ ਹੋ ਸਕਦਾ। ਸਾਡੀ ਸਿੱਖ ਕੌਮ ਦੇ ਜੋ ਜਥੇਦਾਰ ਭਾਈ ਜਗਤਾਰ ਸਿੰਘ ਜੀ ਹੁਣਾਂ ਦਾ ਸੁਪਨਾ ਕੌਮ ਨੂੰ ਇਕੱਠਾ ਕਰਨ ਦਾ, ਅਸੀਂ ਉਸ ਸੁਪਨੇ ਦੇ ਅਨੁਸਾਰ ਉਹਨਾਂ ਦੇ ਹਰ ਬੋਲਾਂ ਤੇ ਫੁੱਲ ਚੜਾਉਂਦੇ ਹੋਏ ਤੇ ਉਹਨਾਂ ਦੇ ਸਿੱਖ ਕੌਮ ਦੇ ਵੱਖਰੇ ਰਾਜ ਲਈ ਵਿੱਚ ਆਪਣਾ ਪੂਰਾ ਯੋਗਦਾਨ ਪਾਉਂਦੇ ਰਹਾਂਗੇ। ਭੁੱਲਾਂ ਚੁੱਕਾਂ ਦੀ ਖੇਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਿਸ਼ੀਗਨ ਕਲਾਮਜ਼ ਤੋਂ ਜੋ ਇਹ ਉਪਰਾਲਾ ਸਿੱਖ ਵਰਲਡ ਸਿੱਖ ਪਾਰਲੀਮੈਂਟ ਬਣਾਉਣ ਦਾ ਉਦਮੀ ਸਿੱਖਾਂ ਵੱਲੋਂ ਕੀਤਾ ਗਿਆ, ਜੋ ਕਿ ਸਮੇਂ ਦੀ ਜ਼ਰੂਰਤ ਸੀ। ਤਾਂਗ ਵੀ ਸੀ ਮਨ 'ਚ ਇਸ ਗੱਲ ਦੀ ਵੀ ਸਾਡੇ ਕੋਲ ਇਹੋ ਜਿਹੀਆਂ ਆਰਗੇਨਾਈਜ਼ੇਸ਼ਨਾਂ, ਸਾਰੀਆਂ ਆਰਗੇਨਾਈਜ਼ੇਸ਼ਨਾਂ ਰਲ ਕੇ ਇੱਕ ਇਹੋ ਜਿਹੀ ਜਥੇਬੰਦੀ ਬਣਾਈ ਜਾਵੇ ਜਿਹੜੀ ਕਿਸੇ ਵੀ ਸਿੱਖਾਂ ਦੇ ਮਸਲੇ 'ਤੇ ਕਿਸੇ ਜਾ ਕੇ ਗੱਲ ਕਰ ਸਕੇ। ਇਹ ਬਹੁਤ ਚੰਗਾ ਉਪਰਾਲਾ ਹੈ। ਸਾਨੂੰ ਸਭ ਨੂੰ ਆਪਦੇ ਮਤ ਭੇਦ ਭੁੱਲ ਕੇ ਤੇ ਇਸ ਵੇਲੇ ਸਾਨੂੰ ਇਸ ਉਦਮ ਦੇ ਨਾਲ ਰਲਣਾ ਚਾਹੀਦਾ, ਸਾਨੂੰ ਇਕੱਠੇ ਹੋ ਕੇ ਕਰਨਾ ਚਾਹੀਦਾ। ਵੱਖਰੇ ਰਹਿ ਕੇ ਅਸੀਂ ਬਹੁਤ ਕੁਝ ਦੇਖ ਲਿਆ, ਕੁਛ ਨਹੀਂ ਪੱਲੇ ਪਿਆ, ਪਰ ਸਾਨੂੰ ਇਕੱਠੇ ਹੋ ਕੇ ਉਦਮ ਕਰਾਂਗੇ ਤਾਂ ਹੀ ਪ੍ਰਾਪਤੀ ਕਰ ਸਕਦੇ ਹਾਂ। ਇਕੱਠ ਦੇ ਵਿੱਚ ਹੀ ਪ੍ਰਾਪਤੀ ਹੈ। ਸੋ ਜੋ ਇਸ ਸਾਰੇ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਹਨ, ਉਹਨਾਂ ਸੱਜਣਾ ਦਾ ਬੜਾ ਬੜਾ ਧੰਨਵਾਦ ਹੈ। ਬਹੁਤ ਮਹਾਰਾਜ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਆਓ ਰਲ ਮਿਲ ਕੇ ਆਪਾਂ ਇਸ ਉਦਮ ਨੂੰ ਹੋਰ ਅੱਗੇ ਲੈ ਕੇ ਤੁਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਅਸੀਂ ਫਲਸ਼ਿੰਗ ਨਿਊਯਾਰਕ ਵਿਖੇ ਸਮੁੱਚੇ ਦੁਨੀਆ ਭਰ ਵਿੱਚੋਂ ਸਿੱਖ ਭਾਈ ਜਗਤਾਰ ਸਿੰਘ ਜੀ ਹਵਾਰਾ,
ਜਥੇਦਾਰ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਆਧਾਰਿਤ ਜੋ ਪੰਥਕ ਦਰਦੀ ਹਨ, ਜਾਗਦੀ ਜ਼ਮੀਰ ਵਾਲੇ ਗੁਰਸਿੱਖ, ਜੋ ਕਿ 2015 ਵਿੱਚ ਚੱਬੇ ਦੀ ਧਰਤੀ 'ਤੇ ਸਰਬੱਤ ਖਾਲਸਾ ਨੇ ਜਥੇਦਾਰ ਹਵਾਰਾ ਜੀ ਨੂੰ ਅਕਾਲ ਤਖਤ ਦਾ ਜਥੇਦਾਰ ਥਾਪਿਆ ਸੀ ਤੇ ਉਹਨਾਂ ਦੇ ਜੇਲ੍ਹ ਵਿੱਚ ਹੋਣ ਦਾ ਕਾਰਨ ਉਦੋਂ ਹੀ ਪ੍ਰਣ ਕੀਤਾ ਗਿਆ ਸੀ ਕਿ ਵਰਲਡ ਸਿੱਖ ਪਾਰਲੀਮੈਂਟ ਸਿੱਖਾਂ ਦੇ ਧਾਰਮਿਕ, ਆਰਥਿਕ, ਸਮਾਜਿਕ ਤੇ ਰਾਜਨੀਤਿਕ ਮਸਲਿਆਂ ਵਾਸਤੇ ਵਰਲਡ ਸਿੱਖ ਪਾਰਲੀਮੈਂਟ ਬਣਾਈ ਜਾਵੇ, ਕਿਉਂਕਿ ਦੁਨੀਆ ਭਰ ਦੇ ਸਿੱਖ ਜਿਹੜੇ ਹਨ ਉਹ ਪੰਜਾਬ ਵਿੱਚ ਖਾਸ ਕਰਕੇ 1947 ਤੋਂ ਬਾਅਦ ਅੱਜ ਤੱਕ ਤੇ ਖਾਸ ਕਰਕੇ 1984 ਜੂਨ 1984 ਨਵੰਬਰ 1984 ਤੇ ਅੱਜ ਤੱਕ ਜੋ ਹਿੰਦੁਸਤਾਨ ਦੀ ਧਰਤੀ ਅੰਦਰ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ, ਉਸ ਵਾਸਤੇ ਦੁਨੀਆ ਭਰ ਦੇ ਸਿੱਖ ਮਿਲ ਕੇ ਕੋਈ ਐਸਾ ਮਿਸ਼ਨ ਤਿਆਰ ਕਰ ਸਕਣ ਜਿਹਦੇ ਨਾਲ ਕਿ ਸਿੱਖਾਂ ਦੀ ਆਪਣੀ ਹੋਂਦ ਪੰਜਾਬ ਵਿੱਚ ਜੋ ਨੌਜਵਾਨ 1984 ਜੂਨ ਤੋਂ ਲੈ ਕੇ ਅੱਜ ਤੱਕ ਬਿਨਾਂ ਵਜ੍ਹਾ ਸ਼ਹੀਦ ਕਰ ਦਿੱਤੇ ਗਏ ਹਨ, ਜੇਲ੍ਹਾਂ ਵਿੱਚ ਬੰਦ ਹਨ ਔਰ ਸਿੱਖਾਂ ਨੂੰ ਹਿੰਦੁਸਤਾਨ ਵਿੱਚ ਦੂਜੇ ਨੰਬਰ ਦੇ ਸ਼ਹਿਰੀ ਸਮਝਿਆ ਜਾ ਰਿਹਾ ਹੈ। ਇਹਨਾਂ ਸਾਰਿਆਂ ਜੋ ਗੱਲਾਂ ਹਨ, ਪ੍ਰੋਗਰਾਮ ਹਨ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਠੀਕ ਤਰੀਕੇ ਨਾਲ ਦੇ ਕੇ ਹੱਲ ਕੀਤਾ ਜਾ ਸਕੇ। ਅੱਜ ਫਲਸ਼ਿੰਗ ਨਿਊਯਾਰਕ ਦੀ ਧਰਤੀ ਉੱਤੇ ਉਸ ਅਨੁਸਾਰ ਵਰਲਡ ਸਿੱਖ ਪਾਰਲੀਮੈਂਟ ਦੀ ਕਨਵੈਨਸ਼ਨ ਹੋ ਰਹੀ ਹੈ। ਦੁਨੀਆ ਭਰ ਵਿੱਚੋਂ ਨੁਮਾਇੰਦੇ ਜੋ ਵੱਖ-ਵੱਖ ਜਥੇਬੰਦੀਆਂ ਦੇ ਔਰ ਵੱਖ-ਵੱਖ ਵਿਦਵਾਨ ਜੋ ਪੰਜਾਬ ਵਿੱਚੋਂ ਅਮਰੀਕਾ, ਕੈਨੇਡਾ, ਯੂਰਪ, ਆਸਟ੍ਰੇਲੀਆ ਆਦਿ ਦੇਸ਼ਾਂ ਵਿੱਚੋਂ ਪਹੁੰਚ ਗਏ ਹਨ, ਪਹੁੰਚ ਰਹੇ ਹਨ। ਸਤਿਗੁਰੂ ਕਿਰਪਾ ਕਰਨ ਅੱਜ ਦਾ ਦਿਨ ਜੋ ਹੈ ਪੰਥ ਵਾਸਤੇ, ਸਿੱਖਾਂ ਵਾਸਤੇ ਬਹੁਤ ਹੀ ਭਾਗਾਂ ਵਾਲਾ ਦਿਨ ਹੋਵੇਗਾ, ਕਿਉਂਕਿ ਦੁਨੀਆ ਭਰ ਵਿੱਚ ਸਿੱਖਾਂ ਦੇ ਜੋ ਮਸਲੇ ਹਨ ਉਹ ਵੱਖ-ਵੱਖ ਤਰੀਕਿਆਂ ਨਾਲ, ਚਾਹੇ ਉਹ ਹਿਊਮਨ ਰਾਈਟਸ ਦੇ ਹਨ, ਚਾਹੇ ਧਾਰਮਿਕ ਹਨ, ਚਾਹੇ ਰਾਜਨੀਤਿਕ ਹਨ, ਚਾਹੇ ਆਰਥਿਕ ਹਨ, ਸਮਾਜਿਕ ਹਨ, ਸਾਰਿਆਂ ਵਾਸਤੇ ਜੋ ਹੈ ਦਿਸ਼ਾ ਨਿਰਦੇਸ਼ ਉਹ ਜਾਰੀ ਕੀਤੇ ਜਾ ਰਹੇ ਹਨ। ਮੈਂ ਸਮਝਦਾ ਹਾਂ ਕਿ ਦੁਨੀਆ ਭਰ ਦਾ ਜੋ ਵੀ ਸਿੱਖ ਹੈ, ਇਹ ਸਭ ਜੋ ਪ੍ਰੋਗਰਾਮ ਹੈ ਭਾਈ ਜਗਤਾਰ ਸਿੰਘ ਜੀ ਹਵਾਰਾ ਤੋਂ ਦਿਸ਼ਾ ਨਿਰਦੇਸ਼ ਲੈ ਕੇ ਔਰ ਸਮੁੱਚੇ ਬੁੱਧੀਜੀਵੀ ਸਿੱਖ ਕੌਮ ਜਿਹੜੀ ਹੈ ਉਹ ਇਕੱਠੀ ਹੋ ਕੇ ਔਰ ਕੌਮ ਨੂੰ ਦਰਪੇਸ਼ ਆ ਰਹੀਆਂ ਜੋ ਮੁਸ਼ਕਲਾਂ ਹਨ ਪੁਰਾਤਨ ਤੋਂ ਅੱਜ ਤੱਕ ਤੇ ਅੱਜ ਤੋਂ ਅਗਲੇ ਸਮੇਂ ਵਿੱਚ ਜੋ ਸਪਸ਼ਟ ਰੂਪ ਵਿੱਚ ਨਜ਼ਰ ਆ ਰਿਹਾ ਹੈ, ਉਹਨਾਂ ਨੂੰ ਹੱਲ ਕਰਨ ਵਾਸਤੇ ਸਤਿਗੁਰੂ ਕਿਰਪਾ ਕਰਨ, ਸਮੁੱਚੀ ਸਿੱਖ ਕੌਮ ਸਿਰ ਜੋੜ ਕੇ ਬੈਠੇ ਔਰ ਹਰ ਮਸਲੇ ਦਾ ਹੱਲ ਜਿਹੜਾ ਹੈ ਉਹ ਬਹੁਤ ਜਲਦੀ ਹੋ ਸਕਦਾ ਹੈ। ਇਹਨਾਂ ਸ਼ਬਦਾਂ ਨਾਲ ਹੀ ਕਿਸੇ ਵੀ ਭੁੱਲ ਚੁੱਕ ਲਈ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੇ ਸਾਧ ਸੰਗਤ ਜੀ, ਦਾਸ ਦਲਜੀਤ ਸਿੰਘ ਸਟਾਕਟਨ ਤੋਂ ਆਏ ਹਾਂ ਅਸੀਂ, ਕੈਲੀਫੋਰਨੀਆ ਤੋਂ। ਇੱਥੇ ਅੱਜ ਗੁਰਸਿੱਖਾਂ ਨੇ ਸਿੱਖ ਵਰਲਡ ਕਾਨਫਰੰਸ ਰੱਖੀ ਆ, ਵਰਲਡ ਸਿੱਖ ਕਾਨਫਰੰਸ ਰੱਖੀ ਹੈ ਇੱਥੇ, ਅਤੇ ਉਹ ਕਾਨਫਰੰਸ ਜਿਹੜੀ ਆ ਉਹ ਭਾਈ ਸਿੰਘ ਸਾਹਿਬ, ਸਰਦਾਰ ਜਗਤਾਰ ਸਿੰਘ ਜੀ ਹਵਾਰਾ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਸਿੱਖਾਂ ਨੂੰ ਕਿ ਵਰਲਡ ਵਾਈਡ ਇੱਕ ਪਾਰਲੀਮੈਂਟ ਬਣਾਈ ਜਾਵੇ ਜਿਹਦੇ ਵਿੱਚ ਸਾਰੇ ਸਿੱਖ ਇਨਵੋਲਵ ਹੋਣ। ਅਤੇ ਇੱਥੇ ਆਏ ਆ ਕਾਫੀ ਸਿੰਘ, ਸਾਰੇ ਨਿਊਜ਼ੀਲੈਂਡ, ਇਟਲੀ, ਜਰਮਨੀ, ਇੰਗਲੈਂਡ, ਆਸਟ੍ਰੇਲੀਆ, ਆਲ ਓਵਰ ਦਾ ਵਰਲਡ ਸਾਰੇ ਸਿੱਖ ਪਹੁੰਚੇ ਆ। ਅਤੇ ਮੇਰੀ ਸਾਰੇ ਗੁਰਸਿੱਖਾਂ ਨੂੰ ਬੇਨਤੀ ਹੈ, ਜਿਹੜੇ ਸਿੱਖ ਨਹੀਂ ਪਹੁੰਚ ਸਕੇ ਇੱਥੇ, ਉਹ ਜ਼ਰੂਰ ਇਹਦਾ ਹਿੱਸਾ ਬਣਨ ਅਤੇ ਆਪਣਾ ਬਣਦਾ ਯੋਗਦਾਨ ਪਾਉਣ, ਕਿਉਂਕਿ ਅੱਜ ਸਾਨੂੰ ਲੋੜ ਆ ਏਕਤਾ ਦੀ, ਸਾਨੂੰ ਲੋੜ ਆ ਅੱਜ ਪ੍ਰੇਮ ਦੀ, ਸਾਨੂੰ ਲੋੜ ਆ ਇਕੱਠੇ ਹੋਣ ਦੀ। ਤੁਸੀਂ ਸਾਰਿਆਂ ਨੇ ਵੇਖ ਲਿਆ ਵਾ ਜੋ ਸਿੱਖਾਂ ਨਾਲ ਹੋਣ ਡਿਆ ਵਾ, ਅੱਜ ਨਵਾਂ ਹੋਣ ਜਿਹੜੇ ਤੁਸੀਂ ਇੰਡੀਆ ਦੀ ਵੇਖਦੇ ਆ, ਅਤੇ ਜੇ ਪ੍ਰਧਾਨ ਮੰਤਰੀ ਇੰਗਲੈਂਡ ਕੈਨੇਡਾ ਦੇ ਗਏ ਆ ਅਤੇ ਨਾਲ ਜੇ ਸਿੱਖ ਗਏ ਆ ਅਤੇ ਉਹਨਾਂ ਨੂੰ ਕਿੰਨੀ ਐਲਰਜੀ ਹੋਈ ਆ। ਸੋ ਸਿੱਖਾਂ ਨੂੰ ਆਪਣੇ ਘਰ ਤੋਂ ਬਿਨਾਂ ਸਰਨਾ ਨਹੀਂ ਗਾ। ਜਿੰਨਾ ਚਿਰ ਸਿੱਖ ਨੂੰ ਆਪਣਾ ਘਰ ਨਹੀਂ ਮਿਲਦਾ ਉਹਨਾਂ ਚਿਰ ਆਪਣਾ ਗੁਜ਼ਾਰਾ ਨਹੀਂ ਹੋਣਾ। ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਸਾਰੇ ਜਾਣੇ ਜ਼ਰੂਰ ਹਿੱਸਾ ਬਣੋ ਇਸ ਕਨਵੈਨਸ਼ਨ ਦਾ।
ਪੁੱਤਰ ਜੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਰੇ ਸਿੰਘ ਅੱਜ ਇਕੱਠੇ ਹੋ ਕੇ ਆਟਵਾ ਸ਼ਹਿਰ ਤੋਂ ਆਏ ਹਾਂ ਤੇ ਵਰਲਡ ਸਿੱਖ ਪਾਰਲੀਮੈਂਟ ਦੇ ਬਾਰੇ ਦੇ ਵਿੱਚ ਜਿਹੜੀ ਇਕੱਤਰਤਾ ਹੋ ਰਹੀ ਹੈ ਉਹਦੇ ਬਾਰੇ ਦੇ ਵਿੱਚ ਸਾਰਾ ਕੁਝ ਇੱਥੇ ਦੇਖਣ ਵਾਸਤੇ ਤੇ ਸ਼ਮੂਲੀਅਤ ਕਰਨ ਵਾਸਤੇ ਤੇ ਸਾਰੇ ਵਰਲਡ ਦੇ ਸਿੱਖਾਂ ਨੂੰ ਬੇਨਤੀ ਹੈ ਵੀ ਜੇ ਕੁਝ ਲੈਣਾ ਜੇ ਕੁਝ ਕਰਨਾ ਤੇ ਇਕੱਠੇ ਹੋ ਕੇ ਕਰੀਏ, ਕਿਉਂਕਿ ਏਕੇ ਵਿੱਚ ਹੀ ਬਰਕਤ ਹੁੰਦੀ ਹੈ। ਬਸ ਏਕਾ ਬਣਾ ਲਈਏ ਆਪਾਂ ਤੇ ਬਾਕੀ ਸਾਰਾ ਕੁਝ ਫਿਰ ਤੁਹਾਡੇ ਚਰਨਾਂ ਦੇ ਵਿੱਚ ਆ। ਇੰਨੀਆਂ ਬੇਨਤੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਗੁਰਚਰਨ ਸਿੰਘ ਹੁਣਾਂ ਦਾ। ਨਾਲੇ ਨਾਲ ਬੇਨਤੀ ਕਰਦੇ ਹੀ ਭਾਈ ਕਰਨੈਲ ਸਿੰਘ ਜੀ ਕੈਲੀਫੋਰਨੀਆ ਤੋਂ ਵੀ ਆਪਣੇ ਕੋਲ ਪਹੁੰਚੇ ਹੋਏ ਨੇ, ਜੋ ਕਿ 15 ਮੈਂਬਰੀ ਕਮੇਟੀ ਨੇ ਅੱਗੇ ਸਟੈਪ ਚੱਕ ਕੇ ਕੁਝ ਨੋਮੀਨੇਟ ਕੀਤੇ ਸੀਗੇ ਸਿੰਘ। ਉਹਨਾਂ ਦੇ ਵਿੱਚੋਂ ਅਮਰੀਕਾ ਦੇ ਵਿੱਚੋਂ ਭਾਈ ਸਾਹਿਬ ਨੇ ਵਰਲਡ ਸਿੱਖ ਪਾਰਲੀਮੈਂਟ ਦਾ ਹਿੱਸਾ ਬਣੇ ਹੋਏ ਨੇ। ਉਹ ਵੀ ਆਪਣੇ ਨਾਲ 2-3 ਮਿੰਟ ਲਈ ਵਿਚਾਰ ਰੱਖਣਗੇ। ਸੋ ਨਾਲੇ ਬੇਨਤੀ ਕਰਾਂ ਸੁਖਰਾਜ ਸਿੰਘ ਜਿਹੜੇ ਆਸਟ੍ਰੇਲੀਆ ਤੋਂ ਆਏ ਹੋਏ ਨੇ ਉਹ ਵੀ ਲਾਗੇ ਆ ਜਾਣ ਤੇ ਆਪਣੇ ਕੋਲ ਇੰਟਰਨੈਸ਼ਨਲ ਲੈਵਲ ਤੇ ਵੱਖਰੇ ਵੱਖਰੇ ਕੰਟਰੀਆਂ ਤੋਂ ਆਪਣੇ ਸਿੰਘ ਆਏ ਹੋਏ ਨੇ ਜਿਨ੍ਹਾਂ ਦੇ ਆਪਾਂ ਵਿਚਾਰ ਲੈਣੇ ਨੇ। ਨਾਲੇ ਬੇਨਤੀ ਕਰਾਂ ਭਾਈ ਜਸਵੀਰ ਸਿੰਘ ਜੀ ਜੋ ਕਿ ਚੇਅਰਮੈਨ ਨੇ ਕੌਂਸਲ ਦੇ ਇਟਲੀ ਦੇ ਵਿੱਚ। ਸੋ ਹੁਣ ਹੌਲੀ ਹੌਲੀ ਆਪਾਂ ਜਰਮਨ ਤੋਂ ਇਟਲੀ ਵੱਲ ਨੂੰ ਤੁਰਦੇ ਹਾਂ। ਸੋ ਭਾਈ ਸਾਹਿਬ ਨੇ ਕਾਫੀ ਉੱਥੇ ਵਰਕ ਕੀਤਾ ਹੋਇਆ। ਉੱਥੇ ਦੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਜਿਹੜੀ ਉਹਦੇ ਵਿੱਚ ਵੀ ਇਹਨਾਂ ਦੀ ਇੱਕ ਅਹਿਮ ਭੂਮਿਕਾ ਆ। ਸੋ ਮੈਂ ਚਾਹੁੰਦਾ ਕਿ ਇਹ ਸੰਗਤਾਂ ਦੇ ਨਾਲ ਆਪਣੇ ਵਿਚਾਰ ਵੀ ਸ਼ੇਅਰ ਕਰਨ। ਸੋ ਨਾਲ ਆ ਕੇ ਆਪਣੇ ਇੰਟਰੋਡਕਸ਼ਨ ਵੀ ਥੋੜੀ ਜਿਹੀ ਦੇਣ ਕਿ ਉੱਥੇ ਕਿਵੇਂ ਵਰਕ ਕਰਦੇ ਨੇ, ਕਿਉਂਕਿ ਇਟਲੀ ਇੱਕ ਇਹੋ ਜਿਹਾ ਕੰਟਰੀ ਕਈ ਵਾਰੀ ਆਪਾਂ ਨੂੰ ਉਹਦੀ ਪੂਰੀ ਅਪਡੇਟ ਨਹੀਂ ਮਿਲਦੀ। ਉਸ ਤੋਂ ਬਾਅਦ ਛੋਟੇ ਛੋਟੇ ਹੋਰ ਕੰਟਰੀਜ਼ ਨੇ ਜਿਨ੍ਹਾਂ ਨੂੰ ਆਪਣੀ ਜਾਣਕਾਰੀ ਜਦੋਂ ਕਹਿ ਲਓਗੇ ਆਪਾਂ ਨੂੰ ਪੂਰੀ ਕਈ ਵਾਰੀ ਪਲੇਟਫਾਰਮਾਂ ਤੇ ਨਹੀਂ ਸਾਂਝੀ ਕੀਤੀ ਜਾਂਦੀ। ਸੋ ਭਾਈ ਜਸਵੀਰ ਸਿੰਘ ਜੀ ਨੂੰ ਬੇਨਤੀ ਕਰਦੇ ਹਾਂ ਇਟਲੀ ਤੋਂ ਉਹ ਆ ਕੇ ਆਪਣੇ ਵਿਚਾਰ ਸੰਗਤਾਂ ਦੇ ਨਾਲ ਰੱਖਣ। ਇਸ ਤੋਂ ਬਾਅਦ ਭਾਈ ਕਰਨੈਲ ਸਿੰਘ ਤੇ ਭਾਈ ਸੁਖਰਾਜ ਸਿੰਘ ਜੀ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। सूरज सो पहचानिए जो लड़े दीन के हेत, पुरजा पुरजा कट मरे कबू ना छाड़े खेत। अज दा दिन बड़ा ही वडभागा है क्योंकि तकरीबन पूरे वर्ल्ड तो सिख इत्थे पहुंचे ने। सो सब तो पहला सारिਆਂ ਨੂੰ जी आया आखदे होए मेरे तो पहला बहुत ही सूझवान सत्कारयोग वीरां ने अपने अपने विचार विस्तार दे विच रखे ने ते श्री अकाल तख्त साहब दे जथेदार भाई साहब भाई जगतार सिंह जी हवारा वालों जो आदेश ते संदेश दुनिया भर दे गुरु नानक नाम सिखां वास्ते उन्होंने जो पिछले समय दौरान सत्कारयोग वीर भाई अमर सिंह जी चाहल उन्होंने एडवोकेट उन्होंने पहला चिट्ठी पढ़ी है जिहड़ी उन्होंने आपां सारिਆਂ ने सुनिया है। सो अज लोड़ है सानू इकट्ठे होण दी एक मंच ते सारियां जथेबंदियां पंथ दर्दी सारे एक मंच ते इकट्ठे होइए। ਜਿਹੜਾ कि गल आपां जदों आउंदी है श्रोमणी गुरुद्वारा प्रबंधक कमेटी दी या दिल्ली सिख गुरुद्वारा प्रबंधक कमेटी दी, अज जिन्ने भी इतिहासक गुरुद्वारे ने उन्हां ते कंट्रोल उन्हां ते रहिंदा ही है। ये आपां सारिਆਂ ਨੂੰ पता है। अज लोड़ है सानू लक्ष्मण सिंह धारोवाल करतार सिंह झब्बर जिन्हां ने नरैणू महानता तो उदों इतिहासक गुरुद्वारे आजाद करवाए सी। ये तां ही संभव हो सकता है जे असीं साडी सिरमौर संस्था जिहड़ी है श्रोमणी गुरुद्वारा प्रबंधक कमेटी अमृतसर उन तो इतिहासक गुरुद्वारियां नूं आजाद करवाइए ते उस सुहिरद हत्थां विच
ਇਸ ਦਾ ਜਿਹੜਾ ਕੰਟਰੋਲ ਹੈ ਉਹ ਹੋਵੇ। ਇਹ ਤਾਂ ਹੀ ਸੰਭਵ ਹੈ ਜੇ ਸਮੁੱਚੇ ਸੰਸਾਰ ਦੀਆਂ ਜਥੇਬੰਦੀਆਂ ਤੇ ਪੰਜਾਬ ਦੇ ਵਿੱਚ ਵੀ ਉਪਰਾਲੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਆਪਾਂ ਸਹਿਯੋਗ ਕਰਕੇ ਜਦੋਂ ਵੀ ਇਲੈਕਸ਼ਨ ਆਉਂਦੀ ਹੈ ਉਹਦੇ ਵਿੱਚ ਆਪਣੇ ਵੱਧ ਤੋਂ ਵੱਧ ਨੁਮਾਇੰਦੇ ਖੜੇ ਕਰੀਏ ਤੇ ਉਹਨਾਂ ਨੂੰ ਜਿੱਤ ਪ੍ਰਾਪਤ ਹੋ ਸਕੇ। ਦਾਸ ਇਟਲੀ ਬਾਰੇ ਥੋੜਾ ਜ਼ਿਕਰ ਕਰਨਾ ਚਾਹੁੰਦਾ ਹੈ ਕਿਉਂਕਿ ਮੈਂ ਪਿਛਲੇ 30 ਸਾਲਾਂ ਤੋਂ ਇਟਲੀ ਦੇ ਵਿੱਚ ਰਹਿ ਰਿਹਾ ਤੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਟਲੀ ਜਿਹੜੀ ਕਿ ਨੈਸ਼ਨਲ ਬਾਡੀ ਹੈ ਉੱਥੇ ਦੀ ਉਹਦਾ ਮੁੱਖ ਸਲਾਹਕਾਰ ਵੀ ਹਾਂ ਤੇ ਸਿੱਖ ਕੌਂਸਲ ਇਟਲੀ ਨੂੰ ਰਨ ਕਰ ਰਹੇ ਹਾਂ। ਜਿਹੜੀ 60 ਦੇ ਕਰੀਬ ਇਟਲੀ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਸਿਰਫ ਇੱਕ ਧਿਰ ਹੈ ਜਿਹੜੀ ਕਿ ਸਾਨੂੰ ਜ਼ਿਆਦਾ ਸਹਿਯੋਗ ਨਹੀਂ ਦੇ ਰਹੀ, ਉਹ ਰਵਿਦਾਸ ਸਭਾਵਾਂ ਨਾਲ ਸੰਬੰਧਿਤ ਹੈ। ਬਾਕੀ ਤਕਰੀਬਨ 60 ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਇੱਕ ਮੰਚ ਤੇ ਇਕੱਠੀਆਂ ਨੇ। 10 ਵੱਖ-ਵੱਖ ਸੰਸਥਾਵਾਂ ਜਿਹੜੀਆਂ ਨੇ ਬਣੀਆਂ ਹੋਈਆਂ ਇਟਲੀ ਦੇ ਵਿੱਚ, ਉਹਨਾਂ ਦਾ ਵੀ ਪੂਰਨ ਸਹਿਯੋਗ ਹੈ। ਉਹਨਾਂ ਵੱਲੋਂ ਇਹੀ ਸੁਨੇਹਾ ਭੇਜਿਆ ਗਿਆ ਹੈ ਵੀ ਜਿਹੜੀ ਵਰਲਡ ਸਿੱਖ ਪਾਰਲੀਮੈਂਟ ਬਣਨ ਜਾ ਰਹੀ ਹੈ, ਸਾਡੀ ਸਾਰੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਪੁਰਜੋਰ ਹਮਾਇਤ ਹੈ ਤੇ ਜਿਨ੍ਹਾਂ ਗੁਰਦੁਆਰਿਆਂ ਦੇ ਵਿੱਚ ਇਟਲੀ ਦੇ ਵਿੱਚ ਸਿੱਖ ਰਹਿਤ ਮਰਿਆਦਾ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹੋ ਕੇ ਲਾਗੂ ਹੈ, ਉਹ ਸਾਰੇ ਪ੍ਰਬੰਧਕਾਂ ਦਾ ਵੀ ਇਹੀ ਰਾਏ ਹੈ ਵੀ ਜਿਹੜੀ ਜੋ ਸੁਨੇਹਾ ਜਥੇਦਾਰ ਸਾਹਿਬ ਨੇ ਭੇਜਿਆ ਹੈ ਅਸੀਂ ਉਹਨੂੰ ਮੰਨਦੇ ਹਾਂ ਤੇ ਅਸੀਂ ਉਹਦੀ ਹਮਾਇਤ ਕਰਦੇ ਹਾਂ। ਤੋ ਇੱਥੇ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਸਮੁੱਚੀ USA ਦੀ ਕੋਆਰਡੀਨੇਸ਼ਨ ਕਮੇਟੀ, ਸਮੁੱਚੀਆਂ ਪ੍ਰਬੰਧਕ ਕਮੇਟੀਆਂ ਪਹੁੰਚੀਆਂ ਨੇ, ਕੈਨੇਡਾ ਤੋਂ, UK ਤੋਂ, ਹੋਰ ਵੀ ਵੱਖ-ਵੱਖ ਕੰਟਰੀਆਂ ਤੋਂ ਨੁਮਾਇੰਦੇ ਪਹੁੰਚੇ ਨੇ। ਪੰਜਾਬ ਤੋਂ ਸਤਿਕਾਰਯੋਗ ਵੀਰ ਗੁਰਸ਼ਰਨ ਸਿੰਘ ਢਿੱਲੋਂ ਜੀ, ਡਾਕਟਰ ਅਮਰਜੀਤ ਸਿੰਘ, ਸਾਰਿਆਂ ਨੇ ਆਪਣੇ ਬੜੇ ਹੀ ਵਡਮੁੱਲੇ ਵਿਚਾਰ ਰੱਖੇ ਨੇ ਤੇ ਮੈਂ ਇਹੀ ਅੰਤ ਵਿੱਚ ਬਹੁਤਾ ਸਮਾਂ ਨਹੀਂ ਮੈਂ ਲੈਣਾ, ਮੈਂ ਸਿਰਫ ਇੰਨੇ ਕੀ ਵਿਚਾਰ ਰੱਖਣੇ ਸੀ ਵੀ ਆਪਾਂ ਨੂੰ ਲੋੜ ਅੱਜ ਇਕੱਠੇ ਹੋਣ ਦੀ। ਇਹ ਹਮੇਸ਼ਾ ਹੀ ਚੱਲਦਾ ਆਇਆ, ਮਿਸਲਾਂ ਦੇ ਸਮੇਂ ਵੀ ਚੱਲਦਾ ਆਇਆ, ਸਾਡੀਆਂ ਵੱਖਰੇ ਵੱਖਰੇ ਵਿਚਾਰ ਰਹੇ ਨੇ। ਜੇ ਅਸੀਂ ਇਕੱਠੇ ਹੋ ਕੇ ਪੰਜਾਬ ਗਵਰਨਮੈਂਟ ਨੂੰ ਜਾਂ ਪੰਜਾਬ ਦੇ ਵਿੱਚ ਤਬਦੀਲੀ ਲਿਆਉਣਾ, ਆਪਾਂ ਸਾਰੇ ਹੀ ਚਾਹੁੰਦੇ ਆ ਵੀ ਆਜ਼ਾਦੀ ਹੀ ਇਹਦਾ ਹੱਲ ਹੈ। ਸਿੱਖ ਫॉर ਜਸਟਿਸ ਦੀ ਟੀਮ ਬਹੁਤ ਚੰਗਾ ਕੰਮ ਕਰ ਰਹੀ ਹੈ, ਵਰਕ ਕਰ ਰਹੀ ਹੈ। ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਵਰਲਡ ਸਿੱਖ ਆਰਗੇਨਾਈਜੇਸ਼ਨ ਹੈ ਕੈਨੇਡਾ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦੇ ਵੀ ਨੁਮਾਇੰਦੇ ਅੱਜ ਦਾਸ ਨੂੰ ਇੱਥੇ ਮਿਲੇ ਸੀ। ਉਹਨਾਂ ਨੇ ਵੀ ਪਿਛਲੇ 30 ਸਾਲਾਂ ਦੌਰਾਨ, 34-35 ਸਾਲਾਂ ਦੌਰਾਨ ਬਹੁਤ ਵਰਕ ਕੀਤਾ ਹੈ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਹੈ। ਜੀ ਆਇਆਂ ਨੂੰ ਸਾਰਿਆਂ ਨੂੰ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਜਸਵੀਰ ਸਿੰਘ ਹੁਣਾਂ ਦਾ, ਬੜਾ ਹੀ ਨਿੱਘਾ ਸੁਭਾਅ ਹੈ ਇਹਨਾਂ ਦਾ। ਜਦੋਂ ਵੀ ਫੋਨ ਤੇ ਗੱਲ ਕਰੀਦੀ ਹੈ ਹਮੇਸ਼ਾ ਤਤਪਰ ਰਹਿੰਦੇ ਨੇ ਹੈਲਪ ਕਰਨ ਦੇ ਲਈ। ਗੁਰੂ ਸਾਹਿਬ ਸਾਰੇ ਗੁਰਸਿੱਖਾਂ ਨੂੰ ਇਹੋ ਜਿਹੇ ਜਿਹੜੇ ਸੇਵਾ ਕਰਦੇ ਨੇ ਚੜ੍ਹਦੀ ਕਲਾ 'ਚ ਰੱਖਣ। ਆਓ ਅਗਲੇ ਬੁਲਾਰੇ ਭਾਈ ਕਰਨੈਲ ਸਿੰਘ ਜੀ ਖਾਲਸਾ ਇੱਕ ਲੰਮੇ ਸਮੇਂ ਤੋਂ ਸੰਘਰਸ਼ ਦੇ ਵਿੱਚ, ਪੰਥਕ ਪ੍ਰੋਗਰਾਮਾਂ ਦੇ ਵਿੱਚ ਇੱਕ ਅਹਿਮ ਰੋਲ ਨਿਭਾ ਰਹੇ ਨੇ। ਇਹ ਸਾਡੇ ਕੋਲ ਫਰੀਮੌਂਟ ਤੋਂ ਆਏ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਐਕਸ ਮੈਂਬਰ ਰਹਿ ਚੁੱਕੇ ਨੇ, ਵਰਲਡ ਸਿੱਖ ਕੌਂਸਲ ਦੇ ਐਕਸ ਮੈਂਬਰ ਰਹਿ ਚੁੱਕੇ ਨੇ, ਐਕਟਿਵ ਮੈਂਬਰ ਨੇ ਗੁਰਮਤਿ ਚੇਤਨਾ ਸੇਵਾ ਲਹਿਰ ਦੇ, ਨਾਲ ਹੀ ਨਾਲ ਹੁਣ ਵਰਲਡ ਸਿੱਖ ਪਾਰਲੀਮੈਂਟ ਦੇ ਵਿੱਚ ਵੀ ਸੇਵਾ ਕਰਨਗੇ। ਭਾਈ ਕਰਨੈਲ ਸਿੰਘ ਜੀ ਖਾਲਸਾ 2-3 ਮਿੰਟ ਲਈ ਆਪ ਜੀ ਨਾਲ ਹਾਜ਼ਰੀ ਲਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀਓ, ਦਾਸ ਦੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਵਰਲਡ ਸਿੱਖ ਪਾਰਲੀਮੈਂਟ ਦੇ ਨਾਂ ਤੋਂ ਹੀ ਆਪਾਂ ਸਾਰੇ ਜਾਣ ਜਾਂਦੇ ਹਾਂ ਕਿ ਗੌਰਮੈਂਟ ਇੱਕ ਖਾਲਸਾ ਸਰਕਾਰ ਦਾ ਇੱਕ ਬਹੁਤ ਇੰਪੋਰਟੈਂਟ ਹਿੱਸਾ ਹੈਗਾ। ਇਹ ਅਕਾਲ ਤਖ਼ਤ ਸਾਹਿਬ ਦੇ
ਰਹਿਨੁਮਾਈ ਦੇ ਥੱਲੇ ਇਹਨੇ ਵਰਕ ਕਰਨਾ ਹੈ। ਇੱਕ ਖਾਲਸਾ ਸਰਕਾਰ ਦੇ ਵਿੱਚ ਜਿੱਥੇ ਵਰਡ ਸਿੱਖ ਪਾਰਲੀਮੈਂਟ ਹੁੰਦੀ ਹੈ, ਉਹਦੇ ਆਲੇ ਦੁਆਲੇ ਹੋਰ ਬੜਾ ਕੁਝ ਹੁੰਦਾ ਹੈ। ਆਪਾਂ ਉਹ ਸਭ ਕੁਝ ਉਸਾਰਨਾ A to Z। ਇਹ ਖਾਲਸਾ ਸਰਕਾਰ ਦਾ ਜਿਸ ਤਰ੍ਹਾਂ ਦਾ ਗੁਰੂ ਸਾਹਿਬ ਨੇ ਸੁਪਨਾ ਲਿਆ ਸੀਗਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, 10 ਗੁਰੂਆਂ ਦੇ ਦਿੱਤੇ ਨਿਸ਼ਾਨੇ ਤੋਂ, ਸੇਧ ਤੋਂ ਆਪਾਂ ਸੇਧ ਲੈ ਕੇ ਪੂਰੀ ਕੌਮ ਨੂੰ ਨਾਲ ਲੈ ਕੇ ਇਹ ਮਹਿਲ ਉਸਾਰਨਾ ਹੈਗਾ। ਇਹਦੇ ਬੱਚੇ ਦੀ, ਬੁੱਢੇ ਦੀ, ਬੀਬੀਆਂ ਦੀ, ਵੱਡਿਆਂ ਦੀ, ਛੋਟਿਆਂ ਦੀ, ਸਾਰਿਆਂ ਦੀ ਲੋੜ ਹੈਗੀ ਹੈ। ਇਹ ਆਪਾਂ ਸਾਰੇ ਭਲੀ ਭਾਂਤ ਜਾਣੂ ਆ ਵੀ 300 ਮੈਂਬਰ ਲੈਣਾ। 300 ਮੈਂਬਰ ਦੇ ਵਿੱਚ 30 ਮਿਲੀਅਨ ਸਾਰੀ ਕੌਮ ਨਹੀਂ ਆ ਸਕਦੀ। ਹਾਂ, ਆਪਾਂ ਨੂੰ 2 ਕਿਸਮ ਦੇ ਬੰਦੇ ਮਿਲਣਗੇ। ਇੱਕ ਤਾਂ ਸਹਿਯੋਗ ਦੇਣ ਲਈ ਤਿਆਰ ਹੋ ਜਾਣਗੇ, ਉਹ ਇਹ ਚੀਜ਼ ਨੂੰ ਅੰਡਰਸਟੈਂਡ ਕਰਨਗੇ ਵੀ 300 ਬੰਦੇ ਵਿੱਚ 30 ਮਿਲੀਅਨ ਨਹੀਂ ਆ ਸਕਦੇ, ਉਹ 300 ਨੇ ਹੀ ਕੰਮ ਕਰਨਾ, ਉਹ ਸਹਿਯੋਗ ਦੇਣਗੇ। ਕੁਝ ਹੁੰਦੇ ਆ ਉਹ ਈਰਖਾ ਬਸ ਹੋ ਗਏ ਵੀ ਮੈਂ ਕਿਉਂ ਨਹੀਂ ਆਇਆ, ਇਹ ਕਿਉਂ ਆਇਆ ਹੈਗਾ। ਉਹ ਸਾਡੀਆਂ ਫਿਰ ਕਮਜ਼ੋਰੀਆਂ ਲੱਭਣਗੇ, ਕਮਜ਼ੋਰੀਆਂ ਲੱਭ ਕੇ ਦੱਸਣਗੇ ਵੀ ਇਹ ਬੰਦੇ ਤੋਂ ਤਾਂ ਮੈਂ ਚੰਗਾ, ਤੇ ਇਹਨੇ ਫਲਾਣੇ ਟਾਈਮ ਤੇ ਆਹ ਗਲਤੀ ਕੀਤੀ ਸੀਗੀ। ਉਹ ਇਸ ਤਰ੍ਹਾਂ ਕਰਕੇ ਸਾਨੂੰ ਡਿਸਕਰੇਜ ਕਰਨਗੇ ਤੇ ਮਾਹੌਲ ਖਰਾਬ ਕਰਨਗੇ। ਆਪਾਂ ਸਾਰੀਆਂ ਚੀਜ਼ਾਂ ਨੂੰ ਇਹ ਆਪਣੇ ਧਿਆਨ ਵਿੱਚ ਰੱਖਣਾ ਹੈਗਾ। ਦਾਸ ਇਹ ਮਹਿਸੂਸ ਕਰਦਾ ਜੇ ਕੋਈ ਬੰਦਾ ਇਮਾਨਦਾਰ ਹੈਗਾ ਔਰ ਸਰਗਰਮ ਹੈਗਾ, ਇੱਛਾ ਸ਼ਕਤੀ ਦਾ ਮਾਲਕ ਹੈਗਾ, ਉਹ ਕਿਤੋਂ ਵੀ ਗੱਲ ਸ਼ੁਰੂ ਕਰ ਲਵੇ, ਉਹ ਆਪਣੀ ਮੰਜ਼ਿਲ ਤੇ ਪਹੁੰਚ ਸਕਦਾ ਹੈ। ਉਹ ਚਾਹੇ ਵਾਰਡ ਸਿੱਖ ਪਾਰਲੀਮੈਂਟ ਤੋਂ ਸ਼ੁਰੂ ਕਰ ਲਵੇ, ਚਾਹੇ ਪਿੰਡ ਦੀ ਇੱਕ ਪੰਚਾਇਤ ਤੋਂ ਸ਼ੁਰੂ ਕਰ ਲਵੇ, ਉਹ ਜਿੱਥੋਂ ਵੀ ਮਰਜ਼ੀ ਸ਼ੁਰੂ ਕਰ ਲਵੇ। ਜਿਵੇਂ ਬਿੱਲੀ ਨੂੰ ਚਾਹੇ ਤੀਜੀ ਮੰਜ਼ਿਲ ਤੋਂ ਛੱਡ ਦਿਓ, ਚਾਹੇ 11ਵੀਂ ਮੰਜ਼ਿਲ ਤੋਂ ਛੱਡ ਦਿਓ, ਚਾਹੇ ਪੁੱਠੀ ਛੱਡ ਦਿਓ, ਚਾਹੇ ਟੇਢੀ ਛੱਡ ਦਿਓ, ਜਦੋਂ ਉਹਨੇ ਜ਼ਮੀਨ ਤੇ ਆਉਣਾ ਉਹਦੇ ਪੈਰ ਹੀ ਲੱਗਣਗੇ, ਉਦੋਂ ਉਹਦਾ ਹੋਰ ਕੋਈ ਹਿੱਸਾ ਨਹੀਂ ਲੱਗੂਗਾ। ਜਿਹੜੇ ਬੰਦੇ ਨੇ ਇਹ ਚੀਜ਼ ਦੀ ਧਾਰਨਾ ਬਣਾਈ ਹੁੰਦੀ ਹੈ ਵੀ ਮੈਂ ਕੌਮ ਲਈ ਕੁਝ ਕਰਨਾ ਹੈ, ਜਿਹਦੇ ਮਨ ਵਿੱਚ ਕੌਮ ਦਾ ਪਿਆਰ ਹੁੰਦਾ, ਦਰਦ ਹੁੰਦਾ, ਉਹ ਹਮੇਸ਼ਾ ਕੌਮ ਦੇ ਲਈ ਅੱਗੇ ਹੋ ਕੇ ਲੜਦਾ ਹੈ, ਕੌਮ ਦੇ ਲਈ ਆਪਣੇ ਧੜੇਬੰਦੀ ਤੋਂ, ਆਪਣੇ ਪਰਿਵਾਰ ਤੋਂ ਮੂਹਰੇ ਹੋ ਕੇ ਲੜਦਾ ਹੈਗਾ। ਆਪਾਂ ਵੀ ਇੱਥੇ ਜਿਹੜੇ ਵੀ ਵਾਰਡ ਸਿੱਖ ਪਾਰਲੀਮੈਂਟ ਲੈਣੇ ਹੈਗੇ ਆ ਜਾਂ ਹੋਰ ਇਹਨਾਂ ਦੀ ਸਹਿਯੋਗੀ ਜਥੇਬੰਦੀਆਂ ਲੈਣੀਆਂ ਹੈਗੀਆਂ, ਉਹਨਾਂ ਦਾ ਸਾਰੀਆਂ ਦਾ ਆਪਾਂ ਟੀਚਾ ਇਹੀ ਰੱਖੀਏ ਵੀ ਉਹ ਆਪਣੇ ਧੜੇ ਤੋਂ ਪੰਥ ਨੂੰ ਪਹਿਲ ਦਿੰਦੇ ਹੋਣੇ ਚਾਹੀਦੇ ਆ, ਔਰ 10 ਪਾਤਸ਼ਾਹੀਆਂ ਦੇ ਦਿੱਤਾ ਹੋਇਆ ਨਿਸ਼ਾਨਾ ਜੀਵਨ, ਉਹਨੂੰ ਉਹ ਪਹਿਲ ਦਿੰਦੇ ਹੋਣੇ ਚਾਹੀਦੇ ਆ। ਦਾਸ ਇਹਦੇ ਉੱਤੇ ਆਪਣੇ ਸੁਝਾਅ ਲੈ ਕੇ ਆਇਆ। ਇਹ 2-3 ਮਿੰਟ ਵਿੱਚ ਸਾਂਝੇ ਨਹੀਂ ਕੀਤੇ ਜਾ ਸਕਦੇ। ਇਹਦੇ ਵਿੱਚ ਇੱਕ ਪੂਰਾ ਸਿਸਟਮ, ਪੂਰੇ ਇੱਕ ਵਰਡ ਦਾ ਸਿਸਟਮ, ਪੂਰੀ ਇੱਕ ਕੌਮ ਦਾ ਸਿਸਟਮ ਸਾਰਾ, ਜਿਵੇਂ ਭਾਈ ਸਾਹਿਬ ਨੇ ਗੁਰਚਰਨ ਸਿੰਘ ਉਹਨਾਂ ਨੇ ਆਪਣੀਆਂ ਕਮੇਟੀਆਂ ਦੇ ਬਾਰੇ ਗੱਲ ਕੀਤੀ ਹੈਗੀ ਆ, ਨਾਨਕਸ਼ਾਹੀ ਕੈਲੰਡਰ ਬਾਰੇ ਗੱਲ ਕੀਤੀ ਹੈਗੀ ਆ, ਹੋਰ ਵੀ ਜਿੰਨੇ ਵੀ ਸਾਡੇ A to Z ਜਿੰਨੇ ਕੁ ਦਾਸ ਮਹਿਸੂਸ ਕਰਦਾ ਸੀਗਾ ਸਮਝ ਦੇ ਮੁਤਾਬਕ, ਤਾਂ ਉਹਦੇ ਮੁਤਾਬਕ ਅਸੀਂ ਨੋਟ ਕੀਤੇ ਹੈਗੇ ਆ। ਜਦ ਵੀ ਆਪਾਂ ਬਹਿ ਕੇ ਡਿਸਕਸ ਕਰਾਂਗੇ ਉਹ ਆਪਣੇ ਆਪ ਜੀ ਦੇ ਸਾਹਮਣੇ ਰੱਖਾਂਗੇ। ਦਾਸ ਨੂੰ ਜਿੰਨੀ ਕੁ ਬੁੱਧੀ ਹੈਗੀ ਆ, ਜਿੰਨਾ ਕੁ ਤਜਰਬਾ ਹੈਗਾ, ਆਪ ਜੀ ਦੇ ਆਪ ਸਾਰੇ ਮੇਰੇ ਤੋਂ ਸਿਆਣੇ ਹੋ, ਆਪ ਸਭ ਦਾ ਤਜਰਬਾ ਵੱਧ ਹੈ, ਕਿਉਂਕਿ ਇੱਥੇ ਜੋ ਆਏ ਹੈਗੇ ਆ ਉਹ ਪੰਥ ਨੂੰ ਪਿਆਰ ਕਰਦੇ ਆ ਤਾਂ ਹੀ ਆਏ ਹੈਗੇ ਆ, ਚਾਹੇ ਸੱਦੇ ਤੋਂ ਆਏ ਚਾਹੇ ਆਪਣੇ ਆਪ ਆਏ ਹੈਗੇ ਆ। ਤੇ ਸਾਰਿਆਂ ਦੇ ਜਿੰਨਾ ਦਾਸ ਦਾ ਤਜਰਬਾ ਤਾਂ ਨਹੀਂ ਹੈਗਾ, ਲੇਕਿਨ ਆਪਣੀ ਇੱਛਾ ਦੇ ਨਾਲ ਦਾਸ ਲੈ ਕੇ ਜ਼ਰੂਰ ਆਇਆ ਹੈਗਾ। ਜਦ ਵੀ ਆਪਾਂ ਬੈਠਾਂਗੇ ਉਹ 'ਤੇ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਬੋਲਦਿਆਂ ਤੋਂ ਕੋਈ ਗਲਤੀ ਹੋ ਗਈ ਹੋਵੇ, ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਬਹੁਤ ਬਹੁਤ ਸਭ ਤੋਂ ਵੱਡਾ ਧੰਨਵਾਦ ਹੈ ਆਪ ਸਾਰਿਆਂ ਦਾ ਜੋ ਇਹਨੇ ਆਪ ਟਿਕਾ ਦੇ ਵਿੱਚ ਸੁਣ ਰਹੇ ਹੋ। ਸਾਰੇ ਸਰੋਤਿਆਂ ਨੂੰ ਇੱਕ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਨੀ ਹੈ ਕਿ ਲਾਈਵ ਵੀਡੀਓ ਜਾਂ ਵੀਡੀਓ ਕਿਸੇ ਪ੍ਰਕਾਰ ਦੀ ਜਿਹੜੀ ਆਪਾਂ ਬਣਾਉਣ ਤੋਂ ਗੁਰੇਜ਼ ਕਰੀਏ। ਉਹ ਮੈਨੂੰ ਪਤਾ ਆਪਾਂ ਸਾਰੇ ਹੀ ਮੀਡੀਆ ਨਾਲ ਸੰਬੰਧਿਤ ਹਾਂ। ਅੱਜ ਕੱਲ੍ਹ ਫੇਸਬੁੱਕ, WhatsApp ਦੇ ਉੱਤੇ ਆਪਾਂ ਬਹੁਤ ਲਾਈਵ ਸਟ੍ਰੀਮਿੰਗ ਕਰਦੇ ਹਾਂ। ਉਹ ਜ਼ਰੂਰ ਮੌਕੇ ਮਿਲਣਗੇ। ਬੜਾ ਸੰਜੀਦਾ ਮਸਲਾ ਹੈ ਕੌਮ ਦਾ। ਇਹਦੇ ਵਿੱਚ 2 ਕੈਮਰੇ ਆਪ ਜੀ ਦੇਖ ਰਹੇ ਹੋ ਲੱਗੇ ਹੋਏ ਨੇ, ਸੋ ਆਪਾਂ ਉਹਨਾਂ ਤੋਂ ਵੀਡੀਓ ਜਿਹੜੀ ਆਪ ਜੀ ਸਾਰਿਆਂ ਨੂੰ ਮਿਲ ਸਕਦੀ ਹੈ। ਆਪਣੇ ਫੋਨਾਂ ਨੂੰ ਅੱਜ ਥੋੜਾ ਜਿਹਾ ਸੰਕੋਚ ਲਈਏ, ਇੰਨੀ ਕੁ ਬੇਨਤੀ ਕਰਨੀ ਸੀ। ਬਾਰ-ਬਾਰ ਫਿਰ ਉਹ ਦੁਬਾਰਾ ਰਿਪੀਟ ਆਪਾਂ ਨਹੀਂ ਕਰਾਂਗੇ। ਆਪਣੇ ਨਾਲ ਆਸਟ੍ਰੇਲੀਆ ਤੋਂ ਬ੍ਰਿਸਬੇਨ ਤੋਂ ਭਾਈ ਸੁਖਰਾਜ ਸਿੰਘ ਜੀ ਚੱਲ ਕੇ ਆਏ ਹੋਏ ਨੇ।
ਸੋ ਇਹ ਗੁਰਦੁਆਰੇ ਢਾਂਚੇ ਦੇ ਨਾਲ ਸੰਬੰਧਿਤ ਨੇ। ਗੁਰਦੁਆਰਾ ਸਾਹਿਬ ਦਾ ਜੇ ਉਹਨਾਂ ਦੇ ਕੋਲ ਕੋਈ ਸੋਲੂਸ਼ਨ ਵੀ ਅਸੀਂ ਇਹ ਜਿੱਦਾਂ ਨਾਲ ਤੁਹਾਡੇ ਨਾਲ ਸਾਂਝੇ ਕੀਤੇ ਨੇ ਕਈ ਸਿੰਘਾਂ ਨੇ, ਅਸੀਂ ਵੀ ਚਾਹੁੰਦੇ ਹਾਂ ਕਿ 2-3 ਮਿੰਟ ਦੇ ਵਿੱਚ ਆਪਣਾ ਸੁਨੇਹਾ ਵੀ ਤੇ ਕੋਈ ਸੋਲੂਸ਼ਨ ਸਾਨੂੰ ਦੱਸ ਕੇ ਜਾਣ, ਤੇ ਇਸ ਦੇ ਨਾਲ ਹੀ ਫਿਰ ਆਪਾਂ ਅਗਲੇ ਏਜੰਡੇ ਤੇ ਵਧਾਂਗੇ। ਭਾਈ ਸੁਖਰਾਜ ਸਿੰਘ ਜੀ ਬ੍ਰਿਸਬੇਨ ਆਸਟ੍ਰੇਲੀਆ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵ ਲਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ 10 ਗੁਰੂ ਸਾਹਿਬਾਨਾਂ ਦੇ ਆਸ਼ੀਰਵਾਦ ਨਾਲ ਸਾਰੇ ਹੀ ਸੰਸਾਰ ਤੋਂ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਖਾਲਸਾ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਸਾਰੇ ਧੰਨਤਾ ਦੇ ਯੋਗ ਹਾਂ, ਵੱਡ ਭਾਗੀ ਹਾਂ ਅਤੇ ਵਧਾਈ ਦੇ ਪਾਤਰ ਵੀ ਹਾਂ ਕਿ ਇੱਕ ਵਰਲਡ ਲੈਵਲ ਤੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਬੰਧਕ ਜਨਾਂ ਨੇ ਇੱਕ ਉਪਰਾਲਾ, ਸ਼ਲਾਘਾਯੋਗ ਉਪਰਾਲਾ ਕੀਤਾ ਹੈ ਵਰਲਡ ਸਿੱਖ ਕਨਵੈਨਸ਼ਨ ਦਾ, ਜਿਸ ਦੇ ਵਿੱਚ ਦੁਨੀਆ ਦੇ ਕੋਨੇ-ਕੋਨੇ ਤੋਂ ਸਾਰੇ ਸਿੱਖਾਂ ਨੂੰ ਇਕੱਠਾ ਕੀਤਾ ਗਿਆ ਹੈ। ਸੋ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਸਾਧ ਸੰਗਤ ਜੀ ਆਪਣੀ, ਅਤੇ ਇਹ ਇੱਕ ਬਹੁਤ ਹੀ ਵਧੀਆ ਸ਼ੁਰੂਆਤ ਹੈ। ਸੋ ਅਸੀਂ ਵੀ ਦਾਸ ਸੁਖਰਾਜਵਿੰਦਰ ਸਿੰਘ ਅਤੇ ਮੇਰੇ ਨਾਲ ਭਾਈ ਸਾਹਿਬ ਭਾਈ ਦਲਜਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਸਾਡੇ ਨਾਲ ਬ੍ਰਿਸਬੇਨ ਤੋਂ, ਉੱਥੋਂ ਅਸੀਂ ਆਏ ਹੋਏ ਹਾਂ। ਦਾਸ ਗੁਰਦੁਆਰਾ ਬ੍ਰਿਸਬੇਨ ਸਿੱਖ ਟੈਂਪਲ ਵਿਖੇ ਐਜ਼ ਏ ਸਟੇਟ ਸੈਕਟਰੀ ਉੱਥੇ ਸੇਵਾ ਨਿਭਾ ਰਿਹਾ ਹੈ। ਨਾਲ ਭਾਈ ਦਲਜਿੰਦਰ ਸਿੰਘ ਜੀ ਕਮੇਟੀ ਮੈਂਬਰ ਸਾਹਿਬਾਨ ਹਨ, ਅਤੇ ਨਾਲ ਹੀ ਸਦਾ ਭਾਈ ਕੁਲਦੀਪ ਸਿੰਘ ਜੀ ਸਾਡੇ ਇੱਕ ਬਹੁਤ ਹੀ ਵਧੀਆ ਜੋ ਨੌਲੇਜ ਰੱਖਣ ਬ੍ਰਿਸਬੇਨ ਦੇ, ਉਹ ਥਾਂ ਤੇ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ ਹੈ ਸਿੱਖੀ ਦੇ ਬਾਰੇ। ਸੋ ਜਦੋਂ ਅਸੀਂ ਇਹ ਗੱਲ, ਜਦੋਂ ਸਾਨੂੰ ਸੱਦਾ ਪੱਤਰ ਆਇਆ ਬ੍ਰਿਸਬੇਨ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ, ਤੇ ਬੜੀ ਮਨ ਨੂੰ ਖੁਸ਼ੀ ਹੋਈ ਕਿ ਬਹੁਤ ਵਧੀਆ ਉਪਰਾਲਾ ਹੈ ਪ੍ਰਬੰਧਕ ਜਨਾਂ ਦਾ ਕਿ ਇੱਕ ਸਿੱਖਾਂ ਨੂੰ ਵਰਲਡ ਲੈਵਲ ਤੇ ਇਕੱਠੇ ਕੀਤਾ ਜਾ ਰਿਹਾ ਹੈ। ਸੋ ਸੁਝਾਅ ਤਾਂ ਬਹੁਤ ਹਨ, ਪਰ ਉਹ ਲਿਖਤੀ ਰੂਪ ਵਿੱਚ ਅਸੀਂ ਡਾਕਟਰ ਸਾਹਿਬ ਜੀ ਹੋਣਾ ਨੂੰ ਅਤੇ ਸਤਿਕਾਰਯੋਗ ਪ੍ਰਬੰਧਕ ਜਨਾਂ ਨੂੰ ਦੇ ਕੇ ਜਾਵਾਂਗੇ। ਸੋ ਜੋ ਵੀ ਚੰਗੇ ਲੱਗਣਗੇ ਉਹ ਆਪ ਜੀ ਉਹਦੇ ਵਿੱਚ ਆਪ ਜੀ ਪ੍ਰਵਾਨ ਕਰ ਸਕਦੇ ਹਨ। ਅਤੇ ਮੇਰਾ ਤਾਂ ਇੱਕ ਇਹੀ ਆਪ ਜੀ ਨੂੰ ਬੇਨਤੀ ਹੈ, ਜੋ ਸੰਗਤ ਬ੍ਰਿਸਬੇਨ ਗੁਰਦੁਆਰਾ ਸਾਹਿਬ ਵੱਲੋਂ ਅਤੇ ਸਮੂਹ ਆਸਟ੍ਰੇਲੀਆ ਦੀਆਂ ਸੰਗਤਾਂ ਵੱਲੋਂ, ਕਿ ਇਕੱਤਰਤਾ ਨਾਲ ਜੇ ਆਪਾਂ ਨੂੰ ਇੱਕ ਮੌਕਾ ਮਿਲਿਆ ਹੈ ਇਕੱਠੇ ਹੋਣ ਦਾ, ਅਤੇ ਜਿਹੜੇ ਸੂਝਵਾਨ ਸੱਜਣ ਸਾਡੇ ਇਸ ਚੀਜ਼ ਦਾ ਸਾਰਾ ਪ੍ਰਬੰਧ ਕਰ ਰਹੇ ਹਨ, ਸਾਰੇ ਹੀ ਰਲ ਮਿਲ ਕੇ ਉਹਨਾਂ ਦਾ ਸਾਥ ਦੇਈਏ ਅਤੇ ਜੋ ਇਹ ਉਪਰਾਲਾ ਹੈ ਇਸ ਨੂੰ ਸਿਰੇ ਚੜਾ ਸਕੀਏ। ਸੋ 2-3 ਚੀਜ਼ਾਂ ਹਨ ਜਿਹੜੀਆਂ ਕਿ ਮੈਂ ਰੀਸੈਂਟਲੀ ਇੰਡੀਆ ਤੋਂ ਜਾ ਕੇ ਆਇਆ ਹਾਂ, ਕਿਉਂਕਿ ਖਾਲਿਸਤਾਨ ਦੀ ਜੋ ਭੂਮੀ ਹੈ, ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਇਸ ਜਗ੍ਹਾ ਤੇ ਖਾਲਿਸਤਾਨ ਲੈਣਾ ਹੈ, ਉਹ ਜਗ੍ਹਾ ਜੋ ਬਹੁਤ ਜ਼ਿਆਦਾ ਨਸ਼ਾ ਉੱਥੇ ਵੱਧ ਚੁੱਕਾ ਹੈ। ਸਿਹਤ ਦੇ ਪੱਖੋਂ ਜੋ ਸਾਡੇ ਨੌਜਵਾਨ ਹਨ ਬਹੁਤ ਕਮਜ਼ੋਰ ਹੋ ਚੁੱਕੇ ਹਨ, ਅਤੇ ਉਹਨਾਂ ਨੂੰ ਇੱਕ ਘੁਣ ਦੇ ਵਾਂਗ ਨਸ਼ਾ ਖਾਈ ਜਾ ਰਿਹਾ ਹੈ, ਜਨਰੇਸ਼ਨ ਨੂੰ ਖਤਮ ਕਰੀ ਜਾ ਰਿਹਾ ਹੈ। ਸੋ ਆਪਾਂ ਇੱਥੇ ਵਿਦੇਸ਼ਾਂ ਦੇ ਵਿੱਚ ਬੈਠੇ ਹਾਂ, ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਜੇਕਰ ਇੱਕ ਜਾਣਾ ਵੀ ਆਪਾਂ ਐਜ਼ ਆਪਣੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਵਧੀਆ ਪ੍ਰਚਾਰਕ, ਜੇ ਆਪਾਂ ਇੱਥੋਂ ਉਹਨੂੰ ਤਨਖਾਹ ਭੇਜ ਕੇ ਉੱਥੇ ਪ੍ਰਚਾਰ ਕੀਤਾ ਜਾਵੇ ਗੁਰਸਿੱਖੀ ਦਾ, ਜਿਸ ਦੇ ਨਾਲ ਗੁਰਸਿੱਖੀ ਦੇ ਵਿੱਚ ਵਾਧਾ ਹੋਵੇ। ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਕਿਹਾ ਕਰਦੇ ਸਨ ਕਿ ਜਦੋਂ ਤੁਸੀਂ ਖਾਲਸੇ ਬਣ ਜਾਓਗੇ ਉਦੋਂ ਖਾਲਿਸਤਾਨ ਆਪ ਹੀ ਬਣ ਜਾਣਾ ਹੈ। ਸੋ ਸਾਨੂੰ ਲੋੜ ਹੈ ਗੁਰਸਿੱਖੀ ਦੇ ਵਿੱਚ ਵਾਧਾ ਕਰਨ ਦੀ ਵੀ, ਅਤੇ ਜੋ ਉੱਥੇ ਫੈਸਲੇ ਲਏ ਜਾ ਰਹੇ ਹਨ ਉਹ ਇੱਕ ਸੁਤੰਤਰ, ਜੋ ਅੱਜ ਅਕਾਲ ਤਖਤ ਸਾਹਿਬ ਜੋ ਕਿ ਇੱਕ ਸੁਤੰਤਰ ਸੀ, ਪਰ ਉਹ ਰਾਜਨੀਤਿਕ ਲੋਕਾਂ ਦੇ ਹੱਥ ਦੇ ਵਿੱਚ ਆ ਚੁੱਕਾ ਹੈ। ਸੋ ਟਾਈਮ ਦੀ ਸ਼ਾਰਟੇਜ ਕਰਕੇ ਮੈਂ ਆਪ ਜੀ ਦੇ ਨਾਲ ਪੂਰਾ ਵਿਸਤਾਰ ਦੇ ਨਾਲ ਸਾਰੀਆਂ ਵਿਚਾਰਾਂ ਸਾਂਝੀਆਂ ਕਰਨੀਆਂ ਨਹੀਂ ਕਰ ਸਕਦਾ, ਪਰ ਮੈਂ ਇੱਕ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਜੋ ਸਿੱਖਾਂ ਦੇ ਫੈਸਲੇ ਹਨ
ਉਹ ਵਰਲਡ ਲੈਵਲ ਤੇ ਜੋ ਆਪਣੀ ਸੰਸਥਾ ਬਣੀ ਹੈ ਸਿੱਖ ਕੌਮ ਦੇ ਫੈਸਲਿਆਂ ਦੀ ਅਥਾਰਟੀ ਉਹਦੇ ਕੋਲ ਹੋਵੇ ਤਾਂ ਕਿ ਨਿਰਪੱਖ ਫੈਸਲੇ ਲਏ ਜਾਣ। ਸੋ ਆਓ ਸਾਰੇ ਰਲ ਮਿਲ ਕੇ ਇਹ ਜਿਹੜਾ ਜੋ ਸੰਘਰਸ਼ ਹੈ, ਕੌਮੀ ਸੰਘਰਸ਼ ਹੈ, ਉਸ ਨੂੰ ਨੇਪਰੇ ਚਾੜੀਏ ਅਤੇ ਸਾਡੇ ਵੱਲੋਂ ਬ੍ਰਿਸਬੇਨ ਦੀ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਅਤੇ ਬ੍ਰਿਸਬੇਨ ਦੀ ਸਮੂਹ ਸਾਧ ਸੰਗਤ ਵੱਲੋਂ ਮੈਂ ਇਹ ਸੰਦੇਸ਼ ਲੈ ਕੇ ਆਇਆ ਹਾਂ ਕਿ ਸੰਗਤ ਪੂਰੀ ਹੀ ਆਪ ਜੀ ਦੇ ਨਾਲ ਹੈ ਅਤੇ ਅਸੀਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਆਪ ਜੀ ਦਾ ਜੋ ਪ੍ਰਬੰਧਕ ਜਨ ਹਨ ਉਹਨਾਂ ਦਾ ਸਹਿਯੋਗ ਦੇਣ ਦੇ ਲਈ ਤਿਆਰ ਹਾਂ। ਸੋ ਕੋਈ ਵੀ ਸੇਵਾ ਹੋਵੇ ਸਾਡੇ ਯੋਗ ਕਿ ਆਸਟ੍ਰੇਲੀਆ ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਸੇਵਾ ਕਰ ਸਕਦੇ ਹਾਂ, ਅਸੀਂ ਕੀਪ ਇਨ ਟੱਚ ਰਵਾਂਗੇ ਅਤੇ ਸਾਰੇ ਰਲ ਮਿਲ ਕੇ ਸਿੱਖ ਕੌਮ ਨੂੰ ਅਤੇ ਖਾਲਸਾ ਪੰਥ ਨੂੰ ਅੱਗੇ ਵਧਾਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚ ਹੈ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਭਾਈ ਸਾਹਿਬ ਉਹਨਾਂ ਦਾ ਬਹੁਤ ਬਹੁਤ। ਬੜੇ ਕੀਮਤੀ ਵਿਚਾਰ ਤੇ ਬੜੀ ਲੰਬੀ ਫਲਾਈਟ ਦੇ ਨਾਲ ਬੜੀ ਦੂਰੋਂ ਆਏ ਨੇ। ਕੋਸ਼ਿਸ਼ ਕਰਾਂਗੇ ਕੱਲ ਨੂੰ ਜੇ ਐਗਰੀ ਹੋਣ ਤੇ ਕੱਲ ਨੂੰ ਇਹਨਾਂ ਤੋਂ ਹੋਰ ਸਮਾਂ ਵੀ ਲਵਾਇਆ ਜਾ ਸਕੇ। ਸੋ ਥੋੜਾ ਜਿਹਾ ਆਪਾਂ ਲੇਟ ਆਪਣੇ ਸਕੇਜੂਲ ਨਾਲ ਚੱਲਦੇ ਪਏ ਆ, ਕੋਸ਼ਿਸ਼ ਕਰਾਂਗੇ ਆਪਾਂ ਕੈਚਅਪ ਕਰਨ ਦੀ। ਪਰ ਜਿਹੜਾ ਆਪਣੇ 2 ਏਜੰਡੇ ਕਵਰ ਹੋਏ ਨੇ, ਤੀਜੇ ਏਜੰਡੇ ਤੇ ਜਿਹੜਾ ਆਪਾਂ ਗੱਲ ਕਰਨੀ ਚਾਹੁੰਦੇ ਆ ਹੋਮ ਅਫੇਅਰਸ ਆਫ ਸਿੱਖ ਸਟੇਟ, ਇਹ ਇੱਕ ਕਾਫੀ ਲੰਬਾ ਤੇ ਵੱਡਾ ਏਜੰਡਾ ਹੈ। ਇਹਦੇ ਵਿੱਚ ਕਾਫੀ ਬੁਲਾਰੇ ਨੇ ਆਪਣੇ ਕੋਲ। ਸੋ ਸਭ ਤੋਂ ਪਹਿਲਾਂ ਆਸਟ੍ਰੇਲੀਆ ਦੇ ਅੱਗੇ ਤੋਰਦੇ ਹੋਏ ਜਿਵੇਂ ਇਹਨਾਂ ਨੇ ਭਾਈ ਕੁਲਦੀਪ ਸਿੰਘ ਉਹਨਾਂ ਦਾ ਨਾਮ ਲਿਆ ਹੈ, ਸੋ ਮੈਂ ਬੇਨਤੀ ਕਰੂੰਗਾ ਭਾਈ ਕੁਲਦੀਪ ਸਿੰਘ ਉਹਨਾਂ ਨੂੰ, ਉਹ ਵੀ ਸਾਡੇ ਕੋਲ ਆਸਟ੍ਰੇਲੀਆ ਤੋਂ ਪਹੁੰਚੇ ਹੋਏ ਨੇ। ਇਹਨਾਂ ਨੇ ਕਾਫੀ ਕੰਟਰੀਜ਼ ਦੇ ਵਿੱਚ, UK ਦੇ ਵਿੱਚ ਸੀਗੇ ਪਹਿਲਾਂ, ਉਸ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਕੋਆਰਡੀਨੇਸ਼ਨ ਦੇ ਵਿੱਚ ਕਾਫੀ ਇਹਨਾਂ ਨੇ ਹੈਲਪ ਕੀਤੀ ਹੈ। ਅੰਮ੍ਰਿਤ ਸੰਚਾਰ ਦੇ ਇਹਨਾਂ ਨੇ ਪ੍ਰੋਗਰਾਮ ਕਾਫੀ ਉੱਥੇ ਕੀਤੇ ਨੇ। ਸੋ IT ਗ੍ਰੈਜੂਏਟ ਨੇ UK ਤੋਂ, ਸ਼ਿਕਾਗੋ ਦੇ ਵਿੱਚ ਵੀ IT ਕੰਸਲਟੈਂਸੀ ਕਰਦੇ ਰਹੇ ਨੇ। ਸੋ ਭਾਈ ਕੁਲਦੀਪ ਸਿੰਘ ਜੀ ਆਸਟ੍ਰੇਲੀਆ ਤੋਂ ਮਲਟੀ ਟੈਲੈਂਟਡ ਪਰਸਨੈਲਿਟੀ ਆ। ਇਹਨਾਂ ਨਾਲ ਜਦੋਂ ਗੱਲ ਕੀਤੀ ਗਈ ਤੇ ਕਹਿੰਦੇ ਸੀਗੇ ਵੀ ਕਿਸੇ ਵੀ ਸਬਜੈਕਟ ਤੇ ਮੈਨੂੰ ਦੱਸ ਦਿਓ, ਤੇ ਕਾਫੀ ਤਜਰਬਾ ਆਪ ਜੀ ਦੇ ਨਾਲ ਸਾਂਝੇ ਕਰਨਗੇ। ਭਾਈ ਕੁਲਦੀਪ ਸਿੰਘ ਜੀ ਆਸਟ੍ਰੇਲੀਆ ਤੋਂ ਜੀ। ਗੁਰੂ ਰੂਪ ਸਾਧ ਸੰਗਤ ਜੀ ਸਭ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੋ ਇੱਥੇ ਇਕੱਤਰ ਹੋਏ ਹੋ, ਮੇਰੇ ਤੋਂ ਵੱਧ ਕੁਰਬਾਨੀਆਂ ਕਰਨ ਵਾਲੇ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਮੈਂਬਰ ਵੀ ਸ਼ਹੀਦੀਆਂ ਪਾ ਗਏ ਹੋਣਗੇ ਅਤੇ ਹੋਰ ਬਹੁਤ ਤਰੀਕਿਆਂ ਦੇ ਨਾਲ ਤੁਸੀਂ ਪੰਥ ਵਾਸਤੇ ਜੋ ਕੀਤਾ ਹੈ, ਉਸ ਦਰਦ ਨੂੰ ਲੈ ਕੇ ਹੀ ਤੁਸੀਂ ਇੱਥੇ ਆਏ ਹੋ ਅਤੇ ਉਸ ਚੀਜ਼ ਦੀ ਮੈਂ ਕਦਰ ਪਾਉਂਦਾ ਹਾਂ। ਸਤਿਗੁਰੂ ਰਹਿਮਤ ਕਰਨ। ਅਤੇ ਜੋ ਇਹ ਅੱਜ ਦਾ ਕਾਰਜ ਆਪਾਂ ਲੈ ਕੇ ਤੁਰੇ ਹਾਂ ਕਿ ਵਰਲਡ ਸਿੱਖ ਪਾਰਲੀਮੈਂਟ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੀ ਚਿੱਠੀ ਆਪ ਨੇ ਸਰਵਣ ਕੀਤੀ ਹੈ ਅਤੇ ਉਹਨਾਂ ਦੇ ਆਦੇਸ਼ਾਂ ਅਨੁਸਾਰ ਜੋ ਵਰਲਡ ਸਿੱਖ ਪਾਰਲੀਮੈਂਟ ਐਸਟੈਬਲਿਸ਼ ਕਰਨੀ ਹੈ, ਇਹ ਮੈਂ ਬੇਨਤੀ ਕਰਾਂਗਾ, ਇਹ ਕੰਮ ਜਿਹੜਾ ਬਹੁਤ ਪਛੜਿਆ ਹੋਇਆ ਕੰਮ ਹੈ ਅਤੇ ਜੇ ਹੁਣ ਵੀ ਨਾ ਕੀਤਾ, ਗਾਹਾਂ ਦੀਆਂ ਜਨਰੇਸ਼ਨਾਂ ਤੋਂ ਫਿਰ ਆਪਾਂ ਆਸ ਰੱਖਾਂਗੇ ਉਹ ਕਰ ਨਹੀਂ ਸਕਣਗੇ, ਕਿਉਂਕਿ ਉਹਨਾਂ ਦੀ ਸੋਚ ਕੇਂਦਰਿਤ ਨਹੀਂ ਰਹੇਗੀ। ਉਹ ਜਿਹੜੇ ਦੇਸ਼ ਵਿੱਚ ਵਸਣਗੇ ਉੱਥੇ ਦੀਆਂ ਸੋਚਾਂ ਹੋ ਜਾਣਗੀਆਂ। ਦਾਸ ਦਾ ਬੇਸ਼ੱਕ ਜਨਮ ਇੰਡੀਆ ਦਾ ਹੈ, ਪਰ 1968 ਤੋਂ ਇੰਗਲੈਂਡ ਦੇ ਵਿੱਚ ਰਿਹਾ ਹਾਂ, ਉੱਥੇ ਹੀ 72 ਦੇ ਵਿੱਚ ਅੰਮ੍ਰਿਤ ਛਕਿਆ। ਉਹ ਤੋਂ ਬਾਅਦ ਪੰਥ ਨੂੰ ਸਮਰਪਿਤ ਰਹੇ ਹਾਂ ਅਤੇ ਵੱਖੋ ਵੱਖਰੀਆਂ ਸੇਵਾਵਾਂ ਪੰਥਕ ਤੌਰ ਤੇ ਗੁਰਦੁਆਰਿਆਂ ਦੇ ਵਿੱਚ ਕੀਰਤਨ ਰਾਹੀਂ, ਪ੍ਰਚਾਰ ਰਾਹੀਂ, ਕਾਨਫਰੰਸਾਂ ਰਾਹੀਂ, ਪੰਥਕ ਜਥੇਬੰਦੀਆਂ ਰਾਹੀਂ ਜੋ ਵੀ ਸਤਿਗੁਰਾਂ ਨੇ ਬਖਸ਼ੀਆਂ ਉਹ ਕਰਨੇ ਦੀ ਕੋਸ਼ਿਸ਼ ਕੀਤੀ ਹੈ ਅਤੇ ਆਪਣੇ ਆਪ ਦੇ ਵਿੱਚ ਕੋਈ ਚੀਜ਼ ਨਹੀਂ ਹਾਂ ਅਤੇ ਪੰਥ ਵਾਸਤੇ ਹੀ ਸਭ ਕੁਝ ਹੈ। ਪੰਥ ਹੀ ਸਾਡਾ ਅਸਲ ਹੈ, ਜਿਹਦੇ ਵਾਸਤੇ ਜੀ ਰਹੇ ਹਾਂ, ਮਰ ਵੀ ਰਹੇ, ਜੋ ਵੀ ਕਰਨਾ ਪਵੇ ਕਰਾਂਗੇ। ਮੇਰੇ ਬੋਲਣ ਦਾ ਇੱਥੇ ਕੋਈ ਖਾਸ ਮਕਸਦ ਨਹੀਂ ਮੈਂ ਸਮਝਦਾ, ਕਿਉਂਕਿ ਮੇਰੇ ਤੋਂ ਬਹੁਤ ਵਧੀਆ ਬੁਲਾਰੇ ਆਪ ਜੀ ਦੇ ਕੋਲ ਹਨ ਅਤੇ ਬਹੁਤ ਡੂੰਘੇ ਵਿਦਵਾਨ ਆਪ ਜੀ ਨੂੰ ਜੋ ਗੱਲਾਂ ਦੱਸ ਸਕਦੇ ਹਨ ਉਹ ਵੀ ਮੌਜੂਦ ਹਨ। ਪਰ ਮੈਂ ਇੱਕ ਚੀਜ਼ ਆਪ ਜੀ ਦੇ ਨਾਲ, ਇੱਕ ਦੋ ਚੀਜ਼ਾਂ ਸਾਂਝੀਆਂ ਕਰਦਾ ਹਾਂ। ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਹੁਣ ਤੱਕ ਸਿੱਖ ਆਪਣੀ ਕਿਸਮਤ ਦਾ ਫੈਸਲਾ ਕਰਨ ਯੋਗ ਨਹੀਂ ਰਹੇ। ਆਹ ਮੌਕਾ ਹੈ, ਤੁਸੀਂ ਇਸ ਮੌਕੇ ਨੂੰ ਗਵਾ ਲਿਆ।
ਆਪਣੀ ਕਿਸਮਤ ਦੇ ਫੈਸਲੇ ਆਪ ਕਰਨੇ ਦੀ ਤੁਸੀਂ ਵਾਂਗਡੋਰ ਆਪਣੇ ਹੱਥ ਵਿੱਚ ਲੈ ਲਓਗੇ। ਉਹਦੇ ਨਾਲ ਤੁਸੀਂ ਆਪਣਾ ਭਵਿੱਖ ਨਿਰਣੇ ਕਰ ਸਕੋਗੇ ਅਤੇ ਗਾਹਾਂ ਆਉਣ ਵਾਲੀਆਂ ਪਨੀਰੀਆਂ ਨੂੰ ਕੁਝ ਐਸਾ ਦੇ ਜਾਓਗੇ ਜਿਹਦੇ ਨਾਲ ਉਹ ਕੁਝ ਨਾ ਕੁਝ ਵਧੀਆ ਕਰ ਸਕਣਗੇ। ਪਹਿਲਾਂ ਜਿਸ ਤਰ੍ਹਾਂ ਮੇਰੇ ਤੋਂ ਪਹਿਲਿਆਂ ਬੁਲਾਰਿਆਂ ਨੇ ਕਿਹਾ ਕੁਝ ਐਸਾ ਬਣ ਜਾਵੇ, ਉਸ ਦੇ ਵਿੱਚ ਇਹ ਨਹੀਂ ਹੁੰਦਾ ਕਿ ਪਰਫੈਕਟ ਹੈ, ਉਹਦੇ ਵਿੱਚੋਂ ਸਭ ਕੁਝ ਪੂਰਾ ਹੀ ਨਿਕਲੂ। ਪਹਿਲਾਂ ਸਾਡੇ ਕੋਲ ਇਹ ਤਾਕਤ ਆ ਜਾਵੇ ਕਿ ਅਸੀਂ ਫੈਸਲਾ ਕਰਨ ਦੇ ਯੋਗ ਹੋ ਜਾਈਏ। ਗਲਤ ਫੈਸਲਾ ਹੋ ਗਿਆ, ਦੂਜੀ ਵਾਰ ਉਹਨੂੰ ਠੀਕ ਕਰ ਦਿਆਂਗੇ ਦੂਜੀ ਬੈਠਕ ਦੇ ਵਿੱਚ। ਜੇ ਸਾਡੇ ਕੋਲ ਇਹ ਚੀਜ਼ ਖੋਹ ਲਈ ਗਈ ਹੈ, ਉਹਨੂੰ ਮੁੜ ਕੇ ਲਿਆਉਣਾ ਜ਼ਰੂਰੀ ਹੈ। ਹੁਣ ਇੰਟਰਨੈਟ ਰਾਹੀਂ ਵਰਚੁਅਲ ਤਰੀਕੇ ਦੇ ਨਾਲ ਆਰਗੇਨਾਈਜੇਸ਼ਨਾਂ ਕੌਮਾਂ ਚੱਲ ਸਕਦੀਆਂ ਹਨ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਚੀਜ਼ ਸਾਡੇ ਕੋਲ ਕੁਦਰਤ ਟੈਕਨੋਲੋਜੀ ਨੇ ਦੇ ਦਿੱਤੀ ਹੈ। ਹੁਣ ਸਾਨੂੰ ਆਈਸੋਲੇਟ ਹੋ ਕੇ ਕਿਸੇ ਤਰੀਕੇ ਦੀ ਪਛੜੀ ਸ਼੍ਰੇਣੀ ਦੇ ਤੌਰ ਤੇ ਨਿਗਰਨਾ ਨਹੀਂ ਚਾਹੀਦਾ ਹੈ। ਸਿੱਖਾਂ ਨੂੰ ਚੜ੍ਹਦੀ ਕਲਾ ਵਿੱਚ ਆਉਣਾ ਚਾਹੀਦਾ ਹੈ। ਵਰਲਡ ਵਾਈਡ ਅਸੀਂ ਕੋਆਰਡੀਨੇਸ਼ਨ ਪੈਦਾ ਕਰ ਸਕਦੇ ਹਾਂ, ਜਿਸ ਦੇ ਨਾਲ ਹਰ ਤਰੀਕੇ ਦੀ ਜੋ ਸਾਡੇ ਕੋਲ ਸਹੂਲਤਾਂ ਇੱਕ ਦੇਸ਼ ਦੇ ਵਿੱਚ ਆ ਰਹੀਆਂ ਹਨ, ਉਹਨਾਂ ਨੂੰ ਅਸੀਂ ਦੂਸਰੇ ਦੇਸ਼ ਵਿੱਚ ਮੁਹੱਈਆ ਕਰ ਸਕਦੇ ਹਾਂ। ਹੁਣ ਪਹਿਲਾਂ ਆਸਟ੍ਰੇਲੀਆ ਪਛੜਿਆ ਹੋਇਆ ਦੇਸ਼ ਸਮਝਿਆ ਜਾਂਦਾ ਸੀ, ਪਰ ਅੱਜ ਕੱਲ੍ਹ ਦੀ ਟੈਕਨੋਲੋਜੀ ਦੇ ਨਾਲ ਅਸੀਂ ਬਾਕੀ ਗੁਰਸਿੱਖਾਂ ਦੇਸ਼ਾਂ ਦੇ ਨਾਲ ਜਿੱਥੇ ਅਗਾਂਹ ਵਧੂ, ਕਿਉਂਕਿ ਇੰਗਲੈਂਡ ਵੀ ਦੱਸ ਰਹਿ ਚੁੱਕਾ, ਉੱਥੇ ਬਹੁਤ ਕੁਝ ਕੰਮ ਹੋ ਚੁੱਕਾ ਇੰਗਲੈਂਡ ਦੇ ਵਿੱਚ ਜਿਹੜਾ ਹਾਲੇ ਆਸਟ੍ਰੇਲੀਆ 'ਚ ਹੋਣੇ ਵਾਲਾ। ਅਤੇ ਇਸ ਤਰੀਕੇ ਨਾਲ ਦਾਸ ਇੱਥੇ ਵੀ ਕੁਝ ਸਮਾਂ ਸ਼ਿਕਾਗੋ ਦੇ ਵਿੱਚ ਰਿਹਾ ਸੀ ਅਤੇ ਆਸਟ੍ਰੇਲੀਆ ਜੋ USA ਦੇ ਸਿੱਖ ਹਨ, ਇਹ ਚੜ੍ਹਦੀਆਂ ਕਲਾਂ ਵਾਲੇ ਸਿੱਖ ਹਨ, ਕਿਉਂਕਿ ਤੁਹਾਡੇ ਵਿੱਚ ਉਹ ਚੀਜ਼ ਸਤਿਗੁਰਾਂ ਨੇ ਭਰੀ ਹੋਈ ਹੈ। ਹੁਣ ਮੈਨੂੰ ਇਸ ਵਿਵੇਕ ਬਿੰਦਰਾ ਦੀ ਇੱਕ ਵੀਡੀਓ ਉਹਨੇ ਕੱਢੀ ਸੀ ਆਪਣੀ YouTube। ਉਹ ਕਹਿੰਦਾ ਕਿ ਮੈਂ ਕਈ ਰਾਤਾਂ ਸੌਂ ਨਹੀਂ ਸਕਿਆ ਇਹ ਸੋਚ ਕੇ ਕਿ 40 ਸਿੱਖਾਂ ਨੇ 10 ਲੱਖ ਦੀ 1 ਮਿਲੀਅਨ ਫੌਜ ਦਾ ਟਾਕਰਾ ਕਰਕੇ ਜਿੱਤਣੇ ਦਾ ਕਿੱਦਾਂ ਸੋਚੇ ਕਿੱਦਾਂ ਲਿਆ। ਉਹ ਗਵਰਨਮੈਂਟ ਇੰਡੀਆ ਨੂੰ ਐਡਵਾਈਜ਼ਰ ਕਰਦਾ ਅਤੇ ਇੰਡੀਆ ਦੇ ਇੰਡਸਟਰੀਅਲਿਸਟ ਲੀਡਰ ਹਨ, ਉਹਨਾਂ ਦਾ ਐਡਵਾਈਜ਼ਰ ਹੈ। ਉਹ ਕਹਿੰਦਾ ਮੇਰੀ ਅਕਲ ਦੇ ਵਿੱਚ ਨਹੀਂ ਆ ਰਿਹਾ। ਉਹ ਕਹਿੰਦਾ ਇਹ 3 ਸਟੈਪ ਹਨ: ਕਨਸੀਵ, ਬਲੀਵ ਐਂਡ ਅਚੀਵ। ਇਹ ਕਨਸੀਵ ਮਤਲਬ ਕਿ ਇਹ ਸੋਚ ਹੀ ਕਿੱਦਾਂ ਲਿਆ ਕਿ ਇਹ 40 ਸਿੰਘ ਜਿਹੜੇ ਆ 1 ਮਿਲੀਅਨ ਨੂੰ ਜਿੱਤ ਜਾਣਗੇ। 1 ਮਿਲੀਅਨ ਤਾਂ ਜੇ ਉਹ ਪੈਣ ਤਾਂ ਇਹਨਾਂ ਦੀ ਬੋਟੀ ਖਾ ਲੈਣਗੇ, ਪਰ ਇੱਕ ਪੂਰਾ ਦਿਨ ਉਹਨਾਂ ਨੇ 1 ਮਿਲੀਅਨ ਨੂੰ ਲਾਗੇ ਨਹੀਂ ਆਉਣ ਦਿੱਤਾ ਚਮਕੌਰ ਦੀ ਗੜੀ ਦੇ। ਅਤੇ ਅਖੀਰ ਦੇ ਉੱਤੇ ਦਸਮ ਪਾਤਸ਼ਾਹ ਉੱਥੋਂ ਸਹੀ ਸਲਾਮਤ ਨਿਕਲੇ। ਇਹ ਜਿੱਤ ਹੈ। ਫੰਡ ਤਾਂ ਦਸਮ ਪਾਤਸ਼ਾਹ ਨੂੰ ਆਏ ਸੀਗੇ, ਉਹ ਜਿੱਤ ਹੈ। ਉੱਥੋਂ ਜਿੱਤ ਕੇ ਦਸਮ ਪਾਤਸ਼ਾਹ ਨਿਕਲੇ। ਇਹ ਸੋਚ ਹੀ ਕਿੱਦਾਂ ਲਿਆ? ਇਹ ਸੋਚਿਆ ਉਹਨਾਂ ਨੇ। ਅਤੇ ਤੁਸੀਂ ਵੀ ਇੰਪੋਸੀਬਲ ਨੂੰ ਸੋਚਣੇ ਵਾਲੇ ਆ ਅਤੇ ਇੰਪੋਸੀਬਲ ਨੂੰ ਕਨਸੀਵ ਕਰਨੇ ਵਾਲੇ ਆ। ਉਹਦੇ ਵਿੱਚ ਆਪਣੇ ਆਪ ਦੇ ਵਿੱਚ ਇਹ ਸਤਿਗੁਰਾਂ ਦਾ ਭਰੋਸਾ ਰੱਖਣੇ ਆ, ਬਲੀਵ ਕਰਨੇ ਵਾਲੇ ਆ ਅਤੇ ਇਹ ਚੀਜ਼ ਨੂੰ ਅਚੀਵ ਕਰਨੇ ਵਾਲੇ ਆ। ਆ ਜੋ ਬੇਸ਼ੱਕ ਇਹ ਸਾਨੂੰ ਲੱਗਦਾ ਕਿ ਸਿੱਖ ਪਾਰਲੀਮੈਂਟ ਜਿਹੜਾ ਇਹ ਸ਼ਾਇਦ ਕਈਆਂ ਨੂੰ ਲੱਗਦਾ ਹੋਵੇ ਬੜਾ ਅਣਹੋਣੀ ਜਿਹੀ ਗੱਲ ਆ, ਪਰ ਮੈਂ ਤੁਹਾਨੂੰ ਕਹਿੰਦਾ ਗੁਰੂ ਦੇ ਭਰੋਸੇ ਨਾਲ ਤੁਸੀਂ ਕਦਮ ਚੱਕੋ, ਗੁਰੂ ਤੁਹਾਡੇ ਨਾਲ ਹੈ। ਦਸਮ ਪਾਤਸ਼ਾਹ ਅੰਗ ਸੰਗ ਹਨ ਅਤੇ ਜਹੇਦਾਰ ਹਵਾਰਾ ਸਾਹਿਬ ਹੁਣਾਂ ਦੀ ਆਸ਼ੀਰਵਾਦ ਸਾਡੇ ਨਾਲ ਹੈ ਅਤੇ ਤੁਸੀਂ ਇਸ ਚੀਜ਼ ਦੇ ਵਿੱਚ ਕਾਮਯਾਬ ਹੋਵੋਗੇ ਅਤੇ ਅਸੀਂ ਸਾਰੀ ਦੁਨੀਆ ਦੇ ਸਿੱਖਾਂ ਨੂੰ ਕੋਆਰਡੀਨੇਟ ਕਰ ਸਕਾਂਗੇ। ਜਿੱਥੇ ਜਿੱਥੇ ਵੀ ਸਾਡੇ ਕੋਲ ਵਧੀਆ ਗੁਣ ਹਨ, ਉਹਨਾਂ ਨੂੰ ਦੂਸਰਿਆਂ ਥਾਂ ਤੇ ਵੀ ਸ਼ੇਅਰ ਕਰਕੇ ਇੱਕ ਦੂਸਰੇ ਦੇ ਨਾਲ ਅਸੀਂ ਇਹਨਾਂ ਚੀਜ਼ਾਂ ਨੂੰ ਮਿਲਾ ਸਕਾਂਗੇ। ਸਾਰਿਆਂ ਸਿੱਖਾਂ ਨੂੰ ਇੱਕ ਮੁੱਠ ਕਰ ਸਕਾਂਗੇ, ਗਾਹਾਂ ਦੇ ਭਵਿੱਖ ਦੇ ਫੈਸਲੇ ਲੈ ਸਕਾਂਗੇ। ਮੈਂ ਤਾਂ ਇਹੀ ਹਾਂ, ਕਿਉਂਕਿ ਹੁਣ ਤੱਕ ਸਿੱਖ ਜਿਹੜਾ ਗੁਲਾਮੀ ਦੇ ਵਿੱਚ ਇੱਕ ਦੂਸਰੇ ਤੋਂ ਪਾਵਰ ਖਿੱਚ ਰਿਹਾ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਹੁਣ ਦਾ ਜਿਹੜਾ ਸਮਾਂ ਇਹ ਸਾਨੂੰ ਇੱਕ ਦੂਜੇ ਨੂੰ ਪਾਵਰ ਦੇਣੀ ਪੈਣੀ ਆ, ਤਾਂ ਹੀ ਇਹ ਕੰਮ ਹੋਣਾ। ਹੁਣ ਆ ਪਾਵਰ ਦੇਣ ਦਾ, ਇੰਪਾਵਰ ਕਰਨਾ ਆਪਣੇ ਆਪ ਨੂੰ। ਇੰਪਾਵਰਮੈਂਟ ਤੋਂ ਭਾਵ ਫੈਸਲੇ ਲੈਣ ਦੀ ਤਾਕਤ ਪੈਦਾ ਕਰਨੀ। ਇਹ ਕਿਸੇ ਗਵਰਨਮੈਂਟ ਨੇ ਨਹੀਂ ਤੁਹਾਨੂੰ ਕਹਿਣਾ ਕਿ ਤੁਹਾਨੂੰ ਅਥੋਰਾਈਜ਼ ਕਰਦੇ ਆ ਕਿ ਤੁਸੀਂ ਫੈਸਲੇ ਲਓ। ਇਹ ਤੁਹਾਨੂੰ ਆਪ ਆਪਣੇ ਦੇ ਵਿੱਚੋਂ ਬੰਦੇ ਸੈੱਟ ਕਰਨੇ ਪੈਣੇ ਆ ਜਿਹੜੇ ਤੁਹਾਡੇ ਵਾਸਤੇ ਫੈਸਲੇ ਲੈ ਸਕਣ ਅਤੇ ਕੌਮ ਦੇ ਭਵਿੱਖ ਨੂੰ ਵਧੀਆ ਪਾਸੇ ਨੂੰ ਲਿਜਾ ਸਕਣ। ਮੈਂ ਸਮਾਂ ਬਾਲਾ ਨਹੀਂ ਲੈਣਾ, ਇਸ ਦੇ ਨਾਲ ਹੀ ਮੈਂ ਖਿਮਾ ਦਾ ਜੱਜ ਹਾਂ। ਸਭ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਕੁਲਦੀਪ ਸਿੰਘ ਹੁਣਾਂ ਜੀ ਦਾ ਬਹੁਤ ਬਹੁਤ। ਨਾਲ ਹੀ ਬੇਨਤੀ ਕਰੀਏ ਡਾਕਟਰ ਸ਼ਮਸ਼ੇਰ ਸਿੰਘ ਹੁਣਾਂ ਨੂੰ ਜੋ ਕੈਨੇਡਾ ਤੋਂ ਚੱਲ ਕੇ ਸਾਡੇ ਵਿੱਚ ਆਏ ਹੋਏ ਹਨ, ਉਹਨਾਂ ਨੂੰ ਬੇਨਤੀ ਕਰਾਂਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਕਿਵੇਂ ਕੰਟੀਨਿਊ ਰੱਖ ਕੇ ਹੋਰ ਜੋ ਕੋਈ ਵੀ ਚੀਜ਼ਾਂ
ਜਿਹੜੀਆਂ ਆਪਾਂ ਨਾਲ ਐਡ ਕਰਕੇ ਉਹਨਾਂ ਦਾ ਸਤਿਕਾਰ ਬਹਾਲ ਰੱਖਿਆ ਜਾ ਸਕੇ। ਜਿਵੇਂ ਕਿ ਸਾਰੇ ਸਿੱਖ ਜਗਤ ਨੂੰ ਇਹ ਫਿਕਰ ਹੈ, ਪੰਜਾਬ ਦੇ ਵਿੱਚ ਵੀ ਤੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਕਈ ਵਾਰੀ ਆਪਣੇ ਮਨ 'ਚ ਆਉਂਦਾ ਹੈ ਕਿ ਇਹ ਸਤਿਕਾਰ ਇਸ ਤੋਂ ਵੱਧ ਕੀਤਾ ਜਾ ਸਕਦਾ ਹੈ ਜਾਂ ਇਹਦੇ ਰਿਲੇਟਡ ਕੁਝ ਹੋਰ ਕਦਮ ਚੁੱਕੇ ਜਾ ਸਕਦੇ ਨੇ। ਡਾਕਟਰ ਸ਼ਮਸ਼ੇਰ ਸਿੰਘ ਹੁਣੀ PhD ਨੇ, ਇਹਨਾਂ ਨੇ ਕਾਫੀ ਰਿਸਰਚ ਵੀ ਕੀਤੀ ਆ ਤੇ ਕਾਫੀ ਐਡਵਾਈਜ਼ਰੀ ਕਾਉਂਸਲ ਦੇ ਵਿੱਚ ਵੀ ਰਹੇ ਨੇ, ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਵਿੱਚ ਵੀ ਇਹਨਾਂ ਦੀ ਅਹਿਮ ਭੂਮਿਕਾ ਰਹੀ ਹੈ ਐਡਵਾਈਜ਼ਰੀ ਕਾਉਂਸਲ ਦੇ ਵਿੱਚ। ਸੋ ਇਹਨਾਂ ਨੂੰ ਬੇਨਤੀ ਕਰਾਂਗੇ 3-4 ਮਿੰਟ ਲਈ ਆਪ ਜੀ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਜੇ ਕੋਈ ਕਹਿੰਦਿਆਂ ਭੁੱਲਾਂ ਹੋ ਗਈ ਹੋਣਗੀਆਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਆਪਣੇ ਉਹਨਾਂ ਔਗੁਣਾਂ ਨੂੰ ਫਲੋੜਨ ਵਾਸਤੇ ਇਕੱਠੇ ਹੋਏ ਹਾਂ ਜਿਨ੍ਹਾਂ ਨੇ ਸਾਨੂੰ ਇਸ ਸਥਿਤੀ ਤੇ ਪਹੁੰਚਾ ਦਿੱਤਾ। ਗੱਲਾਂ ਬਹੁਤ ਜ਼ਿਆਦਾ ਨੇ, ਸਮਾਂ ਬਹੁਤ ਥੋੜਾ। ਮੈਂ ਸੰਖੇਪ 'ਚ ਆਪ ਜੀ ਨਾਲ ਸੰਬੋਧਿਤ ਹੋਣਾ। ਕਾਰਨ ਇਹ ਹੈ ਕਿ ਅਸੀਂ ਮੂਲ ਤੋਂ ਟੁੱਟ ਗਏ ਹਾਂ। ਗੁਰਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗੁਰਬਾਣੀ ਰਾਹੀਂ ਆਵਾਜ਼ ਦਿੱਤੀ ਸੀ, ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਅਸੀਂ ਆਪਣੇ ਘਰ ਤੋਂ ਬਹੁਤ ਦੂਰ ਨਿਕਲ ਗਏ ਹਾਂ। ਇਸ ਕਰਕੇ ਵਿਛੋੜਾ ਬਣਦਾ ਜਾ ਰਿਹਾ, ਦੁੱਖ ਬਣਦਾ ਜਾ ਰਿਹਾ। ਪਹਿਲੇ ਦੁਸ਼ਮਣ ਸਾਨੂੰ ਸਰੀਰਕ ਮਾਰ ਮਾਰਦਾ ਸੀ, ਅਸੀਂ ਸਰੀਰ ਤੇ ਝੱਲਦੇ ਸਾਂ। ਹੁਣ ਦੁਸ਼ਮਣ ਬਾਤ ਕਰੇ ਅਨਹੋਣੀ, ਹੁਣ ਸਾਡੀ ਆਤਮਾ ਦੇ ਦੁਸ਼ਮਣ ਦਾ ਵਾਰ ਹੈ। ਸਾਡੀ ਆਤਮਾ, ਖਾਲਸਾ ਪੰਥ ਦੀ ਆਤਮਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਹੁਣ ਜਿਹੜਾ ਲੱਛਣ ਦੁਸ਼ਮਣ ਨੇ ਚੁਣਿਆ, ਉਹਨੂੰ ਬਰਦਾਸ਼ਤ ਕਰਨਾ ਹੁਣ ਬਹੁਤ ਮੁਸ਼ਕਲ ਹੈ। ਇਸ ਕਰਕੇ ਜਿਹੜਾ ਤੁਹਾਨੂੰ ਕੁਝ ਸੂਝਵਾਨ ਵਿਦਵਾਨਾਂ ਨੇ ਇੱਕ ਮੰਚ ਮੁਹੱਈਆ ਕਰਵਾਉਣ ਦਾ ਉਪਰਾਲਾ ਕੀਤਾ ਹੈ, ਆਓ ਸਿਰ ਜੋੜ ਕੇ ਇਹਦੇ 'ਚ ਆਪਣਾ ਯੋਗਦਾਨ ਪਾਈਏ। ਕਿਉਂਕਿ ਸਾਹਿਬਾਂ ਦੇ ਬਚਨ ਨੇ ਗੁਰਬਾਣੀ ਵਿੱਚ, ਸਾਂਝ ਕਰੀਜੈ ਗੁਣ ਹੈ ਕਿਹੜੀ, ਛੋੜ ਅਵਗਣ ਚਲੀਏ। ਜਥੇਬੰਦੀ ਦੇ ਵਖਰੇਵੇਂ, ਆਪਣੇ ਲਾਲਚ, ਆਪਣੀ ਹਉਮੈ, ਆਪਣੇ ਗਰੁੱਪ ਨੂੰ ਇੱਕ ਪਾਸੇ ਰੱਖ ਕੇ ਆਪਣੇ ਭਵਿੱਖ ਨੂੰ ਵਿਚਾਰਦੇ ਹੋਏ ਇਸ ਮੰਚ ਲਈ ਮੁਕੰਮਲ ਤੌਰ ਤੇ ਯਤਨ ਕਰੀਏ। ਜੇ ਅੱਜ ਨਹੀਂ ਕਰਾਂਗੇ ਫਿਰ ਕਦੇ ਨਹੀਂ ਜੇ ਹੋਣਾ। ਤੁਹਾਨੂੰ ਜਿਤਨੇ ਵੀ ਵਿਚਾਰਵਾਨ ਵਿਦਵਾਨਾਂ ਨੇ ਆਪਣੇ ਵਿਚਾਰਾਂ ਨਾਲ, ਆਪਣੀ ਬੁੱਧੀ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਤੱਤ ਸਾਰੇ ਹੀ ਹੈ ਕਿ ਅਸੀਂ ਦੁਖੀ ਹਾਂ, ਸਾਨੂੰ ਦੁਖੀ ਕੀਤਾ ਜਾ ਰਿਹਾ। ਇੱਕ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਅਸੀਂ ਸੁਚੇਤ ਹੋਣ ਵਾਲੇ ਪਾਸੇ ਨਹੀਂ ਤੁਰ ਰਹੇ। ਸੋ ਖਾਲਸਾ ਜੀ, ਸਮਾਂ ਜਿਹੜਾ ਹੈ ਕਿਸੇ ਨੂੰ ਬਖਸ਼ਦਾ ਨਹੀਂ। ਅੱਜ ਖੁੰਝ ਜਾਵੋਗੇ, ਪੈਰ ਤਿਲਕ ਜਾਵੇਗਾ, ਫਿਰ ਅਗਾਂਹ ਤੋਂ ਅਗਾਂਹ ਅਗਲੀਆਂ ਪੀੜ੍ਹੀਆਂ ਤਿਲਕੀਆਂ ਜਾਣਗੀਆਂ। ਇਸ ਕਰਕੇ ਇਹ ਸਮਾਂ ਹੈ ਆਪਣੇ ਆਪ ਨੂੰ ਸੰਭਾਲਣ ਦਾ। ਆਪਣੇ ਮਨ ਵਿੱਚ ਦ੍ਰਿੜਤਾ ਦੇ ਨਾਲ ਧਾਰਨ ਕਰੋ ਕਿ ਅਸੀਂ ਆਪਣੇ ਮੂਲ ਨਾਲ ਜੁੜਨਾ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨਾ। ਦੂਸਰੇ ਪੱਖ ਤੋਂ ਗੁਰਬਾਣੀ ਦੇ ਐਸੇ ਨੈਗੇਟਿਵ ਪ੍ਰਭਾਵ ਵਾਲੇ ਅਰਥ ਕੀਤੇ ਜਾ ਰਹੇ ਕਿ ਸਿੱਖ ਦਾ ਜਿਹੜਾ ਹਿਰਦਾ ਬਲੁੰਦਰੇ ਜਾਂਦਾ। ਇਸ ਕਰਕੇ ਕਿ ਸਾਡੀ ਕੋਈ ਜਥੇਬੰਦੀ, ਕੋਈ ਸਾਡਾ ਪਲੇਟਫਾਰਮ ਇਹੋ ਜਿਹਾ ਨਹੀਂ ਜਿਹੜਾ ਸਤਿਗੁਰੂ ਦੇ ਸਨਮਾਨ ਨੂੰ, ਸਤਿਕਾਰ ਨੂੰ ਬਹਾਲ ਕਰਨ ਦਾ ਉਦਮ ਕਰਦਾ ਹੋਵੇ। ਤੁਸੀਂ ਸਾਰੇ ਜਾਣਦੇ ਹੋ ਜਿਹੜੇ ਸਾਡੇ ਗੁਰੂ ਸਾਹਿਬਾਨ ਦੇ ਜਿਹੜੇ ਰਾਖੇ ਮੰਨੇ ਜਾਂਦੇ ਆ, ਉਹ ਅੱਜ ਵਿਕ ਚੁੱਕੇ ਆ, ਸਰਕਾਰੀ ਏਜੰਟ ਬਣ ਚੁੱਕੇ ਆ। ਜਿਵੇਂ ਫੈਸਲੇ ਉਹ ਕਰਦੇ ਨੇ ਉਹ ਤੋਂ ਭੁੱਲੇ ਹੋਏ ਨਹੀਂ। ਇਸ ਕਰਕੇ ਆਓ
ਇਸ ਪਲੇਟਫਾਰਮ ਨੂੰ ਸਜੀਵ ਕਰਕੇ ਜੀਵਤ ਕਰਕੇ ਆਪਣਾ ਹੱਕ ਲੈਣ ਵਾਲੇ ਪਾਸੇ ਤੁਰਨ ਦਾ ਕਦਮ ਵਧਾਈਏ। ਬੜੇ ਵਿਦਵਾਨ ਸੱਜਣ ਡਾਕਟਰ ਸਾਹਿਬ ਢਿੱਲੋਂ ਸਾਹਿਬ ਪਿੱਛੇ ਬੈਠੇ ਨੇ, ਬਹੁਤ ਮਹਾਨ ਵਿਦਵਤਾ ਦੇ ਸਵਾਮੀ ਨੇ, ਉਹ ਆਪਣੇ ਦੁੱਖ ਨੂੰ ਤੁਹਾਡੇ ਨਾਲ ਸਾਂਝਿਆ ਕਰਨਗੇ। ਜੇ ਮੈਂ ਸੰਖੇਪ 'ਚ ਇਹ ਕਹਾਂ ਕਿ ਅੱਜ ਸਾਰੇ ਅਸੀਂ ਆਪਣੇ ਦੁੱਖ ਫੋਲਣ ਵਾਸਤੇ ਇਕੱਤਰ ਹੋਏ ਹਾਂ, ਤੇ ਜੇ ਚੇਤਨ ਹੋ ਜਾਈਏ ਆਪਣੇ ਦੁੱਖਾਂ ਦਾ, ਜੇ ਅਸੀਂ ਤੱਤ ਸਰ ਲੱਭੀਏ ਤੇ ਅਸੀਂ ਇਸ ਅਮਲ ਤੇ ਪੁੱਜ ਸਕਦੇ ਹਾਂ ਕਿ ਅਸੀਂ ਆਪਣਾ ਹੀਲਾ ਵਸੀਲਾ ਕਰਨ ਦੇ ਬਲਵਾਨ ਬਣ ਸਕਦੇ ਹਾਂ। ਜੇ ਅਸੀਂ ਵਿਦਵਾਨਾਂ ਵੱਲੋਂ ਕੀਤੀਆਂ ਦੀ ਸ਼ਲਾਘਾ ਕਰੀਏ, ਇਹਦੇ ਨਾਲ ਜੁੜੀਏ, ਇਸ ਸੰਸਥਾ ਨੂੰ ਆਪਣਾ ਤਨ ਮਨ ਧਨ ਅਰਪਿਤ ਕਰੀਏ ਤੇ ਅਸੀਂ ਆਪਣੇ ਭਵਿੱਖ ਨੂੰ ਸਵਾਰ ਸਕਦੇ ਹਾਂ। ਨਿਰਸੰਦੇਹ 'ਚ ਕੋਈ ਦੋ ਰਾਵਾਂ ਨਹੀਂ। ਸੋ ਇਹਨੇ ਵਚਨ ਪ੍ਰਵਾਨ ਕਰਨੇ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਡਾਕਟਰ ਸ਼ਮਸ਼ੇਰ ਸਿੰਘ ਹੁਣਾਂ ਦਾ ਜੀ, ਬਹੁਤ ਬਹੁਤ। ਬੇਨਤੀ ਫਿਰ ਇੱਕ ਵਾਰ ਕਰ ਦਈਏ, ਗੁਰਦੁਆਰਾ ਸਾਹਿਬ ਕੱਲ ਦਾ ਪ੍ਰੋਗਰਾਮ ਜਿਹੜਾ ਗੁਰਦੁਆਰਾ ਸਾਹਿਬ ਰੱਖਿਆ ਹੋਇਆ 11 ਵਜੇ ਤੋਂ ਜੋ ਸ਼ੁਰੂ ਹੋਣਾ ਹੈ, 222-31 96th ਐਵਨਿਊ ਕੁਈਨਸ ਵਿਲੇਜ ਦੇ ਵਿੱਚ। ਜਮੈਕਾ ਵੀ ਜਿਹੜਾ ਉੱਥੇ ਮੈਪ ਦੇ ਵਿੱਚ, ਜਿਵੇਂ ਅੱਗੇ ਆਪਾਂ ਗੱਲ ਕਰਦੇ ਸੀ, ਤੁਸੀਂ ਇਹਦੀਆਂ ਡਾਇਰੈਕਸ਼ਨਸ ਲੈ ਸਕਦੇ ਹੋ। ਬਾਹਰ ਟੇਬਲ ਦੇ ਉੱਤੇ ਪਈਆਂ ਹੋਈਆਂ, ਮੈਪ ਦੇ ਉੱਤੇ ਪੂਰਾ ਅੰਕਿਤ ਕੀਤਾ ਗਿਆ ਹੈ, ਸੋ ਇਹ ਜ਼ਰੂਰ ਲੈ ਕੇ ਜਾਇਓ। ਅੱਗੇ ਚੱਲਦੇ ਹੋਏ ਏਜੰਡੇ ਦੇ ਵਿੱਚ ਜਿਹੜੀ ਆਪਾਂ ਡਿਸਕਸ ਕਰਨਾ ਚਾਹੁੰਦੇ ਹਾਂ, ਵੈਲਫੇਅਰ ਆਫ ਸਿੱਖ ਪੋਲੀਟੀਕਲ ਪ੍ਰਿਜ਼ਨਰਸ, ਮਾਰਟਰਸ ਐਂਡ देयर ਫੈਮਲੀਜ਼। ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਉਹਦੇ ਵਿੱਚ ਆਉਂਦੀ ਹੈ, ਉਹਨਾਂ ਦੀ ਕੇਅਰਿੰਗ ਦੀ ਗੱਲ ਆਉਂਦੀ, ਉਹਨਾਂ ਲੀਗਲ ਫਾਈਟ ਕੇਸ ਦੀ ਕਰਨ ਦੀ ਗੱਲ ਆਉਂਦੀ ਹੈ, ਤੇ ਉਹਨਾਂ ਦੇ ਪਰਿਵਾਰਾਂ ਦੀ ਗੱਲ ਆਉਂਦੀ ਹੈ। ਉਹ ਆਪਣੇ ਕੋਲ ਉੱਘੇ ਵਕੀਲ ਜਿਨ੍ਹਾਂ ਨੇ ਜਥੇਦਾਰ ਸਾਹਿਬਾਨ ਦਾ ਮੈਸੇਜ ਪੜ੍ਹਿਆ ਸੀ, ਉਹ ਸ਼ਖਸੀਅਤ ਨਾਲ ਆਪਾਂ ਸਾਰੇ ਵਾਕਿਫ ਹਾਂ। ਵਕੀਲ ਅਮਰਜੀਤ ਸਿੰਘ ਜੀ ਚਾਹਲ, ਜੋ ਕਿ ਅਮਰ ਸਿੰਘ ਚਾਹਲ, ਜੋ ਕਿ ਡਿਫੈਂਸ ਕੌਂਸਲ, ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਸਪੋਕਸਪਰਸਨ ਵੀ ਨੇ। ਖੜਕੂ ਸਿੰਘਾਂ ਦੀ ਜਦੋਜਹਿਦ ਕਰਦੇ ਸਿੰਘਾਂ ਦੀ ਪੈਰਵਾਈਆਂ ਵੀ ਉਹਨਾਂ ਨੇ ਕੀਤੀਆਂ ਲੰਬੇ ਅਰਸੇ ਦੇ ਵਿੱਚ। ਅਟਰਨੀ ਬਾਈ ਪ੍ਰੋਫੈਸ਼ਨ ਨੇ, ਇੱਕ ਸਿੱਖ ਬੁੱਧੀਜੀਵੀ ਨੇ, ਸਿੱਖ ਬੁੱਧੀਜੀਵੀ ਹੋਣ ਦੇ ਨਾਤੇ ਉਹ ਤੁਹਾਨੂੰ ਸੁਜੈਸ਼ਨਸ ਵੀ ਦੇਣਗੇ। ਸੋ ਬੇਨਤੀ ਹੈ ਬੁਲਾਰਿਆਂ ਨੂੰ ਇੱਕ ਵਾਰ ਫੇਰ ਕਿ ਤੁਸੀਂ ਸੁਜੈਸ਼ਨਸ ਜ਼ਰੂਰ ਦਿਓ, ਸੋਲੂਸ਼ਨਸ ਜ਼ਰੂਰ ਸ਼ੇਅਰ ਕਰੋ ਆਪਣੇ। ਤੁਸੀਂ ਜਿੱਥੇ ਆ ਕੇ ਸਾਡੇ ਨਾਲ ਵਿਚਾਰ ਕਰਦੇ ਹੋ ਕਿ ਇਹਦਾ ਐਕਸ਼ਨ ਪਲਾਨ ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਆਪਣੇ ਕੋਲ ਬੀਬੀ ਸਰਬਜੀਤ ਕੌਰ ਪਹੁੰਚੇ ਹੋਏ ਨੇ। ਮੈਂ ਬੀਬੀਆਂ ਦੇ ਵਿੱਚੋਂ ਉਹਨਾਂ ਨੂੰ ਬਹੁਤ ਇਸ ਗੱਲ ਦਾ ਵਧਾਈ ਦਿੰਦਾ ਕਿ ਅੱਜ ਆਪਣੇ ਪ੍ਰੋਗਰਾਮ ਦੇ ਵਿੱਚ ਬੀਬੀਆਂ ਬਹੁਤ ਘੱਟ ਨੇ। ਸੋ ਬੀਬੀਆਂ ਦਾ ਜਿਹੜਾ ਵੂਮਨ ਇੰਪਾਵਰਮੈਂਟ ਦਾ ਉਹਨਾਂ ਨੇ ਗੱਲਬਾਤ ਉਹਦੇ ਬਾਅਦ ਕਰਨਗੇ। ਆਓ ਵਕੀਲ ਅਮਰ ਸਿੰਘ ਜੀ ਚਾਹਲ, ਉਹਨਾਂ ਨੂੰ ਆਪਾਂ 10 ਮਿੰਟ ਦੇ ਲਈ ਸੁਣੀਏ ਤੇ ਉਹਨਾਂ ਦੇ ਵਿਚਾਰ, ਉਹਨਾਂ ਦੇ ਸੋਲੂਸ਼ਨ ਜੋ ਸੁਜੈਸਟ ਕਰਦੇ ਨੇ, ਆਪਾਂ ਇਹਨਾਂ ਨੂੰ ਜ਼ਰੂਰ ਧਿਆਨ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੁਲਝੇ ਹੋਏ ਸਮਾਜ ਨੇ ਰੂਲ ਆਫ ਲਾ ਸੋਸਾਇਟੀ ਨੂੰ ਦਿੱਤਾ ਹੈ, ਜਿਹਦਾ ਮਤਲਬ ਹੈ ਕਿ ਹਰ ਇੱਕ ਦੀ ਕਾਨੂੰਨ ਦੇ ਅਨੁਸਾਰ ਜਿਹੜੀ ਹੈ ਉਹਨੂੰ ਇਨਸਾਫ ਦਿੱਤਾ ਜਾਏਗਾ। ਸਾਡੇ ਕੋਲ ਵੀ ਬਹੁਤ, ਸਾਡੇ ਕੋਲ ਮਤਲਬ ਇੰਡੀਆ ਦੇ ਕੋਲ ਬਹੁਤ ਸੋਹਣੇ ਕਾਨੂੰਨ ਨੇ, ਜਿਨ੍ਹਾਂ ਤੋਂ ਸਭ ਤੋਂ ਵੱਡੀ ਕਿਤਾਬ ਕਨਸਟੀਟਿਊਸ਼ਨ ਆਫ ਇੰਡੀਆ ਹੈ। ਉਹਦੇ 'ਚ ਬਹੁਤ ਸੁਹਾਣੀਆਂ ਗੱਲਾਂ ਕਹੀਆਂ ਨੇ ਕਿ ਹਰ ਕੋਈ ਆਪਣੀ ਜਾਇਦਾਦ ਰੱਖ ਸਕੇਗਾ, ਉਹਨੂੰ ਖੁੱਲ੍ਹ ਕੇ ਆਪਣੇ ਖਿਆਲ ਦੱਸਣ ਦੀ ਜਿਹੜੀ ਹੈ ਆਜ਼ਾਦੀ ਹੋਏਗੀ। ਉਹਦੇ ਹੱਕ ਜਿਹੜੇ ਨੇ ਉਹ ਕਾਨੂੰਨੀ ਤੌਰ ਤੇ ਖੋਏ ਜਾ ਸਕਣਗੇ, ਗੈਰ ਕਾਨੂੰਨੀ ਨਹੀਂ ਕੀਤੀ ਜਾ ਸਕੇਗੀ। ਜਿਸ ਤਰ੍ਹਾਂ ਕਿ ਜੇ ਕਿਸੇ ਨੇ ਕੋਈ ਕ੍ਰਾਈਮ ਕੀਤਾ ਹੈ ਤਾਂ ਉਹਨੂੰ ਕਾਨੂੰਨ ਅਨੁਸਾਰ ਹੀ ਜਿਹੜੀ ਸਜ਼ਾ ਦਿੱਤੀ ਜਾਏਗੀ।
ਲੇਕਿਨ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਖਾਸ ਕਰਕੇ ਮਾਈਨੋਰਿਟੀਜ਼ ਨੇ ਜਿਹੜੇ ਇੰਡੀਆ ਦੇ ਵਿੱਚ, ਤੇ ਉਹਨਾਂ ਦੇ ਵਿੱਚ ਸਿੱਖ ਸਾਹਿਬਾਨ ਵੀ ਆ ਜਾਂਦੇ ਨੇ। ਇਹ ਕਾਨੂੰਨ ਉਹਨਾਂ ਲਈ ਕੋਈ ਵੀ ਨਹੀਂ ਹੈਗਾ ਇਸ ਤਰ੍ਹਾਂ ਦਾ, ਗੈਰ ਕਾਨੂੰਨੀ ਸਾਰੀ ਹੈਗੀ ਹੈ। ਹੈਰਾਨ ਹੋ ਜਾਈਦਾ ਏ ਕਿ ਕਿੱਥੇ ਔਰੰਗਜ਼ੇਬ ਵੇਲੇ ਜਿਹੜਾ ਹੈ ਅਸੀਂ ਰੌਲਾ ਪਾਉਂਦੇ ਹਾਂ ਵੀ ਜਜ਼ੀਆ ਲਾ ਦਿੱਤਾ ਸੀ ਉਹਨਾਂ ਹਿੰਦੂਆਂ ਤੇ, ਲੇਕਿਨ ਸਾਡੇ ਹੁਣ ਦੇ ਵੀ ਸਿਸਟਮ ਦੇ ਵਿੱਚ ਹਿੰਦੂਆਂ ਨੇ ਉਹ ਜਜ਼ੀਆ ਦੂਜੇ ਲੋਕਾਂ ਤੇ ਲਾ ਦਿੱਤਾ, ਚਾਹੇ ਮੁਸਲਮਾਨ ਹੋਣ, ਚਾਹੇ ਸਿੱਖ ਹੋਣ, ਚਾਹੇ ਈਸਾਈ ਹੋਣ, ਜਿਹੜਾ ਔਰੰਗਜ਼ੇਬ ਨੂੰ ਵੀ ਮਾੜਾ ਹੈ। ਇੰਨਾ ਵੱਡਾ ਵਿਤਕਰਾ ਹੈ ਸਾਡੇ ਕਾਨੂੰਨ ਦੇ ਵਿੱਚ, ਜਿਹਦੀ ਕਿਤੇ ਦਾਸਤਾਨ ਜਦੋਂ ਕੋਈ ਇਤਿਹਾਸ ਲਿਖੇਗਾ ਹੈਰਾਨ ਹੋ ਜਾਏਗਾ ਵੀ ਇੱਕ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਕੰਟਰੀ ਸੀ ਜਿਹਦਾ ਬਹੁਤ ਵੱਡਾ ਕਾਨੂੰਨ ਸੀ, ਜਿਹਨੂੰ ਵਿਧਾਨ ਜਿੰਦੇ ਕਹਿੰਦੇ ਆ। ਉੱਥੇ ਦੇ ਸੁਪਰੀਮ ਕੋਰਟ ਤੋਂ ਲੈ ਕੇ ਥੱਲੇ ਸਬ ਜੱਜ ਤੱਕ, ਮੈਜਿਸਟ੍ਰੇਟ ਤੱਕ ਅਦਾਲਤਾਂ ਸਨ ਜਿਨ੍ਹਾਂ ਨੂੰ ਇਨਸਾਫ ਕਰਨ ਦਾ ਜਿਹੜਾ ਸੀ ਉਹ ਜ਼ਿੰਮੇਵਾਰੀ ਦਿੱਤੀ ਸੀ, ਲੇਕਿਨ ਇਨਸਾਫ ਦੀ ਜਿਹੜੀ ਬਹੁਤ ਵੱਡੀ ਜਿਹੜੀ ਸੀ ਦੂਰ ਦੀ ਗੱਲ ਸੀ। ਆਪਾਂ ਸਭ ਤੋਂ ਵੱਡੀ ਅਦਾਲਤ ਜਿਹੜੀ ਸਾਡੀ ਸੁਪਰੀਮ ਕੋਰਟ ਉਹਦੀ ਗੱਲ ਕਰੀਏ, ਸਿੱਖ ਮਸਲਿਆਂ ਦੇ ਵਿੱਚ ਸੁਪਰੀਮ ਕੋਰਟ ਕੋਲ ਦੋ ਬਹੁਤ ਇੰਪੋਰਟੈਂਟ ਕੇਸ ਗਏ ਨੇ, ਜਿਨ੍ਹਾਂ 'ਚ ਇੱਕ ਇੰਦਰਾ ਗਾਂਧੀ ਦਾ ਮਰਡਰ ਕੇਸ ਸੀ, ਇੱਕ ਬਿਟਾ ਨਾਂ ਦਾ ਜਿਹੜਾ ਸੱਜਣ ਹੈ ਉਹਦੇ ਖਿਲਾਫ ਜਿਹੜੇ ਕਹਿੰਦੇ ਬੰਬ ਬਲਾਸਟਿੰਗ ਕੀਤਾ ਸੀ, ਜਿਹਦੇ 'ਚ ਮੁੱਖ ਦੋਸ਼ੀ ਦਵਿੰਦਰਪਾਲ ਸਿੰਘ ਭੁੱਲਰ ਸੀ। ਇੰਦਰਾ ਗਾਂਧੀ ਦੇ ਕੇਸ ਦੇ ਵਿੱਚ ਸਾਕੇਤ ਸਿੰਘ ਨੂੰ ਫਾਂਸੀ ਦਿੱਤਾ ਗਿਆ ਹੈ। ਸਾਰੀ ਦੀ ਸਾਰੀ ਜੁਡੀਸ਼ੀਅਲ ਸਿਸਟਮ ਜਿਹੜੀ ਹੈ ਉਹ ਚੁੱਪ ਹੈ, ਲੇਕਿਨ ਕੁਝ ਇੱਕ ਦੋ ਸੱਜਣ ਨੇ ਜਿਹੜੇ ਕਿ ਨੌਨ ਸਿੱਖ ਨੇ, ਜਿਨ੍ਹਾਂ ਨੂੰ ਕਾਨੂੰਨ ਦੇ ਨਾਲ ਪਿਆਰ ਹੈ, ਰੂਲ ਆਫ ਲਾ ਜਾਣਦੇ ਨੇ, ਔਰ ਉਹ ਵੀ ਬੜੀਆਂ ਵੱਡੀਆਂ ਪੋਜੀਸ਼ਨਾਂ ਸਨ, ਹਾਈ ਕੋਰਟ ਦੇ ਜੱਜ, ਚਾਹੇ ਉਹਨਾਂ ਦੇ ਚੀਫ ਜਸਟਿਸ ਰਹਿ ਚੁੱਕੇ ਸਨ। ਉਹਨਾਂ ਨੇ ਇਹ ਆਪਣੀ ਕਮੈਂਟਰੀਜ਼ ਜਿਹੜੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਲਿਖਿਆ ਵੀ ਇਹ ਫੈਸਲਾ ਇਸ ਤਰ੍ਹਾਂ ਦਾ ਸੀ ਵੀ ਇਸ ਗਵਾਹੀ ਦੇ ਆਧਾਰ ਤੇ ਇੱਕ ਕੁੱਤੇ ਨੂੰ ਵੀ ਸਜ਼ਾ ਨਹੀਂ ਹੋ ਸਕਦੀ, ਜਿਹਦੇ ਵਿੱਚ ਕੇਰ ਸਿੰਘ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਹੈ। ਦੂਜੀ ਗੱਲ, ਦਵਿੰਦਰਪਾਲ ਸਿੰਘ ਉਹਨਾਂ ਦਾ ਜਿਹੜਾ ਫੈਸਲਾ ਸੀ ਉਹਦੇ ਵਿੱਚ ਦਵਿੰਦਰਪਾਲ ਸਿੰਘ ਦੇ ਆਪਣੇ ਬਿਆਨ ਤੇ ਉਹਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ। ਹਾਲਾਂਕਿ ਉਹ ਬਿਆਨ ਉਹਨੇ ਦਿੱਤਾ ਨਹੀਂ ਸੀ, ਇੱਕ ਬਿਆਨ ਲਿਖ ਕੇ ਉਹਦੇ ਨਾਂ ਲਾ ਦਿੱਤਾ ਗਿਆ ਹੈ, ਜਿਹਨੂੰ ਕਨਫੈਸ਼ਨਲ ਸਟੇਟਮੈਂਟ ਅਸੀਂ ਅਦਾਲਤੀ ਲੈਂਗੁਏਜ 'ਚ ਕਹਿੰਦੇ ਹਾਂ। ਉਹਦੇ ਵਿੱਚ ਵੀ ਉਹਦੀ ਕਿੰਨੀ ਵੱਡੀ ਸੋਹਣੀ ਫੈਸਲਾ ਲਿਖਣ ਦੀ ਜਿਹੜੀ ਗੱਲ ਬਣੀ ਵੀ ਤਿੰਨ ਜੱਜਾਂ ਦਾ ਇੱਕ ਬੈਂਚ ਸੀ, 3 ਜੱਜ ਉਸ ਕੇਸ ਨੂੰ ਫੈਸਲਾ ਕਰਨ ਦੇ ਸੁਪਰੀਮ ਕੋਰਟ ਦੇ ਵਿੱਚ ਬੈਠੇ ਸੀ, ਜਿਨ੍ਹਾਂ 'ਚ ਹੈੱਡ ਜਿਹੜਾ ਸੀ ਉਹ ਮੁਸਲਮਾਨ ਸੀ, 2 ਹਿੰਦੂ ਸਨ। ਮੁਸਲਮਾਨ ਜੱਜ ਨੇ ਉਸ ਕੇਸ 'ਚ ਦਵਿੰਦਰਪਾਲ ਸਿੰਘ ਨੂੰ ਬਰੀ ਕਰ ਦਿੱਤਾ ਵੀ ਇਹ ਕੇਸ ਜਿਹੜਾ ਹੈ ਉਹਦੇ ਬਿਆਨ ਤੇ ਕਦੇ ਵੀ ਕਿਸੇ ਮੁਲਜ਼ਮ ਨੂੰ ਜਿਹੜੀ ਸਜ਼ਾ ਨਹੀਂ ਹੋ ਸਕਦੀ, ਲੇਕਿਨ ਜਿਹੜੇ 2 ਹਿੰਦੂ ਜੱਜ ਸੀ ਉਹਨਾਂ ਨੇ ਉਸੇ ਕੇਸ 'ਚ ਉਹਨੂੰ ਮੌਤ ਦੀ ਸਜ਼ਾ ਦੇ ਦਿੱਤੀ। ਸੋ ਇਹ ਹੈ ਸਾਡੀਆਂ ਅਦਾਲਤਾਂ ਦਾ ਜਿਹੜਾ ਹੈ ਇਹ ਜਾਟ ਸਟੇਕ, ਜਿਹਦੇ 'ਚ ਉਹ ਸਜ਼ਾ ਦਿੰਦੇ ਨੇ। ਹੁਣ ਅਸੀਂ ਇੰਨੀ ਦੇਰ ਤੋਂ ਕੇਸਾਂ ਦੀ ਪੈਰਵੀ ਕਰਦੇ ਆ ਰਹੇ ਹਾਂ, ਉਹਨਾਂ ਦੇ ਇੱਕ ਵਿੱਚ ਸਾਨੂੰ ਤਜਰਬਾ ਬੜਾ ਸੋਹਣਾ ਹੋਇਆ ਹੈ। ਇੱਕ ਸੱਜਣ ਹੈ, ਉਹਦੇ ਤੇ ਇੱਕ ਕੇਸ ਪਾ ਦਿਓ, ਸਰਾਸਰ ਝੂਠਾ ਹੈ। ਉਸ ਕੇਸ ਦੇ ਵਿੱਚ 3, 4, 5 ਜਾਂ 6 ਸਾਲ ਜਿੰਨੀ ਵੀ ਸਜ਼ਾ ਹੋਣੀ ਹੈ, ਉਹ ਕੇਸ ਨੂੰ ਇਸ ਤਰ੍ਹਾਂ ਲਮਕਾਈ ਜਾਂਦੇ ਨੇ, ਜਿੰਨੀ ਸਜ਼ਾ ਦੇਣੀ ਹੁੰਦੀ ਉਹ ਉਦਾਂ ਹੀ ਪੂਰੀ ਹੋ ਜਾਂਦੀ ਹੈ, ਤੇ ਅਲਟੀਮੇਟਲੀ ਉਹਨੂੰ ਤੁਸੀਂ ਬਰੀ ਵੀ ਕਰ ਦਿਓ ਤਾਂ ਕੀ ਫਾਇਦਾ ਹੋਇਆ ਉਹਦਾ, ਕਾਨੂੰਨ ਤੇ ਗਿਆ। ਆਪਾਂ ਦੀ ਸਭ ਤੋਂ ਰੀਸੈਂਟ ਜਿਹੜੀ ਕੇਸ ਆ ਜੱਗੀ ਜੌਲ ਵਾਲੀ ਜਿਹੜੀ ਗੱਲ ਹੈ, ਇਹ ਪਹਿਲਾਂ ਹੀ ਸਾਡੀ ਜੁਡੀਸ਼ੀਅਲ ਸਿਸਟਮ ਦੀ ਹਿਸਟਰੀ ਦੇ ਵਿੱਚ ਕੇਸ ਆਇਆ ਹੈ, ਜਿਹਦੇ ਤੱਕ ਅਜੇ ਤੱਕ ਕੋਈ ਐਵੀਡੈਂਸ ਜਾਂ ਕੋਈ ਗਵਾਹੀ ਨਹੀਂ ਸਾਬਤ ਕਰ ਸਕੇ, ਚਾਹੇ ਇਕੱਠੀ ਕਰ ਸਕੇ, ਜਿਹਦੇ ਨਾਲ ਇਹਨੂੰ ਅਰੈਸਟ ਵੀ ਕੀਤਾ ਜਾ ਸਕੇ। ਇੱਕ ਪਹਿਲਾ ਕੇਸ ਇਹੀ ਹੈ ਜਿਹਦੇ 'ਚ ਪਹਿਲੇ ਪੰਜਾਬ ਦੀ ਪੁਲਿਸ ਨੇ
ਆਪਣਾ ਜੀ ਆਇਆ ਜਿੰਨਾ ਕਾਨੂੰਨੀ ਤੌਰ ਤੇ ਉਹਦਾ ਪੁਲਿਸ ਕਸਟਡੀ 'ਚ ਰਿਮਾਂਡ ਲੈ ਸਕਦੇ ਉਹ ਲੈ ਕੇ ਟੌਰਚਰ ਕੀਤਾ ਗਿਆ। ਹਰ ਹੱਥ ਕੰਡਾ ਵਰਤਿਆ ਗਿਆ ਵੀ ਉਹਦੇ ਤੇ ਕੇਸ ਸਾਬਤ ਹੋ ਸਕੇ, ਨਹੀਂ ਹੋਇਆ। ਅਲਟੀਮੇਟਲੀ ਮੁੱਖ ਮੰਤਰੀ ਨੇ ਉਹਦਾ ਜਿਹੜਾ ਚੀਫ ਸੀ ਪੁਲਿਸ ਦਾ DGP ਜਿਹਨੂੰ ਅਸੀਂ ਕਹਿੰਦੇ ਆ, ਉਹਨਾਂ ਨੇ ਬਿਆਨ ਦਾਗ ਦਿੱਤੇ ਅਖੀਰ ਤੇ ਜਾ ਕੇ ਵੀ ਅਸੀਂ ਕੇਸ ਜਿਹੜੇ ਨੇ ਸਾਰੇ ਦੇ ਸਾਰੇ ਸੋਲਵ ਕਰ ਲਏ, ਇਹ ਵੀ ਵਿੱਚੇ ਸੀ। ਬੜੀ ਛੋਟੀ ਜਿਹੀ ਅਸੀਂ ਇਹ ਬਹਿਸ ਦੀ ਗੱਲ ਕਰਦੇ ਸੀ ਵੀ ਜੇ ਤੁਸੀਂ ਇਹ ਸਾਬਤ ਹੀ ਕਰ ਦਿੱਤਾ ਕੇਸ, ਤੁਹਾਡੇ ਕੋਲ ਗਵਾਹੀ ਵੀ ਆ ਗਈ ਹੈ, ਤੇ ਫਿਰ ਇਹ ਕੇਸ ਦੁਬਾਰਾ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਨੂੰ ਕਿਉਂ ਦੇ ਦਿੱਤਾ ਤੁਸੀਂ? ਇਹਦੀ ਦੁਬਾਰਾ ਉਸ ਏਜੰਸੀ ਨੂੰ ਦੇ ਦਿੱਤਾ ਹੈ ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਅੰਡਰ ਹੈ। ਉਹਨਾਂ ਨੂੰ ਦੁਬਾਰਾ ਉਸੇ ਸਰਕਲ 'ਚ ਲਿਆਣ ਕੇ ਟੌਰਚਰ ਕੀਤਾ ਗਿਆ। ਫਿਰ ਇੱਕ ਕਾਨੂੰਨ ਦੀ ਪਾਬੰਦੀ ਹੈ ਵੀ ਜੇ ਤੁਸੀਂ 90 ਦਿਨ ਦੇ ਵਿੱਚ ਚਲਾਨ ਨਹੀਂ ਪੇਸ਼ ਕਰਦੇ, ਉਸ ਮੁਲਜ਼ਮ ਨੂੰ ਸਜ਼ਾ ਦੇਣੀ, ਉਹਨੂੰ ਜ਼ਮਾਨਤ ਦੇਣੀ ਪੈਗੀ। ਇੱਕ ਉਹਦੇ ਤੇ ਉਹਨਾਂ ਤੇ ਇਹ ਧਾਰਾ ਲਾ ਦਿੱਤੀ ਵੀ 90 ਦਿਨ 'ਚ ਚਲਾਨ ਅਸੀਂ ਨਹੀਂ ਦੇ ਸਕਦੇ ਕਿਉਂਕਿ ਬਹੁਤ ਹੀ ਕੰਪਲਿਕੇਟਡ ਔਰ ਇੰਪੋਰਟੈਂਟ ਕੇਸ ਆ, ਜਿਹਦੇ 'ਚ ਇਟਲੀ ਦੇ ਸੱਜਣ ਵੀ ਇਨਵੋਲਵ ਨੇ, ਉੱਥੋਂ ਮਾਇਆਤੁਰੀ ਹੈ, ਇੰਗਲੈਂਡ ਦੇ ਵੀ ਨੇ, ਫਲਾਣੇ ਮਤਲਬ ਕਈ ਦੇਸ਼ਾਂ ਦੇ ਨਾਂ ਲੈ ਦਿੱਤੇ। ਹਾਲਾਂਕਿ ਕੋਈ ਵੀ ਸਾਬਤ ਨਹੀਂ ਹੁੰਦਾ ਵੀ ਉਸ ਕੇਸ ਦੇ ਵਿੱਚ ਫੋਰਨ ਸਿਸਟਮ ਦੇ ਵਿੱਚੋਂ ਪੈਸੇ ਆ ਕੇ ਖਰਚੇ ਗਏ ਨੇ ਤੇ ਉਹਨਾਂ ਸੱਜਣਾਂ ਦੀ ਕਿਸੇ ਦੀ ਵੀ ਕਲੀਅਰ ਗੋਈ ਹੋਏ। ਮਤਲਬ ਜੋ ਝੂਠੀ ਤੋਂ ਝੂਠੀ ਸਟੋਰੀ ਪੁਲਿਸ ਦੇ ਦੇ, ਸਟੇਟ ਦੇ ਦੇ, ਉਹਨੂੰ ਅਦਾਲਤਾਂ ਮੰਨ ਕੇ ਤੇ ਲੋਕਾਂ ਨੂੰ ਇਸ ਤਰ੍ਹਾਂ ਜਿਹੜੀ ਹੈ ਉਹ ਕੈਦ ਦੇ ਵਿੱਚ ਰੱਖਣ ਦੇ ਕਾਬਲ ਨੇ। ਇਹ ਗੱਲ ਜਿਹੜੀ ਸਾਰੀ ਦੀ ਸਾਰੀ ਸਿੱਟਾ ਉੱਥੇ ਹੀ ਨਿਕਲਦਾ ਹੈ। ਕਦੀ ਗੁਲਾਮ ਦੇ ਕੋਈ ਰਾਈਟ ਨਹੀਂ ਹੁੰਦੇ, ਉਹਦੀ ਕੋਈ ਆਜ਼ਾਦੀ ਨਹੀਂ ਹੁੰਦੀ, ਉਹਦੇ ਕੋਈ ਫੰਡਾਮੈਂਟਲ ਰਾਈਟ ਨਹੀਂ ਹੁੰਦੇ। ਉਹਦੇ ਲਈ ਇੱਕ ਸਕੰਜਾ ਕੱਸਣ ਲਈ ਬਹੁਤ ਕਾਨੂੰਨ ਬਣਾ ਦਿੱਤੇ ਜਾਏ, ਜੇ ਨਾ ਵੀ ਕਾਨੂੰਨ ਹੋਣ ਤਾਂ ਵੀ ਉਹਨੂੰ ਅਰੈਸਟ ਕਰਕੇ ਜਿੱਧਰ ਨੂੰ ਮਰਜ਼ੀ ਲਈ ਜਾਓ। ਸਾਡੇ ਜਿੰਨੇ ਵੀ ਕੇਸ ਹੋਏ ਨੇ, ਸਾਡਾ ਕੋਈ ਵੀ ਰਾਜਨੀਤਿਕ ਆਗੂ ਭਾਵੇਂ ਉਹ ਸਾਡੇ ਪੰਥ ਦੀਆਂ ਗੱਲਾਂ ਕਰਕੇ, ਪੰਥ ਦਾ ਨਾਂ ਲੈ ਕੇ ਉਹਨਾਂ ਨੇ ਬੜੀ ਭਲ ਮਾਰੀ ਹੈ, ਉਹਨਾਂ ਨੇ ਜਿਹੜੀ ਬਹੁਤ ਵੱਡੀ ਤਾਕਤ ਜਿਹੜੀ ਹੈ ਉਹ ਅਵੇਲ ਕੀਤੀ ਹੈ, ਉਹ ਕੋਈ ਵੀ ਕਹਿਣ ਨੂੰ ਤਿਆਰ ਨਹੀਂ ਤੁਸੀਂ ਝੂਠੇ ਕਿਉਂ ਕੇਸ ਕਿਉਂ ਪਾਉਣੇ ਆ। ਉਹ ਕਹਿੰਦੇ ਇੱਕ ਦਫਾ ਬੰਦਾ ਜਿਹੜਾ ਫੜਿਆ ਗਿਆ ਉਹ ਟੈਰਰਿਸਟ ਹੈ, ਉਹ ਗੈਰ ਕਾਨੂੰਨੀ ਕੀਤੀ। ਗੈਰ ਕਾਨੂੰਨੀ ਤਾਂ ਉਦੋਂ ਹੀ ਸਾਬਤ ਹੋਏਗੀ ਜਦੋਂ ਅਦਾਲਤ ਸਜ਼ਾ ਦੇ ਦੇਗੀ। ਸਜ਼ਾ ਤੋਂ ਪਹਿਲੇ ਵੀ ਸਾਰੇ ਜਿਹੜੇ ਨੇ ਉਹ ਟੈਰਰਿਸਟ ਬਣ ਜਾਂਦੇ ਨੇ, ਉਹ ਦੇਸ਼ ਧਰੋਹੀ 'ਚ ਆ ਜਾਂਦੇ ਨੇ। ਉਹਨਾਂ ਲਈ ਜਿਹੜਾ ਹੈ ਕੋਈ ਵੀ ਅਦਾਲਤ ਜਿਹੜੀ ਹੈ ਇਹ ਸੁਣਵਾਈ ਕਰਨ ਨੂੰ ਤਿਆਰ ਨਹੀਂ। ਇਹ ਜਿਹੜੇ ਇਨੋਸੈਂਟ ਨੇ, ਜਿਹੜਾ ਕਿ ਲਾਅ ਪ੍ਰਜ਼ਿਊਮ ਕਰਦਾ ਹੈ ਕਿ ਜਿੰਨਾ ਚਿਰ ਕਿਸੇ ਨੂੰ ਸਜ਼ਾ ਨਾ ਦਿੱਤੀ ਜਾਵੇ ਉਸ ਤੋਂ ਪਹਿਲੇ ਉਹ ਜਿਹੜਾ ਇਨੋਸੈਂਟ ਹੋ ਸਕਦਾ, ਉਹਨੂੰ ਤੁਸੀਂ ਕਹਿ ਨਹੀਂ ਸਕਦੇ ਵੀ ਇਹ ਗਿਲਟੀ ਹੈ। ਸੋ ਸਾਡੇ ਲਈ ਜੋ ਹੈ ਇੱਥੋਂ ਤੱਕ ਵੀ ਗੱਲ ਨਿੱਗਰ ਗਈ ਹੈ ਸਾਡਾ, ਤੇ ਫਿਰ ਵੀ ਅਸੀਂ ਵੇਖਿਆ ਵੀ ਪਰਮਾਤਮਾ ਦੀ, ਗੁਰੂ ਦੀ ਐਡੀ ਕਿਰਪਾ ਹੈ। ਪੰਜਾਬ ਦੇ ਵਿੱਚ ਅਸੀਂ ਜਦੋਂ 1978 ਤੋਂ ਨਿਰੰਕਾਰੀ ਕੇਸ ਹੋਇਆ ਹੈ, ਉਸ ਤੋਂ ਬਾਅਦ ਇੱਕਦਮ ਜਿਹੜੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਤੇ ਖਾਸ ਕਰਕੇ ਜਿਹੜੇ ਅਖੰਡ ਕੀਰਤਨੀ ਜਥੇ ਦੇ ਸਿੰਘ ਕੁਝ ਫੜਨੇ ਸ਼ੁਰੂ ਕਰ ਦਿੱਤੇ ਸੀ, ਉਹਨਾਂ ਦੀ ਪੈਰਵੀ ਕਰਨ ਦਾ ਮੌਕਾ ਮਿਲਿਆ ਹੈ। ਇੱਕ ਸੱਜਣ ਦੇ 3-3 4-4 ਕੇਸ ਉਸੇ ਹੀ ਫੈਕਟਸ ਤੇ ਉਸੇ ਹੀ ਸਟੋਰੀ ਤੇ ਬਣਾ ਕੇ ਤੇ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਗਿਆ। ਉਹਨਾਂ ਦੀ ਜਿਹੜੀ ਹੈਗੀ ਆ ਕੈਦ ਦੇ ਵਿੱਚ ਰੱਖਣਾ ਇੱਕ ਮਾਹੌਲ ਜਿਹਾ ਬਣ ਗਿਆ ਸੀ ਅਦਾਲਤਾਂ ਦੀ, ਇੱਕ ਮਾਹੌਲ ਹੀ ਇਸ ਤਰ੍ਹਾਂ ਦਾ ਪੈਦਾ ਬਣ ਗਿਆ ਸੀ। ਉਹ ਜਿਹੜੀ ਗੱਲ ਹੈ ਪਰਪੈਚੂਏਟ ਕਰ ਰਹੀ ਜਾਂ ਉਹ ਚੱਲਦੀ ਰਹੀ ਹੈ। ਉਹ ਚੱਲਣ ਦੇ ਨਾਲ ਪੁਲਿਸ ਦੀ ਅਜੇ ਵੀ ਇਸ ਤਰ੍ਹਾਂ ਦੀ ਪਾਵਰਫੁਲ ਲੌਬੀ ਹੈ ਵੀ ਉਹ ਜੋ ਗਲਤ ਤਰੀਕੇ ਦੇ ਨਾਲ ਕਰ ਦੇਣ ਉਹ ਬਿਲਕੁਲ ਠੀਕ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਬਾਰੇ ਸਾਰੇ ਜਾਣਦੇ ਆ। ਬਰਗਾੜੀ ਕੇਸ ਦੀ ਗੱਲ ਕਰ ਲਈਏ ਜਾਂ ਬਾਕੀ ਦੇ ਥਾਵਾਂ ਦੀ ਕਰ ਲਈਏ, ਉੱਥੇ ਮੁਲਜ਼ਮ ਇਹਨਾਂ ਨੂੰ ਪਤਾ ਕੌਣ ਨੇ, ਉਹਨਾਂ ਨੂੰ ਫੜਨ ਨੂੰ ਤਿਆਰ ਨਹੀਂ। ਸਿੱਖਾਂ ਦੇ ਨੌਜਵਾਨ ਮੁੰਡੇ ਫੜ ਲਏ ਜਾਂਦੇ ਨੇ, ਉਹਨਾਂ ਤੇ ਕੇਸ ਜਿਹੜਾ ਹੈ ਝੂਠਾ ਪਾ ਕੇ ਉਹਨਾਂ ਦੀ ਜਿਹੜੀ ਹੈਗੀ ਆ ਟੌਰਚਰ ਕੀਤਾ ਜਾਂਦਾ ਹੈ। ਔਰ ਸਟੋਰੀ ਇਹ ਦੇ ਦਿੱਤੀ ਜਾਂਦੀ ਹੈ ਵੀ ਇੱਥੋਂ ਜੀ ਆਸਟ੍ਰੇਲੀਆ ਤੋਂ ਕੁਝ ਪੈਸੇ ਚੱਲੇ ਸੀ, ਫਲਾਣੇ ਮੁੰਡੇ ਨੂੰ ਆਏ ਸੀ, ਉਸ ਪੈਸਿਆਂ ਨਾਲ ਜਿਹੜੀ ਹੈ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਹੈ।
ਦੂਜੇ ਦਿਨ ਇੱਕਦਮ ਆ ਜਾਂਦਾ ਆਸਟ੍ਰੇਲੀਆ ਤੋਂ ਬਿਆਨ ਵੀ ਇਹ ਤੇ 40,000 ਰੁਪਇਆ ਮੈਂ ਫਲਾਣੇ ਆਪਣੇ ਦੋਸਤ ਨੂੰ ਭੇਜਿਆ ਸੀ, ਕਿਉਂਕਿ ਉਹ ਬਿਮਾਰ ਸੀ, ਚਾਹੇ ਉਹਦੀ ਮਾਤਾ ਬਿਮਾਰ ਸੀ, ਉਹਨੂੰ ਮਦਦ ਦੇ ਤੌਰ ਤੇ ਭੇਜੀ ਸੀ। ਇੱਕ ਡੀਜੀਪੀ ਲੈਵਲ ਦਾ ਬੰਦਾ ਇਹ ਝੂਠਾ ਬਿਆਨ ਦੇ ਰਿਹਾ ਕਿ ਇਹ ਪੈਸੇ ਬਾਹਰੋਂ ਆਏ ਨੇ ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਵਰਤੇ ਗਏ ਨੇ। ਦੂਜੇ ਦਿਨ ਇਹ ਬਿਆਨ ਆ ਜਾਂਦਾ ਆਸਟ੍ਰੇਲੀਆ ਤੋਂ। ਕਿਸੇ ਨੂੰ ਕੋਈ ਇਹ ਕੰਸਰਨ ਨਹੀਂ ਵੀ ਐਡਾ ਵੱਡਾ ਡੀਜੀਪੀ ਦੇ ਲੈਵਲ ਦਾ ਆਦਮੀ ਐਡਾ ਵੱਡਾ ਝੂਠ ਬੋਲਦੇ, ਉਹਦੇ ਲਈ ਕੋਈ ਕਾਨੂੰਨ ਨਹੀਂ ਹੈਗਾ। ਸੋ ਸਮੇਂ ਦੀ ਗੱਲ ਹੈ, ਸਮਾਂ ਇਸ ਤਰ੍ਹਾਂ ਦਾ ਹੈ। ਆਪਾਂ ਇੱਕ ਨਹੀਂ ਹਜ਼ਾਰਾਂ ਕੇਸ ਨੇ ਜਿਹਦੇ 'ਚ ਸਿੱਖ ਸਾਹਿਬਾਨਾਂ ਨੂੰ ਬੜੀ ਬੁਰੀ ਤਰ੍ਹਾਂ ਫਸਾਇਆ ਗਿਆ। ਨਤੀਜਾ ਕੋਈ ਵੀ ਹੋਵੇ, ਨਤੀਜਾ ਜਿਹੜਾ ਹੈ ਉਹਦੇ 'ਚੋਂ ਨਿਕਲਦਾ ਹੀ ਕੁਛ ਨਹੀਂ। ਬੜੀ ਵੱਡੀ ਪਰੇਸ਼ਾਨੀ ਦਾ ਜਿਹੜਾ ਕਾਰਨ ਬਣਦਾ ਉਹਨਾਂ ਪਰਿਵਾਰਾਂ ਲਈ। ਹੈਰਾਨ ਆ ਅਸੀਂ, ਜੇ ਕਿਤੇ ਉਹਨਾਂ ਪਰਿਵਾਰਾਂ ਨੂੰ ਕੇਸ ਆਪਣੀ ਲੈਵਲ ਤੇ ਲੜਨੇ ਪੈ ਜਾਂਦੇ, ਸ਼ਾਇਦ ਉਹਨਾਂ ਦੀ ਪਹੁੰਚ ਤੋਂ ਬਾਹਰ ਸੀ। ਬੜੇ ਪੈਸੇ ਲੱਗਦੇ ਨੇ, ਪੁਲਿਸ ਵਾਲੇ ਕੋਈ ਕਿਸੇ ਦਾ ਦਰੇਕ ਨਹੀਂ ਕਰਦੇ। ਇੱਕ ਹੱਥ ਪੈਸੇ ਲਈ ਜਾਂਦੇ ਨੇ, ਦੂਜੇ ਹੱਥ ਝੂਠਾ ਕੇਸ ਬਣਾਈ ਜਾਂਦੇ ਨੇ। ਮੋਰੈਲਿਟੀ ਦਾ ਨਾਂ ਹੀ ਨਹੀਂ ਕੋਈ। ਸੋ ਇਸ ਦੇ ਬਾਵਜੂਦ ਵੀ ਸਿੱਖ ਪਰਿਵਾਰਾਂ ਨੇ ਬੜੀ ਵੱਡੀ ਜਿਹੜੀ ਹੈਗੀ ਗੁਰੂ ਦੀ ਮਾਨਤਾ ਦੇ ਅਨੁਸਾਰ ਇਹ ਸਾਰਾ ਜਿਹੜਾ ਹੈ ਤਸ਼ੱਦਦ ਚੱਲਿਆ ਹੈ, ਅਜੇ ਵੀ ਚੱਲ ਰਹੇ ਨੇ। ਜਿਹੜੀ ਹੈਗੀ ਆ ਸੁਸਾਇਟੀ ਦੇ ਵਿੱਚ ਕੋਈ ਸਾਡੀ ਬਾਂਹ ਫੜਨ ਨੂੰ ਤਿਆਰ ਨਹੀਂ। ਧਾਰਮਿਕ ਆਗੂ ਦੌੜ ਗਏ, ਰਾਜਨੀਤਿਕ ਆਗੂ ਦੌੜ ਗਏ, ਸਮਾਜੀ ਆਗੂ ਦੌੜ ਗਏ। ਇਹਦੇ 'ਚ ਬਾਹਰਲੇ ਸਿੱਖ ਸਾਹਿਬਾਨਾਂ ਦੀ ਬੜੀ ਵੱਡੀ ਦੇਣ ਹੈ। ਸਾਨੂੰ ਬੜੇ ਤਕੜੇ ਕੇਸਾਂ 'ਚ ਮਦਦ ਕੀਤੀ ਹੈ, ਜਿਨ੍ਹਾਂ ਪਰਿਵਾਰਾਂ ਦੇ ਮੁਸ਼ਕਲ ਆਈ ਸੀ। ਜੇ ਮੇਰੇ ਖਿਆਲ ਉਹ ਨਾ ਉਹਨਾਂ ਦੀ ਮਦਦ ਕਰਦੇ ਤਾਂ ਖਾਸੀ ਤਕੜੀ ਉਹਨਾਂ ਨੂੰ ਮੁਸ਼ਕਲ ਸੀ, ਜਿਹੜੀ ਉਹਨਾਂ ਕੋਲ ਆਪਣੇ ਆਪ ਨਾਲ ਹੱਲ ਹੁੰਦੀ। ਲੇਕਿਨ ਫਿਰ ਵੀ ਗੁਰੂ ਦੇ ਆਸ਼ੇ ਅਨੁਸਾਰ ਸਾਰੇ ਸਿੱਖ ਸਾਹਿਬਾਨ ਚੜ੍ਹਦੀ ਕਲਾ 'ਚ। ਅਸੀਂ ਆਪਣੇ ਜਥੇਦਾਰ ਸਾਹਿਬ ਦੀ ਗੱਲ ਕਰ ਦਈਏ, ਪਿਛਲੇ 6 ਮਹੀਨੇ ਜਥੇਦਾਰ ਸਾਹਿਬ ਦੇ ਅਸੀਂ ਗਿਣੇ 36 ਕੇਸ ਪਾਏ ਉਹਨਾਂ ਨੇ। ਪੰਜਾਬ ਦੇ ਵਿੱਚ ਜ਼ਿਆਦਾ ਸੀ, ਹਰਿਆਣੇ ਦੇ ਵਿੱਚ 1-2 ਸੀ। ਇਹਨਾਂ 36 ਕੇਸਾਂ ਦੇ ਵਿੱਚੋਂ ਲਗਭਗ 7 ਜਾਂ 8 ਕੇਸ ਰਹਿ ਗਏ ਨੇ, ਬਾਕੀ ਸਾਰੇ ਝੂਠੇ ਸਨ। ਸਾਰਿਆਂ 'ਚ ਬਰੀ ਹੋ ਗਏ ਨੇ ਉਹ। ਸਿਰਫ 36 ਕੇਸ ਇਸੇ ਕਰਕੇ ਪਾਏ ਗਏ ਕਿ ਇਹ ਬਾਹਰ ਨਾ ਆ ਸਕਣ। ਕਿਸ ਤਰ੍ਹਾਂ ਇੱਕ ਕੇਸ ਖਤਮ ਹੁੰਦਾ, ਦੂਜਾ ਸ਼ੁਰੂ ਕਰ ਦਿੰਦੇ, ਦੂਜਾ ਖਤਮ ਹੁੰਦਾ, ਤੀਜਾ ਸ਼ੁਰੂ ਕਰ ਦਿੰਦੇ, ਤੀਜਾ ਚੌਥਾ ਸ਼ੁਰੂ ਕਰ ਦਿੰਦੇ। ਮਤਲਬ ਇਹ ਇੱਕ ਰਕਮ ਦਾ ਗੈਰ ਕਾਨੂੰਨੀ ਦੀ ਇੱਕ ਠੱਪਾ ਲਾਉਣ ਵਾਲੀ ਗੱਲ ਹੈ। ਇਹ ਸਭ ਤੋਂ ਵੱਡੀ ਗੈਰ ਕਾਨੂੰਨੀ ਕੀ ਆ ਵੀ ਜਥੇਦਾਰ ਸਾਹਿਬ ਤੇ ਦਿੱਲੀ ਦੇ 3 ਕੇਸ ਸਨ, ਉਹ 3 'ਚੋਂ ਬਰੀ ਹੋ ਗਏ। ਇੰਡੀਆ ਦੇ ਵਿੱਚ ਕੋਈ ਐਸਾ ਕਾਨੂੰਨ ਨਹੀਂ ਵੀ ਜਿਸ ਸਟੇਟ ਦੇ ਵਿੱਚ ਕਿਸੇ ਤੇ ਕੋਈ ਕੇਸ ਨਹੀਂ ਹੈਗਾ ਉਹਦੇ ਵਿੱਚ ਰੱਖ ਸਕੀਏ। ਦਿੱਲੀ ਸਟੇਟ ਸੈਪਰੇਟ ਸਟੇਟ ਹੈ, ਉਹਨਾਂ ਤੇ ਕੇਸ ਪੈਂਡਿੰਗ ਨੇ ਪੰਜਾਬ ਦੇ ਵਿੱਚ। ਅਸੀਂ ਸਾਰੀ ਦੁਨੀਆ ਦਾ ਜ਼ੋਰ ਲਾ ਚੁੱਕੇ ਹਾਂ, ਕਦੀ ਕੇਜਰੀਵਾਲ ਕੋ ਧੱਕੇ ਖਾਦੇ, ਕਦੀ ਹੋਰ ਕਿਸੇ ਰਾਜਨੀਤਿਕ ਸਿਸਟਮ ਦੇ ਵਿੱਚ ਧੱਕੇ ਖਾਦੇ, ਅਦਾਲਤਾਂ ਦੀ ਦਰਵਾਜ਼ੇ ਖੜਕਾਏ, ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ। ਝਗੜਾ ਉੱਥੇ ਦਾ ਉੱਥੇ ਹੈ, ਉਹਨਾਂ ਨੂੰ ਕਹਿੰਦੇ, ਉਹਨਾਂ ਨੂੰ ਭੇਜਣ ਨੂੰ ਤਿਆਰ ਹੀ ਨਹੀਂ ਕੋਈ ਪੰਜਾਬ ਦੇ ਵਿੱਚ। ਤਾਂ ਕਿ ਸਾਡਾ ਇੱਕ ਕੰਸਰਨ ਸੀ ਵੀ ਪੰਜਾਬ ਦੇ ਵਿੱਚ ਆਉਂਦੇ ਨੇ, ਪੰਜਾਬ ਦੇ ਲੋਕ ਜਿਹੜੇ ਨੇ ਇਹਨਾਂ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਨਾਲ ਸਮਾਜੀ ਤੌਰ ਤੇ ਲੋਕ ਮਿਲਣਗੇ ਤੇ ਕੁਝ ਉਹਨਾਂ ਨੂੰ ਫਾਇਦਾ ਹੋਏਗਾ, ਕੁਝ ਲੋਕਾਂ ਨੂੰ, ਖਾਸ ਕਰਕੇ ਨੌਜਵਾਨ ਵਰਗ ਨੂੰ। ਇਹ ਬੜੀ ਵੱਡੀ ਤਮੰਨਾ ਹੈ ਵੀ ਅਸੀਂ ਜਥੇਦਾਰ ਸਾਹਿਬ ਦੇ ਦਰਸ਼ਨ ਕਰਨੇ ਆ। ਜਦੋਂ ਕਦੇ ਅਸੀਂ ਦਿੱਲੀ ਗਏ ਆ ਪੇਸ਼ੀ ਤੇ ਉਹਨਾਂ ਨੂੰ ਬਾਹਰ ਲਿਆਉਂਦੇ ਸੀ, ਬਾਹਰ ਅਦਾਲਤ ਦੇ ਲਾਈਨ ਲੱਗੀ ਹੁੰਦੀ ਸੀ। ਕਈ ਦਫਾ ਸੈਂਕੜੇ ਲੋਕ ਜਿਹੜੇ ਬੀਬੀਆਂ ਆਪਣੇ ਬੱਚੇ ਲੈ ਕੇ ਖਲੋਤੀਆਂ ਹੁੰਦੀਆਂ ਸੀ ਵੀ ਅਸੀਂ ਜਥੇਦਾਰ ਸਾਹਿਬ ਦੇ ਦਰਸ਼ਨ ਕਰਨੇ। ਹਾਲਾਂਕਿ ਗੱਲ ਨਹੀਂ ਸੀ ਕਰਨ ਦਿੰਦੇ ਉਹਨਾਂ ਨੂੰ ਕਿਸੇ ਨੂੰ, ਉਹ ਜਾਂਦਿਆਂ ਹੀ ਫੱਲੇ ਬੁਲਾਉਂਦੇ ਸੀ। ਸੋ ਕਾਨੂੰਨ ਗੱਲ ਹੈ, ਇਹ ਕਾਨੂੰਨ ਸਾਡੇ ਲਈ ਇਸ ਵੇਲੇ ਬੜਾ ਕਰੂਲ ਹੈ ਇੰਡੀਆ 'ਚ। ਸਾਡੇ ਲਈ ਉਹ ਕਾਨੂੰਨ ਹੈ ਜਿਹੜਾ ਕਿ ਅੰਗਰੇਜ਼ਾਂ ਵੇਲੇ ਵੀ ਨਹੀਂ ਸੀ। ਇੰਨੀ ਵੱਡੀ ਸਾਨੂੰ ਮਾਰ ਪਈ ਹੈ ਇਸ ਕਾਨੂੰਨ ਦੇ ਵਿੱਚ ਜਿੰਨੀ ਅੰਗਰੇਜ਼ਾਂ ਵੇਲੇ ਵੀ ਨਹੀਂ ਸੀ ਪਈ। ਸੋ ਸਾਡਾ ਇੱਕੋ ਹੱਲ ਹੈ ਰਾਜਨੀਤਿਕ, ਜਿਹਦੇ ਲਈ ਆਪਾਂ ਅੱਜ ਇਕੱਠੇ ਹੋਏ ਹਾਂ। ਫਿਰ ਇਕੱਠੇ ਹੋਈਏ, ਸੋਚੀਏ ਇਹਦੇ ਬਾਰੇ, ਇੰਟਰਨੈਸ਼ਨਲ ਲੈਵਲ ਤੇ ਆਪਾਂ ਗੱਲ ਕਰੀਏ ਤੇ ਸਾਡਾ ਜਿਹੜਾ ਹੈ ਇਹਦੇ ਵਿੱਚੋਂ ਕੋਈ ਕਲਿਆਣ ਹੋਣ ਦੀ ਗੱਲ ਹੈ। ਇਹ ਸਾਡੇ ਲਈ ਮਜਬੂਰੀ ਹੈ। ਮਜਬੂਰੀ
ਜਿਹੜੀ ਹੈ ਇਹ ਨਾ ਸਮਝੀਏ ਵੀ ਹੁਣ ਅਸੀਂ ਜਿਹੜਾ ਮਜਬੂਰੀ ਨੂੰ ਕਿੰਨਾ ਚਿਹਰਾ ਪਾ ਕੇ ਤੋਰੀ ਫਿਰੀਏ। ਸਾਨੂੰ ਇਕੱਠੇ ਹੋਣਾ ਚਾਹੀਦਾ। ਇੱਕੋ ਹੀ ਜਥੇਦਾਰ ਹੈ ਜਿਹੜਾ ਸਾਰੀ ਸਿੱਖ ਕੌਮ ਦੇ ਵਿੱਚ ਦੁਬਾਰਾ ਇਹ ਆਪਣੇ ਦੁਸ਼ਮਣ ਜਿਹੜੇ ਅਕਾਲੀ ਦਲ ਚਾਹੇ ਦੂਜੇ ਸੱਜਣ ਉਹਨਾਂ ਨੂੰ ਮੰਨਦੇ ਵੀ ਨਹੀਂ, ਉਹਨਾਂ ਨੂੰ ਵੀ ਕਹੀ ਜਾਂਦੇ ਨੇ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਸੋ ਬਹੁਤ ਬੇਨਤੀ ਜਿਹੜੀ ਹੈਗੀ ਹੈ ਸਾਰਿਆਂ ਨੂੰ ਹੈ। ਇੰਟਰਨੈਸ਼ਨਲ ਲੈਵਲ ਗੱਲ ਸਾਡੀ ਬਣਦੀ ਹੁਣ। ਤੁਹਾਡੀ ਬਹੁਤ ਵੱਡੀ ਯੋਗਦਾਨ ਹੈ ਇਹਦੇ ਵਿੱਚ। ਇੰਟਰਨੈਸ਼ਨਲ ਹਰ ਇੱਕ ਇਸ਼ੂ ਸਿੱਖ ਦੀ ਨੂੰ ਰੇਜ਼ ਕਰਨ ਲਈ। ਸੋ ਤੁਸੀਂ ਆਪਣਾ ਯੋਗਦਾਨ ਪਾਓ। ਇੰਡੀਆ ਦੇ ਵਿੱਚ ਵੀ ਤਬਦੀਲੀ ਆਏਗੀ, ਜ਼ਰੂਰ ਆਏਗੀ, ਲੇਕਿਨ ਉਹਦੇ ਲਈ ਆਪਾਂ ਸਾਰੇ ਇਕੱਠੇ ਸਿਰ ਜੋੜ ਕੇ ਇਸ ਗੱਲ ਨੂੰ ਮੁਸ਼ਕਲ ਨੂੰ ਹੱਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਧੰਨਵਾਦੀ ਹਾਂ ਵਕੀਲ ਸਾਹਿਬ ਹੁਣਾਂ ਦਾ। ਬੜੇ ਹੀ ਸੁਚੱਜੇ ਢੰਗ ਦੇ ਨਾਲ ਇਹਨਾਂ ਨੇ ਤੁਹਾਡੇ ਸਾਹਮਣੇ ਆਪਣੀ ਵਿਅਥਾ ਪੇਸ਼ ਕੀਤੀ ਹੈ। ਆਓ ਬੀਬੀ ਸਰਬਜੀਤ ਕੌਰ ਜੋ ਕਿ ਆਪਣੇ ਵਿੱਚ ਮੌਜੂਦ ਨੇ, ਵੂਮਨ ਇੰਪਾਵਰਮੈਂਟ ਦੇ ਉੱਤੇ ਗੱਲ ਕਰਨਗੇ। ਨਾਲ ਹੀ ਉਸ ਤੋਂ ਬਾਅਦ ਬੀਬੀ ਗੁਰਮੀਤ ਕੌਰ ਜਿਨ੍ਹਾਂ ਨੇ ਛੇਤੀ ਚਲੇ ਜਾਣਾ ਹੈ, ਉਹਨਾਂ ਨੂੰ ਟਾਈਮਿੰਗ ਦੀ ਅਸੀਂ ਇਹਨਾਂ ਤੋਂ ਬਾਅਦ ਦੇਵਾਂਗੇ। ਸੋ ਬੀਬੀ ਸਰਬਜੀਤ ਕੌਰ MSc B.Ed ਨੇ, ਟ੍ਰੈਜਰਰ ਨੇ ਵਰਲਡ ਗੱਤਕਾ ਫੈਡਰੇਸ਼ਨ ਦੇ, ਕਾਰਪੋਰੇਟ ਪ੍ਰੋਫੈਸ਼ਨਲ ਨੇ 13-14 ਸਾਲ ਤੋਂ ਰਿਪਰੈਜ਼ੈਂਟ ਕਰ ਰਹੇ ਨੇ ਯੂਨਾਈਟਿਡ ਸਿੱਖ ਨੂੰ। ਇਸ ਵੇਲੇ ਯੂਨਾਈਟਿਡ ਸਿੱਖਸ ਜੋ ਕਿ ਇੱਕ ਹਿਊਮੈਨਿਟੇਰੀਅਨ ਜਥੇਬੰਦੀ ਲੋਕ ਭਲਾਈ ਦੇ ਲਈ ਆਲ ਓਵਰ ਵਰਲਡ ਦੇ ਵਿੱਚ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੀ ਹੈ। ਸੋ ਬੀਬੀ ਸਰਬਜੀਤ ਕੌਰ ਨੂੰ ਬੇਨਤੀ ਕਰਦੇ ਹਾਂ ਕਿ ਆ ਕੇ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰਨ। ਬੀਬੀ ਸਰਬਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। It's my immense pleasure and great honor to have all the Sikh members and delegates from around the globe today here sharing the stage to share and promote the idea of World Sikh Parliament. I, on behalf of United Sikhs, welcome you all. My topic today is women empowerment. To begin with, let me share 2 lines from Gurbani. So kyu manda aakhiye jit jamme rajan. Why call her bad from whom royals are born? Pando hi pand upje pande baaj na koi. From woman a woman is born. Without woman there would be no one at all. In addition to Gurbani, gurus work to institutionalize women's power in Sikh Panth. They abolished sati, discouraged parda, rejected sutak, outlawed female infanticide, rejected menstrual taboo, and permitted the remarriage of widows. Furthermore, to ensure equal status for women, the gurus made no distinction between the sexes in the matter of initiation, instruction, participation in Sangat and Pangat, and accepting Amrit or serving in leadership roles. We have several examples from Gurbani where we see women leading a Sikh community to achieve their goals. For example, Mata Sahib Kaur from 1681 to 1747 famously added sugar to Amrit during Guru Gobind Singh's creation of Khalsa Panth. Maipa Goji, late 1600s to mid-1700s, led the Chali Mukte back into battle against invading Mughals and later on went on to become the bodyguard for Guru Gobind Singh Ji. Sikhs definitely need a diaspora-based World Sikh Parliament where diaspora Sikh men and women have a say. By working in the interfaith area in the last few years and visiting the United Nations, we have realized that many are still now aware who Sikhs are and what our demands are. World Sikh Parliament is a vehicle. I request all the Sikh members, delegates, that women participation is extremely important in the delegates and in the members selected. If members are to be selected of the parliament, it is important that 50% should be women from different organizations and different walks of life. Lastly, I would request all the women to step forward in their specific skills and take part in this effort. Vaheguru Ji ka Khalsa, Vaheguru Ji ki Fateh.
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬੀਬੀ ਜੀ ਦਾ ਬਹੁਤ ਬਹੁਤ। ਕੋਈ ਸ਼ੱਕ ਨਹੀਂ ਸਾਡੀ ਰਿਪਰੈਜ਼ੈਂਟੇਸ਼ਨ ਹਮੇਸ਼ਾ ਸਿੱਖ ਇੰਸਟੀਟਿਊਸ਼ਨਸ ਦੇ ਵਿੱਚ ਬੀਬੀਆਂ ਦੀ ਬਹੁਤ ਘੱਟ ਰਹਿੰਦੀ ਹੈ। ਇਹਨੂੰ ਅੱਗੇ ਵਧਾਉਣ ਲਈ ਸੋ ਅੱਜ ਆਪਾਂ ਲੱਕੀ ਆ ਕਿ ਅੱਜ ਆਪਣੇ ਕੋਲ ਦੋ ਬੀਬੀਆਂ ਜਿਨ੍ਹਾਂ ਨੇ ਆਪਣੇ ਨਾਲ ਇੱਕ ਬੀਬੀ ਜੀ ਨੇ ਸਾਂਝੇ ਕਰ ਲਏ ਨੇ ਵਿਚਾਰ, ਤੇ ਦੂਜੇ ਬੀਬੀ ਜੀ ਬੀਬੀ ਗੁਰਮੀਤ ਕੌਰ ਜੀ ਜੋ ਕਿ ਪੋਲੀਟੀਕਲ ਜਰਨਲਿਸਟ ਨੇ, ਵਾਈਟ ਹਾਊਸ, US ਕੈਪੀਟਲ, ਪੈਂਟਾਗਨ ਵਰਗੀਆਂ ਜਥੇਬੰਦੀਆਂ ਦੇ ਵਿੱਚ ਇਹ ਰਿਪਰੈਜ਼ੈਂਟ ਕਰਦੇ ਨੇ ਮੀਡੀਆ ਦੇ ਨਾਤੇ। ਤੇ ਇੰਪੋਰਟੈਂਸ ਆਫ ਮੀਡੀਆ, ਇੰਪੋਰਟੈਂਸ ਆਫ ਬ੍ਰਿੰਗਿੰਗ ਵੂਮਨ ਐਂਡ ਚਿਲਡਰਨ ਟੂ ਥੀਸ ਇਵੈਂਟਸ ਦੇ ਬਾਰੇ ਇਹ ਗੱਲਬਾਤ ਕਰਨਗੇ ਬੀਬੀ ਗੁਰਮੀਤ ਕੌਰ ਜੀ ਜਿੱਥੇ ਵੀ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਿੰਮਤ ਸਿੰਘ ਜੀ, ਆਪ ਸਾਰਿਆਂ ਦੀ ਕੋਆਰਡੀਨੇਸ਼ਨ ਕਮੇਟੀ, ਡਾਕਟਰ ਅਮਰਜੀਤ ਸਿੰਘ ਜੀ ਤੇ ਸਾਰੇ ਜਿਹੜੇ ਇੱਥੇ ਨੇ ਜਿਨ੍ਹਾਂ ਨੇ ਮੈਨੂੰ ਇਹ ਸਤਿਕਾਰ ਦਿੱਤਾ ਹੈ ਟੂ ਕਮ ਅਪ ਹੀਅਰ ਐਂਡ ਸਪੀਕ, ਆਈ ਐਮ ਆਨਰਡ, ਰਿਸਪੈਕਟਡ ਐਂਡ ਹੰਬਲਡ। ਜਸਟ ਸੋ ਦੈਟ ਯੂ ਆਲ ਨੋ, ਮੈਂ ਇੱਥੇ ਆਈ ਸੀ ਆਪ ਸਾਰਿਆਂ ਵਰਗੇ ਐਜ਼ ਅ ਗੈਸਟ ਟੂ ਲਰਨ ਐਂਡ ਅੰਡਰਸਟੈਂਡ ਕਿ ਅੱਜ ਦੀ ਮੀਟਿੰਗ ਕਾਹਦੇ ਬਾਰੇ 'ਚ ਹੈ, what are we trying to establish, what are we trying to do, and they've asked me to come and share a few words with all of you. मैं एक क्वेश्चन आप सारियां नू पूछना चाहांगी, जस्ट अपना हाथ उत्ते करके अगर दिखाना। 1984 विच कौन कौन इंडिया सीगा? 1984 विच किसने इंडिया दे हालात देखे? ओके, आप सारे इत्थे हो, some of you are my age, some of you are my parents' age, but we're all around the same age. Simple question, like she said earlier, कि सानू इस तरह दे events ते women representation जरूरी है. I agree with her 100%. क्योंकि आज दा जेड़ा event है, जे असी कदी family get together ते जाने आ, family parties ते जाने आ, ये बहुत जरूरी होता है कि our wife is with us, our kids are with us. क्यों? Family represent हो रही है उत्थे। गुरुद्वारे गुरपुरब होता है, वाइफ दे नाल जाएगी, बच्चे आए नहीं आए, उन्हां दा होर कोई प्रोग्राम होएगा। So we say it's okay, they'll go next time, and then the next time, and then the next time. 3 years later, तुहाडे बच्चों नूं सिक्खी दे बारे ज़्यादा नहीं पता क्योंकि वो नेक्स्ट टाइम हाले आ रहा है। एंड हमेशा एक गल कहंदे ने कि why in every language it's called mother tongue, कि you should know your mother tongue, माँ बोली। ਜਿਹੜੀ ਚੀਜ਼ ਮਾਂ ਬੱਚੇ ਨੂੰ ਸਿਖਾਉਂਦੀ ਹੈ ਉਹ ਉਸਦੇ ਨਾਲ ਮਰਨ ਤੱਕ ਰਹੇਗੀ। What father will teach and instill will stay with them, but what the mother will teach will die with them. It's important you insist your wives to attend this event, who will then insist your children attend this event. It's important कि ਤੁਹਾਡੇ ਬੱਚਿਆਂ ਨੂੰ ਪਤਾ ਹੋਏ what 1984 is. It's not there, it's here. मैं इंडिया सीगी 1984 अंदर. I was a victim of 1984. My parents, my dad was here. मेरे mom, असी 4 sisters नाल इंडिया कल्ले सीगे. And साडे घर तो, साडे सर तो, साडी छत 2 सेकंड अंदर चली गई सी। मेरे पैरों अंदर चप्पलां सीगियां और एक मैं ब्लू ड्रेस पाई हुई सी। और ओयो पाके मिलिटरी दे जदों ट्रक्स आए सी, they just picked us up and threw us in the truck. Didn't put us in the truck, threw us in the truck, because our house was going to be burnt down. A lot of people don't know this. Dr. Amarjeet Singh ji knows it. Dr. Ranjit Singh ji know about it. I have a passion for 1984 of what happened and for my kids to know this. I make sure that when I go to these events, मेरे नाल at least एक मेरा बच्चा जरूर होए. If all of them are there, great. But someone has to be there with me because they need to hear my story. They need to hear your story. So I request all of you कि जितना ही जरूरी तानो अपनी वाइफ्स और बच्चियां नो फैमिली फंक्शंस ते विआह शादियां ते लेके जाना जरूरी है क्योंकि उस दे नाल तुहाडी रिप्रेजेंटेशन है, इत्थे तुहाडी कौम दी रिप्रेजेंटेशन है. They need to be here with you so they can carry your work forward with you.
We will do the best that we can. They will do much more because their parents lived through it. And जेड़ा पेन पेरेंट्स दा है वो बच्चे जिस तरह अगे लेके जाएंगे और कोई नहीं लेके जा सकता। और मैं तानू एक गल भी कहांगी कि मीडिया दी इंपॉर्टेंस आप सारे जानते हो। I've been in media for years, 20 years almost, and I have seen New York अंदर we have several TV channels. आप सारे नू पता है everyone's Punjabi media दा corporate office New York अंदर है। How many Punjabi media is representing us Punjabis here today? Only one. Only one, and that's it. That should tell you कि तुहाडे हर एक गुरुद्वारे दे इवेंट ते तुहाडी हर सिख डे परेड दे इवेंट ते आके वो तुहानू रिप्रेजेंट करदे ने। ते अज जदों तुहाडा प्रोग्राम है जिथे तुसी अपनी कहानी लोगों नू दसना चाहते हो, you want to make a movement, हुण तुहाडा मीडिया तुहाडे नाल क्यों नहीं खड़े है? Because this is a touchy topic. It's a very controversial topic. But then again, history controversy de bagair kadi nahi bani. History lad ke bani hai. You need to make your history. You need to fight for it. It's not going to come to you that easy. And me being in the media, I'll tell you, I have left channels because I didn't agree with their views. Oh, jo chande si main story dassam. और जो मैं स्टोरी चाहती सी दसना उसके अंदर साडे व्यूज मैच नहीं होंदे सीगे एंड इट वाज ईदर आई स्टे देयर एंड जस्ट टेक द मनी, पैसा तो कोई भी बना सकता है, और यू स्टैंड योर ग्राउंड्स एंड यू स्टैंड फॉर योर प्रिंसिपल एंड से यू नो व्हाट, इनफ इज इनफ. सो यू हैव टू मेक श्योर कि अगली बारी मैनू सारे, एंड आई नो दिस फॉर फैक्ट, व्हाट गुरुद्वारास पे टीवी चैनल्स टू कम एंड कवर देयर इवेंट्स. सो नेक्स्ट टाइम जदों तुसी उन्हां नू अपने इवेंट ते बुलांदे हो, ask them, request them please कि आके इस तरह दे भी events cover करन. They don't have to show the 6 hours, 5 hours, but at least 3 मिनट दी न्यूज़ ते लगा दें ताकि लोगों नू पता ते चले कि इत्थे कुछ ते हो रहा है. So just that's all I request, that please ask your kids and your wives to come with you. इस पूरे कमरे अंदर I see myself, I see the young lady who spoke here earlier, and I see one more lady in the back. We're 3 women among all you men representing the women power. That should tell you. अगर मेरे कोलों कोई भी भूल चूक हुई, मैं माफी मांगदी हां, but this is just my passion to tell you, please teach your kids. You're the only ones who can tell them what your history is. नहीं तो उन्हां नू ओ हिस्ट्री पता चलेगी जेडे इंडिया दे पॉलिटिशियंस उन्हां नू दसना चाहते ने. And you know and I know what the truth is. So we are the only ones who can teach them that. With that, thank you again for having me here. वाहिगुरु जी का खालसा, वाहिगुरु जी की फतेह. वाहिगुरु जी का खालसा, वाहिगुरु जी की फतेह. So glad that we're able to get the passion out of the people here, passion out of the Sangat at this stage. Again, this platform is just not for any Jathebandi or just some organization. It's for everyone, for the whole Sikh Panth. And if you are in the Sangat and you wanted to say something for 2 or 3 minutes, and your passion is there, you wanted to share that with us, it's open platform. Again, time constant is there. Time दी अपने को पाबंदी जरूर है, पर 2-3 मिनट च जे आपां अपनी गल कर जाइए ते नथिंग लाइक इट. सो आपां मूव फॉरवर्ड करदे हां. शियाटल दे विचों, वाशिंगटन स्टेट दे विचों अपने कोल भाई बलवंत सिंह जी लंबे समय तो इन्हां ने पंथक सेवावां करदे ने. यंग जनरेशन एक यूथ दा एक ग्रुप है उत्थे दा, जिहड़े कि हर इवेंट ते हर जगह विदाउट एसोसीएटिंग कि असीं ओह जथेबंदी दे हां, ये एज ए फ्रीलांसर हर जगह पहुंचते हैं. इन्हों का बड़ा असी दिलों सत्कार करते हैं. सो अगे आप मीडिया के रिलेटेड जो भैन जी ने भी गल की, अगे गल आप तोरांगे. भाई सुरिंदर सिंह जी हुणी अपने विच आए बैठे ने, उन्होंने तो आप बहुत ही वडमुली जानकारी लवांगे. नाल ही नाल मीडिया के भाई सुखदेव सिंह जी गिल अपने कोल रेडियो टोरंटो तो आए हुए ने, अज दी आवाज़ तो. सो उन्होंने भी बेनती करांगे 2-3 मिनट लिए जरूर वो अपनी हाज़री मीडिया के पक्षों लवाउण
ਭਾਈ ਸਤਨਾਮ ਸਿੰਘ ਜੀ ਕੈਲੀਫੋਰਨੀਆ ਤੋਂ ਵੀ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਆਓ ਭਾਈ ਬਲਵੰਤ ਸਿੰਘ ਜੀ ਸ਼ਾਟਲ ਤੋਂ ਇਹਨਾਂ ਦੇ ਨਾਲ ਆਪਾਂ ਆਪਣੇ ਇਹਨਾਂ ਦੇ ਵਿਚਾਰ ਆਪਾਂ ਸੁਣਦੇ ਹਾਂ। ਸੋ ਇਹਨਾਂ ਨੂੰ ਬੇਨਤੀ ਹੈ ਕਿ 3-4 ਮਿੰਟ ਦੇ ਲਈ ਆਪਣੇ ਵਿਚਾਰ ਸੰਗਤਾਂ ਦੇ ਮੂਹਰੇ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਉਸ ਗੁਰੂ ਗ੍ਰੰਥ ਸਾਹਿਬ ਦੀ ਰਹਿਨਮਾ ਏਠ ਜੜ ਬੈਠੇ ਗੁਰੂ ਪਿਆਰ ਖਾਲਸਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਵਸੇ ਮੈਂ ਉਜੜਾਂ, ਮਨ ਚਾਓ ਕਨੇਰਾ। ਉਸ ਸ਼ਖਸੀਅਤ ਦੇ ਸੱਦੇ ਤੇ ਅੱਜ ਆਪਾਂ ਸਭ ਪਹੁੰਚੇ ਹਾਂ। ਆਪਣੇ ਕੋਲ ਉਹ ਚਿੰਤਕ ਜਿਨ੍ਹਾਂ ਦੇ ਕੌਮ ਦਰਦ ਹੈ, ਉਹ ਸ਼ਖਸੀਅਤਾਂ ਸਭ ਆਪਾਂ ਜਾਣਦੇ ਹਾਂ ਜੋ ਬੈਠੇ ਨੇ ਆਪਣੇ ਦੇ ਵਿੱਚ। ਆਓ ਉਸ ਦੀ ਗੱਲ ਕਰੀਏ। ਕੀ ਚਾਹੋ ਸੀ ਉਹਨਾਂ ਨੂੰ? ਅਸੀਂ ਆਪਣੇ ਪਰਿਵਾਰਾਂ ਦੇ ਅੰਦਰ ਬੜੇ ਆਰਾਮ ਦੇ ਨਾਲ ਜ਼ਿੰਦਗੀ ਕੱਟ ਰਹੇ ਹਾਂ। ਉਨੀ ਕੁ ਕਾਲ ਕੋਠੜੀ ਹੈ, ਉੱਥੇ ਕੁ ਘੁੰਮਣਾ ਹੈ, ਉਨਾ ਕੁ ਚਾਨਣ ਹੈ। ਪਰ ਸੰਦੇਸ਼ ਤੁਹਾਨੂੰ ਆਵਾਜ਼ ਕੀ ਮਾਰ ਰਹੇ ਨੇ? ਭਾਈ ਹਵਾਰਾ ਜੀ ਗੱਲ ਕਰਦੇ ਨੇ, ਮੈਂ ਆਪ ਜੀ ਦੇ ਅੱਗੇ ਮੇਰਾ ਸਿਰ ਝੁਕਦਾ ਹੈ। ਇਹ ਸਾਨੂੰ ਸੋਚਣਾ ਪਊ ਕਿਹੜੀ ਡੰਗਾਈ ਤੋਂ ਗੱਲ ਕਰਦੇ ਨੇ। ਸੋ ਆਓ ਉਸ ਨੂੰ ਸਮਝੀਏ। ਇਹ ਧੜੇਬੰਦੀਆਂ, ਜੇ ਗੁਰੂ ਸਾਹਿਬ ਨੇ ਉਸ ਸਪਿਰਿਟ ਨੂੰ ਜਦੋਂ ਇਹ ਜਨੇਊ ਦਾ ਨਾਂ ਕੀਤੀ ਹੈ, ਉਦੋਂ ਤੋਂ ਉਹ ਨਹੀਂ ਬੈਠਾ। ਕਨਸੈਪਟ ਇਹੋ ਜਿਹਾ ਕੀਤਾ, ਤੁਹਾਨੂੰ ਵੰਡ ਦਿੱਤਾ। ਸਮਾਂ ਆਇਆ ਆਨੰਦਪੁਰ ਦੀ ਧਰਤੀ ਤੇ ਖਾਲਸੇ ਨੂੰ ਉਸ ਬਾਟੇ ਅੰਦਰ ਲਿਆ ਕੇ ਇੱਕ ਥਾਂ ਜੋੜ ਦਿੱਤਾ, ਤੇ ਹੁਣ ਦੇਖਣਾ ਪਵੇਗਾ ਜੋੜਿਆ ਸਾਨੂੰ ਇੱਕ ਥਾਂ ਤੇ ਅਸੀਂ ਕਿੰਨੀਆਂ ਵੰਡੀਆਂ ਪਾ ਲਈਆਂ। ਕਸੂਰ ਕਿਹਦਾ ਹੈ? ਮੈਨੂੰ ਤਾਂ ਐ ਲੱਗਦਾ ਗੁਰਬਾਣੀ ਅਸੀਂ ਸਮਝਦੇ ਜ਼ਰੂਰ ਹਾਂ ਪਰ ਮੰਨਦੇ ਨਹੀਂ। ਜੇ ਮੰਨਦੇ ਹੁੰਦੇ ਤਾਂ ਅੱਜ ਕੱਲ ਆ ਗੱਲਾਂ ਜਿਹੜੀਆਂ ਆਪਾਂ ਆਮ ਮੀਡੀਆ ਵਿੱਚ ਚੱਲ ਰਹੀਆਂ ਤਾਂ ਨਹੀਂ ਹੋਣੀਆਂ ਸੀ। ਆਓ ਗੱਲ ਕਰੀਏ ਉਹਨਾਂ ਸਿਆਸੀ ਕੈਦੀਆਂ ਦੀ। ਜੇ ਗੁਰੂ ਸਾਹਿਬਾਂ ਦਾ ਟਾਈਮ ਸੀ ਜਾਂ ਉਹ ਸ਼ਹੀਦ ਯੋਧੇ ਹੋਏ ਨੇ, ਰੰਗਰੇਟੇ ਗੁਰੂ ਕੇ ਬੇਟੇ ਦਰਜਾ ਦਿੱਤਾ, ਜਿਨ੍ਹਾਂ ਸਿੰਘਾਂ ਸੰਗਣੀਆਂ ਨੇ ਧਰਮ ਹੇਤ ਸੀਸ ਦਿੱਤੇ, ਅਰਦਾਸ ਵਿੱਚ ਸ਼ਾਮਲ ਹੈ। ਅਸੀਂ ਕਿੰਨੀ ਕਸਾਰ ਲਈ ਉਹਨਾਂ ਸਿੰਘਾਂ ਦੀ ਸਭ ਜਾਣਦੇ ਹਾਂ, ਤੇ ਸਾਨੂੰ ਇਹ ਵੀ ਪਤਾ ਹੈ ਕੌਣ ਕਿੱਥੇ ਕੀ ਕਰ ਰਿਹਾ ਹੈ। ਖਾਲਸਾ ਜੀ, ਸੱਚ ਕੌੜਾ ਜ਼ਰੂਰ ਹੈ। ਗਲਤੀ ਕਰਦੇ ਆ, ਅੱਗੇ ਵਧਣਾ ਤਾਂ ਗਲਤੀ ਨੂੰ ਮੰਨਣਾ ਪਏਗਾ। ਆਓ ਉਸ ਵਿਤਕਰੇ ਕੱਢ ਕੇ ਆਪਾਂ ਇੱਕ ਨੁਹਾਰ ਉਹਦੇ ਥੱਲੇ ਇਕੱਠੇ ਹੋਈਏ। ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ। ਕੀ ਗੱਲ ਹੈ ਕਿ ਤੁਹਾਡੀ ਭਾਰਤੀ ਮੀਡੀਆ ਜਾਂ ਉਹ ਤੁਹਾਡੇ ਦੁਸ਼ਮਣ ਹੈ, ਤੁਸੀਂ ਸਰਬੱਤ ਦਾ ਭਲਾ ਮੰਗਦੇ ਹੋ ਤੇ ਤੁਹਾਡੇ ਮਗਰੋਂ ਇੰਨੀ ਵੱਡੀ ਜੰਗ ਛੇੜੀ ਹੋਈ ਹੈ, ਭਰਾ ਭਰਾ ਨਾਲ ਲੜ ਰਿਹਾ ਹੈ। ਪਛਾਣਨ ਦੀ ਲੋੜ ਹੈ। ਜ਼ਿਆਦਾ ਸਮਾਂ ਮੈਂ ਨਾ ਲਵਾਂ। ਬਿਹਾਫ ਆਫ ਯੂਨਾਈਟਿਡ ਸਿੱਖਸ ਭਾਈ ਅਮਰਜੀਤ ਹੁਣਾਂ ਨੇ ਗੱਲ ਕੀਤੀ, ਜੇ 2020 ਜਾਂ ਕੁਛ ਵੀ ਹੋਇਆ, ਸਿਆਟਲ ਤੋਂ ਕਾਫੀ ਸੰਗਤਾਂ ਨੇ, ਹਿਰਦੇ 'ਚ ਦੁੱਖ ਰਹਿੰਦਾ, ਕਿਤੇ ਪੰਥ ਦੀ ਕੋਈ ਹੂਕ ਸੁਣੇ ਦੌੜੀਦਾ ਉੱਥੇ। ਸੋ ਅੱਜ ਵੀ ਉਸੇ ਹੀ ਵਿਚਾਰ ਦੇ ਦਿਨ ਇੱਥੇ ਪਹੁੰਚੇ ਹਾਂ। ਆਓ ਇਹ ਪ੍ਰਣ ਕਰੀਏ। ਮੈਂ ਇਹ ਗੱਲ ਕਹਾਂਗਾ ਗੁਰੂ ਦਾ ਵਾਸਤਾ ਪਾ ਕੇ, ਜੇ ਸਿੱਖ ਹੋ ਤੇ ਫਿਰ ਅੱਜ ਮੰਨ ਕੇ ਜਾਓ, ਇਹ ਦੂਰੀਆਂ ਕਿਸੇ ਨੇ ਦੂਰ ਨਹੀਂ ਕਰਨੀਆਂ। ਉਪਰਾਲਾ ਕਰਨਾ ਪਏਗਾ, ਗਲਤੀ ਆਪਾਂ ਨੂੰ ਮੰਨਣੀ ਪਏਗੀ ਜਿਹਨੇ ਕੀਤੀ ਹੈ। ਸਭ ਸਰੀਰ ਜਾਣਦੇ ਨੇ। ਸੋ ਆਓ ਉਸ ਆਸ਼ੇ ਵੱਲ ਵਧੀਏ। ਇੰਨਾ ਹੀ ਬੋਲਦਿਆ ਮੈਂ ਆਪ ਜੀ ਤੋਂ ਖਿਮਾ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਭਾਈ ਸਾਹਿਬਾਂ ਦਾ ਬਹੁਤ ਬਹੁਤ। ਆਪਾਂ ਦੇ ਕੋਲ ਕਾਫੀ
ਸੁਲਝੇ ਹੋਏ ਬੁਲਾਰੇ, ਆਪਾਂ ਅੱਜ ਲੱਕੀ ਹਾਂ। ਹਰ ਤਰ੍ਹਾਂ ਦੇ ਹਰ ਟੌਪਿਕ ਨੂੰ ਟੱਚ ਕਰਨ ਵਾਲੇ ਬੁਲਾਰੇ ਆਪਣੇ ਵਿੱਚ ਨੇ। ਹਰ ਇੱਕ ਨੂੰ ਆਪਾਂ ਸੁਣਨਾ ਚਾਹੁੰਦੇ ਹਾਂ ਤੇ ਥੋੜੀ ਕਿਉਰਿਓਸਿਟੀ ਵੀ ਬਣਾ ਕੇ ਰੱਖਣੀ ਬੜੀ ਵਧੀਆ ਲੱਗਦੀ ਹੈ। ਜਿਵੇਂ ਆਪਾਂ ਭਾਈ ਸੁਰਿੰਦਰ ਸਿੰਘ ਹੋਣਾ ਜੀ ਦਾ ਨਾਮ ਲਿਆ, ਉਹਨਾਂ ਨੂੰ ਥੋੜਾ ਜਿਹਾ ਐਂਡ ਜਿਹਾ 'ਚ ਟਾਈਮ ਦੇਵਾਂਗੇ ਇਸ ਏਜੰਡੇ 'ਚ ਕਿ ਸਾਰੇ ਜਿਹੜੇ ਹੋਰ ਕਿਉਰਿਓਸਿਟੀ ਜ਼ਿਆਦਾ ਹੋ ਜਾਵੇ ਕਿ ਕੀ ਕਹਿਣਾ ਉਹਨਾਂ ਨੇ। ਸੋ ਨਾਲ ਹੀ ਨਾਲ ਆਪਾਂ ਇਹਨੂੰ ਅੱਗੇ ਤੋਰਦੇ ਹੋਏ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਜੀ ਆਪਣੇ ਨਾਲ ਪੈਨਲ 'ਚ ਬੈਠੇ ਨੇ। ਬੜਾ ਯੋਗਦਾਨ ਹੈ ਇਹਨਾਂ ਦਾ ਸਿੱਖ ਪੰਥ ਦੇ ਵਿੱਚ। ਸਿੱਖ ਹਿਸਟੋਰੀਅਨ ਨੇ, ਬੁੱਕਸ ਥੀਸਿਸ ਲਿਖੀਆਂ ਨੇ, ਐਮਏ ਇਨ ਹਿਸਟਰੀ ਨੇ, ਪੰਥਕ ਇਸ਼ੂਜ਼ ਤੇ ਕਾਫੀ ਚਿੰਤਿਤ ਰਹਿੰਦੇ ਨੇ। ਸੋ ਇਸ ਏਜੰਡੇ ਦੇ ਤਹਿਤ ਮੈਂ ਚਾਹੁੰਦਾ ਜੋ ਵੀ ਵਿਚਾਰ ਆਪ ਜੀ ਦੇ ਰੱਖਣ ਨਾਲ ਸੋਲੂਸ਼ਨ ਤੇ ਨਾਲ ਸਾਨੂੰ ਸੁਜੈਸ਼ਨਸ ਜ਼ਰੂਰ ਦੇ ਕੇ ਜਾਣ। 10 ਮਿੰਟ ਦਾ ਸਮਾਂ ਉਹਨਾਂ ਦੇ ਕੋਲ ਟੋਟਲ ਹੈ ਜੀ। ਸੋ ਉਹਨਾਂ ਨੂੰ ਬੇਨਤੀ ਕਰਾਂਗੇ ਆਪਣੇ ਵਿਚਾਰ ਸਾਰਿਆਂ ਦੇ ਨਾਲ ਸਾਂਝੇ ਕਰਨ। ਡਾਕਟਰ ਗੁਰਦਰਸ਼ਨ ਸਿੰਘ ਜੀ ਢਿੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਇਹਨਾਂ ਨੇ ਮੈਨੂੰ 10 ਮਿੰਟ ਦਿੱਤੇ ਆ। ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਵੀ ਪ੍ਰੋਫੈਸਰਾਂ ਲਈ 10 ਮਿੰਟ ਤਾਂ ਕੁਝ ਵੀ ਨਹੀਂ ਹੁੰਦੇ। ਵੈਸੇ ਵੀ ਮੈਨੂੰ ਪ੍ਰੈਗਨੈਂਸੀ ਹੋਈ ਵੀ ਆ ਆਈਡੀਆਜ਼ ਦੀ। ਕਦੋਂ ਤੋਂ ਹੋਈ ਆ? ਜਦੋਂ ਤੋਂ ਇਹਨਾਂ ਨੇ ਮੈਨੂੰ ਇਨਵੀਟੇਸ਼ਨ ਦਿੱਤਾ ਵੀ ਵਰਲਡ ਸਿੱਖ ਪਾਰਲੀਮੈਂਟ ਸਿੱਖਾਂ ਦੀ ਬਣ ਲੱਗੀ ਹੈ। ਮੈਂ ਬਹੁਤ ਸਾਰੇ ਚਾਰੇ ਪਾਸੇ ਦੇਖਣਾ ਸ਼ੁਰੂ ਕੀਤਾ। ਜਿਊਜ਼ ਦਾ ਇਤਿਹਾਸ ਪੜ੍ਹਿਆ ਕਿਉਂਕਿ ਜਿਊਜ਼ ਨੇ ਇੱਕ ਇਸੇ ਜਗ੍ਹਾ, ਇਸੇ ਸ਼ਹਿਰ ਦੇ ਵਿੱਚ 1936 ਚ ਇਸੇ ਕਿਸਮ ਦੀ ਇੱਕ ਅਸੈਂਬਲੀ ਕੀਤੀ ਸੀ। ਥੋੜੀ ਬਹੁਤੀ ਸਾਡੀ ਜਿਊਜ਼ ਦੇ ਨਾਲ ਇਤਿਹਾਸ ਮਿਲਦਾ। ਪਰਸੀਕਿਊਸ਼ਨ ਉਹਨਾਂ ਨੇ ਵੀ ਸਾਡੇ ਵਾਂਗੂ ਬਹੁਤ ਅਰਸਾ ਹੰਡਾਈ ਆ ਆਪਣੇ ਪਿੰਡਿਆਂ ਦੇ ਉੱਤੇ, ਆਪਣੀ ਮਾਨਸਿਕਤਾ ਦੇ ਉੱਤੇ। ਡਾਕਟਰ ਅਮਰਜੀਤ ਸਿੰਘ ਉਹਨਾਂ ਨੇ ਗੁਲਾਮੀ ਦੀ ਗੱਲ ਕੀਤੀ ਸੀ। ਮੈਂ ਉਸ ਤੋਂ ਸਟਾਰਟ ਕਰ ਰਿਹਾ। ਗੁਲਾਮੀ ਕੀ ਚੀਜ਼ ਆ, ਕਿਸ ਤਰ੍ਹਾਂ ਦਾ ਸਿੱਖ ਉਸ ਨੂੰ ਫੇਸ ਕਰ ਰਿਹਾ ਗੁਲਾਮੀ ਨੂੰ। ਕੌਮਾਂ ਗੁਲਾਮ ਹੁੰਦੀਆਂ, ਕੌਮਾਂ ਆਜ਼ਾਦ ਹੁੰਦੀਆਂ। ਸਭ ਤੋਂ ਵੱਧ ਮਾੜੀ ਗੱਲ ਗੁਲਾਮੀ ਨਾਲੋਂ ਵੀ ਇੱਕ ਹੋਰ ਹੁੰਦੀ ਆ ਕਿ ਕੌਮ ਨੂੰ ਗੁਲਾਮੀ ਦਾ ਅਹਿਸਾਸ ਨਾ ਹੋ। ਸਿੱਖਾਂ ਦੀ ਟ੍ਰੈਜੇਡੀ ਇਹ ਆ ਕਿ ਬਹੁਤੇ ਸਾਰੇ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਨਹੀਂ। ਮਾਫ ਕਰਨਾ, ਉਹ ਇਹ ਮਹਿਸੂਸ ਕਰ ਰਹੇ ਆ ਕਿ ਅਸੀਂ ਕਿਸੇ ਯਾਨੀ ਸੋਵਰੇਨਿਟੀ ਦਾ ਪਾਰਟ ਆ। ਹਿੰਦੁਸਤਾਨ ਦੀ ਜਿਹੜੀ ਸੋਵਰੇਨਿਟੀ ਆ ਉਸ ਦਾ ਅਸੀਂ ਇੱਕ ਹਿੱਸਾ ਹਾਂ। ਉਹ ਬਿਲਕੁਲ ਭੁਲੇਖੇ ਵਿੱਚ, ਮੈਂ ਉਹੀ ਤਾਂ ਕਹਿ ਰਿਹਾ, ਅਹਿਸਾਸ ਨਹੀਂ ਹੈ ਗੁਲਾਮੀ ਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕੀ ਮਿਲਿਆ? ਆ ਜਿਹੜਾ ਕਹਿੰਦਾ 9 ਮਾਸ ਦਾ ਮੇਰਾ ਰਿਸ਼ਤਾ, ਜਨਮ ਦਾ ਮੇਰਾ ਰਿਸ਼ਤਾ, ਪਤੀ ਪਤਨੀ ਵਾਲਾ ਮੇਰਾ ਰਿਸ਼ਤਾ, ਮਿਲਿਆ ਕੀ? ਮੈਂ ਇੱਕ ਸਵਾਲ ਕੀਤਾ ਉੱਥੇ ਅਖਬਾਰ ਦੇ ਵਿੱਚ ਆਰਟੀਕਲ ਲਿਖ ਕੇ। 50,000 ਸਿੱਖ ਕਿਸਾਨ ਜਿਹੜੇ 1965 ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਦੇ ਕਹਿਣ ਦੇ ਉੱਤੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਗੁਜਰਾਤ ਦੇ ਵਿੱਚ ਜ਼ਮੀਨਾਂ ਖਰੀਦੀਆਂ। ਉਹਨਾਂ ਦੇ ਇੰਤਕਾਲ ਹੋ ਗਏ, ਪੋਜੈਸ਼ਨ ਹੋ ਗਈਆਂ, ਉਹਨਾਂ ਨੇ ਵਾਹ ਲੀਆਂ ਜ਼ਮੀਨਾਂ, ਔਰ ਉਹ ਜ਼ਮੀਨਾਂ ਬਿਲਕੁਲ ਅਣਉਪਜਾਊ ਸੀਗੀਆਂ, ਅਨਪ੍ਰੋਡਕਟਿਵ ਸੀਗੀਆਂ। ਉਹਨਾਂ ਨੇ ਵਿਚਾਰਿਆਂ ਨੇ ਆਪਣੇ ਖੂਨ ਪਸੀਨੇ ਦੇ ਨਾਲ ਉਹਨਾਂ ਨੂੰ ਉਪਜਾਊ ਕਰ ਦਿੱਤਾ, ਜੰਗਲੀ ਜਾਨਵਰ ਮਾਰ ਕੇ ਉਹਨਾਂ ਨੂੰ ਆਬਾਦ ਕਰ ਦਿੱਤਾ। ਔਰ ਉਹਨਾਂ ਨੂੰ ਹੁਣ ਕਿਹਾ, ਗੁਜਰਾਤ ਦੇ ਚੀਫ ਮਿਨਿਸਟਰ ਜਿਹੜਾ ਇਸ ਵੇਲੇ ਪ੍ਰਾਈਮ ਮਿਨਿਸਟਰ ਹੈ ਹਿੰਦੁਸਤਾਨ ਦਾ, ਉਹਨੇ ਇਹ ਗੱਲ ਕਹੀ ਵੀ ਤੁਸੀਂ ਇੱਥੋਂ ਜ਼ਮੀਨਾਂ ਦਾ ਪੋਜੈਸ਼ਨ ਛੱਡ ਦੇ, ਚਲੇ ਜਾਓ। ਜ਼ੋਰਾ ਜ਼ਰਬੀ, ਧੱਕਾ ਜ਼ੋਰੀ, ਆ ਕਾਨੂੰਨ ਦੀ ਗੱਲ ਕੀਤੀ ਹੈ। ਮੈਂ ਇੱਕ ਬੜੇ ਵੱਡੇ ਆਥਰ ਦੀ ਕਹਾਣੀ ਪੜ੍ਹੀ, ਮੈਨੀ ਲਾਜ਼ ਨੋ ਜਸਟਿਸ। ਬਹੁਤ ਕਾਨੂੰਨ ਹੈ ਹਿੰਦੁਸਤਾਨ 'ਚ, ਲੇਕਿਨ ਇਨਸਾਫ ਤਾਂ ਹੈ ਨਹੀਂ ਕਿਸੇ ਪਾਸੇ। ਭਲਿਓ ਮਾਨਸੋ ਇੰਤਕਾਲ ਹੈ, ਪੋਜੈਸ਼ਨ ਹੈ, ਪ੍ਰਾਪਰਟੀ ਖਰੀਦੀ ਹੈ ਪੈਸੇ ਦੇ ਕੇ, ਘਰ-ਬਾਰ ਆਪਣਾ ਵੇਚ ਕੇ, ਤਾਂ ਉਹ ਮਤਲਬ ਵਿਚਾਰੇ ਜਿਹੜੇ ਕਿਸਾਨ ਹੈ ਜਿਨ੍ਹਾਂ ਦਾ ਕੋਈ ਬਾਲੀਵਾਰਸ ਨਹੀਂ, ਮਾਫ ਕਰਨਾ। ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ ਓਪਨਲੀ ਲੈਟਰ ਲਿਖਿਆ, ਸਟੇਟਮੈਂਟਾਂ ਦਿੱਤੀਆਂ। ਮੈਂ ਕਿਹਾ ਕਿਉਂ ਨਹੀਂ ਤੁਸੀਂ ਮੋਦੀ ਨੂੰ ਇਹ ਗੱਲ ਕਹਿੰਦੇ ਵੀ ਉਹਨਾਂ ਨੂੰ ਉਹ ਘੱਟ ਤੋਂ ਘੱਟ ਸੈਸ਼ਨ ਕੋਰਟ ਤੋਂ ਕੇਸ ਜਿੱਤ ਚੁੱਕੇ ਆ, ਗੁਜਰਾਤ ਹਾਈ ਕੋਰਟ ਤੋਂ ਕੇਸ ਜਿੱਤ ਚੁੱਕੇ ਆ, ਔਰ ਐਡਾ ਇਹ ਬਦਮਾਸ਼ ਪ੍ਰਾਈਮ ਮਿਨਿਸਟਰ ਔਰ ਉੱਥੇ ਦਾ ਗੁਜਰਾਤ ਦਾ ਚੀਫ ਮਿਨਿਸਟਰ, ਉਸਨੇ ਸੁਪਰੀਮ ਕੋਰਟ 'ਚ ਕੇਸ ਕਰ ਦਿੱਤਾ। ਸੁਪਰੀਮ ਕੋਰਟ ਦੇ ਵਿੱਚ ਤੁਹਾਨੂੰ ਪਤਾ ਬੈਠੇ ਵਕੀਲ ਸਾਹਿਬ ਸਾਲਾਂ ਬੱਧੀ ਲੱਗ ਜਾਂਦੇ ਉੱਥੇ ਸੁਪਰੀਮ ਕੋਰਟ। ਸਵੋਰਡ ਡੈਮੋਕਲੀਜ਼ ਉਹਨਾਂ ਦੇ ਸਿਰ ਦੇ ਉੱਤੇ ਬਿਠਾਈ।
ਗੁਰੂ ਨਾਨਕ ਨੇ ਕੀ ਕੀਤਾ ਦੁਨੀਆ ਦੇ ਵਿੱਚ, ਮਿੰਟ ਦੱਸ ਹੀ ਆ, ਮੈਂ ਗੱਲਾਂ ਬਹੁਤ ਜ਼ਿਆਦਾ ਕਰਨੀਆਂ ਸੀਗੀਆਂ ਪਰ ਮੇਰੀ ਇਹਨਾਂ ਦੀ ਮਜਬੂਰੀ ਹੈ, ਮੈਂ ਇਹਨੂੰ ਅੰਡਰਸਟੈਂਡ ਕਰਦਾ। ਇੱਕ ਹੁੰਦਾ ਡੀ ਫੈਕਟੋ, ਇੱਕ ਹੁੰਦਾ ਡੀ ਜੂਰੋ। ਅੰਗਰੇਜ਼ੀ ਦੇ ਲਫ਼ਜ਼ ਆ ਬਾਰੋ ਕੀਤੇ ਹੋਏ ਦੂਸਰੀ ਲੈਂਗੁਏਜਸ ਤੋਂ। ਡੀ ਫੈਕਟੋ ਹੁੰਦਾ ਨੇ ਐਕਚੁਅਲ ਪ੍ਰੈਕਟਿਸ, ਅਸਲੀਅਤ ਕੀ ਜਾ, ਉਹਨੂੰ ਕਹਿੰਦੇ ਅਸੀਂ ਡੀ ਫੈਕਟੋ। ਡੀ ਜੂਰੋ ਹੁੰਦਾ ਜਿਹੜਾ ਕਾਨੂੰਨ ਦੇ ਉੱਤੇ, ਜਿਵੇਂ ਆਪਣੇ ਚਾਹਲ ਸਾਹਿਬ ਨੇ ਦੱਸਿਆ ਡੀ ਜੂਰੋ ਆ ਜੀ, ਕਾਨੂੰਨ ਬੜੇ ਆ ਜੀ, ਬੜੇ ਇਨਸਾਫ ਮਿਲ ਰਿਹਾ। ਡੀ ਫੈਕਟੋ ਕੀ ਹੈ? ਕੋਈ ਇਨਸਾਫ ਨਹੀਂ ਮਿਲ ਰਿਹਾ, ਕੋਈ ਕਾਨੂੰਨ ਕਿਸੇ ਨੂੰ ਇਨਸਾਫ ਨਹੀਂ ਦੇ ਰਿਹਾ, ਗਰੀਬ ਨੂੰ ਨਹੀਂ ਦੇ ਰਿਹਾ, ਦਲਿਤ ਨੂੰ ਨਹੀਂ ਦੇ ਰਿਹਾ, ਘੱਟ ਗਿਣਤੀ ਨੂੰ ਨਹੀਂ ਦੇ ਰਿਹਾ। ਗੁਰੂ ਨਾਨਕ ਨੇ ਕੀ ਕੀਤਾ? ਮੇਰੇ ਜਿਹੜਾ ਅੱਜ ਤੁਸੀਂ ਕਰ ਰਹੇ ਹੋ ਉਸ ਨੇ ਸੰਗਤ ਬਣਾ ਦਿੱਤੀ। ਅਸੈਂਬਲੀ ਤਾਂ ਸਰਕਾਰਾਂ ਦੇ ਕਨਸਟੀਟਿਊਸ਼ਨਾਂ 'ਚ ਹੁੰਦੀ ਹੈ। ਫਿਰ ਗੁਰੂਆਂ ਨੇ, ਮੈਂ ਬਰੀਫਲੀ ਦੱਸਦਾ, ਉਹਦੀ ਡਿਟੇਲ 'ਚ ਨਹੀਂ ਜਾਂਦਾ, ਕੀ ਬਣਾਇਆ? ਅਕਾਲ ਤਖਤ ਬਣਾ ਦਿੱਤਾ। ਜੇ ਅਕਾਲ ਤਖਤ ਬਣਾਇਆ ਤਾਂ ਦਰਬਾਰ ਵੀ ਹੋਏਗਾ ਉੱਥੇ। ਸੋਵਰੇਨਿਟੀ ਨੂੰ ਕੈਪਚਰ ਕਰ ਰਿਹਾ ਇਨ ਡੀ ਫੈਕਟੋ ਮੈਟਰ, ਡੀ ਜੂਰੋ ਨਹੀਂ ਹੈ, ਜਿਹੜੀ ਉਸ ਸਟੇਟ ਦੀ ਕਾਨੂੰਨੀ ਸੈਂਟਿਟੀ ਨਹੀਂ ਹੈ ਉਸ ਨੂੰ, ਲੇਕਿਨ ਅਸਲੀਅਤ ਦੇ ਵਿੱਚ ਉਹ ਸਿੱਖਾਂ ਲਈ ਕਿਹੜਾ ਦਰਬਾਰ ਹੈ, ਸਿੱਖਾਂ ਲਈ ਕਿਹੜਾ ਅਕਾਲ ਤਖਤ ਹੈ, ਸਿੱਖਾਂ ਲਈ ਕਿਹੜੀ ਸੰਗਤ ਹੈ? ਤਾਂ ਸਿੱਖਾਂ ਲਈ ਜਿਹੜੀ ਅਸੈਂਬਲੀ ਹੈ ਉਹ ਡੀ ਫੈਕਟੋ ਹੈ, ਇਨ ਰੀਅਲ ਸੈਂਸ, ਇਨ ਰਿਐਲਿਟੀ। ਡੀ ਫੈਕਟੋ ਦਾ ਮਤਲਬ ਇਨ ਰਿਐਲਿਟੀ। ਅੱਜ ਤੁਸੀਂ ਇੱਕ ਪਾਰਲੀਮੈਂਟ ਬਣਾਈ ਆ, ਮਾਫ ਕਰਨਾ, ਰਾਤ ਮੇਰੀ ਇੱਕ ਗੱਲ ਹੋਈ, ਮੈਨੂੰ ਕਈਆਂ ਨਾਲ ਡਿਫਰੈਂਸਿਸ ਵੀ ਮੇਰੇ ਬਹੁਤ ਹੁੰਦੇ ਆ, ਇਹ ਯੂਨਿਟੀ ਦਾ ਰਾਗ ਗਾਉਂਦੇ ਰਹੇ। ਹਿੰਮਤ ਸਿੰਘ ਬਹੁਤ ਪਰੇਸ਼ਾਨ ਰਿਹਾ, ਆ ਸਾਹਿਬ ਜਿਹੜੇ ਸਟੇਟ ਸੈਕਟਰੀ ਇਹ ਵੀ ਨਾਲ ਹੀ ਬੜੇ ਪਰੇਸ਼ਾਨ। ਮੈਂ ਇਹਨਾਂ ਨੂੰ ਇੱਕ ਗੱਲ ਕਹੀ, ਮੈਂ ਕਿਹਾ 100% ਯੂਨਿਟੀ ਕਬਰਿਸਤਾਨ ਦੇ ਵਿੱਚ ਹੁੰਦੀ ਹੈ, ਜ਼ਿੰਦਾ ਕੌਮਾਂ ਦੇ ਵਿੱਚ ਕਦੇ ਵੀ 100% ਯੂਨਿਟੀ ਨਹੀਂ ਹੁੰਦੀ। ਡਾਈਸੈਂਟ ਹੁੰਦਾ, ਡਿਫਰੈਂਸ ਆਫ ਓਪੀਨੀਅਨ ਹੁੰਦਾ। ਕਿਉਂ ਤੁਸੀਂ ਇਸ ਗੱਲ ਤੇ ਰੋਂਦੇ ਹੋ? ਤੁਸੀਂ ਕਦਮ ਚੱਕੋਗੇ, ਟੇਕ ਬੇਬੀ ਸਟੈਪਸ। ਮੈਂ ਜਦੋਂ MA 'ਚ ਪੜ੍ਹਦਾ ਸੀ, ਮੈਂ ਇੱਕ ਪਿਕਚਰ ਦੇਖੀ ਸੀ, ਔਰ ਪਿਕਚਰ ਸੀ ਬ੍ਰੇਵ ਆਰ ਅਲੋਨ। ਉਸ ਨੇ ਮੇਰੀ ਮਾਨਸਿਕਤਾ ਦੇ ਉੱਤੇ, ਇੰਗਲਿਸ਼ ਪਿਕਚਰ ਸੀ, ਉਸ ਨੇ ਮੇਰੀ ਮਾਨਸਿਕਤਾ ਦੇ ਉੱਤੇ ਬਹੁਤ ਬੜਾ ਪ੍ਰਭਾਵ ਪਾਇਆ ਕਿ ਬਹੁਤੀ ਜ਼ਰੂਰਤ ਨਹੀਂ ਹੁੰਦੀ ਕਿਸੇ ਦੀ ਸਪੋਰਟ ਦੀ। ਮੈਂ ਅੱਜ ਤੱਕ ਜ਼ਿੰਦਗੀ ਵਿੱਚ ਕਿਸੇ ਕੰਮ ਲਈ ਕਿਸੇ ਦੀ ਸਪੋਰਟ ਲਈ ਹੋਈ ਨਹੀਂ, ਨੌਕਰੀ ਵੀ ਲਈ ਵਿਦਾਊਟ ਐਨੀ ਸਪੋਰਟ। ਉਹ ਮੈਨੂੰ ਕੁਐਸਚਨ ਕੀਤਾ, ਵਿਚ ਬੁੱਕਸ ਔਨ ਸਿੱਖ ਹਿਸਟਰੀ ਯੂ ਹੈਵ ਸਟੱਡੀਡ? ਮੈਂ ਕਿਹਾ ਸਰ, ਆਈ ਹੈਵ ਸਟੱਡੀਡ ਐਵਰੀ ਬੁੱਕ, ਨੇਮ ਐਨੀ ਬੁੱਕ ਵਿਚ ਆਈ ਹੈਵ ਨਾਟ ਸਟੱਡੀਡ। I was elected as a Hindu institution. If you have confidence in yourself, ਗੁਰੂ ਤੇ ਤੁਹਾਡਾ ਭਰੋਸਾ ਹੈਗਾ, ਆਪਣੇ ਆਪ ਤੇ ਭਰੋਸਾ, ਤੁਸੀਂ ਮਿਹਨਤ ਕੀਤੀ ਹੈ, ਖੂਨ ਪਸੀਨਾ ਬਹਾਇਆ, ਜਸਟਿਸ ਵਿਲ ਕਮ ਔਨ ਯੋਰ ਵੇ। ਕਾਨੂੰਨ ਤੁਹਾਨੂੰ ਨਹੀਂ ਰਾਏ ਦੇਗਾ, ਤੁਹਾਨੂੰ ਗੁਰੂ ਰਾਏ ਦੇਗਾ। ਵਰਲਡ ਸਿੱਖ ਪਾਰਲੀਮੈਂਟ ਇੱਕ ਬਹੁਤ ਬੜਾ ਕਦਮ ਹੈ, ਔਰ ਇਹ ਕਦਮ ਜਿਸ ਤਰ੍ਹਾਂ ਆਮ ਇੱਥੇ ਬੈਠੇ ਸਟੇਜ ਤੇ ਆਏ ਕਈ ਬੰਦਿਆਂ ਨੇ ਕਿਹਾ 20 ਸਾਲ ਪਹਿਲਾਂ ਲੈਣਾ ਚਾਹੀਦਾ, 10 ਸਾਲ। ਚੰਗਾ ਕੰਮ ਜਦੋਂ ਵੀ ਕਰ ਲਈਏ ਉਹ ਮੁਬਾਰਕ। ਮੈਂ ਮੁਬਾਰਕਬਾਦ ਦਿੰਦਾ। ਮੈਂ ਉਸ ਬੱਚੇ ਨੂੰ, ਹਵਾਰਾ ਇੱਕ ਛੋਟਾ ਜਿਹਾ, ਮੇਰੀ ਤਾਂ ਉਮਰ ਬਹੁਤ ਹੈ, ਮੈਂ 80 ਸਾਲਾਂ ਦਾ ਕਰੀਬ ਆ, ਪਰ ਮੇਰੇ ਲਈ ਉਹ ਬੱਚਾ, ਮੈਂ ਉਸ ਬੰਦੇ ਦੇ ਵਿਜ਼ਨ ਨੂੰ ਦਾਦ ਦਿੰਦਾ। ਬਹੁਤੀ ਐਜੂਕੇਸ਼ਨ ਵੀ ਨਹੀਂ, ਬਹੁਤੀ ਕੋਈ ਇੰਟਰੈਕਸ਼ਨ ਵੀ ਨਹੀਂ ਕਿਸੇ ਇੰਟੈਲੈਕਚੁਅਲ ਲੈਵਲ ਤੇ ਕਿਸੇ ਬੰਦੇ ਦੇ ਨਾਲ। ਇੱਕ ਕਾਲ ਕੋਠੜੀ ਦੇ ਵਿੱਚ ਬੈਠਾ ਹੋਇਆ ਇਨਸਾਨ, ਨੌਜਵਾਨ, ਨਾ ਪੇਪਰ ਕੋਲ ਆ, ਨਾ ਟੀਵੀ ਕੋਲ ਆ, ਨਾ ਰੇਡੀਓ ਕੋਲ ਆ, ਨਾ ਕੋਈ ਕਿਤਾਬ ਕੋਲ। ਕਿਤਨੀ ਖੂਬਸੂਰਤ ਲੈਟਰ ਦੀ ਡਰਾਫਟਿੰਗ ਹੈ। ਬਹੁਤ ਵੱਡਾ ਯੂਨੀਵਰਸਿਟੀ ਦਾ ਪ੍ਰੋਫੈਸਰ ਵੀ ਇੰਟੈਲੈਕਚੁਅਲ ਲੈਵਲ ਤੇ ਇਸ ਕਿਸਮ ਦਾ ਸ਼ਾਇਦ ਨਾ ਲਿਖ ਸਕੇ। ਇਹ ਕਿਉਂ ਲਿਖਿਆ ਗਿਆ, ਕਿਵੇਂ ਲਿਖਿਆ ਗਿਆ, ਇਹ ਸਵਾਲ ਹੈ ਬਹੁਤ ਇੰਪੋਰਟੈਂਟ। ਇਹ ਇਸ ਕਰਕੇ ਲਿਖਿਆ ਗਿਆ, ਉਸ ਦੇ ਅੰਦਰ ਦਰਦ ਹੈ, ਉਹਦੀ ਮਾਨਸਿਕਤਾ ਇੱਕ ਸਿੱਖਾਂ ਦੇ ਦਰਦ ਦੇ ਵਿੱਚ ਭਿੱਜੀ ਹੋਈ, ਔਰ ਉਸ ਮਾਨਸਿਕਤਾ ਦੇ ਵਿੱਚੋਂ ਇਹ ਫਰੇਜ਼, ਇਹ ਈਡੀਅਮ, ਇਹ ਲੈਂਗੁਏਜ ਨਿਕਲ ਕੇ ਆ ਰਹੀ ਹੈ, ਔਰ ਅਵਸ਼ ਹੈ, ਡੈਫੀਨਿਟ ਹੈ। ਮੈਨੂੰ ਇਸ ਤੇ ਕੋਈ ਸ਼ੱਕ ਜਾਂ ਸ਼ੰਕਾ ਨਹੀਂ ਹੈ, ਜਿਵੇਂ ਹਿੰਮਤ ਸਿੰਘ ਨੂੰ ਹੈ, ਇਹਨਾਂ ਨੂੰ ਹੈਗੀ, ਇਹ ਡਰਪੋਕ ਹੈ, ਉਹ ਜ਼ਰੂਰ ਪ੍ਰਭਾਵ ਪਾਏਗੀ। ਡੈਫੀਨਿਟਲੀ ਇਟ ਵਿਲ ਬ੍ਰਿੰਗ ਫਰੂਟਸ। I know it for definite. I can see that. I can visualize that. I can realize that. सुन लो। सो खालसा जी फिक्र ना करो। मैं एक गल तो बड़ा खुश हूं भी सिखा ने लड़ाई तो लड़ रहे हैं,
ਸਿੱਖ ਟਕਰਾ ਤਾਂ ਰਹੇ, ਸਿੱਖਾਂ ਨੇ ਈਨ ਤਾਂ ਨਹੀਂ ਮੰਨੀ। ਤੁਸੀਂ ਅੰਦਰਲੇ ਸਿੱਖਾਂ ਨੂੰ ਜੋ ਮਰਜ਼ੀ ਕਹਿ ਲਓ, ਪੰਜਾਬ ਦੇ ਸਿੱਖਾਂ ਨੂੰ ਜਾਂ ਹਿੰਦੁਸਤਾਨ 'ਚ ਰਹਿ ਰਹੇ ਸਿੱਖਾਂ ਨੂੰ, ਮੈਂ ਇਕੱਲਾ ਟੀਵੀ ਚੈਨਲ ਤੇ ਲੜਦਾ, ਮਾਫ ਕਰਨਾ, ਸਾਹਮਣੇ ਬੀਜੇਪੀ ਵਾਲਾ ਵੀ ਬੈਠਾ ਹੁੰਦਾ, ਤੁਸੀਂ ਦੇਖਦੇ ਹੋਗੇ ਜਸ ਟੀਵੀ ਤੇ ਵੀ ਕਿੰਨੀ, ਹੋਰ ਸਾਰੇ ਮੈਂ 3 ਚੈਨਲਾਂ ਤੇ ਪਰ ਡੇ ਲੜਦਾ। ਉਹ ਮੈਨੂੰ ਕਹਿੰਦੇ ਡਾਕਟਰ ਸਾਹਿਬ ਤੁਹਾਡੇ ਕੋਲ ਤਾਕਤ ਕਿੱਥੋਂ ਆਈ ਹੈ? ਮੈਂ ਕਿਹਾ ਮੇਰੇ ਕੋਲ ਤਾਂ ਇੰਨੀ એનર્ਜੀ ਆ, ਮੈਂ ਹੋਰ ਵੀ ਮਤਲਬ ਬਹੁਤ ਕੁਝ ਕਰ ਸਕਦਾ, ਪਰ ਆਈ ਐਮ ਏ ਬਿਲੀਵਰ। ਮੇਰਾ ਗੁਰੂ ਤੇ ਅਟੰਕ ਵਿਸ਼ਵਾਸ ਹੈ। He is with me. He gives me strength. He gives me inspiration. He gives me guidance. This young man has got guidance and inspiration from the Guru. ਗੁਰੂ ਦੇ ਨਾਲ ਕਿੰਨੀ ਕੁ ਵੱਡੀ ਫੌਜ ਸੀ ਜੀ? ਗੁਰੂ ਨਾਨਕ ਦੇ ਨਾਲ ਕਿੰਨੇ ਬੰਦੇ ਸੀ? Only one man. ਕਿੱਡੀ ਬੜੀ ਘਾਲਨਾ, ਕਿੱਡਾ ਬੜਾ ਕੰਮ, ਕਿੱਡਾ ਬੜਾ ਆਦੇਸ਼, ਕਿੱਡੀ ਬੜੀ ਇੰਸਪੀਰੇਸ਼ਨ ਗੋਡ ਦੀ ਸੀ, ਪਰਮਾਤਮਾ ਦੀ ਸੀ, ਪ੍ਰੋਫਿਟ ਸੀ, ਮੈਸੇਂਜਰ ਸੀ, ਤੁਰਕੀ ਬਾਣੀ ਦੀ ਗੱਲ ਕਰਦਾ ਸੀ। ਅਖੀਰ 'ਚ ਨਿਕਲਿਆ ਤਾਂ ਇੱਕੋ ਹੀ, ਲੈਣਾ ਜੀ ਉਹ ਨਿਕਲੇ ਨਾ, 5 7 10 ਤਾਂ ਨਹੀਂ ਨਿਕਲੇ, ਪਰਿਵਾਰ ਵੀ ਛੱਡ ਗਿਆ, ਪਿੱਛੇ ਹੋ ਗਿਆ। ਬਹੁਤੇ ਬੰਦਿਆਂ ਦੀ ਲੋੜ ਨਹੀਂ ਹੁੰਦੀ, ਲਾਸ਼ਾਂ ਹੁੰਦੀਆਂ। ਬਹੁਤੇ ਕਿੱਥੇ ਗਿਆ ਹਿੰਮਤ ਸਿੰਘ? ਹਿੰਮਤ ਸਿੰਘ ਬਹੁਤੇ ਬੰਦਿਆਂ ਦੀ ਲੋੜ ਨਹੀਂ, ਲਾਸ਼ਾਂ ਹੁੰਦੀਆਂ ਬਹੁਤੀਆਂ। ਔਰ ਲਾਸ਼ਾਂ ਦਾ ਭਾਰ ਚੱਕਣਾ ਬੜਾ ਔਖਾ, ਮਤਲਬ ਜਿਉਂਦੇ ਬੰਦੇ ਦਾ ਭਾਰ ਤੁਸੀਂ ਚੱਕ ਸਕਦੇ ਹੋ, ਲਾਸ਼ਾਂ ਦਾ ਭਾਰ ਚੱਕਣਾ ਬਹੁਤ ਔਖਾ ਹੁੰਦਾ, ਹੈਵੀ ਹੋ ਜਾਂਦੀ। ਤੋ ਇਸ ਕਰਕੇ ਇਸ ਗੱਲ ਦੀ ਚਿੰਤਾ ਨਾ ਲਾਓ, ਬੰਦੇ ਜਿੰਨੇ ਥੋੜੇ ਹੋਣਗੇ ਉਨਾ ਚੰਗਾ ਹੋਊਗਾ, ਔਰ ਤੁਸੀਂ ਆਪਣੇ ਮਕਸਦ ਨੂੰ ਜਲਦੀ ਅਚੀਵ ਕਰ ਲੋਗੇ। ਗੁਰੂਆਂ ਦੇ ਕੋਲ ਕਿੰਨੇ ਸੀ, ਕਿੱਡੀਆਂ ਫੌਜਾਂ ਸੀਗੀਆਂ, ਛੋਟੇ ਛੋਟੇ ਬੰਦੇ ਸੀ, ਆਦੇਸ਼ ਬੜਾ ਸੀ, ਇੰਸਪੀਰੇਸ਼ਨ ਸੀ, ਟਰੁਥ ਸੀ, ਓਨੈਸਟੀ ਸੀ, ਇੰਟੈਗ੍ਰਿਟੀ ਸੀ, ਮੈਸੇਜ ਸੀ, ਵਿਜ਼ਨ ਸੀ। ਗੁਰੂ ਨਾਨਕ ਨੇ ਇੱਕੋ ਹੀ ਧਰਮ ਦੁਨੀਆ ਦੇ ਵਿੱਚ ਹੋਇਆ, ਮਾਫ ਕਰਨਾ, ਸਿੱਖ ਧਰਮ, ਜਿਹੜਾ ਤਲਵਾਰ ਦੀ ਨੋਕ ਤੇ ਨਹੀਂ ਵਧਿਆ। ਕੀ ਉਹ ਯਾਰ ਮੈਨੂੰ ਕੀ ਤੂੰ ਕਰੀ ਜਾ, ਗੱਲ ਕਰਨੀ ਹੋਵੇ ਕੰਮ ਦੀ ਤੇ ਟਾਈਮ ਦੇ ਵਿੱਚ ਬੰਨ ਦਿਓ। ਗੁਰੂ ਦਾ ਆਦੇਸ਼ ਟਾਈਮ ਤੋਂ ਬਿਯੋਂਡ ਆ, ਟਾਈਮ ਦੇ ਵਿਦਨ ਨਹੀਂ ਹੈ, ਸਮਝ ਗਏ ਨਹੀਂ? ਤਾਂ ਗੁਰੂ ਨੇ ਕੀ ਕੀਤਾ? ਗੁਰੂ ਦਾ ਇੱਕ ਮਿਰੇਕਲ ਹੈ, ਗੁਰੂ ਦਾ ਇੱਕ ਅਜੀਬ ਐਕਸਪੀਰੀਅੰਸ ਆ ਜਿਹੜਾ ਦੁਨੀਆ ਦੇ ਵਿੱਚ ਕਿਸੇ ਧਰਮ ਦੇ ਨੇ ਐਕਸਪੀਰੀਅੰਸ ਨਹੀਂ ਲਿਆ। ਇਸਲਾਮ, ਹਿੰਦੂਇਜ਼ਮ, ਸਾਰੇ ਜਿੰਨੇ ਜੂਡਾਇਜ਼ਮ, ਸਾਰੇ ਜਿਹੜੇ ਧਰਮ ਤਲਵਾਰ ਦੀ ਤੇ ਬੰਦੂਕ ਦੀ ਨੋਕ ਤੇ ਵਧੇ ਆ। ਇੱਕੋ ਧਰਮ ਹੈ, ਉਸ ਦਾ ਵਰਡ ਵੀ ਕੀ ਆ ਜੀ ਗੁਰੂ ਨਾਨਕ ਦਾ? ਦੱਸੋ ਕੀ ਆ ਵਰਡ? ਲਵ ਹੈ, ਪਿਆਰ ਹੈ। ਜੇ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਤਰ ਤਲੀ ਗਲੇ ਮੇਰੇ ਆਓ, ਇਤ ਮਾਰਗ ਪੈਰ ਤਰੀਜੇ ਸਿਰ ਦੀਜੇ ਕਾਨ। ਜਿਹੜਾ ਹਿੰਦੂਆਂ ਦਾ ਨਾ ਉਹ ਲਵ ਨਹੀਂ ਹੈ, ਉਹ ਕਹਿੰਦਾ ਵੀ ਕਿਲ ਐਨੀਬੋਡੀ, ਯੂ ਕਿਲ ਫॉर द ਪੀਸ। ਹਿੰਦੂ ਕਹਿੰਦਾ ਕਿਲ ਫॉर द ਪੀਸ, ਇਹ ਉਹਨਾਂ ਦਾ ਸਲੋਗਨ ਆ। ਅਸੀਂ ਪੀਸ ਲਈ ਮਾਰ ਰਹੇ ਹਾਂ ਲੋਕਾਂ ਨੂੰ, ਔਰ ਜਿਹੜੇ ਦੂਜੇ ਮਾਰ ਰਹੇ ਆ ਉਹ ਕਾਤਲ ਆ, ਅਸੀਂ ਕਾਤਲ ਨਹੀਂ ਹਾਂ। ਗੁਰੂ ਨੇ ਉਹ ਸਾਰੀ ਚੀਜ਼ ਦਾ ਜਵਾਬ ਇੱਕੋ ਗੱਲ 'ਚ ਕਹਿਤਾ, ਪ੍ਰੇਮ ਨਾਲ ਹੀ ਦੁਨੀਆ ਨੂੰ ਜਿੱਤਿਆ ਜਾ ਸਕਦਾ, ਪ੍ਰੇਮ ਨਾਲ ਹੀ ਤੁਸੀਂ ਦੂਸਰੇ ਨੂੰ ਕੰਕਰ ਕਰ ਸਕਦੇ ਹੋ, ਪ੍ਰੇਮ ਨਾਲ ਹੀ ਆਪਣਾ ਮੈਸੇਜ ਤੁਸੀਂ ਵਧਾ ਸਕਦੇ ਹੋ। ਸੋ ਆਪਣਾ ਹਿੰਮਤ ਸਿੰਘ ਜੀ, ਘਬਰਾਉਣ ਦੀ ਲੋੜ ਨਹੀਂ, ਪ੍ਰੇਮ ਭਾਵਨਾ ਇਹਦੇ ਵਿੱਚ ਰੱਖੋ, ਮੈਸੇਜ ਦਿਓ which should be universal as enunciated by Guru Nanak. You will certainly win. ਤੁਸੀਂ ਡੀ ਫੈਕਟੋ ਪਾਰਲੀਮੈਂਟ ਹੋ, ਉਹ ਡੀ ਜੂਰੋ ਪਾਰਲੀਮੈਂਟ ਆ, ਹਿੰਦੁਸਤਾਨ ਦੀ ਝੂਠੀ ਹੈ, ਉਹ ਝੂਠੀ ਪਾਰਲੀਮੈਂਟ ਹੈ, ਉਹ ਝੂਠ ਦੇ ਉੱਤੇ ਆਧਾਰਿਤ ਹੈ। ਤੁਹਾਡੀ ਜਿਹੜੀ ਪਾਰਲੀਮੈਂਟ ਹੋਏਗੀ ਸੱਚ ਦੇ ਉੱਤੇ ਆਧਾਰਿਤ ਹੋਏਗੀ, ਸੱਚ ਹੀ ਉਸ ਦਾ ਬੇਸ ਹੋਏਗਾ, ਜਿਹੜਾ ਗੁਰੂ ਨਾਨਕ ਦਾ ਵਰਲਡ ਵਿਊ ਹੈ, ਗੁਰੂ ਨਾਨਕ ਦਾ ਜਿਹੜਾ ਮਿਸ਼ਨ ਆ। ਸੋ ਧੰਨਵਾਦ। ਮੇਰੇ ਕੋਲ ਗੱਲਾਂ ਬੜੀਆਂ, ਜੇ ਸੁਣਨ ਦਾ ਟਾਈਮ ਹੋਵੇ ਜਾਂ ਪੇਸ਼ੈਂਸ ਹੋਵੇ। ਹੁਣ ਇਹਨਾਂ ਦੀ ਵੀ ਮੈਂ ਮਜਬੂਰੀ ਸਮਝਦਾ, ਇਹ ਵਿਚਾਰਿਆਂ ਨੇ ਇੰਨਾ ਖਰਚਾ ਵਰਚਾ ਜਿਹਾ ਕੀਤਾ ਹੋਇਆ, ਤੋ ਇਹਨਾਂ ਦੀ ਗੱਲ ਸੁਣੋ। ਧੰਨਵਾਦ ਤੁਹਾਡਾ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਧੰਨਵਾਦੀ ਹਾਂ ਡਾਕਟਰ ਸਾਹਿਬ ਉਹਨਾਂ ਦਾ, ਮਾਫੀ ਵੀ ਮੰਗਦੇ ਹਾਂ, ਪਰ ਗੱਲ ਏਦਾਂ ਵੀ ਕੱਲ ਨੂੰ ਅਸੀਂ ਇਹਨਾਂ ਨੂੰ ਖੁੱਲਾ ਟਾਈਮ ਦੇਵਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ, ਪਰ ਅਸੀਂ ਨਾਲ ਇਹ ਵੀ ਆ ਵੀ ਜੀ ਬਹੁਤ ਬਹੁਤ ਧੰਨਵਾਦ। ਤੇ ਨਾਲ ਅਸੀਂ ਆਪਣਾ ਵੀ ਟਾਈਮ ਅਸੀਂ ਬੜਾ ਸੰਕੋਚਿਆ ਹੈ, ਬਹੁਤ ਘੱਟ ਬੋਲੀਦਾ, ਨਹੀਂ ਤਾਂ ਤੁਹਾਨੂੰ ਪਤਾ ਸਟੇਜ ਸਕੱਤਰ ਤਾਂ ਆਪਣਾ ਹਰ ਵੇਲੇ 10-10 ਮਿੰਟ ਖਾ ਜਾਂਦੇ ਨੇ, 5-5 ਮਿੰਟ। ਸੋ ਇਹ ਤਾਂ ਫਤਿਹ ਬੁਲਾ ਕੇ ਤਾਂ ਅੱਗੇ ਤੋਰਨ ਵਾਲਿਆਂ ਚੋਂ ਜੀ। ਸੋ ਭਾਈ ਨਰਿੰਦਰ ਸਿੰਘ ਜੀ ਜਰਮਨੀ ਤੋਂ ਆਪਣੇ ਨਾਲ ਮੌਜੂਦ ਨੇ।
ਜਰਮਨ ਦੀਆਂ ਸੰਗਤਾਂ ਨੇ ਕਾਫੀ ਉਤਸ਼ਾਹ ਦਿਖਾਇਆ। ਇਟਲੀ, ਜਰਮਨ, यूरोप कवर करते हुए यूके, आस्ट्रेलिया से होर कई कंट्रियां तो अपने कोल पहुंचे हुए ने। सो भाई नरेंद्र सिंह जी जर्मनी तो ये चेयरमैन ने GPC दे सिख सेंटर फ्रैंकफर्ट तो। सो आप जी दे नाल 2-3 मिनट लिए विचारों की सांझ पाउणगे। वाहिगुरू जी का खालसा, वाहिगुरू जी की फतेह। देश विदेश तो दूर दरेडे तो पहुंचे पंथ दर्दियो, गज वज के बुलाओ। वाहिगुरू जी का खालसा, वाहिगुरू जी की फतेह। मेरे तो पहला बहुत सारे जड़े पंथ दर्दी ने उन्होंने अजोके हालातां ते बहुत खुल के विचार रखे ने ते बहुत सारे जड़े पंथक मसले ने उस स्टेज तो विचारे गए ने। मैं एको ही बेनती करनी चाहना कि पहला असी सिख पार्लीमेंट बना लीए, जी वर्ल्ड सिख पार्लीमेंट है, तो जेडे साडे मसले ने इतिहासक वख-वख वखरेवियां दे, वख-वख मर्यादा दे, वख-वख जथेबंदियां दे, वो असी वर्ल्ड सिख पार्लीमेंट दे विच रखीए। जिस तरह हुण ही डॉक्टर गुरदर्शन सिंह ढिल्लों अपने विचार रख के गए ने। ये जिहड़े मसले ने असी आम सिख जिहड़े आ असी बैठ के हल नहीं कर सकते, वो असी विद्वानां नूं दईए जिन्हां दा ये विषय है, क्योंकि असी अपने तौर ते बैसते रहने ते उत्थे साडे च वखरेवे पैदा हुंदे ने। साडा ज्ञान सीमित है ते उस तो अगे जदों साडा ज्ञान सीमित हो जाए तो उस तो अगे साडे तकरार ते वखरेवे पैदा हुंदे ने। ते मैं गुरुद्वारा सिख सेंटर फ्रैंकफर्ट जर्मनी की प्रबंधक कमेटी, गुरुद्वारा बाकी जड़ियाँ गुरुद्वारा प्रबंधक कमेटियां जड़ियाँ साडे नाल ने, सिख मर्यादा ते पहरा देने वालियां ने, सिंह सभा जर्मनी, उन्हां वल्लों वर्ल्ड सिख पार्लीमेंट बनाउण दी पूरी हमायत करदा ते आस करदा कि जिहड़े मेरे वीर वर्ल्ड सिख पार्लीमेंट कोआर्डिनेशन कमेटी के मैंबर ने वो जल्दी तो जल्दी सानू इस प्रति कोई पॉजिटिव जड़ा जवाब देणगे। ते इन्हां शब्दां नाल ही मैं खिमा दा जाच कहां। वाहिगुरू जी का खालसा, वाहिगुरू जी की फतेह। वाहिगुरू जी का खालसा, वाहिगुरू जी की फतेह। अगे तोड़ते हुए डॉक्टर हरदम सिंह आजाद ह्यूस्टन टैक्सस तो। डॉक्टर साहब 2 ਤੋਂ 3 मिनट ਲਈ अपने विचार साझे करनगे। ह्यूस्टन टैक्सस तो चल के साडे विच पहुंचे ने। आप जी सारे ने देखा कि वैदर इन्ना खराब चल रहा सी। टैक्सस हमेशा ही माड़े वैदर की लपेट विच आउंदा है। 1984 दे विच डॉक्टर अमृत सिंह हुणा ने सानू दस्सिया कि 1984 दे विच चैनल ABC दे विच इन्हां ने सिखां नूं रिप्रजेंटेशन कीती सी। सो अगेन आपां अपने भाग ये बहुत चंगे समझिए कि अज बहुत वड्डियां वड्डियां शख्सियतां साडे विच ने। सो आप जी सारिआं दा दिलों धन्नवाद करदे हां कि आप जी ने बड़ी ही ठम्मे दे नाल प्यार दे नाल बह के इस सारे प्रोग्राम नूं आप सरवण कर रहे हो ते अगे भी अगला जिहड़ा 1 घंटा है करोगे। सो आओ डॉक्टर हरदम सिंह आजाद हुणा तो इन्हां दे विचार सुनते हैं जी 2-3 मिनट दे लई। वाहिगुरू जी का खालसा, वाहिगुरू जी की फतेह। गुरु पंथ दे दर्दियो, सिख धर्म अते सिख कौम दे वारसो, वाहिगुरू जी का खालसा, वाहिगुरू जी की फतेह। एक काम जिहड़ा साडे सामने है, सारियां दी सहमति है भी बहुत चंगा काम है। एक किवें करना है, एक प्लेटफार्म ते होना जरूरी है। थोड़ी जी झात मार लीए, पिछे असीं कई संस्था बनाईयां अमरीका दे विच ते उन्हां दा की हादसा होया। सन 78 दे विच सिख काउंसिल ऑफ नॉर्थ अमेरिका होंद विच आई। दास उहदा हिस्सा सी। उहदा हाशर की होया, इंदिरा गांधी नूं
ਰਿਚਮਨ ਹਿਲ ਗੁਰਦੁਆਰੇ ਤੋਂ ਸਰੋਪਾ ਮਿਲਿਆ ਸੀ। ਮੈਂ ਉਸ ਹਾਜ਼ਰੀ ਵਿੱਚ ਬਦਕਿਸਮਤੀ ਨਾਲ ਹਾਜ਼ਰ ਸੀ। ਬੀਬੀ ਨੇ ਪੁੱਛਿਆ ਸੀ ਵੀ ਜਿਹੜੇ ਹਿੰਦੁਸਤਾਨ 'ਚ ਕੌਣ ਸੀ, ਇੱਥੇ ਅਮਰੀਕਾ 'ਚ ਵੀ ਸੀਗੇ ਉਦੋਂ। ਉਸ ਵੇਲੇ ਮੇਰੇ ਕੇਸ ਕਤਲ ਸੀ, ਕਦੇ ਰੱਖ ਲਏ ਕਦੇ ਰੱਖ ਕੇ ਆਪਣੇ ਗੁਰੂ ਦੀ ਇਹਨੂੰ ਗੁਰੂ ਦੀ ਨਿਸ਼ਾਨੀ ਨਹੀਂ ਸਮਝਿਆ, ਇਹ ਤਾਂ ਆਪਣੇ ਘਰ ਦੀ ਖੇਤੀ ਸਮਝੀ ਸੀ। ਉਸ ਤੋਂ ਬਾਅਦ 1984 ਦਾ ਸਾਕਾ ਹੋਇਆ। ਹਿੰਦੁਸਤਾਨ ਦੀ ਸਰਕਾਰ ਨੇ ਜਸਵੰਤ ਸਿੰਘ ਭੁੱਲਰ ਨੂੰ ਇੱਥੇ ਉਚੇਚੇ ਭੇਜਿਆ। ਮੈਡੀਸਨ ਸਕੁਆਇਰ ਗਾਰਡਨ ਦੇ ਵਿੱਚ ਉਸ ਦਿਨ ਦਾਸ ਨੇ ਕਿਹਾ ਸੀ ਉਹਨਾਂ ਸਾਰਿਆਂ ਦੇ ਸਾਹਮਣੇ ਕਿ ਅੱਜ ਸਿੱਖ ਮੂਵਮੈਂਟ ਹਾਈਜੈਕ ਹੋ ਰਹੀ ਹੈ, ਤੁਹਾਡੇ ਸਾਹਮਣੇ ਹੋ ਰਹੀ ਹੈ। ਮੈਂ ਉਸ ਵੇਲੇ ਸਿੱਖ ਐਸੋਸੀਏਸ਼ਨ ਆਫ ਅਮਰੀਕਾ ਦਾ ਮੁੱਖ ਸੇਵਾਦਾਰ ਸੀ। ਅਸੀਂ ਗਿਣਤੀ ਦੇ ਮੁਹਤਾਜ ਬਣ ਚੁੱਕੇ ਹਾਂ। WSA ਦੇ ਵਿੱਚ ਬਹੁਤ ਭੀੜ ਲੱਗੀ ਸੀ। ਮੈਂ ਹਿਊਸਟਨ ਗਿਆ, ਹਿਊਸਟਨ ਵਾਲੇ ਨੇ ਕਿਹਾ ਵੀ ਆਜ਼ਾਦ ਤੂੰ ਛੱਡ ਦੇ ਆਪਣੀ ਡੰਗੋਰੀ ਵਜਾਉਣੀ। ਮੈਂ ਉਦੋਂ ਹੀ ਛੱਡ ਦਿਓ ਜਦੋਂ ਇਹਨਾਂ ਦੀ ਜ਼ੁਬਾਨ ਕਹਿਣ ਲੱਗ ਪਈ ਕਿ ਖਾਲਸਾ ਸਾਹਿਬ ਅਸੀਂ ਵੀ ਆਜ਼ਾਦੀ ਦੇ ਹੱਕਦਾਰ ਹਾਂ, ਸਾਨੂੰ ਆਜ਼ਾਦੀ ਲੈਣੀ ਵੀ ਆਉਂਦੀ ਹੈ, ਬਥੇਰੀਆਂ ਕੁਰਬਾਨੀਆਂ ਕੀਤੀਆਂ। ਮੈਨੂੰ ਜਦੋਂ ਮੌਕਾ ਮਿਲਿਆ ਇੰਦਰਾ ਗਾਂਧੀ ਦੇ ਮੌਤ ਤੋਂ ਬਾਅਦ, I said I had mixed emotions. ਸਾਡੀਆਂ ਕੁਰਬਾਨੀਆਂ ਦੇ ਨਾਲ ਇਹਨਾਂ ਨੂੰ ਰਾਜ ਭਾਗ ਮਿਲਿਆ ਉੱਥੇ, ਤੇ ਸਾਡੇ ਨਾਲ ਮਤੇਰ ਟ੍ਰੀਟਮੈਂਟ ਹੋ ਰਿਹਾ। ਮੈਂ ਚਾਹੁੰਦਾ ਕਿ ਇਹ ਜਿਹੜਾ ਸ਼ੋਅ ਹੈ ਨਾ, it is not a sprint, it is a long term process. Take this show on the road. ਮੇਰੇ ਨਾਲ 4 ਸਿੰਘ ਹਿਊਸਟਨ ਤੋਂ ਆਏ ਹੈ। ਸਰ ਸੰਪੂਰਨ ਸਿੰਘ ਖੜੇ ਹੋ ਕੇ ਆਪਣਾ ਸਰ ਸੰਪੂਰਨ ਸਿੰਘ, ਸਰ ਧਿਆਨ ਸਿੰਘ ਤੇ ਸਰ ਹੀਰਾ ਸਿੰਘ ਚੰਦਨ। ਮੇਰੇ ਵਿੱਚ ਵੀ ਬੁਢੇਪਾ ਜਿਹਾ ਆਉਣ ਲੱਗਾ। ਅੱਜ ਮੈਂ ਜੋਸ਼ ਆਇਆ, ਅਰਜੀ ਇਹ એનર્ਜੀ ਨੂੰ ਥਾਂ ਥਾਂ ਤੇ ਵੰਡਾਓ। ਜਿਵੇਂ ਬੀਬੀ ਨੇ ਕਿਹਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਵੂਮਨ ਇੰਪਾਵਰਮੈਂਟ, ਅਸੀਂ ਅੱਧੀ ਲੜਾਈ ਦਾ ਸਮਾਨ ਲੈ ਕੇ ਆਉਣੇ ਆ। ਘੱਟੋ ਘੱਟ ਇੱਕ ਤੇ ਅਸੀਂ ਬਣਾ ਸਕਦੇ ਹਾਂ, ਘਰ ਵਾਲੀ। ਉਹ ਗਾਂ ਬੱਚਾ ਨੂੰ ਸਾਨੂੰ ਅੱਜ ਵਿਰਸੇ ਦੀ ਕੀਮਤ ਭੁੱਲ ਗਈ ਹੈ। ਮੈਂ ਪੁੱਛਿਆ ਆਪਣੇ ਆਪ ਨੂੰ ਵੀ ਤੈਨੂੰ ਸਿੱਖੀ ਤੇਰੇ ਲਾਗੇ ਚਾਗੇ ਨਹੀਂ, ਕਦੇ ਬਾਹਰ ਰੱਖ ਲੈਣਾ, ਕਦੇ ਤੂੰ ਕੱਟ ਦਿੰਦਾ, ਤੇ ਤੈਨੂੰ ਕਿਹਨੇ ਝੰਜੂੜਿਆ ਅੰਦਰੋਂ। ਯਾਦ ਆਇਆ ਪਿਓ ਜੇਲਾਂ ਦੇ ਵਿੱਚ ਸੀਗਾ, ਛੋਟੇ ਹੁੰਦੇ ਸੀ, ਪਤਾ ਲੱਗ ਗਿਆ ਵੀ ਕਿਉਂ ਜੇਲ੍ਹ 'ਚ ਗਏ ਸੀ। ਉਹ ਮੇਰੀ ਉਮਰ ਵਾਲਿਆਂ ਨੂੰ ਤਾਂ ਕੋਈ ਨਾਨਾ ਦਾਦਾ ਕੋਈ ਪੜਦਾਦਾ ਕੋਈ ਨਾ ਕੋਈ ਕਿਤੇ ਨਾ ਕਿਤੇ ਗਿਆ ਹੀ ਹੈ। ਆਪਣੀ ਜਿਹੜੀ ਅਗਲੀ ਪਨੀਰੀ ਹੈ ਉਹਨਾਂ ਦਾ ਕੋਈ ਤਜਰਬਾ ਨਹੀਂ। ਸੇਲ ਇਜ਼ ਆਲਵੇਜ਼ ਮੇਡ ਵਿਦ ਇਮੋਸ਼ਨ, ਦਿਲ ਦੇ ਨਾਲ। ਜਦੋਂ ਉਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ, ਸਿੱਖੀ ਇਤਿਹਾਸ ਬਾਰੇ ਦੱਸਾਂਗੇ ਤੇ ਉਸ ਵਿਰਸੇ ਨੇ ਜਾਗ੍ਰਿਤੀ ਲਿਆਉਣੀ ਹੈ। ਤੇ ਨੈਗੇਟਿਵ ਗੱਲ ਤੇ ਮੈਂ ਖਤਮ ਨਹੀਂ ਕਰਨਾ ਚਾਹੁੰਦਾ, ਮੈਂ ਆਪਣੀ ਚਿੱਟ ਮਿਲ ਗਈ ਹੈ। ਪੋਜ਼ਿਟਿਵ ਗੱਲ ਇਹ ਹੈ ਕਿ ਪਹਿਲੀਆਂ 1-2 ਪੁਸ਼ਤਾਂ ਪੇਟ ਪੂਜਾ ਦਾ ਪ੍ਰਬੰਧ ਕਰਦੀਆਂ ਨੇ। ਸਾਡੀਆਂ 2 ਪੁਸ਼ਤਾਂ ਉਹ ਚੱਲੀਆਂ ਇੱਥੇ। ਹੁਣ ਸਾਡੇ ਕੋਲ ਹੁਣ ਸਾਰਾ ਕੁਝ ਹੈਗਾ ਕਿ ਅਸੀਂ ਚੱਜ ਦੇ ਪਲੇਟਫਾਰਮ ਤੇ ਆ ਕੇ ਕੋਈ ਮਾਤਾ ਸਾਥੀ ਇਤਿਹਾਸ ਦੱਸ ਸਕਦਾ ਹੈ, ਜੋ ਕੁਝ ਕਰਨਾ। ਪਰ ਮੇਰੀ 3 ਸੁਜੈਸ਼ਨ ਹੈ। ਇੱਕ ਤੇ ਲੰਮਾ ਪ੍ਰੋਗਰਾਮ ਹੈ, ਇਹਨੂੰ ਨਾਟ ਸਪ੍ਰਿੰਟ।
दूसरा ये टेक द शो ऑन द रोड। आई लाइक द वर्ड ऑर्गेनाइज्ड बाय एंड कोऑर्डिनेशन कमेटी। जथेबंदियां बनदियां जो पहला मैं प्रधान है जी तीन सो आई रियली लाइक द ऑर्गेनाइजेशन। धन्यवाद सारिਆਂ ਦਾ जिन्हां ने प्रबंध किया ते प्लीज कीप अप द गुड वर्क। इन्ने शब्दों के नाल किसी भुल चुक ਲਈ क्षमा ਨਾਲ ਜਾ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਰਦਾਰ ਅਰਦਾਸ ਸਿੰਘ ਹੁਣਾਂ ਦਾ। ਸੰਕੋਚ ਕੇ ਇਹਨਾਂ ਨੇ ਕਾਫੀ ਆਪਣੇ ਵਿਚਾਰ ਫੇਵਰੇਬਲ ਬੜਮੁੱਲੇ ਵਿਚਾਰ ਤੇ ਆਪਣੀਆਂ ਸਾਂਝਾ ਪਾਈਆਂ ਸਾਡੇ ਨਾਲ। ਦਿਲਾਂ ਦੀ ਗੱਲ ਚੱਲ ਰਹੀ ਹੈ ਤਾਂ ਸਾਡੇ ਕੋਲ ਕਾਰਡੀਓਲੋਜਿਸਟ ਨੇ ਦਿਲ ਦੇ ਨਾਲ ਰਿਲੇਟਡ डॉक्टर अमृत सिंह MD फाउंडर ऑफ WHO। तो आप उन्होंने दिनों की गल करिए जिवें डॉक्टर साहब पहला बोल के गए ने हुण डॉक्टर साहब अगले आ रहे हैं। इन्होंने अपनी जिंदगियां दे विच किन्ने वड्डे वड्डे ऑर्गेनाइजेशनां नूं होर कारनामे अपने पंथक लैवल के उत्ते किन्ने कारज कीते ने। तो साडी उम्र तो बहुत छोटी है पर जदों इन्हां नाल गल करी दी है ना इक्को ही गल देखण च आउंदी है। भावें साडे उत्ते लोकल लैवल के बजुर्ग ने जिन्हां दे हुण काफ़ी उम्र हो चुकी है एक लंबे समय तो लगे हुए ने वो कहते असीं जींदे जी कुछ एक ढांचा बनिया देख के जाना चाहुंदे हां। एक उन्हां दे दिलों ही निकलदी है गल कि कुछ सिस्टम साडे सिखां दा बन जावे। सो सिस्टम बनाउण दे लई आप सब दे चरनां अगे बेनती है इस सिस्टम दा पार्ट किवें बनना। इस तो गांह दा जिहड़ा एजेंडा WSP दे आपां गलबात करांगे। नाल ही नाल सरदार ईश्वर सिंह हुणी अपने नाल विच बैठे ने। काफ़ी उन्हां दी भी उड़ीक हो रही है। वो भी एक बहुत पंथी शख्सियत ने नाल अपने यंगस्टर भाई अंगद सिंह अगेन सुरिंदर सिंह अपने पत्रकार जर्नलिस्ट जिहड़े मीडिया नाल रिलेटेड ने आप सब जानते हो उन्होंने भी आप टाइम देना है। उस तो बाद भाई हरजिंदर सिंह जी पाइन हिल। सो 3-4 बुलारे इस एजेंडे ते ने आप रैपअप करते हैं। सो डॉक्टर साहब नूं बेनती है 3-4 मिनट दे विच अपने विचार आप सारिਆਂ ਦੇ ਅੱਗੇ ਰੱਖਣਗੇ। डॉक्टर अमृत सिंह MD इन्हां दा भी पैशन एक देखण वाला है। जो साडे नाल फोन ते गल करदे इन्नी एनर्जी है इन्हां दे विच इन्ने सुजैशन इन्ने सोल्यूशनस ये दसदे ने पर 3-4 मिनट च मैनूं पता है कवर नहीं हो सकते। पर डॉक्टर साहब कोशिश करियो 3-4 मिनट दे विच आप जी कृपा करियो। नाल बेनती कर दईए कल दे प्रोग्राम दी फेर 222-31-96 एवेन्यू क्वीनस विलेज दे विच गुरुद्वारा साहब दे विच आप जी उत्थे सवेरे 11 बजे जरूर पहुंचियो। वीडियोग्राफी तो अगेन आप बेनती करते हैं कि संकोच किया जाए जी। डॉक्टर अमृत सिंह जी LA तो लॉस एंजलिस की धरती तो। वाहिगुरू जी का खालसा वाहिगुरू जी की वाहिगुरू जी का खालसा वाहिगुरू जी की फतेह। अमरदीप सिंह जी तो बहुत सच्चियां गल्लां करते हैं। 1-2 गल्लां झूठियां कर गए। एक तो असीं बजुर्ग नहीं है एक असीं ओल्ड नहीं है। सो मैराथन भी रन करते हैं टैनिस भी खेलते हैं तो होर भी काम करते हैं। 6 बजे उठते हैं रात को 1:30 बजे सौंने हैं। सो बजुर्ग तो बिल्कुल ही नहीं है। एनी हाउ सो लैट्स नॉट डू ए स्पीच। मैं इन्होंने भी कहा सी जिन्हें होर भी बुला रहे हैं लैट्स डू सुजैशनस। मान साहब साढ़े नाल आए हैं उन्होंने कहा सुजैशनस दिओ। स्पीच तो कोई भी कर सकता है। सो वो जो सुजैशनस ने पिछे लिख रहे हैं आस्ट्रेलिया वाले फिर उन्होंने ऑर्गेनाइज करके अगे फिर वर्ल्ड सिख और पार्लीमेंट का कोई काम चलेगा। नंबर 1 नाले जिहड़ा शॉर्ट एड्रैस हुंदा ना वो प्रेजिडेंट लिंकन ने 2 मिनट का गैटिसबर्ग का एड्रैस दिता सी। वो सब तो इंपॉर्टेंट एड्रैस है। सो जे मैंने 2-3 मिनट मिले ने तो दैट्स ओके। फर्स्ट क्वेश्चन इज देन व्हाट। फिर की हो गया ये ते आपां एंड ते आवांगे हुण। बट नाउ नेक्स्ट वन आई सलूट टू अमर सिंह चाहल डॉक्टर गुरदर्शन सिंह जी और डॉक्टर अमरजीत सिंह जी और अमर सिंह चाहल ते गुरदर्शन सिंह जी वही एटमोसफीयर काम करते हैं जिथे कि हॉस्टाइल एटमोसफीयर है फिर भी सिखां का डिफेंस करते हैं। और अमरजीत सिंह जी उस मीडिया नाल गल करते हैं मे बी यू डू नॉट नो दिस पॉइंट। आई ऑलवेज गो फॉर ए पॉइंट्स एंड फैक्ट्स। चढ़ती कला जो अखबार है वो काम करते हैं। चढ़ती कला का तो एक पॉइंट नहीं पता होना जदों इंडिया ने पहली बारी न्यूक्लीयर बम डिटोनेट किया ना दैट पेपर वॉज द फर्स्ट वन हु डिक्लेयर्ड कि इंडिया इज गोइंग टू डेटोनेट न्यूक्लियर बम एंड नोबडी न्यू दैट। सेकंड पॉइंट इज अद्धा क्वेश्चन तो हो गया मेरा आंसर कि वेयर आर द लेडीज। आई वाज गोइंग टू आस्क देम फ्यू लेडीज केम
then somebody told me ਕਿ 3-4 ਲੇਡੀਆਂ ਬਹੁਤ ਸਟਰੋਂਗ ਨੇ, ਉਹ ਸਾਡੇ ਸਾਰਿਆਂ ਦੇ ਬਰਾਬਰ ਨੇ, ਪਰ ਨਹੀਂ, ਤੁਸੀਂ ਫੇਰ ਵੀ ਚਲੋ ਸਾਨੂੰ ਥੋੜੀ ਜਿਹੀ ਹੋਰ ਸ਼ਕਤੀ ਦੇ ਦਿਆ ਕਰੋ, ਹੋਰ ਵੀ ਆ ਜਾਇਆ ਕਰੋ. So we must bring more ladies, you know. And second thing is, ਜਿਹੜੀਆਂ ਸਾਡੀਆਂ ਸਿੱਖ ਆਰਗੇਨਾਈਜੇਸ਼ਨਸ ਨੇ ਨਾ, ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਸਾਡਾ ਗਾੜੀ ਰਾਹ ਚਲਾਇਆ ਸੀ, ਉਹਨਾਂ ਨੇ ਹੀ ਅੱਜ ਸਾਡੀ ਸਿੱਖ ਸਪਿਰਿਟ ਡੈਡ ਕਰ ਦਿੱਤੀ. Forget about Hindus and all that. Yeah, forget about other people. ਜਿਹੜੀਆਂ ਸਾਡੀਆਂ ਸਿੱਖ ਆਰਗੇਨਾਈਜੇਸ਼ਨ, ਜਥੇਬੰਦੀਆਂ, ਗਵਰਨਮੈਂਟਸ, ਐਂਡ ਤੁਸੀਂ you know what I mean to, which names and all that. ਉਹਨਾਂ ਸਾਡੀ ਸਿੱਖ ਸਪਿਰਿਟ ਹੀ ਖਤਮ ਕਰਤੀ. ਅਰਦਾਸ ਹੀ ਚੇਂਜ ਕਰ ਦਿੰਦੇ ਨੇ, ਜਾਂ ਉਹ ਟਿੱਕਾ ਹੀ ਲਾ ਲੈਂਦੇ ਨੇ, ਜਾਂ ਭਗਮਾ ਕਰਨੀ ਕਰ ਲੈਂਦੇ ਨੇ, 9 ਮਾਸ ਦਾ ਨਾਤਾ ਹੀ ਕਰੀ ਜਾਂਦੇ ਨੇ, you know. So ਉਹਨਾਂ ਨੇ ਸਾਡੀ ਸਪਿਰਿਟ ਖਤਮ ਕਰ ਦਿੱਤੀ. So we have to be aware of that. And ਜਸਵੰਤ ਸਿੰਘ ਨੇਕੀ ਆਏ ਸੀ, ਇਹ ਤਾਂ ਸਾਰੇ ਜਾਣਦੇ ਨੇ ਉਹਨਾਂ ਨੂੰ, ਜਦੋਂ ਅਸੀਂ ਵਰਲਡ ਸਿੱਖ ਆਰਗੇਨਾਈਜੇਸ਼ਨ ਬਣਾਈ ਹੈ. ਤੇ ਉਹ ਆ ਕੇ ਕਹਿੰਦੇ ਤੁਸੀਂ ਪਹਿਲਾਂ ਖਾਲਸੇ ਜੇ ਬਣ ਗਏ ਤੇ ਉਦੋਂ ਹੀ ਖਾਲਸਤਾਨ ਬਣ ਜਾਣਾ. ਸੋ ਇਹ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ. ਅਸੀਂ ਨਾ ਅਲਹੰਬਰਾ ਹਸਪੀਟਲ 'ਚ ਕੰਮ ਕਰਦੇ ਸੀਗੇ, ਉੱਥੇ ਚਾਈਨੀਜ਼ ਨੇ ਹਸਪੀਟਲ ਖਰੀਦ ਲਿਆ. ਅਗਲੇ ਦਿਨ ਉੱਥੇ ਸਾਰੇ ਜਿਹੜੇ ਸੀਗੇ ਸਾਈਨ ਉਹ ਚਾਈਨੀਜ਼ 'ਚ ਲੱਗੇ, ਤਾਂ ਹੁਣ ਉਹਨਾਂ ਦਾ ਆਪੇ ਹੀ ਚਾਈਨਾ ਲੈਂਡ ਬਣ ਗਿਆ. ਸੋ ਵੀ ਸ਼ੁੱਡ ਕੀਪ ਪੰਜਾਬੀ ਇਨ ਮਾਈਂਡ ਆਲਸੋ. ਐਂਡ ਸੈਕੰਡ ਸੁਜੈਸ਼ਨ ਇਜ਼ ਕਿ ਜਦੋਂ ਅਸੀਂ ਜਹਾਜ਼ ਚੜ੍ਹਦੇ ਆ ਨਾ, ਸਾਡੀਆਂ ਕਿਰਪਾਨਾਂ ਲਾ ਲੈਂਦੇ ਨੇ ਉਹ. ਹੁਣ ਇੱਥੇ ਆ ਕੇ ਜੇ ਅਸੀਂ ਪਾਲਾਂਗੇ ਫੇਰ ਲਾਹਣੀਆਂ ਪੈਣਗੀਆਂ. ਸੋ ਜਿਹੜੇ ਵੀ ਬੰਦੇ ਸਿੱਖ ਕਾਨਫਰੰਸਿਸ ਕਰਦੇ ਨੇ, ਉਹਨਾਂ ਨੂੰ ਇੱਥੇ ਕਿਰਪਾਨ ਪ੍ਰੋਵਾਈਡ ਕਰਨੀ ਚਾਹੀਦੀ ਹੈ. ਜਦੋਂ ਆਪਣੀ ਕਾਨਫਰੰਸ ਖਤਮ ਹੋ ਗਈ ਤੇ ਉਹ ਕਿਰਪਾਨ ਵਾਪਸ ਲੈ ਲਓ, ਉਹਨੂੰ ਰਿਜ਼ਰਵ ਕਰਤਾ ਤਾਂ ਕਿ ਕਕਾਰ ਤੋਂ ਜ਼ਿਆਦਾ ਦੂਰ ਨਾ ਰਿਹਾ ਜਾਵੇ. ਐਂਡ ਦੀ ਸੈਕੰਡ ਥਿੰਗ ਇਜ਼ ਸਿਲੈਕਸ਼ਨ ਆਫ ਜਥੇਦਾਰ. ਜਿਹੜਾ ਇੱਕ ਵਾਰੀ ਪੋਪ ਚੁਣਿਆ ਜਾਂਦਾ, ਉਹਨੂੰ ਕੋਈ ਲਾ ਨਹੀਂ ਸਕਦਾ. ਔਰ ਵਾਰੀ ਜਦ ਤੱਕ ਮੈਜੋਰਿਟੀ ਨਹੀਂ ਹੁੰਦੀ, ਬਲੈਕ ਸਮੋਕ ਨਿਕਲਦਾ ਰਹਿੰਦਾ ਉੱਥੇ ਵੈਟੀਕਨ ਦੇ ਵਿੱਚ. ਸੋ ਸਿਮਿਲਰਲੀ ਜਿੰਨੇ ਵੀ ਦੁਨੀਆ ਦੇ ਸਿੱਖ ਨੇ, ਉਹਨਾਂ ਸਾਰਿਆਂ ਨੂੰ ਵੋਟ ਪਾ ਕੇ ਜਥੇਦਾਰ ਚੁਣਨਾ ਚਾਹੀਦਾ, ਫਿਰ ਜਿਹੜਾ ਕਿ ਸਿੱਖ ਕੌਮ ਤੇ ਆਪਣਾ ਆਰਡਰ ਚਲਾਵੇ. ਸੋ that is the ultimate of the Sarvat Khalsa. And the other very important, I pray you people and pray you also, ਅਮਰ ਸਿੰਘ ਜੀ ਚਾਲ ਜਾਂ ਹੋਰ ਜਿਹੜੇ ਵੀ ਬੰਦੇ ਇੰਟੈਲੀਜੈਂਟ ਨੇ, ਪਲੀਜ਼ do investigation of the activities of the anti-Sikh agencies, ਜਿਹੜੀਆਂ ਕਿ ਬੰਦੇ ਸਾਡੇ ਟਰੂਡੋ ਦੀ ਡੈਲੀਗੇਸ਼ਨ ਬੰਦੇ ਪਲਾਂਟ ਕਰ ਦਿੰਦੇ ਨੇ, ਫਿਰ ਕਹਿੰਦੇ ਦੇਖੋ ਜੀ ਇਹ ਕੀ ਅੱਤਵਾਦ ਕਰਦੇ ਨੇ, ਇਹ ਕੀ ਕਰਦੇ. ਸੋ ਦੇਰ ਮਸਟ ਬੀ ਇਨਵੈਸਟੀਗੇਸ਼ਨ of the adverse societies against the Sikhs on the land of Germany, Canada, USA, England and all those countries. So ਆਪਾਂ ਨੂੰ ਇੱਕ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ, ਉੱਥੇ ਰਿਕੁਐਸਟ ਕਰਨੀ ਚਾਹੀਦੀ ਹੈ. ਉੱਥੇ ਤਾਂ 4 MP ਨੇ, ਉਹਨਾਂ ਨੂੰ ਵੀ ਰਿਕੁਐਸਟ ਕਰੋ ਵੀ ਇਹ ਕਿਹਨੇ ਕੀਤਾ, ਕੀ ਕਰਦੇ ਨੇ ਉਹ. And then there should be a Sikh outreach program. ਬਈ ਜਦੋਂ ਵੀ ਤੁਸੀਂ ਗੁਰਦੁਆਰੇ ਜਾਂਦੇ ਹੋ, ਆਪਣੇ ਬੌਸ ਨੂੰ ਜਾਂ ਫਰੈਂਡ ਨੂੰ ਜਾਂ ਕਿਸੇ ਨੂੰ ਕੰਮ ਕਰਨ ਵਾਲੇ ਨੂੰ, ਇੱਕ ਨਾ ਅਮਰੀਕਨ ਨੂੰ ਨਾਲ ਲੈ ਕੇ ਜਾਓ, ਜਿਹੜਾ ਇੱਕ ਵਾਰੀ ਲੰਗਰ ਛਕ ਗਿਆ, ਉਹਨੇ ਕਦੇ ਸਿੱਖਾਂ ਦੇ ਅਗੇਂਸਟ ਨਹੀਂ ਬੋਲਣਾ ਤੁਹਾਡੇ ਨਾਲ. ਐਂਡ ਇਹਦੇ ਵਿੱਚ ਏਜੰਡੇ 'ਚ ਪਹਿਲਾ ਹੈਗਾ ਕਿ ਸਿਗਲੀਗਰ ਦੇ ਬੰਜਾਰਿਆਂ ਦੀ ਅਪਲਿਫਟ ਕਰਨੀ ਹੈ. ਤੇ ਵਾਹਿਗੁਰੂ ਦੀ ਕਿਰਪਾ ਨਾਲ ਤੇ ਹੰਬਲੀ ਆਈ ਵਾਂਟ ਟੂ ਐਡਰੈਸ ਯੂ ਕਿ ਆਈ ਐਮ ਆਲਰੇਡੀ ਸਪੋਰਟਿੰਗ 35 ਸਿੱਖ ਸਟੂਡੈਂਟਸ ਜਿਹੜੇ ਕਿ ਸਿਗਲੀਗਰ ਨੇ, ਬੰਜਾਰੇ ਨੇ. ਉਹਨਾਂ ਦਾ 10,000 ਦਾ ਬਜਟ ਅਸੀਂ ਹਰ ਸਾਲ ਦਿੰਦੇ ਹਾਂ. ਸੋ ਉਹਨਾਂ ਦੀ 11 ਕਰੋੜ ਦੀ ਆਬਾਦੀ ਹੈ, ਤੇ ਉਹ 11 ਕਰੋੜ ਤੇ ਅਸੀਂ 2 ਕਰੋੜ ਰੌਲਾ ਪਾਈ ਜਾਂਦੇ ਪੰਜਾਬ ਵਾਲੇ, ਉਹਨਾਂ ਨੂੰ ਅਸੀਂ ਸਾਂਭਦੇ ਨਹੀਂ. ਸੋ ਫਿਰ ਆਪਣੀ ਮੈਜੋਰਿਟੀ ਵੀ ਬਣ ਸਕਦੀ ਹੈ. ਸੈਕੰਡ ਥਿੰਗ ਇਜ਼ ਵੀ ਆਰ ਟਰਾਈਂਗ ਟੂ ਮੇਕ ਏ ਸਿੱਖ ਕਾਰਡ, ਜਿਹਦੇ 'ਚ ਕਿ ਅਮਰ ਸਿੰਘ ਜੀ ਸਾਡੀ ਹੈਲਪ ਕਰ ਸਕਦੇ ਨੇ. ਤੇ ਇੱਥੋਂ ਅਸੀਂ ਇੱਕ ਅਮਰੀਕਨ ਅਟਰਨੀ ਲਵਾਂਗੇ ਕਿ ਜਿਹੜੀਆਂ ਵੈਸਟਰਨ ਕੰਸਟੀਟਿਊਸ਼ਨ ਤੇ ਸਿੱਖ ਪ੍ਰਿੰਸੀਪਲਸ ਨੇ, ਦੇ ਆਰ ਸਿਮਿਲਰ. ਵੀ ਆਰ ਗੋਇੰਗ ਟੂ ਟੇਕ 10 points of the Western Constitution, 10 points of the Sikh principles. ਉਹ ਬਣਾ ਕੇ ਕਾਰਡ ਵੀ ਵਿਲ ਗਿਵ ਟੂ ਆਲ ਦਾ ਜਿਹੜੇ ਲੈਜਿਸਲੇਚਰਸ ਇੱਥੇ ਹੈਗੇ ਨੇ ਜਾਂ ਰਿਪਰੈਜ਼ੈਂਟੇਟਿਵ ਹੈਗੇ ਨੇ. The other thing, very important point is, ਹੁਣ ਆਪਾਂ ਅੰਮ੍ਰਿਤ ਛਕਿਆ. ਅੰਮ੍ਰਿਤ ਦਾ ਮਤਲਬ ਹੁੰਦਾ ਜਿਹੜਾ ਤੁਹਾਨੂੰ ਅਮਰ ਕਰ ਦੇ. ਇਹਨਾਂ ਦਾ ਨਾਮ ਵੀ ਅਮਰ ਹੈ. ਤੇ ਇਸੇ ਤਰ੍ਹਾਂ ਨਾਲ ਜੇ ਜਿਹੜੀ ਮਿਊਰਤਾ ਹੈਗੀ ਹੈ ਸਪੈਨਿਸ਼ ਦੇ ਵਿੱਚ, ਮਿਊਰਤਾ ਮੀਨਸ ਡੈਥ. ਅਮਰੀਕਾ ਦਾ ਨਾਂ ਜੇ ਇਹ ਕੱਟ ਦਿਓ ਤਾਂ ਅਮਰੀਕਾ ਬਣ ਜੂ. ਅਮਰੀਕਾ ਮੀਨਸ ਡੈਥ. America means no death. So similarly, same root is ਜਿਵੇਂ ਅੰਮ੍ਰਿਤ ਬਣਿਆ, ਇਸੇ ਤਰ੍ਹਾਂ ਅਮਰੀਕਾ ਦਾ ਨਾਮ ਬਣਿਆ. So there is a deep root behind that. And then the other important point I want to make, and I want to need help from other people, I want to invest all the finances into it. We need an international digital Sikh media which covers all the news, but
especially don't miss the Sikh news. ਇਹ ਨਹੀਂ ਹੈਗਾ ਕਿ ਸਿੱਖਾਂ ਦੀ ਨਿਊਜ਼ ਲੈ ਲਓ ਫਿਰ ਕਿਸੇ ਨਹੀਂ ਪੜ੍ਹਨੀ ਹੈਗੀ. Example is Huffington Post. Huffington Post started like a blog 10 years ago, and she was, Mrs. Huffington from California, you know that. ਉਸ ਨੂੰ $500 million offer was offered by NBC News that you are stopping the reading of New York Times, Chicago Sun and LA Times. I don't do anything. They don't want to read your paper, they read mine, that's fine. ਜਿਹੜਾ ਕੋਈ ਬੰਦਾ ਪੰਥ ਦੇ ਅਗੇਂਸਟ ਕੰਮ ਕਰਦਾ, ਜੇ ਉਹਨਾਂ ਨੂੰ ਇਹ ਫਿਕਰ ਹੋਵੇ ਜੇ ਮੇਰਾ ਇਹ ਇੰਟਰਨੈਸ਼ਨਲ ਸਿੱਖ ਈ-ਲੈਟਰ ਦੇ ਵਿੱਚ ਨਾਂ ਆ ਗਿਆ ਤਾਂ ਮੇਰੀਆਂ ਵੋਟਾਂ ਖਤਮ ਹੋ ਜਾਣੀਆਂ ਸਿੱਖਾਂ ਵੱਲੋਂ, I think we will achieve something. So we should pay attention to the Sikh media. So now we come back to the ਫਿਰ ਕੀ ਹੋਇਆ? ਗੁਰੂ ਅਰਜਨ ਦੇਵ ਜੀ ਸ਼ਹੀਦ ਹੋ ਗਏ, ਫਿਰ ਕੀ ਹੋਇਆ? ਤੇ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋ ਗਏ, ਫਿਰ ਕੀ ਹੋਇਆ? ਤੇ ਖਾਲਸਾ ਪੰਥ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਇੰਡੀਆ ਨੂੰ ਆਜ਼ਾਦ ਕਰਾਇਆ, ਤੇ ਫਿਰ ਕੀ ਹੋ ਗਿਆ? ਤੇ ਇੰਨੇ ਬੰਦੇ ਮਰ ਗਏ ਸਾਡੇ ਇੰਡੀਆ ਦੇ ਵਿੱਚ, ਫਿਰ ਕੀ ਹੋਇਆ? ਫਿਰ ਆ ਹੋਇਆ, ਆਹ ਵਰਲਡ ਸਿੱਖ ਆਰਗੇਨਾਈਜੇਸ਼ਨ ਤਾਂ ਹੋਈ ਹੈ. ਦੈਟਸ ਵਾਈ ਵੀ ਹੈਵ ਡਨ ਇਟ. ਸੋ ਇੱਕ ਆਪਣੇ ਇਹਨਾਂ ਨੇ ਕਿਤਾਬ ਲਿਖੀ ਹੈ ਕਿ ਇਹਨੇ ਸੋਹਣ ਸਿੰਘ ਸੀਤਲ ਨੇ, ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ. ਸਿਮਿਲਰਲੀ ਮੈਂ ਤੁਹਾਨੂੰ ਬਸ ਅੱਧੇ ਮਿੰਟ ਦੇ ਵਿੱਚ ਆਈ ਐਮ ਕੰਕਲੂਡਿੰਗ ਨਾਓ ਕਿ ਵਰਲਡ ਸਿੱਖ ਆਰਗੇਨਾਈਜੇਸ਼ਨ ਕਿੱਦਾਂ ਬਣੀ ਤੇ ਕਿੱਦਾਂ ਖਤਮ ਹੋਈ USA ਦੇ ਵਿੱਚ. ਸੋ ਅਸੀਂ ਬਣਾਈ ਤਾਂ ਹੈਗੀ ਸੀਗੀ, ਹੁਣ ਇਹਨਾਂ ਨੇ ਕਿਹਾ ਕਿ ਉਹ ਭੁੱਲਰ ਆਇਆ ਸੀਗਾ. ਜਦੋਂ ਅਸੀਂ ਉੱਥੇ ਇਹ ਕਿਹਾ ਕਿ ਕੋਆਰਡੀਨੇਸ਼ਨ ਕਮੇਟੀ ਬਣਾ ਕੇ ਵੀ ਅਸੀਂ ਉਹਦੇ 'ਚ ਨਹੀਂ ਖੜੇ ਹੋਵਾਂਗੇ, ਹੋਰ ਬੰਦੇ ਚੁਣਾਂਗੇ. ਕੁਝ ਬੰਦੇ ਟੈਕਸਾਸ ਤੋਂ, ਇਹਨਾਂ ਨੂੰ ਹਰਦਮ ਸਿੰਘ ਜੀ ਨੂੰ ਪਤਾ ਹੋਣਾ ਉਹ ਕਿਹੜੇ ਬੰਦੇ ਸੀਗੇ, ਹੀ ਮਾਈਟ ਨੋ. ਉਹਨਾਂ ਨੇ ਜਿਹੜੇ ਬੰਦੇ ਜਿਵੇਂ ਤੁਸੀਂ ਬੈਠੇ ਹੋ ਨਾ, ਵੀ ਹੈਡ ਏ ਵਰਕਸ਼ਾਪ ਲਾਈਕ ਦੈਟ, ਕੁਰਸੀਆਂ ਮਾਰਨੀਆਂ ਸ਼ੁਰੂ ਕਰਤੀਆਂ ਉਹਨਾਂ 'ਤੇ, ਕੁਰਸੀਆਂ ਮਾਰ ਕੇ ਉਹ ਬੰਦੇ ਭਜਾਤੇ ਵੀ ਇਹ ਨਹੀਂ ਕਰਨਾ. ਔਰ ਫਿਰ ਕੀ ਹੋਇਆ ਐਟ ਦੀ ਐਂਡ? ਉਹ ਕਹਿੰਦੇ ਐਂ ਕਰੋ ਜੀ, ਸਾਰੇ ਰਾਈਟਸ ਨੇ ਨਾ ਜਿਹੜੇ ਭੁੱਲਰ ਨੂੰ ਦੇ ਦਿਓ, ਉਹੀ ਮੈਂਬਰਸ਼ਿਪ ਲਓ, ਉਹੀ ਪੈਸੇ ਬਣਾਓ, ਉਹੀ ਇਲੈਕਸ਼ਨਾਂ ਕਰਾਓ. ਲੈ ਦੱਸ, ਉਹ ਤਾਂ ਇੱਦਾਂ ਸਾਨੂੰ ਕੁੱਟ ਕੇ ਉਹ ਤਾਂ ਉਹਦੇ ਨਾਲ ਲਾਤਾ. ਜਿਹੜੇ ਕਿ ਸਿੱਖ ਸੀਗੇ ਉਹ ਆਪਣਾ ਕੰਟਰੋਲ ਆਪ ਰੱਖਣਾ ਚਾਹੁੰਦੇ ਸੀ. ਹੁਣ ਉਹਦਾ ਨਾਂ ਨਹੀਂ ਮੈਂ ਦੱਸਣਾ ਚਾਹੁੰਦਾ, ਕੰਟਰੋਵਰਸੀ ਜ਼ਿਆਦਾ ਹੋ ਜੂ, ਤੁਸੀਂ ਬਾਅਦ 'ਚ ਮੇਰੇ ਨਾਲ ਗੱਲ ਕਰ ਲਿਓ ਜੇ ਕਿਹੜਾ ਬੰਦਾ ਸੀ, ਕਿਹੜਾ ਲੀਡਰ ਸੀ ਜਿਹਨੇ ਕੀਤਾ ਹੈਗਾ. So that's all I have. And दूसरा है कि we should work for Khalsa Day, क्योंकि पेंसिल्वेनिया तक Khalsa Day डिक्लेयर हो गया है. We should work in most of the states. ਇੱਥੇ ਇੱਕ ਦੋ ਲਾ ਨੇ, ਜਾਂ ਤਾਂ US ਕਾਂਗਰਸ 'ਚ ਪਾਸ ਹੋ ਜੇ ਤੇ ਜਾਂ 2/3 ਸਟੇਟਸ ਪਾਸ ਹੋ ਜੇ, ਉਹ USA ਦਾ ਲਾਅ ਬਣ ਜਾਂਦਾ ਹੈ, ਜਾਂ ਕੋਈ ਆਰਡੀਨੈਂਸ ਬਣ ਜਾਂਦਾ ਹੈ ਵੀ 13 April ਜਾਂ 14 April ਜਿਹੜੀ ਵੀ ਹੈਗੀ ਉਹ ਸਾਡਾ ਖਾਲਸਾ ਡੇ ਬਣ ਜੇ. ਉੱਦਾਂ ਹੀ ਸਾਰੇ ਜਾਣੇ ਖਾਲਸਾ ਡੇ ਮਨਾਉਣ, ਤੇ ਉਹ ਕਿਉਂਕਿ ਜਿਹੜੇ ਵੀ ਵਰਕਰ ਨੇ ਅਮਰੀਕਾ 'ਚ ਇੱਕ ਦਿਨ ਆਪਣੇ ਬਰਥਡੇ ਤੇ ਉਹ ਲੈ ਸਕਦੇ ਨੇ, ਛੁੱਟੀ ਲੈ ਸਕਦੇ ਨੇ. ਸੋ ਤਾਂ ਕਿ ਲੋਕਾਂ ਨੂੰ ਇਹ ਵੀ ਸਾਰੇ ਲੋਕਾਂ ਦਾ ਜਨਮ ਦਿਨ ਨਾ ਵਿਸਾਖੀ ਵਾਲੇ ਦਿਨ ਹੈ. So that's how we should celebrate. ਤੇ ਦੂਸਰੀ ਸੁਜੈਸ਼ਨ ਇਹ ਹੈ ਕਿ don't stick to the Sikh organizations. ਇਹ ਸਿੱਖ ਆਰਗੇਨਾਈਜੇਸ਼ਨ ਨੇ ਪ੍ਰੋਬਲਮ ਕੀਤੀ ਸੀਗੀ ਕਿ ਜੀ ਅਸੀਂ ਤਾਂ ਆਰਗੇਨਾਈਜੇਸ਼ਨਸ ਮੈਂਬਰ ਬਣਾਉਣੇ ਆ, ਇੰਡੀਵਿਜੂਅਲ ਨਹੀਂ ਬਣਾਉਣਾ. No, you make anybody who is desirous, who is anxious, who is ready to work, and also the organizations. And on the other hand, then you improve how we can get further, or you can put a number ਵੀ 100 ਦੇ ਪਿੱਛੇ ਇੱਕ ਰਿਪਰੈਜ਼ੈਂਟੇਟਿਵ ਜਾਂ 1000 ਦੇ ਪਿੱਛੇ ਇੱਕ ਰਿਪਰੈਜ਼ੈਂਟੇਟਿਵ, ਸਾਰੀ ਦੁਨੀਆ 'ਚੋਂ ਇੱਦਾਂ ਰਿਪਰੈਜ਼ੈਂਟੇਸ਼ਨ ਲੈ ਕੇ ਉਹਦੀ ਆਪਾਂ ਨੂੰ ਵਰਲਡ ਸਿੱਖ ਆਰਗੇਨਾਈਜੇਸ਼ਨ ਬਣਾਉਣੀ ਚਾਹੀਦੀ, ਵਰਲਡ ਸਿੱਖ ਪਾਰਲੀਮੈਂਟ ਬਣਾਉਣੀ ਚਾਹੀਦੀ ਹੈ. ਤਾਂ ਆਈ ਐਮ ਵੈਰੀ ਥੈਂਕਫੁਲ ਫॉर ਗਿਵਿੰਗ ਮੀ ਟਾਈਮ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. ਬਹੁਤ ਬਹੁਤ ਧੰਨਵਾਦ ਡਾਕਟਰ ਅਮਿਤ ਸਿੰਘ ਹੁਣਾਂ ਦਾ. ਹੁਣ ਬੇਨਤੀ ਕਰਦੇ ਹਾਂ ਕਿ ਥੋੜੀ ਜਿਹੀਆਂ ਵੀਡੀਓ ਕਲਿੱਪਸ ਦੇ ਰਾਹੀਂ ਆਪ ਜੀ ਦੇ ਨਾਲ ਮੈਸੇਜ ਸਾਂਝੇ ਕਰਨੇ ਚਾਹੁੰਦੇ ਹਾਂ ਜਿਹੜੀਆਂ ਸ਼ਖਸੀਅਤਾਂ ਇੱਥੇ ਨਹੀਂ ਪਹੁੰਚ ਸਕੀਆਂ. ਸੋ ਉਸ ਤੋਂ ਬਾਅਦ ਫਿਰ ਆਪਾਂ ਮੀਡੀਆ ਨੂੰ ਕੰਟੀਨਿਊ ਕਰਦੇ ਹੋਏ ਅੱਗੇ ਚੱਲਾਂਗੇ. ਨਾਲ ਫਿਰ ਭਾਈ ਈਸ਼ਰ ਸਿੰਘ ਹੁਣੀ, ਭਾਈ ਅੰਗਦ ਸਿੰਘ ਹੁਣੀ ਆਪਣੇ ਵਿਚਾਰ ਦੇਣਗੇ. ਸੋ ਹੁਣ ਜਿਹੜੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬੜੀ ਸ਼ਾਰਟ ਵੀਡੀਓ ਹੈ. ਭਾਈ ਸਤਨਾਮ ਸਿੰਘ ਜੀ ਖੰਡਾ ਹੁਣਾਂ ਦੀ, ਪੰਜਾਂ ਪਿਆਰਿਆਂ ਦੇ ਵਿੱਚੋਂ ਇਹ ਸਿੰਘ ਨੇ ਸਰਬੱਤ ਖਾਲਸਾ ਦੇ ਵੇਲੇ ਆਪ ਜੀ ਨੇ ਇਹਨਾਂ ਦਾ ਸੁਣਿਆ ਹੋਣਾ. ਮਨਪ੍ਰੀਤ ਸਿੰਘ ਜੀ UK ਤੋਂ ਸਾਡੇ 15 ਮੈਂਬਰੀ ਕੋਆਰਡੀਨੇਸ਼ਨ ਕਮੇਟੀ ਦੇ ਮੈਂਬਰ ਨੇ, ਜਿਨ੍ਹਾਂ ਨੇ ਇੱਕ ਬਹੁਤ ਸਰਬੱਤ ਖਾਲਸਾ ਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਈ ਸੀ. ਤੇ ਭਾਈ ਜੋਗਾ ਸਿੰਘ ਜੀ ਜੋ ਕਿ 15 ਮੈਂਬਰੀ ਕੋਆਰਡੀਨੇਸ਼ਨ ਕਮੇਟੀ ਦੇ ਮੈਂਬਰ ਨੇ, ਉਹਨਾਂ ਦੀ ਵੀ ਵੀਡੀਓ ਇੱਕ ਸ਼ਾਰਟ ਆਪ ਜੀ ਨੂੰ ਦਿਖਾਈ ਜਾਏਗੀ. ਸੋ ਮੈਂ ਬੇਨਤੀ ਕਰਾਂਗਾ ਕਿ ਪਿੱਛੋਂ ਆਪਣੇ ਜੇ ਰੈਡੀ ਆ ਤੇ ਆਪਾਂ ਇਹਨੂੰ ਵੀਡੀਓ ਸਟਾਰਟ ਕਰ ਦਈਏ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ.
साध संगत जी, वाहिगुरु जी का खालसा, वाहिगुरु जी की फतेह। दास सतनाम सिंह खंडेवाला, समूह गुरु नानक नाम लेवा, देशों विदेशों में बैठिया सिख संगतां दे चरनां विच बेनती है कि 3 ਅਤੇ 4 तारीख ਨੂੰ वर्ल्ड सिख कन्वेंशन न्यूयॉर्क विखे हो रही है, जिस दे विच वर्ल्ड सिख पार्लीमेंट ਨੂੰ संपूर्ण ਕਰਨ ਵਾਸਤੇ ਵਿਚਾਰਾਂ ਕੀਤੀਆਂ ਜਾਣੀਆਂ ਹਨ। मैं सनेवार सारिਆਂ ਨੂੰ ਬੇਨਤੀ ਕਰਦਾ ਹਾਂ कि ਆਪੋ ਆਪਣੇ ਵਖਰੇਵਿਆਂ ਨੂੰ दूर रख के आओ एक प्लेटफार्म ते इकट्ठे होइए, होए एकत्र, मिलो मेरे भाई, दुबदा दूर करहो लिवलाए, हर नामे की होव जोड़ी, गुरमुख बहसो सफा विछाए। आओ उत्थे सफा विछा के बैठिए ਅਤੇ वर्ल्ड सिख पार्लीमेंट की संपूर्णता करिए, क्योंकि वर्ल्ड सिख पार्लीमेंट की इस वेले बहुत वड्डी जरूरत है। वो चाहे भारत विच खालसा पंथ नूं चुनौतियां हन ਜਾਂ ਬਾਹਰਲੇ ਦੇਸ਼ਾਂ ਵਿਦੇਸ਼ਾਂ ਵਿੱਚ ਕੋਈ ਘਰੋਗੀ ਚੁਣੌਤੀਆਂ ਆਉਂਦੀਆਂ ਨੇ, ਸੋ ਕਹਿਣ ਦਾ ਭਾਵ ਕਿ ਉਹਨਾਂ ਸਾਰੀਆਂ ਚੁਣੌਤੀਆਂ ਦਾ ਹੱਲ ਹੈ ਕਿ ਖਾਲਸਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋਵੇ। ਉਹ ਆਪਾਂ ਵੀ ਸਭ ਸਿੱਖਾਂ ਨੂੰ ਇੱਕ ਦੂਸਰੇ ਨਾਲ ਜੋੜਨ ਵਾਸਤੇ ਵਰਲਡ ਸਿੱਖ ਪਾਰਲੀਮੈਂਟ ਜਿਹੜੀ ਹੈ ਉਹ ਬਣਾਉਣ ਜਾ ਰਹੇ ਹਾਂ। ਇਸ ਲਈ ਆਓ ਸਾਰੇ ਰਲ ਕੇ ਆਪਾਂ ਹਮਲਾ ਮਾਰੀਏ, ਆਪਣੇ ਛੋਟੇ ਛੋਟੇ ਵਖਰੇਵਿਆਂ ਨੂੰ ਪਾਸੇ ਰੱਖ ਕੇ ਉੱਥੇ ਜਾ ਕੇ ਵੱਧ ਤੋਂ ਵੱਧ ਆਪਣੇ ਵਿਚਾਰ ਸੰਗਤ ਤੱਕ ਪਹੁੰਚਾਈਏ ਤੇ ਵੱਧ ਤੋਂ ਵੱਧ ਉੱਥੇ ਸੰਗਤ ਦੇ ਵਿਚਾਰ ਲਈਏ ਤਾਂ ਕਿ ਵਰਲਡ ਸਿੱਖ ਪਾਰਲੀਮੈਂਟ ਦੀ ਪ੍ਰਾਪਤੀ ਜਲਦੀ ਤੋਂ ਜਲਦੀ ਹੋ ਸਕੇ। ਇਸ ਲਈ ਦੁਬਾਰਾ ਫੇਰ ਬੇਨਤੀ ਹੈ ਕਿ ਨਿਊਯਾਰਕ ਵਿਖੇ ਕੱਲ ਨੂੰ 3 ਤਾਰੀਖ ਤੇ ਪਰਸੋਂ 4 ਤਾਰੀਖ ਨੂੰ ਉੱਥੇ ਵਰਲਡ ਸਿੱਖ ਕਨਵੈਨਸ਼ਨ ਕੀਤੀ ਜਾ ਰਹੀ ਹੈ। ਸਮੂਹ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਉਹਦੇ ਵਿੱਚ ਸ਼ਮੂਲੀਅਤ ਕਰਕੇ ਆਪਣੇ ਵਿਚਾਰ ਉੱਥੇ ਰੱਖੇ ਜਾਣ ਤਾਂ ਕਿ ਆਪਾਂ ਵਰਲਡ ਸਿੱਖ ਪਾਰਲੀਮੈਂਟ ਬਣਾਉਣ ਵਾਸਤੇ ਆਪਣੇ ਕਦਮ, ਆਪਣੀ ਸੋਚ, ਆਪਣੇ ਹੱਥ ਵਧਾਈਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਸਵਾਲ ਤੁਹਾਡੇ ਜਿਹੜੇ ਵੀ ਹੈਗੇ ਨੇ ਉਹ ਕਲੈਕਟ ਕਰ ਰਹੇ ਨੇ ਵੀਰ। ਜੋ ਵੀ ਕੋਈ ਸਵਾਲ, ਕੋਈ ਸੁਜੈਸ਼ਨ ਹੈ ਉਹ ਨਾਲ ਨਾਲ ਦੇਈ ਚੱਲੋ। ਆਪਣੇ ਕੋਲ ਬਸ ਥੋੜੇ ਜਿਹੇ ਬੁਲਾਰੇ ਰਹਿੰਦੇ ਨੇ, ਫਿਰ ਆਪਾਂ WSP ਦੇ ਏਜੰਡੇ ਦੇ ਉੱਤੇ 6 ਵਜੇ ਦੀ ਐਗਜ਼ੈਕਟ ਸਮਾਪਤੀ ਹੈ। ਸੋ ਬੇਨਤੀ ਹੈ ਜਿਹੜੇ ਵੀਰ ਪਿੱਛੇ ਲੰਗਰ ਵੀ ਛਕਦੇ ਨੇ ਵੀਰ ਭੈਣ, ਉਹ ਥੋੜੀ ਜਿਹੀ ਸ਼ਾਂਤੀ ਬਣਾਈ ਰੱਖਣ, ਜਾਂ ਜਿੱਥੇ ਵੀ ਆਪਾਂ ਬੈਠੇ ਆ ਤੇ ਥੋੜੇ ਜਿਹੇ ਬੁਲਾਰਿਆਂ ਨੂੰ ਆਪਾਂ ਹੋਰ ਸੁਣਨਾ ਹੈ ਬੜੇ ਧਿਆਨ ਨਾਲ, ਜਿੰਨਾ ਤੁਸੀਂ ਇੰਨੀ ਪੇਸ਼ੈਂਸ ਰੱਖੀ ਹੈ। ਸੋ ਮੀਡੀਆ ਦੇ ਬਾਰੇ ਜਿਹੜੀ ਆਪਾਂ ਜਾਣਕਾਰੀ ਤੇ ਮੀਡੀਆ ਦੇ ਬਾਰੇ ਆਪਾਂ ਜਾਣਕਾਰੀ ਹੋਰ ਲੈਣੀ ਹੈ ਤੇ ਵਿਚਾਰਾਂ ਦੀ ਸਾਂਝ ਪਾਉਣੀ ਹੈ, ਉਹਨਾਂ ਨੂੰ ਆਪਾਂ ਇਸ ਏਜੰਡੇ ਦੇ ਥੋੜਾ ਜਿਹਾ ਅਖੀਰ ਦੇ ਵਿੱਚ ਰੱਖਿਆ ਹੋਇਆ। ਸੋ ਮੈਂ ਬੇਨਤੀ ਕਰੂੰਗਾ ਭਾਈ ਹਰਜਿੰਦਰ ਸਿੰਘ ਪਾਈਨ ਹਿਲ ਜੋ ਕਿ ਮੈਂਬਰ ਨੇ ਕੌਂਸਲ ਆਫ ਖਾਲਿਸਤਾਨ ਦੇ, ਮੀਡੀਆ ਸਪੋਕਸਮੈਨ ਨੇ, ਆਪਣੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਬਣੀ ਹੋਈ ਹੈ ਇੱਥੇ ਨਿਊਯਾਰਕ ਦੇ ਵਿੱਚ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹ ਆਉਣ ਤੇ ਆਪਣੇ 2-3 ਮਿੰਟ ਦੇ ਲਈ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰਨ। ਉਹਨਾਂ ਨੇ ਆਪਣੇ ਖਾਲਸਾ ਸਾਜਨਾ ਦਿਵਸ ਜਿਹੜਾ ਆਪਾਂ ਡਿਕਲੇਅਰ ਕਰਨਾ ਚਾਹੁੰਦੇ ਆ ਵਰਲਡ ਸਿੱਖ ਡੇ ਦੇ ਨਾਂ ਤੇ ਆਲ ਓਵਰ ਵਰਲਡ ਦੇ ਵਿੱਚ, ਤੇ ਥੋੜਾ ਜਿਹਾ ਸਪੋਰਟਸ ਦੇ ਉੱਤੇ ਉਹ ਚਾਨਣਾ ਪਾਉਣਗੇ। ਬਾਕੀ ਜੋ ਉਹਨਾਂ ਦੇ ਮਨ ਦੇ ਵਿੱਚ ਹੈ ਵਿਚਾਰਾਂ ਦੀ ਸਾਂਝ ਪਾਉਣਗੇ। 2-3 ਮਿੰਟ ਦੇ ਵਿੱਚ ਉਹ ਆਪਣੀ ਗੱਲ ਨੂੰ ਸੰਕੋਚ ਕਰਨ ਦੀ ਕੋਸ਼ਿਸ਼ ਕਰਨ। ਭਾਈ ਹਰਜਿੰਦਰ ਸਿੰਘ ਜੀ ਪਾਈਨ ਹਿਲ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। फतेह प्रवान करो जी। वाहिगुरू जी का खालसा, वाहिगुरू जी की फतेह। पहला तो सब तो मैं जेड़े दूरों नेड़ों सारे डिस्टिंग्विश्ड ऑडियंस सिख लीडरशिप की सारी दुनिया तो इत्थे पहुंची है, उन्होंने बहुत बहुत वेलकम करदा। इहो जी गैदरिंग जिहड़ियां ने सिखिज़म विच बड़ियां रेयर ने, सो वी शुड टेक दी बेस्ट अपॉर्चुनिटी इहदे चों जिन्ना असीं लाहा लै सकीए ਉਹਦਾ ਅਸੀਂ ਲਈਏ। दास ਨੂੰ ਹੁਕਮ ਹੋਇਆ ਵਰਲਡ ਸਿੱਖ ਡੇ ਬਾਰੇ ਗੱਲ ਕਰਨ ਵਾਸਤੇ। ਮੈਂ ਥੋੜੀ ਤੁਹਾਨੂੰ ਬੈਕਗ੍ਰਾਉਂਡ ਦੇਣਾ, ਇਹਦੀ ਇਨੀਸ਼ੀਏਸ਼ਨ ਕਿੱਥੋਂ ਹੋਈ ਤੇ ਕਿੱਥੇ ਤੱਕ ਅਸੀਂ ਪਹੁੰਚੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਿੱਖ ਅਮਰੀਕਾ ਦੇ ਵਿੱਚ ਕੋਈ 100 ਸਾਲ ਤੋਂ ਉੱਤੇ ਸਿੱਖਾਂ ਨੂੰ ਹੋ ਗਿਆ ਅਮਰੀਕਾ ਵਿੱਚ ਆਇਆ। ਪਰ ਸਾਡੀ ਇਹੋ ਜਿਹੀ ਬਦਕਿਸਮਤੀ ਹੈ, ਹਾਲਾਂਕਿ ਅਸੀਂ ਵੀ ਆਰ ਦਾ ਮੋਸਟ ਵਿਜ਼ੀਬਲ ਪੀਪਲ ਬਟ ਵੀ ਆਰ ਦਾ ਮੋਸਟ ਮਿਸਅੰਡਰਸਟੂਡ ਪੀਪਲ। ਸਾਨੂੰ ਕੋਈ ਤਾਂ ਸਮਝਦਾ ਅਸੀਂ ਮੁਸਲਮਾਨ, ਕੋਈ ਸਮਝਦਾ ਅਸੀਂ ਹਿੰਦੂ ਹਾਂ। ਸਾਨੂੰ ਆਪਣੀ ਆਇਡੈਂਟੀਟੀ ਦਾ ਜਿਹੜਾ ਕ੍ਰਾਈਸਿਸ ਹੈਗਾ
ਉਹਨੂੰ ਦੂਰ ਕਰਨ ਲਈ ਸਾਨੂੰ ਕਈ ਉਪਰਾਲੇ ਹੋ ਰਹੇ ਨੇ ਤੇ ਕਰਨੇ ਚਾਹੀਦੇ ਨੇ। ਕਿਉਂਕਿ ਇਹ ਮੈਂ ਵੇਖਿਆ ਵੀ ਜਦੋਂ ਵੀ ਸਿੱਖੀਜ਼ਮ ਬਾਰੇ, ਜਿੱਦਾਂ ਸਾਡੀ ਲੋਕਲ ਕਮਿਊਨਿਟੀ ਹੈ ਪਾਈਨ ਹਿਲ ਨਿਊ ਜਰਸੀ 'ਚ, ਅਸੀਂ ਉਹਦੇ ਮੇਅਰ ਨੂੰ ਜਾਂ ਪੁਲਿਸ ਚੀਫ ਨੂੰ ਉਹਨਾਂ ਨੂੰ ਬੁਲਾ ਕੇ ਸਿੱਖਾਂ ਬਾਰੇ ਦੱਸਦੇ ਹਾਂ, ਦੇ ਬਿਕਮ ਐਬਸੋਲਿਊਟ ਫੈਨਸ ਆਫ ਸਿੱਖੀਜ਼ਮ। ਇਹ ਸਾਡੀ ਆਪਣੀ ਜਿਹੜੀ ਹੈ ਗਲਤੀ ਹੈ ਵੀ ਜਿਹੜਾ ਕਿ ਅਸੀਂ ਆਪ ਨੂੰ ਜਿਹੜਾ ਇੱਕ ਮਿਸ਼ਨਰੀ ਵੇ ਨਾਲ ਆਪਣੇ ਰਿਲੀਜਨ ਦੇ ਬਾਰੇ ਇੱਥੇ ਦੇ ਲੋਕਾਂ ਨੂੰ ਨਹੀਂ ਦੱਸਿਆ। ਉਸੇ ਸਪਿਰਿਟ ਦੇ ਵਿੱਚ ਹੁਣ ਮੇਰੇ ਤੋਂ ਪਹਿਲਾਂ ਆਪਣੇ ਡਾਕਟਰ ਅਮਰਿਤ ਸਿੰਘ ਬੋਲ ਰਹੇ ਸੀ, WSO ਦੇ ਫਾਊਂਡਰ, ਉਹਨਾਂ ਨੇ ਗੱਲ ਕੀਤੀ ਸੀ ਵੀ ਖਾਲਸਾ ਡੇ ਜਿਹੜਾ ਪੈਂਸਿਲਵੇਨੀਆ 'ਚ ਹੋਇਆ। ਮੈਂ ਕੁਝ ਚੀਜ਼ਾਂ ਉਹ 'ਚ ਐਡ ਕਰਨੀਆਂ ਚਾਹੁੰਦਾ ਵੀ ਪਿਛਲੇ ਸਾਲ ਜਿਹੜੀ ਸਭ ਤੋਂ ਵੱਡੀ ਅਚੀਵਮੈਂਟ ਹੋਈ, ਜਿਹੜੀ ਕਿ ਸਾਡੇ ਸਿੱਖਾਂ ਨੂੰ ਨਹੀਂ ਪਤਾ, ਹਾਊਸ ਰੈਜ਼ੋਲੂਸ਼ਨ 189 US ਕਾਂਗਰਸ ਦੇ ਵਿੱਚ ਇਹ ਅਪਰੂਵ ਹੋਇਆ ਸੀ to recognize April 14th as National Sikh Day, April 5, 2017 ਨੂੰ। ਗੈਲਰੀ ਦੇ ਵਿੱਚ 40-50 ਸਿੰਘ ਉਸ ਵੇਲੇ ਹਾਜ਼ਰ ਸੀ। ਫਲੋਰ ਤੇ ਜਦੋਂ ਬਿੱਲ ਪੇਸ਼ ਹੋਇਆ ਸੀ ਉਹਦੇ ਆਡੀਓਜ਼ ਤੁਸੀਂ YouTube ਤੇ ਜਾ ਕੇ ਤੁਸੀਂ ਵੀਡੀਓਜ਼ ਵੀ ਉਹਦੇ ਦੇਖ ਸਕਦੇ ਹੋ। ਇਸ ਵੇਲੇ ਸਾਡੀ ਕੋਸ਼ਿਸ਼ ਹੈ ਕਿ ਐਸਾ US ਸੈਨੇਟ 'ਚ ਵੀ ਇਹੋ ਜਿਹਾ ਉਪਰਾਲਾ ਕੀਤਾ ਜਾਵੇ। ਉਹਦੇ ਨਾਲ ਜਿਹੜੀ ਸਾਡੀ ਰੈਕੋਗਨੀਸ਼ਨ ਦੀ ਪ੍ਰੋਬਲਮ ਹੈ, ਜਦੋਂ ਹਾਊਸ ਦਾ ਸਪੀਕਰ ਜਾਂ USA ਦੀ ਲੀਡਰਸ਼ਿਪ ਉਹਦੇ ਬਾਰੇ ਬੋਲਦੀ ਹੈ, ਤੁਹਾਨੂੰ ਬਹੁਤ ਵੱਡਾ ਐਕਸਪੋਜ਼ਰ ਮਿਲਦਾ ਹੈ, ਸਾਰਾ ਮੀਡੀਆ ਉਹਨੂੰ ਕਵਰ ਕਰਦਾ ਹੈ। ਹੁਣ ਕਈ ਸਟੇਟਸ ਨੇ ਵੀ ਨੈਸ਼ਨਲ ਸਿੱਖ ਅਵੇਅਰਨੈਸ ਮੰਥ ਦੇ ਉਪਰਾਲੇ ਕੀਤੇ ਨੇ, ਜਿਹਦੇ ਵਿੱਚ ਕਿ ਸਟੇਟ ਆਫ ਡੈਲਾਵੇਅਰ ਹੈ, ਸਟੇਟ ਆਫ ਪੈਂਸਿਲਵੇਨੀਆ 'ਚ ਐਕਚੁਅਲੀ 2-3 ਸਾਲ ਤੋਂ ਇਹ ਉਪਰਾਲਾ ਚੱਲ ਰਿਹਾ ਹੈ। ਇੰਡੀਆਨਾ ਦੇ ਵਿੱਚ ਹੋ ਚੁੱਕਾ ਹੈ। 26 ਮਾਰਚ ਇਸ ਸਾਲ, ਜਿਹੜਾ ਕਿ ਥੋੜੇ ਹਫ਼ਤਿਆਂ ਬਾਅਦ ਹੀ ਆ ਰਹੀ ਹੈ, ਨਿਊ ਜਰਸੀ ਦੀ ਸੈਨੇਟ ਤੇ ਨਿਊ ਜਰਸੀ ਦੀ ਅਸੈਂਬਲੀ ਵਿੱਚ 2 ਬਿੱਲ ਪੇਸ਼ ਹੋ ਰਹੇ ਨੇ, ਜਿਹੜੇ ਕਿ ਰੈਕੋਗਨਾਈਜ਼ ਕਰਨਗੇ ਮੰਥ ਆਫ April ਐਜ਼ ਸਿੱਖ ਅਵੇਅਰਨੈਸ ਮੰਥ, ਤੇ ਦੂਜਾ ਬਿੱਲ ਜਿਹੜਾ ਹੋਊਗਾ April 14th ਐਜ਼ ਵਿਸਾਖੀ ਡੇ। ਇਹਨਾਂ ਬਿੱਲਾਂ ਦੇ ਪ੍ਰਾਈਮ ਸਪਾਂਸਰ ਜਿਹੜੇ ਸੈਨੇਟ ਦੇ ਵਿੱਚ ਸੈਨੇਟ ਪ੍ਰੈਜ਼ੀਡੈਂਟ ਸਟੀਵ ਸਵੀਨੀ ਤੇ ਹਾਊਸ ਦੇ ਵਿੱਚ ਮੈਜੋਰਟੀ ਲੀਡਰ ਲੂਇਸ ਗ੍ਰੀਨਵਾਲਡ। ਸਾਨੂੰ ਉਹਨਾਂ ਦੀ ਪੂਰੀ ਉਹਨਾਂ ਦੀ ਕੋਆਪਰੇਸ਼ਨ ਮਿਲ ਰਹੀ ਹੈ ਤੇ ਕੀ ਕਹਿੰਦੇ ਨੇ ਉਹਨਾਂ ਨੇ ਇਸ ਇੱਕ ਸਮਥਿੰਗ ਯੂਨੀਕ ਅਬਾਊਟ ਦਿਸ ਬਿਲ, ਥੀਸ ਬਿਲਸ ਇਜ਼ ਵੀ ਇਹ ਜਿਹੜੇ ਬਿੱਲ ਨੇ ਥੀਸ ਆਰ ਐਵਰਗ੍ਰੀਨ। ਐਵਰਗ੍ਰੀਨ ਦਾ ਮਤਲਬ ਇਹ ਹੈ ਵੀ ਜਿਹੜੇ ਵੀ ਅਗਲੇ ਸਾਲਾਂ ਦੇ ਫਿਊਚਰ ਦੇ ਵਿੱਚ ਕੋਈ ਵੀ ਜਿਹੜੀ ਪਾਰਟੀ ਪਾਵਰ 'ਚ ਹੋਊਗੀ, ਕੋਈ ਵੀ ਗਵਰਨਰ ਹੋਏਗਾ ਜਿਹੜੀ ਪਾਰਟੀ ਦਾ, ਉਹ ਜਿਹੜੇ ਨੇ April 14 ਨੂੰ ਪ੍ਰੋਕਲੇਮੇਸ਼ਨ ਇਸ਼ੂ ਕਰਨਗੇ ਸਿੱਖ ਡੇ ਦੀ, ਤੇ ਮਹੀਨਾ ਜਿਹੜਾ ਇਸ ਵਾਰ ਰਿਜ਼ਰਵ ਹੋਏਗਾ ਸਿੱਖ ਅਵੇਅਰਨੈਸ ਦਾ। ਤੇ ਉਹਨਾਂ ਨਾਲ ਅਸੀਂ ਇਹ ਡਿਸਕਸ ਕੀਤਾ ਹੈ ਔਨ ਦੀ ਲਾਈਨਸ ਆਫ ਦਾ ਬਲੈਕ ਹਿਸਟਰੀ ਮੰਥ ਹੁਣ ਫੈਬਰੂਰੀ ਵਿੱਚ ਹੋਇਆ। ਉਸੇ ਲਾਈਨਸ ਤੇ April ਦੇ ਵਿੱਚ ਇਹ ਬਲੈਕ ਹਿਸਟਰੀ ਮੰਥ ਵਾਸਤੇ ਸਕੂਲਾਂ ਦੇ ਵਿੱਚ ਨਿਊ ਜਰਸੀ ਦੀ ਗਵਰਨਮੈਂਟ ਬੜੀ ਫੰਡਿੰਗ ਦਿੰਦੀ ਹੈ, ਸਪੋਰਟ ਕਰਦੀ ਹੈ। ਤੁਸੀਂ ਜਾ ਕੇ ਆਪਣੇ ਬਾਰੇ ਦੱਸੋ, ਹਿਸਟਰੀ ਬਾਰੇ ਦੱਸੋ। ਔਨ ਦ ਸੇਮ ਲਾਈਨਸ ਨਿਊ ਜਰਸੀ ਦੇ ਵਿੱਚ ਸਾਨੂੰ ਫੰਡਿੰਗ ਮਿਲੇਗੀ ਇਨ ਦੀ ਮੰਥ ਆਫ April, ਤਾਂ ਸਕੂਲਾਂ ਦੇ ਵਿੱਚ ਸਕੂਲ ਅਫੀਸ਼ੀਅਲਸ ਜਿਹੜੇ ਨੇ ਉਹ ਸਾਡੇ ਨਾਲ ਕੋਆਪਰੇਟ ਕਰਨਗੇ ਤਾਂ ਕਿ ਅਸੀਂ ਸਿੱਖਾਂ ਬਾਰੇ ਦੱਸਿਆ ਜਾ ਸਕੇ। ਸੋ ਥੀਸ ਆਰ ਦ ਥਿੰਗਸ ਵਿਚ ਆਰ ਇਨ ਦ ਵਰਕਸ। ਤੇ ਮੈਂ ਇਹ ਜਿਹੜੇ ਅਸੀਂ ਬਿਲਸ ਨੇ ਇਹਨਾਂ ਨੂੰ ਕੀ ਕਹਿੰਦੇ ਨੇ ਉਹਨਾਂ ਦੇ ਡਰਾਫਟ ਜਿਹੜੇ ਨੇ ਅਸੀਂ ਹੋਰ ਵੀ ਸਟੇਟਾਂ ਦੇ ਜਿਹੜੀ ਸਿੱਖ ਸੰਗਤ ਉਹਨਾਂ ਨਾਲ ਸ਼ੇਅਰ ਕਰਾਂਗੇ ਤੇ ਉਹਨਾਂ ਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਆਪਣੀ ਆਪਣੀ ਸਟੇਟਸ, ਜਿਸ ਤਰ੍ਹਾਂ ਪਹਿਲਾਂ ਕਿਸੇ ਸਪੀਕਰ ਨੇ ਦੱਸਿਆ ਸੀ ਜੇ 2/3 ਆਫ ਦੀ ਸਟੇਟਸ ਕਰ ਦੇਣ ਤੇ ਨੈਸ਼ਨਲ ਲਾਅ ਇਹ ਆਪਣੇ ਆਪ ਬਣ ਜਾਂਦਾ। ਅਸੀਂ ਜਿਹੜੀ ਆਰਗੂਮੈਂਟ ਇਹਦੇ ਵਾਸਤੇ ਕੀਤਾ ਜਿੱਦਾਂ ਸੇਂਟ ਪੈਟ੍ਰਿਕਸ ਡੇ ਹੈ, ਸੇਂਟ ਪੈਟ੍ਰਿਕਸ ਦੇ ਮਾਰਚ 17 ਨੂੰ ਸਾਰੇ ਜਿਹੜੇ ਨੇ ਆਇਰਿਸ਼ ਪੀਪਲ ਜਿਹੜੇ ਮਨਾਉਂਦੇ ਨੇ, ਸਾਰਿਆਂ ਨੂੰ ਪਤਾ ਹੈ ਇਸ ਰਿਲੀਜੀਅਸ ਸੀ, ਹੁਣ ਰਿਲੀਜੀਅਸ ਐਂਡ ਕਲਚਰਲ ਹੌਲੀਡੇ ਬਣ ਗਿਆ। ਇਸੇ ਤਰ੍ਹਾਂ ਵਿਸਾਖੀ ਜਿਹੜਾ ਹੈ USA ਦੇ ਵਿੱਚ ਰਿਲੀਜੀਅਸ ਐਂਡ ਕਲਚਰਲ ਜਿਹੜਾ ਹੈਗਾ ਆਈਕੋਨਿਕ ਫੈਸਟੀਵਲ ਬਣ ਜਾਏਗਾ ਜਿਹੜਾ ਕਿ ਸਿੱਖਾਂ ਦੇ ਨਾਲ ਲਿੰਕਡ ਹੋਏਗਾ। ਅਸੀਂ ਇਸੇ ਮੈਸੇਜ ਨੂੰ ਸਾਡੀ ਹੁਣ ਨੈਕਸਟ ਸਟੈਪ ਜਿਹੜਾ ਹੈ ਵੀ ਅਸੀਂ ਇਹਨੂੰ ਵਰਲਡ ਸਿੱਖ ਡੇ ਦੇ ਵਿੱਚ, ਨੈਸ਼ਨਲ ਸਿੱਖ ਡੇ ਤੋਂ ਵਰਲਡ ਸਿੱਖ ਡੇ ਦੇ ਵਿੱਚ ਅਸੀਂ ਇਹਨੂੰ ਕਨਵਰਟ ਕਰੀਏ ਤੇ ਉਹਦੇ ਵਾਸਤੇ ਅਸੀਂ ਉੱਤੇ ਵਰਕ ਕਰ ਰਹੇ ਹਾਂ। ਅਸੀਂ ਕੈਨੇਡਾ ਤੇ ਇੰਗਲੈਂਡ, ਯੂਰਪ, ਇਟਲੀ, ਜਿੰਨੇ ਜਿਹੜੇ ਇੱਥੇ ਸਿੰਘ ਆਏ ਨੇ ਕਈਆਂ ਨਾਲ ਅਸੀਂ ਪਹਿਲਾਂ ਵੀ ਕੰਟੈਕਟ ਕਰ ਚੁੱਕੇ ਹਾਂ ਤੇ ਕਈਆਂ ਨਾਲ ਅਸੀਂ ਹੁਣ ਅਸੀਂ ਰਾਬਤਾ ਕਰਾਂਗੇ।
ਤੇ ਉਹਦੇ ਵਿੱਚ ਮੈਂ ਤੁਹਾਨੂੰ ਬੜੀ ਬਰੀਫਲੀ ਇੱਕ ਦੱਸ ਦੇਣਾ 1 ਮਿੰਟ ਲਵਾਂਗਾ ਜੀ ਵੀ ਵਾਈ ਵਰਲਡ ਸਿੱਖ ਡੇ ਮੈਂ 4-5 ਬੁਲੇਟ ਪੁਆਇੰਟਸ ਬਣਾਏ ਨੇ ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ Sikhism is the 5th largest among great religions of the world with 30 million followers worldwide. Sikhism originated in Punjab, South Asia. Sikhs live in all continents of the world and are distinct by their uncut hair and turbans. Yet Sikhs are most misunderstood and often called Muslim or Hindu. Christmas, Eid, Diwali and Hanukkah are identified with their respective religions, Christianity, Islam, Hinduism and Judaism. Sikhs needs an iconic festival day for worldwide recognition. Celebration of Vaisakhi on April 14th every year as the birth of Khalsa, a fellowship of devout Sikhs created by Guru Gobind Singh in 1699 as World Sikh Day, will put Sikhism on the same platform with other religions. This celebration would provide much needed recognition to Sikhs across the world. In the end, I just wanted to say one thing about World Sikh Parliament. ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਿੱਬਤ ਇੱਕ ਮੁਲਕ ਸੀ ਜਿਹਨਾਂ ਨੂੰ ਚਾਈਨਾ ਨੇ ਕੈਪਚਰ ਕਰ ਲਿਆ ਸੀ ਤੇ ਉਹਨਾਂ ਦੇ ਜਿਹੜੇ ਰਿਫਿਊਜੀਜ਼ ਨੇ ਸਾਰੇ ਧਰਮਸ਼ਾਲਾ ਪੰਜਾਬ 'ਚ ਹਿਮਾਚਲ ਪ੍ਰਦੇਸ਼ ਬੈਠੇ ਨੇ ਇੰਡੀਅਨ ਗਵਰਨਮੈਂਟ ਨੇ ਤਿੱਬਤ ਦੀ ਪਾਰਲੀਮੈਂਟ ਇਨ ਐਗਜ਼ਾਈਲ ਉੱਥੇ ਬਣਾਈ ਹੋਈ ਹੈ ਇਸ ਕਰਕੇ ਦੇਰ ਸੈਵਰਲ ਪ੍ਰੈਸੀਡੈਂਟਸ ਨੋਬਡੀ ਕੈਨ ਸਟਾਪ ਯੂ ਮਾਈ ਸੁਜੈਸ਼ਨ ਇਜ਼ ਤੁਸੀਂ ਇਸ ਵਰਲਡ ਸਿੱਖ ਪਾਰਲੀਮੈਂਟ ਬਣਾਓ ਇਹਦਾ ਚਾਰਟਰ ਬਣਾਓ ਇਹਦੇ ਫੰਕਸ਼ਨ ਬਣਾਓ ਇਹਦੀ ਆਰਗੇਨਾਈਜੇਸ਼ਨ ਬਣਾਓ ਇਹਦੀ ਚੰਗੀ ਐਡਮਿਨਿਸਟ੍ਰੇਸ਼ਨ ਕਰੋ ਐਂਡ ਅਲਟੀਮੇਟਲੀ ਤੁਹਾਨੂੰ ਅਕਾਲ ਤਖਤ ਦੇ ਵਿੱਚ ਜਿਹੜਾ ਸਿਟੀ ਆਫ ਅੰਮ੍ਰਿਤਸਰ ਹੈ ਜਿੱਦਾਂ ਵੈਟੀਕਨ ਦਾ ਸਟੇਟਸ ਹੈ ਉਹਨੂੰ ਅਪਰੂਵ ਕਰਾਓ ਉਹ 'ਚ ਤੁਹਾਡੀ ਆਪਣੀ ਗਵਰਨਮੈਂਟ ਹੋਏਗੀ ਉੱਥੇ ਤੁਹਾਡਾ ਅਕਾਲ ਤਖਤ ਦਾ ਜਥੇਦਾਰ ਹੋਏਗਾ ਉੱਥੇ ਤੁਸੀਂ ਆਪਣੀ ਮੀਟਿੰਗਸ ਕਰ ਸਕਦੇ ਹੋ ਆਪਣੀ ਗਵਰਨਮੈਂਟ ਚਲਾ ਸਕਦੇ ਹੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਭਾਈ ਹਰਜਿੰਦਰ ਸਿੰਘ ਉਹਨਾਂ ਦਾ ਸੋ ਅੱਗੇ ਚੱਲਦੇ ਹੋਏ ਆਪਣੇ ਕੋਲ 2-3 ਬੁਲਾਰੇ ਹੀ ਨੇ ਆਪਾਂ ਟਾਈਮ ਦਾ ਜ਼ਰੂਰ ਖਿਆਲ ਰੱਖੀਏ ਬੇਨਤੀ ਕਰਦੇ ਹਾਂ ਭਾਈ ਅੰਗਦ ਸਿੰਘ ਜੀ ਤੁਸੀਂ ਸਾਡੇ ਲਾਗੇ ਆ ਜਾਓ ਨਾਲ ਹੀ ਨਾਲ ਬੀਜੇ ਡਿਜੀਟਲ ਵੀਡੀਓ ਦਾ ਅਸੀਂ ਅਤੀ ਧੰਨਵਾਦੀ ਹਾਂ ਟੀਵੀ 84 ਜੋ ਕਿ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ ਐਜ਼ ਏ ਮੀਡੀਆ ਹੋਣ ਦੇ ਨਾਤੇ ਹਰ ਜਗ੍ਹਾ ਪਹੁੰਚਦੇ ਨੇ ਇਦਾਂ ਹੀ ਭਾਈ ਬਲਦੇਵ ਸਿੰਘ ਜੀ ਹਰ ਪ੍ਰੋਗਰਾਮ ਤੇ ਇਹਨਾਂ ਨੂੰ ਦੇਖਣ ਦਾ ਮੌਕਾ ਮਿਲਦਾ ਹੈ ਬੀਜੇ ਵੀਡੀਓ ਨੂੰ ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸੋ ਭਾਈ ਅੰਗਦ ਸਿੰਘ ਜੀ ਜੋ ਸਾਡੇ ਵਿੱਚ ਨੇ ਇਹਨਾਂ ਨੂੰ ਸਿਰਫ ਆਪਾਂ 2 ਤੋਂ 3 ਮਿੰਟ ਦਾ ਬੇਨਤੀ ਕਰਾਂਗੇ ਕਿ ਉਹਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਰੱਖਣ ਕਿ ਹਿਊਮੈਨਿਟੇਰੀਅਨ ਏਡ ਦੇ ਰਿਲੇਟਡ ਇਹ ਕਿਵੇਂ ਵਰਕ ਕਰਦੇ ਨੇ ਸੋ ਭਾਈ ਅੰਗਦ ਸਿੰਘ ਜੀ ਜਦ ਤੱਕ ਸਾਡੇ ਕੋਲ ਆਉਂਦੇ ਨੇ ਨਾਲ ਨਾਲ ਮੈਂ ਦੱਸ ਦਵਾਂਗੇ ਭਾਈ ਈਸ਼ਰ ਸਿੰਘ ਜੀ ਜੋ ਕਿ ਕਾਫੀ ਦੇਰ ਤੋਂ ਵੇਟ ਵੀ ਕਰ ਰਹੇ ਨੇ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਵੀ ਆਪਣੇ 3-4 ਮਿੰਟ ਦੇ ਵਿੱਚ ਜਿਹੜੇ ਵਿਚਾਰ ਨੇ ਉਹ ਸੰਗਤਾਂ ਦੇ ਅੱਗੇ ਰੱਖਣ ਕੱਲ ਨੂੰ ਫਿਰ 11 ਵਜੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਉਹਦੇ ਉੱਤੇ ਬਾਕੀ ਹੋਰ ਡਿਟੇਲ ਵਿਚਾਰ ਲਵਾਂਗੇ ਭਾਈ ਸੁਰਿੰਦਰ ਸਿੰਘ ਜੀ ਉਹਨਾਂ ਨੂੰ ਐਜ਼ ਏ ਮੀਡੀਆ ਤੌਰ ਦੇ ਉੱਤੇ ਆਪਾਂ ਐਂਡ ਦੇ ਵਿੱਚ ਇਸ ਏਜੰਡੇ ਦੇ ਬੁਲਾਉਣਾ ਚਾਹੁੰਦੇ ਹਾਂ ਸੋ ਭਾਈ ਅੰਗਦ ਸਿੰਘ ਜੀ ਤੁਸੀਂ ਆ ਕੇ 2-3 ਮਿੰਟ ਦੇ ਵਿੱਚ ਆਪਣੇ ਵਿਚਾਰ ਸੰਗਤਾਂ ਦੇ ਨਾਲ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Today I'm traveling from Boston, Massachusetts to represent United Sikhs, which is a UN-affiliated international humanitarian aid, advocacy and community empowerment, educational and development organization. For those here in the audience that are not already aware, United Sikhs has been in Seva since 1996 and takes its inspiration from the humanitarian spirit exemplified by Bhai Kanhaiya Singh, who belonged to Guru Gobind Singh's army and started the Sikh Red Cross. United Sikhs has been on the forefront of humanitarian aid on a global scale, along with advocacy in international affairs, education, community empowerment, and development. It consists of activists both within Punjab and from across the diaspora that have contributed countless hours towards community work and civil and legal advocacy and continue to do so. Faith-based humanitarian aid organizations can be found across all faiths, and we are proud of the fact
that there are multiple humanitarian aid organizations within the Sikh faith as well that are doing some excellent work. However, as the responsibilities given to us by our gurus are huge, and as we mature as organizations, it is time we start thinking about developing a common minimum framework for humanitarian aid and community advocacy. Sikh humanitarian aid organizations need more support than ever, especially in Punjab today, as local communities suffer from problems of drug abuse, high farmer suicide rates, and reducing economic opportunities. The development of a common minimum framework for this purpose gives a single voice representing the Sikh point of view and manifests the spirit of Bhai Kanhaiya, both globally and locally. Such an effort would also provide a platform for a long-term solution to fight the problems faced today by the Sikh community. And we are hoping that the World Sikh Parliament will provide their support in helping us develop such a common minimum framework. Vaheguru Ji Ka Khalsa, Vaheguru Ji Ki Fateh. ਧੰਨਵਾਦ ਜੀ ਭਾਈ ਸਭਨਾ ਦਾ ਅੰਗਦ ਸਿੰਘ ਜੀ ਜੋ ਕਿ ਇੱਕ ਡੇਟਾ ਸਾਇੰਟਿਸਟ ਨੇ ਕੋਲੰਬੀਆ ਯੂਨੀਵਰਸਿਟੀ 'ਚ ਬੜੇ ਸੋਹਣੇ ਇਹਨਾਂ ਨੇ ਵਿਚਾਰ ਤੇ ਟਾਈਮਲੀ ਰੱਖੇ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਰਣਜੀਤ ਸਿੰਘ ਹੁਣਾਂ ਨੂੰ ਉਹ ਆਪ ਜੀ ਦੇ ਸਾਹਮਣੇ ਆ ਕੇ ਇੱਕ ਜਿਹੜਾ ਲੈਟਰ ਹਰਪਾਲ ਸਿੰਘ ਚੀਮਾ ਜੀ ਹੁਣਾਂ ਨੇ ਭੇਜਿਆ ਕਾਫੀ ਲੰਬੇ ਸਮੇਂ ਤੋਂ ਚੀਮਾ ਸਾਹਿਬ ਦਾ ਬੜਾ ਯੋਗਦਾਨ ਹੈ ਮੁਲਕਾਂ 'ਚ ਘੁੰਮ ਕੇ ਉਹਨਾਂ ਨੇ ਜਾ ਕੇ ਸਾਰਿਆਂ ਨੂੰ ਕਨਵਿੰਸ ਕਰਵਾਇਆ ਹੈ ਇਨੀਸ਼ੀਅਲ ਸਟੇਜਸ ਦੇ ਵਿੱਚ ਜਿੱਥੇ ਭਾਈ ਸ਼ਾਮ ਸਿੰਘ ਜੀ ਹੁਣੀ ਤੇ ਯੂਕੇ ਦੀ ਟੀਮ ਤੇ ਹੋਰ ਸਾਰੇ ਜਣੇ ਜਿੰਨੇ ਵੀ ਇਨਵੋਲਵ ਸੀਗੇ ਨਾਲ ਹੀ ਨਾਲ ਮੈਂ ਬੇਨਤੀ ਕਰ ਦਵਾਂ ਕਿ WSP ਵਰਲਡ ਸਿੱਖ ਪਾਰਲੀਮੈਂਟ ਦੇ ਰਿਲੇਟਡ ਨੋਮੀਨੇਸ਼ਨ ਦੇ ਫਾਰਮ ਭਾਈ ਹਿੰਮਤ ਸਿੰਘ ਜੀ ਪਿੱਛੇ ਲੈ ਕੇ ਬੈਠੇ ਨੇ ਜਿਹੜੇ ਵੀ ਇੰਟਰਸਟਿਡ ਹੋ ਜਾਂ ਤੁਹਾਨੂੰ ਪਤਾ ਹੈ ਕੋਈ ਸ਼ਖਸੀਅਤਾਂ ਜਿਹੜੀਆਂ ਦਾ ਪਾਰਟ ਬਣ ਸਕਦੀਆਂ ਨੇ ਤੁਸੀਂ ਉਹ ਪਲੀਜ਼ ਫਾਰਮ ਭਰ ਕੇ ਜਾਣਾ ਜ਼ਰੂਰ। ਸੋ ਇਹ ਨੋਮੀਨੇਸ਼ਨ ਫਾਰਮ ਜਿਹੜੇ ਨੇ WSP ਦੇ ਵਰਲਡ ਸਿੱਖ ਪਾਰਲੀਮੈਂਟ ਦੇ ਰਿਲੇਟਡ ਭਾਈ ਹਿੰਮਤ ਸਿੰਘ ਜੀ ਪਿੱਛੇ ਉੱਥੇ ਬੈਠੇ ਨੇ ਉਹਨਾਂ ਦੇ ਨਾਲ ਆਪ ਜੀ ਸੰਪਰਕ ਜ਼ਰੂਰ ਕਰਿਓ। ਕਾਫੀ ਦੇਰ ਤੋਂ ਵੇਟ ਕਰ ਰਹੇ ਹਾਂ ਆਪਾਂ ਆਈ ਨੋ ਆਪਣੇ ਕੋਲ ਬਹੁਤ ਅਹਿਮ ਬੁਲਾਰੇ ਨੇ ਅਜੇ ਜਿਹੜੇ ਰਹਿੰਦੇ ਆ। ਸੋ ਡਾਕਟਰ ਰਣਜੀਤ ਸਿੰਘ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਕੁਛ ਹੀ ਮਿੰਟਾਂ ਦੇ ਵਿੱਚ ਇਹ ਜਿਹੜਾ ਮੈਸੇਜ ਆ ਜ਼ਰੂਰ ਪੜ੍ਹਨ। ਨਾਲ ਹੀ ਨਾਲ ਮੈਂ ਬੇਨਤੀ ਕਰਨੀ ਚਾਹੁੰਦਾ ਕੌਂਸਲ ਆਫ ਖਾਲਿਸਤਾਨ ਜਿਹੜੇ ਕਿ UK ਤੋਂ ਇੱਕ ਜਥੇਬੰਦੀ ਹੈ ਤੇ ਕਾਫੀ ਚਿਰ ਤੋਂ ਇਹ ਸਰਗਰਮ ਨੇ ਪੰਥਕ ਧਾਰਾਵਾਂ ਦੇ ਵਿੱਚ। ਇਹਨਾਂ ਦੇ ਅਮਰੀਕ ਸਿੰਘ ਸਹੋਤਾ ਜੀ ਜੋ ਪ੍ਰਧਾਨ ਨੇ ਰਣਜੀਤ ਸਿੰਘ ਸਰਾਏ ਜਨਰਲ ਸਕੱਤਰ ਨੇ ਉਹਨਾਂ ਨੇ ਵੀ ਇੱਕ ਮੈਸੇਜ ਸਾਨੂੰ ਭੇਜਿਆ ਹੋਇਆ ਤੋ ਇਹ ਜਿਹੜਾ ਮੈਸੇਜ ਆ ਅਸੀਂ ਕੋਸ਼ਿਸ਼ ਕਰਾਂਗੇ ਅੱਜ ਪੜ੍ਹਨ ਦੀ। ਨਾਲ ਹੀ ਨਾਲ ਜਿਹੜੇ ਵਕੀਲ ਨਵਕਿਰਨ ਸਿੰਘ ਨੇ ਉਹਨਾਂ ਨੇ ਵੀ ਆਪਣਾ ਮੈਸੇਜ ਲਿਖਤੀ ਭੇਜਿਆ ਹੋਇਆ ਹੈ। ਨਾਲ ਹੀ ਨਾਲ ਜਿਹੜੇ ਆਪਣੇ ਅਤਿੰਦਰਪਾਲ ਸਿੰਘ ਜੀ ਸਾਬਕਾ MP ਪਟਿਆਲਾ ਤੋਂ ਉਹਨਾਂ ਨੇ ਵੀ ਇਹ ਲੈਟਰ ਜਿਹੜਾ ਆ ਸਾਨੂੰ ਭੇਜਿਆ ਹੋਇਆ। ਇੱਕ ਜਸਜੀਤ ਸਿੰਘ ਆਲੂਵਾਲੀਆ ਜੀ IRS ਫਾਰਮਰ ਚੀਫ ਕਮਿਸ਼ਨਰ ਆਫ ਇਨਕਮ ਟੈਕਸ ਚੰਡੀਗੜ੍ਹ ਉਹਨਾਂ ਨੇ ਵੀ ਸਾਨੂੰ ਇਹ ਸੁਜੈਸ਼ਨਸ ਜਿਹੜੀਆਂ ਲੈਟਰ ਰਾਹੀਂ ਭੇਜੀਆਂ ਹੋਈਆਂ। ਸੋ ਇੱਕ ਨਾਲੇ ਨਾਲ ਬਲਜੀਤ ਸਿੰਘ ਖਾਲਸਾ ਮੁੱਖ ਸੰਪਾਦਕ ਆਪਣੇ ਵੰਗਾਰ ਮੈਗਜ਼ੀਨ ਤੋਂ ਮੁੱਖ ਸੰਪਾਦਕ ਨੇ ਇਹ ਆਪਣੇ ਵੰਗਾਰ ਮੈਗਜ਼ੀਨ ਜਿਹੜੇ ਕਿ ਤੁਸੀਂ ਕਾਫੀ ਪੜ੍ਹਿਆ ਹੈ ਵੰਗਾਰ ਮੈਗਜ਼ੀਨ ਹਰ ਪੰਥਕ ਨੈਟਵਰਕਸ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਸੋ ਭਾਈ ਸਾਹਿਬ ਦਾ ਬੜਾ ਯੋਗਦਾਨ ਹੈ ਬੜੇ ਲੰਬੇ ਸਮੇਂ ਤੋਂ ਭਾਈ ਬਲਜੀਤ ਸਿੰਘ ਜੀ ਖਾਲਸਾ ਇਹਦੇ ਉੱਤੇ ਵਰਕ ਕਰਦੇ ਨੇ ਤੇ ਪੰਥਕ ਧਾਰਾਵਾਂ ਦੇ ਵਿੱਚ ਕਾਫੀ ਮਸ਼ਹੂਰ ਵੀ ਨੇ। ਸੋ ਇਹਨਾਂ ਦਾ ਅਸੀਂ ਬਹੁਤ ਅਤੀ ਰਿਣੀ ਵੀ ਹਾਂ ਧੰਨਵਾਦ ਵੀ ਕਰਦੇ ਹਾਂ। ਸੋ ਇਹ ਜਿਹੜੇ ਸਾਰੇ ਲੈਟਰ ਨੇ ਇੱਕ ਲੈਟਰ ਸਾਡੇ ਕੋਲ ਆਇਆ ਹੋਇਆ ਹੈ ਉਹ ਜੀ ਵੀਰ ਜੀ ਨੇ ਪੰਜਾਬ ਤੋਂ ਰਿਸਰਚ ਸਕਾਲਰ ਨੇ ਇਹ ਤੇ ਹਿਊਮਨ ਰਾਈਟ ਐਕਟਿਵਿਸਟ ਨੇ। ਇਹਨਾਂ ਨੇ 12 ਸਾਲ ਜੇਲ੍ਹ ਕੱਟੀ ਹੈ ਪਰ ਕਿਸੇ ਕਾਰਨਾਂ ਕਰਕੇ ਆਪਣਾ ਨਾਂ ਨਹੀਂ ਦੱਸਣਾ ਚਾਹੁੰਦੇ। ਸੋ ਇਹ ਅੰਡਰਸਟੈਂਡੇਬਲ ਹੈ ਪਰ ਉਹਨਾਂ ਹੀ ਸਿੰਘਾਂ ਦੇ ਨਾਲ ਜਦ ਆਪਾਂ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਹੋਣੀ ਤੇ ਨਾਲ ਹੋਰ ਬਾਕੀ ਦੇ ਵੀ ਸਿੰਘ ਜਦੋਂ ਇਨਵੋਲਵ ਸੀਗੇ ਇਹ ਵੀਰ ਜੀ ਹੁਣੀ ਵੀ ਕਾਫੀ ਇਨਵੋਲਵ ਸੀਗੇ ਪਰ ਇਹ ਐਕਟਿਵਿਸਟ ਨੇ ਤੇ ਰਿਸਰਚਰ ਨੇ। ਸੋ ਇਹਨਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਇਹਨਾਂ ਨੇ ਕਾਫੀ ਇੱਕ ਲੰਬਾ ਲੈਟਰ ਦਾ ਸੁਜੈਸ਼ਨ ਸਾਨੂੰ ਭੇਜੀਆਂ। ਟਾਈਮ ਦੀ ਘਾਟ ਹੋਣ ਕਰਕੇ ਅੱਜ ਨਹੀਂ ਪੜ੍ਹ ਸਕਦੇ ਪਰ ਕੱਲ ਅਸੀਂ ਜ਼ਰੂਰ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਲੈਟਰ ਪੜ੍ਹਾਂਗੇ। ਸੋ ਕੌਂਸਲ ਆਫ ਖਾਲਿਸਤਾਨ ਦਾ ਜਿਹੜਾ ਲੈਟਰ ਹੈ ਉਹ ਅਸੀਂ ਬਾਅਦ ਚ ਪੜ੍ਹਦੇ ਹਾਂ। ਹੁਣ ਡਾਕਟਰ ਰਣਜੀਤ ਸਿੰਘ ਜੀ ਆਪ ਜੀ ਨੂੰ ਹਰਪਾਲ ਸਿੰਘ ਚੀਮਾ ਜੀ ਉਹਨਾਂ ਦਾ ਲੈਟਰ ਪੜ੍ਹ ਕੇ ਸੁਣਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਹਰਪਾਲ ਸਿੰਘ ਚੀਮਾ ਜਿਹੜੇ ਦਲ ਖਾਲਸਾ ਦੇ ਪ੍ਰਧਾਨ ਨੇ ਤੇ ਇੱਥੋਂ ਹੀ ਅਮਰੀਕਾ ਦੇ ਵਿੱਚ 12 ਸਾਲ ਦੀ ਜੇਲ੍ਹ ਕੱਟ ਕੇ ਉਹ ਵਾਪਸ ਗਏ ਨੇ ਤੇ ਉਹਨਾਂ ਦਾ ਜਿਹੜਾ ਲੈਟਰ ਹੈ ਮੈਸੇਜ ਹੈ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ ਜੀ। ਵਿਸ਼ਵ ਸਿੱਖ ਕਨਵੈਨਸ਼ਨ ਵਿੱਚ ਹੁਮ-ਹੁਮਾ ਕੇ ਇਕੱਤਰ ਹੋਏ ਖਾਲਸਾ ਜੀ, ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਵਿਸ਼ਵ ਸਿੱਖ ਪਾਰਲੀਮੈਂਟ ਦੇ ਆਗੂਆਂ ਅਤੇ ਵਿਸ਼ੇਸ਼ ਕਰਕੇ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਵੱਡਾ ਉਦਮ ਤੇ ਉਪਰਾਲਾ ਕਰਕੇ ਸੰਸਾਰ ਭਰ ਦੇ ਸਿੱਖਾਂ ਨੂੰ ਇੱਕ ਮੰਚ ਉੱਤੇ ਇਕੱਠਾ ਕਰਨ ਅਤੇ ਖਾਲਸਾ ਪੰਥ ਦੇ ਦਰਪੇਸ਼ ਮਸਲਿਆਂ ਨੂੰ ਮਿਲ ਬੈਠ ਕੇ ਵਿਚਾਰਨ ਦਾ ਇੱਕ ਸੁਨਹਿਰੀ ਮੌਕਾ ਪ੍ਰਦਾਨ ਕੀਤਾ ਹੈ। ਪਿਆਰੇ ਖਾਲਸਾ ਜੀ, ਮੈਂ ਸੰਖੇਪ ਵਿੱਚ 2-3 ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਪਿਛਲੇ ਕੁਝ ਸਾਲਾਂ ਵਿੱਚ ਸੰਸਾਰ ਦੇ ਪਿੜ ਵਿੱਚ ਵੱਡੀਆਂ ਘਟਨਾਵਾਂ ਵਾਪਰੀਆਂ ਹਨ। ਇੱਕ ਅਚਰਜਨਕ ਉਥਲ-ਪੁਥਲ ਹੋਈ ਹੈ। ਇਹ ਸੰਸਾਰ ਜੋ ਅਸੀਂ ਵੇਖ ਰਹੇ ਹਾਂ ਹੁਣ ਇੱਕ ਤਰ੍ਹਾਂ ਦਾ ਵਿਸ਼ਵ ਪਿੰਡ ਬਣ ਗਿਆ ਹੈ। ਰਾਜਨੀਤਿਕ, ਵਿਗਿਆਨਕ ਅਤੇ ਇਤਿਹਾਸ ਦੇ ਗਹਿਰ ਗੰਭੀਰ ਵਿਦਿਆਰਥੀ ਇਹਨਾਂ ਮਹੱਤਵਪੂਰਨ ਘਟਨਾਵਾਂ ਨੂੰ ਅਣਗੌਲਿਆ ਨਹੀਂ ਕਰ ਸਕਦੇ। ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਇਹਨਾਂ ਵੱਡੀਆਂ ਤਬਦੀਲੀਆਂ ਦਾ ਗੰਭੀਰ ਤੇ ਸਰਬਪੱਖੀ ਵਿਸ਼ਲੇਸ਼ਣ ਕੀਤਾ ਜਾਵੇ ਅਤੇ ਡੂੰਘਾ ਵਿਸ਼ਲੇਸ਼ਣ ਕਰਨ ਪਿੱਛੋਂ 10 ਗੁਰੂ ਸਾਹਿਬਾਨ ਦੀ ਤਰਜੇ ਜ਼ਿੰਦਗੀ ਤੇ ਗੁਰੂ ਗ੍ਰੰਥ ਸਾਹਿਬ ਅਤੇ ਖਾਲਸਾ ਪੰਥ ਦੇ ਇਤਿਹਾਸ ਦੀ ਰੌਸ਼ਨੀ ਵਿੱਚ ਕੌਮ ਨੂੰ ਇੱਕ ਇਤਿਹਾਸਕ ਸੇਧ ਦਿੱਤੀ ਜਾਵੇ। ਇਸ ਨਿਸ਼ਾਨੇ ਨੂੰ ਹਾਸਲ ਕਰਨ ਲਈ ਸੰਬੰਧਿਤ ਵਿਦਵਾਨਾਂ ਨਾਲ ਬਾਕਾਇਦਾ ਸੰਪਰਕ ਕੀਤਾ ਜਾਵੇ ਅਤੇ ਜੇ ਹੋ ਸਕੇ ਤਾਂ ਵਿਸ਼ਵ ਸਿੱਖ ਪਾਰਲੀਮੈਂਟ ਵੱਲੋਂ ਇਸ ਦਿਸ਼ਾ ਵਿੱਚ ਇੱਕ ਵਾਈਟ ਪੇਪਰ ਵੀ ਜਾਰੀ ਕੀਤਾ ਜਾਵੇ। ਮੇਰਾ ਇੱਕ ਖਿਆਲ ਹੈ ਕਿ ਜੇਕਰ ਇਹੋ ਜਿਹੀ ਕੋਈ ਦਸਤਾਵੇਜ਼ ਸਾਹਮਣੇ ਲਿਆਂਦੀ ਜਾਵੇ ਤਾਂ ਇਹ ਕੌਮ ਦੀਆਂ ਸਾਰੀਆਂ ਪਰਤਾਂ ਵਿੱਚ ਉਤਸ਼ਾਹ ਅਤੇ ਜਾਗਰਤੀ ਅਤੇ ਲਹਿਰ ਪੈਦਾ ਕਰੇਗੀ। ਸਾਡੇ ਸਮਿਆਂ ਦੀ ਇਹ ਮੁੱਖ ਲੋੜ ਵੀ ਹੈ। ਮੈਂ ਇਹ ਗੱਲ ਤੁਹਾਡੇ ਨਾਲ ਇਸ ਵਾਸਤੇ ਸਾਂਝੀ ਕਰਨਾ ਚਾਹੁੰਦਾ ਹਾਂ ਕਿਉਂਕਿ ਅਸੀਂ ਬਿਨਾਂ ਸ਼ੱਕ ਬੇਸ਼ੁਮਾਰ ਕੁਰਬਾਨੀਆਂ ਦਾ ਇੱਕ ਨਿਰਾਲਾ ਇਤਿਹਾਸ ਸਿਰਜਿਆ ਹੈ, ਪਰ ਲਿਖਣ ਅਤੇ ਪੜ੍ਹਨ ਦਾ ਮਹਾਨ ਇਤਿਹਾਸ ਅਜੇ ਅਸੀਂ ਪੈਦਾ ਕਰਨਾ ਹੈ। ਇਸ ਲਈ ਮੈਂ ਉਮੀਦ ਕਰਦਾ ਹਾਂ ਕਿ ਇਹ ਕਨਵੈਨਸ਼ਨ ਇਸ ਗੱਲ ਦਾ ਵਿਸ਼ੇਸ਼ ਧਿਆਨ ਦੇਵੇਗੀ ਅਤੇ ਠੋਸ ਕਦਮ ਪੁੱਟੇਗੀ। ਦੂਜੀ ਅਹਿਮ ਗੱਲ ਮੈਂ ਧਰਮ ਯੁੱਧ ਦੇ ਜੁਝਾਰੂ ਲਹਿਰ ਬਾਰੇ ਕਰਨਾ ਚਾਹੁੰਦਾ ਹਾਂ ਕਿਉਂਕਿ ਬਹੁਤੇ ਲੋਕ ਆਪਣੇ ਸੁਭਾਅ ਅਤੇ ਸੀਮਤ ਸੋਚ ਅਨੁਸਾਰ ਇਹਨਾਂ ਲਹਿਰਾਂ ਬਾਰੇ ਮਨ ਭਾਉਂਦੇ ਫੈਸਲੇ ਦਿੰਦੇ ਹਨ। ਕੋਈ ਇਹ ਕਹਿੰਦਾ ਹੈ ਕਿ ਇਹ ਤਾਂ ਸਿੱਖਾਂ ਨਾਲ ਹੋਈਆਂ ਬੇਇਨਸਾਫੀਆਂ ਵਿਰੁੱਧ ਲੜਾਈ ਸੀ। ਅਜਿਹੇ ਲੋਕਾਂ ਦੀ ਵੀ ਕਮੀ ਨਹੀਂ ਜੋ ਕਹਿੰਦੇ ਨਹੀਂ ਥੱਕਦੇ ਕਿ ਇਸ ਲਹਿਰ ਪਿੱਛੇ ਵਿਦੇਸ਼ੀ ਤਾਕਤਾਂ ਦਾ ਹੱਥ ਹੈ। ਉਹ ਲੋਕ ਵੀ ਬਥੇਰੇ ਹਨ ਜਿਹੜੇ ਜੁਝਾਰੂ ਲਹਿਰ ਨੂੰ ਅੱਤਵਾਦ, ਵੱਖਵਾਦ ਕਹਿ ਕੇ ਭੰਡਦੇ ਹਨ। ਕੋਈ ਕਾਲਾ ਦੌਰ ਕਹਿ ਕੇ ਆਪਣੀ ਸੌੜੀ ਅਤੇ ਪੱਖਪਾਤੀ ਸੋਚ ਦਾ ਪ੍ਰਗਟਾਵਾ ਕਰਦਾ ਹੈ, ਪਰ ਜੁਝਾਰੂ ਲਹਿਰ ਦੇ ਵੀਰਾਂ ਦੀ ਅਨੇਕ ਨਾਲ ਵੇਖਣ ਵਾਲੇ ਵਿਦਵਾਨ ਵਿਰਲਿਆਂ ਵਿੱਚੋਂ ਹੀ ਹਨ। ਫਿਰ ਸਵਾਲ ਪੈਦਾ ਹੁੰਦਾ ਹੈ ਕਿ ਇਸ ਮਹਾਨ ਲਹਿਰ ਦੇ ਦਰਦ ਨੂੰ ਕਿਵੇਂ ਸਮਝਿਆ ਜਾਵੇ, ਕਿਹੜੀ ਵਿਧੀ ਤੇ ਪਹੁੰਚ ਬਣਾਈ ਜਾਵੇ। ਮੈਨੂੰ ਇਹ ਕਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ ਕਿ ਇਤਨਾ ਗੰਭੀਰ ਸਵਾਲਾਂ ਉੱਤੇ ਨਿੱਠ ਕੇ ਵਿਚਾਰ ਨਹੀਂ ਹੋਈ। ਇਸ ਲਈ ਕਨਵੈਨਸ਼ਨ ਦੇ ਆਗੂਆਂ ਨੂੰ ਖਾਲਸਾ ਪੰਥ ਦੇ ਇਸ ਦੌਰ ਦੇ ਇਤਿਹਾਸ ਬਾਰੇ ਨਿਰਪੱਖ ਤੇ ਸੁਹਿਰਦ ਜਾਣਕਾਰੀ ਦੇਣ ਦੀ ਚੁਣੌਤੀ ਨੂੰ ਗੰਭੀਰਤਾ ਨਾਲ ਸਵੀਕਾਰ ਕਰਨਾ ਚਾਹੀਦਾ ਹੈ। ਲਹਿਰ ਦੌਰਾਨ ਬੇਸ਼ੁਮਾਰ ਕੁਰਬਾਨੀਆਂ ਦਾ ਇੱਕ ਸ਼ਾਨਮੱਤਾ ਇਤਿਹਾਸ ਸਿਰਜਿਆ ਗਿਆ ਹੈ, ਪਰ ਪਿਆਰੇ ਖਾਲਸਾ ਜੀ, ਜੇ ਲਹਿਰ ਦਾ ਆਪਣਾ ਦਰਦ ਹੈ, ਉਸ ਲਹਿਰ ਦੀ ਪੀੜ ਹੈ ਤਿਆਗ, ਸਿਦਕ, ਉਸ ਦੀਆਂ ਜਿੱਤਾਂ, ਹਾਰਾਂ, ਪ੍ਰਾਪਤੀਆਂ ਤੇ ਕਮਜ਼ੋਰੀਆਂ ਨੂੰ ਜੇ ਵੱਡੀਆਂ ਕਿਤਾਬਾਂ ਵਿੱਚ ਨਾ ਉਤਾਰਿਆ ਗਿਆ ਤਾਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਇਸ ਨਜ਼ਰ ਨਾਲ ਨਹੀਂ ਵੇਖ ਸਕਣਗੀਆਂ। ਮੈਂ ਇਹ ਗੱਲ ਆਪਣੇ ਨਿੱਜੀ ਅਨੁਭਵ ਵਿੱਚੋਂ ਇਸ ਲਈ ਕਹਿ ਰਿਹਾ ਹਾਂ ਕਿਉਂਕਿ ਲਿਖਣ ਪੜ੍ਹਨ ਦੀ ਰੁਚੀ ਦਾ ਵਿਸ਼ਾਲ ਸੱਭਿਆਚਾਰ ਅਸੀਂ ਅਜੇ ਪੈਦਾ ਨਹੀਂ ਕੀਤਾ ਅਤੇ ਇਹੋ ਕਾਰਨ ਹੈ ਕਿ ਲਹਿਰ ਬਾਰੇ ਬਹੁਤੀਆਂ ਲਿਖਤਾਂ ਉਹਨਾਂ ਲੇਖਕਾਂ ਵੱਲੋਂ ਹੀ ਹਨ ਜਿਨ੍ਹਾਂ ਦੀ ਜਾਂ ਤਾਂ ਲਹਿਰ ਪ੍ਰਤੀ ਕੱਚੀ ਪੀੜੀ ਜਾਣਕਾਰੀ ਹੈ ਜਾਂ ਉਹਨਾਂ ਖੋਜ ਦਾ ਰੁਝਾਨ ਇੱਕ ਪਾਸੜ ਹੁੰਦਾ ਹੈ ਅਤੇ ਤੱਥਾਂ ਤੇ ਹਕੀਕਤਾਂ ਤੋਂ ਬਹੁਤ ਦੂਰ ਹੁੰਦਾ ਹੈ। ਇਹ ਗੱਲ ਵੀ ਯਾਦ ਰੱਖਣ ਵਾਲੀ ਹੈ ਕਿ ਸੰਸਾਰ ਪੱਖੀ
ਵਿਦਵਾਨਾਂ, ਪ੍ਰੋਫੈਸਰਾਂ ਅਤੇ ਖੱਬੇ ਪੱਤੀ ਸਿਆਸਤਦਾਨਾਂ ਦੀ ਆਪਸੀ ਇੱਕ ਗੂੜੀ ਸਾਂਝ ਨੇ ਵੀ ਜੁਝਾਰੂ ਲਹਿਰ ਨੂੰ ਬਦਨਾਮ ਕਰਨ ਅਤੇ ਸਿੱਧੇ ਅਸਿੱਧੇ ਯਤਨ ਕੀਤੇ ਹਨ ਅਤੇ ਕਰ ਰਹੇ ਹਨ। ਹਾਂ, ਸਿੰਥੀਆ ਮਹਿਬੂਬ ਤੇ ਪਟਿਗਰੂ ਵਰਗੀਆਂ ਵਿਦਵਾਨ ਬੀਬੀਆਂ ਨੇ ਗਹਿਰਾਈ ਵਿੱਚ ਜਾ ਕੇ ਜੁਝਾਰੂ ਲਹਿਰ ਨੂੰ ਗੰਭੀਰ ਇਤਿਹਾਸ ਦਾ ਹਿੱਸਾ ਸਮਝਿਆ ਹੈ ਅਤੇ ਕੁਝ ਹਾਂ ਪੱਖੀ ਨਤੀਜੇ ਵੀ ਕੱਢੇ ਹਨ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਆਪਣੇ ਵਿਦਵਾਨਾਂ ਦੀਆਂ ਲਿਖਤਾਂ ਬਹੁਤ ਘੱਟ ਮਿਲਦੀਆਂ ਹਨ ਜਿੱਥੇ ਤੱਥਾਂ ਦੀ ਸੁਹਿਰਦ ਪੇਸ਼ਕਾਰੀ ਹੋਵੇ, ਸੱਚ ਤੇ ਜ਼ਮੀਰ ਵਿੱਚ ਨਿਰਪੱਖਤਾ, ਸੰਜੀਦਗੀ, ਇਮਾਨਦਾਰੀ ਦਾ ਪਹਿਰਾ ਲੱਗਾ ਹੋਵੇ। ਜੁਝਾਰੂ ਲਹਿਰ ਦੀਆਂ ਦਸਤਾਵੇਜ਼ ਦੱਸਦੀਆਂ ਹਨ ਕਿ ਲਹਿਰ ਦਾ ਇੱਕੋ ਇੱਕ ਨਿਸ਼ਾਨਾ ਇੱਕ ਸਵਰਨ ਸਿੱਖ ਸਟੇਟ ਖਾਲਿਸਤਾਨ ਕਾਇਮ ਕਰਨਾ ਸੀ ਅਤੇ ਜਿਸ ਨਿਸ਼ਾਨੇ ਲਈ ਹਾਲਤਾਂ ਮੁਤਾਬਕ ਸੰਘਰਸ਼ ਅਜੇ ਵੀ ਚੱਲ ਰਿਹਾ ਹੈ। ਵਿਸ਼ਵ ਸਿੱਖ ਕਨਵੈਨਸ਼ਨ ਦੇ ਸਾਹਮਣੇ ਇੱਕ ਵੱਡੀ ਚੁਣੌਤੀ ਇਹ ਹੈ ਕਿ ਇਸ ਪਾਵਨ ਪਵਿੱਤਰ ਨਿਸ਼ਾਨੇ ਨੂੰ ਕੌਮ ਦੇ ਵਿਸ਼ਾਲ ਹਿੱਸਿਆਂ ਤੱਕ ਲਿਜਾਇਆ ਜਾਵੇ ਅਤੇ ਉਹਨਾਂ ਵਿਅਕਤੀਆਂ, ਸੰਸਥਾਵਾਂ ਅਤੇ ਜਥੇਬੰਦੀਆਂ ਨਾਲ ਤਾਲਮੇਲ ਕਿਵੇਂ ਕੀਤਾ ਜਾਵੇ ਅਤੇ ਆਪਣੇ ਢੰਗ ਨਾਲ ਇਸ ਨਿਸ਼ਾਨੇ ਦੀ ਪੂਰਤੀ ਲਈ ਜਦੋਜਹਿਦ ਕਰ ਰਹੇ ਹਨ। ਕਨਵੈਨਸ਼ਨ ਦੀ ਸਫਲਤਾ ਅਤੇ ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਜੀ। ਇਹਨਾਂ ਦੇ ਮੈਸੇਜ ਜਿਹੜਾ ਭਾਈ ਹਰਪਾਲ ਸਿੰਘ ਜੀ ਚੀਮਾ ਜੋ ਕਿ ਦਲ ਖਾਲਸਾ ਦੇ ਮੁਖੀ ਨੇ, ਉਹਨਾਂ ਦਾ ਜਿਹੜਾ ਮੈਸੇਜ ਸਾਡੇ ਨਾਲ ਸਾਂਝਾ ਕੀਤਾ। ਸੋ ਨਾਲ ਹੀ ਬੇਨਤੀ ਕਰਦਾ ਕੁਲਦੀਪ ਸਿੰਘ ਜੀ ਕੈਨੇਡਾ ਤੋਂ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਵੈਨਕੂਵਰ BC ਤੋਂ ਸਾਡੇ ਕੋਲ ਆਏ ਹੋਏ ਨੇ। ਉਹ 1-2 ਮਿੰਟ ਸਿਰਫ ਆਪ ਜੀ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਬਾਕੀ ਕੱਲ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪੂਰਾ ਜਿਹੜਾ ਸਮਾਂ ਆ ਕੱਲ ਆਪ ਜੀ ਨੂੰ ਗੁਰਦੁਆਰਾ ਨੂੰ ਪੜ੍ਹਨ ਦੇ ਲਈ ਤੁਹਾਡੇ ਨਾਲ ਸਾਂਝਾ ਕਰ ਦਈਏ। ਜੇ ਹੋ ਸਕੇ ਤਾਂ ਡਿਸਪਲੇ ਹੋ ਜਾਵੇ ਲੈਟਰ ਕੌਂਸਲ ਆਫ ਖਾਲਿਸਤਾਨ ਵੱਲੋਂ ਵਰਲਡ ਸਿੱਖ ਪਾਰਲੀਮੈਂਟ ਦੀ ਕੋਆਰਡੀਨੇਸ਼ਨ ਕਮੇਟੀ ਦੇ ਮੈਂਬਰਾਂ ਦੇ ਨਾਮ ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਨਵੈਨਸ਼ਨ ਦਾ ਸੱਦਾ ਦੇ ਕੇ ਤੁਸੀਂ ਕੌਂਸਲ ਆਫ ਖਾਲਿਸਤਾਨ ਨੂੰ ਧੰਨਵਾਦੀ ਬਣਾਇਆ ਹੈ, ਲੇਕਿਨ ਕੁਝ ਮਜਬੂਰੀਆਂ ਕਾਰਨ ਦਾਸਾਂ ਦੀ ਹਾਜ਼ਰੀ ਲਾਉਣ ਦਾ ਇੰਤਜ਼ਾਮ ਸਿਰੇ ਨਹੀਂ ਚੜ ਸਕਿਆ, ਜਿਸ ਲਈ ਅਸੀਂ ਆਪ ਜੀ ਪਾਸੋਂ ਮਾਫੀ ਮੰਗਦੇ ਹਾਂ। ਆਪ ਜੀ ਹੋਲੇ ਮਹੱਲੇ ਤੇ ਇਸ ਵਰਲਡ ਸਿੱਖ ਕਨਵੈਨਸ਼ਨ ਦੇ ਪ੍ਰਬੰਧ ਕਰਨ ਲਈ ਵਧਾਈ ਦੇ ਪਾਤਰ ਹੋ, ਜੋ ਇਸ ਸ਼ੁਭ ਮੌਕੇ ਕਈ ਦਹਾਕਿਆਂ ਦੇ ਬਾਵਜੂਦ ਗੈਰ ਸਿਆਸੀ ਤੇ ਗੈਰ ਪੰਥਕ ਅਨੰਦਪੁਰ ਸਾਹਿਬ ਵਿਖੇ ਲਗਾਤਾਰ ਹੁੰਦੀਆਂ ਆ ਰਹੀਆਂ ਕਾਨਫਰੰਸਾਂ ਦੀ ਬਜਾਏ ਸਿੱਖਾਂ ਨੂੰ ਸਹੀ ਸਿਆਸੀ ਸੇਧ ਦੇਣ ਦੀ ਭਾਵਨਾ ਰੱਖਦੀ ਹੈ। ਕੌਂਸਲ ਆਫ ਖਾਲਿਸਤਾਨ 26 ਜਨਵਰੀ 1986 ਦੇ ਸਰਬੱਤ ਖਾਲਸਾ ਵੱਲੋਂ ਚੁਣੀ ਗਈ ਸ਼ਹੀਦ ਬਾਬਾ ਗੁਰਚਰਨ ਸਿੰਘ ਮਾਨੋਚਾਲ ਜੀ ਦੀ ਅਗਵਾਈ ਵਾਲੀ ਪੰਥਕ ਕਮੇਟੀ ਦਾ ਅੰਤਰਰਾਸ਼ਟਰੀ ਅੰਗ ਵਜੋਂ ਹੋਂਦ ਵਿੱਚ ਆਈ ਸੀ, ਜੋ ਖਾਸ ਤੌਰ ਤੇ ਇਸ ਦੇ 26 ਅਪ੍ਰੈਲ 1986 ਦੇ ਖਾਲਿਸਤਾਨ ਦੇ ਐਲਾਨਨਾਮੇ ਅਤੇ ਸੰਯੁਕਤ ਰਾਸ਼ਟਰ ਦੇ ਸੰਵਿਧਾਨ ਦੀ ਪਹਿਲੀ ਧਾਰਾ ਮੁਤਾਬਕ ਸਿੱਖਾਂ ਦੇ ਖੁਦ ਮੁਖਤਿਆਰੀ ਹੱਕਾਂ ਉੱਤੇ ਪਹਿਰਾ ਦਿੰਦੀ ਹੈ। ਅਸੀਂ ਇਹ ਆਸ ਰੱਖਦੇ ਹਾਂ ਕਿ ਵਰਲਡ ਸਿੱਖ ਕਨਵੈਨਸ਼ਨ ਅਤੇ ਪਾਰਲੀਮੈਂਟ ਦੀ ਇਹਨਾਂ ਇਤਿਹਾਸਕ ਫੈਸਲਿਆਂ ਦੇ ਸਰਬੱਤ ਖਾਲਸਾ ਦੀਆਂ ਫੈਸਲਿਆਂ, ਇਹ 2015 ਵੈਸੇ ਲਿਖਿਆ ਹੋਇਆ ਕੋਈ 2015 ਦੇ ਸਰਬੱਤ ਖਾਲਸੇ ਦੀਆਂ ਫੈਸਲਿਆਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੀ ਅਗਵਾਈ ਨੂੰ ਕਬੂਲ ਕਰੇਗਾ। ਵਰਤਮਾਨ ਸਥਿਤੀ ਨੂੰ ਮੱਦੇਨਜ਼ਰ ਰੱਖਦਿਆਂ ਅਮਰੀਕੀ ਸਰਕਾਰੀ ਕਮਿਸ਼ਨ ਦੇ ਨੁਮਾਇੰਦਿਆਂ ਨੂੰ ਘੱਟ ਗਿਣਤੀ ਕੌਮਾਂ ਉੱਤੇ ਹੋ ਰਹੇ ਤਸ਼ੱਦਦ ਦੀ ਜਾਂਚ ਕਰਨ ਲਈ ਭਾਰਤ ਜਾਣ ਤੋਂ ਭਾਰਤੀ ਸਰਕਾਰ ਵੱਲੋਂ ਰੋਕਣਾ ਅਤੇ ਹਿੰਦੁਸਤਾਨ ਦੀ ਸੁਪਰੀਮ ਕੋਰਟ ਵੱਲੋਂ ਦਰਿਆਵੀ ਪਾਣੀਆਂ ਨੂੰ ਰਾਸ਼ਟਰੀ ਬਣਾਉਣ ਦੇ ਪਿਛਲੀ ਦਿਨੀ ਦਿੱਤੇ ਫੈਸਲਿਆਂ ਦਾ ਵਿਚਾਰ ਕਰਨਾ ਉਚਿਤ ਰਹੇਗਾ। ਜੋ ਟਾਈਟਲਰ ਵੱਲੋਂ ਕਬੂਲੀ ਗਈ ਨਸਲਕੁਸ਼ੀ ਅਤੇ ਕਈ ਹੋਰ ਮਸਲਿਆਂ ਤੋਂ ਇਲਾਵਾ ਪੰਜਾਬ ਤੇ ਆਸ-ਪਾਸ ਦੇ ਸਿੱਖਾਂ ਲਈ ਅੰਤਰਰਾਸ਼ਟਰੀ ਕਾਨੂੰਨ ਅਧੀਨ ਸਿਰਫ ਮਨੁੱਖੀ ਤੇ ਖੁਦ ਮੁਖਤਿਆਰੀ ਹੱਕ ਹੀ ਨਹੀਂ ਬਲਕਿ ਖਾਲਿਸਤਾਨ ਦੀ ਮਜਬੂਰੀ ਨੂੰ ਵੀ ਬੋਲਦੇ ਹਨ। ਕੌਂਸਲ ਆਫ ਖਾਲਿਸਤਾਨ ਵੱਲੋਂ ਬਿਨਾਂ ਨਾਗਾ ਉਕਤ ਖਾਲਿਸਤਾਨ ਦਿਵਸ ਪਿਛਲੇ 32 ਸਾਲਾਂ ਤੋਂ ਮਨਾਇਆ ਗਿਆ ਹੈ ਤੇ ਇਸ ਸਾਲ ਦੀ ਐਤਵਾਰ 26 ਅਪ੍ਰੈਲ ਨੂੰ ਮਨਾਇਆ ਜਾਏਗਾ, ਜਿਸ ਵਿੱਚ ਕਨਵੈਨਸ਼ਨ ਦੇ 29 ਅਪ੍ਰੈਲ ਨੂੰ ਮਨਾਇਆ ਜਾਏਗਾ, ਜਿਸ ਵਿੱਚ ਕਨਵੈਨਸ਼ਨ ਦੇ ਸਾਰੇ ਡੈਲੀਗੇਟਾਂ ਅਤੇ ਪ੍ਰਬੰਧਕਾਂ ਨੂੰ UK ਆਉਣ ਦਾ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਉੱਤਰੀ ਅਮਰੀਕਾ ਦੀਆਂ ਸਮੂਹ ਸਾਧ ਸੰਗਤਾਂ ਨੂੰ, ਭਾਰਤੀ ਦੂਤਾਂ ਨੂੰ ਗੁਰੂ ਘਰਾਂ ਦੇ ਸਟੇਜਾਂ ਤੋਂ ਰੋਕਣ ਲਈ ਦਾਸ ਵਧਾਏਗੀ ਦੇਣਾ ਚਾਹੁੰਦੇ ਹਨ ਅਤੇ ਇਸ ਕਨਵੈਨਸ਼ਨ ਲਈ ਸ਼ੁਭ ਭਾਵਨਾਵਾਂ ਪੇਸ਼ ਕਰਦੇ ਹੋਏ ਆਸ ਰੱਖਦੇ ਹਾਂ ਕਿ ਤੁਸੀਂ ਇਸ ਮਿਸਾਲ ਦੇ ਫੈਸਲਿਆਂ ਨੂੰ ਜ਼ਾਹਰੀ ਕਰਕੇ ਹਿੰਦੁਸਤਾਨ ਦੀ ਸਰਕਾਰ ਨੂੰ ਵਧੇਰੇ ਡਾਵਾਂਡੋਲ ਅਤੇ ਸਿੱਖਾਂ ਜਾਂ ਸਮੂਹ ਪੰਜਾਬੀਆਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੋਗੇ। ਅਮਰੀਕ ਸਿੰਘ ਸਹੋਤਾ, ਪ੍ਰਧਾਨ, ਰਣਜੀਤ ਸਿੰਘ ਸਰਾਏ, ਜਨਰਲ ਸਕੱਤਰ UK ਕੌਂਸਲ ਆਫ ਖਾਲਿਸਤਾਨ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਆਓ ਸਾਡੇ ਕੋਲ ਭਾਈ ਕੁਲਦੀਪ ਸਿੰਘ ਜੀ ਕੈਨੇਡਾ ਤੋਂ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ
1-2 ਮਿੰਟ ਲਈ ਆਪ ਜੀ ਨਾਲ ਸਾਂਝ ਪਾਉਣਗੇ। ਇੱਕ ਲੈਟਰ ਲੈ ਕੇ ਆਏ ਨੇ ਜਿਨ੍ਹਾਂ ਦੇ ਵਿੱਚ 200 ਤੋਂ ਵੱਧ ਸਿਗਨੇਚਰ ਕਰਾ ਕੇ ਲਿਆਏ ਨੇ ਉਸ ਇਲਾਕੇ ਦੇ ਵਿੱਚੋਂ। ਸੋ 1-2 ਮਿੰਟ ਆਪ ਜੀ ਨਾਲ ਸਾਂਝ ਪਾਉਣ ਤੋਂ ਬਾਅਦ ਭਾਈ ਈਸ਼ਰ ਸਿੰਘ ਜੀ ਜੋ ਸਾਡੇ ਵਿੱਚ ਮੌਜੂਦ ਨੇ ਤੇ ਇਹ ਪੰਜਾਬ ਇਹ ਇੰਡੀਆ ਤੋਂ ਸਾਡੇ ਕੋਲ ਆਏ ਨੇ। ਸੋ ਆਪਾਂ ਇਹਨਾਂ ਦੇ ਵਿਚਾਰ ਜ਼ਰੂਰ ਲੈਣੇ ਆ ਤੇ ਇਸ ਤੋਂ ਬਾਅਦ ਫਿਰ ਆਪਣੇ ਭਾਈ ਸੁਰਿੰਦਰ ਸਿੰਘ ਜੀ। ਸੋ ਭਾਈ ਈਸ਼ਰ ਸਿੰਘ ਜੀ ਦੇ ਬਾਰੇ ਮੈਂ ਆਪ ਜੀ ਨੂੰ ਫਿਰ ਡਿਟੇਲ ਇਸ ਤੋਂ ਬਾਅਦ ਦਿੰਦਾ ਜੀ। ਭਾਈ ਕੁਲਦੀਪ ਸਿੰਘ ਜੀ ਕੈਨੇਡਾ ਦੇ ਵਿਚਾਰ ਆਪਾਂ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖ ਲੇਵਾ ਗੁਰੂ ਸਾਧ ਸੰਗਤ ਜੀ ਸਿੱਖ ਕੌਮ ਦਾ ਦਰਦ ਲੈ ਕੇ ਆਈ। ਗੁਰੂ ਸਾਧ ਸੰਗਤ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਐਵਸਵੁੱਡ ਵੱਲੋਂ ਵੈਨਕੂਵਰ BC ਵੱਲੋਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਿੰਟ ਇੱਕ ਹੀ ਮਿਲਿਆ ਤੇ ਲੈਣਾ ਵੀ ਇੱਕ ਹੈ, ਕਿਉਂਕਿ ਜੇ ਆਪਾਂ ਸਟੇਜ ਸੈਕਟਰ ਦੀ ਗੱਲ ਨਹੀਂ ਨਾ ਮੰਨਦੇ ਫਿਰ ਆਪਣੀ ਸਟੇਜਾਂ ਨਹੀਂ ਚੱਲਦੀਆਂ ਤੇ ਸਟੇਜਾਂ ਨਹੀਂ ਚੱਲਦੀਆਂ ਤੇ ਫਿਰ ਗੁੱਸੇ ਦੇ ਵਿੱਚੋਂ ਪਿਛਲੇ ਬੰਦੇ ਫਿਰ ਆਪਣਾ ਅੱਧਾ ਰਹਿ ਜਾਂਦਾ ਕੰਮ। ਜਿਹੜੀਆਂ ਗੱਲਾਂ ਕਰਨੀਆਂ ਸੀ ਜੋ ਵਿਚਾਰਾਂ ਕਰਨੀਆਂ ਸੀ ਉਹ ਬਹੁਤ ਹੀ ਬੁੱਧੀਜੀਵੀ ਸਿੰਘਾਂ ਨੇ ਕੀਤੀਆਂ। ਮੇਰੀ ਅਕਲ ਨਹੀਂ, ਮੇਰੀ ਕੋਈ ਬੁੱਧੀ ਜੀਵ ਨਹੀਂ ਮੈਂ ਕਹਿ ਸਕਦਾ ਆਪਦੇ ਆਪ ਨੂੰ। ਮੈਂ ਤਾਂ ਇੱਕੋ ਹੀ ਗੱਲ ਕਰਨਾ ਚਾਹੁੰਦਾ ਜੀ ਵੀ ਆਪਾਂ ਜੇ ਸਿੱਖ ਕੌਮ ਦੀ ਬਿਹਤਰੀ ਕਰਨੀ ਹੈ ਤੇ ਆਪਾਂ ਨੂੰ ਨਿਤਨੇਮੀ ਤੇ ਗੁਰੂ ਸਾਹਿਬ ਦੀਆਂ ਅਰਦਾਸਾਂ 2 ਵੇਲੇ ਨਿਤਨੇਮ ਕਰਕੇ 5 ਬਾਣੀਆਂ ਸਵੇਰੇ ਤੇ ਸ਼ਾਮ ਨੂੰ 2 ਬਾਣੀਆਂ ਨਿਤਨੇਮ ਕਰਕੇ 2 ਅਰਦਾਸਾਂ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਤੇ ਹਵਾਰਾ ਭਾਈ ਸਾਹਿਬ ਜੀ ਜਥੇਦਾਰ ਸਾਹਿਬ ਵਾਸਤੇ ਇਹਨਾਂ ਵਾਸਤੇ ਕਰਨੀਆਂ ਚਾਹੀਦੀਆਂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਨੇ ਉਪਰਾਲਾ ਕੀਤਾ ਜੀ ਵੀ 21ਵਾਂ ਅਖੰਡ ਸਹਿਜ ਪਾਠ ਅਸੀਂ 2 ਸਾਲ ਹੋ ਗਏ ਆ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਰਿਹਾਈਆਂ ਵਾਸਤੇ ਕਰ ਰਹੇ ਹਾਂ ਜੀ ਤੇ ਸੰਗਤਾਂ ਕਰ ਰਹੀਆਂ, ਦਾਸ ਕੁਛ ਨਹੀਂ ਕਰ ਰਿਹਾ ਜੀ। ਅਸੀਂ ਧੰਨਵਾਦ ਆ ਤੁਹਾਡੇ ਤੇ ਅਸੀਂ ਇਸ ਕਮੇਟੀ ਦਾ ਲਿਖ ਕੇ ਵੀ ਲਿਆਏ ਆ। ਇਹਨਾਂ ਬੰਦਿਆਂ ਤੋਂ ਪੂਰਾ ਸਾਥ ਦੇਵਾਂਗੇ ਤੇ ਇਹ ਲੋਕਾਂ ਦੇ ਸਾਥ ਜ਼ਰੂਰ ਲੈਣ। ਆਪਦੇ ਆਗੂ ਇਹਨਾਂ ਗੱਲਾਂ ਕਰੀ ਜਾਣ, ਮਤਲਬ ਲੋਕਾਂ ਤੋਂ ਲੈਣ। ਜਦੋਂ ਖਾਲਸਤਾਨ ਦੀ ਗੱਲ ਹੈ, ਖਾਲਸਤਾਨ ਦੀ ਗੱਲ ਇਹ ਹੈ ਜੀ ਖਾਲਸਤਾਨ ਹਊਆ ਬਣਾਤਾ। ਇਹ ਖਾਲਸਤਾਨ ਆਪਣੀ ਜਿਹੜੀ ਕਮੇਟੀ ਆ ਇਹਨੂੰ ਹਊਏ ਨੂੰ ਲੋਕਾਂ ਤੋਂ ਕੱਢੇ ਵੀ ਹਊਆ ਨਹੀਂ, ਇਹ ਸਾਡਾ ਹੱਕ ਹੈ। ਜਿਵੇਂ ਕਿ ਤੰਦਰਪਾਲ ਸਿੰਘ ਨੇ ਚੋਣਾਂ ਲੜੀਆਂ, ਸਾਰਾ ਕੁਝ ਆਪਣਾ ਹੱਕ ਹੈ। ਆਪਾਂ ਹੱਕ ਨਹੀਂ ਦੱਸ ਸਕਦੇ, ਜਿਹਨੂੰ ਕਹੀਦਾ ਹਊਆ ਬਣ ਕੇ ਗਲ ਪਾ ਜਾਂਦਾ ਵੱਡਾ ਖਾਲਸਤਾਨੀ। ਇਹ ਆਪਾਂ ਕੱਢੀਏ। ਇਸ ਕਰਕੇ ਧੰਨਵਾਦ ਇਹਨਾਂ ਦਾ, ਸਾਥ ਦੇਣ ਨੂੰ ਤਿਆਰ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਕਮੇਟੀ ਇਹਨਾਂ ਦਾ ਹਰ ਵਾਰ ਸਾਥ ਦੇਊਗੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੋੜ ਨਹੀਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਾਂ ਗੱਲ ਕੀਤੀ ਸੀ ਪੈਸ਼ਨ ਦੀ। ਇਹ ਹੈ ਪੈਸ਼ਨ, ਇੰਨੀ ਦੂਰੋਂ ਚੱਲ ਕੇ ਆ ਕੇ ਤਾਂ ਤੁਹਾਡੇ ਨਾਲ ਸਾਂਝ ਪਾਉਣੀ, ਆਪਣੇ ਅੰਦਰ ਦੇ ਜਜ਼ਬਾਤ ਦੱਸਣੇ। ਇਹ ਸਿੱਖਾਂ ਦੇ ਸ਼ੁਰੂ ਤੋਂ ਹੀ ਹਿੱਸੇ ਆਇਆ ਕਿ ਜਜ਼ਬਾਤ ਆਪਣੇ ਜਿਹੜੇ ਆਪਣੇ ਇਮੋਸ਼ਨਸ ਜਿਹੜੇ ਆਪਾਂ ਉਹਨਾਂ ਦੇ ਨਾਲ ਤੇ ਨਾਲ ਗੁਰੂ ਸਾਹਿਬ ਦੀ ਟੇਕ ਲੈ ਕੇ ਆਪਾਂ ਉਹਨਾਂ ਨੂੰ ਕਿਵੇਂ ਇੱਕ ਜੰਗ ਦੇ ਵਿੱਚ, ਭਾਵੇਂ ਉਹ ਜੰਗ ਮੈਦਾਨੇ ਜੰਗ ਦੀ ਗੱਲ ਹੋਵੇ ਤੇ ਭਾਵੇਂ ਆਪਣੇ ਰੋਜ਼ ਦੀ ਜੰਗ ਹੋਵੇ, ਕਿਵੇਂ ਆਪਾਂ ਉਹਨਾਂ ਨੂੰ ਇੱਕ ਸਹੀ ਯੂਟਿਲਾਈਜ਼ ਕਰਦੇ ਹਾਂ। ਸੋ ਆਓ ਅੱਗੇ ਚੱਲਦੇ ਹਾਂ। ਆਪਾਂ ਬੇਨਤੀ ਕਰਦੇ ਹਾਂ ਭਾਈ ਈਸ਼ਰ ਸਿੰਘ ਜੀ ਹੁਣਾਂ ਨੂੰ, ਜੋ ਕਿ ਟਰਸਟੀ ਆਫ ਗੁੰਗਾ ਮਸਤੂਆਣਾ ਦਮਦਮਾ ਸਾਹਿਬ ਤੇ ਇਹ ਅਟਰਨੀ ਵੀ ਨੇ ਤੇ ਪਰਸੂਇੰਗ ਇਸ PhD ਇਨ ਲਾਅ। ਇਹ ਆਪਣੀ PhD ਕਰ ਰਹੇ ਨੇ ਲਾਅ ਦੇ ਵਿੱਚ ਤੇ ਧਰਮ ਪ੍ਰਚਾਰ ਦੀ ਸੇਵਾ ਤੇ ਆਲ ਓਵਰ ਦਾ ਵਰਲਡ ਇਹ ਕਰਦੇ ਨੇ। ਤੇ ਇੱਕ ਜਿਹੜੇ ਆਪਣੇ ਸਾਹਮਣੇ ਅੱਗੇ ਯੰਗ ਜਨਰੇਸ਼ਨ ਦੇ ਆਪਣੇ ਭਾਈ ਅੰਗਦ ਸਿੰਘ ਬੋਲ ਕੇ ਗਏ ਸੀ, ਉਹਨਾਂ ਨੇ ਸਾਨੂੰ ਰਾਤੀ ਦੱਸਿਆ ਸੀ ਕਿਵੇਂ ਇਹਨਾਂ ਤੋਂ ਇਨਸਪਾਇਰਡ ਹੋ ਕੇ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਕਾਫੀ ਚੇਂਜਸ ਆਈਆਂ। ਸੋ ਅਸੀਂ ਇਹਨਾਂ ਦੇ ਅਤੀ ਧੰਨਵਾਦੀ ਹਾਂ, ਇਹਨਾਂ ਨੇ ਕਾਫੀ ਵੇਟ ਕੀਤੀ ਆ। ਇਸ ਤੋਂ ਬਾਅਦ ਭਾਈ ਸੁਰਿੰਦਰ ਸਿੰਘ ਜੀ ਮੀਡੀਆ ਦੇ ਵੱਲੋਂ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ। ਸੋ ਭਾਈ ਸੁਰਿੰਦਰ ਸਿੰਘ ਜੀ ਦਾ ਨਾਮ ਆਪ ਸਾਰੇ ਜਾਣਦੇ ਹੋ। ਸੋ ਇਸ ਤੋਂ ਬਾਅਦ ਫਿਰ ਆਪਾਂ ਜਿਹੜੀ WSP ਦੀ ਗੱਲਬਾਤ ਆ ਉਹਦੇ ਲਈ ਭਾਈ ਸ਼ਾਮ ਸਿੰਘ ਹੁਣਾਂ ਨੂੰ ਬੇਨਤੀ ਕਰਾਂਗੇ। ਆਓ ਜੀ ਭਾਈ ਈਸ਼ਰ ਸਿੰਘ ਜੀ ਹੁਣਾਂ ਨੂੰ, ਨਾਲੇ ਮਾਫੀ ਵੀ ਮੰਗਦੇ ਥੋੜਾ ਡਿਲੇ ਹੋਣ ਕਰਕੇ। ਸੋ ਭਾਈ ਈਸ਼ਰ ਸਿੰਘ ਜੀ 5-7 ਮਿੰਟ ਦੇ ਲਈ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। परम सत्कारयोग सतगुरु सच्चे पातशाह जी की साजी निवाजी गुरु साध संगत जी साहिबां की पावन पवित्र फतेह प्रवान करनी जी। वाहिगुरू जी का खालसा वाहिगुरू। बहुत ही खुशी वाली गल है कि जो नींह गुरु नानक देव सच्चे पातशाह जी ने रखी है वो राज योग दी है।
ਰਾਜਯੋਗ ਅਸੀਂ ਹੁਣੇ ਹੀ ਨਹੀਂ ਮੰਗ ਰਹੇ, ਨਹੀਂ ਰੱਖੀ ਹੈ। ਗੁਰੂ ਨਾਨਕ ਦੇਵ ਜੀ ਸਾਹਿਬ ਜੀ ਤੋਂ ਲੈ ਕੇ ਕਨਸਟੀਟਿਊਸ਼ਨ ਤਿਆਰ ਕਰਦਿਆਂ 239 ਇਅਰਸ ਲੱਗੇ। ਉਹ ਜੋ ਕਨਸਟੀਟਿਊਸ਼ਨ ਹੈ ਸਾਡੇ ਕੋਲ ਆਲਰੇਡੀ ਤਿਆਰ ਹੈ। ਅਸੀਂ ਉਹਨੂੰ ਮੰਨ ਕੇ ਜੇ ਚੱਲਾਂਗੇ ਤੇ ਸਾਡਾ ਘਰ ਆਪਣੇ ਆਪ ਬਣਨਾ ਹੈ। ਉਹ ਕਨਸਟੀਟਿਊਸ਼ਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਮਈ 1606 ਤੱਕ 227 ਸਾਲ ਕਨਸਟੀਟਿਊਸ਼ਨ ਨੂੰ ਕੰਪਾਈਲ ਕਰਦਿਆਂ ਲੱਗ ਗਏ। ਫਿਰ ਮੀਰੀ ਤੇ ਪੀਰੀ ਦੀ ਜਿਹੜੀ ਸਿਧਾਂਤ ਸੀ ਮਹਾਰਾਜ ਨੇ ਸਾਹਮਣੇ ਕਨਸਟੀਟਿਊਸ਼ਨ ਨੂੰ ਰੱਖਿਆ, ਵਿਧਾਨ ਨੂੰ ਰੱਖਿਆ ਤੇ ਮੂਹਰੇ ਤਖਤ ਬਣਾਇਆ ਕਿ ਇਸ ਵਿਧਾਨ ਅਨੁਸਾਰ ਇਹ ਰਾਜ ਚੱਲੇਗਾ। ਯਾਦ ਰੱਖਣਾ ਜੀ, ਇਹ ਹੁਣੇ ਤੋਂ ਨਹੀਂ ਸ਼ੁਰੂ ਹੋਇਆ। ਸਾਡੇ ਅਗੇਂਸਟ ਉਸ ਵੇਲੇ ਤੋਂ ਹੀ ਬ੍ਰਾਹਮਣ ਅਗੇਂਸਟ ਹੋ ਗਏ ਸਨ, ਜਿਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਹਰਿਦੁਆਰ ਜਾ ਕੇ ਪੁੱਠਾ ਪਾਣੀ ਪਾਇਆ ਸੀ। ਮਹਾਰਾਜ ਨੇ ਤਾਂ ਸਿੱਧਾ ਪਾਇਆ ਸੀ, ਉਹਨਾਂ ਵਾਸਤੇ ਪੁੱਠਾ ਸੀ। ਉਦੋਂ ਤੋਂ ਸਾਡੇ ਖਿਲਾਫ ਨੇ, ਹੁਣ ਤਾਈਂ ਚੱਲੇ ਆ ਰਹੇ ਨੇ ਤੇ ਚੱਲੇ ਰਹਿਣਗੇ। ਇਹ ਤਾਂ ਹੁਣ ਸਾਨੂੰ ਆਪਣੇ ਫੁੱਟਸਟੈਪਸ ਨਾਪਣੇ ਨੇ ਕਿ ਅਸੀਂ ਕਿਵੇਂ ਆਪਣੇ ਆਪ ਨੂੰ ਸੰਭਾਲ ਕੇ ਚੱਲਣਾ ਹੈ ਤੇ ਅਸੀਂ ਕਿਵੇਂ ਉਹਨਾਂ ਤੋਂ ਅੱਗੇ ਲੰਘਣਾ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਇੱਕ ਬਹੁਤ ਵੱਡਾ ਢਾਂਚਾ ਬਣਾਇਆ, ਖਾਲਸਾ ਪੰਥ ਸਾਜਿਆ ਗਿਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ 1707-8 ਵਿੱਚ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਿੱਤੀ ਗਈ। ਮਹਾਰਾਜ ਨੇ ਆਗਿਆ ਕੀਤੀ, ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਬਸ ਇਹਨੂੰ ਤੁਸੀਂ ਆਪਣਾ ਗੁਰੂ ਬਣਾ ਕੇ ਚੱਲਿਓ, ਇਸ ਦੀ ਸੇਧ ਲੈ ਕੇ ਚੱਲਿਓ, ਤੁਸੀਂ ਅੱਗੇ ਤੁਰਦੇ ਜਾਓਗੇ। ਸੋ ਸਿੱਖ ਸਖਾ ਬੰਦਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ। ਇਹ ਵਿਧਾਨ ਸੁਣਿਓ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਜੋ ਵਿਧਾਨ ਬਣਾਇਆ ਸੀ, ਬੰਦਾ ਬਹਾਦਰ ਲੈ ਕੇ ਤੁਰਿਆ ਲੈ ਕੇ ਅੱਗੇ। ਖਾਲਸਾਈ ਫੌਜਾਂ ਗਈਆਂ। ਅੱਜ ਜਿੰਨੀਆਂ ਵੀ ਜ਼ਮੀਨਾਂ ਪੰਜਾਬ ਦੇ ਵਿੱਚ ਸਾਡੇ ਕੋਲ ਹੈਗੀਆਂ ਨੇ, ਇਹ ਬੰਦੇ ਬਹਾਦਰ ਸਾਹਿਬ ਦੀ ਦਿੱਤੀਆਂ ਹੋਈਆਂ ਨੇ। ਸਿਰਫ 6 ਸਾਲਾਂ ਵਿੱਚ ਜਾਂ 8 ਲਗਾ ਲਓ, ਕਿਉਂਕਿ 1716 ਵਿੱਚ 9 ਜੂਨ ਨੂੰ ਆਪ ਜੀ ਸ਼ਹੀਦ ਕਰ ਦਿੱਤੇ ਗਏ ਸੀ। ਉਦੋਂ ਤੱਕ ਖਾਲਸਾ ਰਾਜ ਸਥਾਪਿਤ ਹੋ ਚੁੱਕਿਆ ਸੀ, ਪਰ ਉਸ ਤੋਂ ਉਪਰੰਤ ਮਿਸਲਾਂ ਖੜੀਆਂ ਹੋਈਆਂ। ਮਹਾਰਾਜਾ ਰਣਜੀਤ ਸਿੰਘ ਤੱਕ ਰਾਜ ਆਇਆ। ਅਸੀਂ ਰਾਜ ਸੰਭਾਲ ਕਿਉਂ ਨਹੀਂ ਸਕੇ? ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸ਼ਰਾਬੀ ਹੋ ਗਿਆ ਸੀ, ਕੁਕਰਮੀ ਹੋ ਗਿਆ ਸੀ, ਤੇ ਨਾਲ ਉਸਨੇ ਡੋਗਰੇ ਰੱਖ ਲਏ ਸੀ। ਇਹੀ ਬ੍ਰਾਹਮਣ ਸਨ ਜਿਨ੍ਹਾਂ ਨੇ ਉਸਦਾ ਰਾਜ, ਉਹਦੇ ਪੁੱਤਰ ਸਭ ਖਤਮ ਕਰਤੇ। ਯਾਦ ਰੱਖੋ, ਹਿਸਟਰੀ ਭੁੱਲਿਓ ਨਾ। ਸਾਡੇ ਮੂਹਰੇ ਹਿਸਟਰੀ ਨੂੰ ਲੈ ਕੇ ਤੁਰੇ ਹੋ ਤੁਸੀਂ। ਇਹੀ ਡੋਗਰਿਆਂ ਨੇ ਦਰਬਾਰ ਸਾਹਿਬ ਦੇ ਉੱਤੇ ਮਹਾਰਾਜ ਦੀਆਂ ਬੀੜਾਂ ਲਖਵਾਈਆਂ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਉੱਥੇ ਡੋਗਰਿਆਂ ਦਾ ਵੀ ਬੁੰਗਾ ਹੁੰਦਾ ਸੀ, ਗੁਲਾਬ ਸਿੰਘ ਦਾ 72 ਬੁੰਗੇ ਸਨ। ਸੋ ਸੱਤ ਕਰਕੇ ਜਾਣਨਾ, ਸਾਡੇ ਨਾਲ ਅਨਿਆਏ ਹੁੰਦਾ ਰਿਹਾ, ਅਸੀਂ ਸੰਭਾਲਦੇ ਨਹੀਂ ਰਹੇ। ਅਸੀਂ ਖਾਂਦੇ ਪੀਂਦੇ ਜਿਵੇਂ ਹੁਣ ਬੈਠੇ ਆ ਨਾ ਜੀ, ਐਵੇਂ ਜੇਕਰ ਸਾਡੀ ਕੌਮ ਚੱਲਦੀ ਆ ਰਹੀ ਸੀ, ਅਸੀਂ ਸੰਭਾਲ ਨਹੀਂ ਪਾਏ। ਉਹਨਾਂ ਡੋਗਰਿਆਂ ਨੂੰ ਅੰਗਰੇਜ਼ਾਂ ਨੇ ਖਰੀਦਿਆ। ਮਹਾਰਾਜਾ ਰਣਜੀਤ ਸਿੰਘ ਨੂੰ ਉਹਨਾਂ ਨੇ ਖਤਮ ਕੀਤਾ, ਬੱਚੇ ਖਤਮ ਕੀਤੇ, ਜ਼ਹਿਰ ਦਿੰਦੇ ਰਹਿੰਦੇ ਸਨ ਉਹਨਾਂ ਨੂੰ। ਧਿਆਨ ਰੱਖਣਾ ਜੀ, ਹੋਰ ਕੋਈ ਵੜ ਨਹੀਂ ਸਕਦਾ ਸੀ ਗੁਲਾਬ ਸਿੰਘ ਦੇ ਇਲਾਵਾ, ਪ੍ਰਾਈਮ ਮਿਨਿਸਟਰ ਸੀ ਇਹ। ਇਸ ਤੋਂ ਬਾਅਦ ਟ੍ਰੀਟੀਆਂ ਸੈਂਕਸ਼ਨ ਹੋਈਆਂ। ਗੁਲਾਬ ਸਿੰਘ ਨੂੰ ਕਸ਼ਮੀਰ ਦਿੱਤਾ ਗਿਆ 75 ਲੱਖ ਵਿੱਚ। ਸਾਡਾ ਖਾਲਸਾ ਰਾਜ ਉਦੋਂ ਖਤਮ ਹੋਇਆ। ਧਿਆਨ ਰੱਖਿਓ, ਡਿੱਗਦਿਆਂ ਅਸੀਂ ਇੱਥੇ ਤੱਕ ਡਿੱਗ ਪਏ ਕਿ 78 ਦਾ ਜਿਹੜਾ 13 ਅਪ੍ਰੈਲ ਦਾ ਸਾਡੇ ਮੂਹਰੇ ਸਾਕਾ ਹੋਇਆ, ਇਹ ਤੁਹਾਡੇ ਮੂਹਰੇ ਆਪ ਹੈ, ਜਿੱਥੋਂ ਫਿਰ ਅਸੀਂ ਫੇਰ ਖੜੇ ਹੋਏ ਹਾਂ। ਹੁਣ ਵੀ ਧਿਆਨ ਰੱਖਿਓ, ਸਾਡੇ ਵਿੱਚ ਸਬੋਟੇਜ ਹੋਏਗਾ, ਸਾਡੇ ਵਿੱਚ ਲੋਕ ਵਾੜੇ ਜਾਣਗੇ। ਹੌਲੀ ਹੌਲੀ ਇਹ ਦਸਤਾਰਾਂ ਸਜਾ ਕੇ ਅੰਮ੍ਰਿਤ ਛਕ ਕੇ ਸਾਡੇ ਵਿੱਚ ਵੜਨਗੇ।
ध्यान रखियो, सानू बहुत सुचेत होकर अगे तुरना पैना। जिन्ने डोगरे सन वो पग्गां बन्नदे सन, दस्तारां उन्होंने जां दाढ़ी केस रखिया होया सी, ते ओह जदों पाकिस्तान तो इन्हां ने कश्मीर खोया, कश्मीर लिया मुसलमानां तो कश्मीर लिया, उस तो बाद उतों के मुसलमान कश्मीर उदों तक डरते रहे यही समझ के कि सिख ने तां इन्ना चिर अंग्रेज उत्थे इन्हां नूं टिका पाया। जदों भुलेखा उतरिया ना कि ये सिख नहीं हैं, इन्हां दे खिलाफ हो गए शेख अब्दुल्ला वर्गे, इन्हां दे खिलाफ खड़े हुए। सो ख्याल करियो, डोगरियां ने सिखां दी हिस्टरी खत्म करती, बिल्कुल खत्म करती। दास PhD कर रहा है इस वेले आर्टिकल 370 ते, इन्हां दी बहुत सारी किताबां दास ने पढ़ियां ने। दास 15 साल टाड़ा दे अंदर खालिस्तान दे केस दे अंदर 15 साल दास ने हैदराबाद विच गुजारे ने। 15 साल आप अपना केस लड़िया, साडे बंदे खरीदे गए, जज खरीदे गए। जज ने सातों पैसे मंगण की कोशिश की कि तुहानूं छड्ड देंगे। मैं कहा जी तुसीं मैनूं की छड्डोगे, तुसीं मैनूं टंग दिओ। इन्हां ने उस जज नूं इन्ना साडे खिलाफ किया कि सानूं उन्हां ने सज़ा देती। उस जज के खिलाफ फिर असीं खड़े होए, जज नूं 3 साल की सज़ा दवाई, दास ने दवाई। दास तुहाडे मूहरे एक बेनती करदा है कि असीं बहुत संघर्षां विच दी लंघे हैं, बहुत संघर्षां विच दी। ये कोई मजाक नहीं है। साडे विच ऐसे सिंह बैठे ने, असीं हाले जेलों चों बाहर नहीं आउणा चाहुंदे सी। वो कहंदे भाई साहब किसी ना किसी तरीके नाल बाहर आओ ताकि आपां कुछ ना कुछ होर काम करिए। सो दूर अंदेशी रखियो। गुरु नानक देव जी सच्चे पातशाह जी का यह राज योग का जिहड़ा सबक है, दास तुहाडे मूहरे कुछ शब्द रख रहा गुरु ग्रंथ साहिब जी तो। गुरु नानक देव सच्चे पातशाह कब कल सुजस गावो गुरु नानक राज योग जिन माने। गुरु नानक साहब का होर शब्द सुनियो, हर नाम रसक नानक गुर राज योग तै मान्यो। भट्ट कह रहे हैं, कौन किनू कह रहे हैं? नानक पातशाह। लैना जी का सुनियो, गुर जगत फिरनीस अंग्रियो राज योग लहना करे। समय हो गया साडा, कोई गल नहीं, पर दास इस गल कारण खड़ा है। सरबत खालसा विच भी दास बोलिया सी, साडा मकसद यह है कि तुसी इस वर्ल्ड सिख पार्लीमेंट नूं बहुत अच्छे तरीके नाल लैके तुरियो। कूड़ निखुट्टे नानका ओड़क सच रही। गुरु ग्रंथ साहिब जी ने कॉन्स्टिट्यूशन मान लो कि साडा विधान गुरु जी है। महाराज कहते गुरु गुरु गुर करमन मोर, गुरु बिना मैं सिख दा गुरु तो बिना कोई नहीं है, याद रखना है। सो कॉन्स्टिट्यूशन साडा बनया होया है जी। सानू कोड नूं पढ़न दी लोड़ है, इंप्लीमेंट करन दी लोड़ है, नाल सिंसीयरली महाराज ने इस गल नूं याद रखियो। सो सिख सखा बंदप है पाई, जे गुर के भाने विच आवे, अपने भाने जो चले भाई विछड़ चोट। सो इतने शब्द स्वीकार करियो। दास चाहुंदा है कि ऐसा कदम हुण जिहड़ा तुहानूं मौका मिलिया उन्हें छड्डियो ना, बहुत फूक फूक के कदम रखियो। जिमें महाराज दे 227 साल 1606 तक लग गए, हुण सानू 2018 तक 337 साल हो गए। 1606 तो लैके असी होर अपना समय ना गवाइए, बहुत अच्छे तरीके नाल इस नूं लैके तुरना। सिंसीयर बंदे नूं चुन लो, सिंसीयर बंदे नूं अगे लैके रखियो। साडी इंटैलीजेंस होनी चाहिए। जिस बंदे नूं चुनो ਉਹਦੇ ਪਿੱਛੇ ਪਹਿਲਾਂ पूरी इंटैलीजेंस पिंड तक लैके जाओ। उसनूं देखो कित्थे कित्थे ਇਹਦੇ कदम रखे हुए ने, कित्थे कित्थे इनवॉल्वमेंट हो सकती है ਇਹਦੀ। जे तुहानूं जरा रत्ती मात्र भी शक है, ਉਹਨੂੰ हथ जोड़ दिओ, प्यार नाल जोड़ दिओ कि भाई ਅਸੀਂ तेरे नाल प्यार करते हैं, पर ਤੈਨੂੰ एडमिनिस्ट्रेशन च नहीं लै सकते। ਇਹ ਤੁਹਾਡੇ ਚਰਨਾਂ 'ਚ ਬੇਨਤੀ है, बड़े प्यार नाल ਚੱਲਿਓ जी, मिल के ਚੱਲਿਓ। महाराज कहते हैं भाई आए मिल गुरसिख आए मिल, तू मेरे गुरु के प्यारे। सो इतने शब्द प्रवान करियो। सर्व संगतां दा धन्नवाद। वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह। बहुत बहुत धन्नवाद भाई ईश्वर सिंह जी होना दा, बड़े बड़े बल्ले विचार आप जी नाल सांझे कीते। सो
ਸੋ ਭਾਈ ਸੁਰਿੰਦਰ ਸਿੰਘ ਜੀ ਹੁਣੀ ਕਾਫੀ ਚਿਰ ਤੋਂ ਵੀ ਵੇਟ ਕਰ ਰਹੇ ਨੇ। ਸਿਰਫ ਇੱਕ ਭਾਈ ਸਾਹਿਬ ਨੂੰ ਆਪਾਂ 2 ਮਿੰਟ ਦਾ ਸਮਾਂ ਦੇ ਕੇ ਤੇ ਫਿਰ ਭਾਈ ਸੁਰਿੰਦਰ ਸਿੰਘ ਜੀ ਆਉਂਦੇ ਨੇ। ਭਾਈ ਗੁਰਦੇਵ ਸਿੰਘ ਜੀ ਮਾਨ ਸ਼ਿਆਟਲ ਵਾਸ਼ਿੰਗਟਨ ਤੋਂ ਸਿਰਫ 1-2 ਮਿੰਟ ਦੇ ਵਿੱਚ ਆਪ ਜੀ ਨਾਲ ਫਤਿਹ ਸਾਂਝੀ ਕਰਨੀ ਚਾਹੁੰਦੇ ਨੇ। ਬਾਕੀ ਡਿਟੇਲ ਦੇ ਵਿੱਚ ਉਹ ਜਿਹੜੀ ਗੱਲਬਾਤ ਹੋਏਗੀ ਫਿਰ ਉਹ ਕੱਲ ਨੂੰ ਆਪ ਜੀ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਸਾਂਝ ਪਾ ਸਕਦੇ ਹਾਂ। ਭਾਈ ਗੁਰਦੇਵ ਸਿੰਘ ਜੀ ਮਾਨ ਸ਼ਿਆਟਲ ਤੋਂ ਜੀ 1-2 ਮਿੰਟ ਦੇ ਲਈ ਬੇਨਤੀ ਹੈ ਜੀ ਇਹਨਾਂ ਨੂੰ ਸੰਗਤਾਂ ਦੇ ਨਾਲ ਆਪਣੀ ਸਾਂਝ ਪਾਉਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਫਤਿਹ ਦਾ ਜਵਾਬ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੀ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਜੇ ਮੈਂ ਕਹਾਂ ਗੁਰੂ ਮਹਾਰਾਜ ਨੇ ਉਹਨਾਂ ਨੂੰ ਸੱਦਾ ਦਿੱਤਾ ਜਾਗਦੀ ਜ਼ਮੀਰ ਵਾਲਿਆਂ ਨੂੰ, ਉਹ ਅੱਜ ਆਪਾਂ ਇਕੱਠੇ ਹੋਏ ਆ ਤੇ ਉਹ ਇੱਕ ਇੰਨਾ ਇੰਪੋਰਟੈਂਟ ਕਦਮ ਜਿਹੜਾ ਆ ਵਰਲਡ ਸਿੱਖ ਪਾਰਲੀਮੈਂਟ ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡਾ ਕਦਮ ਆ। ਗੁਰੂ ਮਹਾਰਾਜ ਸਾਨੂੰ ਸਾਰਿਆਂ ਨੂੰ ਬਲ ਬਖਸ਼ਣ, ਅਸੀਂ ਚੜ੍ਹਦੀ ਕਲਾ ਦੇ ਵਿੱਚ ਇਸ ਜਿਹੜਾ ਕਾਰਜ ਆ ਜਿਹੜਾ ਬੀੜਾ ਚੁੱਕਿਆ ਸਾਡੀ ਇਹ ਵੀਰਾਂ ਨੇ ਚੜ੍ਹਦੀ ਕਲਾ ਦੇ ਵਿੱਚ ਇਹ ਉਹਨੂੰ ਪੂਰਾ ਕਰ ਸਕਣ। ਆਪਾਂ ਸਾਰੇ ਜਣੇ ਇਹਨਾਂ ਦਾ ਸਹਿਯੋਗ ਦੇਵਾਂਗੇ। ਮੈਂ ਸਿਰਫ ਇੰਨੀ ਗੱਲ ਕਰਨੀ ਚਾਹੁੰਦਾ, ਜਿਹੜੇ ਲੋਕ ਜਦੋਂ ਆਪਾਂ ਜਾਗਦੀ ਜ਼ਮੀਰ ਦੀ ਗੱਲ ਕਰਦੇ ਆ, ਜਿਹੜੇ ਲੋਕ ਕਹਿੰਦੇ ਆ ਜੀ ਅਸੀਂ ਸਿੱਖਾਂ ਲਈ ਆਹ ਲੈ ਲਿਆ, ਦਿੱਲੀ ਦੇ ਵਿੱਚ ਆਹ ਕਰ ਦਿੱਤਾ, ਪੰਜਾਬ ਦੇ ਵਿੱਚ ਆਹ ਕਰ ਦਿੱਤਾ, ਉਹ ਆਪਾਂ ਸਾਰੇ ਭਲੀ ਭਾਂਤ ਜਾਣਦੇ ਆ। ਭਾਈ ਮਨੀ ਸਿੰਘ ਹੁਣਾਂ ਦੀ ਸ਼ਹੀਦੀ ਕਾਹਦਾ ਕਰਕੇ ਹੋਈ ਸੀ ਆਪਾਂ ਸਾਰੇ ਜਣੇ ਜਾਣਦੇ ਆ। ਭਾਈ ਮਨੀ ਸਿੰਘ ਹੁਣਾਂ ਦੀ ਸ਼ਹੀਦੀ ਬੰਦ ਕੱਟ ਕੇ ਇਸ ਕਰਕੇ ਕੀਤੀ ਗਈ ਸੀ ਵੀ ਦੀਵਾਲੀ ਦਾ ਪ੍ਰੋਗਰਾਮ ਰੱਖਿਆ ਸੀ, ਉਹ ਕੈਂਸਲ ਕੀਤਾ। ਉਦੋਂ ਬਾਅਦ ਜਿਹੜੇ ਮੁਗਲ ਸੀ ਉਹ ਭਾਈ ਸਾਹਿਬ ਕੋਲੋਂ ਜਿਹੜਾ ਟੈਕਸ ਸੀ ਜਾਂ ਜਜੀਆ ਸੀ ਉਹ ਮੰਗਦੇ ਸੀ ਤੇ ਉਹਨਾਂ ਨੇ ਉਹ ਦੇਣ ਤੋਂ ਇਨਕਾਰ ਕੀਤਾ ਸੀ, ਆਪਣਾ ਬੰਦ ਕਟਵਾਉਣ ਨੂੰ ਮਨਜ਼ੂਰ ਕੀਤਾ ਸੀ। ਇਹ ਮਰੀ ਜ਼ਮੀਰ ਵਾਲੇ ਲੋਕ ਜਿਹੜੇ ਆ, ਇਸ ਬਾਹਮਣ ਦੀ ਇਹ ਨਹੀਂ ਗੱਲ ਬਈ ਉਹ ਇਹ ਗੱਲ ਕਹਿਣ ਬਈ ਅਸੀਂ ਉਹਨਾਂ ਦੇ ਨਾਲ ਲੜਨਾ ਜਾਂ ਕੁਝ ਵੀ ਨਾ ਕਰਨ, ਕਮ ਸੇ ਕਮ ਇਸ ਚੀਜ਼ ਨੂੰ ਮੰਨ ਲੈਣ ਬਈ ਅਸੀਂ ਉਹਨਾਂ ਦੇ ਗੁਲਾਮ ਆ, ਸਿੱਖ ਕੌਮ ਗੁਲਾਮ ਆ। ਆਪਾਂ ਨੂੰ ਉਹਨਾਂ ਤੇ ਇਤਰਾਜ਼ ਤਾਂ ਆ ਵੀ ਉਹ ਇਹ ਨਹੀਂ ਮੰਨਦੇ ਵੀ ਅਸੀਂ ਗੁਲਾਮ ਆ। ਉਹਦਾ ਸ਼ਰੇਆਮ ਜਿਹੜਾ ਉਹਨਾਂ ਦੀ ਮਰੀ ਜ਼ਮੀਰ ਦਾ ਸਬੂਤ ਇਹ ਆ ਬਈ ਦਰਬਾਰ ਸਾਹਿਬ ਤੋਂ ਜਿਹੜਾ ਪੁਰਾਣੀ ਜਾਵੇ ਲੱਖਾਂ ਪੁਰਾਣੀ ਜਿਹੜੇ ਹਰ ਰੋਜ਼ ਪ੍ਰਸ਼ਾਦਾ ਛਕਦੇ ਆ ਤੇ ਕਰੋੜਾਂ ਰੁਪਏ ਜਿਹੜਾ GST ਦਾ ਟੈਕਸ ਆ ਉਹ ਉਹਦੇ ਤੇ ਲਾਇਆ ਗਿਆ। ਤੇ ਜਿਹੜਾ ਬਾਕੀ ਜਿਹੜੇ ਇੱਕ ਅੱਧੇ ਮੰਦਿਰ ਦੇ ਵਿੱਚ ਜਾਂ 2 ਮੰਦਿਰਾਂ ਦੇ ਵਿੱਚ ਪ੍ਰਸ਼ਾਦੇ ਦੀ ਸੁਵਿਧਾ ਹੈਗੀ ਆ, ਉੱਥੇ GST ਨਹੀਂ ਗਈ। ਇੱਥੋਂ ਆਪਾਂ ਜਾਣ ਸਕਦੇ ਆ ਵੀ ਅਸੀਂ ਗੁਲਾਮ ਆ। ਉਹ ਲੋਕ ਜਿਹੜੇ ਆ ਸਿਰਫ ਤੇ ਸਿਰਫ ਮੋਦੀ ਸਾਹਿਬ ਜਾਂ ਫਲਾਨਾ ਸਾਹਿਬ ਜੀ ਤੁਸੀਂ ਆਪਣਾ GST ਵਾਪਸ ਲੈ ਲਓ, ਪਰ ਇਹ ਜਿਹੜੀ ਗੱਲ ਆ ਇਹ ਸਾਡੇ ਗੁਲਾਮੀ ਦੀ ਨਿਸ਼ਾਨੀ ਆ। ਸਾਨੂੰ ਚੜ੍ਹਦੀ ਕਲਾ ਦੇ ਵਿੱਚ ਸਿੱਖ ਪਾਰਲੀਮੈਂਟ ਬਣਾ ਕੇ ਉਹਨਾਂ ਦੀ ਕੱਲੀ ਗੱਲ ਦਾ ਜਵਾਬ ਦੇਣਾ ਚਾਹੀਦਾ। ਜਿਹੜੇ ਸਾਡੇ ਨਾਲ ਸਾਨੂੰ ਆਪਣਾ ਸਿੱਖ ਰਾਜ ਜਿਹੜਾ ਆ ਖਾਲਿਸਤਾਨ ਉਹਦੀ ਜਿਹੜੀ ਸਾਡੀ ਕਾਇਮੀ ਆ ਉਹ ਕਰਨ ਤੇ ਸਾਨੂੰ ਸੁਹਿਰਦ ਹੋਣਾ ਚਾਹੀਦਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਤ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਭਾਈ ਸਾਹਿਬ ਹੁਣਾਂ ਦਾ ਬਹੁਤ ਬਹੁਤ। ਬੇਨਤੀ ਕਰਦੇ ਹਾਂ ਭਾਈ ਸੁਰਿੰਦਰ ਸਿੰਘ ਹੁਣਾਂ ਨੂੰ, ਟਾਕਿੰਗ ਪੰਜਾਬ ਤੇ ਜਰਨਲਿਸਟ ਤੇ ਮੀਡੀਆ ਦੇ ਨਾਲ ਰਿਲੇਟਡ ਲੰਬੇ ਸਮੇਂ ਤੋਂ ਤੁਸੀਂ ਇਹਨਾਂ ਨੂੰ ਦੇਖਿਆ, ਸੋ ਆਓ ਜ਼ਿਆਦਾ ਸਮਾਂ ਨਾ ਵੇਸਟ ਕਰਦੇ ਹੋਏ ਭਾਈ ਸਾਹਿਬ ਨੂੰ 4 ਤੋਂ 5 ਮਿੰਟ ਦਾ ਸਮਾਂ ਆਪਾਂ ਇਹਨਾਂ ਦੇ ਵਿਚਾਰ ਸੁਣਦੇ ਹਾਂ। ਇਸ ਤੋਂ ਬਾਅਦ WSP ਦੇ ਰਿਲੇਟਡ ਭਾਈ ਸ਼ਾਮ ਸਿੰਘ ਜੀ ਹੁਣਾਂ ਨੂੰ ਬੇਨਤੀ ਆ ਕਿ ਉਹ ਰੈਡੀ ਰਹਿਣ WSP ਦੇ ਰਿਲੇਟਡ ਢਾਂਚੇ ਦੇ ਉੱਤੇ ਤੇ ਬਾਕੀ ਇੰਪਲੀਮੈਂਟੇਸ਼ਨ ਡਿਵੈਲਪਿੰਗ ਤੇ ਡਿਸੀਜਨਸ ਵਗੈਰਾ ਦੇ ਵਗੈਰੇ ਆਪਾਂ ਗੱਲ ਕਰਨੀ ਆ। ਸੋ ਉਹਦੇ ਲਈ ਆਪ ਜੀ ਦਾ ਅਗੇਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੇ ਸੁਚੱਜੇ ਢੰਗ ਦੇ ਨਾਲ ਆਪ ਜੀ ਨੇ ਬੜੇ ਲੰਬੇ ਸਮੇਂ ਤੋਂ ਇਸ ਕਾਨਫਰੰਸ ਨੂੰ ਸੁਣਿਆ ਤੇ ਹਜੇ ਵੀ ਤੁਸੀਂ ਉੱਦਾਂ ਹੀ ਬਣੇ ਹੋਏ ਹੋ। ਸੋ ਬਹੁਤ ਬਹੁਤ ਧੰਨਵਾਦ ਜੀ। ਭਾਈ ਸੁਰਿੰਦਰ ਸਿੰਘ ਜੀ, ਟਾਕਿੰਗ ਪੰਜਾਬ ਜਰਨਲਿਸਟ, ਆਪ ਜੀ ਦੇ ਸਾਹਮਣੇ 4 ਤੋਂ 5 ਮਿੰਟ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਇੱਥੇ ਬੈਠੇ ਨੇ ਸੱਜਣ ਸਾਰਿਆਂ ਨੂੰ
ਤੇ ਕੁਛ ਇੱਕ ਅੱਧਾ ਇਦਾਂ ਦਾ ਵੀ ਹੋਊਗਾ ਜਿਹੜਾ ਦੁਨਿਆਵੀ ਸਰਕਾਰਾਂ ਦੇ ਅਧੀਨ ਕੰਮ ਕਰ ਰਿਹਾ, ਉਸ ਮਨੋਰਥ ਨੂੰ ਲੈ ਕੇ ਮਨ ਦੇ ਵਿੱਚ ਉਹ ਇੱਥੇ ਆਇਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਕਾਰਾ ਕੋਈ ਗਜਾਇਓ ਨਾ, ਕਿਉਂਕਿ ਇਦਾਂ ਦੀ ਕੋਈ ਪ੍ਰਾਪਤੀ ਨਹੀਂ ਹੈਗੀ ਤੇ ਅਸੀਂ ਪੀੜਤ ਕੌਮ ਹੈ। ਉਹ ਐਡਵੋਕੇਟ ਸਾਹਿਬ ਗੱਲ ਕਰ ਰਹੇ ਸੀ ਕਿ 36 ਕੇਸ ਪਾਏ ਭਾਈ ਹਵਾਰਾ ਤੇ ਕਿਸੇ ਨੇ ਜਕਾਰਾ ਗਜਾਤਾ ਵੀ 36 ਕੇਸ ਹੋਈ, ਪ੍ਰਾਪਤੀ ਕਾਦੀ ਹੋਈ? ਤੇ ਸੋ ਆਪਾਂ ਧਿਆਨ ਰੱਖਣਾ, ਇਹ ਜਾਂ ਤਾਂ ਜਦੋਂ ਸ਼ਹਾਦਤ ਦੇਣ ਜਾਈਏ ਉਦੋਂ ਜਕਾਰਾ ਗਜਾਈਏ, ਜਾਂ ਸਾਨੂੰ ਕੋਈ ਪ੍ਰਾਪਤੀ ਹੋਵੇ ਉਦੋਂ ਜਕਾਰਾ ਗਜਾਈਏ। ਦਰਦ ਹੈ, ਦਰਦ ਨੂੰ ਵਧਣ ਦਿਓ। ਜਿੰਨਾ ਦਰਦ ਵਧੂਗਾ ਉਨੀ ਅਸੀਂ ਕੋਈ ਬੇਬਲਤਾ ਦੇ ਨਾਲ ਕੋਈ ਚੀਜ਼ ਲਿਖਾਂਗੇ, ਕੋਈ ਪ੍ਰਾਪਤੀ ਵੱਲ ਅਸੀਂ ਅੱਗੇ ਵਧਾਂਗੇ। ਦਰਦ ਨੂੰ ਵਧਣ ਦਿਓ। ਦਿਲਾਂ ਦੇ ਡਾਕਟਰ ਇੱਥੇ ਹੋਣਗੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਇਸ ਗੱਲ ਦਾ। ਜਦੋਂ ਦਰਦ ਵੱਧ ਜਾਊਗਾ ਨਾ ਤਾਂ ਹੀ ਡਾਕਟਰ ਕੋਲ ਜਾਵਾਂਗੇ। ਸੋ ਡਾਕਟਰ ਬਹੁਤ ਬੈਠੇ ਨੇ ਇੱਥੇ ਤੇ ਗੱਲ ਦੋ ਧਾਰਾਵਾਂ ਦੀ ਇਹੋ ਜਿਹੀ ਕਰਨ ਲੱਗਿਆ ਮੈਂ 5 ਮਿੰਟ ਦਾ, ਜਦੋਂ 6 ਵਜ ਕੇ ਨਾ ਮੈਨੂੰ ਇਸ਼ਾਰਾ ਕਰ ਦਿਓ ਕਿ ਅਸੀਂ ਕਰਨਾ ਕੀ ਹੈ ਤੇ ਅਸੀਂ ਕੀਤਾ ਕੀ ਹੈ। 1992 ਤੋਂ ਬਾਅਦ ਪਿਛਲੇ 26 ਸਾਲਾਂ ਦੇ ਵਿੱਚ ਅਸੀਂ ਬੈਕਫੁੱਟ ਤੇ ਹਾਂ। ਸਾਡੀ ਲੀਡਰਸ਼ਿਪ ਜਿਹੜੀ ਦੋ ਤਰੀਕਿਆਂ ਨਾਲ ਸਾਡੇ ਉੱਤੇ ਥੋਪੀ ਗਈ, ਮੈਂ ਨਾਮ ਨਹੀਂ ਲਵਾਂਗਾ, ਉਹ ਸਾਨੂੰ ਨਿਚੋੜ ਰਹੀ ਹੈ ਲਗਾਤਾਰ। ਉਹਨੇ ਤੁਹਾਡਾ ਸ਼ੋਸ਼ਣ ਕੀਤਾ ਭਾਈ ਸਾਹਿਬ, ਤੁਹਾਡਾ ਵੀ ਸ਼ੋਸ਼ਣ ਕੀਤਾ ਪਿੱਛੇ ਬੈਠੇ ਹੋ ਜਿਹੜੇ। ਇਹ ਗੱਲ ਤੁਹਾਨੂੰ ਸੋਚਣੀ ਚਾਹੀਦੀ ਹੈ ਕਿ ਅਸੀਂ ਉਹਦੇ ਜਵਾਬ 'ਚ ਕੀ ਕੀਤਾ। ਅਸੀਂ ਸਿਰਫ ਉੱਚੀ ਆਵਾਜ਼ ਦੇ ਵਿੱਚ ਆਪਣੇ ਦਰਦ ਨੂੰ ਅਸੀਂ ਪੇਸ਼ ਕੀਤਾ, ਲੈ ਕੇ ਰਹਾਂਗੇ ਖਾਲਿਸਤਾਨ ਜੋਸ਼। ਜਦੋਂ ਗੋਰਾ ਨਾਲ ਗਾਰਡ ਜਾ ਰਿਹਾ ਹੁੰਦਾ ਨਾ ਨਿਊਯਾਰਕ ਦੀਆਂ ਗਲੀਆਂ 'ਚ ਉਸ ਚੀਜ਼ ਨੂੰ ਦੇਖਣ ਲਈ, ਉਹ ਸੋਚਦਾ ਪਤਾ ਨਹੀਂ ਕੋਈ ਕੱਪ ਕੁੱਪ ਜਿੱਤ ਕੇ ਆਏ ਨੇ। ਕਿ ਸਾਡੀ ਬਾਡੀ ਲੈਂਗੁਏਜ ਤਾਂ ਜਿੱਤਣ ਵਾਲੀ ਹੋ ਗਈ ਨਾ, ਅਸੀਂ ਤਾਂ ਪੀੜਤ। ਉਹ ਸਾਡੇ 2.5 ਲੱਖ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਦੇ, ਸਾਨੂੰ ਉੱਥੇ ਜ਼ੁਬਾਨ ਤੱਕ ਨਹੀਂ ਕੱਢਣ ਦਿੱਤੀ ਜਾ ਰਹੀ ਤੇ ਅਸੀਂ ਵਿਕਟਮ ਬਣ ਕੇ ਅਜੇ ਤੱਕ ਕੋਈ ਗੱਲ ਨਹੀਂ ਕੀਤੀ, ਪੀੜਤ ਬਣ ਕੇ। ਤੇ ਗੱਲਾਂ ਤਾਂ ਬਹੁਤ ਸੀ ਕਰਨ ਵਾਲੀਆਂ। ਇੱਕ ਗੱਲ ਇਹ ਹੈ ਕਿ ਅਸੀਂ ਦੋ ਧਾਰਾਵਾਂ ਦੀ ਜਿਹੜੀ ਗੱਲ ਕਰਨੀ ਹੈ ਨਾ ਮੈਂ, ਕਿ ਅਸੀਂ ਗਦਾਰਾਂ ਦੀ ਸ਼ਨਾਖਤ ਤਾਂ ਕਰ ਲੈਂਦੇ ਆ, ਬੜੀ ਜਲਦੀ ਭੁੱਲ ਜਾਂਦੇ ਆ ਉਹਨਾਂ ਨੂੰ। ਤੇ ਦੂਜੀ ਗੱਲ, ਅਸੀਂ ਦੁਸ਼ਮਣ ਦਾ ਹਾਲੇ ਤੱਕ ਪਰਦਾਫਾਸ਼ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ ਹੈਗੇ। ਬੜਾ ਕੁਝ ਕਿਹਾ ਬ੍ਰਾਹਮਣਵਾਦ ਤੇ ਬਾਦਲਾਂ ਤੇ, ਲੋਕ ਬੜੀ ਜਲਦੀ ਭੁੱਲ ਜਾਂਦੇ ਨੇ। ਆ ਬਾਦਲਾਂ ਨੇ ਸ਼੍ਰੋਮਣੀ ਕਮੇਟੀ ਫੇਰ ਜਿੱਤ ਜਾਣੀ ਹੈ। ਕਿਉਂ? ਕਿਉਂਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਨਤਮਸਤਕ ਹੈ ਆਪਣੀ ਰੂਹ ਤੋਂ, ਉਹ ਨਾ ਤਾਂ ਤੇਜਾ ਸਿੰਘ ਸਮੁੰਦਰੀ ਹਾਲ 'ਚ ਜਾ ਸਕਦਾ, ਨਾ ਵਿਧਾਨ ਸਭਾ 'ਚ ਜਾ ਸਕਦਾ ਤੇ ਨਾ ਲੋਕ ਸਭਾ 'ਚ ਜਾ ਸਕਦਾ। ਇਹ ਵਹਿਮ ਆ, ਭੁਲੇਖਾ ਕਿ ਏਦਾਂ ਬਦਲ ਦਾਂਗੇ ਉਦਾਂ ਬਦਲ ਦਾਂਗੇ। ਤੇ ਜਿਹੜਾ ਬੰਦਾ ਦਿੱਲੀ ਦੇ ਸੰਵਿਧਾਨ ਨੂੰ, ਮੈਡ-ਮੇਡ ਸੰਵਿਧਾਨ ਨੂੰ ਨਤਮਸਤਕ ਹੈ, ਉਹੀ ਸਾਰਾ ਕੁਝ ਕਰ ਸਕਦਾ। ਵਹਿਮ ਭੁਲੇਖੇ ਕੱਢ ਦਈਏ। ਗਦਾਰਾਂ ਦੀ ਸ਼ਨਾਖਤ, ਪ੍ਰਬੰਧਕ ਸਾਹਿਬਾਨ, ਵਰਲਡ ਸਿੱਖ ਪਾਰਲੀਮੈਂਟ ਦੀ ਗੱਲ ਜਿਹੜੀ ਚੱਲ ਰਹੀ ਹੈ, ਉਹਦੇ 'ਚ ਇਹ ਮੱਦ ਹੋਣੀ ਚਾਹੀਦੀ ਹੈ, ਉਹਦੇ 'ਚ ਪੁਆਇੰਟ ਹੋਣਾ ਚਾਹੀਦਾ ਕਿ ਗਦਾਰਾਂ ਦੀ ਸ਼ਨਾਖਤ ਕਰਨ ਲਈ, ਉਹਨਾਂ ਦੇ ਬਾਰੇ ਪ੍ਰਚਾਰ ਕਰਨ ਦੇ ਲਈ, ਲਗਾਤਾਰਤਾ ਬਰਕਰਾਰ ਰੱਖਣ ਦੇ ਲਈ ਇੱਕ ਵੱਖਰੀ ਕਮੇਟੀ ਹੋਣੀ ਚਾਹੀਦੀ ਹੈ। ਇੱਕ ਬ੍ਰਾਹਮਣ ਨੂੰ ਨੰਗਿਆ ਕਰਨ ਦੇ ਲਈ, ਬ੍ਰਾਹਮਣ ਦੇ ਖਿਲਾਫ ਨਹੀਂ, ਬ੍ਰਾਹਮਣ ਨੂੰ ਨੰਗਿਆ ਕਰਨ ਲਈ, ਉਹਨੂੰ ਐਕਸਪੋਜ਼ ਕਰਨ ਦੇ ਲਈ ਇੱਕ ਸਾਡੀ ਜ਼ਿਹਨੀਅਤ ਰੱਖਣ ਵਾਲੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਵਿਦਵਾਨ ਸੱਜਣਾ ਦੀ ਇੱਕ ਕਮੇਟੀ ਹੋਣੀ ਚਾਹੀਦੀ ਹੈ। ਵਰਲਡ ਸਿੱਖ ਪਾਰਲੀਮੈਂਟ ਤੋਂ ਅਲੱਗਾ, ਵਰਲਡ ਸਿੱਖ ਪਾਰਲੀਮੈਂਟ ਦੇ ਅਧੀਨ ਇਹ ਦੋ ਕਮੇਟੀਆਂ ਕੰਮ ਕਰਨ। ਗੱਲ ਕੇਪੀ ਗਿੱਲ ਦੀ ਤੁਸੀਂ ਸਾਰਿਆਂ ਨੇ ਕੀਤੀ। ਕੇਪੀ ਗਿੱਲ ਦਾ ਕਸੂਰ ਕੀ ਸੀ ਕਿ ਉਹਦੇ ਬਾਰੇ ਤੁਸੀਂ ਪ੍ਰਚਾਰ ਕੀਤਾ ਕਿ ਉਹਦੇ ਭੋਗ ਤੇ ਨਾ ਜਾਵੇ ਕੋਈ ਸਿੱਖ। ਕੋਈ ਨਹੀਂ ਗਿਆ ਹੈਗਾ। ਦੇਖੋ ਤੁਸੀਂ ਪ੍ਰਚਾਰ ਕੀਤਾ ਨਾ ਪ੍ਰਚਾਰ, ਕੋਈ ਨਹੀਂ ਗਿਆ। ਉਹ ਸਰਸੇ ਵਾਲੇ ਦਾ ਇੱਕ ਰਾਗੀ ਜਿਹਾ ਸੀ, ਉਹ ਲੈ ਗਏ। ਉਹ ਕੀ ਕਾਰਨ ਸੀ ਤੁਸੀਂ ਕੇਪੀ ਗਿੱਲ ਬਾਰੇ ਏਦਾਂ ਕੀਤਾ? ਇਸ ਕਰਕੇ ਕੀਤਾ ਕਿ ਕੇਪੀ ਗਿੱਲ 2.5 ਲੱਖ ਸਿੱਖ ਨੌਜਵਾਨਾਂ ਦਾ ਕਾਤਲ ਸੀ, ਬੀਬੀਆਂ ਦੀ ਬੇਪਤੀ ਲਈ ਜ਼ਿੰਮੇਵਾਰ ਸੀ। ਪਰ ਇੱਕ ਹੋਰ ਚੀਜ਼ ਸਾਡੇ ਕੋਲ 2.5 ਲੱਖ ਸਿੱਖ ਨੌਜਵਾਨਾਂ ਦੇ ਖੂਨ ਤੋਂ ਜ਼ਿਆਦਾ ਉੱਪਰ ਹੈ ਇੱਕ ਸਾਡੇ ਲਈ ਚੀਜ਼। ਤੁਸੀਂ ਅੱਜ ਇੱਥੋਂ ਆਹ ਚੀਜ਼ ਮੈਂ ਕਹਿ ਕੇ ਜਾ ਰਿਹਾ, ਕੱਲ ਨੂੰ ਪਤਾ ਨਹੀਂ ਟਾਈਮ ਮਿਲਣਾ ਕਿ ਨਹੀਂ ਬੋਲਣ ਦਾ।
ਇਹ ਚੀਜ਼ ਆਪਣੇ ਮਨਾਂ ਦੇ ਵਿੱਚ ਲੈ ਕੇ ਜਾਇਓ ਜੇ ਸਿੱਖ ਹੋ ਕਿ 2.5 ਲੱਖ ਸਿੱਖ ਨੌਜਵਾਨਾਂ ਦੇ ਖੂਨ ਤੋਂ ਵੀ ਇੱਕ ਉੱਪਰ ਚੀਜ਼ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਉਹ ਸਿੱਖੋ, ਉਹ ਗੁਰੂ ਗ੍ਰੰਥ ਸਾਹਿਬ ਦੇ ਉਸ ਪਾਵਨ ਸਾਡਾ ਈਸਟ ਜੋ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਪੋਥੀ ਪਰਮੇਸ਼ਰ का थान सब सिखन को हुक्म है गुरु मानियो ग्रंथ। उस गुरु ग्रंथ साहिब दे पत्रे नालियां च रुले ने, किहदे राज च रुले ने? बादलों के राज च। जे तुसी केपी गिल दे भोग ते जाण तो रोकिया ना सिखां नूं, ग्रंथी सिंघां नूं, पाठी सिंघां नूं, तां इह अज निश्चा करके लैके जाओ वर्ल्ड सिख पार्लीमेंट दे इस मिशन तो कि बादल जदों मरनगे ना उन्हां दे भोग ते भी कोई सिख ना जावे। ਤੇ ਮੈਨੂੰ ਲੱਗਦਾ ਮੇਰਾ ਸਮਾਂ ਪੂਰਾ ਹੋ ਗਿਆ। ਗੱਲਾਂ ਬਹੁਤ ਸੀ ਕਰਨ ਵਾਲੀਆਂ। ਇੱਕ ਗੱਲ ਸੀ ਕਿ ਅਸੀਂ ਸਿੱਖ ਮੀਡੀਆ ਦੀ ਗੱਲ ਕੀਤੀ। ਪਿਛਲੇ 26 ਸਾਲਾਂ 'ਚ ਮੈਂ ਦਿੱਲੀ ਮੀਡੀਆ ਦੇ ਵਿੱਚ ਰਹਿ ਕੇ ਕੰਮ ਕੀਤਾ। ਹਿੰਦੂ ਮੀਡੀਆ ਤੋਂ ਮੈਂ ਸਾਰਾ ਕੁਝ ਸਿੱਖਿਆ ਜੋ ਮੈਂ ਅੱਜ ਤੁਹਾਡੇ ਸਾਹਮਣੇ ਹੈਗਾ। ਢਿੱਲੋਂ ਸਾਹਿਬ, ਡਾਕਟਰ ਅਮਰਜੀਤ ਸਿੰਘ ਜੀ, ਚਾਹਲ ਸਾਹਿਬ, ਤੇ ਚਾਹਲ ਸਾਹਿਬ ਬਾਦਲ ਬਾਰੇ ਹੋਰ ਵੀ ਗੱਲਾਂ ਦੱਸਣਗੇ ਤੁਹਾਨੂੰ ਕਿ 1997 ਦੇ ਵਿੱਚ ਜਦੋਂ ਬਾਦਲ ਦੀ ਸਰਕਾਰ ਬਣੀ ਹੈ, ਜਲੰਧਰ ਦੇ PAP ਦੇ ਵਿੱਚ ਬਰਜਿੰਦਰ ਸਿੰਘ ਹਮਦਰਦ ਦੀ ਮੌਜੂਦਗੀ 'ਚ ਸੁਮੇਧ ਸੈਣੀ ਤੇ KP ਗਿੱਲ ਹੋਰਾਂ ਦੇ ਨਾਲ ਮੀਟਿੰਗ ਹੁੰਦੀ ਹੈ ਬਾਦਲ ਦੀ ਕਿ ਜਿਹੜਾ ਬਰਨਾਲਾ ਸਰਕਾਰ ਨੇ ਉਹ ਬਣਾਇਆ ਸੀ ਨਾ ਕਮਿਸ਼ਨ ਝੂਠੇ ਪੁਲਿਸ ਮੁਕਾਬਲਿਆਂ ਦੀ ਖੋਜ ਕਰਨ ਦੇ ਲਈ, ਉਹਦਾ ਭੋਗ ਪਾਇਆ ਜਾਵੇ ਤੇ ਸਾਡੇ ਜਿਹੜੇ ਪੁਲਿਸ ਮੁਕਾਬਲਿਆਂ 'ਚ ਸ਼ਾਮਲ ਨੇ ਅਫਸਰ ਉਹਨਾਂ ਦੇ ਕੇਸ ਪੰਜਾਬ ਸਰਕਾਰ ਲੜੇ। ਇਹ ਗੱਲ ਉੱਥੇ ਬਾਦਲ ਮੰਨਿਆ ਤੇ ਬਾਦਲ ਉਹ ਬੰਦਾ ਜਿਹਦੇ ਮੈਂ ਕਹਿੰਦਾ ਕਿ ਤੁਸੀਂ ਪੱਲੇ ਬੰਨ ਕੇ ਜਾਇਓ, ਪੱਗ ਦੇ ਲੜ ਨਾਲ ਬੰਨ ਲਿਓ। ਜਿਹਨੇ ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਜੱਜ ਨੇ ਜਿਹੜੇ ਨੇ, ਉਹਨੂੰ ਜਦੋਂ ਤਰੱਕੀ ਦੇ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਚੀਫ ਜਸਟਿਸ ਨਿਯੁਕਤ ਕੀਤਾ ਗਿਆ ਨਾ, ਉਹ ਜਦੋਂ ਦਿੱਲੀ ਤੋਂ ਸ਼ਤਾਬਦੀ ਐਕਸਪ੍ਰੈਸ ਰਾਹੀਂ ਚੰਡੀਗੜ੍ਹ ਆਇਆ, ਬਾਦਲ ਨੇ ਮੁੱਖ ਮੰਤਰੀ ਹੁੰਦਿਆਂ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਤੇ ਜਾ ਕੇ ਉਹਨੂੰ ਫੁੱਲਾਂ ਦੇ ਹਾਰ ਪਾ ਕੇ ਉਹਨੂੰ ਰਿਸੀਵ ਕੀਤਾ। ਤੇ ਇਹ ਗੱਲ ਆ ਮੀਡੀਆ ਦੀ। ਮੈਂ ਜਦੋਂ ਗੱਲ ਕਰਦਾ ਨਾ, ਮੈਂ ਹਿਊਸਟਨ ਵੀ ਗਿਆ ਸੀ, ਡਾਕਟਰ ਆਜ਼ਾਦ ਹੋਰੀ ਇੱਥੇ ਬੈਠੇ ਨੇ, ਸਪੂਰਨ ਸਿੰਘ ਹੋਰੀ, ਮੈਂ ਬਹੁਤ ਸਾਰੀਆਂ ਥਾਵਾਂ ਤੇ ਗਿਆ। ਇੱਕ ਗੱਲ ਬੜੇ ਸ਼ਰਮ ਨਾਲ ਕਹਿਣੀ ਪੈਂਦੀ ਹੈ ਡਾਕਟਰ ਅਮਰਜੀਤ ਸਿੰਘ ਜੀ, ਤੁਸੀਂ ਵੀ ਮੰਨਦੇ ਹੋ ਕਿ ਸਿੱਖ $1 ਮਿਲੀਅਨ ਗੁਰਦੁਆਰਿਆਂ ਤੇ ਲਾ ਦਿੰਦੇ ਆ, ਲੰਗਰ ਚਲਾ ਦਿੰਦੇ ਆ। ਹਾਲੇ ਤੱਕ ਸਿੱਖਾਂ ਨੂੰ ਮੀਡੀਆ ਦੀ ਇੰਪੋਰਟੈਂਸ ਦਾ ਨਹੀਂ ਪਤਾ ਹੈਗਾ। ਇਹ ਕਦੋਂ ਸਮਝ ਆਊਗੀ? ਜਦੋਂ ਸਵੇਰੇ ਸ਼ਾਮ ਅਰਦਾਸ ਕਰਦੇ ਨਾ ਤਾਂ ਇੱਕ ਗੱਲ ਵਿੱਚ ਇਹ ਵੀ ਜੋੜ ਲਿਆ ਕਰੋ ਵੀ ਵਾਹਿਗੁਰੂ ਸਿੱਖਾਂ ਨੂੰ ਸਮੱਤ ਬਖਸ਼ੇ ਕਿ ਇਹਨਾਂ ਨੂੰ ਪਤਾ ਲੱਗ ਜਾਏ, ਇਹਨਾਂ ਦਾ ਦਰਵਾਜ਼ਾ ਖੁੱਲ ਜਾਏ। ਹਾਲੇ ਤੱਕ ਨਹੀਂ ਪਤਾ ਹੈਗਾ। ਉਹ ਪੁੱਛਣਗੇ ਮੀਡੀਆ ਚੈਨਲ ਹੋਊਗਾ ਫੇਰ ਕੀ ਹੋਊਗਾ? ਇੰਨੇ ਚੈਨਲ ਤਾਂ ਚੱਲੀ ਜਾਂਦੇ ਨੇ, ਨਾਮ ਲੈ ਕੇ ਦੱਸਣਗੇ ਜੀ। ਫਿਰ ਉਹ ਇੰਗਲੈਂਡ ਵਾਲਿਆਂ ਦਾ ਉਹ ਚੱਲੀ ਜਾਂਦੇ ਨੇ, ਹੋਰ ਸਾਰੇ ਚੱਲੀ ਜਾਂਦੇ ਨੇ। ਬਈ ਜਦੋਂ ਸਾਡੇ ਦਰਦ ਦੀ ਗੱਲ, ਜਿਹੜਾ ਦਰਦ ਮੈਂ ਸੀਨੇ 'ਚ ਲੈ ਕੇ ਬੈਠਾ, ਤੁਸੀਂ ਤਾਂ ਆਪਣਾ ਪਰਿਵਾਰ ਹੋ ਨਾ, ਮੇਰੇ ਬਜ਼ੁਰਗੋ, ਮੇਰੇ ਭਰਾ ਹੋ। ਕੀ ਹੋਇਆ ਜੇ ਆਪਾਂ ਇੱਕ ਮਾਂ ਦੇ ਪੇਟ 'ਚੋਂ ਜਨਮ ਨਹੀਂ ਲਿਆ? ਉਹ ਮਿੱਟੀ ਸਾਂਝੀ ਆ, ਉਸ ਮਿੱਟੀ 'ਚੋਂ ਆਪਾਂ ਜਨਮ ਲਿਆ, ਇਸ ਕਰਕੇ ਤੁਸੀਂ ਮੇਰੇ ਭਰਾ ਤੇ ਬਜ਼ੁਰਗ ਹੋ। ਜੇ ਤੁਹਾਡਾ ਦਰਦ, ਮੇਰਾ ਦਰਦ, ਅਸੀਂ ਆਪਸ 'ਚ ਬੈਠ ਕੇ ਪਰਿਵਾਰ 'ਚ ਗੱਲ ਕਰ ਰਹੇ ਹਾਂ ਉਸ ਦਰਦ ਦੀ, ਬਾਹਰਲੇ ਨੂੰ ਗੁਆਂਢੀ ਨੂੰ ਕੀ ਪਤਾ, ਕਿਸੇ ਗੋਰੇ ਨੂੰ ਕੀ ਪਤਾ, ਕਿਸੇ ਸ਼ਾਹ ਰੰਗ ਦੇ ਲੋਕ ਨੂੰ ਕੀ ਪਤਾ ਕਿ ਤੁਹਾਡਾ ਦਰਦ ਕੀ ਹੈ? ਉਹ ਤਾਂ ਇਹੀ ਸੋਚ ਰਿਹਾ ਵੀ ਕੱਪ ਜਿੱਤ ਕੇ ਆਏ ਹੋ ਤੁਸੀਂ, ਠੀਕ ਹੈ ਨਾ? ਉਹਦੇ ਲਈ ਸਾਡਾ ਆਪਣਾ ਇੱਕ ਅੰਗਰੇਜ਼ੀ ਦਾ ਚੈਨਲ ਹੋਣਾ ਜ਼ਰੂਰੀ ਹੈ। ਪਿਛਲੇ 4 ਸਾਲਾਂ ਤੋਂ ਮੈਂ ਲੱਗਿਆ ਹਾਂ ਉਸ ਦੇ ਲਈ, ਅੰਗਰੇਜ਼ੀ ਦੇ ਚੈਨਲ ਦੇ ਲਈ, ਤੇ ਉਹਦਾ ਨਾਮ ਰੱਖ ਲਿਆ ਗਿਆ, ਕੰਮ ਸ਼ੁਰੂ ਹੋ ਚੁੱਕਾ ਉਸ ਦੇ ਉੱਤੇ। ਤੇ ਅਮਰੀਕਾ ਦੀ ਆਜ਼ਾਦੀ ਦਾ ਜਦੋਂ ਦਿਨ ਹੁੰਦਾ 4 ਜੁਲਾਈ, ਉਦੋਂ ਉਸ ਨੂੰ ਅਸੀਂ ਸ਼ੁਰੂ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਭਾਈ ਸਾਹਿਬ ਹੁਣਾਂ ਦਾ, ਭਾਈ ਸੁੰਦਰ ਸਿੰਘ ਹੁਣਾਂ ਦਾ। ਅਸੀਂ ਇਹਨਾਂ ਨੂੰ ਸੁਣਦੇ ਰਹਿੰਦੇ ਹਾਂ ਕਿਵੇਂ ਇਹਨਾਂ ਨੇ ਮੈਦਾਨ 'ਚ ਜਾ ਕੇ ਵੀ ਸੋਸ਼ਲ ਮੀਡੀਆ ਰਾਹੀਂ ਸੰਗਤਾਂ ਨੂੰ ਜਾਣੂ ਕਰਵਾਇਆ, ਤੇ ਹੁਣ ਇਹ ਗਾਂ ਮੀਡੀਆ ਦੀ ਗੱਲ ਕਰਦੇ ਆ। ਬਹੁਤ ਧੰਨਵਾਦੀ ਹਾਂ ਅਸੀਂ ਇਹਨਾਂ ਦੇ।
ਨਾਲੇ ਮੀਡੀਆ ਦੀ ਗੱਲ ਦੇ ਵਿੱਚ ਅਸੀਂ ਬੇਨਤੀ ਕਰੀਏ ਭਾਈ ਸੁਖਦੇਵ ਸਿੰਘ ਹੁਣੀ ਜਿਹੜੇ ਕੈਨੇਡਾ ਤੋਂ ਆਏ ਨੇ, ਅੱਜ ਦੀ ਆਵਾਜ਼ ਰੇਡੀਓ ਦੇ ਉਹ ਓਨਰ ਨੇ, ਉਹਨਾਂ ਨੇ ਕਾਫੀ ਕਾਨਫਰੰਸਿਸ ਕਵਰ ਕੀਤੀਆਂ, ਉਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇਹ ਸੇਵਾ ਕਰਦੇ ਆ ਰਹੇ ਨੇ। ਸੋ ਇਸ ਤੋਂ ਬਾਅਦ ਮੈਂ ਭਾਈ ਸ਼ਾਮ ਸਿੰਘ ਹੁਣਾਂ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਸੰਗਤਾਂ ਦੇ ਨਾਲ ਆਪਰੇਸ਼ਨਸ ਐਂਡ ਐਡਮਿਨਿਸਟ੍ਰੇਸ਼ਨ ਆਫ WSP ਦੀ ਗੱਲ ਕਰਨ। ਨਾਲੇ ਨਾਲ ਮੈਂ ਤੁਹਾਨੂੰ ਦੱਸ ਦਿਆਂ ਕਿ 15 ਮੈਂਬਰੀ ਕਮੇਟੀ ਦੇ ਵਿੱਚੋਂ ਆਪਣੇ ਕੋਲ 9 ਮੈਂਬਰ ਇਸ ਵੇਲੇ ਹਾਜ਼ਰ ਨੇ ਇਸ ਹਾਲ ਦੇ ਵਿੱਚ। 7 ਮੈਂਬਰ ਹਾਜ਼ਰ ਨੇ ਇਸ ਹਾਲ ਦੇ ਵਿੱਚ। 2 ਮੈਂਬਰ ਤੁਸੀਂ ਦੇਖ ਚੁੱਕੇ ਹੋ ਟੀਵੀ ਦੇ ਵਿੱਚ, ਜਿਹੜੇ ਨਹੀਂ ਪਹੁੰਚ ਸਕੇ, ਭਾਈ ਜੋਗਾ ਸਿੰਘ ਜੀ ਤੇ ਭਾਈ ਮਨਪ੍ਰੀਤ ਸਿੰਘ ਜੀ। ਸੋ ਮੈਂ ਬੇਨਤੀ ਕਰਾਂਗਾ ਜਿਹੜੇ ਮੈਂਬਰਾਂ ਦੇ ਮੈਂ ਨਾਂ ਲਵਾਂ, ਜੇ ਤੁਸੀਂ ਇਸੇ ਹਾਲ 'ਚ ਪ੍ਰੈਜ਼ੈਂਟ ਹੋ ਪਲੀਜ਼ ਖੜੇ ਹੋ ਕੇ ਫਤਿਹ ਗਜਾ ਲਿਓ ਇੱਕ ਵਾਰੀ। ਸੋ ਅਸੀਂ ਚਾਹੁੰਦੇ ਹਾਂ ਸੰਗਤਾਂ ਤੁਹਾਡੇ ਦਰਸ਼ਨ ਕਰਨ ਤੇ ਤੁਸੀਂ ਗਾਂ ਉਹਨਾਂ ਨੂੰ ਨੋਮੀਨੇਸ਼ਨ ਦੇ ਲਈ ਜਿਵੇਂ ਫੋਰਮ ਤੇ ਜਿਵੇਂ ਡਿਸਕਸ਼ਨ ਦੇ ਵਿੱਚ ਤੁਸੀਂ ਉਹਨਾਂ ਦੀ ਹੈਲਪ ਕਰੋਗੇ, ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ। ਸੋ ਫਾਰਮਸ ਜਿੱਦਾਂ ਆਪਾਂ ਗੱਲ ਕੀਤੀ ਸੀ ਭਾਈ ਹਿੰਮਤ ਸਿੰਘ ਉਹਨਾਂ ਦੇ ਕੋਲ ਨੇ, ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਸੋ ਸਭ ਤੋਂ ਪਹਿਲਾਂ ਜੀ ਡਾਕਟਰ ਅਮਰਜੀਤ ਸਿੰਘ 15 ਮੈਂਬਰੀ ਕਮੇਟੀ ਦੇ ਵਿੱਚ, ਦੂਜੇ ਭਾਈ ਸ਼ਾਮ ਸਿੰਘ ਜੀ ਜੋ ਆਸਟ੍ਰੇਲੀਆ ਤੋਂ ਆਏ ਨੇ, ਭਾਈ ਸ਼ਾਮ ਸਿੰਘ ਜੀ ਫਤਿਹ ਗਜਾ ਲਿਓ ਜੀ। ਭਾਈ ਹਿੰਮਤ ਸਿੰਘ ਜੀ ਜੋ ਕਿ ਆਪ ਸਭ ਜਾਣਦੇ ਹੋ। ਭਾਈ ਜਸਵਿੰਦਰ ਸਿੰਘ ਜੀ ਹਾਲੈਂਡ ਤੋਂ, ਜਾਂ ਅੱਗੇ ਆ ਜਾਓ ਜੀ, ਇੱਥੇ ਆ ਜਾਓ ਅੱਗੇ। ਭਾਈ ਸ਼ਾਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਇੱਥੇ ਆ ਜਾਓ, ਅੱਗੇ ਆ ਜਾਓ ਜੀ। ਭਾਈ ਜਸਵਿੰਦਰ ਸਿੰਘ ਜੀ ਹਾਲੈਂਡ ਤੋਂ, ਭਾਈ ਭਗਤ ਸਿੰਘ ਜੀ ਆਟਵਾ ਤੋਂ, ਇਹਨਾਂ ਨੇ ਇਹੋ ਜਿਹੇ ਮੌਸਮ ਦੇ ਵਿੱਚ ਵੀ ਡਰਾਈਵ ਕਰਕੇ ਤੇ ਹੋਰ ਸਿੰਘਾਂ ਨੂੰ ਇਹ ਨਾਲ ਲੈ ਕੇ ਆਏ ਨੇ। ਸੋ ਨਾਲ ਹੀ ਦਾਸ ਅਮਰਦੀਪ ਸਿੰਘ, ਇਹਨਾਂ ਨੇ ਸੇਵਾ ਬਖਸ਼ੀ ਹੈ ਤੇ ਜਿੰਨੀ ਕਿ ਗੁਰੂ ਸਾਹਿਬ ਸੇਵਾ ਲੈਣਗੇ ਜ਼ਰੂਰ ਨਿਭਾਵਾਂਗੇ। ਭਾਈ ਗੁਰਵਿੰਦਰ ਸਿੰਘ ਜੀ ਆਸਟ੍ਰੇਲੀਆ ਤੋਂ, ਉਹ ਵੀ ਸਾਡੇ ਨਾਲ ਮੌਜੂਦ ਨੇ। ਤੇ ਭਾਈ ਜੋਗਾ ਸਿੰਘ ਤੇ ਭਾਈ ਮਨਪ੍ਰੀਤ ਸਿੰਘ ਹੁਣੀ ਕੁਝ ਕਾਰਨਾਂ ਕਰਕੇ ਨਹੀਂ ਆ ਸਕੇ। ਬਾਕੀ ਦੀ ਜਿਹੜੀ ਟੀਮ ਸੀਗੀ ਉਹ ਵੀ ਕੁਝ ਤਕਨੀਕੀ ਕਾਰਨਾਂ ਤੇ ਕੁਝ ਮਿਸਕਮਿਊਨੀਕੇਸ਼ਨ ਕਰਕੇ ਉਹ ਨਹੀਂ ਆ ਸਕੀ। ਕੋਸ਼ਿਸ਼ ਕਰਾਂਗੇ ਅਗਲੀ ਕਾਨਫਰੰਸ ਦੇ ਵਿੱਚ ਉਹ ਸਾਰੇ ਆਪਾਂ ਮੌਜੂਦ ਹੋਈਏ। ਸੋ ਮੈਂ ਵੀ ਇੱਕ ਇਹਨਾਂ ਦੇ ਨਾਲ ਫੋਟੋ ਖਿਚਾ ਲੈਣਾ। ਉਹਨਾਂ ਦੇ ਨਾਮ ਬੋਲਦੇ ਹੋ ਜਿਹੜੇ ਬੰਦੇ ਬਨੇ ਸੋਨਿਆਰ। ਧੰਨਵਾਦ ਜੀ ਆਪ ਸਾਰਿਆਂ ਦਾ। ਜਿਹੜੇ ਬਾਕੀ ਦੇ ਹੋਰ ਮੈਂਬਰ ਨੇ 15 ਮੈਂਬਰੀ ਦੇ, ਭਾਈ ਰੇਸ਼ਮ ਸਿੰਘ ਜੀ ਜਰਮਨੀ ਤੋਂ, ਭਾਈ ਅਮਰੀਕ ਸਿੰਘ ਗਿੱਲ UK ਤੋਂ, ਭਾਈ ਦਵਿੰਦਰਜੀਤ ਸਿੰਘ ਜੀ UK ਤੋਂ ਸਿੱਖ ਫੈਡਰੇਸ਼ਨ ਦੇ ਨਾਲ, ਭਾਈ ਸੁਖਦੇਵ ਸਿੰਘ ਜੀ ਜਰਮਨ ਤੋਂ, ਭਾਈ ਗੁਰਮੀਤ ਸਿੰਘ ਜੀ ਖਲਿਆਣ ਇਹ ਵੀ ਜਰਮਨ ਤੋਂ ਨੇ ਜੀ। ਸੋ ਇਹ ਸਾਡੇ ਵਿੱਚ ਨਹੀਂ ਮੌਜੂਦ ਹੋ ਸਕੇ, ਪਰ ਅਗਲੀ ਕਾਨਫਰੰਸ ਤੇ ਆਪਾਂ ਸਾਰਿਆਂ ਨੂੰ ਉਮੀਦ ਹੈ ਕਿ ਆਪਾਂ ਸਾਰੇ ਇਕੱਠੇ ਹੋਵਾਂਗੇ। ਆਓ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਭਾਈ ਸੁਖਦੇਵ ਸਿੰਘ ਜੀ ਅੱਜ ਦੀ ਆਵਾਜ਼ ਰੇਡੀਓ ਤੋਂ ਆਪ ਜੀ ਦੇ ਨਾਲ 1-2 ਮਿੰਟ ਦੇ ਲਈ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਲਡ ਸਿੱਖ ਕਨਵੈਨਸ਼ਨ ਤੇ ਵਰਲਡ ਸਿੱਖ ਪਾਰਲੀਮੈਂਟ ਦੀ ਅੱਜ ਦੀ ਮੀਟਿੰਗ ਵਿੱਚ ਇਕੱਤਰ ਹੋਏ ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੰਟ 2 ਹੀ ਲੈਣੇ ਨੇ ਕਿਉਂਕਿ ਮੈਨੂੰ ਵੀ ਪਤਾ ਕਿ $1,00,000 ਤੋਂ ਵੱਧ ਦੇ ਕੇ ਮੀਡੀਆ 'ਚ ਕਿਸ ਤਰ੍ਹਾਂ ਆਪਣੇ ਲਿਮਟਿਡ ਸਮੇਂ ਵਿੱਚ ਬੋਲਣਾ ਹੈ, ਇਹ ਬਹੁਤ ਜ਼ਰੂਰੀ ਹੈ। ਜਿਵੇਂ ਭਾਈ ਸਿੰਦਰ ਸਿੰਘ ਨੇ ਜਾਂ ਹੋਰ ਬੰਦਿਆਂ ਨੇ ਦੱਸਿਆ ਕਿ ਮੀਡੀਆ ਸਾਡੇ ਵਾਸਤੇ ਕਿੰਨਾ ਜ਼ਰੂਰੀ ਸੀ ਅਤੇ ਹੈ ਅਤੇ ਹੋਵੇਗਾ। ਅੱਜ ਦੀ ਜਿਹੜੀ ਲੜਾਈ ਆ ਉਹ ਮੀਡੀਆ ਵਿੱਚ, ਮੀਡੀਆ ਦੀ ਇੱਕ ਵਾਰ ਦੀ ਤਰ੍ਹਾਂ ਟ੍ਰੇਡ ਵਾਰ ਹੋਵੇ ਜਾਂ ਘੱਟ ਗਿਣਤੀਆਂ ਤੇ ਕੋਈ ਧੱਕਾ ਹੋਵੇ ਜਾਂ ਘੱਟ ਗਿਣਤੀਆਂ ਦੇ ਖਿਲਾਫ ਕੋਈ ਪ੍ਰੋਪੇਗੈਂਡਾ ਕਰਨਾ ਹੋਵੇ, ਉਹ ਮੀਡੀਆ ਵਿੱਚ ਹੀ ਲੜੀ ਜਾ ਰਹੀ ਆ। ਆਊਟਲੁੱਕ ਦੀ ਉਦਾਹਰਨ ਦੇ ਤੌਰ ਤੇ ਖਾਲਿਸਤਾਨ ਨੰਬਰ 2 ਜਦੋਂ ਇਹ ਗੱਲ ਕਿਸ ਤਰ੍ਹਾਂ ਪਹੁੰਚੀ, ਕਿਸ ਤਰ੍ਹਾਂ ਮੀਡੀਆ ਦੇ ਵਿੱਚ ਏਜੰਸੀਆਂ ਖਬਰਾਂ ਪਲਾਂਟ ਕਰਦੀਆਂ। ਇੱਕ ਸਾਡੇ ਯੂਥ ਨੇ ਆਪਣੀ ਸਰਚ ਦੇ ਦੌਰਾਨ ਜਦੋਂ ਸਰਚ ਮਾਰੀ ਤਾਂ ਉਹਨੇ ਕਿਹਾ ਕਿ 135 ਜਿਹੜੇ ਆਰਟੀਕਲ ਨੇ ਸਿੱਖਾਂ ਦੇ ਖਿਲਾਫ ਕੈਨੇਡਾ ਵਰਗੇ ਅਖਬਾਰਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਹੋਰ ਵਰਲਡ ਵਾਈਡ। ਬਾਕੀ ਜਿਹੜਾ ਹਿੰਦੂਤਵ ਦੇ ਏਜੰਡਾ ਕੈਰੀ ਕਰਨ ਵਾਲਾ ਮੀਡੀਆ ਹੈ
ਉਹ ਸਿੱਖਾਂ ਨੂੰ ਸਿੱਖ ਐਕਸਟ੍ਰੀਮਿਸਟ, ਸਿੱਖ ਅੱਤਵਾਦੀ, ਸਿੱਖ ਖਾਲਿਸਤਾਨੀ ਟੈਰਰਿਸਟ, ਉਹ ਸਾਰਾ ਕੁਝ ਆਪਣਾ ਅੱਤਵਾਦ ਢੱਕਣ ਵਾਸਤੇ ਸਾਡੇ ਉੱਤੇ ਕਿਸ ਤਰ੍ਹਾਂ ਮੜ ਰਿਹਾ। ਇੱਕ ਗੱਲ ਮੈਂ ਹੋਰ ਯਾਦ ਕਰਾ ਦਿਆਂ ਕਿ ਗੱਲ ਯੂਨਿਟੀ ਦੀ ਵੀ ਹੋ ਰਹੀ ਸੀ। ਸਾਡੇ ਵਿੱਚ ਇੱਕ ਰੱਬ ਦੀ ਬਾਣੀ, ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ, ਇੱਕ ਪੰਗਤ, ਇੱਕ ਸੰਗਤ, ਇੱਕ ਮੀਰੀ ਤੇ ਇੱਕ ਪੀਰੀ, ਸੰਤ ਸਿਪਾਹੀ, ਕਿੱਡੀ ਵੱਡੀ ਏਕਤਾ ਹੈ। ਜੇ ਸਾਡੇ ਕੋਲ ਨਹੀਂ ਹੈ ਤਾਂ ਸਾਡੇ ਕੋਲ ਡਿਸੀਜਨ ਮੇਕਿੰਗ ਸਟਰਕਚਰ ਨਹੀਂ ਹੈ। ਜਿਵੇਂ ਵਰਲਡ ਸਿੱਖ ਪਾਰਲੀਮੈਂਟ ਜਾਂ ਸਿੱਖਾਂ ਦਾ ਆਪਣਾ ਘਰ ਖਾਲਿਸਤਾਨ ਕਹਿ ਲਓ। ਖਾਲਸਾ ਮੀਨ ਸੋਵਰਨ। ਖਾਲਸੇ ਨੂੰ ਛੋਟਾ ਕਰਕੇ ਨਾ ਦੇਖਿਆ ਕਰੋ। ਇਹ ਖਾਲਸੇ ਦਾ ਮਤਲਬ ਸੁੱਚਾ ਹੈ ਜਾਂ ਸੁੱਚਮ ਹੈ ਜਾਂ ਪਿਓਰ ਹੈ। ਸਿਰਫ 30 ਸੈਕਿੰਡ ਜੇ ਹੋਰ ਲਵਾਂ। ਹੱਥ ਜੋੜ ਕੇ ਸਭ ਨੂੰ ਬੇਨਤੀ ਹੈ ਕਿ ਜਿਸ ਧਰਤੀ ਤੇ ਅਸੀਂ ਬੈਠੇ ਹਾਂ ਕਿ ਇਹਨਾਂ ਦੇ ਵਿੱਚ, ਇਹਨਾਂ ਦੇ ਦੋਨਾਂ ਸਦਨਾਂ ਦੇ ਵਿੱਚ ਪੂਰੀ 100% ਯੂਨਿਟੀ ਹੈ? ਬਿਲਕੁਲ ਨਹੀਂ। ਡੈਮੋਕ੍ਰੈਟਿਕ ਆਪਣੇ ਵੱਲ ਖਿੱਚਦੇ ਨੇ, ਰਿਪਬਲਿਕਨ ਆਪਣੇ ਵੱਲ ਖਿੱਚਦੇ ਨੇ, ਪਰ ਫਿਰ ਵੀ ਇਹ ਵਰਲਡ ਦੀ ਸੁਪਰ ਪਾਵਰ ਹੈ। ਜਿਹੜੀ ਯੂਨਿਟੀ ਆ ਮੁੱਦਿਆਂ ਦੇ ਆਧਾਰ ਤੇ ਹੁੰਦੀ ਹੈ। ਇੱਕ ਪਾਸੇ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਤਸਵੀਰ ਦੇਖਦੇ ਹੋ, ਜਿਨ੍ਹਾਂ ਨੇ ਕਿਹਾ ਸੀ ਕਿ ਜ਼ਮੀਰ ਦਾ ਮਰ ਜਾਣਾ ਮੈਂ ਮੌਤ ਸਮਝਦਾ ਹਾਂ, ਸਰੀਰਕ ਮੌਤ ਨੂੰ ਮੌਤ ਨਹੀਂ ਸਮਝਦਾ। ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਭਾਈ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੂੰ ਸਰਬੱਤ ਖਾਲਸਾ ਵੱਲੋਂ ਸਿੱਖ ਕੌਮ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਜਾਂ ਉਹਨਾਂ ਨੂੰ ਚੁਣਿਆ, ਉਹ ਸਾਡੇ ਲਈ ਨੈਲਸਨ ਮੰਡੇਲਾ ਵਰਗੇ ਲੀਡਰ ਹੋ ਸਕਦੇ ਨੇ। ਸਾਡੇ ਵਿੱਚ ਵੀ ਨੈਲਸਨ ਮੰਡੇਲਾ ਵਰਗੇ ਲੀਡਰਾਂ ਦੀ ਘਾਟ ਸੀ ਅਤੇ ਹੈ। ਜਦੋਂ ਅਸੀਂ ਇਸ ਨੂੰ ਪੂਰਾ ਕਰਾਂਗੇ, ਅਫਕੋਰਸ ਉਹ ਦਿਨ ਦੂਰ ਨਹੀਂ ਜਿਸ ਦਿਨ ਕੌਮ ਦੇ ਝੰਡੇ ਦੁਨੀਆ ਦੇ ਝੰਡਿਆਂ ਬਰਾਬਰ ਝੁਲਣਗੇ। ਬਹੁਤਾ ਸਮਾਂ ਨਾ ਲੈਂਦਾ ਹੋਇਆ ਹਰਿੰਦਰ ਸਿੰਘ ਮਹਿਬੂਬ ਦਾ ਇੱਕ ਸ਼ੇਰ ਮੈਨੂੰ ਯਾਦ ਆ ਰਿਹਾ। ਬੇਪਤ ਹੋਈਆਂ ਕੌਮਾਂ ਦੇ ਘਰ ਦੂਰ ਫਰੇਬੀ ਧਰਤੇ, ਬਦ ਨਸੀਬ ਪੈਰਾਂ ਦੇ ਹੇਠਾਂ ਖਾਕ ਵਿਸ਼ੈਲੀ ਗਰਕੇ, ਮੂੰਹ ਜੋਰ ਸਮਾਂ ਨਾ ਕੌਮੇ, ਮੇਟ ਸਕੇਗਾ ਤੈਨੂੰ ਆਪਣੀ ਪੱਤ ਪਛਾਣ ਲਵੇ ਜੇ ਲੜ ਮਾਹੀ ਦਾ ਫੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲਮੋਸਟ ਸਮਾਪਤੀ ਹੈ ਜੀ। 2 ਬੁਲਾਰੇ ਰਹਿੰਦੇ ਨੇ। ਇੱਕ ਬੀਬੀ ਜੀ, ਜਿਵੇਂ ਆਪਣੀ ਗੱਲ ਹੋਈ ਸੀ ਕਿ ਵੂਮਨ ਇੰਪਾਵਰਮੈਂਟ ਦੀ, ਆਪਾਂ ਬਹੁਤ ਵਾਕਈ ਲੱਕੀ ਹਾਂ ਤੇ ਉਹ ਹੁਣ ਦੇ ਨਾਤੇ ਨਾ ਮੇਰਾ ਸਾਰਿਆਂ ਦਾ ਆਪ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਨੂੰ ਦਿਲ ਕਰਦਾ ਕਿ ਆਪ ਜੀ ਨੇ ਦੂਰੋਂ ਦੂਰੋਂ ਆ ਕੇ ਨਾ ਸਮਾਂ ਕੱਢਿਆ, ਪੰਥ ਦੀ ਦਰਦ ਨੂੰ, ਪੰਥ ਦੀ ਪੁਕਾਰ ਨੂੰ ਸਮਝਿਆ। ਸੋ ਆਓ ਭਾਈ ਸ਼ਾਮ ਸਿੰਘ ਜੀ ਨੂੰ ਆਪਾਂ 4 ਤੋਂ 5 ਮਿੰਟ ਦਾ ਸਮਾਂ ਦਿੰਦੇ ਹਾਂ। WSP ਦਾ ਜਿਹੜਾ ਕਨਸੈਪਟ, ਵਰਲਡ ਸਿੱਖ ਪਾਰਲੀਮੈਂਟ ਦਾ ਜਿਹੜਾ ਕਨਸੈਪਟ ਆ, ਮੈਂ ਬੇਨਤੀ ਕਰਦਾ ਸੱਜਣਾ ਨੂੰ, ਆਪਣੇ ਭਾਈ ਸਾਹਿਬ ਉਹਨਾਂ ਨੂੰ ਵੀ ਥੋੜਾ ਜਿਹਾ ਸਮਾਂ ਹੋਰ ਲਾ ਲਓ, 4-5 ਮਿੰਟ। ਮੈਨੂੰ ਪਤਾ ਤੁਸੀਂ ਪਿੱਛੇ ਆਪਣੀ ਡਿਸਕਸ਼ਨ ਕਰਨੀ, ਆਪਾਂ ਫਿਰ WSP ਦਾ ਰਿਲੇਟਡ ਆਪਣੀ ਡਿਸਕਸ਼ਨ ਜ਼ਰੂਰ ਕਰਾਂਗੇ। ਸੋ WSP ਨੂੰ ਇਹਨਾਂ ਨੇ ਅੰਦਰੋਂ ਜੀਆ, ਰਾਤ ਦਿਨ ਇਹਨਾਂ ਨੇ ਇੱਕ ਕਰਕੇ ਇਸ ਕਨਸੈਪਟ ਨੂੰ, ਇਹਨਾਂ ਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਉਨੀ ਘੱਟ ਹੈ। ਤੇ ਜਦੋਂ ਵੀ ਕਿਤੇ ਅਸੀਂ ਕਹਿੰਦੇ ਸੀਗੇ ਵੀ ਇਹ ਕਿਵੇਂ ਬਣੇਗੀ, ਕਿੱਦਾਂ ਹੋਵੇ, ਕਹਿੰਦਾ ਵੀ ਤੁਸੀਂ ਅਕਾਲ ਪੁਰਖ ਸਾਹਿਬ ਤੇ ਭਰੋਸਾ ਰੱਖੋ, ਯਕੀਨ ਰੱਖੋ, ਇੱਕ ਪਾਰਲੀਮੈਂਟ ਸਿਸਟਮ ਖੜਾ ਹੋਏਗਾ। ਸੋ ਅੱਜ ਦੀ ਇਹ ਕਾਨਫਰੰਸ ਦੇਖ ਕੇ ਵਾਕਈ ਲੱਗਦਾ ਹੈ ਕਿ ਇਹਨਾਂ ਦੀਆਂ ਗੱਲਾਂ ਵਾਕਈ ਸੱਚੀਆਂ ਨੇ। ਭਾਈ ਸ਼ਾਮ ਸਿੰਘ ਜੀ ਆਸਟ੍ਰੇਲੀਆ ਤੋਂ, ਆਪ ਜੀ ਨੂੰ ਬੇਨਤੀ ਹੈ 4-5 ਮਿੰਟ ਦੇ ਵਿੱਚ ਆਪ ਜੀ WSP ਦੇ ਓਵਰਵਿਊ ਦੇ ਬਾਰੇ ਗੱਲਬਾਤ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਜੀਆਂ, ਲਾਡਲੀਆਂ ਫੌਜਾਂ, ਗੱਜ ਕੇ ਫਤਿਹ ਗਜਾਉਣਾ ਤਾਂ ਕਿ ਮੇਰੀ ਥੋੜੀ ਬੈਟਰੀ ਵੀ ਚਾਰਜ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 4 ਤੋਂ 5 ਮਿੰਟ ਨਹੀਂ ਲਵਾਂਗਾ। ਇਹ ਵਿਸ਼ਾ ਜਿਹੜਾ ਇਹਦੇ ਭਾਵੇਂ 3 ਦਿਨ ਆਪਾਂ ਬੋਲ ਸਕਦੇ ਹਾਂ, ਬਹੁਤ ਕੁਛ ਇਹਦੇ ਕੀਤਾ, ਤਾਂ ਮੈਂ ਇਹਨੂੰ ਸਿਰਫ ਟੱਚ ਕਰਾਂਗਾ। ਉਹਦੇ 'ਚ ਕਿ ਆਪਣਾ ਵਰਲਡ ਸਿੱਖ ਪਾਰਲੀਮੈਂਟ ਦਾ ਮਿਸ਼ਨ ਸਟੇਟਮੈਂਟ ਕੀ ਹੈ, ਉਹ ਮੇਰੇ ਵੀਰਾਂ ਨੇ ਪਹਿਲਾਂ ਬਹੁਤ ਕਲੀਅਰ ਕਰਤਾ ਕਿ ਮਿਸ਼ਨ ਸਟੇਟ, ਇਹ ਤੋਂ ਵੱਡੀ ਕੋਈ ਹੋਰ ਸਟੇਟਮੈਂਟ ਹੋ ਹੀ ਨਹੀਂ ਸਕਦੀ। ਇੰਗਲਿਸ਼ ਆਪਾਂ ਟ੍ਰਾਂਸਲੇਟ, ਉਹ ਹੈਗਾ ਮੀਰੀ ਤੇ ਪੀਰੀ ਦਾ ਕਨਸੈਪਟ, ਕਿ ਜਿੱਥੇ ਮੀਰੀ ਹੈ, ਜਿਹੜੀ ਰਾਜਨੀਤੀ ਹੈ, ਉਹ ਜੁੱਤੀ ਚਾਹੀਦੀ ਹੈ, ਪਗੜੀ ਨਹੀਂ। ਪੀਰੀ ਸਿਰ ਤੇ ਹੋਵੇ, ਜੁੱਤੀ ਪੈਰਾਂ ਥੱਲੇ, ਜਿਹੜੀ ਕਿ ਅੱਜ ਆਪਾਂ ਪੰਜਾਬ 'ਚ ਉਲਟ ਕਰ ਰੱਖੀ ਹੈ। ਮੀਰੀ ਤੇ ਪੀਰੀ ਦਾ ਕਨਸੈਪਟ ਹੋਊਗਾ ਜਿਹਦੇ ਥੱਲੇ ਪਾਰਲੀਮੈਂਟ ਚੱਲੇਗੀ, ਬਾਕੀ ਗੱਲਾਂ ਹੋਰ ਹੋਣਗੀਆਂ। ਬਾਕੀ ਹੈਗਾ ਜੀ ਕਿ ਇਹਦੇ ਵਿੱਚ ਮੈਨੂੰ ਜੋ ਸਟਰਕਚਰ ਬਾਰੇ ਜਿੰਨਾ ਕੁ ਮੈਂ ਉਹ, ਕਿ ਇਹ ਫਾਈਨਲ ਕਰਨਾ ਜਦੋਂ ਸਿੰਘ ਇਕੱਠੇ ਹੋ ਜਾਣਗੇ। ਤੇ ਹਾਲੇ ਪਾਰਲੀਮੈਂਟ ਬਣੀ ਨਹੀਂ, ਬਣ ਕੇ ਸਟਰਕਚਰ ਸਾਡੇ ਜੋ ਮਨ 'ਚ ਹੈ ਉਹ ਹੈ ਕਿ ਵਰਲਡ ਲੈਵਲ ਦੀ ਜਥੇਬੰਦੀ ਹੋਏਗੀ, ਉਹਦੇ ਆਪਾਂ 300 ਸਿੰਘ ਸੋਚ ਰਹੇ, 300 ਲਈਏ, 150 ਆਪਾਂ ਇੰਡੀਆ 'ਚੋਂ ਪੰਜਾਬ ਮਿਲਾ ਕੇ
150 ਬਾਹਰੋਂ ਲੈ ਲਈਏ, ਉਹਦੇ 5 ਰੀਜ਼ਨ ਹੈ, ਉਹਨੇ 5 ਰੀਜ਼ਨ ਤੋਂ ਵੱਡਾ ਰੀਜ਼ਨ ਪੰਜਾਬ ਹੈ, 150 ਆ ਜਾਣਗੇ। ਬਾਕੀ 30 ਦੇ ਕਰੀਬ ਆਪਾਂ ਅਮਰੀਕਾ ਚੋਂ, 30 ਕੈਨੇਡਾ ਚੋਂ, 30 ਯੂਰਪ ਚੋਂ, 30 ਯੂਕੇ ਚੋਂ, ਤੇ 30 ਅਸੀਂ ਕਰ ਰਹੇ ਹਾਂ ਜੀ ਆਸਟ੍ਰੇਲੀਆ ਵਿੱਚ ਸਾਡੇ ਸਿੰਗਾਪੁਰ, ਮਲੇਸ਼ੀਆ, ਨਿਊਜ਼ੀਲੈਂਡ, ਇਹ ਸਾਰੇ ਕੰਟਰੀ ਕਰ ਹੋ ਜਾਣਗੇ। ਸੋ ਇਸ ਤਰ੍ਹਾਂ 300 ਮੈਂਬਰੀ ਹੋਏਗੀ। ਹੁਣ ਜਦੋਂ 300 ਮੈਂਬਰੀ ਆਪਣੇ ਪਾਰਲੀਮੈਂਟ ਦੇ ਮੈਂਬਰ ਹੋ ਜਾਣਗੇ ਤੇ ਉਹਨਾਂ ਨੂੰ ਕੰਡਕਟ ਕਰਨ ਵਾਸਤੇ ਉਹ ਇੱਕ ਆਪਾਂ ਜਿਹਨੂੰ ਗਵਰਨਿੰਗ ਬੋਰਡ ਕਹਿ ਲਓ ਜਾਂ ਐਗਜ਼ੈਕਟਿਵ ਕਮੇਟੀ ਕਹਿ ਲਓ ਕਿ ਜਿਹੜੀ ਮੀਟਿੰਗ ਕੰਡਕਟ ਕਰੇਗੀ, ਉਹਦੇ ਰੈਜ਼ੋਲੂਸ਼ਨ ਪਾਸ ਕਰਨੇ, ਉਹਨੂੰ ਨੋਟਿਸ ਇਸ਼ੂ ਕਰਨੇ, ਰਿਕਾਰਡ ਰੱਖਣਾ, ਅਕਾਊਂਟ ਕੀਪਿੰਗ ਉਹ ਕਰੇਗੀ। ਸੋ ਇਹ ਮਨ 'ਚ ਹੈਗਾ ਜੀ। ਤੇ ਨੈਕਸਟ ਹੈਗਾ ਜੀ ਇਹਦੇ 'ਚ ਵੀ ਸਾਡੇ ਜਿਹੜੀ ਰੀਜਨਲ ਪਾਰਲੀਮੈਂਟਸ ਕੀ ਹੋਣਗੀਆਂ, ਜਦੋਂ ਆਪਾਂ ਇਹਨੇ ਵੱਡੇ ਲੈਵਲ ਤੇ ਪੰਥਕ ਮਸਲੇ ਲੈਣੇ ਆ, ਜਿਸ ਤਰ੍ਹਾਂ ਆਪਣਾ ਮੀਡੀਆ ਦੀ ਗੱਲ ਕਰ ਰਹੇ ਹਾਂ, ਗੁਰਮਤ ਪ੍ਰਚਾਰ ਦੀ ਦੁਨੀਆ ਭਰ ਦਾ ਜੋ ਮਸਲਾ ਹੋਵੇ ਇਹ ਵਰਲਡ ਸਿੱਖ ਪਾਰਲੀਮੈਂਟ ਦਾ ਮਸਲਾ ਹੋਏਗਾ। ਉਹਨਾਂ ਨੂੰ ਜਦੋਂ ਅਸੀਂ ਅਪਲਾਈ ਕਰਨਾ ਤੇ ਸਾਨੂੰ ਫੀਲਡ ਲੈਵਲ ਤੇ ਪੰਜਾਬ ਦੇ ਪਿੰਡ ਲੈਵਲ ਤੱਕ ਦੀ ਸਟਰਕਚਰ ਹੋਣੀ ਚਾਹੀਦੀ ਹੈ ਕਿ ਅਸੀਂ ਫੈਸਲਾ ਇੱਥੇ ਕਰੀਏ, ਉੱਥੇ ਲਾਗੂ ਹੋਵੇ। ਤਾਂ ਸਾਨੂੰ ਰੀਜਨਲ ਪਾਰਲੀਮੈਂਟਸ ਬਣਾਉਣੀਆਂ ਕਿਹੜੀਆਂ ਜਿਹੜੀਆਂ ਇਹਦਾ ਪਾਰਟ ਹੋਣਗੀਆਂ, ਉਹ ਇੰਡੀਪੈਂਡੈਂਟਲੀ ਇਹਦੀ ਕੰਟਰੋਲ ਥੱਲੇ ਆਪਰੇਟ ਕਰਨਗੀਆਂ। ਸੋ ਇਹ ਹੈ ਜੀ ਉਹਦੇ ਕਨਸੈਪਟ। ਤੇ ਜਿਸ ਤਰ੍ਹਾਂ ਅਸੀਂ ਇੱਕ ਚੀਜ਼ ਵਰਲਡ ਸਿੱਖ ਬੈਂਕ ਬਾਰੇ ਇਹ ਸਰਬੱਤ ਖਾਲਸਾ 'ਚ ਪਾਸ ਕੀਤਾ ਗਿਆ ਸੀ। ਤੇ ਹੁਣ ਜਦੋਂ ਆਪਾਂ ਇਹਨੂੰ ਸਟਰਕਚਰ ਨੂੰ ਬਣਾਉਣਾ, ਇਹਨੂੰ ਰਨ ਕਰਨਾ, ਤਾਂ ਬਹੁਤ ਚੀਰੀ ਹਰ ਇੱਕ ਉਹ ਨੈਸੈਸਿਟੀ ਹੈ, ਫੰਡਸ ਕਿੱਥੋਂ ਆਉਣਗੇ। ਤਾਂ ਉਹਦੇ ਵਿੱਚ ਸਾਨੂੰ ਮੇਰੀ ਪਰਸਨਲ ਫੀਲਿੰਗ ਹੈ, ਸਾਰੇ ਗੁਰਸਿੱਖਾਂ ਦੀ ਵੀ ਹੈ ਕਿ ਸਾਨੂੰ ਵਰਲਡ ਸਿੱਖ ਬੈਂਕ ਬਣਾਉਣਾ ਚਾਹੀਦਾ, ਜਿਹਦੀ ਵਿੱਚ ਟਰਾਂਸਪੇਰੈਂਸੀ, ਉਹਦਾ ਬੁੱਕ ਕੀਪਿੰਗ, ਅਕਾਊਂਟਿੰਗ ਉਹ ਕਲੀਅਰ ਹੋਵੇ। ਆਡਿਟਡ ਅਕਾਊਂਟ ਜਿਹੜੇ ਹੈ ਉਹ ਹਰ ਮਹੀਨੇ ਸੰਗਤਾਂ ਦੇ ਸ਼ੇਅਰ ਕੀਤੇ ਜਾਣ। ਤੇ $1 ਵੀ ਜੇ ਕੋਈ ਸਿੱਖ ਪਾਉਂਦਾ ਬੈਂਕ ਅਕਾਊਂਟ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਸਾਰੇ ਕਰੋੜਾਂ ਡਾਲਰ ਇਕੱਠੇ ਹੁੰਦੇ ਆ। ਮੀਡੀਆ ਪ੍ਰਾਇਰਟੀ ਨੰਬਰ 1, ਇਹ ਇਹੋ ਜਿਹੇ ਸੰਸਥਾਵਾਂ ਕਈ ਚਲਾ ਸਕਦੇ, ਪ੍ਰੋਵਾਈਡਡ ਸਾਡਾ ਆਪਣਾ ਬੈਂਕ ਹੋਵੇ, ਇਹ ਵੀ ਵਿਚਾਰ 'ਚ ਹੈ ਜੀ। ਤੇ ਦੂਸਰਾ ਹੈ ਜੀ ਸੇਮ ਚੀਜ਼ ਡਿਸੀਜਨ ਮੇਕਿੰਗ ਪ੍ਰੋਸੈਸ, ਅਕਾਊਂਟਿੰਗ, ਐਡਮਿਨਿਸਟ੍ਰੇਸ਼ਨ ਉਹ ਕੀ ਹੋਏਗਾ, ਉਹ ਸਾਰੇ ਗੁਰਸਿੱਖ ਮਿਲ ਕੇ ਅਸੀਂ ਕਰਾਂਗੇ। ਮਨ 'ਚ ਥਾਟਸ ਹੈ, ਇਹ ਮਤਲਬ ਤੁਸੀਂ ਐਜ਼ ਐਸੋਸੀਏਸ਼ਨ, ਐਜ਼ ਕੰਪਨੀ, ਐਜ਼ ਕੋਆਪਰੇਟਿਵ ਜਾਂ ਜੋ ਵੀ ਹੈ ਉਹਨੂੰ ਮਿਲਾ ਕੇ ਤਾਂ ਕਿ ਸਾਡਾ ਕੋਈ ਸੈਟਅਪ ਹੋਵੇ, ਰੂਲਸ ਰੈਗੂਲੇਸ਼ਨ ਹੋਣ, ਮੈਂਬਰ ਰੱਖਣਾ ਕਿਸ ਤਰ੍ਹਾਂ, ਉਹਨੂੰ ਕੱਢਣਾ ਕਿਸ ਤਰ੍ਹਾਂ, ਅਕਾਲ ਤਖਤ ਦੇ ਜਥੇ ਦੇ ਅਪਾਇੰਟਮੈਂਟ ਕਿਸ ਤਰ੍ਹਾਂ ਕਰਨੀ, ਉਹਨੂੰ ਰਿਮੂਵ ਕਿਸ ਤਰ੍ਹਾਂ ਕਰਨਾ। ਇਹ ਨਹੀਂ ਵੀ ਬਾਦਲ ਨੇ ਕਿਹਾ ਅੱਜ ਰੱਖ ਲਿਆ, ਬਾਦਲ ਨੇ ਕਿਹਾ ਕੱਢਤਾ। ਇਹ ਸਾਰਾ ਸਟਰਕਚਰ ਆਪਾਂ ਬਣਾਇਆ ਜਾਏਗਾ। ਅਕਾਊਂਟਿੰਗ ਸਿਸਟਮ ਕੀ ਹੋਗਾ, ਆਡਿਟਿੰਗ, ਇਹ ਸਾਰਾ ਪਾਰਟ ਹੋਏਗਾ ਸਾਰੀ ਸਟਰਕਚਰ ਦਾ। ਉਹਦੇ 'ਤੇ ਆਪਾਂ ਸਟਰਕਚਰ ਆਪਰੇਟ ਕਰੇਗੀ ਜਿਹੜੀ ਕਿ ਅੱਜ ਤੱਕ ਸਿੱਖ ਕਰਦੇ ਨਹੀਂ। ਜਥੇਬੰਦੀ ਬਣਾਈ, ਪਿੱਛੇ ਸਟਰਕਚਰ ਹੈ ਨਹੀਂ, ਸਟਰਕਚਰ ਬਣਿਆ ਹੋਊਗਾ ਜੀ। ਤੇ ਬਾਕੀ ਮੈਨੂੰ ਹੁਕਮ ਕੀਤਾ, ਮੈਂ ਮੇਰਾ ਖਿਆਲ ਟਾਈਮ ਇੰਨਾ ਹੀ, ਮੈਂ ਫਤਿਹ ਗਜਾਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਸ਼ਾਮ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਆਓ ਭੈਣ ਜੀ ਜਸਪ੍ਰੀਤ ਕੌਰ ਜੀ ਨੂੰ ਬੇਨਤੀ ਕਰਦੇ ਹਾਂ, ਹਿਊਮਨ ਰਾਈਟਸ ਦੇ ਲਈ ਇਹ ਵਰਕ ਕਰਦੇ ਨੇ, ਇਮੀਗ੍ਰੇਸ਼ਨ ਦੇ ਅਟਰਨੀ ਨੇ, ਵੌਇਸਸ ਆਫ ਫਰੀडम ਦੇ ਲਈ ਇਹ ਕਲੋਜ਼ਿੰਗ ਕਰਨਗੇ ਭੈਣ ਜੀ। ਸੋ ਇਸ ਤੋਂ ਬਾਅਦ ਫਿਰ ਆਪਣੀ ਸਮਾਪਤੀ ਆ। ਨਾਲੇ ਮੈਂ ਬੇਨਤੀ ਕਰ ਦਵਾਂ ਭਾਈ ਸੰਪੂਰਨ ਸਿੰਘ ਜੀ ਜੋ ਪ੍ਰੈਜ਼ੀਡੈਂਟ ਨੇ ਸਿੱਖ ਨੈਸ਼ਨਲ ਸੈਂਟਰ ਦੇ, ਹਿਊਸਟਨ ਟੈਕਸਸ ਤੋਂ ਆਏ ਨੇ, ਉਹਨਾਂ ਨੇ ਬਹੁਤ ਹੀ ਵਧੀਆ ਤੁਹਾਨੂੰ ਸੂਚਨਾ ਦੇਣ ਦੇ ਲਈ ਕਿਹਾ ਹੈ ਕਿ ਨੈਕਸਟ ਕਾਨਫਰੰਸ ਉਹ ਹੋਲਡ ਕਰਨਾ ਚਾਹੁੰਦੇ ਨੇ ਹਿਊਸਟਨ ਟੈਕਸਸ ਦੇ ਵਿੱਚ। ਸੋ ਇਹ ਬਹੁਤ ਵਧੀਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਭਾਈ ਸਾਹਿਬ ਹੁਣਾਂ ਦਾ। ਤੇ ਨਾਲ ਹੀ ਨਾਲ ਮੀਡੀਆ ਤੋਂ ਭਾਈ ਸਤਨਾਮ ਸਿੰਘ ਜੀ ਕੈਲੀਫੋਰਨੀਆ ਤੋਂ ਸਾਡੇ ਕੋਲ ਚੱਲ ਕੇ ਆਏ ਹੋਏ ਨੇ, ਸਮੇਂ ਦੀ ਘਾਟ ਕਰਕੇ ਉਹਨਾਂ ਤੋਂ ਮਾਫੀ ਮੰਗਦੇ ਵੀ ਕੱਲ ਜ਼ਰੂਰ ਉਹਨਾਂ ਦਾ ਸਮਾਂ ਹੋਏਗਾ। ਭਾਈ ਜਸਵੀਰ ਸਿੰਘ ਹੋਣੀ, ਹੋਰ ਵੀ ਪਤਵੰਤੇ ਸੱਜਣ ਕਾਫੀ ਇੱਥੇ ਬੈਠੇ ਨੇ ਜਿਨ੍ਹਾਂ ਦੇ ਨਾਂ ਹੁਣ ਲੈਂਦੇ ਕਾਫੀ ਸਮਾਂ ਲੱਗਦਾ, ਪਰ ਆਪ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਬੇਨਤੀ ਕਰੂੰਗਾ ਭੈਣ ਜੀ ਨੂੰ 1-2 ਮਿੰਟ ਦੇ ਵਿੱਚ ਸਮਾਪਤੀ ਕਰ ਦੇਣ। ਉਸ ਤੋਂ ਬਾਅਦ ਜਾਣ ਲੱਗਿਆਂ ਸਿਰਫ ਅਸੀਂ 5 ਮੂਲ ਮੰਤਰ ਦਾ ਪਾਠ ਕਰਨਾ ਹੈ ਤੇ ਉਸ ਤੋਂ ਬਾਅਦ ਆਪਣੀ ਸਮਾਪਤੀ ਹੈ। ਸੋ ਭੈਣ ਜੀ ਜਸਪ੍ਰੀਤ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Vaheguru Ji Ka Khalsa, Vaheguru Ji Ki Fateh. Today, I'm very honored to be here. आज इतने सारे जितने लोग मौजूद हैं, the dignitaries here. I'm very new. मैं बहुत young हूँ. I'm very new, and as a lot of people here said, I'm also a woman. If you haven't noticed. दो चीज़ आज दी सारी कॉन्फ्रेंस नाल which I कैन टेक अवे, जो मैं आज सीखी है तो मैं जो चीज़ लैके चलनी हाँ। हुण तक वट एज अ कम्यूनिटी असी जेड़ा काम किया है, वी हैव ऑलवेज बिन रिएक्टिव। 84 होया वी आर रिएक्शन, चाहे रिएक्शन अग्रेशन है, चाहे रिएक्शन विक्टिमहुड है, वी आर रिएक्टिव। दिस पार्लियामेंट, एस्टैब्लिशमेंट ऑफ दिस पार्लियामेंट इज अ फर्स्ट स्टेप टुवर्ड्स एक्शन। वी आर टेकिंग कंट्रोल बैक. We are telling everybody that this is our control back and this is our power back.
ਅਸੀਂ ਲੰਗਰ ਦੀ ਗੱਲ ਕਰਦੇ ਹਾਂ, ਸੇਵਾ ਦੀ ਗੱਲ ਕਰਦੇ ਹਾਂ। ਵਾਈ ਵਾਜ਼ ਲੰਗਰ ਸਟਾਰਟਡ? ਵਾਈ ਡਿਡ ਗੁਰੂ ਸਾਹਿਬ ਸਟਾਰਟਡ ਲੰਗਰ? ਟੂ ਐਂਡ ਡਿਸਕ੍ਰਿਮੀਨੇਸ਼ਨ। ਲੰਗਰ ਡਿਸਕ੍ਰਿਮੀਨੇਸ਼ਨ ਐਂਡ ਕਰਨ ਦਾ ਇੱਕ ਐਕਟ ਸੀਗਾ। ਹੀ ਡਿਡ, ਕਿਉਂਕਿ ਰੋਟੀ ਨਾਲ ਸਾਰੇ ਲੋਕੀ, ਫੂਡ ਇਜ਼ ਵਨ ਪਲੇਸ ਜਿੱਥੇ ਸਾਰੇ ਬਹੁਤ ਆਰਾਮ ਨਾਲ ਸੋਸ਼ਲਾਈਜ਼ ਕਰਦੇ ਆ, ਵੈਲਕਮ ਹੁੰਦੇ ਆ। ਸੋ ਆਈ ਫੀਲ, ਇਹ ਮੇਰਾ ਪਰਸਪੈਕਟਿਵ ਹੈ ਕਿ ਲੰਗਰ ਵਾਜ਼ ਵਨ ਮੈਸੇਜ ਜਿਹੜਾ ਡਿਸਕ੍ਰਿਮੀਨੇਸ਼ਨ ਐਂਡ ਕਰਦਾ ਸੀਗਾ, ਤਾਂ ਕਿ ਅਸੀਂ ਸਾਰੇ ਆਪਣੇ ਡਿਫਰੈਂਸਿਸ ਭੁੱਲ ਕੇ, ਆਪਣੀ ਈਗੋਜ਼ ਭੁੱਲ ਕੇ ਇੱਕ ਤਰੀਕੇ ਨਾਲ ਯੂਨੀਫਾਈ ਹੋਈਏ। ਦਿਸ ਇਜ਼ ਦ ਫਰਸਟ ਟਾਈਮ ਇਨ ਹਿਸਟਰੀ, ਕਿਉਂਕਿ 30 ਸਾਲ ਇਟ ਟੇਕਸ ਵਨ ਜਨਰੇਸ਼ਨ, ਇੱਕ ਜਨਰੇਸ਼ਨ ਜਿਹੜੀ 84 ਤੋਂ ਬਾਅਦ ਜਿਨ੍ਹਾਂ ਨੇ ਸਫਰ ਕੀਤਾ ਹੈ, ਹੁਣ ਉਹਨਾਂ ਦੀ ਸੈਕਿੰਡ ਜਨਰੇਸ਼ਨ, ਚਾਹੇ ਅਮਰੀਕਾ ਹੋਏ, UK ਹੋਣ, ਆਸਟ੍ਰੇਲੀਆ ਹੋਣ। So I'm basically the second generation. So as a second generation, I plead everybody कि 30 साल बाद ये पहली बारी है that Sikh diaspora has power. So जब असी as a Sikh diaspora अपनी power unify नहीं करांगे, so we will not be moving forward. So with all this message, thank you everybody. And honestly, moving forward as community, as अपने पॉइंट ऑफ व्यू, चाहे मीडिया होए, चाहे वुमेन एम्पावरमेंट होए, चाहे पर्सनल इश्यूज होन। आज दी आई एम अ लॉयर, आई एम नॉट वेरी गुड इन राइटिंग व्हाट जर्नलिस्ट कुड डू। मैं वो कम नहीं कर सकती जेड़े बिजनेसमैन कर सकते हैं, बिकॉज दे हैव देयर ओन पावर। सो इट्स यूनिफाइंग, ब्रिंगिंग ऑल योर फोर्सेस टुगेदर, standing together and tell that now we have control over our narrative. With this, thank you so much for giving your time. I'm very honored and hopefully कि मैं पंथ ਲਈ ਹੋਰ ਅੱਗੇ ਸੇਵਾ ਕਰ ਸਕਾਂ ਤੇ ਇਹ ਮੌਕੇ ਲਈ ਵੀ, ਇਹ opportunity ਲਈ ਵੀ thank you so much. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Very good ideas. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਮਾਗਮ ਜੋ ਵਰਲਡ ਸਿੱਖ ਕਨਵੈਨਸ਼ਨ ਦਾ ਸਮਾਪਤ ਹੈ ਜੀ। ਸੋ ਤੁਹਾਡਾ ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੋਂ ਜਿੱਥੋਂ ਵੀ ਚੱਲ ਕੇ ਦੁਨੀਆ ਭਰ ਦੇ ਵਿੱਚੋਂ, ਅਲੱਗ-ਅਲੱਗ ਕੰਟਰੀਆਂ ਦੇ ਵਿੱਚੋਂ ਆਪ ਜੀ ਇਸ ਵਰਲਡ ਸਿੱਖ ਕਨਵੈਨਸ਼ਨ ਦੇ ਵਿੱਚ ਪਹੁੰਚੇ ਹੋ। ਪੰਥ ਦੀ ਚੜ੍ਹਦੀ ਕਲਾ ਵਾਸਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਗਤਾਰ ਸਿੰਘ ਜੀ ਹਵਾਰਾ ਜੀ ਦਾ ਸੰਦੇਸ਼, ਉਹਨੂੰ ਮੰਨਦੇ ਹੋਏ ਆਪ ਜੀ ਜੁੜੇ ਹੋ। ਸੋ ਮੈਂ ਜਿੱਥੇ ਸਾਡੇ ਅੱਜ ਦੇ ਮੁੱਖ ਗੈਸਟ ਜਿਹੜੇ ਚੀਫ ਗੈਸਟ ਸਰਦਾਰ ਅਮਰ ਸਿੰਘ ਜੀ ਚਾਹਲ ਹੋਣੀ, ਜੋ ਪੰਜਾਬ ਦੀ ਧਰਤੀ ਤੋਂ ਸਪੈਸ਼ਲੀ ਜਥੇਦਾਰ ਸਾਹਿਬ ਦਾ ਸੰਦੇਸ਼ ਲੈ ਕੇ, ਅਸੀਂ ਸਮਝਦੇ ਆ ਇਹ ਆਏ ਤੇ ਜਥੇਦਾਰ ਸਾਹਿਬ ਆ ਗਏ, ਕਿਉਂਕਿ ਉਹਨਾਂ ਦਾ ਸੰਦੇਸ਼ ਲੈ ਕੇ ਆਏ ਆ। ਸੋ ਨਾਲ ਗੁਰਦਰਸ਼ਨ ਸਿੰਘ ਜੀ ਢਿੱਲੋਂ, ਡਾਕਟਰ ਸਾਹਿਬ, ਡਾਕਟਰ ਅਮਰਜੀਤ ਸਿੰਘ ਜੀ, ਹੋਰ ਕਿੰਨੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਜੇ ਮੈਂ ਨਾਂ ਗਿਣ ਲੱਗਾ ਤਾਂ ਮੈਂ ਸਮਝਦਾ ਸਮਾਂ ਬਹੁਤ ਲੱਗੇਗਾ। ਸੋ ਆਪ ਜੀ ਦਾ ਸਾਰਿਆਂ ਦਾ ਧੰਨਵਾਦ। ਸਤਨਾਮ ਸਿੰਘ ਜੀ ਖਾਲਸਾ ਕੈਲੀਫੋਰਨੀਆ ਤੋਂ। ਸੋ ਇਹ ਪੱਤਰਕਾਰੀ ਦੇ ਦੁਨੀਆ ਦੇ ਵਿੱਚ ਸਾਡੇ ਲੋਕ ਨਿਊਜ਼ਪੇਪਰ ਔਰ ਹੋਰ ਕਿੰਨੇ ਹੀ ਨਿਊਜ਼ਪੇਪਰਾਂ ਤੋਂ, TV 84, ਆਪਣੇ ਬਲਦੇਵ ਸਿੰਘ ਜੀ ਜਿਹੜੇ BJ ਸਟੂਡੀਓ ਤੋਂ, ਸਤਨਾਮ ਸਿੰਘ ਜੀ ਟੋਰਾਂਟੋ ਤੋਂ, ਔਰ ਮੈਂ ਸਪੈਸ਼ਲੀ ਸਾਡੇ ਵੀਰ ਸਵਰਨ ਸਿੰਘ ਜੀ ਜੋ ਇਸ ਰੈਸਟੋਰੈਂਟ ਦੇ ਮਾਲਕ ਹਨ, ਉਹਨਾਂ ਦਾ ਧੰਨਵਾਦ ਕਰਦਾ, ਜੋ ਹਮੇਸ਼ਾ ਹੀ ਪੰਥਕ ਕਾਜ ਦੇ ਵਾਸਤੇ ਇਹ ਜਿਹੜੀ ਪਲੇਸ ਆ ਸਾਨੂੰ ਉਹ ਦਿੰਦੇ ਆ। ਸੋ ਬੜਾ ਉਹਨਾਂ ਦਾ ਵੀ ਧੰਨਵਾਦ। ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ, ਸਿਹਤਯਾਬੀ ਬਖਸ਼ੇ ਔਰ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਜਿਹੜੀ ਆ ਪੰਥ ਦੀ ਸੇਵਾ ਕਰਦੇ ਰਹਿਣ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਇੱਥੇ ਫਤਿਹ ਅਰਜ਼ ਕਰਦਾ। ਬਹੁਤ ਸਾਰੇ ਵੀਰਾਂ ਨੂੰ ਸਮਾਂ ਨਹੀਂ ਦਿੱਤਾ ਗਿਆ ਜਾਂ ਉਹਨਾਂ ਦੇ ਜਿਹੜੇ ਸੁਝਾਅ ਆ ਉਹ ਕੱਲ ਨੂੰ ਗੁਰਦੁਆਰਾ ਸਾਹਿਬ ਕੁਈਨ ਵਿਲੇਜ 222 ਤੇ 222-3196 ਜਿਹੜੀ ਸਟਰੀਟ ਹੈਗੀ ਆ ਕੁਈਨ ਵਿਲੇਜ ਦੇ ਵਿੱਚ, ਆਪ ਜੀ ਦੇ ਜਿਹੜੀਆਂ ਟੇਬਲ ਦੇ ਉੱਤੇ ਆਪਾਂ ਐਡਰੈਸ ਵੀ ਦਿੱਤੇ ਆ। ਸੋ ਆਪ ਜੀ ਨੇ ਉੱਤੇ 11 ਵਜੇ ਪਹੁੰਚ ਜਾਣਾ ਆ। ਸੋ ਉੱਥੇ ਜਿਹੜਾ ਕੱਲ ਦੀਆਂ ਵਿਚਾਰਾਂ ਤਕਰੀਰਾਂ ਉੱਥੇ ਸਾਰੇ ਵੀਰਾਂ ਦਾ ਜਿਹਨਾਂ ਦਾ ਅੱਜ ਅਸੀਂ ਸਮਾਂ ਨਹੀਂ ਦੇ ਸਕੇ ਮਾਫੀ ਵੀ ਚਾਹੁੰਦੇ ਆ। ਸੋ ਆਪ ਜੀ ਦੇ ਜਿਹੜੇ ਕੀਮਤੀ ਸੁਝਾਅ ਵਿਚਾਰ ਆ ਉਹ ਲਿਖ ਕੇ ਵੀ ਲੈ ਕੇ ਆਇਓ। ਕੱਲ ਨੂੰ ਰਾਤ ਨੂੰ ਤੁਹਾਡੇ ਕੋਲ ਸਮਾਂ ਹੋਏਗਾ ਤਾਂ ਕਿ ਜੋ ਤੁਹਾਡੇ ਸੁਝਾਅ ਆ ਉਹਨਾਂ ਨੂੰ ਅਸੀਂ ਸਟੱਡੀ ਕਰੀਏ ਪੈਨਲ ਦੇ ਵਿੱਚ। ਔਰ ਨੋਮੀਨੇਸ਼ਨਾਂ ਜਿਹੜੀਆਂ ਆ ਆਪ ਜੀ ਮੈਂਬਰ ਬਣਨ ਵਾਸਤੇ ਉਹ ਵੀ ਫਾਰਮ ਹੈਗੇ ਆ। ਤੋ ਤੁਸੀਂ ਅੱਜ ਇੱਥੇ ਜਿਹੜੇ 7-8 ਮੈਂਬਰ ਜਿਹੜੇ ਅਲੱਗ-ਅਲੱਗ ਕੰਟਰੀਆਂ ਤੇ ਕੋਆਰਡੀਨੇਸ਼ਨ ਕਮੇਟੀ ਦੇ ਪਹੁੰਚੇ ਆ ਉਹਨਾਂ ਪਾਸ ਅੱਜ ਆਪ ਜੀ ਜਮ੍ਹਾਂ ਕਰਾ ਸਕਦੇ ਹੋ। ਸੋ ਬੇਨਤੀ ਆ, ਇਹ ਕਾਫਲਾ ਜਿਹੜਾ ਆ
ਇਹਦੇ ਵਿੱਚ ਮੇਰੀ ਔਰ ਧੜੇਬੰਦੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਜਥੇਬੰਦੀਆਂ ਵਾਸਤੇ ਬਹੁਤ ਕੰਮ ਕਰਕੇ ਦੇਖ ਲਿਆ। ਹੁਣ ਅਸੀਂ ਪੰਥ ਵਾਸਤੇ ਕੰਮ ਕਰਨਾ ਸ਼ੁਰੂ ਕਰੀਏ। ਸਤਿ ਸ੍ਰੀ ਅਕਾਲ। ਸੋ ਅਸੀਂ ਸਾਰੇ ਸਿਸਟਮ ਨੂੰ ਸਮਝਦੇ ਹਾਂ ਕਿ ਪੰਜਾਬ ਦੇ ਵਿੱਚ ਭਾਰਤ ਵਿੱਚ ਸਾਡੇ ਨਾਲ ਕੀ ਕੁਝ ਹੋ ਰਿਹਾ। ਅੱਜ ਤੱਕ ਦੀਆਂ ਘਟਨਾਵਾਂ ਨੂੰ ਤੁਸੀਂ ਜੇ ਬਾਚਦੇ ਆ, ਸਮਝਦੇ ਆ, ਸਟੱਡੀ ਕਰਦੇ ਆ ਤੇ ਅਸੀਂ ਗੁਲਾਮ ਆ। ਸਾਨੂੰ ਸਮਝਣ ਦੀ ਲੋੜ ਆ ਕਿ ਅਸੀਂ ਗੁਲਾਮ ਆ। ਸੋ ਇੱਕ ਐਕਸਰਸਾਈਜ਼ ਜਿਹੜੀ ਐਜ ਏ ਕੰਟਰੀ ਸਾਨੂੰ ਆਪਣੇ ਦੇਸ਼ ਚਲਾਉਣ ਵਾਸਤੇ ਕਿਵੇਂ ਉਹ ਵਰਕਆਊਟ ਕਰਨਾ, ਉਸ ਤਰ੍ਹਾਂ ਦਾ ਜਿਹੜੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀ ਜਨਰੇਸ਼ਨਸ ਉਹਨਾਂ ਵਾਸਤੇ ਅਸੀਂ ਇਹ ਪਲੇਟਫਾਰਮ, ਕਿਉਂਕਿ ਜਿਵੇਂ ਡਾਕਟਰ ਸਾਹਿਬ ਆਪਣੀਆਂ ਤਕਰੀਰਾਂ ਦੇ ਵਿੱਚ ਹਮੇਸ਼ਾ ਮੈਂਸ਼ਨ ਕਰਦੇ ਕਿ ਜ਼ਿੰਦਗੀ ਦੀ ਸੜਕ ਤੇ ਆਖਰੀ ਐਗਜ਼ਿਟ ਦੇ ਉੱਤੇ ਅਸੀਂ ਬਹੁਤ ਸਾਰੇ ਸਾਡੇ ਵੀਰ ਹੈਗੇ ਆ, ਪਰ ਜੀ ਆਖਰੀ ਐਗਜ਼ਿਟ ਦੇ ਉੱਤੇ ਅਸੀਂ ਹੈਗੇ ਆ। ਤੇ ਮੇਰੇ ਖਿਆਲ 'ਚ ਜੇ ਅਸੀਂ ਕੁਝ ਕੌਮ ਵਾਸਤੇ ਕਰ ਜਾਈਏ ਤਾਂ ਉਹ ਜਿਹੜਾ ਪਿਛਲੇ ਦਿਨੀ ਜਿਵੇਂ ਪਿੱਛੇ ਗੈਂਗਸਟਰਾਂ ਦੇ ਉੱਤੇ ਝੂਠੇ ਫੇਕ ਐਨਕਾਊਂਟਰ ਹੋਏ ਆ, ਉਦੋਂ ਵੀ ਅਸੀਂ ਇਹ ਗੱਲ ਕਹੀ ਸੀ ਕਿ ਸਾਡੀ ਇੱਕ ਜਨਰੇਸ਼ਨ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ, ਦੂਜੀ ਪੀੜ੍ਹੀ ਨੂੰ ਡਰੱਗ ਵਰਤਾਈ ਉਹਨਾਂ ਲੋਕਾਂ ਨੇ, ਭਾਰਤੀ ਸਿਸਟਮ ਨੇ, ਔਰ ਤੀਸਰੀ ਪੀੜ੍ਹੀ ਨੂੰ ਸਾਡੀ ਨੂੰ ਅੱਜ ਝੂਠੇ ਫੇਕ ਐਨਕਾਊਂਟਰ ਜਿਹੜੇ ਗੈਂਗਸਟਰ ਦੇ ਨਾਂ ਦੇ ਉੱਤੇ ਐਨਕਾਊਂਟਰ ਹੋ ਰਹੇ ਆ। ਸੋ ਉਹਨਾਂ ਨੌਜਵਾਨਾਂ ਨੂੰ ਅਸੀਂ ਬੇਨਤੀ ਵੀ ਕੀਤੀ ਸੀ ਕਿ ਤੁਸੀਂ ਗੈਂਗਸਟਰ ਬਣਦੇ ਹੋ, ਤੁਹਾਡੇ ਐਨਕਾਊਂਟਰ ਹੁੰਦੇ ਆ ਤੇ ਤੁਹਾਡਾ ਜਿਹੜਾ ਨਾਂ ਉਹ ਇੱਕ ਕੁਝ ਵੀ ਨਹੀਂ ਆ, ਤੁਹਾਡਾ 2-4 ਦਿਨਾਂ ਦੀ ਗੇਮ ਹੁੰਦੀ ਆ, ਖਤਮ ਹੋ ਜਾਂਦਾ। ਅਗਰ ਤੁਸੀਂ ਕੌਮ ਵਾਸਤੇ ਕੰਮ ਕਰੋਗੇ ਤੁਹਾਡਾ ਜਿਹੜਾ ਨਾਂ ਆ ਉਹ ਰਹਿੰਦੀ ਦੁਨੀਆ ਤੱਕ ਰਹੇਗਾ। ਜਿਵੇਂ ਅਸੀਂ ਸੁੱਖੇ ਜਿੰਦੇ ਦੀ ਗੱਲ ਕਰਦੇ, ਸ਼ਹੀਦ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ, ਆ ਸਾਡੇ ਨੌਜਵਾਨ ਜਿਹੜੇ ਸਿੱਖ ਰਾਸ਼ਟਰੀ ਕੈਦੀਆਂ ਦੀਆਂ ਪਿਕਚਰਾਂ ਸਾਡੀਆਂ ਅਸੀਂ ਲਾਈਆਂ ਹੋਈਆਂ, ਜਿਹੜੇ ਅੱਜ ਤੱਕ ਵੀ ਜੇਲ੍ਹਾਂ ਦੇ ਵਿੱਚ। ਜੇ ਜੱਗੀ ਜੌਹਲ ਦੀ ਗੱਲ ਕਰਦੇ ਆ, ਪਿਛਲੇ ਦਿਨੀ ਜਿਹੜੇ ਆ ਸਾਡੀ ਅਮਰੀਕਾ ਦੀ ਧਰਤੀ ਨਿਊਯਾਰਕ ਤੋਂ ਹੀ ਸਿੱਖ ਫਾਰ ਜਸਟਿਸ ਆ, ਉਹ ਉੱਥੇ ਗਏ ਹੋਏ ਆ ਭਾਈ ਗੁਰਪੰਤ ਸਿੰਘ ਜੀ ਪੰਨੂ ਹਾਂਗਕਾਂਗ ਦੇ ਵਿੱਚ। ਉੱਥੋਂ ਵੀ ਕੁਝ ਨੌਜਵਾਨਾਂ ਨੂੰ ਫੜ ਕੇ ਜਿਹੜੇ ਭਾਰਤੀ ਸਿਸਟਮ ਚੱਕ ਕੇ ਭਾਰਤ ਦੀਆਂ ਜੇਲ੍ਹਾਂ ਵਿੱਚ ਲੰਮੇ ਸਮੇਂ ਵਾਸਤੇ ਬੰਦ ਕਰ ਦਿੰਦਾ ਆ। ਸੋ ਮੈਂ ਸਮਝਦਾ ਭਾਈ ਸਾਹਿਬ ਸਵਰਨਜੀਤ ਸਿੰਘ ਜੀ ਇੱਕ ਨੈਕਸਟ ਪਾਰਟੀ ਆ, ਮੈਂ ਉਹਨਾਂ ਨੂੰ ਵੀ ਦੇਖਦਾ ਕਿਉਂਕਿ ਇਹ ਪ੍ਰੋਬਲਮ ਮੈਂ ਅੰਡਰਸਟੈਂਡ ਕਰਦਾ ਜਦੋਂ ਬਿਜ਼ਨਸ ਨੂੰ ਰਨ ਕਰਨਾ ਹੁੰਦਾ। ਸੋ ਸਾਡੇ ਪਾਸ ਸਮਾਂ ਆਲਰੇਡੀ ਓਵਰ ਹੋ ਚੁੱਕਿਆ ਸੀ। ਮੈਂ ਇੱਥੇ ਹੀ ਆਪਣੇ ਵਿਚਾਰਾਂ ਨੂੰ ਸੀਮਿਤ ਕਰਦਾ ਹੋਇਆ ਇਸ ਸਮਾਗਮ ਦੀ ਸਮਾਪਤੀ ਕਰਦੇ ਹਾਂ। ਸੋ ਕੱਲ ਨੂੰ ਅਸੀਂ ਇਸੇ ਤੁਹਾਡੀਆਂ ਰਾਹਾਂ ਦੇਖਾਂਗੇ ਜੀ। ਇਸ ਉਮੀਦ ਦੇ ਨਾਲ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।